गया इस तो थोड़ी लगातार तुहाडे नाल तस्वीरां साझियां कर रहे हैं। इन्हां तस्वीरां दे विच की कुछ सामने आ रहा। हंसराज हंस दा विरोध कर रही हैं किसान जथेबंदियां। तां किसान जथेबंदियां दे वल्लों प्रशासन दे नाल बहस हुंदे तुहानूं दिखाया गया। तां तस्वीरां असीं तुहाडे नाल साझियां कर रहे हैं। किसान जथेबंदियां दा कहना है कि सानूं प्रशासन भरोसा दे के लिया सी कि असीं तुहानूं नेड़े लैके जावांगे, तुसीं जिस तरह का प्रदर्शन करना होया कर लिओ। पर दूसरे पासे किसान जथेबंदियां दा यह भी कहना है कि सानूं बहुता पिछे जिहड़ा कि रोक लिया गया। इस तो थोड़ी दूरी ते जेकर गल कीती जावे तां 100-200 मीटर की दूरी ते हंसराज हंस ने आउणा है। तां ये तस्वीरां असीं तुहाडे नाल साझियां कर रहे हैं क्योंकि एक पासे पंजाब दी पुलिस पंजाब दा प्रशासन खड़ा होया तां दूसरे पासे किसान जथेबंदियां खड़ियां होईयां ने। क्योंकि तस्वीरां असीं तुहाडे नाल साझियां कर रहे हैं तो इन्हां तस्वीरां दे जरिए होर भी बहुत कुछ बयान होऊगा। वो तस्वीरां असीं तुहाडे नाल पल पल ते साझियां करते रहांगे। हेलो हाँ भरावो शहर वासियों को असीं दस्सण लगे हैं आउण वाले दिनां दे विच ਜਿਹੜੇ ਸਾਡੇ ਨਾਲ ਇਹ ਲੁੱਟ ਖੋਹ ਕਰ ਰਹੇ ਨੇ ਤੇ ਧਰਮੀਆਂ ਦੁਕਾਨਾਂ ਵਾਲੇ ਨੇ ਬਹੁਤ ਸ਼ਬਦ ਲਾ ਲਓ ਸ਼ਬਦ ਲਾਓ ਮੇਰੇ ਜੇਲ੍ਹ ਆ ਬੈਰੀਕੇਡ ਕਰ ਲੱਗੀ ਆ ਬੈਰੀਕੇਡ ਕਰ ਲੱਗੀ ਲੋਕ ਦੇ ਵਿੱਚ ਵੇਖ ਕਿਉਂ ਨਹੀਂ आ बैरिकेड कर बैरिकेड करने मतलब सुनो प्रचार करा रहे हैं असि मुल्क ਨੂੰ ਮੋਦੀ ਦੇ ਹੱਕ ਦੇ ਵਿੱਚ ਤੁਸੀਂ ਛੋਟੀਆਂ ਨੌਕਰੀਆਂ ਜਾਣਗੀਆਂ ਮੈਂ ਕਿਹਾ ਮੁਲਕ ਵਿਕਣਾ ਵੀ ਮੈਂ ਕਿਹਾ ਨੌਕਰੀਆਂ ਜਾ भाजपा सरकार मुर्दाबाद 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 मोदी सरकार हाय हाय मोदी सरकार मुर्दाबाद मुर्दाबाद पंजाब पुलिस मुर्दाबाद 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 पंजाब पुलिस मुर्दाबाद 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 साडी गल ਮੰਨਦੇ ਹੋ ਤੁਸੀਂ ਸਾਨੂੰ ਜਾਣਦੇ ਤੁਸੀਂ ਵਿਸ਼ਵਾਸ ਪ੍ਰਧਾਨ ਜੀ ਸੁਣੋ ਗੱਲ ਠੀਕ ਹੈ ਅਸੀਂ ਤੁਹਾਨੂੰ ਨਹੀਂ ਜਾਣਦੇ ਮੈਂ ਸਿਰਫ ਗੱਲ ਕਰਨੀ ਆਇਆ ਤੁਹਾਨੂੰ ਤੁਹਾਡੀ ਗੱਲ ਫੇ ਨੰਗੋ ਹਮ ਯਾਰ ਗੱਲ ਕਰਨੀ ਨਹੀਂ ਹੈਗੀ ਹਾਂ ਭਾਈ ਹਮ ਕਰੋ ਨਾ ਹੋਗੇ ਇਹ ਤੋਂ ਬਾਅਦ ਕਿੰਨਾ ਚਿਰ ਚ 2 ਮਿੰਟ ਤਾਂ ਹੋ ਗਏ ਬੁਲਟ 20 ਮਿੰਟ ਹੋ ਗਏ ਅਸੀਂ ਤੁਹਾਡੇ ਤੇ ਭਰੋਸਾ ਕਰਾਂਗੇ। ਅਸੀਂ ਕਿਹਾ ਸੀ ਤੁਹਾਨੂੰ ਗੈਸ ਏਜੰਸੀ ਤੱਕ ਜਾਣ ਦਿਓ, ਤੁਸੀਂ ਕਿਉਂ ਨਹੀਂ ਜਾਣਦੇ ਗੈਸ ਏਜੰਸੀ ਤੱਕ? ਅਸੀਂ ਉੱਥੇ ਬੈਠ ਕੇ ਵਿਰੋਧ ਕਰਾਂਗੇ ਗੈਸ ਏਜੰਸੀ ਤੱਕ ਕਿਉਂ ਨਹੀਂ ਜਾਣਦੇ? ਆਹ ਬੈਰੀਕੇਡ ਕਿਉਂ ਕੀਤੇ ਨੇ? ਤੁਸੀਂ ਰਲੇ ਹੋਏ ਉਹਨਾਂ ਨਾਲ ਆਪਣੀ ਡਿਊਟੀ ਦੇ ਚੱਕਰ 'ਚ ਪੰਜਾਬ ਬਰਬਾਦ ਕਰ ਦਿਓਗੇ ਤੁਸੀਂ। ਸਾਡਾ ਭਰਾ ਮਰ ਗਿਆ ਹਰਿਆਣੇ 'ਚ ਸਭ ਕਰਨ ਵੱਲੋਂ ਮਾਰਿਆ ਭਾਜਪਾ ਨੇ ਵੱਲੋਂ ਮਾਰਿਆ ਬੋਲੇ ਨਹੀਂ ਅੱਜ ਉਹ ਹਰਿਆਣੇ ਵਾਲੇ ਕਹੂੰਗਾ ਵੀ ਡਿਊਟੀ ਦੇ ਵਿੱਚ ਅਸੀਂ ਡਿਊਟੀ ਦੇ ਵਿੱਚ ਵਿਗੜ ਪਾਏ ਨੇ। ਕੱਲੀ ਡਿਊਟੀ ਖਾਤਰ ਨਾ ਦੇਖੋ ਪਛਤਾਓ। ਰਹਿਣਾ ਤੁਹਾਡੇ ਕੋਲੇ ਵੀ ਕੱਖ ਨਹੀਂਗਾ, ਸਾਨੂੰ ਤਾਂ ਲੁੱਟਣ ਲੱਗੇ ਰਹਿਣਾ ਤੁਹਾਡੇ ਕੋਲੇ ਵੀ ਕੱਖ ਨਹੀਂ। ਮੁਰਦਾਬਾਦ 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 बीजेपी ने झूठ खड़ा प्रशासन मुर्दाबाद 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 भाई जमीन तेरी भी जाऊगी, जमीन तेरी भी जानी है, छोटे भी जानी है। प्रशासन मुर्दाबाद बीजेपी ने चगल खड़ा प्रशासन मुर्दाबाद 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 बीजेपी ने झूठ खड़ा प्रशासन मुर्दाबाद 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 बीजेपी ने झूठ खड़ा प्रशासन मुर्दाबाद मुर्दाबाद किसानों दी कातल बीजेपी मुर्दाबाद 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 किसानों दी कातल बीजेपी मुर्दाबाद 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 किसानों दी कातल बीजेपी मुर्दाबाद
ਤਾਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਤਸਵੀਰਾਂ ਰਹਿਣ ਦਿਓ, ਜਦੋਂ ਇਹ ਐਂ ਕਰਦੇ ਆ ਆਪਣੇ ਦੋ ਅੱਗੋਂ ਨੂੰ ਨਹੀਂ ਲੰਘਣ ਦਿੰਦੇ, ਰਹਿਣ ਦਿਓ, ਇਹ ਗੱਲਬਾਤ ਨਹੀਂ ਕਰਦੇ। ਪ੍ਰਧਾਨ ਜੀ ਗੱਲ ਸੁਣੋ, ਇੱਧਰ ਆਏ ਪ੍ਰਧਾਨ ਜੀ ਗੱਲ ਸੁਣੋ, ਗੱਲ ਸੁਣੋ। ਵਿਸ਼ਵਾਸ ਰੱਖੋ, ਠੀਕ ਹੈ। ਤੁਸੀਂ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਆਪਣਾ ਕਰੋ, ਅਸੀਂ ਬਿਲਕੁਲ ਡੈਮੋਕ੍ਰੈਟਿਕ ਤਰੀਕੇ ਨਾਲ ਤੁਹਾਨੂੰ ਪਰ ਧੱਕਾ ਮੁੱਕੀ 'ਚ ਕੋਈ ਧੱਕਾ ਨਹੀਂ ਕਰਨਾ। ਹਾਂ ਡਿਪਟੀ ਸਾਹਿਬ ਨੂੰ ਬੁਲਾਓ, ਡੀਐਸਪੀ ਸਾਹਿਬ। ਤਾਂ ਬਿਲਕੁਲ ਜਿਹੜੀ ਕਿ ਸਹਿਮਤੀ ਬਣੀ ਆ, ਕਿਤੇ ਨਾ ਕਿਤੇ ਜਾ ਕੇ ਕਾਫੀ ਜਦੋਜਹਿਦ ਤੋਂ ਬਾਅਦ ਜਿਹੜੀ ਸਹਿਮਤੀ ਆ ਉਹ ਬਣਦੀ ਨਜ਼ਰ ਆਈ ਆ। ਹੰਸਰਾਜ ਹੰਸ ਦੇ ਨਾਲ ਜਿਹੜੀ ਕਿ ਇੱਕ ਤਰ੍ਹਾਂ ਦੀ ਜਿਹੜੀ ਕਿ ਪ੍ਰਦਰਸ਼ਨ ਕਰਨ ਦੀ ਇੱਥੇ ਗੱਲ ਆ ਜਿਹੜੀ ਕਿ ਹੋ ਰਹੀ ਆ ਹੰਸਰਾਜ ਹੰਸ ਦੇ ਆਉਣ ਤੇ। ਤਾਂ ਦੂਸਰੇ ਪਾਸੇ ਜਿਹੜਾ ਕਿ ਇੱਕ ਤਰ੍ਹਾਂ ਦੀ ਜਿਹੜੀ ਕਿ ਸਹਿਮਤੀ ਆ ਉਹ ਬਣਦੀ ਨਜ਼ਰ ਆ ਰਹੀ ਆ। ਤਾਂ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਕਹਿ ਕੇ ਲਿਆਂਦਾ ਗਿਆ ਸੀ ਕਿ ਅਸੀਂ ਭਰੋਸੇ ਦੇ ਵਿੱਚ ਤੁਹਾਨੂੰ ਲੈ ਕੇ ਚੱਲੇ ਹਾਂ, ਤਾਂ ਅਸੀਂ ਅੱਗੇ ਲਿਜਾ ਕੇ ਤੁਹਾਨੂੰ ਬਿਠਾ ਦੇਵਾਂਗੇ ਜਿੱਥੇ ਤੁਸੀਂ ਕਹੋਗੇ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਬੈਕ ਸਾਈਡ ਤੇ ਕਿਸਾਨ ਆਗੂ ਨੇ, ਨਾਲ ਪ੍ਰਸ਼ਾਸਨ ਹੈ ਜਿਹੜਾ ਕਿ ਇੱਕ ਤਰ੍ਹਾਂ ਦਾ ਪ੍ਰਦਰਸ਼ਨ ਹੈ ਉਹਨਾਂ ਦੇ ਵੱਲੋਂ ਕਰਨਾ ਵਾ। ਅਸੀਂ ਚੱਕੀ ਤੋਂ ਪਿੱਛੇ ਬਹਿ ਜਾਾਂਗੇ, ਜਿਹੜੀ ਆਟਾ ਚੱਕੀ ਅਸੀਂ ਠੰਡੇ ਚ ਗਏ ਉਰਲੇ ਪਾਸੇ ਬੈਠੇ ਨਾਲ ਹੀ ਸੀ ਇਹ ਕੀ ਕਰਤਾ ਉੱਥੇ ਸੀ ਆਪਦੇ ਆਪਣਾ ਜਜ਼ਬਾਤ ਹੈ ਜਿਹੜਾ ਉਹ ਆਪਣਾ ਦੱਸੇ। ਬੀਬੀ ਵਾਲੇ ਚੌਂਕ 'ਚ ਤੁਸੀਂ ਸਾਡੇ ਆਪਦੇ ਹੋ। ਅਸੀਂ ਸਾਡੇ ਆਪ ਸਾਡੇ ਆਪ ਨਹੀਂ, ਪਰ ਜਿੰਨਾ ਟਾਈਮ ਬਹੁਤ ਵੱਡਾ ਹੈ। ਤੁਸੀਂ ਗੁਲਾਮੀ ਚ ਹੋ। ਅਸੀਂ ਤੁਹਾਨੂੰ ਮੇਰੀ ਗੱਲ ਸੁਣ ਉਹਦਾ ਮੇਰੀ ਬੇਇੱਜ਼ਤੀ ਨਾ ਕਰਾ ਦੇ, ਨਹੀਂ ਕਰਾਂਗੇ। ਮੇਰੀ ਬੇਇੱਜ਼ਤੀ ਜੇ ਬੇਇੱਜ਼ਤੀ ਹੋਏ ਮੁੜ ਕੇ ਸਾਡੇ ਨਾਲ ਗੱਲ ਨਾ ਕਰਿਓ ਤੁਸੀਂ। ਗੱਲ ਤਾਂ ਇੱਥੇ ਹੀ ਆਉਂਦੀ ਆ, ਤੁਹਾਡੇ ਤੋਂ ਵਿਸ਼ਵਾਸ ਕਰੀ ਜਾਂਦੇ, ਸਾਡੇ ਤੋਂ ਤੁਹਾਨੂੰ ਵਿਸ਼ਵਾਸ ਡਾਂਗ ਨਹੀਂ। ਹੈਗੀ ਆ, ਮੈਂ ਤੁਹਾਡੇ ਫੇਰ ਤੇ ਤੁਹਾਡੇ ਤੇ ਆਹੋ ਫਿਰ ਤੁਹਾਨੂੰ ਕੋਲ ਹੈਗੀ ਸਿੱਟੀਆਂ ਗੋਲੀਆਂ ਉੱਥੇ ਕਿਤੇ ਚਲਾਈਆਂ ਨੇ, ਤੁਹਾਡੇ ਕੋਲੇ ਵੀ ਡਾਂਗ ਹੈਗੀ ਆ, ਸੌਖੇ ਤਰੀਕੇ ਨਾਲ ਪੇਸ਼ ਕਰੋ। ਮੀਡੀਆ ਚ ਆਏ ਹਾਂ, ਡਾਂਗ ਹੈਗੀ ਆ, ਤੁਹਾਡੇ ਕੋਲੇ ਡਾਂਗ ਹੈਗੀ ਆ। ਲੋਕਾਂ ਦੀ ਜਵਾਨ ਜ਼ਮੀਰਾਂ ਹੈਗੀਆਂ ਉਹਨਾਂ ਦੀਆਂ, ਜਿਨ੍ਹਾਂ ਦਾ ਵਿਚਾਰ ਕਰੀ ਜਾਂਦੇ ਆ ਉਹ ਸਾਡੇ ਆਪ ਦੇ ਨਾਲ ਆਏ ਨਹੀਂ ਪਤਾ। ਇੱਥੇ ਹੰਸਰਾਜ ਹੰਸ ਇੱਥੇ ਅੱਜ ਭਾਜ ਉਹਦਾ ਤੜਕੇ ਨੂੰ ਪਤਾ ਦੂਜੇ ਪਾਸੇ ਵਗ ਗਏ। ਸਾਡੇ ਨਾਲ ਰੋਜ਼ ਉਹ ਤਾਂ ਆਪਾਂ ਤੋਂ ਜਮਾ ਹੀ ਖਤਮ ਹੋਏ ਪਏ ਨੇ, ਉਹਨਾਂ ਦੀਆਂ ਜ਼ਮੀਰਾਂ ਵੀ ਖਤਮ ਹੋਈਆਂ ਪਈਆਂ। ਉਹਨਾਂ ਦੇ ਕਿਹੜੇ ਤਵਾਰੀਆਂ ਵਿਸ਼ਵਾਸ ਹੈ, ਉਹਨਾਂ ਦੇ ਬਚਾਅ ਕਰੀ ਜਾਂਦੇ ਆ। ਉਹ ਤਾਂ ਕਿਸੇ ਦੇਸ਼ 'ਚ ਵੀ ਜਾਂਦੇ ਆ, ਜਮਹੂਰੀਅਤ ਹੈਗੀ, ਬੋਲ ਸਕਦੇ, ਅਸੀਂ ਖੜ ਸਕਦੇ ਆ, ਅਸੀਂ ਉਹਨਾਂ ਨੂੰ ਸਵਾਲ ਪੁੱਛ ਸਕਦੇ ਆ। ਉਹਨਾਂ ਦਾ ਕਿੰਨਾ ਫਿਕਰ ਜਾਗਦਾ, ਕਿੰਨਾ ਸਾਡਾ ਪ੍ਰੋਗਰਾਮ ਹੰਸਰਾਜ ਨੂੰ ਸਵਾਲ ਕਰਨ ਦਾ ਸੀ ਬਈ ਜੋ ਕੁਛ ਇੱਥੇ ਚੱਲ ਰਿਹਾ ਕੀ ਤੁਸੀਂ ਉਹਦੇ ਨਾਲ ਸਹਿਮਤ ਹੋ? ਇੱਕ ਕਲਾਕਾਰ ਆ, ਉਹ ਕਲਾ ਉਹ ਹੁੰਦੀ ਆ ਜਿਹੜੀ ਲੋਕਾਂ ਵਾਸਤੇ ਹੋਵੇ। ਉਹਨਾਂ ਦੀ ਕਲਾ ਹੁਣ ਜਾ ਕਿੱਧਰ ਨੂੰ ਰਹੀ ਆ ਇਹਨਾਂ ਕਲਾਕਾਰਾਂ ਦੀ? ਜਾਣੀ ਉਹ ਸਾਰੇ ਹਾਕਮਾਂ ਦੇ ਹੱਕ 'ਚ ਖੜੇ ਨਾ, ਉਹਨੂੰ ਅਸੀਂ ਕਲਾ ਹੀ ਨਹੀਂ ਕਹਿ ਸਕਦੇ। ਲੋਕਾਂ ਨੂੰ ਕਿੰਨਾ ਭਰਮਾਇਆ, ਅਸੀਂ ਉਹਨੂੰ ਦੱਸਣਾ ਸੀ ਇਹ ਗੱਲ ਵੀ ਆਹ ਜਿਹੜਾ ਸਾਡੇ ਸੈਲੋਂ ਵਾਲਾ ਹੁਣ ਆਹ ਮੰਡੀਆਂ ਖਤਮ ਕਰੀਆਂ ਇਹ ਠੀਕ ਹੈ। ਸਾਡੇ ਮਜ਼ਦੂਰਾਂ ਦਾ ਜ਼ਿਆਦਾ ਕਰਤਾ, ਟਰੱਕਾਂ ਵਾਲਿਆਂ ਦਾ ਜ਼ਿਆਦਾ ਕਰਤਾ। ਉੱਥੇ ਕੋਈ ਵੀ ਜਾਣੀ ਸਾਰਿਆਂ ਦਾ ਸਾਰਾ ਰੁਜ਼ਗਾਰ ਖੁੱਸਦਾ, ਇੱਕੋ ਹੀ ਬੰਦਾ ਉੱਥੇ ਕੰਮ ਕਰੀ ਜਾਂਦਾ ਸੈਲੋ 'ਚ। ਅਸੀਂ ਉਹ ਰੁਜ਼ਗਾਰ ਨੂੰ ਬਚਾਉਣ ਖਾਤਰ ਤੁਰੇ ਹੋਏ ਹਾਂ, ਕਿਉਂਕਿ ਇਸ ਤੋਂ ਬਾਅਦ ਸਾਡਾ ਭੁੱਖ ਨਾਲ ਹੀ ਟੱਕਰਾ ਹੋਊ ਤਾਂ ਸਾਡਾ ਕੋਈ ਗੁਜ਼ਾਰਾ ਨਹੀਂ ਬਣ ਸਕਦਾ। ਅਸੀਂ ਇਸ ਕਰਕੇ ਉਹਨਾਂ ਨੂੰ ਸਵਾਲ ਕਰਨੇ ਨਾ, ਕੋਈ ਉਹਨਾਂ ਦੇ ਕੁਝ ਨਹੀਂ ਕਰਨਾ, ਨਾ ਅਸੀਂ ਰੋੜਾ ਮਾਰਨਾ, ਨਾ ਕੋਈ ਗਾਲ ਦੇਣੀ, ਨਾ ਮਾੜਾ ਸ਼ਬਦ ਬੋਲਣਾ। ਅਸੀਂ ਸਿਰਫ ਸਵਾਲ ਪੁੱਛਣੇ ਨੇ ਉਹਨਾਂ ਤੋਂ। ਇਹ ਸਵਾਲ ਵੀ ਨਹੀਂ ਸਾਨੂੰ ਪੁੱਛਣ ਦਿੰਦਾ ਇੱਥੋਂ ਦਾ ਪ੍ਰਸ਼ਾਸਨ ਹੈ ਜਿਹੜਾ। ਉਹ ਕਹਿੰਦੇ ਕੁੱਟਾਂਗੇ ਵੀ, ਮਾਰਾਂਗੇ ਵੀ, ਪਰ ਰੋਣ ਨਹੀਂ ਦਿੰਦੇ, ਸਾਨੂੰ ਰੋਣ ਨਹੀਂ ਦਿੰਦੇ। ਅਸੀਂ ਰੋਣ ਵਾਸਤੇ ਆਏ ਸੀ। 750 ਦੀ ਕਾਤਲ ਹੈ, ਇੱਕ ਨੌਜਵਾਨ ਸ਼ੌਕਰਨ ਦੀ ਕਾਤਲ ਹੈ। ਅਸੀਂ ਉਹਨਾਂ ਦੇ ਬੈਨ ਪਾਉਣੇ ਸੀ ਵੀ ਅਸੀਂ ਰੋਣੇ ਆ, ਅਸੀਂ ਕਿਉਂ ਲੜਦੇ ਆ। ਅਸੀਂ ਸੜਕਾਂ ਤੇ ਸਾਡਾ ਸ਼ੌਂਕ ਨਹੀਂ ਹੈਗਾ, ਅਸੀਂ ਸੜਕਾਂ ਤੇ ਆਪਦੀਆਂ ਮੰਗਾਂ ਬਣਾਉਣ ਵਾਸਤੇ, ਆਪਦਾ ਕਿੱਤਾ ਬਚਾਉਣ ਵਾਸਤੇ, ਆਪਦੀ ਖੇਤੀ ਬਚਾਉਣ ਵਾਸਤੇ, MSP ਬਚਾਉਣ ਵਾਸਤੇ। ਅੱਜ ਖੇਤੀ ਘਾਟੇ ਦਾ ਧੰਦਾ ਕਿਵੇਂ ਇੱਥੋਂ ਦੀ ਸਰਕਾਰ ਰੌਲਾ ਪਾ ਰਹੀ ਹੈ। ਬੇਰੁਜ਼ਗਾਰੀ ਦੀ ਭੰਨੀ ਹੋਈ ਨੌਜਵਾਨੀ ਵਿਦੇਸ਼ਾਂ ਦੀ ਧਰਤੀ ਵੱਲ ਰੁੱਖ ਕੀਤਾ ਹੋਇਆ ਹੈ, ਜਿਹਨੂੰ 5 ਦਰਿਆਵਾਂ ਦੀ ਧਰਤੀ ਕਿਹਾ, ਜਿਹਨੂੰ ਸੋਨੇ ਦੀ ਚਿੜੀ ਕਿਹਾ, ਰੰਗਲਾ ਪੰਜਾਬ ਕਿਹਾ। ਅੱਜ ਸਾਡੇ ਨੌਜਵਾਨਾਂ ਦਾ ਤੋਂ ਮੋਹ ਭੰਗ ਕਿਉਂ ਹੋ ਗਿਆ? ਕਿਉਂਕਿ ਕੁੱਲ ਅਦਾਰਾ ਜਿਹੜਾ ਉਹ ਇਹਨਾਂ ਨੇ ਕਾਰਪੋਰੇਟ ਘਰਾਣਿਆਂ ਨੂੰ ਦਿੱਤਾ ਹੈ। ਤਾਂ ਕਰਕੇ ਅਸੀਂ ਆਪਦਾ ਪ੍ਰਦਰਸ਼ਨ ਕਰਨ ਆਏ ਆ, ਇੱਥੇ ਰੋਸ ਕਰਨ ਆਏ ਆ। ਤੇ ਇੱਥੋਂ ਦੀ ਸਮੇਂ ਦੀ ਹਕੂਮਤ, ਇੱਥੋਂ ਦਾ ਪੁਲਿਸ ਪ੍ਰਸ਼ਾਸਨ ਡਾਂਗ ਦੇ ਨਾਲ ਸਾਨੂੰ ਜਵਾਨਬੰਦੀ ਕਰਦਾ, ਸਾਨੂੰ ਬੋਲਣ ਨਹੀਂ ਦਿੰਦਾ, ਸਾਨੂੰ ਗੱਲ ਨਹੀਂ ਦੱਸਣ ਦਿੰਦਾ। ਇਸ ਕਰਕੇ ਅਸੀਂ ਇਹਦੀ ਨਿਖੇਧੀ ਕਰਦੇ ਆ।
ਇੱਥੋਂ ਦੇ ਬਠਿੰਡੇ ਦੇ ਪੁਲਿਸ ਪ੍ਰਸ਼ਾਸਨ ਦੀ, ਜਿਹਨੇ ਕਿਹਾ ਵੀ ਇੱਕ ਪਾਸੇ ਤੁਸੀਂ ਸ਼ਾਂਤਮਈ ਪ੍ਰਦਰਸ਼ਨ ਕਰ ਲਿਓ, ਰੋਸ ਕਰ ਲਿਓ, ਤੁਹਾਨੂੰ ਅਧਿਕਾਰ ਹੈ, ਇੱਥੇ ਜਮਹੂਰੀਅਤ ਹੈ, ਇੱਥੇ ਜਿਹੜਾ ਜਮਹੂਰੀਅਤ ਦਾ ਰੌਲਾ ਪਾਇਆ ਜਾਂਦਾ ਹੈ, ਇੱਥੇ ਆਜ਼ਾਦੀ ਦਾ ਰੌਲਾ ਪਾਇਆ ਜਾਂਦਾ ਹੈ, ਆਹ ਇੱਥੇ ਆਜ਼ਾਦੀ, ਇੱਥੇ ਗੱਲ ਕਹਿਣ ਵਾਸਤੇ ਲੋਕ ਆਏ ਨੇ, ਦੱਸਣ ਵਾਸਤੇ ਆਏ ਨੇ। ਜਿਹਦਾ ਜੇ ਡਾਕਟਰ ਕੋਲੇ ਉਹੀ ਜਾਊ ਜਿਹਦਾ ਪੇਟ ਦੁਖਦਾ ਹੋਊ, ਜਿਹਦਾ ਬੁਖਾਰ ਹੋਊ, ਜਿਹਨੂੰ ਉਹ ਅੱਜ ਜੇ ਡਾਕਟਰ ਕੋਲੇ ਜਾਊ ਫੇਰ ਹੀ ਉਹਦਾ ਹੱਲ ਹੋਊ। ਅੱਜ ਸਾਨੂੰ ਇੱਥੇ ਗੱਲ ਦੱਸਣ ਤੋਂ ਵੀ ਰੋਕਿਆ ਗਿਆ ਹੈ। ਲਗਾਤਾਰ ਤੁਹਾਡੇ ਨਾਲ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਇਹਨਾਂ ਤਸਵੀਰਾਂ ਦੇ ਵਿੱਚ ਕੀ ਕੁਝ ਸਾਹਮਣੇ ਆ ਰਿਹਾ। ਹੰਸਰਾਜ ਹੰਸ ਦਾ ਵਿਰੋਧ ਕਰ ਰਹੀਆਂ ਕਿਸਾਨ ਜਥੇਬੰਦੀਆਂ, ਤਾਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਪ੍ਰਸ਼ਾਸਨ ਦੇ ਨਾਲ ਬਹਿਸ ਹੁੰਦੇ ਤੁਹਾਨੂੰ ਦਿਖਾਇਆ ਗਿਆ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ ਸਾਨੂੰ ਪ੍ਰਸ਼ਾਸਨ ਭਰੋਸਾ ਦੇ ਕੇ ਲਿਆਇਆ ਸੀ ਕਿ ਅਸੀਂ ਤੁਹਾਨੂੰ ਨੇੜੇ ਲੈ ਕੇ ਜਾਵਾਂਗੇ, ਤੁਸੀਂ ਜਿਸ ਤਰ੍ਹਾਂ ਦਾ ਪ੍ਰਦਰਸ਼ਨ ਕਰਨਾ ਹੋਇਆ ਕਰ ਲਿਓ। ਪਰ ਦੂਸਰੇ ਪਾਸੇ ਕਿਸਾਨ ਜਥੇਬੰਦੀਆਂ ਦਾ ਇਹ ਵੀ ਕਹਿਣਾ ਹੈ ਕਿ ਸਾਨੂੰ ਬਹੁਤਾ ਪਿੱਛੇ ਜਿਹੜਾ ਕਿ ਰੋਕ ਲਿਆ ਗਿਆ। ਇਸ ਤੋਂ ਥੋੜੀ ਦੂਰੀ ਤੇ ਜੇਕਰ ਗੱਲ ਕੀਤੀ ਜਾਵੇ ਤਾਂ 100-200 ਮੀਟਰ ਦੀ ਦੂਰੀ ਤੇ ਹੰਸਰਾਜ ਹੰਸ ਨੇ ਆਉਣਾ ਹੈ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਇੱਕ ਪਾਸੇ ਪੰਜਾਬ ਦੀ ਪੁਲਿਸ, ਪੰਜਾਬ ਦਾ ਪ੍ਰਸ਼ਾਸਨ ਖੜਾ ਹੋਇਆ, ਤਾਂ ਦੂਸਰੇ ਪਾਸੇ ਕਿਸਾਨ ਜਥੇਬੰਦੀਆਂ ਖੜੀਆਂ ਹੋਈਆਂ ਨੇ। ਕਿਉਂਕਿ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤਾਂ ਇਹਨਾਂ ਤਸਵੀਰਾਂ ਦੇ ਜ਼ਰੀਏ ਹੋਰ ਵੀ ਬਹੁਤ ਕੁਝ ਬਿਆਨ ਹੋਊਗਾ। ਉਹ ਤਸਵੀਰਾਂ ਅਸੀਂ ਤੁਹਾਡੇ ਨਾਲ ਪਲ-ਪਲ ਤੇ ਸਾਂਝੀਆਂ ਕਰਦੇ ਰਵਾਂਗੇ। ਹੈਲੋ, ਆ ਭਰਾਵੋ, ਸ਼ਹਿਰ ਵਾਸੀਆਂ ਨੂੰ ਅਸੀਂ ਦੱਸਣ ਲੱਗੇ ਹਾਂ, ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਾਡੇ ਨਾਲ ਇਹ ਲੁੱਟ-ਖੋਹ ਕਰ ਰਹੇ ਨੇ ਤੇ ਧਰਮੀਆਂ ਦੁਕਾਨਾਂ ਦਾ ਜਿਹੜੇ ਭੋਗ ਪਾਉਂਦੇ ਨੇ, ਸ਼ਬਦ ਲਾ ਲਓ, ਸ਼ਬਦ ਲਾਓ ਮੇਰੇ ਜੇ ਆ ਬੈਰੀਕੇਡ ਕਰਨ ਦਾ ਕੀ ਮਤਲਬ ਹੈ? ਆ ਬੈਰੀਕੇਡ ਕਰਨ ਦਾ ਕੀ ਮਤਲਬ ਹੈ? ਆ ਬੈਰੀਕੇਡ ਕਰਨ ਦਾ ਕੀ ਮਤਲਬ ਹੈ? ਬੈਰੀਕੇਡ ਕਰਨ ਦਾ ਮਤਲਬ ਹੈ ਸੁਣੋ, ਪ੍ਰਚਾਰ ਕਰਾ ਰਹੇ ਹਾਂ ਅਸੀਂ ਮੁਲਕ ਨੂੰ ਮੋਦੀ ਦੇ ਹੱਕ ਦੇ ਵਿੱਚ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਛੋਟੀਆਂ ਨੌਕਰੀਆਂ ਜਾਣਗੀਆਂ। ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਹਾਏ ਹਾਏ, ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੀ ਗੱਲ ਮੰਨਦੇ ਹੋ ਤੁਸੀਂ? ਸਾਨੂੰ ਜਾਣਦੇ ਤੁਸੀਂ ਪ੍ਰਧਾਨ ਜੀ, ਸੁਣੋ ਗੱਲ ਠੀਕ ਹੈ, ਅਸੀਂ ਤੁਹਾਨੂੰ ਨਹੀਂ ਜਾਣਦੇ। ਸਿਰਫ ਗੱਲ ਕਰਨੀ ਆਏ ਤੁਹਾਨੂੰ, ਤੁਹਾਡੀ ਗੱਲ ਨੰਗੋ ਹਮ ਯਾਰ ਗੱਲ ਕਰਨੀ ਨਹੀਂ ਹੈਗੀ। ਭਾਈ ਹਮ ਕਰੋ ਨਾ ਇਹ ਤੋਂ ਬਾਅਦ ਕਿੰਨਾ ਚਿਰ ਚ 2 ਮਿੰਟ ਤਾਂ ਹੋ ਗਏ, 20 ਮਿੰਟ ਹੋ ਗਏ। ਅਸੀਂ ਤੁਹਾਡੇ ਤੇ ਭਰੋਸਾ ਕਰਾਂਗੇ। ਅਸੀਂ ਕਿਹਾ ਸੀ ਤੁਹਾਨੂੰ ਗੈਸ ਏਜੰਸੀ ਤੱਕ ਜਾਣ ਦਿਓ, ਤੁਸੀਂ ਕਿਉਂ ਨਹੀਂ ਜਾਣਦੇ ਗੈਸ ਏਜੰਸੀ ਤੱਕ? ਅਸੀਂ ਉੱਥੇ ਬੈਠ ਕੇ ਵਿਰੋਧ ਕਰਾਂਗੇ, ਗੈਸ ਏਜੰਸੀ ਤੱਕ ਕਿਉਂ ਨਹੀਂ ਜਾਣਦੇ? ਆਹ ਬੈਰੀਕੇਡ ਕਿਉਂ ਕੀਤੇ ਨੇ? ਤੁਸੀਂ ਰਲੇ ਹੋਏ ਉਹਨਾਂ ਨਾਲ। ਆਪਣੀ ਡਿਊਟੀ ਦੇ ਚੱਕਰ 'ਚ ਪੰਜਾਬ ਬਰਬਾਦ ਕਰ ਦਿਓਗੇ ਤੁਸੀਂ। ਸਾਡਾ ਭਰਾ ਮਰ ਗਿਆ ਹਰਿਆਣੇ 'ਚ, ਸਭ ਕਰਨ ਵੱਲੋਂ ਮਾਰਿਆ, ਭਾਜਪਾ ਨੇ ਵੱਲੋਂ ਮਾਰਿਆ। ਬੋਲੇ ਨਹੀਂ ਅੱਜ ਤਾਂ ਹਰਿਆਣੇ ਵਾਲੇ ਕਹੂੰਗਾ ਵੀ ਡਿਊਟੀ ਦੇ ਵਿੱਚ ਅਸੀਂ ਡਿਊਟੀ ਦੇ ਵਿੱਚ ਵਿਗੜ ਪਾਇਆ ਨੇ, ਕੱਲੀ ਡਿਊਟੀ ਖਾਤਰ ਨਾ ਦੇਖੋ, ਪਛਤਾਓਗੇ ਜਿੱਦੇ ਸਾਰਾ ਕੁਝ ਇਹਨਾਂ ਨੇ ਲੁੱਟਿਆ। ਤੁਸੀਂ ਰਹਿਣਾ ਤੁਹਾਡੇ ਕੋਲੇ ਵੀ ਕੱਖ ਨਹੀਂਗਾ, ਸਾਨੂੰ ਤਾਂ ਲੁੱਟਣ ਲੱਗੇ, ਰਹਿਣਾ ਤੁਹਾਡੇ ਕੋਲੇ ਵੀ ਕੱਖ ਨਹੀਂ। ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਬੀਜੇਪੀ ਦੀ ਝੂਠ ਖਾਣਾ ਪ੍ਰਸ਼ਾਸਨ ਮੁਰਦਾਬਾਦ, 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 ਮੁਰਦਾਬਾਦ। भाई जमीन तेरी भी जाऊगी, जमीन तेरी भी जानी है, छोटी भी जानी है। बीजेपी दी चगल खाना प्रशासन मुर्दाबाद, मुर्दाबाद, मुर्दाबाद। बीजेपी दी झूठ खाना प्रशासन मुर्दाबाद, मुर्दाबाद, मुर्दाबाद। बीजेपी दी झूठ खाना प्रशासन
ਮੁਰਦਾਬਾਦ ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ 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 ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ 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 ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ ਤਾਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਤਸਵੀਰਾਂ ਰਹਿਣ ਦਿਓ, ਜਦੋਂ ਇਹ ਐਂ ਕਰਦੇ ਆ। ਆਪਣੇ ਦੋ ਅੱਗੋਂ ਨੂੰ ਨਹੀਂ ਨਿਕਲ ਦਿੰਦੇ, ਰਹਿਣ ਦਿਓ। ਇਹ ਗੱਲਬਾਤ ਨਹੀਂ ਕਰਦੇ। ਪ੍ਰਧਾਨ ਜੀ ਗੱਲ ਸੁਣੋ ਇੱਧਰ। ਇਹ ਪ੍ਰਧਾਨ ਜੀ ਗੱਲ ਸੁਣੋ। ਪਹਿਲਾਂ ਗੱਲ ਸੁਣੋ। ਵਿਸ਼ਵਾਸ ਰੱਖੋ। ਠੀਕ ਹੈ, ਤੁਸੀਂ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਆਪਣਾ ਕਰੋ। ਅਸੀਂ ਬਿਲਕੁਲ ਡੈਮੋਕ੍ਰੈਟਿਕ ਤਰੀਕੇ ਨਾਲ ਤੁਹਾਨੂੰ ਪਰ ਧੱਕਾ ਮੁੱਕੀ ਚ ਕੋਈ ਨਹੀਂ ਧੱਕਾ ਤੁਹਾਡੇ ਨਾਲ ਡਿਪਟੀ ਸਾਹਿਬ ਨੂੰ ਬੁਲਾਓ, ਡੀਐਸਪੀ ਸਾਹਿਬ। ਤਾਂ ਬਿਲਕੁਲ ਜਿਹੜੀ ਕਿ ਸਹਿਮਤੀ ਬਣੀ ਆ, ਕਿਤੇ ਨਾ ਕਿਤੇ ਜਾ ਕੇ ਕਾਫੀ ਜਦੋਜਹਿਦ ਤੋਂ ਬਾਅਦ ਜਿਹੜੀ ਸਹਿਮਤੀ ਆ ਉਹ ਬਣਦੀ ਨਜ਼ਰ ਆਈ ਆ। ਹੰਸਰਾਜ ਹੰਸ ਦੇ ਨਾਲ ਜਿਹੜੀ ਕਿ ਇੱਕ ਤਰ੍ਹਾਂ ਦੀ ਜਿਹੜੀ ਕਿ ਪ੍ਰਦਰਸ਼ਨ ਕਰਨ ਦੀ ਇੱਥੇ ਗੱਲ ਆ ਜਿਹੜੀ ਕਿ ਹੋ ਰਹੀ ਆ ਹੰਸਰਾਜ ਹੰਸ ਦੇ ਆਉਣ ਤੇ। ਤਾਂ ਦੂਸਰੇ ਪਾਸੇ ਜਿਹੜਾ ਕਿ ਇੱਕ ਤਰ੍ਹਾਂ ਦੀ ਜਿਹੜੀ ਕਿ ਸਹਿਮਤੀ ਆ ਉਹ ਬਣਦੀ ਨਜ਼ਰ ਆ ਰਹੀ ਆ। ਤਾਂ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਕਹਿ ਕੇ ਲਿਆਂਦਾ ਗਿਆ ਸੀ ਕਿ ਅਸੀਂ ਭਰੋਸੇ ਦੇ ਵਿੱਚ ਤੁਹਾਨੂੰ ਲੈ ਕੇ ਚੱਲੇ ਹਾਂ, ਤਾਂ ਅਸੀਂ ਅੱਗੇ ਲਿਜਾ ਕੇ ਤੁਹਾਨੂੰ ਬਿਠਾ ਦੇਵਾਂਗੇ ਜਿੱਥੇ ਤੁਸੀਂ ਕਹੋਗੇ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਬੈਕ ਸਾਈਡ ਤੇ ਕਿਸਾਨ ਆਗੂ ਨੇ, ਨਾਲ ਪ੍ਰਸ਼ਾਸਨ ਹੈ ਜਿਹੜਾ ਕਿ ਇੱਕ ਤਰ੍ਹਾਂ ਦਾ ਪ੍ਰਦਰਸ਼ਨ ਹੈ ਉਹਨਾਂ ਦੇ ਵੱਲੋਂ ਕਰਨਾ ਵਾ। ਅਸੀਂ ਚੱਕੀ ਤੋਂ ਪਿੱਛੇ ਬਹਿ ਜਾਾਂਗੇ, ਜਿਹੜੀ ਆਟਾ ਚੱਕੀ ਅਸੀਂ ਠੰਡੇ ਚ ਗਏ ਉਰਲੇ ਪਾਸੇ ਬੈਠੇ ਨਾਲ ਹੀ ਸੀ ਇਹ ਕੀ ਕਰਤਾ ਉੱਥੇ ਸੀ ਆਪਦੇ ਆਪਣਾ ਜਜ਼ਬਾਤ ਹੈ ਜਿਹੜਾ ਉਹ ਆਪਣਾ ਦੱਸੇ ਬੀਬੀ ਵਾਲੇ ਚੌਂਕ ਚ ਤੁਸੀਂ ਸਾਡੇ ਆਪਦੇ ਹੋ। ਅਸੀਂ ਚੱਲੇ ਆ, ਤੁਸੀਂ ਸਾਡੇ ਆਪ ਦੇ ਹੋ। ਨਹੀਂ, ਪਰ ਜਿੰਨਾ ਟਾਈਮ ਬਹੁਤ ਵੱਡਾ ਹੈ। ਤੁਸੀਂ ਗੁਲਾਮੀ ਚੋਂ ਅਸੀਂ ਤੁਹਾਨੂੰ ਮੇਰੀ ਗੱਲ ਸੁਣ ਉਹਦਾ ਮੇਰੀ ਬੇਇੱਜ਼ਤੀ ਨਾ ਕਰਾ ਦੇ ਨਹੀਂ ਕਰਾਉਂਦੇ। ਮੇਰੀ ਬੇਇੱਜ਼ਤੀ ਜੇ ਬੇਇੱਜ਼ਤੀ ਹੋਏ ਮੁੜ ਕੇ ਸਾਡੇ ਨਾਲ ਗੱਲ ਨਾ ਕਰਿਓ ਤੁਸੀਂ। ਗੱਲ ਤਾਂ ਇੱਥੇ ਹੀ ਆਉਂਦੀ ਆ। ਤੁਹਾਡੇ ਤੋਂ ਵਿਸ਼ਵਾਸ ਕਰੀ ਜਾਂਦੇ, ਸਾਡੇ ਤੋਂ ਤੁਹਾਨੂੰ ਵਿਸ਼ਵਾਸ ਡਾਂਗ ਨਹੀਂ। ਹੈਗੀ ਆ, ਮੈਂ ਤੁਹਾਡੇ ਫੇਰ ਤੇ ਤੁਹਾਡੇ ਤੇ ਆਹੋ ਫਿਰ ਤੁਹਾਨੂੰ ਕੋਲ ਹੈਗੀ ਸਿੱਟੀਆਂ ਗੋਲੀਆਂ ਉੱਥੇ ਕਿਤੇ ਚਲਾਈਆਂ ਨੇ, ਤੁਹਾਡੇ ਕੋਲੇ ਵੀ ਡਾਂਗ ਹੈਗੀ ਆ। ਸੌਖੇ ਤਰੀਕੇ ਨਾਲ ਫੇਰ ਜਾਓ। ਮੀਡੀਆ ਚ ਆਏ ਹਾਂ, ਡਾਂਗ ਫੇਰ ਦਿਓ, ਤੁਹਾਡੇ ਕੋਲ ਡਾਂਗ ਹੈਗੀ ਆ। ਲੋਕਾਂ ਦੀ ਜਵਾਨ ਜ਼ਮੀਰਾਂ ਹੈਗੀਆਂ ਉਹਨਾਂ ਦੀਆਂ, ਜਿਨ੍ਹਾਂ ਦਾ ਬਚਾਅ ਕਰੀ ਜਾਂਦੇ ਆ ਉਹ ਸਾਡੇ ਆਪ ਦੇ ਨਾਲ ਆਏ ਨਹੀਂ ਪਤਾ। ਇੱਥੇ ਹੰਸਰਾਜ ਹੰਸ ਇੱਥੇ ਅੱਜ ਭਾਜ ਉਹਦਾ ਤੜਕੇ ਨੂੰ ਪਤਾ ਦੂਜੇ ਪਾਸੇ ਵਗ ਗਏ। ਸਾਡੇ ਨਾਲ ਰੋਜ਼ ਉਹ ਤਾਂ ਆਪਾਂ ਤੋਂ ਜਮਾ ਹੀ ਖਤਮ ਹੋਏ ਪਏ ਨੇ। ਉਹਨਾਂ ਦੀਆਂ ਜ਼ਮੀਰਾਂ ਵੀ ਖਤਮ ਹੋਈਆਂ ਪਈਆਂ। ਉਹਨਾਂ ਦੇ ਕਿਹੜੇ ਤਵਾਰੀਆਂ ਵਿਸ਼ਵਾਸ ਹੈ, ਉਹਨਾਂ ਦੇ ਬਚਾਅ ਕਰੀ ਜਾਂਦੇ ਆ। ਉਹ ਤਾਂ ਕਿਸੇ ਦੇਸ਼ 'ਚ ਵੀ ਜਾਂਦੇ ਆ, ਜਮਹੂਰੀਅਤ ਹੈਗੀ, ਬੋਲ ਸਕਦੇ, ਅਸੀਂ ਖੜ ਸਕਦੇ ਆ, ਅਸੀਂ ਉਹਨਾਂ ਨੂੰ ਸਵਾਲ ਪੁੱਛ ਸਕਦੇ ਆ। ਉਹਨਾਂ ਦਾ ਕਿੰਨਾ ਫਿਕਰ ਜਾਗਦਾ, ਕਿੰਨਾ ਸਾਡਾ ਪ੍ਰੋਗਰਾਮ ਹੰਸਰਾਜ ਨੂੰ ਸਵਾਲ ਕਰਨ ਦਾ ਸੀ ਬਈ ਜੋ ਕੁਝ ਇੱਥੇ ਚੱਲ ਰਿਹਾ ਕੀ ਤੁਸੀਂ ਉਹਦੇ ਨਾਲ ਸਹਿਮਤ ਹੋ? ਇੱਕ ਕਲਾਕਾਰ ਆ ਉਹ। ਕਲਾ ਉਹ ਹੁੰਦੀ ਆ ਜਿਹੜੀ ਲੋਕਾਂ ਵਾਸਤੇ ਹੋਵੇ। ਉਹਨਾਂ ਦੀ ਕਲਾ ਹੁਣ ਜਾ ਕਿੱਧਰ ਨੂੰ ਰਹੀ ਆ ਇਹਨਾਂ ਕਲਾਕਾਰਾਂ ਦੀ? ਜਾਣੀ ਉਹ ਸਾਰੇ ਹਾਕਮਾਂ ਦੇ ਹੱਕ 'ਚ ਖੜੇ ਨਾ, ਉਹਨੂੰ ਅਸੀਂ ਕਲਾ ਹੀ ਨਹੀਂ ਕਹਿ ਸਕਦੇ। ਲੋਕਾਂ ਨੂੰ ਕਿੰਨਾ ਭਰਮਾਇਆ। ਅਸੀਂ ਉਹਨੂੰ ਦੱਸਣਾ ਸੀ ਇਹ ਗੱਲ ਵੀ ਆਹ ਜਿਹੜਾ ਸਾਡੇ ਸੈਲੋਂ ਵਾਲਾ ਹੁਣ ਆਹ ਮੰਡੀਆਂ ਖਤਮ ਕਰੀਆਂ ਇਹ ਠੀਕ ਹੈ। ਸਾਡੇ ਮਜ਼ਦੂਰਾਂ ਦਾ ਜ਼ਿਆਦਾ ਕਰਤਾ, ਟਰੱਕਾਂ ਵਾਲਿਆਂ ਦਾ ਜ਼ਿਆਦਾ ਕਰਤਾ। ਉੱਥੇ ਕੋਈ ਵੀ ਜਾਣੀ ਸਾਰਾ ਦਾ ਸਾਰਾ ਰੁਜ਼ਗਾਰ ਖੁੱਸਦਾ, ਇੱਕੋ ਹੀ ਬੰਦਾ ਉੱਥੇ ਕੰਮ ਕਰੀ ਜਾਂਦਾ ਸੈਲੋ 'ਚ। ਅਸੀਂ ਉਹ ਰੁਜ਼ਗਾਰ ਨੂੰ ਬਚਾਉਣ ਖਾਤਰ ਤੁਰੇ ਹੋਏ ਹਾਂ, ਕਿਉਂਕਿ ਇਸ ਤੋਂ ਬਾਅਦ ਸਾਡਾ ਭੁੱਖ ਨਾਲ ਹੀ ਟੱਕਰਾ ਹੋਊ ਤਾਂ ਸਾਡਾ ਕੋਈ ਗੁਜ਼ਾਰਾ ਨਹੀਂ ਬਣ ਸਕਦਾ। ਅਸੀਂ ਇਸ ਕਰਕੇ ਉਹਨਾਂ ਨੂੰ ਸਵਾਲ ਕਰਨੇ ਨਾ, ਕੋਈ ਉਹਨਾਂ ਦੇ ਕੁਝ ਨਹੀਂ ਕਰਨਾ, ਨਾ ਅਸੀਂ ਰੋੜਾ ਮਾਰਨਾ, ਨਾ ਕੋਈ ਗਾਲ ਦੇਣੀ, ਨਾ ਮਾੜਾ ਸ਼ਬਦ ਬੋਲਣਾ। ਅਸੀਂ ਸਿਰਫ ਸਵਾਲ ਪੁੱਛਣੇ ਨੇ ਉਹਨਾਂ ਤੋਂ। ਇਹ ਸਵਾਲ ਵੀ ਨਹੀਂ ਸਾਨੂੰ ਪੁੱਛਣ ਦਿੰਦਾ ਇੱਥੋਂ ਦਾ ਪ੍ਰਸ਼ਾਸਨ ਹੈ ਜਿਹੜਾ। ਉਹ ਕਹਿੰਦੇ ਕੁੱਟਾਂਗੇ ਵੀ, ਮਾਰਾਂਗੇ ਵੀ, ਪਰ ਰੋਣ ਨਹੀਂ ਦਿੰਦੇ। ਸਾਨੂੰ ਰੋਣ ਨਹੀਂ ਦਿੰਦੇ। ਅਸੀਂ ਰੋਣ ਵਾਸਤੇ ਆਏ ਸੀ। 750 ਦੀ ਕਾਤਲ ਹੈ, ਇੱਕ ਨੌਜਵਾਨ ਸ਼ੌਹਕਰਨ ਦੀ ਕਾਤਲ ਹੈ। ਅਸੀਂ ਉਹਨਾਂ ਦੇ ਬੈਨ ਪਾਉਣੇ ਸੀ ਵੀ ਅਸੀਂ ਰੋਣੇ ਆ, ਅਸੀਂ ਕਿਉਂ ਲੜਦੇ ਆ। ਅਸੀਂ ਸੜਕਾਂ ਤੇ ਸਾਡਾ ਸ਼ੌਂਕ ਨਹੀਂ ਹੈਗਾ। ਅਸੀਂ ਸੜਕਾਂ ਤੇ ਆਪਦੀਆਂ ਮੰਗਾਂ ਬਣਾਉਣ ਵਾਸਤੇ, ਆਪਦਾ ਕਿੱਤਾ ਬਚਾਉਣ ਵਾਸਤੇ, ਆਪਦੀ ਖੇਤੀ ਬਚਾਉਣ ਵਾਸਤੇ, MSP ਬਚਾਉਣ ਵਾਸਤੇ। ਅੱਜ ਖੇਤੀ ਘਾਟੇ ਦਾ ਧੰਦਾ ਕਿਵੇਂ ਇੱਥੋਂ ਦੀ ਸਰਕਾਰ ਰੌਲਾ ਪਾ ਰਹੀ ਹੈ। ਬੇਰੁਜ਼ਗਾਰੀ ਦੀ ਭੰਨੀ ਹੋਈ ਨੌਜਵਾਨੀ ਵਿਦੇਸ਼ਾਂ ਦੀ ਧਰਤੀ ਵੱਲ ਰੁੱਖ ਕੀਤਾ ਹੋਇਆ ਹੈ, ਜਿਹਨੂੰ 5 ਦਰਿਆਵਾਂ ਦੀ ਧਰਤੀ ਕਿਹਾ, ਜਿਹਨੂੰ ਸੋਨੇ ਦੀ ਚਿੜੀ ਕਿਹਾ, ਰੰਗਲਾ ਪੰਜਾਬ ਕਿਹਾ। ਅੱਜ ਸਾਡੇ ਨੌਜਵਾਨਾਂ ਦਾ ਤਾਂ ਮੋਹ ਭੰਗ ਕਿਉਂ ਹੋ ਗਿਆ? ਕਿਉਂਕਿ ਕੁੱਲ ਅਦਾਰਾ ਜਿਹੜਾ
ਉਹ ਇਹਨਾਂ ਨੇ ਕਾਰਪੋਰੇਟ ਘਰਾਣਿਆਂ ਨੂੰ ਦਿੱਤਾ ਹੈ। ਤਾਂ ਕਰਕੇ ਅਸੀਂ ਆਪਦਾ ਪ੍ਰਦਰਸ਼ਨ ਕਰਨ ਆਏ ਆ, ਇੱਥੇ ਰੋਸ ਕਰਨ ਆਏ ਆ ਤੇ ਇੱਥੋਂ ਦੀ ਸਮੇਂ ਦੀ ਹਕੂਮਤ, ਇੱਥੋਂ ਦਾ ਪੁਲਿਸ ਪ੍ਰਸ਼ਾਸਨ ਡਾਂਗ ਦੇ ਨਾਲ ਸਾਨੂੰ ਜਵਾਨਬੰਦੀ ਕਰਦਾ, ਸਾਨੂੰ ਬੋਲਣ ਨਹੀਂ ਦਿੰਦਾ, ਸਾਨੂੰ ਗੱਲ ਨਹੀਂ ਦੱਸਣ ਦਿੰਦਾ। ਇਸ ਕਰਕੇ ਅਸੀਂ ਇਹਦੀ ਨਿਖੇਧੀ ਕਰਦੇ ਆ ਇੱਥੋਂ ਦੇ ਬਠਿੰਡੇ ਦੇ ਪੁਲਿਸ ਪ੍ਰਸ਼ਾਸਨ ਦੀ, ਜਿਹਨੇ ਕਿਹਾ ਵੀ ਇੱਕ ਪਾਸੇ ਤੁਸੀਂ ਸ਼ਾਂਤਮਈ ਪ੍ਰਦਰਸ਼ਨ ਕਰ ਲਿਓ, ਰੋਸ ਕਰ ਲਿਓ, ਸਾਨੂੰ ਅਧਿਕਾਰ ਹੈ। ਇੱਥੇ ਜਮਹੂਰੀਅਤ ਹੈ, ਇੱਥੇ ਜਿਹੜਾ ਜਮਹੂਰੀਅਤ ਦਾ ਰੌਲਾ ਪਾਇਆ ਜਾਂਦਾ ਹੈ, ਇੱਥੇ ਆਜ਼ਾਦੀ ਦਾ ਰੌਲਾ ਪਾਇਆ ਜਾਂਦਾ ਹੈ। ਆਹ ਇੱਥੇ ਆਜ਼ਾਦੀ, ਇੱਥੇ ਗੱਲ ਕਹਿਣ ਵਾਸਤੇ ਲੋਕ ਆਏ ਨੇ, ਦੱਸਣ ਵਾਸਤੇ ਆਏ ਨੇ। ਜਿਹਦਾ ਜੇ ਡਾਕਟਰ ਕੋਲੇ ਉਹੀ ਜਾਊ ਜਿਹਦਾ ਪੇਟ ਦੁਖਦਾ ਹੋਊ, ਜਿਹਦਾ ਬੁਖਾਰ ਹੋਊ, ਜਿਹਨੂੰ ਉਹ ਅੱਜ ਜੇ ਡਾਕਟਰ ਕੋਲੇ ਜਾਊ ਫੇਰ ਹੀ ਉਹਦਾ ਹੱਲ ਹੋਊ। ਅੱਜ ਸਾਨੂੰ ਇੱਥੇ ਗੱਲ ਦੱਸਣ ਤੋਂ ਵੀ ਰੋਕਿਆ ਗਿਆ ਹੈ। ਲਗਾਤਾਰ ਤੁਹਾਡੇ ਨਾਲ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਇਹਨਾਂ ਤਸਵੀਰਾਂ ਦੇ ਵਿੱਚ ਕੀ ਕੁਝ ਸਾਹਮਣੇ ਆ ਰਿਹਾ, ਹੰਸਰਾਜ ਹੰਸ ਦਾ ਵਿਰੋਧ ਕਰ ਰਹੀਆਂ ਕਿਸਾਨ ਜਥੇਬੰਦੀਆਂ। ਤਾਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਪ੍ਰਸ਼ਾਸਨ ਦੇ ਨਾਲ ਬਹਿਸ ਹੁੰਦੇ ਤੁਹਾਨੂੰ ਦਿਖਾਇਆ ਗਿਆ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ ਸਾਨੂੰ ਪ੍ਰਸ਼ਾਸਨ ਭਰੋਸਾ ਦੇ ਕੇ ਲਿਆਇਆ ਸੀ ਕਿ ਅਸੀਂ ਤੁਹਾਨੂੰ ਨੇੜੇ ਲੈ ਕੇ ਜਾਵਾਂਗੇ, ਤੁਸੀਂ ਜਿਸ ਤਰ੍ਹਾਂ ਦਾ ਪ੍ਰਦਰਸ਼ਨ ਕਰਨਾ ਹੋਇਆ ਕਰ ਲਿਓ। ਪਰ ਦੂਸਰੇ ਪਾਸੇ ਕਿਸਾਨ ਜਥੇਬੰਦੀਆਂ ਦਾ ਇਹ ਵੀ ਕਹਿਣਾ ਹੈ ਕਿ ਸਾਨੂੰ ਬਹੁਤਾ ਪਿੱਛੇ ਜਿਹੜਾ ਕਿ ਰੋਕ ਲਿਆ ਗਿਆ। ਇਸ ਤੋਂ ਥੋੜੀ ਦੂਰੀ ਤੇ ਜੇਕਰ ਗੱਲ ਕੀਤੀ ਜਾਵੇ ਤਾਂ 100-200 ਮੀਟਰ ਦੀ ਦੂਰੀ ਤੇ ਹੰਸਰਾਜ ਹੰਸ ਨੇ ਆਉਣਾ ਹੈ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਇੱਕ ਪਾਸੇ ਪੰਜਾਬ ਦੀ ਪੁਲਿਸ, ਪੰਜਾਬ ਦਾ ਪ੍ਰਸ਼ਾਸਨ ਖੜਾ ਹੋਇਆ, ਤਾਂ ਦੂਸਰੇ ਪਾਸੇ ਕਿਸਾਨ ਜਥੇਬੰਦੀਆਂ ਖੜੀਆਂ ਹੋਈਆਂ ਨੇ। ਕਿਉਂਕਿ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤਾਂ ਇਹਨਾਂ ਤਸਵੀਰਾਂ ਦੇ ਜ਼ਰੀਏ ਹੋਰ ਵੀ ਬਹੁਤ ਕੁਝ ਬਿਆਨ ਹੋਊਗਾ। ਉਹ ਤਸਵੀਰਾਂ ਅਸੀਂ ਤੁਹਾਡੇ ਨਾਲ ਪਲ-ਪਲ ਤੇ ਸਾਂਝੀਆਂ ਕਰਦੇ ਰਵਾਂਗੇ। ਹੈਲੋ, ਆ ਭਰਾਵੋ, ਸ਼ਹਿਰ ਵਾਸੀਆਂ ਨੂੰ ਅਸੀਂ ਦੱਸਣ ਲੱਗੇ ਹਾਂ, ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਾਡੇ ਨਾਲ ਇਹ ਲੁੱਟ-ਖੋਹ ਕਰ ਰਹੇ ਨੇ ਤੇ ਧਰਮੀ ਦੇ ਦੁਕਾਨਦਾਰ ਦਾ ਇਹਨਾਂ ਨੇ ਭੋਗ ਪਾਉਂਦਾ ਨੇ। ਸ਼ਬਦ ਲਾ ਲਓ, ਸ਼ਬਦ ਲਾਓ ਮੇਰੇ ਜੇ ਆ ਬੈਰੀਕੇਡ ਕਰ ਲੱਗੀ ਆ ਬੈਰੀਕੇਡ ਕਰ ਲੱਗੀ ਆ ਬੈਰੀਕੇਡ ਕਰ ਲੱਗੀ ਬੈਰੀਕੇਡ ਕਰਨ ਦਾ ਮਤਲਬ ਇਹ ਸੁਣੋ, ਪ੍ਰਚਾਰ ਕਰਾ ਰਹੇ ਹਾਂ ਅਸੀਂ ਮੁਲਕ ਨੂੰ ਮੋਦੀ ਦੇ ਹੱਕ ਦੇ ਵਿੱਚ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਛੋਟੀਆਂ ਨੌਕਰੀਆਂ ਜਾਣਗੀਆਂ। ਭਾਜਪਾ ਸਰਕਾਰ ਮਰਦਾਬਾਦ, ਮੋਦੀ ਸਰਕਾਰ ਹਾਏ ਹਾਏ, ਮੋਦੀ ਸਰਕਾਰ ਮਰਦਾਬਾਦ, ਪੰਜਾਬ ਪੁਲਿਸ ਮਰਦਾਬਾਦ, ਪੰਜਾਬ ਪੁਲਿਸ ਮਰਦਾਬਾਦ। ਤੁਹਾਡੀ ਗੱਲ ਮੰਨਦੇ ਹੋ ਤੁਸੀਂ? ਸਾਨੂੰ ਜਾਣੀ ਤੁਸੀਂ ਵਿਸ਼ਵਾਸ ਦਵਾਇਆ ਪ੍ਰਧਾਨ ਜੀ, ਸੁਣੋ ਗੱਲ। ਠੀਕ ਹੈ, ਅਸੀਂ ਤੁਹਾਨੂੰ ਨਹੀਂ ਜਾਣਦੇ। ਸਿਰਫ ਗੱਲ ਕਰਨੀ ਆਏ ਆ, ਤੁਹਾਨੂੰ ਤੁਹਾਡੀ ਗੱਲ ਨੰਗੋ ਹਮ ਯਾਰ ਗੱਲ ਕਰਨੀ ਨਹੀਂ ਹੈਗੀ। ਭਾਈ ਹਮ ਕਰੋ ਨਾ ਹੋਗੇ ਇਹ ਤੋਂ ਬਾਅਦ ਕਿੰਨਾ ਚਿਰ ਚ 2 ਮਿੰਟ ਤਾਂ ਹੋ ਗਏ, 20 ਮਿੰਟ ਹੋ ਗਏ। ਅਸੀਂ ਤੁਹਾਡੇ ਤੇ ਭਰੋਸਾ ਕਰਾਂਗੇ। ਅਸੀਂ ਕਿਹਾ ਸੀ ਤੁਹਾਨੂੰ ਗੈਸ ਏਜੰਸੀ ਤੱਕ ਜਾਣ ਦਿਓ, ਤੁਸੀਂ ਕਿਉਂ ਨਹੀਂ ਜਾਣਦੇ ਗੈਸ ਏਜੰਸੀ ਤੱਕ? ਅਸੀਂ ਉੱਥੇ ਬੈਠ ਕੇ ਵਿਰੋਧ ਕਰਾਂਗੇ, ਗੈਸ ਏਜੰਸੀ ਤੱਕ ਕਿਉਂ ਨਹੀਂ ਜਾਣਦੇ? ਆਹ ਬੈਰੀਕੇਡ ਕਿਉਂ ਕੀਤੇ ਨੇ? ਤੁਸੀਂ ਰਲੇ ਹੋਏ ਉਹਨਾਂ ਨਾਲ। ਆਪਣੀ ਡਿਊਟੀ ਦੇ ਚੱਕਰ 'ਚ ਪੰਜਾਬ ਬਰਬਾਦ ਕਰ ਦਿਓਗੇ ਤੁਸੀਂ। ਸਾਡਾ ਭਰਾ ਮਰ ਗਿਆ ਹਰਿਆਣੇ 'ਚ, ਸਭ ਕਰਨ ਵੱਲੋਂ ਮਾਰਿਆ, ਭਾਜਪਾ ਵੱਲੋਂ ਮਾਰਿਆ। ਬੋਲੇ ਨਹੀਂ ਅੱਜ ਉਹ ਹਰਿਆਣੇ ਵਾਲੇ ਕਹੂੰਗਾ ਵੀ ਡਿਊਟੀ ਦੇ ਵਿੱਚ ਅਸੀਂ ਡਿਊਟੀ ਦੇ ਵਿੱਚ ਵਿਗੜ ਪਾਇਆ ਨੇ, ਕੱਲੀ ਡਿਊਟੀ ਖਾਤਰ ਨਾ ਦੇਖੋ, ਪਛਤਾਓਗੇ ਜਿੱਦੇ ਸਾਰਾ ਕੁਝ ਇਹਨਾਂ ਨੇ ਲੁੱਟਿਆ। ਤੁਸੀਂ ਰਹਿਣਾ ਤੁਹਾਡੇ ਕੋਲੇ ਵੀ ਕੱਖ ਨਹੀਂਗਾ, ਸਾਨੂੰ ਤਾਂ ਲੁੱਟਣ ਲੱਗੇ, ਰਹਿਣਾ ਤੁਹਾਡੇ ਕੋਲੇ ਵੀ ਕੱਖ ਨਹੀਂ। ਮੁਰਦਾਬਾਦ ਮੁਰਦਾਬਾਦ ਮੁਰਦਾਬਾਦ, ਬੀਜੇਪੀ ਦੀ ਝੂਠ ਖਾਣਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ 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 ਮੁਰਦਾਬਾਦ। ਭਾਈ ਜ਼ਮੀਨ ਕਿਹੜੀ ਵੀ ਜਾਊਗੀ?
ਪ੍ਰਸ਼ਾਸਨ ਮੁਰਦਾਬਾਦ ਬੀਜੇਪੀ ਦੀ ਚਗਲਖਾਨਾ ਪ੍ਰਸ਼ਾਸਨ ਮੁਰਦਾਬਾਦ ਬੀਜੇਪੀ ਦੀ ਝੂਠਖਾਨਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ ਬੀਜੇਪੀ ਦੀ ਝੂਠਖਾਨਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ ਕਿਸਾਨਾਂ ਦੀ ਕਾਤਲ ਬੀਜੇਪੀ ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਤਾਂ ਤਸਵੀਰਾਂ ਰਹਿਣ ਦਿਓ ਜਦੋਂ ਇਹ ਐਂ ਕਰਦੇ ਆ। ਆਪਣੇ ਦੋ ਅੱਗੋਂ ਨੂੰ ਨਹੀਂ ਨਿਕਲ ਦਿੰਦੇ ਰਹਿਣ ਦਿਓ ਇਹ ਗੱਲਬਾਤ ਨਹੀਂ ਕਰਦੇ ਪ੍ਰਧਾਨ ਜੀ ਗੱਲ ਸੁਣੋ ਇੱਧਰ ਇਹ ਪ੍ਰਧਾਨ ਜੀ ਗੱਲ ਸੁਣੋ ਪਹਿਲਾਂ ਗੱਲ ਸੁਣੋ ਵਿਸ਼ਵਾਸ ਰੱਖੋ ਠੀਕ ਹੈ ਤੁਸੀਂ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਆਪਣਾ ਕਰੋ ਅਸੀਂ ਬਿਲਕੁਲ ਡੈਮੋਕ੍ਰੈਟਿਕ ਤਰੀਕੇ ਨਾਲ ਤੁਹਾਨੂੰ ਪਰ ਧੱਕਾ ਮੁੱਕੀ ਚ ਕੋਈ ਡਿਪਟੀ ਸਾਹਿਬ ਨੂੰ ਬੁਲਾਓ ਡੀਐਸਪੀ ਸਾਹਿਬ ਤਾਂ ਬਿਲਕੁਲ ਜਿਹੜੀ ਕਿ ਸਹਿਮਤੀ ਬਣੀ ਆ ਕਿਤੇ ਨਾ ਕਿਤੇ ਜਾ ਕੇ ਕਾਫੀ ਜਦੋਜਹਿਦ ਤੋਂ ਬਾਅਦ ਜਿਹੜੀ ਸਹਿਮਤੀ ਆ ਉਹ ਬਣਦੀ ਨਜ਼ਰ ਆਈ ਆ ਹੰਸਰਾਜ ਹੰਸ ਦੇ ਨਾਲ ਜਿਹੜੀ ਕਿ ਇੱਕ ਤਰ੍ਹਾਂ ਦੀ ਜਿਹੜੀ ਕਿ ਪ੍ਰਦਰਸ਼ਨ ਕਰਨ ਦੀ ਇੱਥੇ ਗੱਲ ਆ ਜਿਹੜੀ ਕਿ ਹੋ ਰਹੀ ਆ ਹੰਸਰਾਜ ਹੰਸ ਦੇ ਆਉਣ ਤੇ ਤਾਂ ਦੂਸਰੇ ਪਾਸੇ ਜਿਹੜਾ ਕਿ ਇੱਕ ਤਰ੍ਹਾਂ ਦੀ ਜਿਹੜੀ ਕਿ ਸਹਿਮਤੀ ਆ ਉਹ ਬਣਦੀ ਨਜ਼ਰ ਆ ਰਹੀ ਆ ਤਾਂ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਕਹਿ ਕੇ ਲਿਆਂਦਾ ਗਿਆ ਸੀ ਕਿ ਅਸੀਂ ਭਰੋਸੇ ਦੇ ਵਿੱਚ ਤੁਹਾਨੂੰ ਲੈ ਕੇ ਚੱਲੇ ਹਾਂ ਤਾਂ ਅਸੀਂ ਅੱਗੇ ਲਿਜਾ ਕੇ ਤੁਹਾਨੂੰ ਬਿਠਾ ਦੇਵਾਂਗੇ ਜਿੱਥੇ ਤੁਸੀਂ ਕਹੋਗੇ ਤਾਂ ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਤਾਂ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਬੈਕ ਸਾਈਡ ਤੇ ਕਿਸਾਨ ਆਗੂ ਨੇ ਨਾਲ ਪ੍ਰਸ਼ਾਸਨ ਹੈ ਜਿਹੜਾ ਕਿ ਇੱਕ ਤਰ੍ਹਾਂ ਦਾ ਪ੍ਰਦਰਸ਼ਨ ਹੈ ਉਹਨਾਂ ਦੇ ਵੱਲੋਂ ਕਰਨਾ ਵਾ ਅਸੀਂ ਚੱਕੀ ਤੋਂ ਪਿੱਛੇ ਬਹਿ ਜਾਾਂਗੇ ਜਿਹੜੀ ਆਟਾ ਚੱਕੀ ਅਸੀਂ ਠੰਡੇ ਚ ਗਏ ਉਰਲੇ ਪਾਸੇ ਬੈਠੇ ਨਾਲ ਹੀ ਸੀ ਇਹ ਕੀ ਕਰਤਾ ਉੱਥੇ ਸੀ ਆਪਦੇ ਆਪਣਾ ਜਜ਼ਬਾਤ ਹੈ ਜਿਹੜਾ ਉਹ ਆਪਣਾ ਦੱਸੇ ਬੀਬੀ ਵਾਲੇ ਚੌਂਕ ਚ ਖੜਦੇ ਰਹੇ ਤੁਸੀਂ ਸਾਡੇ ਆਪਦੇ ਹੋ ਅਸੀਂ ਚੱਲੇ ਆ ਤੁਸੀਂ ਸਾਡੇ ਆਪ ਦੇ ਨਹੀਂ ਪਰ ਜਿੰਨਾ ਟਾਈਮ ਬਹੁਤ ਵੱਡਾ ਤੁਸੀਂ ਗੁਲਾਮੀ ਚੋਂ ਅਸੀਂ ਤੁਹਾਨੂੰ ਮੇਰੀ ਗੱਲ ਸੁਣ ਉਹਦਾ ਮੇਰੀ ਬੇਇੱਜ਼ਤੀ ਨਾ ਕਰਾ ਦੇ ਨਹੀਂ ਕਰੋ ਮੇਰੀ ਬੇਇੱਜ਼ਤੀ ਜੇ ਬੇਇੱਜ਼ਤੀ ਹੋਏ ਮੁੜ ਕੇ ਸਾਡੇ ਨਾਲ ਗੱਲ ਨਾ ਕਰਿਓ ਤੁਸੀਂ ਗੱਲ ਤਾਂ ਇੱਥੇ ਹੀ ਆਉਂਦੀ ਆ ਤੁਹਾਡੇ ਤੋਂ ਵਿਸ਼ਵਾਸ ਕਰੀ ਜਾਂਦੇ ਸਾਡੇ ਤੋਂ ਤੁਹਾਨੂੰ ਵਿਸ਼ਵਾਸ ਡਾਂਗ ਨਹੀਂ ਹੈਗੀ ਆ ਬਸ ਤੁਹਾਡੇ ਫੇਰ ਤੇ ਸਾਡੇ ਤੇ ਆਹੋ ਫਿਰ ਤੁਹਾਨੂੰ ਕੋਲ ਹੈਗੀ ਸਿੱਟੀਆਂ ਗੋਲੀਆਂ ਉੱਥੇ ਵੀ ਤਾਂ ਚਲਾਈਆਂ ਆ ਤੁਹਾਡੇ ਕੋਲੇ ਵੀ ਡਾਂਗ ਹੈਗੀ ਆ ਸੌਖੇ ਤਰੀਕੇ ਨਾਲ ਫੇਰ ਜਾਓ ਮੀਡੀਆ ਚ ਆਏ ਹਾਂ ਡਾਂਗ ਹੈਗੀ ਆ ਤੁਹਾਡੇ ਕੋਲੇ ਡਾਂਗ ਹੈਗੀ ਆ ਲੋਕਾਂ ਦੀ ਜਵਾਨ ਜ਼ਮੀਰਾਂ ਹੈਗੀਆਂ ਉਹਨਾਂ ਦੀਆਂ ਜਿਨ੍ਹਾਂ ਦਾ ਵਿਚਾਰ ਕਰੀ ਜਾਂਦੇ ਆ ਉਹ ਸਾਡੇ ਆਪ ਦੇ ਵਿਚਾਰ ਹੈ ਆਏ ਨਹੀਂ ਪਤਾ ਇੱਥੇ ਹੰਸਰਾਜ ਹੰਸ ਇੱਥੇ ਅੱਜ ਭਾਜ ਉਹਦਾ ਤੜਕੇ ਨੂੰ ਪਤਾ ਦੂਜੇ ਪਾਸੇ ਵਗ ਗਏ ਸਾਡੇ ਨਾਲ ਰੋਜ਼ ਉਹ ਤਾਂ ਆਪਾਂ ਤੋਂ ਜਮਾ ਹੀ ਖਤਮ ਹੋਏ ਪਏ ਨੇ ਉਹਨਾਂ ਦੀਆਂ ਜ਼ਮੀਰਾਂ ਵੀ ਖਤਮ ਹੋਈਆਂ ਪਈਆਂ ਉਹਨਾਂ ਦੇ ਕਿਹੜੇ ਤਵਾਰੀਆਂ ਵਿਸ਼ਵਾਸ ਹੈ ਉਹਨਾਂ ਦੇ ਬਚਾਅ ਕਰੀ ਜਾਂਦੇ ਆ ਉਹ ਤਾਂ ਕਿਸੇ ਦੇਸ਼ 'ਚ ਵੀ ਜਾਂਦੇ ਆ ਜਮਹੂਰੀਅਤ ਹੈਗੀ ਬੋਲ ਸਕਦੇ ਅਸੀਂ ਖੜ ਸਕਦੇ ਆ ਅਸੀਂ ਉਹਨਾਂ ਨੂੰ ਸਵਾਲ ਪੁੱਛ ਸਕਦੇ ਆ ਉਹਨਾਂ ਦਾ ਕਿੰਨਾ ਫਿਕਰ ਜਾਗਦਾ ਕਿੰਨਾ ਸਾਡਾ ਪ੍ਰੋਗਰਾਮ ਹੰਸਰਾਜ ਨੂੰ ਸਵਾਲ ਕਰਨ ਦਾ ਸੀ ਬਈ ਜੋ ਕੁਝ ਇੱਥੇ ਚੱਲ ਰਿਹਾ ਕੀ ਤੁਸੀਂ ਉਹਦੇ ਨਾਲ ਸਹਿਮਤ ਹੋ ਇੱਕ ਕਲਾਕਾਰ ਆ ਉਹ ਕਲਾ ਉਹ ਹੁੰਦੀ ਆ ਜਿਹੜੀ ਲੋਕਾਂ ਵਾਸਤੇ ਹੋਵੇ ਉਹਨਾਂ ਦੀ ਕਲਾ ਹੁਣ ਜਾ ਕਿੱਧਰ ਨੂੰ ਰਹੀ ਆ ਇਹਨਾਂ ਕਲਾਕਾਰਾਂ ਦੀ ਜਾਣੀ ਉਹ ਸਾਰੇ ਹਾਕਮਾਂ ਦੇ ਹੱਕ 'ਚ ਖੜੇ ਨਾ ਉਹਨੂੰ ਅਸੀਂ ਕਲਾ ਹੀ ਨਹੀਂ ਕਹਿ ਸਕਦੇ ਲੋਕਾਂ ਨੂੰ ਕਿੰਨਾ ਭਰਮਾਇਆ ਅਸੀਂ ਉਹਨੂੰ ਦੱਸਣਾ ਸੀ ਇਹ ਗੱਲ ਵੀ ਆਹ ਜਿਹੜਾ ਸਾਡੇ ਸੈਲੋਂ ਵਾਲਾ ਹੁਣ ਆਹ ਮੰਡੀਆਂ ਖਤਮ ਕਰੀਆਂ ਇਹ ਠੀਕ ਹੈ ਸਾਡੇ ਮਜ਼ਦੂਰਾਂ ਦਾ ਜ਼ਿਆਦਾ ਕਰਤਾ ਟਰੱਕਾਂ ਵਾਲਿਆਂ ਦਾ ਜ਼ਿਆਦਾ ਕਰਤਾ ਉੱਥੇ ਕੋਈ ਵੀ ਜਾਣੀ ਸਾਰਿਆਂ ਦਾ ਸਾਰਾ ਰੁਜ਼ਗਾਰ ਖੁੱਸਦਾ ਇੱਕੋ ਹੀ ਬੰਦਾ ਉੱਥੇ ਕੰਮ ਕਰੀ ਜਾਂਦਾ ਸੈਲੋ 'ਚ ਅਸੀਂ ਉਹ ਰੁਜ਼ਗਾਰ ਨੂੰ ਬਚਾਉਣ ਖਾਤਰ ਤੁਰੇ ਹੋਏ ਹਾਂ ਕਿਉਂਕਿ ਇਸ ਤੋਂ ਬਾਅਦ ਸਾਡਾ ਭੁੱਖ ਨਾਲ ਹੀ ਟੱਕਰਾ ਹੋਊ ਤਾਂ ਸਾਡਾ ਕੋਈ ਗੁਜ਼ਾਰਾ ਨਹੀਂ ਬਣ ਸਕਦਾ ਅਸੀਂ ਇਸ ਕਰਕੇ ਉਹਨਾਂ ਨੂੰ ਸਵਾਲ ਕਰਨੇ ਨਾ ਕੋਈ ਉਹਨਾਂ ਦੇ ਕੁਝ ਨਹੀਂ ਕਰਨਾ ਨਾ ਅਸੀਂ ਰੋੜਾ ਮਾਰਨਾ ਨਾ ਕੋਈ ਗਾਲ ਦੇਣੀ ਨਾ ਮਾੜਾ ਸ਼ਬਦ ਬੋਲਣਾ ਅਸੀਂ ਸਿਰਫ ਸਵਾਲ ਪੁੱਛਣੇ ਨੇ ਉਹਨਾਂ ਤੋਂ ਇਹ ਸਵਾਲ ਵੀ ਨਹੀਂ ਸਾਨੂੰ ਪੁੱਛਣ ਦਿੰਦਾ ਇੱਥੋਂ ਦਾ ਪ੍ਰਸ਼ਾਸਨ ਹੈ ਜਿਹੜਾ ਉਹ ਕਹਿੰਦੇ ਕੁੱਟਾਂਗੇ ਵੀ ਮਾਰਾਂਗੇ ਵੀ ਪਰ ਰੋਣ ਨਹੀਂ ਦਿੰਦੇ ਸਾਨੂੰ ਰੋਣ ਨਹੀਂ ਦਿੰਦੇ ਅਸੀਂ ਰੋਣ ਵਾਸਤੇ ਆਏ ਸੀ 750 ਦੀ ਕਾਤਲ ਹੈ ਇੱਕ ਨੌਜਵਾਨ ਸ਼ੌਹਕਰਨ ਦੀ ਕਾਤਲ ਹੈ ਅਸੀਂ ਉਹਨਾਂ ਦੇ ਬੈਨ ਪਾਉਣੇ ਸੀ ਵੀ ਅਸੀਂ ਰੋਣੇ ਆ ਅਸੀਂ ਕਿਉਂ ਲੜਦੇ ਆ ਅਸੀਂ ਸੜਕਾਂ ਤੇ ਸਾਡਾ ਸ਼ੌਂਕ ਨਹੀਂ ਹੈਗਾ ਅਸੀਂ ਸੜਕਾਂ ਤੇ ਆਪਦੀਆਂ ਮੰਗਾਂ ਬਣਾਉਣ ਵਾਸਤੇ ਆਪਦਾ ਕਿੱਤਾ ਬਚਾਉਣ ਵਾਸਤੇ ਆਪਦੀ ਖੇਤੀ ਬਚਾਉਣ ਵਾਸਤੇ MSP ਬਚਾਉਣ ਵਾਸਤੇ ਅੱਜ ਖੇਤੀ ਘਾਟੇ ਦਾ ਧੰਦਾ ਕਿਵੇਂ ਇੱਥੋਂ ਦੀ ਸਰਕਾਰ ਰੌਲਾ ਪਾ ਰਹੀ ਹੈ
ਬੇਰੁਜ਼ਗਾਰੀ ਦੀ ਭੰਨੀ ਹੋਈ ਨੌਜਵਾਨੀ ਵਿਦੇਸ਼ਾਂ ਦੀ ਧਰਤੀ ਵੱਲ ਰੁੱਖ ਕੀਤਾ ਹੋਇਆ ਹੈ, ਜਿਹਨੂੰ ਪੰਜ ਦਰਿਆਵਾਂ ਦੀ ਧਰਤੀ ਕਿਹਾ, ਜਿਹਨੂੰ ਸੋਨੇ ਦੀ ਚਿੜੀ ਕਿਹਾ, ਰੰਗਲਾ ਪੰਜਾਬ ਕਿਹਾ। ਅੱਜ ਸਾਡੇ ਨੌਜਵਾਨਾਂ ਦਾ ਇਹਦੇ ਤੋਂ ਮੋਹ ਭੰਗ ਕਿਉਂ ਹੋ ਗਿਆ? ਕਿਉਂਕਿ ਕੁੱਲ ਅਦਾਰਾ ਜਿਹੜਾ ਉਹ ਇਹਨਾਂ ਨੇ ਕਾਰਪੋਰੇਟ ਘਰਾਣਿਆਂ ਨੂੰ ਦਿੱਤਾ ਹੈ। ਤਾਂ ਕਰਕੇ ਅਸੀਂ ਆਪਦਾ ਪ੍ਰਦਰਸ਼ਨ ਕਰਨ ਆਏ ਆ, ਇੱਥੇ ਰੋਸ ਕਰਨ ਆਏ ਆ ਤੇ ਇੱਥੋਂ ਦੀ ਸਮੇਂ ਦੀ ਹਕੂਮਤ, ਇੱਥੋਂ ਦਾ ਪੁਲਿਸ ਪ੍ਰਸ਼ਾਸਨ ਡਾਂਗ ਦੇ ਨਾਲ ਸਾਨੂੰ ਜਵਾਨਬੰਦੀ ਕਰਦਾ, ਸਾਨੂੰ ਬੋਲਣ ਨਹੀਂ ਦਿੰਦਾ, ਸਾਨੂੰ ਗੱਲ ਨਹੀਂ ਦੱਸਣ ਦਿੰਦਾ। ਇਸ ਕਰਕੇ ਅਸੀਂ ਇਹਦੀ ਨਿਖੇਧੀ ਕਰਦੇ ਆ ਇੱਥੋਂ ਦੇ ਬਠਿੰਡੇ ਦੇ ਪੁਲਿਸ ਪ੍ਰਸ਼ਾਸਨ ਦੀ, ਜਿਹਨੇ ਕਿਹਾ ਵੀ ਇੱਕ ਪਾਸੇ ਤੁਸੀਂ ਸ਼ਾਂਤਮਈ ਪ੍ਰਦਰਸ਼ਨ ਕਰ ਲਿਓ, ਰੋਸ ਕਰ ਲਿਓ, ਸਾਨੂੰ ਅਧਿਕਾਰ ਹੈ। ਇੱਥੇ ਜਮਹੂਰੀਅਤ ਹੈ, ਇੱਥੇ ਜਿਹੜਾ ਜਮਹੂਰੀਅਤ ਦਾ ਰੌਲਾ ਪਾਇਆ ਜਾਂਦਾ ਹੈ, ਇੱਥੇ ਆਜ਼ਾਦੀ ਦਾ ਰੌਲਾ ਪਾਇਆ ਜਾਂਦਾ ਹੈ। ਆਹ ਇੱਥੇ ਆਜ਼ਾਦੀ, ਇੱਥੇ ਗੱਲ ਕਹਿਣ ਵਾਸਤੇ ਲੋਕ ਆਏ ਨੇ, ਦੱਸਣ ਵਾਸਤੇ ਆਏ ਨੇ। ਜਿਹਦਾ ਜੇ ਡਾਕਟਰ ਕੋਲੇ ਉਹੀ ਜਾਊ ਜਿਹਦਾ ਪੇਟ ਦੁਖਦਾ ਹੋਊ, ਜਿਹਦਾ ਬੁਖਾਰ ਹੋਊ, ਜਿਹਨੂੰ ਉਹ ਅੱਜ ਜੇ ਡਾਕਟਰ ਕੋਲੇ ਜਾਊ ਫੇਰ ਹੀ ਉਹਦਾ ਹੱਲ ਹੋਊ। ਅੱਜ ਸਾਨੂੰ ਇੱਥੇ ਗੱਲ ਦੱਸਣ ਤੋਂ ਵੀ ਰੋਕਿਆ ਗਿਆ ਹੈ। ਲਗਾਤਾਰ ਤੁਹਾਡੇ ਨਾਲ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਇਹਨਾਂ ਤਸਵੀਰਾਂ ਦੇ ਵਿੱਚ ਕੀ ਕੁਝ ਸਾਹਮਣੇ ਆ ਰਿਹਾ? ਹੰਸਰਾਜ ਹੰਸ ਦਾ ਵਿਰੋਧ ਕਰ ਰਹੀਆਂ ਕਿਸਾਨ ਜਥੇਬੰਦੀਆਂ। ਤਾਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਪ੍ਰਸ਼ਾਸਨ ਦੇ ਨਾਲ ਬਹਿਸ ਹੁੰਦੇ ਤੁਹਾਨੂੰ ਦਿਖਾਇਆ ਗਿਆ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ ਸਾਨੂੰ ਪ੍ਰਸ਼ਾਸਨ ਭਰੋਸਾ ਦੇ ਕੇ ਲਿਆਇਆ ਸੀ ਕਿ ਅਸੀਂ ਤੁਹਾਨੂੰ ਨੇੜੇ ਲੈ ਕੇ ਜਾਵਾਂਗੇ, ਤੁਸੀਂ ਜਿਸ ਤਰ੍ਹਾਂ ਦਾ ਪ੍ਰਦਰਸ਼ਨ ਕਰਨਾ ਹੋਇਆ ਕਰ ਲਿਓ। ਪਰ ਦੂਸਰੇ ਪਾਸੇ ਕਿਸਾਨ ਜਥੇਬੰਦੀਆਂ ਦਾ ਇਹ ਵੀ ਕਹਿਣਾ ਹੈ ਕਿ ਸਾਨੂੰ ਬਹੁਤਾ ਪਿੱਛੇ ਜਿਹੜਾ ਕਿ ਰੋਕ ਲਿਆ ਗਿਆ। ਇਸ ਤੋਂ ਥੋੜੀ ਦੂਰੀ ਤੇ ਜੇਕਰ ਗੱਲ ਕੀਤੀ ਜਾਵੇ ਤਾਂ 100-200 ਮੀਟਰ ਦੀ ਦੂਰੀ ਤੇ ਹੰਸਰਾਜ ਹੰਸ ਨੇ ਆਉਣਾ ਹੈ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਇੱਕ ਪਾਸੇ ਪੰਜਾਬ ਦੀ ਪੁਲਿਸ, ਪੰਜਾਬ ਦਾ ਪ੍ਰਸ਼ਾਸਨ ਖੜਾ ਹੋਇਆ ਤਾਂ ਦੂਸਰੇ ਪਾਸੇ ਕਿਸਾਨ ਜਥੇਬੰਦੀਆਂ ਖੜੀਆਂ ਹੋਈਆਂ ਨੇ। ਕਿਉਂਕਿ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤਾਂ ਇਹਨਾਂ ਤਸਵੀਰਾਂ ਦੇ ਜ਼ਰੀਏ ਹੋਰ ਵੀ ਬਹੁਤ ਕੁਝ ਬਿਆਨ ਹੋਊਗਾ। ਉਹ ਤਸਵੀਰਾਂ ਅਸੀਂ ਤੁਹਾਡੇ ਨਾਲ ਪਲ ਪਲ ਤੇ ਸਾਂਝੀਆਂ ਕਰਦੇ ਰਵਾਂਗੇ। ਹੈਲੋ ਆ ਭਰਾਵੋ, ਸ਼ਹਿਰ ਵਾਸੀਆਂ ਨੂੰ ਅਸੀਂ ਦੱਸਣ ਲੱਗੇ ਹਾਂ, ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਾਡੇ ਨਾਲ ਇਹ ਲੁੱਟ ਖੋਹ ਕਰ ਰਹੇ ਨੇ ਤੇ ਧਰਤੀ ਦੇ ਮਕਾਨਾਂ ਦਾ ਇਹਨਾਂ ਨੇ ਭੋਗ ਪਾਉਂਦਾ ਨੇ। ਸ਼ਬਦ ਲਾ ਲਓ, ਸ਼ਬਦ ਲਾਓ ਮੇਰੇ ਜੇ ਆ ਬੈਰੀਕੇਡ ਕਰਨ ਦਾ ਕੀ ਮਤਲਬ? ਆ ਬੈਰੀਕੇਡ ਕਰਨ ਦਾ ਕੀ ਮਤਲਬ? ਆ ਬੈਰੀਕੇਡ ਕਰਨ ਦਾ ਕੀ ਮਤਲਬ? ਬੈਰੀਕੇਡ ਕਰਨ ਦਾ ਮਤਲਬ ਇਹ ਸੁਣੋ, ਪ੍ਰਚਾਰ ਕਰਾ ਰਹੇ ਹਾਂ ਅਸੀਂ ਮੁਲਕ ਨੂੰ ਮੋਦੀ ਦੇ ਹੱਕ ਦੇ ਵਿੱਚ। ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਛੋਟੀਆਂ ਨੌਕਰੀਆਂ ਜਾਣਗੀਆਂ। ਭਾਜਪਾ ਸਰਕਾਰ ਮਰਦਾਬਾਦ, ਮੋਦੀ ਸਰਕਾਰ ਹਾਏ ਹਾਏ, ਮੋਦੀ ਸਰਕਾਰ ਮਰਦਾਬਾਦ, ਪੰਜਾਬ ਪੁਲਿਸ ਮਰਦਾਬਾਦ, ਪੰਜਾਬ ਪੁਲਿਸ ਮਰਦਾਬਾਦ। ਸਾਡੀ ਗੱਲ ਮੰਨਦੇ ਹੋ ਤੁਸੀਂ? ਸਾਨੂੰ ਤੁਸੀਂ ਵਿਸ਼ਵਾਸ ਦਿਵਾਇਆ ਪ੍ਰਧਾਨ ਜੀ, ਸੁਣੋ ਗੱਲ। ਠੀਕ ਹੈ, ਅਸੀਂ ਤੁਹਾਨੂੰ ਉੱਥੋਂ ਕਿੱਦਾਂ ਹੀ ਜਾਣਦੇ ਹਾਂ। ਗੱਲ ਕਰਨੀ ਆਏ ਆ ਤੁਹਾਨੂੰ, ਤੁਹਾਡੀ ਗੱਲ ਨੰਗੋ ਹਮ ਯਾਰ ਗੱਲ ਕਰਨੀ ਨਹੀਂ ਹੈਗੀ। ਭਾਈ ਹਮ ਕਦੋਂ ਲਗਾਓਗੇ ਇਹ ਤੋਂ ਬਾਅਦ ਚ? ਕਿੰਨਾ ਚਿਰ ਚ? 2 ਮਿੰਟ ਤਾਂ ਹੋ ਗਏ, ਬੁਲਟ 20 ਮਿੰਟ ਹੋ ਗਏ। ਅਸੀਂ ਤੁਹਾਡੇ ਤੇ ਭਰੋਸਾ ਕਰਾਂਗੇ। ਅਸੀਂ ਕਿਹਾ ਸੀ ਤੁਹਾਨੂੰ ਗੈਸ ਏਜੰਸੀ ਤੱਕ ਜਾਣ ਦਿਓ, ਤੁਸੀਂ ਕਿਉਂ ਨਹੀਂ ਜਾਣਦੇ ਗੈਸ ਏਜੰਸੀ ਤੱਕ? ਅਸੀਂ ਉੱਥੇ ਬੈਠ ਕੇ ਵਿਰੋਧ ਕਰਾਂਗੇ, ਗੈਸ ਏਜੰਸੀ ਤੱਕ ਕਿਉਂ ਨਹੀਂ ਜਾਣਦੇ? ਆਹ ਬੈਰੀਕੇਡ ਕਿਉਂ ਕੀਤੇ ਨੇ? ਤੁਸੀਂ ਰਲੇ ਹੋਏ ਉਹਨਾਂ ਨਾਲ। ਆਪਣੀ ਡਿਊਟੀ ਦੇ ਚੱਕਰ 'ਚ ਪੰਜਾਬ ਬਰਬਾਦ ਕਰ ਦਿਓਗੇ ਤੁਸੀਂ। ਸਾਡਾ ਭਰਾ ਮਰ ਗਿਆ ਹਰਿਆਣੇ 'ਚ, ਸਭ ਕਰਨ ਵੱਲੋਂ ਮਾਰਿਆ, ਭਾਜਪਾ ਨੇ ਵੱਲੋਂ ਮਾਰਿਆ। ਬੋਲੇ ਨਹੀਂ ਅੱਜ ਦਾ ਹਰਿਆਣੇ ਵਾਲੇ ਕਹੂੰਗਾ ਵੀ ਡਿਊਟੀ ਦੇ ਵਿੱਚ ਅਸੀਂ ਡਿਊਟੀ ਦੇ ਵਿੱਚ ਵਿਗੜ ਪਾਇਆ ਨੇ, ਕੱਲੀ ਡਿਊਟੀ ਖਾਤਰ ਨਾ ਦੇਖੋ, ਪਛਤਾਓਗੇ ਜਿੱਦੇ ਸਾਰਾ ਕੁਝ ਇਹਨਾਂ ਨੇ ਲੁੱਟਿਆ। ਤੁਸੀਂ ਰਹਿਣਾ ਤੁਹਾਡੇ ਕੋਲੇ ਵੀ ਕੱਖ ਨਹੀਂਗਾ, ਸਾਨੂੰ ਤਾਂ ਲੁੱਟਣ ਲੱਗੇ, ਰਹਿਣਾ ਤੁਹਾਡੇ ਕੋਲੇ ਵੀ ਕੱਖ ਨਹੀਂ। ਮੁਰਦਾਬਾਦ ਮੁਰਦਾਬਾਦ ਮੁਰਦਾਬਾਦ, ਬੀਜੇਪੀ ਦੀ ਝੂਠ ਖਾਣਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਬੀਜੇਪੀ ਦਾ
ਮੁਰਦਾਬਾਦ ਮੁਰਦਾਬਾਦ ਭਾਈ ਜ਼ਮੀਨ ਤੇਰੀ ਵੀ ਜਾਊਗੀ ਜ਼ਮੀਨ ਤੇਰੀ ਵੀ ਜਾਣੀ ਹੈ ਛੋਟੀ ਵੀ ਜਾਣੀ ਹੈ ਪ੍ਰਸ਼ਾਸਨ ਮੁਰਦਾਬਾਦ ਬੀਜੇਪੀ ਦੀ ਚਗਲਖਾਨਾ ਪ੍ਰਸ਼ਾਸਨ ਮੁਰਦਾਬਾਦ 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 ਬੀਜੇਪੀ ਦੀ ਝੂਠਖਾਨਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ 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 ਬੀਜੇਪੀ ਦੀ ਝੂਠਖਾਨਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ ਮੁਰਦਾਬਾਦ ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ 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 ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ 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 ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਤਾਂ ਤਸਵੀਰਾਂ ਰਹਿਣ ਦਿਓ ਜਦੋਂ ਇਹ ਐਂ ਕਰਦੇ ਆ। ਆਪਣੇ ਦੋ ਅੱਗੋਂ ਨੂੰ ਨਿਕਲ ਲੈਂਦੇ ਰਹਿਣ ਦਿਓ ਇਹ ਗੱਲਬਾਤ ਨਹੀਂ ਕਰਦੇ ਪ੍ਰਧਾਨ ਜੀ ਗੱਲ ਸੁਣੋ ਇੱਧਰ ਇਹ ਪ੍ਰਧਾਨ ਜੀ ਗੱਲ ਸੁਣੋ ਗੱਲ ਸੁਣੋ ਵਿਸ਼ਵਾਸ ਰੱਖੋ ਠੀਕ ਹੈ ਤੁਸੀਂ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਆਪਣਾ ਕਰੋ ਅਸੀਂ ਬਿਲਕੁਲ ਡੈਮੋਕ੍ਰੈਟਿਕ ਤਰੀਕੇ ਨਾਲ ਤੁਹਾਨੂੰ ਪਰ ਧੱਕਾ ਮੁੱਕੀ ਚ ਕੋਈ ਡਿਪਟੀ ਸਾਹਿਬ ਨੂੰ ਬੁਲਾਓ ਡੀਐਸਪੀ ਸਾਹਿਬ ਤਾਂ ਬਿਲਕੁਲ ਜਿਹੜੀ ਕਿ ਸਹਿਮਤੀ ਬਣੀ ਆ ਕਿਤੇ ਨਾ ਕਿਤੇ ਜਾ ਕੇ ਕਾਫੀ ਜਦੋਜਹਿਦ ਤੋਂ ਬਾਅਦ ਜਿਹੜੀ ਸਹਿਮਤੀ ਆ ਉਹ ਬਣਦੀ ਨਜ਼ਰ ਆਈ ਆ ਹੰਸਰਾਜ ਹੰਸ ਦੇ ਨਾਲ ਜਿਹੜੀ ਕਿ ਇੱਕ ਤਰ੍ਹਾਂ ਦੀ ਜਿਹੜੀ ਕਿ ਪ੍ਰਦਰਸ਼ਨ ਕਰਨ ਦੀ ਇੱਥੇ ਗੱਲ ਆ ਜਿਹੜੀ ਕਿ ਹੋ ਰਹੀ ਆ ਹੰਸਰਾਜ ਹੰਸ ਦੇ ਆਉਣ ਤੇ ਤਾਂ ਦੂਸਰੇ ਪਾਸੇ ਜਿਹੜਾ ਕਿ ਇੱਕ ਤਰ੍ਹਾਂ ਦੀ ਜਿਹੜੀ ਕਿ ਸਹਿਮਤੀ ਆ ਉਹ ਬਣਦੀ ਨਜ਼ਰ ਆ ਰਹੀ ਆ ਤਾਂ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਕਹਿ ਕੇ ਲਿਆਂਦਾ ਗਿਆ ਸੀ ਕਿ ਅਸੀਂ ਭਰੋਸੇ ਦੇ ਵਿੱਚ ਤੁਹਾਨੂੰ ਲੈ ਕੇ ਚੱਲੇ ਹਾਂ ਤਾਂ ਅਸੀਂ ਅੱਗੇ ਲਿਜਾ ਕੇ ਤੁਹਾਨੂੰ ਬਿਠਾ ਦੇਵਾਂਗੇ ਜਿੱਥੇ ਤੁਸੀਂ ਕਹੋਗੇ ਤਾਂ ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਤਾਂ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਬੈਕ ਸਾਈਡ ਤੇ ਕਿਸਾਨ ਆਗੂ ਨੇ ਨਾਲ ਪ੍ਰਸ਼ਾਸਨ ਹੈ ਜਿਹੜਾ ਕਿ ਇੱਕ ਤਰ੍ਹਾਂ ਦਾ ਪ੍ਰਦਰਸ਼ਨ ਹੈ ਉਹਨਾਂ ਦੇ ਵੱਲੋਂ ਕਰਨਾ ਵਾ ਅਸੀਂ ਚੱਕੀ ਤੋਂ ਪਿੱਛੇ ਬਹਿ ਜਾਾਂਗੇ ਜਿਹੜੀ ਆਟਾ ਚੱਕੀ ਅਸੀਂ ਠੰਡੇ ਚ ਗਏ ਉਰਲੇ ਪਾਸੇ ਬੈਠੇ ਨਾਲ ਹੀ ਸੀ ਇਹ ਕੀ ਕਰਤਾ ਉੱਥੇ ਸੀ ਆਪਦੇ ਆਪਣਾ ਜਜ਼ਬਾਤ ਹੈ ਜਿਹੜਾ ਉਹ ਆਪਣਾ ਦੱਸੇ ਬੀਬੀ ਵਾਲੇ ਚੌਂਕ 'ਚ ਖੜਦੇ ਰਹੀਆਂ ਸਮਝੋ ਤੁਸੀਂ ਸਾਡੇ ਆਪਦੇ ਹੋ ਅਸੀਂ ਚੱਲੇ ਆ ਤੁਸੀਂ ਸਾਡੇ ਆਪ ਦੇ ਨਹੀਂ ਪਰ ਜਿੰਨਾ ਟਾਈਮ ਜਿੰਨਾ patience level ਹੈ ਬਹੁਤ ਵੱਡਾ ਤੁਸੀਂ ਗੁਲਾਮੀ ਚੋਂ ਅਸੀਂ ਤੁਹਾਨੂੰ ਮੇਰੀ ਗੱਲ ਸੁਣ ਉਹਦਾ ਮੇਰੀ ਬੇਇੱਜ਼ਤੀ ਨਾ ਕਰਾ ਦੇ ਨਹੀਂ ਕਰਾਓ ਮੇਰੀ ਬੇਇੱਜ਼ਤੀ ਜੇ ਬੇਇੱਜ਼ਤੀ ਹੋਏ ਮੁੜ ਕੇ ਸਾਡੇ ਨਾਲ ਗੱਲ ਨਾ ਕਰਿਓ ਤੁਸੀਂ ਗੱਲ ਤਾਂ ਇੱਥੇ ਹੀ ਆਉਂਦੀ ਆ ਤੁਹਾਡੇ ਤੋਂ ਵਿਸ਼ਵਾਸ ਕਰੀ ਜਾਂਦੇ ਸਾਡੇ ਤੋਂ ਤੁਹਾਨੂੰ ਵਿਸ਼ਵਾਸ ਡਾਂਗ ਨਹੀਂ ਹੈਗੀ ਆ ਮੈਂ ਤੁਹਾਡੇ ਫੇਰ ਤੇ ਤੁਹਾਡੇ ਤੇ ਆਹੋ ਫਿਰ ਤੁਹਾਨੂੰ ਕੋਲ ਹੈਗੀ ਸਿੱਟੀਆਂ ਗੋਲੀਆਂ ਉੱਥੇ ਵੀ ਤਾਂ ਚਲਾਈਆਂ ਆ ਤੁਹਾਡੇ ਕੋਲੇ ਵੀ ਡਾਂਗ ਹੈਗੀ ਆ ਸੌਖੇ ਤਰੀਕੇ ਨਾਲ ਪੇਸ਼ ਕਰੋ ਮੀਡੀਆ ਚ ਆਏ ਖਨੌਰੀ ਚ ਵੀ ਗਈਆਂ ਨਹੀਂ ਹਾਂ ਡਾਂਗ ਹੈਗੇ ਆ, ਤੁਹਾਡੇ ਕੋਲ ਡਾਂਗ ਹੈਗੀ ਆ ਲੋਕਾਂ ਦੀ ਜਵਾਨ ਜ਼ਮੀਰਾਂ ਹੈਗੀਆਂ ਉਹਨਾਂ ਦੀਆਂ ਜਿਨ੍ਹਾਂ ਦਾ ਬਚਾਅ ਕਰੀ ਜਾਂਦੇ ਆ ਉਹ ਸਾਡੇ ਆਪ ਦੇ ਵਿਚਾਰ ਹੈ ਆਏ ਨਹੀਂ ਪਤਾ ਇੱਥੇ ਹੰਸਰਾਜ ਹੰਸ ਇੱਥੇ ਅੱਜ ਭਾਜ ਉਹਦਾ ਤੜਕੇ ਨੂੰ ਪਤਾ ਦੂਜੇ ਪਾਸੇ ਵਗ ਗਏ ਸਾਡੇ ਨਾਲ ਰੋਜ਼ ਉਹ ਤਾਂ ਆਪਾਂ ਤੋਂ ਜਮਾ ਹੀ ਖਤਮ ਹੋਏ ਪਏ ਨੇ ਉਹਨਾਂ ਦੀਆਂ ਜ਼ਮੀਰਾਂ ਵੀ ਖਤਮ ਹੋਈਆਂ ਪਈਆਂ ਉਹਨਾਂ ਦੇ ਕਿਹੜੇ ਤਵਾਰੀਆਂ ਵਿਸ਼ਵਾਸ ਹੈ ਉਹਨਾਂ ਦੇ ਬਚਾਅ ਕਰੀ ਜਾਂਦੇ ਆ ਉਹ ਤਾਂ ਕਿਸੇ ਦੇਸ਼ 'ਚ ਵੀ ਜਾਂਦੇ ਆ ਜਮਹੂਰੀਅਤ ਹੈਗੀ ਬੋਲ ਸਕਦੇ ਅਸੀਂ ਖੜ ਸਕਦੇ ਆ ਜਿਹੜੇ ਨੇ ਲੋਕ ਅਸੀਂ ਉਹਨਾਂ ਨੂੰ ਸਵਾਲ ਪੁੱਛ ਸਕਦੇ ਆ ਉਹਨਾਂ ਦਾ ਕਿੰਨਾ ਫਿਕਰ ਜਾਗਦਾ ਕਿੰਨਾ ਸਾਡਾ ਫਿਕਰ ਆ ਪ੍ਰੋਗਰਾਮ ਹੰਸਰਾਜ ਕਤਲਾਂ ਦਾ ਨੂੰ ਸਵਾਲ ਕਰਨ ਦਾ ਸੀ ਬਈ ਜੋ ਕੁਝ ਇੱਥੇ ਚੱਲ ਰਿਹਾ ਹੈ ਕੀ ਤੁਸੀਂ ਉਹਦੇ ਨਾਲ ਸਹਿਮਤ ਹੋ ਇੱਕ ਕਲਾਕਾਰ ਆ ਉਹ ਕਲਾ ਉਹ ਹੁੰਦੀ ਆ ਜਿਹੜੀ ਲੋਕਾਂ ਵਾਸਤੇ ਹੋਵੇ ਉਹਨਾਂ ਦੀ ਕਲਾ ਹੁਣ ਜਾ ਕਿੱਧਰ ਨੂੰ ਰਹੀ ਆ ਇਹਨਾਂ ਕਲਾਕਾਰਾਂ ਦੀ ਜਾਣੀ ਉਹ ਸਾਰੀ ਹਾਕਮਾਂ ਦੇ ਹੱਕ 'ਚ ਖੜੇ ਨਾ ਉਹਨੂੰ ਅਸੀਂ ਕਲਾ ਹੀ ਨਹੀਂ ਕਹਿ ਸਕਦੇ ਲੋਕਾਂ ਨੂੰ ਕਿੰਨਾ ਭਰਮਾਇਆ ਅਸੀਂ ਉਹਨੂੰ ਦੱਸਣਾ ਸੀ ਇਹ ਗੱਲ ਵੀ ਆਹ ਜਿਹੜਾ ਸਾਡੇ ਸੈਲੋਂ ਵਾਲਾ ਹੁਣ ਆਹ ਮੰਡੀਆਂ ਖਤਮ ਕਰੀਆਂ ਇਹ ਠੀਕ ਹੈ ਸਾਡੇ ਮਜ਼ਦੂਰਾਂ ਦਾ ਜ਼ਿਆਦਾ ਕਰਤਾ ਟਰੱਕਾਂ ਵਾਲਿਆਂ ਦਾ ਜ਼ਿਆਦਾ ਕਰਤਾ ਉੱਥੇ ਕੋਈ ਵੀ ਜਾਣੀ ਸਾਰਿਆਂ ਦਾ ਸਾਰਾ ਰੁਜ਼ਗਾਰ ਖੁੱਸਦਾ ਇੱਕੋ ਹੀ ਬੰਦਾ ਉੱਥੇ ਕੰਮ ਕਰੀ ਜਾਂਦਾ ਸੈਲੋ 'ਚ ਅਸੀਂ ਉਹ ਰੁਜ਼ਗਾਰ ਨੂੰ ਬਚਾਉਣ ਖਾਤਰ ਤੁਰੇ ਹੋਏ ਹਾਂ ਕਿਉਂਕਿ ਇਸ ਤੋਂ ਬਾਅਦ ਸਾਡਾ ਭੁੱਖ ਨਾਲ ਹੀ ਟੱਕਰਾ ਹੋਊ ਤਾਂ ਸਾਡਾ ਕੋਈ ਗੁਜ਼ਾਰਾ ਨਹੀਂ ਬਣ ਸਕਦਾ ਅਸੀਂ ਇਸ ਕਰਕੇ ਉਹਨਾਂ ਨੂੰ ਸਵਾਲ ਕਰਨੇ ਨਾ ਕੋਈ ਉਹਨਾਂ ਨੇ ਕੁਝ ਨਹੀਂ ਕਰਨਾ ਨਾ ਅਸੀਂ ਰੋੜਾ ਮਾਰਨਾ ਨਾ ਕੋਈ ਗਾਲ ਦੇਣੀ ਨਾ ਮਾੜਾ ਸ਼ਬਦ ਬੋਲਣਾ ਅਸੀਂ ਸਿਰਫ ਸਵਾਲ ਪੁੱਛਣੇ ਨੇ ਉਹਨਾਂ ਤੋਂ
ਇਹ ਸਵਾਲ ਵੀ ਨਹੀਂ ਸਾਨੂੰ ਪੁੱਛਣ ਦਿੰਦਾ ਇੱਥੋਂ ਦਾ ਪ੍ਰਸ਼ਾਸਨ ਹੈ ਜਿਹੜਾ। ਉਹ ਕਹਿੰਦੇ ਕੁੱਟਾਂਗੇ ਵੀ ਮਾਰਾਂਗੇ ਵੀ ਪਰ ਰੋਣ ਨਹੀਂ ਦਿੰਦੇ, ਸਾਨੂੰ ਰੋਣ ਨਹੀਂ ਦਿੰਦੇ। ਅਸੀਂ ਰੋਣ ਵਾਸਤੇ ਆਏ ਸੀ। 750 ਦੀ ਕਾਤਲ ਹੈ, ਇੱਕ ਨੌਜਵਾਨ ਸ਼ਾਹੂਕਾਰਨ ਦੀ ਕਾਤਲ ਹੈ। ਅਸੀਂ ਉਹਨਾਂ ਦੇ ਬੈਨ ਪਾਉਣੇ ਸੀ ਵੀ ਅਸੀਂ ਰੋਣੇ ਆ, ਅਸੀਂ ਕਿਉਂ ਲੜਦੇ ਆ। ਅਸੀਂ ਸੜਕਾਂ ਤੇ ਸਾਡਾ ਸ਼ੌਂਕ ਨਹੀਂ ਹੈਗਾ। ਅਸੀਂ ਸੜਕਾਂ ਤੇ ਆਪਦੀਆਂ ਮੰਗਾਂ ਬਣਾਉਣ ਵਾਸਤੇ, ਆਪਦਾ ਕਿੱਤਾ ਬਚਾਉਣ ਵਾਸਤੇ, ਆਪਦੀ ਖੇਤੀ ਬਚਾਉਣ ਵਾਸਤੇ, MSP ਬਚਾਉਣ ਵਾਸਤੇ। ਅੱਜ ਖੇਤੀ ਘਾਟੇ ਦਾ ਧੰਦਾ ਕਿਵੇਂ ਇੱਥੋਂ ਦੀ ਸਰਕਾਰ ਰੌਲਾ ਪਾ ਰਹੀ ਹੈ। ਬੇਰੁਜ਼ਗਾਰੀ ਦੀ ਭੰਨੀ ਹੋਈ ਨੌਜਵਾਨੀ ਵਿਦੇਸ਼ਾਂ ਦੀ ਧਰਤੀ ਵੱਲ ਰੁੱਖ ਕੀਤਾ ਹੋਇਆ ਹੈ, ਜਿਹਨੂੰ 5 ਦਰਿਆਵਾਂ ਦੀ ਧਰਤੀ ਕਿਹਾ, ਜਿਹਨੂੰ ਸੋਨੇ ਦੀ ਚਿੜੀ ਕਿਹਾ, ਰੰਗਲਾ ਪੰਜਾਬ ਕਿਹਾ। ਅੱਜ ਸਾਡੇ ਨੌਜਵਾਨਾਂ ਦਾ ਤੇ ਤੋਂ ਮੋਹ ਭੰਗ ਕਿਉਂ ਹੋ ਗਿਆ? ਕਿਉਂਕਿ ਕੁੱਲ ਅਦਾਰਾ ਜਿਹੜਾ ਉਹ ਇਹਨਾਂ ਨੇ ਕਾਰਪੋਰੇਟ ਘਰਾਣਿਆਂ ਨੂੰ ਦਿੱਤਾ ਹੈ। ਤਾਂ ਕਰਕੇ ਅਸੀਂ ਆਪਦਾ ਪ੍ਰਦਰਸ਼ਨ ਕਰਨ ਆਏ ਆ, ਇੱਥੇ ਰੋਸ ਕਰਨ ਆਏ ਆ। ਤੇ ਇੱਥੋਂ ਦੀ ਸਮੇਂ ਦੀ ਹਕੂਮਤ, ਇੱਥੋਂ ਦਾ ਪੁਲਿਸ ਪ੍ਰਸ਼ਾਸਨ ਡਾਂਗ ਦੇ ਨਾਲ ਸਾਨੂੰ ਜਵਾਨਬੰਦੀ ਕਰਦਾ, ਸਾਨੂੰ ਬੋਲਣ ਨਹੀਂ ਦਿੰਦਾ, ਸਾਨੂੰ ਗੱਲ ਨਹੀਂ ਦੱਸਣ ਦਿੰਦਾ। ਇਸ ਕਰਕੇ ਅਸੀਂ ਇਹਦੀ ਨਿਖੇਧੀ ਕਰਦੇ ਆ ਇੱਥੋਂ ਦੇ ਬਠਿੰਡੇ ਦੇ ਪੁਲਿਸ ਪ੍ਰਸ਼ਾਸਨ ਦੀ, ਜਿਹਨੇ ਕਿਹਾ ਵੀ ਇੱਕ ਪਾਸੇ ਤੁਸੀਂ ਸ਼ਾਂਤਮਈ ਪ੍ਰਦਰਸ਼ਨ ਕਰ ਲਿਓ, ਰੋਸ ਕਰ ਲਿਓ, ਸਾਨੂੰ ਅਧਿਕਾਰ ਹੈ। ਇੱਥੇ ਜਮਹੂਰੀਅਤ ਹੈ, ਇੱਥੇ ਜਿਹੜਾ ਜਮਹੂਰੀਅਤ ਦਾ ਰੌਲਾ ਪਾਇਆ ਜਾਂਦਾ, ਇੱਥੇ ਆਜ਼ਾਦੀ ਦਾ ਰੌਲਾ ਪਾਇਆ ਜਾਂਦਾ। ਆ ਇੱਥੇ ਆਜ਼ਾਦੀ, ਇੱਥੇ ਗੱਲ ਕਹਿਣ ਵਾਸਤੇ ਲੋਕ ਆਏ ਨੇ, ਦੱਸਣ ਵਾਸਤੇ ਆਏ ਨੇ। ਜਿਹਦਾ ਜੇ ਡਾਕਟਰ ਕੋਲੇ ਉਹੀ ਜਾਊ ਜਿਹਦਾ ਪੇਟ ਦੁਖਦਾ ਹੋਊ, ਜਿਹਦਾ ਬੁਖਾਰ ਹੋਊ, ਜਿਹਨੂੰ ਉਹ ਅੱਜ ਜੇ ਡਾਕਟਰ ਕੋਲੇ ਜਾਊ ਫੇਰ ਹੀ ਉਹਦਾ ਹੱਲ ਹੋਊ। ਅੱਜ ਸਾਨੂੰ ਇੱਥੇ ਗੱਲ ਦੱਸਣ ਤੋਂ ਵੀ ਰੋਕਿਆ ਗਿਆ ਹੈ। ਲਗਾਤਾਰ ਤੁਹਾਡੇ ਨਾਲ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਆ। ਇਹਨਾਂ ਤਸਵੀਰਾਂ ਦੇ ਵਿੱਚ ਕੀ ਕੁਝ ਸਾਹਮਣੇ ਆ ਰਿਹਾ। ਹੰਸਰਾਜ ਹੰਸ ਦਾ ਵਿਰੋਧ ਕਰ ਰਹੀਆਂ ਕਿਸਾਨ ਜਥੇਬੰਦੀਆਂ। ਤਾਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਪ੍ਰਸ਼ਾਸਨ ਦੇ ਨਾਲ ਬਹਿਸ ਹੁੰਦੇ ਤੁਹਾਨੂੰ ਦਿਖਾਇਆ ਗਿਆ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ ਸਾਨੂੰ ਪ੍ਰਸ਼ਾਸਨ ਭਰੋਸਾ ਦੇ ਕੇ ਲਿਆਇਆ ਸੀ ਕਿ ਅਸੀਂ ਤੁਹਾਨੂੰ ਨੇੜੇ ਲੈ ਕੇ ਜਾਵਾਂਗੇ, ਤੁਸੀਂ ਜਿਸ ਤਰ੍ਹਾਂ ਦਾ ਪ੍ਰਦਰਸ਼ਨ ਕਰਨਾ ਹੋਇਆ ਕਰ ਲਿਓ। ਪਰ ਦੂਸਰੇ ਪਾਸੇ ਕਿਸਾਨ ਜਥੇਬੰਦੀਆਂ ਦਾ ਇਹ ਵੀ ਕਹਿਣਾ ਹੈ ਕਿ ਸਾਨੂੰ ਬਹੁਤਾ ਪਿੱਛੇ ਜਿਹੜਾ ਕਿ ਰੋਕ ਲਿਆ ਗਿਆ। ਇਸ ਤੋਂ ਥੋੜੀ ਦੂਰੀ ਤੇ ਜੇਕਰ ਗੱਲ ਕੀਤੀ ਜਾਵੇ ਤਾਂ 100-200 ਮੀਟਰ ਦੀ ਦੂਰੀ ਤੇ ਹੰਸਰਾਜ ਹੰਸ ਨੇ ਆਉਣਾ ਹੈ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿਉਂਕਿ ਇੱਕ ਪਾਸੇ ਪੰਜਾਬ ਦੀ ਪੁਲਿਸ, ਪੰਜਾਬ ਦਾ ਪ੍ਰਸ਼ਾਸਨ ਖੜਾ ਹੋਇਆ ਤਾਂ ਦੂਸਰੇ ਪਾਸੇ ਕਿਸਾਨ ਜਥੇਬੰਦੀਆਂ ਖੜੀਆਂ ਹੋਈਆਂ ਨੇ। ਕਿਉਂਕਿ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤਾਂ ਇਹਨਾਂ ਤਸਵੀਰਾਂ ਦੇ ਜ਼ਰੀਏ ਹੋਰ ਵੀ ਬਹੁਤ ਕੁਝ ਬਿਆਨ ਹੋਊਗਾ। ਉਹ ਤਸਵੀਰਾਂ ਅਸੀਂ ਤੁਹਾਡੇ ਨਾਲ ਪਲ-ਪਲ ਤੇ ਸਾਂਝੀਆਂ ਕਰਦੇ ਰਵਾਂਗੇ। ਹੈਲੋ ਆ ਭਰਾਵੋ, ਸ਼ਹਿਰ ਵਾਸੀਆਂ ਨੂੰ ਅਸੀਂ ਦੱਸਣ ਲੱਗੇ ਆ, ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਾਡੇ ਨਾਲ ਇਹ ਲੁੱਟ ਖੋਹ ਕਰ ਰਹੇ ਨੇ ਤੇ ਧਰਮੀਆਂ ਦੇ ਦੁਕਾਨਦਾਰ ਦਾ ਇਹਨਾਂ ਨੇ ਭੋਗ ਪਾਉਂਦਾ ਨੇ। ਸ਼ਬਦ ਲਾ ਲਓ, ਸ਼ਬਦ ਲਾਓ ਮੇਰੇ ਜੇ ਆ ਬੈਰੀਕੇਡ ਕਰਨ ਦਾ ਕੀ ਮਤਲਬ? ਆ ਬੈਰੀਕੇਡ ਕਰਨ ਦਾ ਕੀ ਮਤਲਬ? ਆ ਬੈਰੀਕੇਡ ਕਰਨ ਦਾ ਕੀ ਮਤਲਬ? ਬੈਰੀਕੇਡ ਕਰਨ ਦਾ ਮਤਲਬ ਇਹ ਸੁਣੋ, ਪ੍ਰਚਾਰ ਕਰਾ ਰਹੇ ਆ ਅਸੀਂ ਮੁਲਕ ਨੂੰ ਮੋਦੀ ਦੇ ਹੱਕ ਦੇ ਵਿੱਚ। ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਛੋਟੀਆਂ ਨੌਕਰੀਆਂ ਜਾਣਗੀਆਂ। ਭਾਜਪਾ ਸਰਕਾਰ ਮਰਦਾਬਾਦ, ਮੋਦੀ ਸਰਕਾਰ ਹਾਏ ਹਾਏ, ਮੋਦੀ ਸਰਕਾਰ ਮਰਦਾਬਾਦ, ਪੰਜਾਬ ਪੁਲਿਸ ਮਰਦਾਬਾਦ, ਪੰਜਾਬ ਪੁਲਿਸ ਮਰਦਾਬਾਦ। ਸਾਡੀ ਗੱਲ ਮੰਨਦੇ ਹੋ ਤੁਸੀਂ? ਸਾਨੂੰ ਤੁਸੀਂ ਵਿਸ਼ਵਾਸ ਪ੍ਰਧਾਨ ਜੀ ਸੁਣੋ ਗੱਲ। ਠੀਕ ਹੈ, ਅਸੀਂ ਤੁਹਾਨੂੰ ਨਹੀਂ ਜਾਣਦੇ। ਐਸਪੀ ਸਾਹਿਬ ਦਾ ਮੈਂ ਸਿਰਫ ਗੱਲ ਕਰਨੀ ਆਇਆ ਤੁਹਾਨੂੰ, ਤੁਹਾਡੀ ਗੱਲ ਨੰਗੋ ਹਮ ਯਾਰ ਗੱਲ ਕਰਨੀ ਨਹੀਂ ਹੈਗੀ। ਭਾਈ ਹਮ ਕਦੋਂ ਲਗਾਓਗੇ ਇਹ ਤੋਂ ਬਾਅਦ ਚ? ਤਾਨਾਸ਼ਾਹੀ ਹੈ। ਕਿੰਨਾ ਚਿਰ ਚ? 2 ਮਿੰਟ ਤਾਂ ਹੋ ਗਏ, ਹੁਣ ਤਾਂ 20 ਮਿੰਟ ਹੋ ਗਏ। ਤਾਨਾਸ਼ਾਹੀ ਹੈ। ਅਸੀਂ ਤੁਹਾਡੇ ਤੇ ਭਰੋਸਾ ਕਰਾਂਗੇ। ਅਸੀਂ ਕਿਹਾ ਸੀ ਤੁਹਾਨੂੰ ਗੈਸ ਏਜੰਸੀ ਤੱਕ ਜਾਣ ਦਿਓ, ਤੁਸੀਂ ਕਿਉਂ ਨਹੀਂ ਜਾਣ ਦਿੰਦੇ ਗੈਸ ਏਜੰਸੀ ਤੱਕ? ਅਸੀਂ ਉੱਥੇ ਬੈਠ ਕੇ ਵਿਰੋਧ ਕਰਾਂਗੇ, ਗੈਸ ਏਜੰਸੀ ਤੱਕ ਕਿਉਂ ਨਹੀਂ ਜਾਣ ਦਿੰਦੇ? ਆਹ ਬੈਰੀਕੇਡ ਕਿਉਂ ਕੀਤੇ ਨੇ? ਤੁਸੀਂ ਰਲੇ ਹੋਏ ਉਹਨਾਂ ਨਾਲ। ਆਪਣੀ ਡਿਊਟੀ ਦੇ ਚੱਕਰ 'ਚ ਪੰਜਾਬ ਬਰਬਾਦ ਕਰ ਦਿਓਗੇ ਤੁਸੀਂ। ਸਾਡਾ ਭਰਾ ਮਰ ਗਿਆ ਹਰਿਆਣੇ 'ਚ,
ਸਭ ਕਰਨ ਵੱਲੋਂ ਮਾਰਾ ਭਾਜਪਾ ਨੇ ਵੱਲੋਂ ਮਾਰਾ ਬੋਲੇ ਨਹੀਂ ਅੱਜ ਉਹ ਹਰਿਆਣੇ ਵਾਲੇ ਕਹੂੰਗਾ ਵੀ ਡਿਊਟੀ ਦੇ ਵਿੱਚ ਅਸੀਂ ਡਿਊਟੀ ਦੇ ਵਿੱਚ ਵਿਗੜ ਪਾਇਆ ਨੇ ਕੱਲੀ ਡਿਊਟੀ ਖਾਤਰ ਨਾ ਦੇਖੋ ਪਛਤਾਓਗੇ ਜਿੱਦੇ ਸਾਰਾ ਕੁਝ ਇਹਨਾਂ ਨੇ ਲੁੱਟਿਆ ਰਹਿਣਾ ਤੁਹਾਡੇ ਕੋਲੇ ਵੀ ਕੱਖ ਨਹੀਂਗਾ ਸਾਨੂੰ ਤਾਂ ਲੁੱਟਣ ਲੱਗੇ ਰਹਿਣਾ ਤੁਹਾਡੇ ਕੋਲੇ ਵੀ ਕੱਖ ਨਹੀਂ ਮੁਰਦਾਬਾਦ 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 ਬੀਜੇਪੀ ਦੀ ਝੂਠ ਖਾਣਾ ਪ੍ਰਸ਼ਾਸਨ ਮੁਰਦਾਬਾਦ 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 ਭਾਈ ਜ਼ਮੀਨ ਤੇਰੀ ਵੀ ਜਾਊਗੀ ਜ਼ਮੀਨ ਤੇਰੀ ਵੀ ਜਾਣੀ ਹੈ ਤੁਹਾਡੀ ਵੀ ਜਾਣੀ ਹੈ ਪ੍ਰਸ਼ਾਸਨ ਮੁਰਦਾਬਾਦ ਬੀਜੇਪੀ ਦੀ ਚਗਲਖਾਨਾ ਪ੍ਰਸ਼ਾਸਨ ਮੁਰਦਾਬਾਦ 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 ਬੀਜੇਪੀ ਦੀ ਝੂਠ ਖਾਣਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ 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 ਬੀਜੇਪੀ ਦੀ ਝੂਠ ਖਾਣਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ ਮੁਰਦਾਬਾਦ ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ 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 ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ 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 ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ ਤਾਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਤਸਵੀਰਾਂ ਰਹਿਣ ਦਿਓ ਜਦੋਂ ਇਹ ਐਂ ਕਰਦੇ ਆਪਣੇ ਦੋ ਅੱਗੋਂ ਨੂੰ ਨਹੀਂ ਲੰਘਣ ਦਿੰਦੇ ਰਹਿਣ ਦਿਓ ਇਹ ਗੱਲਬਾਤ ਨਹੀਂ ਕਰਦੇ ਪ੍ਰਧਾਨ ਜੀ ਗੱਲ ਸੁਣੋ ਇੱਧਰ ਇਹ ਪ੍ਰਧਾਨ ਜੀ ਗੱਲ ਸੁਣੋ ਗੱਲ ਸੁਣੋ ਵਿਸ਼ਵਾਸ ਰੱਖੋ ਠੀਕ ਹੈ ਤੁਸੀਂ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਆਪਣਾ ਕਰੋ ਅਸੀਂ ਬਿਲਕੁਲ ਡੈਮੋਕ੍ਰੈਟਿਕ ਤਰੀਕੇ ਨਾਲ ਤੁਹਾਨੂੰ ਪਰ ਧੱਕਾ ਮੁੱਕੀ ਚ ਕੋਈ ਮੈਂ ਨਹੀਂ ਕਰਦਾ ਹਾਂ ਡਿਪਟੀ ਸਾਹਿਬ ਨੂੰ ਬੁਲਾਓ ਡੀਐਸਪੀ ਸਾਹਿਬ ਤਾਂ ਬਿਲਕੁਲ ਜਿਹੜੀ ਕਿ ਸਹਿਮਤੀ ਬਣੀ ਆ ਕਿਤੇ ਨਾ ਕਿਤੇ ਜਾ ਕੇ ਕਾਫੀ ਜਦੋਜਹਿਦ ਤੋਂ ਬਾਅਦ ਜਿਹੜੀ ਸਹਿਮਤੀ ਆ ਉਹ ਬਣਦੀ ਨਜ਼ਰ ਆਈ ਆ। ਹੰਸਰਾਜ ਹੰਸ ਦੇ ਨਾਲ ਜਿਹੜੀ ਕਿ ਇੱਕ ਤਰ੍ਹਾਂ ਦੀ ਜਿਹੜੀ ਕਿ ਪ੍ਰਦਰਸ਼ਨ ਕਰਨ ਦੀ ਇੱਥੇ ਗੱਲ ਆ ਜਿਹੜੀ ਕਿ ਹੋ ਰਹੀ ਆ ਹੰਸਰਾਜ ਹੰਸ ਦੇ ਆਉਣ ਤੇ। ਤਾਂ ਦੂਸਰੇ ਪਾਸੇ ਜਿਹੜਾ ਕਿ ਇੱਕ ਤਰ੍ਹਾਂ ਦੀ ਜਿਹੜੀ ਕਿ ਸਹਿਮਤੀ ਆ ਉਹ ਬਣਦੀ ਨਜ਼ਰ ਆ ਰਹੀ ਆ। ਤਾਂ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਕਹਿ ਕੇ ਲਿਆਂਦਾ ਗਿਆ ਸੀ ਕਿ ਅਸੀਂ ਭਰੋਸੇ ਦੇ ਵਿੱਚ ਤੁਹਾਨੂੰ ਲੈ ਕੇ ਚੱਲੇ ਹਾਂ ਤਾਂ ਅਸੀਂ ਅੱਗੇ ਲਿਜਾ ਕੇ ਤੁਹਾਨੂੰ ਬਿਠਾ ਦੇਵਾਂਗੇ ਜਿੱਥੇ ਤੁਸੀਂ ਕਹੋਗੇ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਬੈਕ ਸਾਈਡ ਤੇ ਕਿਸਾਨ ਆਗੂ ਨੇ ਨਾਲ ਪ੍ਰਸ਼ਾਸਨ ਹੈ ਜਿਹੜਾ ਕਿ ਇੱਕ ਤਰ੍ਹਾਂ ਦਾ ਪ੍ਰਦਰਸ਼ਨ ਹੈ ਉਹਨਾਂ ਦੇ ਵੱਲੋਂ ਕਰਨਾ ਵਾ। ਅਸੀਂ ਚੱਕੀ ਤੋਂ ਪਿੱਛੇ ਬਹਿ ਜਾਾਂਗੇ ਜਿਹੜੀ ਆਟਾ ਚੱਕੀ ਅਸੀਂ ਠੰਡੇ ਚ ਗਏ ਉਰਲੇ ਪਾਸੇ ਬੈਠੇ ਨਾਲ ਹੀ ਸੀ ਇਹ ਕੀ ਕਰਤਾ ਉੱਥੇ ਸੀ ਆਪਦੇ ਆਪਣਾ ਜਜ਼ਬਾਤ ਹੈ ਜਿਹੜਾ ਉਹ ਆਪਣਾ ਦੱਸੇ ਬੀਬੀ ਵਾਲੇ ਚੌਂਕ ਚ ਸਮਝੋ ਤੁਸੀਂ ਸਾਡੇ ਆਪਦੇ ਹੋ ਅਸੀਂ ਚੱਲੇ ਆ ਤੁਸੀਂ ਸਾਡੇ ਆਪ ਨਹੀਂ ਪਰ ਜਿੰਨਾ ਟਾਈਮ ਜਿਹੜਾ ਪੇਸ਼ੈਂਸ ਲੈਵਲ ਹੈ ਬਹੁਤ ਵੱਡਾ ਹੈ। ਤੁਸੀਂ ਗੁਲਾਮੀ ਚੋਂ ਅਸੀਂ ਤੁਹਾਨੂੰ ਮੇਰੀ ਗੱਲ ਸੁਣ ਉਹਦਾ ਮੇਰੀ ਬੇਇੱਜ਼ਤੀ ਨਾ ਕਰਾ ਦੇ ਨਹੀਂ ਕਰੋ ਮੇਰੀ ਬੇਇੱਜ਼ਤੀ ਜੇ ਬੇਇੱਜ਼ਤੀ ਹੋਏ ਮੁੜ ਕੇ ਸਾਡੇ ਨਾਲ ਗੱਲ ਨਾ ਕਰਿਓ ਤੁਸੀਂ ਗੱਲ ਤਾਂ ਇੱਥੇ ਹੀ ਆਉਂਦੀ ਆ ਤੁਹਾਡੇ ਤੋਂ ਵਿਸ਼ਵਾਸ ਕਰੀ ਜਾਂਦੇ ਸਾਡੇ ਤੋਂ ਤੁਹਾਨੂੰ ਵਿਸ਼ਵਾਸ ਡਾਂਗ ਨਹੀਂ ਹੈਗੀ ਆ ਮੈਂ ਤੁਹਾਡੇ ਫੇਰ ਤੇ ਸਾਡੇ ਤੇ ਆਹੋ ਫਿਰ ਤੁਹਾਨੂੰ ਕੋਲ ਹੈਗੀ ਸਿੱਟੀਆਂ ਗੋਲੀਆਂ ਉੱਥੇ ਵੀ ਤਾਂ ਚਲਾਈਆਂ ਆ ਤੁਹਾਡੇ ਕੋਲੇ ਵੀ ਡਾਂਗ ਹੈਗੀ ਆ ਸੌਖੇ ਤਰੀਕੇ ਨਾਲ ਫੇਰ ਜਾਓ ਮੀਡੀਆ ਚ ਆਏ ਖਣੌਰੀ ਦੀ ਕਰੀਆਂ ਨਹੀਂ ਹਾਂ ਡਾਂਗ ਫੇਰ ਦਿਓ ਤੁਹਾਡੇ ਕੋਲ ਡਾਂਗ ਹੈਗੀ ਆ ਲੋਕਾਂ ਦੀ ਜਵਾਨ ਜ਼ਮੀਰਾਂ ਹੈਗੀਆਂ ਉਹਨਾਂ ਦੀਆਂ ਜਿਨ੍ਹਾਂ ਦਾ ਬਚਾਅ ਕਰੀ ਜਾਂਦੇ ਆ ਉਹ ਸਾਡੇ ਆਪ ਦੇ ਨਾਲ ਆਏ ਨਹੀਂ ਪਤਾ ਇੱਥੇ ਹੰਸਰਾਜ ਹੰਸ ਇੱਥੇ ਅੱਜ ਭਾਜ ਉਹਦਾ ਤੜਕੇ ਨੂੰ ਪਤਾ ਦੂਜੇ ਪਾਸੇ ਵਗ ਗਏ ਸਾਡੇ ਨਾਲ ਰੋਜ਼ ਉਹ ਤਾਂ ਆਪਾਂ ਤੋਂ ਜਮਾ ਹੀ ਖਤਮ ਹੋਏ ਪਏ ਨੇ ਉਹਨਾਂ ਦੀਆਂ ਜ਼ਮੀਰਾਂ ਵੀ ਖਤਮ ਹੋਈਆਂ ਪਈਆਂ ਉਹਨਾਂ ਦੇ ਕਿਹੜੇ ਤਵਾਰੀਆਂ ਵਿਸ਼ਵਾਸ ਹੈ ਉਹਨਾਂ ਦੇ ਬਚਾਅ ਕਰੀ ਜਾਂਦੇ ਆ। ਉਹ ਤਾਂ ਕਿਸੇ ਦੇਸ਼ 'ਚ ਵੀ ਜਾਂਦੇ ਆ ਜਮਹੂਰੀਅਤ ਹੈਗੀ ਬੋਲ ਸਕਦੇ ਅਸੀਂ ਖੜ ਸਕਦੇ ਆ ਅਸੀਂ ਉਹਨਾਂ ਨੂੰ ਸਵਾਲ ਪੁੱਛ ਸਕਦੇ ਆ। ਉਹਨਾਂ ਦਾ ਕਿੰਨਾ ਫਿਕਰ ਜਾਗਦਾ ਕਿੰਨਾ ਸਾਡਾ ਫਿਕਰ ਆ ਪ੍ਰੋਗਰਾਮ ਹੰਸਰਾਜ ਕਤਲਾਂ ਨੂੰ ਦਾ ਸਵਾਲ ਕਰਨ ਦਾ ਸੀ ਬਈ ਜੋ ਕੁਝ ਇੱਥੇ ਚੱਲ ਰਿਹਾ ਹੈ ਕੀ ਤੁਸੀਂ ਉਹਦੇ ਨਾਲ ਸਹਿਮਤ ਹੋ? ਇੱਕ ਕਲਾਕਾਰ ਆ ਉਹ ਕਲਾ ਉਹ ਹੁੰਦੀ ਆ ਜਿਹੜੀ ਲੋਕਾਂ ਵਾਸਤੇ ਹੋਵੇ। ਉਹਨਾਂ ਦੀ ਕਲਾ ਹੁਣ ਜਾ ਕਿੱਧਰ ਨੂੰ ਰਹੀ ਆ ਇਹਨਾਂ ਕਲਾਕਾਰਾਂ ਦੀ ਜਾਣੀ ਉਹ ਸਾਰੇ ਹਾਕਮਾਂ ਦੇ ਹੱਕ 'ਚ ਖੜੇ ਨਾ ਉਹਨੂੰ ਅਸੀਂ ਕਲਾ ਹੀ ਨਹੀਂ ਕਹਿ ਸਕਦੇ। ਲੋਕਾਂ ਨੂੰ ਕਿੰਨਾ ਭਰਮਾਇਆ ਅਸੀਂ ਉਹਨੂੰ ਦੱਸਣਾ ਸੀ ਇਹ ਗੱਲ ਵੀ ਆਹ ਜਿਹੜਾ ਸਾਡੇ ਸੈਲੋਂ ਵਾਲਾ ਹੁਣ ਆਹ ਮੰਡੀਆਂ ਖਤਮ ਕਰੀਆਂ ਇਹ ਠੀਕ ਹੈ ਸਾਡੇ ਮਜ਼ਦੂਰਾਂ ਦਾ ਜ਼ਿਆਦਾ ਕਰਤਾ
ਟਰੱਕਾਂ ਵਾਲਿਆਂ ਦਾ ਜਾਣਾ ਕਰਤਾ। ਉੱਥੇ ਕੋਈ ਵੀ ਜਾਣੀ ਸਾਰਿਆਂ ਦਾ ਸਾਰਾ ਰੁਜ਼ਗਾਰ ਖੁੱਸਦਾ, ਇੱਕੋ ਹੀ ਬੰਦਾ ਉੱਥੇ ਕੰਮ ਕਰੀ ਜਾਂਦਾ ਸੈਲੋ 'ਚ। ਅਸੀਂ ਉਹ ਰੁਜ਼ਗਾਰ ਨੂੰ ਬਚਾਉਣ ਖਾਤਰ ਤੁਰੇ ਹੋਏ ਹਾਂ, ਕਿਉਂਕਿ ਇਸ ਤੋਂ ਬਾਅਦ ਸਾਡਾ ਭੁੱਖ ਨਾਲ ਹੀ ਟੱਕਰਾ ਹੋਊ ਤਾਂ ਸਾਡਾ ਕੋਈ ਗੁਜ਼ਾਰਾ ਨਹੀਂ ਬਣ ਸਕਦਾ। ਅਸੀਂ ਇਸ ਕਰਕੇ ਉਹਨਾਂ ਨੂੰ ਸਵਾਲ ਕਰਨੇ ਨਾ, ਕੋਈ ਉਹਨਾਂ ਨੇ ਕੁਝ ਨਹੀਂ ਕਰਨਾ, ਨਾ ਅਸੀਂ ਰੋੜਾ ਮਾਰਨਾ, ਨਾ ਕੋਈ ਗਾਲ ਦੇਣੀ ਆ, ਨਾ ਮਾੜਾ ਸ਼ਬਦ ਬੋਲਣਾ। ਅਸੀਂ ਸਿਰਫ ਸਵਾਲ ਪੁੱਛਣੇ ਨੇ ਉਹਨਾਂ ਤੋਂ। ਇਹ ਸਵਾਲ ਵੀ ਨਹੀਂ ਸਾਨੂੰ ਪੁੱਛਣ ਦਿੰਦਾ ਇੱਥੋਂ ਦਾ ਪ੍ਰਸ਼ਾਸਨ ਹੈ ਜਿਹੜਾ। ਉਹ ਕਹਿੰਦੇ ਕੁੱਟਾਂਗੇ ਵੀ ਮਾਰਾਂਗੇ ਵੀ ਪਰ ਰੋਣ ਨਹੀਂ ਦਿੰਦੇ, ਸਾਨੂੰ ਰੋਣ ਨਹੀਂ ਦਿੰਦੇ। ਅਸੀਂ ਰੋਣ ਵਾਸਤੇ ਆਏ ਸੀ। 750 ਦੀ ਕਾਤਲ ਹੈ, ਇੱਕ ਨੌਜਵਾਨ ਸ਼ਾਹੂਕਾਰਨ ਦੀ ਕਾਤਲ ਹੈ। ਅਸੀਂ ਉਹਨਾਂ ਦੇ ਬੈਨ ਪਾਉਣੇ ਸੀ ਵੀ ਅਸੀਂ ਰੋਣੇ ਆ, ਅਸੀਂ ਕਿਉਂ ਲੜਦੇ ਆ। ਅਸੀਂ ਸੜਕਾਂ ਤੇ ਸਾਡਾ ਸ਼ੌਂਕ ਨਹੀਂ ਹੈਗਾ, ਅਸੀਂ ਸੜਕਾਂ ਤੇ ਆਪਦੀਆਂ ਮੰਗਾਂ ਬਣਾਉਣ ਵਾਸਤੇ, ਆਪਦਾ ਕਿੱਤਾ ਬਚਾਉਣ ਵਾਸਤੇ, ਆਪਦੀ ਖੇਤੀ ਬਚਾਉਣ ਵਾਸਤੇ, MSP ਬਚਾਉਣ ਵਾਸਤੇ। ਅੱਜ ਖੇਤੀ ਘਾਟੇ ਦਾ ਧੰਦਾ ਕਿਵੇਂ ਇੱਥੋਂ ਦੀ ਸਰਕਾਰ ਰੌਲਾ ਪਾ ਰਹੀ ਹੈ। ਬੇਰੁਜ਼ਗਾਰੀ ਦੀ ਭੰਨੀ ਹੋਈ ਨੌਜਵਾਨੀ ਵਿਦੇਸ਼ਾਂ ਦੀ ਧਰਤੀ ਵੱਲ ਰੁੱਖ ਕੀਤਾ ਹੋਇਆ ਹੈ, ਜਿਹਨੂੰ 5 ਦਰਿਆਵਾਂ ਦੀ ਧਰਤੀ ਕਿਹਾ, ਜਿਹਨੂੰ ਸੋਨੇ ਦੀ ਚਿੜੀ ਕਿਹਾ, ਰੰਗਲਾ ਪੰਜਾਬ ਕਿਹਾ। ਅੱਜ ਸਾਡੇ ਨੌਜਵਾਨਾਂ ਦਾ ਤੇ ਤੋਂ ਮੋਹ ਭੰਗ ਕਿਉਂ ਹੋ ਗਿਆ? ਕਿਉਂਕਿ ਕੁੱਲ ਅਦਾਰਾ ਜਿਹੜਾ ਉਹ ਇਹਨਾਂ ਨੇ ਕਾਰਪੋਰੇਟ ਘਰਾਣਿਆਂ ਨੂੰ ਦਿੱਤਾ ਹੈ। ਤਾਂ ਕਰਕੇ ਅਸੀਂ ਆਪਦਾ ਪ੍ਰਦਰਸ਼ਨ ਕਰਨ ਆਏ ਆ, ਇੱਥੇ ਰੋਸ ਕਰਨ ਆਏ ਆ। ਤੇ ਇੱਥੋਂ ਦੀ ਸਮੇਂ ਦੀ ਹਕੂਮਤ, ਇੱਥੋਂ ਦਾ ਪੁਲਿਸ ਪ੍ਰਸ਼ਾਸਨ ਡਾਂਗ ਦੇ ਨਾਲ ਸਾਨੂੰ ਜਵਾਨਬੰਦੀ ਕਰਦਾ, ਸਾਨੂੰ ਬੋਲਣ ਨਹੀਂ ਦਿੰਦਾ, ਸਾਨੂੰ ਗੱਲ ਨਹੀਂ ਦੱਸਣ ਦਿੰਦਾ। ਇਸ ਕਰਕੇ ਅਸੀਂ ਇਹਦੀ ਨਿਖੇਧੀ ਕਰਦੇ ਹਾਂ ਇੱਥੋਂ ਦੇ ਬਠਿੰਡੇ ਦੇ ਪੁਲਿਸ ਪ੍ਰਸ਼ਾਸਨ ਦੀ, ਜਿਹਨੇ ਕਿਹਾ ਵੀ ਇੱਕ ਪਾਸੇ ਤੁਸੀਂ ਸ਼ਾਂਤਮਈ ਪ੍ਰਦਰਸ਼ਨ ਕਰ ਲਿਓ, ਰੋਸ ਕਰ ਲਿਓ, ਸਾਨੂੰ ਅਧਿਕਾਰ ਹੈ। ਇੱਥੇ ਜਮਹੂਰੀਅਤ ਹੈ, ਇੱਥੇ ਜਿਹੜਾ ਜਮਹੂਰੀਅਤ ਦਾ ਰੌਲਾ ਪਾਇਆ ਜਾਂਦਾ ਹੈ, ਇੱਥੇ ਆਜ਼ਾਦੀ ਦਾ ਰੌਲਾ ਪਾਇਆ ਜਾਂਦਾ ਹੈ। ਇੱਥੇ ਆਜ਼ਾਦੀ, ਇੱਥੇ ਗੱਲ ਕਹਿਣ ਵਾਸਤੇ ਲੋਕ ਆਏ ਨੇ, ਦੱਸਣ ਵਾਸਤੇ ਆਏ ਨੇ। ਜਿਹਦਾ ਜੇ ਡਾਕਟਰ ਕੋਲੇ ਉਹੀ ਜਾਊ ਜਿਹਦਾ ਪੇਟ ਦੁਖਦਾ ਹੋਊ, ਜਿਹਦਾ ਬੁਖਾਰ ਹੋਊ, ਜਿਹਨੂੰ ਉਹ ਅੱਜ ਜੇ ਡਾਕਟਰ ਕੋਲੇ ਜਾਊ ਫੇਰ ਹੀ ਉਹਦਾ ਹੱਲ ਹੋਊ। ਅੱਜ ਸਾਨੂੰ ਇੱਥੇ ਗੱਲ ਦੱਸਣ ਤੋਂ ਵੀ ਰੋਕਿਆ ਗਿਆ ਹੈ। ਲਗਾਤਾਰ ਤੁਹਾਡੇ ਨਾਲ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਇਹਨਾਂ ਤਸਵੀਰਾਂ ਦੇ ਵਿੱਚ ਕੀ ਕੁਝ ਸਾਹਮਣੇ ਆ ਰਿਹਾ। ਹੰਸਰਾਜ ਹੰਸ ਦਾ ਵਿਰੋਧ ਕਰ ਰਹੀਆਂ ਕਿਸਾਨ ਜਥੇਬੰਦੀਆਂ, ਤਾਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਪ੍ਰਸ਼ਾਸਨ ਦੇ ਨਾਲ ਬਹਿਸ ਹੁੰਦੇ ਤੁਹਾਨੂੰ ਦਿਖਾਇਆ ਗਿਆ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ ਸਾਨੂੰ ਪ੍ਰਸ਼ਾਸਨ ਭਰੋਸਾ ਦੇ ਕੇ ਲਿਆਇਆ ਸੀ ਕਿ ਅਸੀਂ ਤੁਹਾਨੂੰ ਨੇੜੇ ਲੈ ਕੇ ਜਾਵਾਂਗੇ, ਤੁਸੀਂ ਜਿਸ ਤਰ੍ਹਾਂ ਦਾ ਪ੍ਰਦਰਸ਼ਨ ਕਰਨਾ ਹੋਇਆ ਕਰ ਲਿਓ। ਪਰ ਦੂਸਰੇ ਪਾਸੇ ਕਿਸਾਨ ਜਥੇਬੰਦੀਆਂ ਦਾ ਇਹ ਵੀ ਕਹਿਣਾ ਹੈ ਕਿ ਸਾਨੂੰ ਬਹੁਤਾ ਪਿੱਛੇ ਜਿਹੜਾ ਕਿ ਰੋਕ ਲਿਆ ਗਿਆ। ਇਸ ਤੋਂ ਥੋੜੀ ਦੂਰੀ ਤੇ ਜੇਕਰ ਗੱਲ ਕੀਤੀ ਜਾਵੇ ਤਾਂ 100-200 ਮੀਟਰ ਦੀ ਦੂਰੀ ਤੇ ਹੰਸਰਾਜ ਹੰਸ ਨੇ ਆਉਣਾ ਹੈ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਇੱਕ ਪਾਸੇ ਪੰਜਾਬ ਦੀ ਪੁਲਿਸ, ਪੰਜਾਬ ਦਾ ਪ੍ਰਸ਼ਾਸਨ ਖੜਾ ਹੋਇਆ, ਤਾਂ ਦੂਸਰੇ ਪਾਸੇ ਕਿਸਾਨ ਜਥੇਬੰਦੀਆਂ ਖੜੀਆਂ ਹੋਈਆਂ ਨੇ। ਕਿਉਂਕਿ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤਾਂ ਇਹਨਾਂ ਤਸਵੀਰਾਂ ਦੇ ਜ਼ਰੀਏ ਹੋਰ ਵੀ ਬਹੁਤ ਕੁਝ ਬਿਆਨ ਹੋਊਗਾ। ਉਹ ਤਸਵੀਰਾਂ ਅਸੀਂ ਤੁਹਾਡੇ ਨਾਲ ਪਲ-ਪਲ ਤੇ ਸਾਂਝੀਆਂ ਕਰਦੇ ਰਵਾਂਗੇ। ਹੈਲੋ, ਆ ਭਰਾਵੋ, ਸ਼ਹਿਰ ਵਾਸੀਆਂ ਨੂੰ ਅਸੀਂ ਦੱਸਣ ਲੱਗੇ ਹਾਂ, ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਾਡੇ ਨਾਲ ਇਹ ਲੁੱਟ ਖੋਹ ਕਰ ਰਹੇ ਨੇ ਤੇ ਧਰਤੀਆਂ ਦੇ ਦੁਕਾਨਦਾਰ ਦਾ ਇਹਨਾਂ ਨੇ ਭੋਗ ਪਾਉਂਦਾ ਨੇ। ਸ਼ਬਦ ਲਾ ਲਓ, ਸ਼ਬਦ ਲਾਓ ਮੇਰੇ ਨਾਲ। ਆ ਬੈਰੀਕੇਡ ਕਰਨ ਦਾ ਕੀ ਮਤਲਬ? ਆ ਬੈਰੀਕੇਡ ਕਰਨ ਦਾ ਕੀ ਮਤਲਬ? ਆ ਬੈਰੀਕੇਡ ਕਰਨ ਦਾ ਕੀ ਮਤਲਬ? ਬੈਰੀਕੇਡ ਕਰਨ ਦਾ ਮਤਲਬ ਇਹ ਸੁਣੋ, ਪ੍ਰਚਾਰ ਕਰਾ ਰਹੇ ਹਾਂ ਅਸੀਂ ਮੁਲਕ ਨੂੰ ਮੋਦੀ ਦੇ ਹੱਕ ਦੇ ਵਿੱਚ। ਤੁਸੀਂ ਛੋਟੀਆਂ ਨੌਕਰੀਆਂ ਜਾਣਗੀਆਂ। ਭਾਜਪਾ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਹਾਏ ਹਾਏ, ਮੋਦੀ ਸਰਕਾਰ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ। ਸਾਡੀ ਗੱਲ ਮੰਨਦੇ ਹੋ ਤੁਸੀਂ? ਸਾਨੂੰ ਤੁਸੀਂ ਵਿਸ਼ਵਾਸ ਪ੍ਰਧਾਨ ਜੀ ਸੁਣੋ ਗੱਲ। ਠੀਕ ਹੈ, ਅਸੀਂ ਤੁਹਾਨੂੰ ਉੱਥੋਂ ਨਹੀਂ ਜਾਣਦੇ। ਸਿਰਫ ਗੱਲ ਕਰਨੀ ਆਏ ਆ, ਤੁਹਾਨੂੰ ਤੁਹਾਡੀ ਗੱਲ ਨੰਗੋ ਹਮ ਯਾਰ ਗੱਲ ਕਰਨੀ ਨਹੀਂ ਹੈਗੀ। ਭਾਈ ਹਮ ਕਦੋਂ ਲਗਾਓਗੇ ਇਹ ਤੋਂ ਬਾਅਦ ਚ? ਕਿੰਨਾ ਚਿਰ ਚ? 2 ਮਿੰਟ ਤਾਂ ਹੋ ਗਏ, ਬੁਲਟ 20 ਮਿੰਟ ਹੋ ਗਏ।
ਅਸੀਂ ਤੁਹਾਡੇ ਤੇ ਭਰੋਸਾ ਕਰਾਂਗੇ। ਅਸੀਂ ਕਿਹਾ ਸੀ ਤੁਹਾਨੂੰ ਗੈਸ ਏਜੰਸੀ ਤੱਕ ਜਾਣ ਦਿਓ, ਤੁਸੀਂ ਕਿਉਂ ਨਹੀਂ ਜਾਣ ਦਿੰਦੇ ਗੈਸ ਏਜੰਸੀ ਤੱਕ? ਅਸੀਂ ਉੱਥੇ ਬੈਠ ਕੇ ਵਿਰੋਧ ਕਰਾਂਗੇ, ਗੈਸ ਏਜੰਸੀ ਤੱਕ ਕਿਉਂ ਨਹੀਂ ਜਾਣ ਦਿੰਦੇ? ਆਹ ਬੈਰੀਕੇਡ ਕਿਉਂ ਕੀਤੇ ਨੇ? ਤੁਸੀਂ ਰਲੇ ਹੋਏ ਉਹਨਾਂ ਨਾਲ। ਆਪਣੀ ਡਿਊਟੀ ਦੇ ਚੱਕਰ 'ਚ ਪੰਜਾਬ ਬਰਬਾਦ ਕਰ ਦਿਓਗੇ ਤੁਸੀਂ। ਸਾਡਾ ਭਰਾ ਮਰ ਗਿਆ ਹਰਿਆਣੇ 'ਚ, ਸਭ ਕਰਨ ਵੱਲੋਂ ਮਾਰਿਆ, ਭਾਜਪਾ ਨੇ ਵੱਲੋਂ ਮਾਰਿਆ। ਬੋਲੇ ਨਹੀਂ ਅੱਜ ਉਹ ਹਰਿਆਣੇ ਵਾਲੇ ਕਹੂੰਗਾ ਵੀ ਡਿਊਟੀ ਦੇ ਵਿੱਚ ਅਸੀਂ ਡਿਊਟੀ ਦੇ ਵਿੱਚ ਵਿਗੜ ਪਾਇਆ ਨੇ, ਕੱਲੀ ਡਿਊਟੀ ਖਾਤਰ ਨਾ ਦੇਖੋ, ਪਛਤਾਓਗੇ ਜਿੱਦੇ ਸਾਰਾ ਕੁਝ ਇਹਨਾਂ ਨੇ ਲੁੱਟਿਆ। ਤੁਸੀਂ ਰਹਿਣਾ ਤੁਹਾਡੇ ਕੋਲੇ ਵੀ ਕੱਖ ਨਹੀਂਗਾ, ਸਾਨੂੰ ਤਾਂ ਲੁੱਟਣ ਲੱਗੇ, ਰਹਿਣਾ ਤੁਹਾਡੇ ਕੋਲੇ ਵੀ ਕੱਖ ਨਹੀਂ। ਮੁਰਦਾਬਾਦ ਮੁਰਦਾਬਾਦ ਬੀਜੇਪੀ ਦੀ ਚਲੋ ਖੜਾ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ ਬੀਜੇਪੀ ਦੀ ਝੂਠ ਖਾਣਾ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ ਮੁਰਦਾਬਾਦ ਬੀਜੇਪੀ ਦਾ ਖਾਣਾ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ ਮੁਰਦਾਬਾਦ ਕੱਟਿਆ ਨਹੀਂ ਤਾਣੀ ਛੁੱਟੀ ਵੀ ਜਾਊ ਜ਼ਮੀਨ ਬੀਜੇਪੀ ਮੁਰਦਾਬਾਦ। ਭਾਈ ਜ਼ਮੀਨ ਤੇਰੀ ਵੀ ਜਾਊਗੀ, ਪ੍ਰਸ਼ਾਸਨ ਮੁਰਦਾਬਾਦ। ਜ਼ਮੀਨ ਤੇਰੀ ਵੀ ਜਾਣੀ ਹੈ, ਤੁਹਾਡੀ ਵੀ ਜਾਣੀ ਹੈ। ਪ੍ਰਸ਼ਾਸਨ ਮੁਰਦਾਬਾਦ। ਬੀਜੇਪੀ ਦੀ ਚਗਲ ਖਾਣਾ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ ਮੁਰਦਾਬਾਦ ਬੀਜੇਪੀ ਦੀ ਝੂਠ ਖਾਣਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ ਮੁਰਦਾਬਾਦ ਬੀਜੇਪੀ ਦੀ ਝੂਠ ਖਾਣਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ ਮੁਰਦਾਬਾਦ ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ। ਮੁਰਦਾਬਾਦ ਮੁਰਦਾਬਾਦ ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ। ਮੁਰਦਾਬਾਦ ਮੁਰਦਾਬਾਦ ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ। ਤਾਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਤਸਵੀਰਾਂ ਰਹਿਣ ਦਿਓ, ਜਦੋਂ ਇਹ ਐਂ ਕਰਦੇ ਆ। ਆਪਣੇ ਦੋ ਅੱਗੋਂ ਨੂੰ ਨਹੀਂ ਲੰਘਣ ਦਿੰਦੇ, ਰਹਿਣ ਦਿਓ। ਇਹ ਗੱਲਬਾਤ ਨਹੀਂ ਕਰਦੇ। ਪ੍ਰਧਾਨ ਜੀ ਗੱਲ ਸੁਣੋ, ਇੱਧਰ ਇਹ ਪ੍ਰਧਾਨ ਜੀ ਗੱਲ ਸੁਣੋ, ਪਹਿਲਾਂ ਗੱਲ ਸੁਣੋ। ਵਿਸ਼ਵਾਸ ਰੱਖੋ, ਠੀਕ ਹੈ। ਤੁਸੀਂ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਆਪਣਾ ਕਰੋ, ਅਸੀਂ ਬਿਲਕੁਲ ਡੈਮੋਕ੍ਰੈਟਿਕ ਤਰੀਕੇ ਨਾਲ ਤੁਹਾਨੂੰ ਪਰ ਧੱਕਾ ਮੁੱਕੀ ਚ ਕੋਈ ਮੈਂ ਧੱਕਾ ਨਹੀਂ ਕਰਦਾ। ਹਾਂ ਡਿਪਟੀ ਸਾਹਿਬ ਨੂੰ ਬੁਲਾਓ, ਡੀਐਸਪੀ ਸਾਹਿਬ। ਤਾਂ ਬਿਲਕੁਲ ਜਿਹੜੀ ਕਿ ਸਹਿਮਤੀ ਬਣੀ ਆ, ਕਿਤੇ ਨਾ ਕਿਤੇ ਜਾ ਕੇ ਕਾਫੀ ਜਦੋਜਹਿਦ ਤੋਂ ਬਾਅਦ ਜਿਹੜੀ ਸਹਿਮਤੀ ਆ ਉਹ ਬਣਦੀ ਨਜ਼ਰ ਆਈ ਆ। ਹੰਸਰਾਜ ਹੰਸ ਦੇ ਨਾਲ ਜਿਹੜੀ ਕਿ ਇੱਕ ਤਰ੍ਹਾਂ ਦੀ ਜਿਹੜੀ ਕਿ ਪ੍ਰਦਰਸ਼ਨ ਕਰਨ ਦੀ ਇੱਥੇ ਗੱਲ ਆ ਜਿਹੜੀ ਕਿ ਹੋ ਰਹੀ ਆ ਹੰਸਰਾਜ ਹੰਸ ਦੇ ਆਉਣ ਤੇ। ਤਾਂ ਦੂਸਰੇ ਪਾਸੇ ਜਿਹੜਾ ਕਿ ਇੱਕ ਤਰ੍ਹਾਂ ਦੀ ਜਿਹੜੀ ਕਿ ਸਹਿਮਤੀ ਆ ਉਹ ਬਣਦੀ ਨਜ਼ਰ ਆ ਰਹੀ ਆ। ਤਾਂ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਕਹਿ ਕੇ ਲਿਆਂਦਾ ਗਿਆ ਸੀ ਕਿ ਅਸੀਂ ਭਰੋਸੇ ਦੇ ਵਿੱਚ ਤੁਹਾਨੂੰ ਲੈ ਕੇ ਚੱਲੇ ਹਾਂ, ਤਾਂ ਅਸੀਂ ਅੱਗੇ ਲਿਜਾ ਕੇ ਤੁਹਾਨੂੰ ਬਿਠਾ ਦੇਵਾਂਗੇ ਜਿੱਥੇ ਤੁਸੀਂ ਕਹੋਗੇ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਬੈਕ ਸਾਈਡ ਤੇ ਕਿਸਾਨ ਆਗੂ ਨੇ, ਨਾਲ ਪ੍ਰਸ਼ਾਸਨ ਹੈ ਜਿਹੜਾ ਕਿ ਇੱਕ ਤਰ੍ਹਾਂ ਦਾ ਪ੍ਰਦਰਸ਼ਨ ਹੈ ਉਹਨਾਂ ਦੇ ਵੱਲੋਂ ਕਰਨਾ ਵਾ। ਅਸੀਂ ਚੱਕੀ ਤੋਂ ਪਿੱਛੇ ਬਹਿ ਜਾਾਂਗੇ, ਜਿਹੜੀ ਆਟਾ ਚੱਕੀ ਅਸੀਂ ਠੰਡੇ ਚ ਗਏ ਉਰਲੇ ਪਾਸੇ ਬੈਠੇ ਨਾਲ ਹੀ ਸੀ ਇਹ ਕੀ ਕਰਤਾ ਉੱਥੇ ਸੀ ਆਪਦੇ ਆਪਣਾ ਜਜ਼ਬਾਤ ਹੈ ਜਿਹੜਾ ਉਹ ਆਪਣਾ ਦੱਸੇ। ਬੀਬੀ ਵਾਲੇ ਚੌਂਕ 'ਚ ਖੜਦੇ ਰਹੀਆਂ ਸਮਝੋ ਤੁਸੀਂ ਸਾਡੇ ਆਪਦੇ ਹੋ। ਅਸੀਂ ਚੱਲੇ ਆ, ਤੁਸੀਂ ਸਾਡੇ ਆਪ ਦੇ ਹੋ। ਨਹੀਂ, ਪਰ ਜਿੰਨਾ ਟਾਈਮ ਜਿਹੜਾ ਪੇਸ਼ੈਂਸ ਲੈਵਲ ਹੈ ਬਹੁਤ ਵੱਡਾ ਹੈ। ਤੁਸੀਂ ਗੁਲਾਮੀ ਚੋਂ ਅਸੀਂ ਤੁਹਾਨੂੰ ਮੇਰੇ ਗੱਲ ਸੁਣ ਉਹਦਾ ਮੇਰੀ ਬੇਇੱਜ਼ਤੀ ਕਰਾ ਦੇ ਨਹੀਂ ਕਰਾਉਂਦੇ। ਮੇਰੀ ਬੇਇੱਜ਼ਤੀ ਜੇ ਬੇਇੱਜ਼ਤੀ ਹੋਏ ਮੁੜ ਕੇ ਸਾਡੇ ਨਾਲ ਗੱਲ ਨਾ ਕਰਿਓ ਤੁਸੀਂ। ਗੱਲ ਤਾਂ ਇੱਥੇ ਹੀ ਆਉਂਦੀ ਆ, ਤੁਹਾਡੇ ਤੋਂ ਵਿਸ਼ਵਾਸ ਕਰੀ ਜਾਂਦੇ, ਸਾਡੇ ਤੋਂ ਤੁਹਾਨੂੰ ਵਿਸ਼ਵਾਸ ਡਾਂਗ ਨਹੀਂ। ਹੈਗੀ ਆ, ਬਸ ਤੁਹਾਡੇ ਫੇਰ ਤੇ ਸਾਡੇ ਤੇ ਆਹੋ ਫਿਰ ਤੁਹਾਨੂੰ ਕੋਲ ਹੈਗੀ ਸਿੱਟੀਆਂ ਗੋਲੀਆਂ ਉੱਥੇ ਕਿਤੇ ਚਲਾਈਆਂ ਆ, ਤੁਹਾਡੇ ਕੋਲੇ ਵੀ ਡਾਂਗ ਹੈਗੀ ਆ, ਸੌਖੇ ਤਰੀਕੇ ਨਾਲ ਫੇਰ ਜਾਓ। ਮੀਡੀਆ ਚ ਆਏ ਖਨੌਰੀ ਦੀ ਗਈਆਂ ਨਹੀਂ ਹਾਂ, ਡਾਂਗ ਹੈਗੀ ਆ, ਤੁਹਾਡੇ ਕੋਲ ਡਾਂਗ ਹੈਗੀ ਆ। ਲੋਕਾਂ ਦੀ ਜਵਾਨ ਜ਼ਮੀਰਾਂ ਹੈਗੀਆਂ ਉਹਨਾਂ ਦੀਆਂ, ਜਿੰਨਾ ਦਾ ਬਚਾਅ ਕਰੀ ਜਾਂਦੇ ਆ ਉਹ ਸਾਡੇ ਆਪ ਦੇ ਵਿਚਾਰ ਹੈ। ਆਏ ਨਹੀਂ ਪਤਾ ਇੱਥੇ ਹੰਸਰਾਜ ਹੰਸ ਇੱਥੇ ਅੱਜ ਭਾਜ ਉਹਦਾ ਤੜਕੇ ਨੂੰ ਪਤਾ ਦੂਜੇ ਪਾਸੇ ਵਗ ਗਏ। ਸਾਡੇ ਨਾਲ ਰੋਜ਼ ਉਹ ਤਾਂ ਆਪਾਂ ਤੋਂ ਜਮਾ ਹੀ ਖਤਮ ਹੋਏ ਪਏ ਨੇ, ਉਹਨਾਂ ਦੀਆਂ ਜ਼ਮੀਰਾਂ ਵੀ ਖਤਮ ਹੋਈਆਂ ਪਈਆਂ। ਉਹਨਾਂ ਦੇ ਕਿਹੜੇ ਤਵਾਰੀਆਂ ਵਿਸ਼ਵਾਸ ਹੈ, ਉਹਨਾਂ ਦੇ ਬਚਾਅ ਕਰੀ ਜਾਂਦੇ ਆ। ਉਹ ਤਾਂ ਕਿਸੇ ਦੇਸ਼ 'ਚ ਵੀ ਜਾਂਦੇ ਆ, ਜਮਹੂਰੀਅਤ ਹੈਗੀ, ਬੋਲ ਸਕਦੇ, ਅਸੀਂ ਖੜ ਸਕਦੇ ਆ, ਅਸੀਂ ਉਹਨਾਂ ਨੂੰ ਸਵਾਲ ਪੁੱਛ ਸਕਦੇ ਆ। ਉਹਨਾਂ ਦਾ ਕਿੰਨਾ ਫਿਕਰ ਜਾਗਦਾ ਹੈ। ਕਿੰਨਾ ਸਾਡਾ ਫਿਕਰ ਆ ਪ੍ਰੋਗਰਾਮ ਸਾਡੇ ਹੰਸਰਾਜ 700 ਕਤਲਾਂ ਨੂੰ ਦਾ। ਸਵਾਲ ਕਰਨ ਦਾ ਸੀ
ਬਈ ਜੋ ਕੁਝ ਇੱਥੇ ਚੱਲ ਰਿਹਾ ਕੀ ਤੁਸੀਂ ਉਹਦੇ ਨਾਲ ਸਹਿਮਤ ਹੋ? ਇੱਕ ਕਲਾਕਾਰ ਆ ਉਹ ਕਲਾ ਉਹ ਹੁੰਦੀ ਆ ਜਿਹੜੀ ਲੋਕਾਂ ਵਾਸਤੇ ਹੋਵੇ। ਉਹਨਾਂ ਦੀ ਕਲਾ ਹੁਣ ਜਾ ਕਿੱਧਰ ਨੂੰ ਰਹੀ ਆ ਇਹਨਾਂ ਕਲਾਕਾਰਾਂ ਦੀ? ਜਾਣੀ ਉਹ ਸਾਰੇ ਹਾਕਮਾਂ ਦੇ ਹੱਕ 'ਚ ਖੜੇ ਨਾ, ਉਹਨੂੰ ਅਸੀਂ ਕਲਾ ਹੀ ਨਹੀਂ ਕਹਿ ਸਕਦੇ। ਲੋਕਾਂ ਨੂੰ ਕਿੰਨਾ ਭਰਮਾਇਆ, ਅਸੀਂ ਉਹਨੂੰ ਦੱਸਣਾ ਸੀ ਇਹ ਗੱਲ ਵੀ ਆਹ ਜਿਹੜਾ ਸਾਡੇ ਸੈਲੋਂ ਵਾਲਾ ਹੁਣ ਆਹ ਮੰਡੀਆਂ ਖਤਮ ਕਰੀਆਂ ਇਹ ਠੀਕ ਹੈ। ਸਾਡੇ ਮਜ਼ਦੂਰਾਂ ਦਾ ਜ਼ਿਆਦਾ ਕਰਤਾ, ਟਰੱਕਾਂ ਵਾਲਿਆਂ ਦਾ ਜ਼ਿਆਦਾ ਕਰਤਾ। ਉੱਥੇ ਕੋਈ ਵੀ ਜਾਣੀ ਸਾਰਾ ਦਾ ਸਾਰਾ ਰੁਜ਼ਗਾਰ ਖੁੱਸਦਾ, ਇੱਕੋ ਹੀ ਬੰਦਾ ਉੱਥੇ ਕੰਮ ਕਰੀ ਜਾਂਦਾ ਸੈਲੋ 'ਚ। ਅਸੀਂ ਉਹ ਰੁਜ਼ਗਾਰ ਨੂੰ ਬਚਾਉਣ ਖਾਤਰ ਤੁਰੇ ਹੋਏ ਹਾਂ, ਕਿਉਂਕਿ ਇਸ ਤੋਂ ਬਾਅਦ ਸਾਡਾ ਭੁੱਖ ਨਾਲ ਹੀ ਟੱਕਰਾ ਹੋਊ ਤਾਂ ਸਾਡਾ ਕੋਈ ਗੁਜ਼ਾਰਾ ਨਹੀਂ ਬਣ ਸਕਦਾ। ਅਸੀਂ ਇਸ ਕਰਕੇ ਉਹਨਾਂ ਨੂੰ ਸਵਾਲ ਕਰਨੇ ਨਾ, ਕੋਈ ਉਹਨਾਂ ਨੇ ਕੁਝ ਨਹੀਂ ਕਰਨਾ, ਨਾ ਅਸੀਂ ਰੋੜਾ ਮਾਰਨਾ, ਨਾ ਕੋਈ ਗਾਲ ਦੇਣੀ ਆ, ਨਾ ਮਾੜਾ ਸ਼ਬਦ ਬੋਲਣਾ। ਅਸੀਂ ਸਿਰਫ ਸਵਾਲ ਪੁੱਛਣੇ ਨੇ ਉਹਨਾਂ ਤੋਂ। ਇਹ ਸਵਾਲ ਵੀ ਨਹੀਂ ਸਾਨੂੰ ਪੁੱਛਣ ਦਿੰਦਾ ਇੱਥੋਂ ਦਾ ਪ੍ਰਸ਼ਾਸਨ ਹੈ ਜਿਹੜਾ। ਉਹ ਕਹਿੰਦੇ ਕੁੱਟਾਂਗੇ ਵੀ ਮਾਰਾਂਗੇ ਵੀ ਪਰ ਰੋਣ ਨਹੀਂ ਦਿੰਦੇ, ਸਾਨੂੰ ਰੋਣ ਨਹੀਂ ਦਿੰਦੇ। ਅਸੀਂ ਰੋਣ ਵਾਸਤੇ ਆਏ ਸੀ। 750 ਦੀ ਕਾਤਲ ਹੈ, ਇੱਕ ਨੌਜਵਾਨ ਸ਼ੌਹਕਰਨ ਦੀ ਕਾਤਲ ਹੈ। ਅਸੀਂ ਉਹਨਾਂ ਦੇ ਬੈਨ ਪਾਉਣੇ ਸੀ ਵੀ ਅਸੀਂ ਰੋਣੇ ਆ, ਅਸੀਂ ਕਿਉਂ ਲੜਦੇ ਆ। ਅਸੀਂ ਸੜਕਾਂ ਤੇ ਸਾਡਾ ਸ਼ੌਂਕ ਨਹੀਂ ਹੈਗਾ, ਅਸੀਂ ਸੜਕਾਂ ਤੇ ਆਪਦੀਆਂ ਮੰਗਾਂ ਬਣਾਉਣ ਵਾਸਤੇ, ਆਪਦਾ ਕਿੱਤਾ ਬਚਾਉਣ ਵਾਸਤੇ, ਆਪਦੀ ਖੇਤੀ ਬਚਾਉਣ ਵਾਸਤੇ, MSP ਬਚਾਉਣ ਵਾਸਤੇ। ਅੱਜ ਖੇਤੀ ਘਾਟੇ ਦਾ ਧੰਦਾ ਕਿਵੇਂ ਇੱਥੋਂ ਦੀ ਸਰਕਾਰ ਰੌਲਾ ਪਾ ਰਹੀ ਹੈ। ਬੇਰੁਜ਼ਗਾਰੀ ਦੀ ਭੰਨੀ ਹੋਈ ਨੌਜਵਾਨੀ ਵਿਦੇਸ਼ਾਂ ਦੀ ਧਰਤੀ ਵੱਲ ਰੁੱਖ ਕੀਤਾ ਹੋਇਆ ਹੈ, ਜਿਹਨੂੰ 5 ਦਰਿਆਵਾਂ ਦੀ ਧਰਤੀ ਕਿਹਾ, ਜਿਹਨੂੰ ਸੋਨੇ ਦੀ ਚਿੜੀ ਕਿਹਾ, ਰੰਗਲਾ ਪੰਜਾਬ ਕਿਹਾ। ਅੱਜ ਸਾਡੇ ਨੌਜਵਾਨਾਂ ਦਾ ਤੋਂ ਮੋਹ ਭੰਗ ਕਿਉਂ ਹੋ ਗਿਆ? ਕਿਉਂਕਿ ਕੁੱਲ ਅਦਾਰਾ ਜਿਹੜਾ ਉਹ ਇਹਨਾਂ ਨੇ ਕਾਰਪੋਰੇਟ ਘਰਾਣਿਆਂ ਨੂੰ ਦਿੱਤਾ ਹੈ। ਤਾਂ ਕਰਕੇ ਅਸੀਂ ਆਪਦਾ ਪ੍ਰਦਰਸ਼ਨ ਕਰਨ ਆਏ ਆ, ਇੱਥੇ ਰੋਸ ਕਰਨ ਆਏ ਆ। ਤੇ ਇੱਥੋਂ ਦੀ ਸਮੇਂ ਦੀ ਹਕੂਮਤ, ਇੱਥੋਂ ਦਾ ਪੁਲਿਸ ਪ੍ਰਸ਼ਾਸਨ ਡਾਂਗ ਦੇ ਨਾਲ ਸਾਨੂੰ ਜਵਾਨਬੰਦੀ ਕਰਦਾ, ਸਾਨੂੰ ਬੋਲਣ ਨਹੀਂ ਦਿੰਦਾ, ਸਾਨੂੰ ਗੱਲ ਨਹੀਂ ਦੱਸਣ ਦਿੰਦਾ। ਇਸ ਕਰਕੇ ਅਸੀਂ ਇਹਦੀ ਨਿਖੇਧੀ ਕਰਦੇ ਆ ਇੱਥੋਂ ਦੇ ਬਠਿੰਡੇ ਦੇ ਪੁਲਿਸ ਪ੍ਰਸ਼ਾਸਨ ਦੀ, ਜਿਹਨੇ ਕਿਹਾ ਵੀ ਇੱਕ ਪਾਸੇ ਤੁਸੀਂ ਸ਼ਾਂਤਮਈ ਪ੍ਰਦਰਸ਼ਨ ਕਰ ਲਿਓ, ਰੋਸ ਕਰ ਲਿਓ, ਸਾਨੂੰ ਅਧਿਕਾਰ ਹੈ। ਇੱਥੇ ਜਮਹੂਰੀਅਤ ਹੈ, ਇੱਥੇ ਜਿਹੜਾ ਜਮਹੂਰੀਅਤ ਦਾ ਰੌਲਾ ਪਾਇਆ ਜਾਂਦਾ ਹੈ, ਇੱਥੇ ਆਜ਼ਾਦੀ ਦਾ ਰੌਲਾ ਪਾਇਆ ਜਾਂਦਾ ਹੈ। ਆਹ ਇੱਥੇ ਆਜ਼ਾਦੀ, ਇੱਥੇ ਗੱਲ ਕਹਿਣ ਵਾਸਤੇ ਲੋਕ ਆਏ ਨੇ, ਦੱਸਣ ਵਾਸਤੇ ਆਏ ਨੇ। ਜਿਹਦਾ ਜੇ ਡਾਕਟਰ ਕੋਲੇ ਉਹੀ ਜਾਊ ਜਿਹਦਾ ਪੇਟ ਦੁਖਦਾ ਹੋਊ, ਜਿਹਦਾ ਬੁਖਾਰ ਹੋਊ, ਜਿਹਨੂੰ ਉਹ ਅੱਜ ਜੇ ਡਾਕਟਰ ਕੋਲੇ ਜਾਊ ਫੇਰ ਹੀ ਉਹਦਾ ਹੱਲ ਹੋਊ। ਅੱਜ ਸਾਨੂੰ ਇੱਥੇ ਗੱਲ ਦੱਸਣ ਤੋਂ ਵੀ ਰੋਕਿਆ ਗਿਆ ਹੈ। ਲਗਾਤਾਰ ਤੁਹਾਡੇ ਨਾਲ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਇਹਨਾਂ ਤਸਵੀਰਾਂ ਦੇ ਵਿੱਚ ਕੀ ਕੁਝ ਸਾਹਮਣੇ ਆ ਰਿਹਾ। ਹੰਸਰਾਜ ਹੰਸ ਦਾ ਵਿਰੋਧ ਕਰ ਰਹੀਆਂ ਕਿਸਾਨ ਜਥੇਬੰਦੀਆਂ, ਤਾਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਪ੍ਰਸ਼ਾਸਨ ਦੇ ਨਾਲ ਬਹਿਸ ਹੁੰਦੇ ਤੁਹਾਨੂੰ ਦਿਖਾਇਆ ਗਿਆ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ ਸਾਨੂੰ ਪ੍ਰਸ਼ਾਸਨ ਭਰੋਸਾ ਦੇ ਕੇ ਲਿਆਇਆ ਸੀ ਕਿ ਅਸੀਂ ਤੁਹਾਨੂੰ ਨੇੜੇ ਲੈ ਕੇ ਜਾਵਾਂਗੇ, ਤੁਸੀਂ ਜਿਸ ਤਰ੍ਹਾਂ ਦਾ ਪ੍ਰਦਰਸ਼ਨ ਕਰਨਾ ਹੋਇਆ ਕਰ ਲਿਓ। ਪਰ ਦੂਸਰੇ ਪਾਸੇ ਕਿਸਾਨ ਜਥੇਬੰਦੀਆਂ ਦਾ ਇਹ ਵੀ ਕਹਿਣਾ ਹੈ ਕਿ ਸਾਨੂੰ ਬਹੁਤਾ ਪਿੱਛੇ ਜਿਹੜਾ ਕਿ ਰੋਕ ਲਿਆ ਗਿਆ। ਇਸ ਤੋਂ ਥੋੜੀ ਦੂਰੀ ਤੇ ਜੇਕਰ ਗੱਲ ਕੀਤੀ ਜਾਵੇ ਤਾਂ 100-200 ਮੀਟਰ ਦੀ ਦੂਰੀ ਤੇ ਹੰਸਰਾਜ ਹੰਸ ਨੇ ਆਉਣਾ ਹੈ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਇੱਕ ਪਾਸੇ ਪੰਜਾਬ ਦੀ ਪੁਲਿਸ, ਪੰਜਾਬ ਦਾ ਪ੍ਰਸ਼ਾਸਨ ਖੜਾ ਹੋਇਆ, ਤਾਂ ਦੂਸਰੇ ਪਾਸੇ ਕਿਸਾਨ ਜਥੇਬੰਦੀਆਂ ਖੜੀਆਂ ਹੋਈਆਂ ਨੇ। ਕਿਉਂਕਿ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤਾਂ ਇਹਨਾਂ ਤਸਵੀਰਾਂ ਦੇ ਜ਼ਰੀਏ ਹੋਰ ਵੀ ਬਹੁਤ ਕੁਝ ਬਿਆਨ ਹੋਊਗਾ। ਉਹ ਤਸਵੀਰਾਂ ਅਸੀਂ ਤੁਹਾਡੇ ਨਾਲ ਪਲ-ਪਲ ਤੇ ਸਾਂਝੀਆਂ ਕਰਦੇ ਰਵਾਂਗੇ। ਹੈਲੋ, ਆ ਭਰਾਵੋ ਸ਼ਹਿਰ ਵਾਸੀਆਂ ਨੂੰ ਅਸੀਂ ਦੱਸਣ ਲੱਗੇ ਹਾਂ, ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਾਡੇ ਨਾਲ ਇਹ ਲੁੱਟ ਖੋਹ ਕਰ ਰਹੇ ਨੇ ਤੇ ਧਰਤੀਆਂ ਦੇ ਦੁਕਾਨਾਂ ਦਾ ਇਹਨਾਂ ਨੇ ਭੋਗ ਪਾਉਂਦਾ ਨੇ। ਸ਼ਬਦ ਲਾ ਲਓ, ਸ਼ਬਦ ਲਾਓ ਮੇਰੇ ਜੇਲ੍ਹ ਆ ਬੈਰੀਕੇਡ ਕਰਨ ਦਾ ਕੀ ਮਤਲਬ? ਆ ਬੈਰੀਕੇਡ ਕਰਨ ਦਾ ਕੀ ਮਤਲਬ? ਆ ਬੈਰੀਕੇਡ ਕਰਨ ਦਾ ਕੀ ਮਤਲਬ? ਬੈਰੀਕੇਡ ਕਰਨ ਦਾ ਮਤਲਬ ਸੁਣੋ, ਪ੍ਰਚਾਰ ਕਰਾ ਰਹੇ ਹਾਂ ਅਸੀਂ ਮੁਲਕ ਨੂੰ ਮੋਦੀ ਦੇ ਹੱਕ ਦੇ ਵਿੱਚ। ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਛੋਟੀਆਂ ਨੌਕਰੀਆਂ ਜਾਣਗੀਆਂ। ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਹਾਏ ਹਾਏ, ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੀ ਗੱਲ ਮੰਨਦੇ ਹੋ? ਤੁਸੀਂ ਸਾਨੂੰ ਜਾਨੀ ਤੁਸੀਂ ਵਿਸ਼ਵਾਸ ਪ੍ਰਧਾਨ ਜੀ ਸੁਣੋ ਗੱਲ। ਠੀਕ ਹੈ, ਅਸੀਂ ਤੁਹਾਨੂੰ ਉੱਥੋਂ ਇਦਾਂ ਹੀ ਜਾਣਦੇ
ਐਸਪੀ ਸਾਹਿਬ ਦਾ ਮੈਂ ਸਿਰਫ ਗੱਲ ਕਰਨੀ ਆਇਆ ਤੁਹਾਨੂੰ ਤੁਹਾਡੀ ਗੱਲ ਫੇ ਨੰਗੋ ਹਮ ਯਾਰ ਗੱਲ ਕਰਨੀ ਨਹੀਂ ਹੈਗੀ ਕਿਉਂ ਭਾਈ ਹਮ ਨੰਗੋ ਯਾਰ ਕਰੋ ਨਾ ਹੋਗੇ ਇਹ ਤੋਂ ਬਾਅਦ ਚ ਤਾਨਾਸ਼ਾਹੀ ਹੈ ਕਿੰਨਾ ਚਿਰ ਚ 2 ਮਿੰਟ ਤਾਂ ਹੋ ਗਏ ਬੁਲ ਤਾਂ 20 ਮਿੰਟ ਹੋ ਗਏ ਤਾਨਾਸ਼ਾਹੀ ਹੈ ਅਸੀਂ ਤੁਹਾਡੇ ਤੇ ਭਰੋਸਾ ਕਰਾਂਗੇ ਅਸੀਂ ਕਿਹਾ ਸੀ ਤੁਹਾਨੂੰ ਗੈਸ ਏਜੰਸੀ ਤੱਕ ਜਾਣ ਦਿਓ ਤੁਸੀਂ ਕਿਉਂ ਨਹੀਂ ਜਾਣ ਦਿੰਦੇ ਗੈਸ ਏਜੰਸੀ ਤੱਕ ਅਸੀਂ ਉੱਥੇ ਬੈਠ ਕੇ ਵਿਰੋਧ ਕਰਾਂਗੇ ਗੈਸ ਏਜੰਸੀ ਤੱਕ ਕਿਉਂ ਨਹੀਂ ਜਾਣ ਦਿੰਦੇ ਆਹ ਬੈਰੀਕੇਡ ਕਿਉਂ ਕੀਤੇ ਨੇ ਤੁਸੀਂ ਰਲੇ ਹੋਏ ਉਹਨਾਂ ਨਾਲ ਆਪਣੀ ਡਿਊਟੀ ਦੇ ਚੱਕਰ 'ਚ ਪੰਜਾਬ ਬਰਬਾਦ ਕਰ ਦਿਓਗੇ ਤੁਸੀਂ ਸਾਡਾ ਭਰਾ ਮਰ ਗਿਆ ਹਰਿਆਣੇ 'ਚ ਸਭ ਕਰਨ ਵੱਲੋਂ ਮਾਰਿਆ ਭਾਜਪਾ ਨੇ ਵੱਲੋਂ ਉੱਥੇ ਤਾਂ ਬੋਲੇ ਨਹੀਂ ਅੱਜ ਜਦੋਂ ਹਰਿਆਣੇ ਵਾਲੇ ਕਹੂੰਗਾ ਵੀ ਡਿਊਟੀ ਦੇ ਵਿੱਚ ਅਸੀਂ ਡਿਊਟੀ ਦੇ ਵਿੱਚ ਵਿਗੜ ਪਾਇਆ ਨੇ ਕੱਲੀ ਡਿਊਟੀ ਖਾਤਰ ਨਾ ਦੇਖੋ ਪਛਤਾਓਗੇ ਜਿੱਦੇ ਸਾਰਾ ਕੁਝ ਇਹਨਾਂ ਨੇ ਦੇਖੋ ਲੁੱਟਿਆ ਤੁਸੀਂ ਰਹਿਣਾ ਤੁਹਾਡੇ ਕੋਲੇ ਵੀ ਕੱਖ ਨਹੀਂਗਾ ਸਾਨੂੰ ਤਾਂ ਲੁੱਟਣ ਲੱਗੇ ਰਹਿਣਾ ਤੁਹਾਡੇ ਕੋਲੇ ਵੀ ਕੱਖ ਨਹੀਂ ਮੁਰਦਾਬਾਦ ਮੁਰਦਾਬਾਦ ਬੀਜੇਪੀ ਦੀ ਚਲੋ ਖੜਾ ਪ੍ਰਸ਼ਾਸਨ ਮੁਰਦਾਬਾਦ ਬੀਜੇਪੀ ਦੀ ਝੂਠ ਖਾਣਾ ਪ੍ਰਸ਼ਾਸਨ ਮੁਰਦਾਬਾਦ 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 ਬੀਜੇਪੀ ਦਾ ਖਾਣਾ ਪ੍ਰਸ਼ਾਸਨ ਮੁਰਦਾਬਾਦ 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 ਕੱਟਿਆ ਨਹੀਂ ਤਾਣੀ ਛੁੱਟੀ ਵੀ ਜਾਊ ਜ਼ਮੀਨ ਬੀਜੇਪੀ ਮੁਰਦਾਬਾਦ ਉਹ ਭਾਈ ਜ਼ਮੀਨ ਤੇਰੀ ਵੀ ਜਾਊਗੀ ਪ੍ਰਸ਼ਾਸਨ ਮੁਰਦਾਬਾਦ ਜ਼ਮੀਨ ਤੇਰੀ ਵੀ ਜਾਣੀ ਹੈ ਤੁਹਾਡੀ ਵੀ ਜਾਣੀ ਹੈ ਪ੍ਰਸ਼ਾਸਨ ਮੁਰਦਾਬਾਦ ਬੀਜੇਪੀ ਦੀ ਚਗਲ ਖਾਣਾ ਪ੍ਰਸ਼ਾਸਨ ਮੁਰਦਾਬਾਦ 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 ਬੀਜੇਪੀ ਦੀ ਝੂਠ ਖਾਣਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ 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 ਬੀਜੇਪੀ ਦੀ ਝੂਠ ਖਾਣਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ ਮੁਰਦਾਬਾਦ ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ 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 ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ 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 ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ ਤਾਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਤਾਂ ਤਸਵੀਰਾਂ ਰਹਿਣ ਦਿਓ ਜਦੋਂ ਇਹ ਐਂ ਕਰਦੇ ਆ। ਆਪਣੇ ਦੋ ਅੱਗੋਂ ਨੂੰ ਨਿਕਲ ਦਿੰਦੇ ਰਹਿਣ ਦਿਓ ਇਹ ਗੱਲਬਾਤ ਨਹੀਂ ਕਰਦੇ ਪ੍ਰਧਾਨ ਜੀ ਗੱਲ ਸੁਣੋ ਇੱਧਰ ਇਹ ਪ੍ਰਧਾਨ ਜੀ ਗੱਲ ਸੁਣੋ ਪਹਿਲਾਂ ਗੱਲ ਸੁਣੋ ਵਿਸ਼ਵਾਸ ਰੱਖੋ ਠੀਕ ਹੈ ਤੁਸੀਂ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਆਪਣਾ ਕਰੋ ਅਸੀਂ ਬਿਲਕੁਲ ਡੈਮੋਕ੍ਰੈਟਿਕ ਤਰੀਕੇ ਨਾਲ ਤੁਹਾਨੂੰ ਪਰ ਧੱਕਾ ਮੁੱਕੀ ਚ ਕੋਈ ਮੈਂ ਧੱਕਾ ਨਹੀਂ ਕਰਦਾ ਹਾਂ ਡਿਪਟੀ ਸਾਹਿਬ ਨੂੰ ਬੁਲਾਓ ਡੀਐਸਪੀ ਸਾਹਿਬ ਤਾਂ ਬਿਲਕੁਲ ਜਿਹੜੀ ਕਿ ਸਹਿਮਤੀ ਬਣੀ ਆ ਕਿਤੇ ਨਾ ਕਿਤੇ ਜਾ ਕੇ ਕਾਫੀ ਜਦੋਜਹਿਦ ਤੋਂ ਬਾਅਦ ਜਿਹੜੀ ਸਹਿਮਤੀ ਆ ਉਹ ਬਣਦੀ ਨਜ਼ਰ ਆਈ ਆ ਹੰਸਰਾਜ ਹੰਸ ਦੇ ਨਾਲ ਜਿਹੜੀ ਕਿ ਇੱਕ ਤਰ੍ਹਾਂ ਦੀ ਜਿਹੜੀ ਕਿ ਪ੍ਰਦਰਸ਼ਨ ਕਰਨ ਦੀ ਇੱਥੇ ਗੱਲ ਆ ਜਿਹੜੀ ਕਿ ਹੋ ਰਹੀ ਆ ਹੰਸਰਾਜ ਹੰਸ ਦੇ ਆਉਣ ਤੇ ਤਾਂ ਦੂਸਰੇ ਪਾਸੇ ਜਿਹੜਾ ਕਿ ਇੱਕ ਤਰ੍ਹਾਂ ਦੀ ਜਿਹੜੀ ਕਿ ਸਹਿਮਤੀ ਆ ਉਹ ਬਣਦੀ ਨਜ਼ਰ ਆ ਰਹੀ ਆ ਤਾਂ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਕਹਿ ਕੇ ਲਿਆਂਦਾ ਗਿਆ ਸੀ ਕਿ ਅਸੀਂ ਭਰੋਸੇ ਦੇ ਵਿੱਚ ਤੁਹਾਨੂੰ ਲੈ ਕੇ ਚੱਲੇ ਹਾਂ ਤਾਂ ਅਸੀਂ ਅੱਗੇ ਲਿਜਾ ਕੇ ਤੁਹਾਨੂੰ ਬਿਠਾ ਦੇਵਾਂਗੇ ਜਿੱਥੇ ਤੁਸੀਂ ਕਹੋਗੇ ਤਾਂ ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਤਾਂ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਬੈਕ ਸਾਈਡ ਤੇ ਕਿਸਾਨ ਆਗੂ ਨੇ ਨਾਲ ਪ੍ਰਸ਼ਾਸਨ ਹੈ ਜਿਹੜਾ ਕਿ ਇੱਕ ਤਰ੍ਹਾਂ ਦਾ ਪ੍ਰਦਰਸ਼ਨ ਹੈ ਉਹਨਾਂ ਦੇ ਵੱਲੋਂ ਕਰਨਾ ਵਾ ਅਸੀਂ ਚੱਕੀ ਤੋਂ ਪਿੱਛੇ ਬਹਿ ਜਾਾਂਗੇ ਜਿਹੜੀ ਆਟਾ ਚੱਕੀ ਅਸੀਂ ਠੰਡੇ ਚ ਗਏ ਉਰਲੇ ਪਾਸੇ ਬੈਠੇ ਨਾਲ ਹੀ ਸੀ ਇਹ ਕੀ ਕਰਤਾ ਉੱਥੇ ਸੀ ਆਪਦੇ ਆਪਣਾ ਜਜ਼ਬਾਤ ਹੈ ਜਿਹੜਾ ਉਹ ਆਪਣਾ ਦੱਸੇ ਬੀਬੀ ਵਾਲੇ ਚੌਂਕ 'ਚ ਖੜਦੇ ਰਹੀਆਂ ਤੁਸੀਂ ਸਾਡੇ ਆਪਦੇ ਹੋ ਅਸੀਂ ਸਾਡੇ ਆਪ ਨਹੀਂ ਪਰ ਜਿੰਨਾ ਲੈਵਲ ਹੈ ਬਹੁਤ ਵੱਡਾ ਤੁਸੀਂ ਗੁਲਾਮੀ ਚੋਂ ਅਸੀਂ ਤੁਹਾਨੂੰ ਮੇਰੇ ਗੱਲ ਸੁਣ ਉਹਦਾ ਪਰ ਮੇਰੀ ਬੇਇੱਜ਼ਤੀ ਨਹੀਂ ਕਰਾਉਂਦੇ ਜੇ ਬੇਇੱਜ਼ਤੀ ਹੋਵੇ ਮੁੜ ਕੇ ਸਾਡੇ ਨਾਲ ਗੱਲ ਨਾ ਕਰਿਓ ਤੁਸੀਂ
ਗੱਲ ਤਾਂ ਇੱਥੇ ਹੀ ਆਉਂਦੀ ਆ ਤੁਹਾਡੇ ਤੇ ਵਿਸ਼ਵਾਸ ਕਰੀ ਜਾਂਦੇ ਸਾਡੇ ਤੇ ਤੁਹਾਨੂੰ ਵਿਸ਼ਵਾਸ ਡਾਂਗ ਨਹੀਂ ਹੈਗੀ ਆ ਬਸ ਤੁਹਾਡੇ ਫੇਰ ਤੇ ਸਾਡੇ ਤੇ ਆਹੋ ਫਿਰ ਤੁਹਾਨੂੰ ਕੋਲ ਹੈਗੀ ਸਿੱਟੀਆਂ ਗੋਲੀਆਂ ਉੱਥੇ ਕਿਤੇ ਚਲਾਈਆਂ ਆ ਤੁਹਾਡੇ ਕੋਲੇ ਵੀ ਡਾਂਗ ਹੈਗੀ ਆ ਸੌਖੇ ਤਰੀਕੇ ਨਾਲ ਫੇਰ ਜਾਓ ਮੀਡੀਆ ਚ ਆਏ ਖਨੌਰੀ ਦੀ ਗਈਆਂ ਨਹੀਂ ਹਾਂ ਡਾਂਗ ਹੈਗੀ ਆ ਤੁਹਾਡੇ ਕੋਲੇ ਡਾਂਗ ਹੈਗੀ ਆ ਲੋਕਾਂ ਦੀ ਜਵਾਨ ਜ਼ਮੀਰਾਂ ਹੈਗੀਆਂ ਉਹਨਾਂ ਦੀਆਂ ਜਿਨ੍ਹਾਂ ਦਾ ਬਚਾਅ ਕਰੀ ਜਾਂਦੇ ਆ ਉਹ ਸਾਡੇ ਆਪ ਦੇ ਨਾ ਆਏ ਨਹੀਂ ਪਤਾ ਇੱਥੇ ਹੰਸਰਾਜ ਹੰਸ ਇੱਥੇ ਅੱਜ ਭਾਜ ਉਹਦਾ ਤੜਕੇ ਨੂੰ ਪਤਾ ਦੂਜੇ ਪਾਸੇ ਵਗ ਗਏ ਸਾਡੇ ਨਾਲ ਰੋਜ਼ ਉਹ ਤਾਂ ਆਪਾਂ ਤੋਂ ਜਮਾ ਹੀ ਖਤਮ ਹੋਏ ਪਏ ਨੇ ਉਹਨਾਂ ਦੀਆਂ ਜ਼ਮੀਰਾਂ ਵੀ ਖਤਮ ਹੋਈਆਂ ਪਈਆਂ ਉਹਨਾਂ ਦੇ ਕਿਹੜੇ ਤਵਾਰੀਆਂ ਵਿਸ਼ਵਾਸ ਹੈ ਉਹਨਾਂ ਦੇ ਬਚਾਅ ਕਰੀ ਜਾਂਦੇ ਆ ਇਹ ਤਾਂ ਕਿਸੇ ਦੇਸ਼ 'ਚ ਵੀ ਜਾਂਦੇ ਆ ਜਮਹੂਰੀਅਤ ਹੈਗੀ ਬੋਲ ਸਕਦੇ ਅਸੀਂ ਖੜ ਸਕਦੇ ਆ ਅਸੀਂ ਉਹਨਾਂ ਨੂੰ ਸਵਾਲ ਪੁੱਛ ਸਕਦੇ ਆ ਉਹਨਾਂ ਦਾ ਕਿੰਨਾ ਫਿਕਰ ਜਾਗਦਾ ਕਿੰਨਾ ਸਾਡਾ ਫਿਕਰ ਆ ਪ੍ਰੋਗਰਾਮ ਹੰਸਰਾਜ ਕਤਲਾਂ ਨੂੰ ਦਾ ਸਵਾਲ ਕਰਨ ਦਾ ਸੀ ਬਈ ਜੋ ਕੁਝ ਇੱਥੇ ਚੱਲ ਰਿਹਾ ਹੈ ਕੀ ਤੁਸੀਂ ਉਹਦੇ ਨਾਲ ਸਹਿਮਤ ਹੋ ਇੱਕ ਕਲਾਕਾਰ ਆ ਉਹ ਕਲਾ ਉਹ ਹੁੰਦੀ ਆ ਜਿਹੜੀ ਲੋਕਾਂ ਵਾਸਤੇ ਹੋਵੇ ਉਹਨਾਂ ਦੀ ਕਲਾ ਹੁਣ ਜਾ ਕਿੱਧਰ ਨੂੰ ਰਹੀ ਆ ਇਹਨਾਂ ਕਲਾਕਾਰਾਂ ਦੀ ਜਾਣੀ ਉਹ ਸਾਰੇ ਹਾਕਮਾਂ ਦੇ ਹੱਕ 'ਚ ਖੜੇ ਨਾ ਉਹਨੂੰ ਅਸੀਂ ਕਲਾ ਹੀ ਨਹੀਂ ਕਹਿ ਸਕਦੇ ਲੋਕਾਂ ਨੂੰ ਕਿੰਨਾ ਭਰਮਾਇਆ ਅਸੀਂ ਉਹਨੂੰ ਦੱਸਣਾ ਸੀ ਇਹ ਗੱਲ ਵੀ ਆਹ ਜਿਹੜਾ ਸਾਡੇ ਸੈਲੋਂ ਵਾਲਾ ਹੁਣ ਆਹ ਮੰਡੀਆਂ ਖਤਮ ਕਰੀਆਂ ਇਹ ਠੀਕ ਹੈ ਸਾਡੇ ਮਜ਼ਦੂਰਾਂ ਦਾ ਜ਼ਿਆਦਾ ਕਰਤਾ ਟਰੱਕਾਂ ਵਾਲਿਆਂ ਦਾ ਜ਼ਿਆਦਾ ਕਰਤਾ ਉੱਥੇ ਕੋਈ ਵੀ ਜਾਣੀ ਸਾਰਿਆਂ ਦਾ ਸਾਰਾ ਰੁਜ਼ਗਾਰ ਖੁੱਸਦਾ ਇੱਕੋ ਹੀ ਬੰਦਾ ਉੱਥੇ ਕੰਮ ਕਰੀ ਜਾਂਦਾ ਸੈਲੋ 'ਚ ਅਸੀਂ ਉਹ ਰੁਜ਼ਗਾਰ ਨੂੰ ਬਚਾਉਣ ਖਾਤਰ ਤੁਰੇ ਹੋਏ ਹਾਂ ਕਿਉਂਕਿ ਇਸ ਤੋਂ ਬਾਅਦ ਸਾਡਾ ਭੁੱਖ ਨਾਲ ਹੀ ਟੱਕਰਾ ਹੋਊ ਤਾਂ ਸਾਡਾ ਕੋਈ ਗੁਜ਼ਾਰਾ ਨਹੀਂ ਬਣ ਸਕਦਾ ਅਸੀਂ ਇਸ ਕਰਕੇ ਉਹਨਾਂ ਨੂੰ ਸਵਾਲ ਕਰਨੇ ਨਾ ਕੋਈ ਉਹਨਾਂ ਨੇ ਕੁਝ ਨਹੀਂ ਕਰਨਾ ਨਾ ਅਸੀਂ ਰੋੜਾ ਮਾਰਨਾ ਨਾ ਕੋਈ ਗਾਲ ਦੇਣੀ ਨਾ ਮਾੜਾ ਸ਼ਬਦ ਬੋਲਣਾ ਅਸੀਂ ਸਿਰਫ ਸਵਾਲ ਪੁੱਛਣੇ ਨੇ ਉਹਨਾਂ ਤੋਂ ਇਹ ਸਵਾਲ ਵੀ ਨਹੀਂ ਸਾਨੂੰ ਪੁੱਛਣ ਦਿੰਦਾ ਇੱਥੋਂ ਦਾ ਪ੍ਰਸ਼ਾਸਨ ਹੈ ਜਿਹੜਾ ਉਹ ਕਹਿੰਦੇ ਕੁੱਟਾਂਗੇ ਵੀ ਮਾਰਾਂਗੇ ਵੀ ਪਰ ਰੋਣ ਨਹੀਂ ਦਿੰਦੇ ਸਾਨੂੰ ਰੋਣ ਨਹੀਂ ਦਿੰਦੇ ਅਸੀਂ ਰੋਣ ਵਾਸਤੇ ਆਏ ਸੀ 750 ਦੀ ਕਾਤਲ ਹੈ ਇੱਕ ਨੌਜਵਾਨ ਸ਼ੌਹਕਾਰਨ ਦੀ ਕਾਤਲ ਹੈ ਅਸੀਂ ਉਹਨਾਂ ਦੇ ਬੈਨ ਪਾਉਣੇ ਸੀ ਵੀ ਅਸੀਂ ਰੋਣੇ ਆ ਅਸੀਂ ਕਿਉਂ ਲੜਦੇ ਆ ਅਸੀਂ ਸੜਕਾਂ ਤੇ ਸਾਡਾ ਸ਼ੌਂਕ ਨਹੀਂ ਹੈਗਾ ਅਸੀਂ ਸੜਕਾਂ ਤੇ ਆਪਦੀਆਂ ਮੰਗਾਂ ਬਣਾਉਣ ਵਾਸਤੇ ਆਪਦਾ ਕਿੱਤਾ ਬਚਾਉਣ ਵਾਸਤੇ ਆਪਦੀ ਖੇਤੀ ਬਚਾਉਣ ਵਾਸਤੇ MSP ਬਚਾਉਣ ਵਾਸਤੇ ਅੱਜ ਖੇਤੀ ਘਾਟੇ ਦਾ ਧੰਦਾ ਕਿਵੇਂ ਇੱਥੋਂ ਦੀ ਸਰਕਾਰ ਰੌਲਾ ਪਾ ਰਹੀ ਹੈ ਬੇਰੁਜ਼ਗਾਰੀ ਦੀ ਭੰਨੀ ਹੋਈ ਨੌਜਵਾਨੀ ਵਿਦੇਸ਼ਾਂ ਦੀ ਧਰਤੀ ਵੱਲ ਰੁੱਖ ਕੀਤਾ ਹੋਇਆ ਹੈ ਜਿਹਨੂੰ 5 ਦਰਿਆਵਾਂ ਦੀ ਧਰਤੀ ਕਿਹਾ ਜਿਹਨੂੰ ਸੋਨੇ ਦੀ ਚਿੜੀ ਕਿਹਾ ਰੰਗਲਾ ਪੰਜਾਬ ਕਿਹਾ ਅੱਜ ਸਾਡੇ ਨੌਜਵਾਨਾਂ ਦਾ ਤੋਂ ਮੋਹ ਭੰਗ ਕਿਉਂ ਹੋ ਗਿਆ ਕਿਉਂਕਿ ਕੁੱਲ ਅਦਾਰਾ ਜਿਹੜਾ ਉਹ ਇਹਨਾਂ ਨੇ ਕਾਰਪੋਰੇਟ ਘਰਾਣਿਆਂ ਨੂੰ ਦਿੱਤਾ ਹੈ ਤਾਂ ਕਰਕੇ ਅਸੀਂ ਆਪਦਾ ਪ੍ਰਦਰਸ਼ਨ ਕਰਨ ਆਏ ਆ ਇੱਥੇ ਰੋਸ ਕਰਨ ਆਏ ਆ ਤੇ ਇੱਥੋਂ ਦੀ ਸਮੇਂ ਦੀ ਹਕੂਮਤ ਇੱਥੋਂ ਦਾ ਪੁਲਿਸ ਪ੍ਰਸ਼ਾਸਨ ਡਾਂਗ ਦੇ ਨਾਲ ਸਾਨੂੰ ਜਵਾਨਬੰਦੀ ਕਰਦਾ ਸਾਨੂੰ ਬੋਲਣ ਨਹੀਂ ਦਿੰਦਾ ਸਾਨੂੰ ਗੱਲ ਨਹੀਂ ਦੱਸਣ ਦਿੰਦਾ ਇਸ ਕਰਕੇ ਅਸੀਂ ਇਹਦੀ ਨਿਖੇਧੀ ਕਰਦੇ ਆ ਇੱਥੋਂ ਦੇ ਬਠਿੰਡੇ ਦੇ ਪੁਲਿਸ ਪ੍ਰਸ਼ਾਸਨ ਦੀ ਜਿਹਨੇ ਕਿਹਾ ਵੀ ਇੱਕ ਪਾਸੇ ਤੁਸੀਂ ਸ਼ਾਂਤਮਈ ਪ੍ਰਦਰਸ਼ਨ ਕਰ ਲਿਓ ਰੋਸ ਕਰ ਲਿਓ ਤੁਹਾਨੂੰ ਅਧਿਕਾਰ ਹੈ ਇੱਥੇ ਜਮਹੂਰੀਅਤ ਹੈ ਇੱਥੇ ਜਿਹੜਾ ਜਮਹੂਰੀਅਤ ਦਾ ਰੌਲਾ ਪਾਇਆ ਜਾਂਦਾ ਇੱਥੇ ਆਜ਼ਾਦੀ ਦਾ ਰੌਲਾ ਪਾਇਆ ਜਾਂਦਾ ਆ ਇੱਥੇ ਆਜ਼ਾਦੀ ਇੱਥੇ ਗੱਲ ਕਹਿਣ ਵਾਸਤੇ ਲੋਕ ਆਏ ਨੇ ਦੱਸਣ ਵਾਸਤੇ ਆਏ ਨੇ ਜਿਹਦਾ ਜੇ ਡਾਕਟਰ ਕੋਲੇ ਉਹੀ ਜਾਊ ਜਿਹਦਾ ਪੇਟ ਦੁਖਦਾ ਹੋਊ ਜਿਹਦਾ ਬੁਖਾਰ ਹੋਊ ਜਿਹਨੂੰ ਉਹ ਅੱਜ ਜੇ ਡਾਕਟਰ ਕੋਲੇ ਜਾਊ ਫੇਰ ਹੀ ਉਹਦਾ ਹੱਲ ਹੋਊ ਅੱਜ ਸਾਨੂੰ ਇੱਥੇ ਗੱਲ ਦੱਸਣ ਤੋਂ ਵੀ ਰੋਕਿਆ ਗਿਆ ਹੈ ਲਗਾਤਾਰ ਤੁਹਾਡੇ ਨਾਲ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਆ ਇਹਨਾਂ ਤਸਵੀਰਾਂ ਦੇ ਵਿੱਚ ਕੀ ਕੁਝ ਸਾਹਮਣੇ ਆ ਰਿਹਾ ਹੰਸਰਾਜ ਹੰਸ ਦਾ ਵਿਰੋਧ ਕਰ ਰਹੀਆਂ ਕਿਸਾਨ ਜਥੇਬੰਦੀਆਂ ਤਾਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਪ੍ਰਸ਼ਾਸਨ ਦੇ ਨਾਲ ਬਹਿਸ ਹੁੰਦੇ ਤੁਹਾਨੂੰ ਦਿਖਾਇਆ ਗਿਆ ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ ਸਾਨੂੰ ਪ੍ਰਸ਼ਾਸਨ ਭਰੋਸਾ ਦੇ ਕੇ ਲਿਆਇਆ ਸੀ ਕਿ ਅਸੀਂ ਤੁਹਾਨੂੰ ਨੇੜੇ ਲੈ ਕੇ ਜਾਵਾਂਗੇ ਤੁਸੀਂ ਜਿਸ ਤਰ੍ਹਾਂ ਦਾ ਪ੍ਰਦਰਸ਼ਨ ਕਰਨਾ ਹੋਇਆ ਕਰ ਲਿਓ ਪਰ ਦੂਸਰੇ ਪਾਸੇ ਕਿਸਾਨ ਜਥੇਬੰਦੀਆਂ ਦਾ ਇਹ ਵੀ ਕਹਿਣਾ ਹੈ ਕਿ ਸਾਨੂੰ ਬਹੁਤਾ ਪਿੱਛੇ ਜਿਹੜਾ ਕਿ ਰੋਕ ਲਿਆ ਗਿਆ ਇਸ ਤੋਂ ਥੋੜੀ ਦੂਰੀ ਤੇ ਜੇਕਰ ਗੱਲ ਕੀਤੀ ਜਾਵੇ ਤਾਂ 100-200 ਮੀਟਰ ਦੀ ਦੂਰੀ ਤੇ ਹੰਸਰਾਜ ਹੰਸ ਨੇ ਆਉਣਾ ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿਉਂਕਿ ਇੱਕ ਪਾਸੇ ਪੰਜਾਬ ਦੀ ਪੁਲਿਸ ਪੰਜਾਬ ਦਾ ਪ੍ਰਸ਼ਾਸਨ ਖੜਾ ਹੋਇਆ ਤਾਂ ਦੂਸਰੇ ਪਾਸੇ ਕਿਸਾਨ ਜਥੇਬੰਦੀਆਂ ਖੜੀਆਂ ਹੋਈਆਂ ਨੇ ਕਿਉਂਕਿ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤਾਂ ਇਹਨਾਂ ਤਸਵੀਰਾਂ ਦੇ ਜ਼ਰੀਏ ਹੋਰ ਵੀ ਬਹੁਤ ਕੁਝ ਬਿਆਨ ਹੋਊਗਾ ਉਹ ਤਸਵੀਰਾਂ ਅਸੀਂ ਤੁਹਾਡੇ ਨਾਲ ਪਲ ਪਲ ਤੇ ਸਾਂਝੀਆਂ ਕਰਦੇ ਰਵਾਂਗੇ ਹੈਲੋ ਆ ਭਰਾਵੋ ਸ਼ਹਿਰ ਵਾਸੀਆਂ ਨੂੰ ਅਸੀਂ ਦੱਸਣ ਲੱਗੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਾਡੇ ਨਾਲ ਇਹ ਲੁੱਟ ਖੋਹ ਕਰ ਰਹੇ ਨੇ ਤੇ ਧਰਤੀਆਂ ਦੇ ਮਕਾਨਾਂ ਦਾ ਇਹਨਾਂ ਨੇ ਭੋਗ ਪਾਉਂਦਾ ਨੇ ਸ਼ਬਦ ਲਾ ਲਓ ਸ਼ਬਦ ਲਾਓ ਮੇਰੇ ਆ ਬੈਰੀਕੇਡ ਕਰ ਲੱਗੀ ਆ ਬੈਰੀਕੇਡ ਕਰ ਲੱਗੀ
ਸਾਡੇ 2 ਬੰਦੇ ਭੇਜੋ ਵੇਖ ਕੇ ਆਉਣਗੇ ਆ ਬੈਰੀਕੇਡ ਕਰਨ ਦਾ ਕੀ ਮਤਲਬ ਹੈ? ਬੈਰੀਕੇਡ ਕਰਨ ਦਾ ਮਤਲਬ ਹੈ ਸੁਣੋ ਪ੍ਰਚਾਰ ਕਰਾ ਰਹੇ ਹਾਂ ਅਸੀਂ ਮੁਲਕ ਨੂੰ ਮੋਦੀ ਦੇ ਹੱਕ ਦੇ ਵਿੱਚ ਤੁਸੀਂ ਉਹਨਾਂ ਦੇ ਵਿੱਚ ਛੋਟੀਆਂ ਨੌਕਰੀਆਂ ਜਾਣਗੀਆਂ ਮੈਂ ਕਿਹਾ ਮੁਲਕ ਵਿਕਣਾ ਵੀ ਮੈਂ ਕਿਹਾ ਨੌਕਰੀਆਂ ਜਾ ਖੜਾ ਵੇ ਭਾਜਪਾ ਸਰਕਾਰ ਮਰਦਾਬਾਦ ਮਰਦਾਬਾਦ ਮੋਦੀ ਸਰਕਾਰ ਹਾਏ ਹਾਏ ਮੋਦੀ ਸਰਕਾਰ ਮਰਦਾਬਾਦ ਮਰਦਾਬਾਦ ਪੰਜਾਬ ਪੁਲਿਸ ਮਰਦਾਬਾਦ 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 ਪੰਜਾਬ ਪੁਲਿਸ ਮਰਦਾਬਾਦ ਮੁਰਦਾਬਾਦ ਮੁਰਦਾਬਾਦ ਸਾਡੀ ਗੱਲ ਮੰਨਦੇ ਹੋ ਤੁਸੀਂ ਸਾਨੂੰ ਜਾਨੀ ਤੁਸੀਂ ਵਿਸ਼ਵਾਸ ਦਿਵਾਇਆ ਪ੍ਰਧਾਨ ਜੀ ਸੁਣੋ ਗੱਲ ਠੀਕ ਹੈ ਅਸੀਂ ਤੁਹਾਨੂੰ ਉੱਥੋਂ ਇਦਾਂ ਹੀ ਜਾਣਦੇ ਹਾਂ ਐਸਪੀ ਸਾਹਿਬ ਦਾ ਮੈਂ ਸਿਰਫ ਗੱਲ ਕਰਨੀ ਆਏ ਹਾਂ ਤੁਹਾਨੂੰ ਤੁਹਾਡੀ ਗੱਲ ਫੇ ਨੰਗੋ ਹਮ ਯਾਰ ਗੱਲ ਕਰਨੀ ਨਹੀਂ ਹੈਗੀ ਕਿਉਂ ਭਾਈ ਹਮ ਨਾ ਕਰੋ ਨਾ ਹੋਗੇ ਇਹ ਤੋਂ ਬਾਅਦ ਚ ਤਾਨਾਸ਼ਾਹੀ ਹੈ ਕਿੰਨਾ ਚਿਰ ਚ 2 ਮਿੰਟ ਤਾਂ ਹੋ ਗਏ ਬੁਲਟ 20 ਮਿੰਟ ਹੋ ਗਏ ਤਾਨਾਸ਼ਾਹੀ ਹੈ ਅਸੀਂ ਤੁਹਾਡੇ ਤੇ ਭਰੋਸਾ ਕਰਾਂਗੇ ਅਸੀਂ ਕਿਹਾ ਸੀ ਤੁਹਾਨੂੰ ਗੈਸ ਏਜੰਸੀ ਤੱਕ ਜਾਣ ਦਿਓ ਤੁਸੀਂ ਕਿਉਂ ਨਹੀਂ ਜਾਣ ਦਿੰਦੇ ਗੈਸ ਏਜੰਸੀ ਤੱਕ ਅਸੀਂ ਉੱਥੇ ਬੈਠ ਕੇ ਵਿਰੋਧ ਕਰਾਂਗੇ ਗੈਸ ਏਜੰਸੀ ਤੱਕ ਕਿਉਂ ਨਹੀਂ ਜਾਣ ਦਿੰਦੇ ਆਹ ਬੈਰੀਕੇਡ ਕਿਉਂ ਕੀਤੇ ਨੇ ਤੁਸੀਂ ਰਲੇ ਹੋਏ ਉਹਨਾਂ ਨਾਲ ਆਪਣੀ ਡਿਊਟੀ ਦੇ ਚੱਕਰ 'ਚ ਪੰਜਾਬ ਬਰਬਾਦ ਕਰ ਦਿਓਗੇ ਤੁਸੀਂ ਸਾਡਾ ਭਰਾ ਮਰ ਗਿਆ ਹਰਿਆਣੇ 'ਚ ਸਭ ਕਰਨ ਵੱਲੋਂ ਮਾਰਿਆ ਭਾਜਪਾ ਨੇ ਵੱਲੋਂ ਨਾਲ ਬੋਲੇ ਨਹੀਂ ਅੱਜ ਜਦੋਂ ਹਰਿਆਣੇ ਵਾਲੇ ਕਹੂੰਗਾ ਵੀ ਡਿਊਟੀ ਦੇ ਵਿੱਚ ਅਸੀਂ ਡਿਊਟੀ ਦੇ ਵਿੱਚ ਵਿਗੜ ਪਾਇਆ ਨੇ ਕੱਲੀ ਡਿਊਟੀ ਖਾਤਰ ਨਾ ਦੇਖੋ ਪਛਤਾਓਗੇ ਜਿੱਦੇ ਸਾਰਾ ਕੁਝ ਇਹਨਾਂ ਨੇ ਦੇਖੋ ਲੁੱਟਿਆ ਤੁਸੀਂ ਰਹਿਣਾ ਤੁਹਾਡੇ ਕੋਲੇ ਵੀ ਕੱਖ ਨਹੀਂਗਾ ਸਾਨੂੰ ਤਾਂ ਲੁੱਟਣ ਲੱਗੇ ਰਹਿਣਾ ਤੁਹਾਡੇ ਕੋਲੇ ਵੀ ਕੱਖ ਨਹੀਂ ਮਰਦਾਬਾਦ ਮਰਦਾਬਾਦ ਬੀਜੇਪੀ ਦੀ ਝੂਠ ਖਾਣਾ ਪ੍ਰਸ਼ਾਸਨ ਮੁਰਦਾਬਾਦ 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 ਕੰਨਿਆ ਦੀ ਕਹਾਣੀ ਛੋਟੀ ਵੀ ਜਾਊ ਜ਼ਮੀਨ ਉਹ ਭਾਈ ਜ਼ਮੀਨ ਤੇਰੀ ਵੀ ਜਾਊਗੀ ਜ਼ਮੀਨ ਤੇਰੀ ਵੀ ਜਾਣੀ ਹੈ ਛੋਟੀ ਵੀ ਜਾਣੀ ਹੈ ਪ੍ਰਸ਼ਾਸਨ ਮੁਰਦਾਬਾਦ ਬੀਜੇਪੀ ਦੀ ਚਗਲ ਖਾਣਾ ਪ੍ਰਸ਼ਾਸਨ ਮੁਰਦਾਬਾਦ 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 ਬੀਜੇਪੀ ਦੀ ਝੂਠ ਖਾਣਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ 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 ਬੀਜੇਪੀ ਦੀ ਝੂਠ ਖਾਣਾ ਪੁਲਿਸ ਪ੍ਰਸ਼ਾਸਨ ਮਰਦਾਬਾਦ ਮਰਦਾਬਾਦ ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ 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 ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ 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 ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ ਤਾਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਤਾਂ ਤਸਵੀਰਾਂ ਰਹਿਣ ਦਿਓ ਜਦੋਂ ਇਹ ਐਂ ਕਰਦੇ ਆ। ਆਪਣੇ ਦੋ ਅੱਗੋਂ ਨੂੰ ਨਹੀਂ ਨਿਕਲ ਦਿੰਦੇ ਰਹਿਣ ਦਿਓ ਇਹ ਗੱਲਬਾਤ ਨਹੀਂ ਕਰਦੇ ਪ੍ਰਧਾਨ ਜੀ ਗੱਲ ਸੁਣੋ ਇੱਧਰ ਇਹ ਪ੍ਰਧਾਨ ਜੀ ਗੱਲ ਸੁਣੋ ਪਹਿਲਾਂ ਗੱਲ ਸੁਣੋ ਵਿਸ਼ਵਾਸ ਰੱਖੋ ਠੀਕ ਹੈ ਤੁਸੀਂ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਆਪਣਾ ਕਰੋ ਅਸੀਂ ਬਿਲਕੁਲ ਡੈਮੋਕ੍ਰੈਟਿਕ ਤਰੀਕੇ ਨਾਲ ਤੁਹਾਨੂੰ ਪਰ ਧੱਕਾ ਮੁੱਕੀ ਚ ਕੋਈ ਮੈਂ ਧੱਕਾ ਨਹੀਂ ਕਰਦਾ ਹਾਂ ਡਿਪਟੀ ਸਾਹਿਬ ਨੂੰ ਬੁਲਾਓ ਡੀਐਸਪੀ ਸਾਹਿਬ ਤਾਂ ਬਿਲਕੁਲ ਜਿਹੜੀ ਕਿ ਸਹਿਮਤੀ ਬਣੀ ਆ ਕਿਤੇ ਨਾ ਕਿਤੇ ਜਾ ਕੇ ਕਾਫੀ ਜਦੋਜਹਿਦ ਤੋਂ ਬਾਅਦ ਜਿਹੜੀ ਸਹਿਮਤੀ ਆ ਉਹ ਬਣਦੀ ਨਜ਼ਰ ਆਈ ਆ ਹੰਸਰਾਜ ਹੰਸ ਦੇ ਨਾਲ ਜਿਹੜੀ ਕਿ ਇੱਕ ਤਰ੍ਹਾਂ ਦੀ ਜਿਹੜੀ ਕਿ ਪ੍ਰਦਰਸ਼ਨ ਕਰਨ ਦੀ ਇੱਥੇ ਗੱਲ ਆ ਜਿਹੜੀ ਕਿ ਹੋ ਰਹੀ ਆ ਹੰਸਰਾਜ ਹੰਸ ਦੇ ਆਉਣ ਤੇ ਤਾਂ ਦੂਸਰੇ ਪਾਸੇ ਜਿਹੜਾ ਕਿ ਇੱਕ ਤਰ੍ਹਾਂ ਦੀ ਜਿਹੜੀ ਕਿ ਸਹਿਮਤੀ ਆ ਉਹ ਬਣਦੀ ਨਜ਼ਰ ਆ ਰਹੀ ਆ ਤਾਂ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਕਹਿ ਕੇ ਲਿਆਂਦਾ ਗਿਆ ਸੀ ਕਿ ਅਸੀਂ ਭਰੋਸੇ ਦੇ ਵਿੱਚ ਤੁਹਾਨੂੰ ਲੈ ਕੇ ਚੱਲੇ ਹਾਂ ਤਾਂ ਅਸੀਂ ਅੱਗੇ ਲਿਜਾ ਕੇ ਤੁਹਾਨੂੰ ਬਿਠਾ ਦੇਵਾਂਗੇ ਜਿੱਥੇ ਤੁਸੀਂ ਕਹੋਗੇ ਤਾਂ ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਤਾਂ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਬੈਕ ਸਾਈਡ ਤੇ ਕਿਸਾਨ ਆਗੂ ਨੇ ਨਾਲ ਪ੍ਰਸ਼ਾਸਨ ਹੈ ਜਿਹੜਾ ਕਿ ਇੱਕ ਤਰ੍ਹਾਂ ਦਾ ਪ੍ਰਦਰਸ਼ਨ ਹੈ ਉਹਨਾਂ ਦੇ ਵੱਲੋਂ ਕਰਨਾ ਵਾ ਅਸੀਂ ਚੱਕੀ ਤੋਂ ਪਿੱਛੇ ਬਹਿ ਜਾਾਂਗੇ ਜਿਹੜੀ ਆਟਾ ਚੱਕੀ ਅਸੀਂ ਠੰਡੇ ਚ ਗਏ ਉਰਲੇ ਪਾਸੇ ਬੈਠੇ ਨਾਲ ਹੀ ਸੀ ਇਹ ਕੀ ਕਰਤਾ ਉੱਥੇ ਸੀ ਆਪਦੇ ਆਪਣਾ ਜਜ਼ਬਾਤ ਹੈ ਜਿਹੜਾ ਉਹ ਆਪਣਾ ਦੱਸੇ ਇੰਡੀਆ ਦੇ ਚੌਂਕ ਚ ਤੁਸੀਂ ਸਾਡੇ ਆਪਦੇ ਹੋ
ਅਸੀਂ ਨਹੀਂ ਪਰ ਜਿੰਨਾ ਜਿਹੜਾ ਜਿੰਨਾ ਪੇਸ਼ੈਂਸ ਲੈਵਲ ਹੈ ਬਹੁਤ ਵੱਡਾ ਹੈ। ਤੁਸੀਂ ਗੁਲਾਮੀ ਚ ਅਸੀਂ ਤੁਹਾਨੂੰ ਮੇਰੇ ਗੱਲ ਸੁਣ ਉਹਦਾ ਪਰ ਮੇਰੀ ਬੇਇੱਜ਼ਤੀ ਕਰਾ ਦੇ ਨਹੀਂ ਕਰੋ ਮੇਰੀ ਬੇਇੱਜ਼ਤੀ ਜੇ ਬੇਇੱਜ਼ਤੀ ਹੋਵੇ ਮੁੜ ਕੇ ਸਾਡੇ ਨਾਲ ਗੱਲ ਨਾ ਕਰਿਓ ਤੁਸੀਂ ਗੱਲ ਤਾਂ ਇੱਥੇ ਹੀ ਆਉਂਦੀ ਆ ਤੁਹਾਡੇ ਤੋਂ ਵਿਸ਼ਵਾਸ ਕਰੀ ਜਾਂਦੇ ਸਾਡੇ ਤੋਂ ਤੁਹਾਨੂੰ ਵਿਸ਼ਵਾਸ ਡਾਂਗ ਨਹੀਂ ਹੈਗੀ ਆ ਬਸ ਤੁਹਾਡੇ ਫੇਰ ਦਿਓ ਸਾਡੇ ਤੇ ਆਹੋ ਫਿਰ ਤੁਹਾਨੂੰ ਕੋਲ ਹੈਗੀ ਸਿੱਟੀਆਂ ਗੋਲੀਆਂ ਉੱਥੇ ਕਿਤੇ ਚਲਾਈਆਂ ਆ ਤੁਹਾਡੇ ਕੋਲੇ ਵੀ ਡਾਂਗ ਹੈਗੀ ਆ ਸੌਖੇ ਤਰੀਕੇ ਨਾਲ ਫੇਰ ਦਿਓ ਮੀਡੀਆ ਚ ਆਏ ਖਨੌਰੀ ਦੀ ਗਲੀਆਂ ਨਹੀਂ ਹਾਂ ਡਾਂਗ ਹੈਗੇ ਤੁਹਾਡੇ ਕੋਲ ਡਾਂਗ ਹੈਗੀ ਆ ਲੋਕਾਂ ਦੀ ਜਵਾਨ ਜ਼ਮੀਰਾਂ ਹੈਗੀਆਂ ਉਹਨਾਂ ਦੀਆਂ ਜਿੰਨਾ ਦਾ ਬਚਾਅ ਕਰੀ ਜਾਂਦੇ ਆ ਉਹ ਸਾਡੇ ਆਪ ਦੇ ਨਾ ਆਏ ਨਹੀਂ ਪਤਾ ਇੱਥੇ ਹੰਸਰਾਜ ਹੰਸ ਇੱਥੇ ਅੱਜ ਭਾਜ ਉਹਦਾ ਤੜਕੇ ਨੂੰ ਪਤਾ ਦੂਜੇ ਪਾਸੇ ਵਗ ਗਏ ਸਾਡੇ ਨਾਲ ਰੋਜ਼ ਉਹ ਤਾਂ ਆਪਾਂ ਤੋਂ ਜਮਾ ਹੀ ਖਤਮ ਹੋਏ ਪਏ ਨੇ ਉਹਨਾਂ ਦੀਆਂ ਜ਼ਮੀਰਾਂ ਵੀ ਖਤਮ ਹੋਈਆਂ ਪਈਆਂ ਉਹਨਾਂ ਦੇ ਕਿਹੜੇ ਤਵਾਰੀਆਂ ਵਿਸ਼ਵਾਸ ਹੈ ਉਹਨਾਂ ਦੇ ਬਚਾਅ ਕਰੀ ਜਾਂਦੇ ਆ ਉਹ ਤਾਂ ਕਿਸੇ ਦੇਸ਼ 'ਚ ਵੀ ਜਾਂਦੇ ਆ ਜਮਹੂਰੀਅਤ ਹੈਗੀ ਬੋਲ ਸਕਦੇ ਅਸੀਂ ਖੜ ਸਕਦੇ ਆ ਅਸੀਂ ਉਹਨਾਂ ਨੂੰ ਸਵਾਲ ਪੁੱਛ ਸਕਦੇ ਆ ਉਹਨਾਂ ਦਾ ਕਿੰਨਾ ਫਿਕਰ ਜਾਗਦਾ ਕਿੰਨਾ ਸਾਡਾ ਪ੍ਰੋਗਰਾਮ ਹੰਸਰਾਜ ਨੂੰ ਸਵਾਲ ਕਰਨ ਦਾ ਸੀ ਬਈ ਜੋ ਕੁਝ ਇੱਥੇ ਚੱਲ ਰਿਹਾ ਹੈ ਕੀ ਤੁਸੀਂ ਉਹਦੇ ਨਾਲ ਸਹਿਮਤ ਹੋ ਇੱਕ ਕਲਾਕਾਰ ਆ ਉਹ ਕਲਾ ਉਹ ਹੁੰਦੀ ਆ ਜਿਹੜੀ ਲੋਕਾਂ ਵਾਸਤੇ ਹੋਵੇ ਉਹਨਾਂ ਦੀ ਕਲਾ ਹੁਣ ਜਾ ਕਿੱਧਰ ਨੂੰ ਰਹੀ ਆ ਇਹਨਾਂ ਕਲਾਕਾਰਾਂ ਦੀ ਜਾਣੀ ਉਹ ਸਾਰੇ ਹਾਕਮਾਂ ਦੇ ਹੱਕ 'ਚ ਖੜੇ ਨਾ ਉਹਨੂੰ ਅਸੀਂ ਕਲਾ ਹੀ ਨਹੀਂ ਕਹਿ ਸਕਦੇ ਲੋਕਾਂ ਨੂੰ ਕਿੰਨਾ ਭਰਮਾਇਆ ਅਸੀਂ ਉਹਨੂੰ ਦੱਸਣਾ ਸੀ ਇਹ ਗੱਲ ਵੀ ਆਹ ਜਿਹੜਾ ਸਾਡੇ ਸੈਲੋਂ ਵਾਲਾ ਹੁਣ ਆਹ ਮੰਡੀਆਂ ਖਤਮ ਕਰੀਆਂ ਇਹ ਠੀਕ ਹੈ ਸਾਡੇ ਮਜ਼ਦੂਰਾਂ ਦਾ ਜ਼ਿਆਦਾ ਕਰਤਾ ਟਰੱਕਾਂ ਵਾਲਿਆਂ ਦਾ ਜ਼ਿਆਦਾ ਕਰਤਾ ਉੱਥੇ ਕੋਈ ਵੀ ਜਾਣੀ ਸਾਰਿਆਂ ਦਾ ਸਾਰਾ ਰੁਜ਼ਗਾਰ ਖੁੱਸਦਾ ਇੱਕੋ ਹੀ ਬੰਦਾ ਉੱਥੇ ਕੰਮ ਕਰੀ ਜਾਂਦਾ ਸੈਲੋ 'ਚ ਅਸੀਂ ਉਹ ਰੁਜ਼ਗਾਰ ਨੂੰ ਬਚਾਉਣ ਖਾਤਰ ਤੁਰੇ ਹੋਏ ਹਾਂ ਕਿਉਂਕਿ ਇਸ ਤੋਂ ਬਾਅਦ ਸਾਡਾ ਭੁੱਖ ਨਾਲ ਹੀ ਟੱਕਰਾ ਹੋਊ ਤਾਂ ਸਾਡਾ ਕੋਈ ਗੁਜ਼ਾਰਾ ਨਹੀਂ ਬਣ ਸਕਦਾ ਅਸੀਂ ਇਸ ਕਰਕੇ ਉਹਨਾਂ ਨੂੰ ਸਵਾਲ ਕਰਨੇ ਨਾ ਕੋਈ ਉਹਨਾਂ ਨੇ ਕੁਝ ਨਹੀਂ ਕਰਨਾ ਨਾ ਅਸੀਂ ਰੋੜਾ ਮਾਰਨਾ ਨਾ ਕੋਈ ਗਾਲ ਦੇਣੀ ਨਾ ਮਾੜਾ ਸ਼ਬਦ ਬੋਲਣਾ ਅਸੀਂ ਸਿਰਫ ਸਵਾਲ ਪੁੱਛਣੇ ਨੇ ਉਹਨਾਂ ਤੋਂ ਇਹ ਸਵਾਲ ਵੀ ਨਹੀਂ ਸਾਨੂੰ ਪੁੱਛਣ ਦਿੰਦਾ ਇੱਥੋਂ ਦਾ ਪ੍ਰਸ਼ਾਸਨ ਹੈ ਜਿਹੜਾ ਉਹ ਕਹਿੰਦੇ ਕੁੱਟਾਂਗੇ ਵੀ ਮਾਰਾਂਗੇ ਵੀ ਪਰ ਰੋਣ ਨਹੀਂ ਦਿੰਦੇ ਸਾਨੂੰ ਰੋਣ ਨਹੀਂ ਦਿੰਦੇ ਅਸੀਂ ਰੋਣ ਵਾਸਤੇ ਆਏ ਸੀ 750 ਦੀ ਕਾਤਲ ਹੈ ਇੱਕ ਨੌਜਵਾਨ ਸ਼ਾਹੂਕਾਰਨ ਦੀ ਕਾਤਲ ਹੈ ਅਸੀਂ ਉਹਨਾਂ ਦੇ ਬੈਨ ਪਾਉਣੇ ਸੀ ਵੀ ਅਸੀਂ ਰੋਣੇ ਆ ਅਸੀਂ ਕਿਉਂ ਲੜਦੇ ਆ ਅਸੀਂ ਸੜਕਾਂ ਤੇ ਸਾਡਾ ਸ਼ੌਂਕ ਨਹੀਂ ਹੈਗਾ ਅਸੀਂ ਸੜਕਾਂ ਤੇ ਆਪਦੀਆਂ ਮੰਗਾਂ ਬਣਾਉਣ ਵਾਸਤੇ ਆਪਦਾ ਕਿੱਤਾ ਬਚਾਉਣ ਵਾਸਤੇ ਆਪਦੀ ਖੇਤੀ ਬਚਾਉਣ ਵਾਸਤੇ MSP ਬਚਾਉਣ ਵਾਸਤੇ ਅੱਜ ਖੇਤੀ ਘਾਟੇ ਦਾ ਧੰਦਾ ਕਿਵੇਂ ਇੱਥੋਂ ਦੀ ਸਰਕਾਰ ਰੌਲਾ ਪਾ ਰਹੀ ਹੈ ਬੇਰੁਜ਼ਗਾਰੀ ਦੀ ਭੰਨੀ ਹੋਈ ਨੌਜਵਾਨੀ ਵਿਦੇਸ਼ਾਂ ਦੀ ਧਰਤੀ ਵੱਲ ਰੁੱਖ ਕੀਤਾ ਹੋਇਆ ਹੈ ਜਿਹਨੂੰ ਪੰਜ ਦਰਿਆਵਾਂ ਦੀ ਧਰਤੀ ਕਿਹਾ ਜਿਹਨੂੰ ਸੋਨੇ ਦੀ ਚਿੜੀ ਕਿਹਾ ਰੰਗਲਾ ਪੰਜਾਬ ਕਿਹਾ ਅੱਜ ਸਾਡੇ ਨੌਜਵਾਨਾਂ ਦਾ ਇਹਦੇ ਤੋਂ ਮੋਹ ਭੰਗ ਕਿਉਂ ਹੋ ਗਿਆ ਕਿਉਂਕਿ ਕੁੱਲ ਅਦਾਰਾ ਜਿਹੜਾ ਉਹ ਇਹਨਾਂ ਨੇ ਕਾਰਪੋਰੇਟ ਘਰਾਣਿਆਂ ਨੂੰ ਦਿੱਤਾ ਹੈ ਤਾਂ ਕਰਕੇ ਅਸੀਂ ਆਪਦਾ ਪ੍ਰਦਰਸ਼ਨ ਕਰਨ ਆਏ ਆ ਇੱਥੇ ਰੋਸ ਕਰਨ ਆਏ ਆ ਤੇ ਇੱਥੋਂ ਦੀ ਸਮੇਂ ਦੀ ਹਕੂਮਤ ਇੱਥੋਂ ਦਾ ਪੁਲਿਸ ਪ੍ਰਸ਼ਾਸਨ ਡਾਂਗ ਦੇ ਨਾਲ ਸਾਨੂੰ ਜਵਾਨਬੰਦੀ ਕਰਦਾ ਸਾਨੂੰ ਬੋਲਣ ਨਹੀਂ ਦਿੰਦਾ ਸਾਨੂੰ ਗੱਲ ਨਹੀਂ ਦੱਸਣ ਦਿੰਦਾ ਇਸ ਕਰਕੇ ਅਸੀਂ ਇਹਦੀ ਨਿਖੇਧੀ ਕਰਦੇ ਆ ਇੱਥੋਂ ਦੇ ਬਠਿੰਡੇ ਦੇ ਪੁਲਿਸ ਪ੍ਰਸ਼ਾਸਨ ਦੀ ਜਿਹਨੇ ਕਿਹਾ ਵੀ ਇੱਕ ਪਾਸੇ ਤੁਸੀਂ ਸ਼ਾਂਤਮਈ ਪ੍ਰਦਰਸ਼ਨ ਕਰ ਲਿਓ ਰੋਸ ਕਰ ਲਿਓ ਤੁਹਾਨੂੰ ਅਧਿਕਾਰ ਹੈ ਇੱਥੇ ਜਮਹੂਰੀਅਤ ਹੈ ਇੱਥੇ ਜਿਹੜਾ ਜਮਹੂਰੀਅਤ ਦਾ ਰੌਲਾ ਪਾਇਆ ਜਾਂਦਾ ਇੱਥੇ ਆਜ਼ਾਦੀ ਦਾ ਰੌਲਾ ਪਾਇਆ ਜਾਂਦਾ ਆ ਇੱਥੇ ਆਜ਼ਾਦੀ ਇੱਥੇ ਗੱਲ ਕਹਿਣ ਵਾਸਤੇ ਲੋਕ ਆਏ ਨੇ ਦੱਸਣ ਵਾਸਤੇ ਆਏ ਨੇ ਜਿਹਦਾ ਜੇ ਡਾਕਟਰ ਕੋਲੇ ਉਹੀ ਜਾਊ ਜਿਹਦਾ ਪੇਟ ਦੁਖਦਾ ਹੋਊ ਜਿਹਦਾ ਬੁਖਾਰ ਹੋਊ ਜਿਹਨੂੰ ਉਹ ਅੱਜ ਜੇ ਡਾਕਟਰ ਕੋਲੇ ਜਾਊ ਫੇਰ ਹੀ ਉਹਦਾ ਹੱਲ ਹੋਊ ਅੱਜ ਸਾਨੂੰ ਇੱਥੇ ਗੱਲ ਦੱਸਣ ਤੋਂ ਵੀ ਰੋਕਿਆ ਗਿਆ ਹੈ ਲਗਾਤਾਰ ਤੁਹਾਡੇ ਨਾਲ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਆ ਇਹਨਾਂ ਤਸਵੀਰਾਂ ਦੇ ਵਿੱਚ ਕੀ ਕੁਝ ਸਾਹਮਣੇ ਆ ਰਿਹਾ ਹੰਸਰਾਜ ਹੰਸ ਦਾ ਵਿਰੋਧ ਕਰ ਰਹੀਆਂ ਕਿਸਾਨ ਜਥੇਬੰਦੀਆਂ ਤਾਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਪ੍ਰਸ਼ਾਸਨ ਦੇ ਨਾਲ ਬਹਿਸ ਹੁੰਦੇ ਤੁਹਾਨੂੰ ਦਿਖਾਇਆ ਗਿਆ ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ ਸਾਨੂੰ ਪ੍ਰਸ਼ਾਸਨ ਭਰੋਸਾ ਦੇ ਕੇ ਲਿਆਇਆ ਸੀ ਕਿ ਅਸੀਂ ਤੁਹਾਨੂੰ ਨੇੜੇ ਲੈ ਕੇ ਜਾਵਾਂਗੇ ਤੁਸੀਂ ਜਿਸ ਤਰ੍ਹਾਂ ਦਾ ਪ੍ਰਦਰਸ਼ਨ ਕਰਨਾ ਹੋਇਆ ਕਰ ਲਿਓ ਪਰ ਦੂਸਰੇ ਪਾਸੇ ਕਿਸਾਨ ਜਥੇਬੰਦੀਆਂ ਦਾ ਇਹ ਵੀ ਕਹਿਣਾ ਹੈ ਕਿ ਸਾਨੂੰ ਬਹੁਤਾ ਪਿੱਛੇ ਜਿਹੜਾ ਕਿ ਰੋਕ ਲਿਆ ਗਿਆ ਇਸ ਤੋਂ ਥੋੜੀ ਦੂਰੀ ਤੇ ਜੇਕਰ ਗੱਲ ਕੀਤੀ ਜਾਵੇ ਤਾਂ 100-200 ਮੀਟਰ ਦੀ ਦੂਰੀ ਤੇ ਹੰਸਰਾਜ ਹੰਸ ਨੇ ਆਉਣਾ ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿਉਂਕਿ ਇੱਕ ਪਾਸੇ ਪੰਜਾਬ ਦੀ ਪੁਲਿਸ ਪੰਜਾਬ ਦਾ ਪ੍ਰਸ਼ਾਸਨ ਖੜਾ ਹੋਇਆ ਤਾਂ ਦੂਸਰੇ ਪਾਸੇ ਕਿਸਾਨ ਜਥੇਬੰਦੀਆਂ ਖੜੀਆਂ ਹੋਈਆਂ ਨੇ ਕਿਉਂਕਿ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤਾਂ ਇਹਨਾਂ ਤਸਵੀਰਾਂ ਦੇ ਜ਼ਰੀਏ ਹੋਰ ਵੀ ਬਹੁਤ ਕੁਝ ਬਿਆਨ ਹੋਊਗਾ ਉਹ ਤਸਵੀਰਾਂ ਅਸੀਂ ਤੁਹਾਡੇ ਨਾਲ ਪਲ-ਪਲ ਤੇ ਸਾਂਝੀਆਂ ਕਰਦੇ ਰਵਾਂਗੇ ਹੈਲੋ ਆ ਭਰਾਵੋ ਸ਼ਹਿਰ ਵਾਸੀਆਂ ਨੂੰ ਅਸੀਂ ਦੱਸਣ ਲੱਗੇ ਆ
ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਾਡੇ ਨਾਲ ਇਹ ਲੁੱਟ ਖਸੁੱਟ ਕਰ ਰਹੇ ਨੇ ਤੇ ਧਰਤੀਆਂ ਦੁਕਾਨਾਂ ਦਾ ਇਹਨਾਂ ਨੇ ਭੋਗ ਪਾਉਂਦਾ ਨੇ ਸ਼ਬਦ ਲਾ ਲਓ ਸ਼ਬਦ ਲਾਓ ਮੇਰੇ ਆ ਬੈਰੀਕੇਡ ਕਰ ਲੱਗੀ ਆ ਬੈਰੀਕੇਡ ਕਰ ਲੱਗੀ ਦੋ ਬੰਦੇ ਭੇਜੋ ਵੇਖ ਕੇ ਆਉਣਗੇ ਆ ਬੈਰੀਕੇਡ ਕਰ ਲੱਗੀ ਬੈਰੀਕੇਡ ਕਰਨ ਦਾ ਮਤਲਬ ਇਹ ਸੁਣੋ ਪ੍ਰਚਾਰ ਕਰਾ ਰਹੇ ਹਾਂ ਅਸੀਂ ਮੁਲਕ ਨੂੰ ਮੋਦੀ ਦੇ ਹੱਕ ਦੇ ਵਿੱਚ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਛੋਟੀਆਂ ਨੌਕਰੀਆਂ ਜਾਣਗੀਆਂ ਮੈਂ ਕਿਹਾ ਮੁਲਕ ਵਿਕਣਾ ਵੀ ਮੈਂ ਕਿਹਾ ਛੋਟੀਆਂ ਨੌਕਰੀਆਂ ਜਾਣਗੀਆਂ ਭਾਜਪਾ ਸਰਕਾਰ ਮਰਦਾਬਾਦ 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 ਮੋਦੀ ਸਰਕਾਰ ਹਾਏ ਹਾਏ ਮੋਦੀ ਸਰਕਾਰ ਮਰਦਾਬਾਦ ਮਰਦਾਬਾਦ ਪੰਜਾਬ ਪੁਲਿਸ ਮਰਦਾਬਾਦ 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 ਪੰਜਾਬ ਪੁਲਿਸ ਮਰਦਾਬਾਦ ਮੁਰਦਾਬਾਦ ਮੁਰਦਾਬਾਦ ਸਾਡੀ ਗੱਲ ਮੰਨਦੇ ਹੋ ਤੁਸੀਂ ਸਾਨੂੰ ਜਾਂ ਫਿਰ ਤੁਸੀਂ ਵਿਸ਼ਵਾਸ ਦਿਵਾਇਆ ਪ੍ਰਧਾਨ ਜੀ ਸੁਣੋ ਗੱਲ ਠੀਕ ਹੈ ਅਸੀਂ ਤੁਹਾਨੂੰ ਨਹੀਂ ਜਾਣਦੇ ਐਸਪੀ ਸਾਹਿਬ ਦਾ ਮੈਂ ਸਿਰਫ ਗੱਲ ਕਰਨੀ ਆਇਆ ਜੀ, ਤੁਹਾਨੂੰ ਤੁਹਾਡੀ ਗੱਲ ਫੇ ਨੰਗੋ ਹਨ ਯਾਰ ਗੱਲ ਕਰਨੀ ਨਹੀਂ ਹੈਗੀ ਹਾਂ ਭਾਈ ਹਮ ਕਰੋ ਬਣਾਓਗੇ ਇਹ ਤੋਂ ਬਾਅਦ ਚ ਤਾਨਾਸ਼ਾਹੀ ਹੈ ਕਿੰਨਾ ਚਿਰ ਚ 2 ਮਿੰਟ ਤਾਂ ਹੋ ਗਏ ਬੁਲਟ 20 ਮਿੰਟ ਹੋ ਗਏ ਅਸੀਂ ਤੁਹਾਡੇ ਤੇ ਭਰੋਸਾ ਕਰਾਂਗੇ ਅਸੀਂ ਕਿਹਾ ਸੀ ਤੁਹਾਨੂੰ ਗੈਸ ਏਜੰਸੀ ਤੱਕ ਜਾਣ ਦਿਓ ਤੁਸੀਂ ਕਿਉਂ ਨਹੀਂ ਜਾਣ ਦਿੰਦੇ ਗੈਸ ਏਜੰਸੀ ਤੱਕ ਅਸੀਂ ਉੱਥੇ ਬੈਠ ਕੇ ਵਿਰੋਧ ਕਰਾਂਗੇ ਗੈਸ ਏਜੰਸੀ ਤੱਕ ਕਿਉਂ ਨਹੀਂ ਜਾਣ ਦਿੰਦੇ ਆਹ ਬੈਰੀਕੇਡ ਕਿਉਂ ਕੀਤੇ ਨੇ ਤੁਸੀਂ ਰਲੇ ਹੋਏ ਉਹਨਾਂ ਨਾਲ ਆਪਣੀ ਡਿਊਟੀ ਦੇ ਚੱਕਰ 'ਚ ਪੰਜਾਬ ਬਰਬਾਦ ਕਰ ਦਿਓਗੇ ਤੁਸੀਂ ਸਾਡਾ ਭਰਾ ਮਰ ਗਿਆ ਹਰਿਆਣੇ 'ਚ ਸਭ ਕਰਨ ਵੱਲੋਂ ਮਾਰਿਆ ਭਾਜਪਾ ਨੇ ਵੱਲੋਂ ਮਾਰਿਆ ਬੋਲੇ ਨਹੀਂ ਅੱਜ ਜਦੋਂ ਹਰਿਆਣੇ ਵਾਲੇ ਕਹੂੰਗਾ ਵੀ ਡਿਊਟੀ ਦੇ ਵਿੱਚ ਅਸੀਂ ਡਿਊਟੀ ਦੇ ਵਿੱਚ ਵਿਗੜ ਪਾਇਆ ਨੇ ਕੱਲੀ ਡਿਊਟੀ ਖਾਤਰ ਨਾ ਦੇਖੋ ਪਛਤਾਓਗੇ ਜਿੱਦੇ ਸਾਰਾ ਕੁਝ ਇਹਨਾਂ ਨੇ ਦੇਖੋ ਲੁੱਟਿਆ ਤੁਸੀਂ ਰਹਿਣਾ ਤੁਹਾਡੇ ਕੋਲੇ ਵੀ ਕੱਖ ਨਹੀਂਗਾ ਸਾਨੂੰ ਤਾਂ ਲੁੱਟਣ ਲੱਗੇ ਰਹਿਣਾ ਤੁਹਾਡੇ ਕੋਲੇ ਵੀ ਕੱਖ ਨਹੀਂ ਮਰਦਾਬਾਦ ਮਰਦਾਬਾਦ ਬੀਜੇਪੀ ਦੀ ਝੂਠ ਖਾਣਾ ਪ੍ਰਸ਼ਾਸਨ ਮੁਰਦਾਬਾਦ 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 ਉਹ ਭਾਈ ਜ਼ਮੀਨ ਤੇਰੀ ਵੀ ਜਾਊਗੀ ਜ਼ਮੀਨ ਤੇਰੀ ਵੀ ਜਾਣੀ ਹੈ ਤੁਹਾਡੀ ਵੀ ਜਾਣੀ ਹੈ ਪ੍ਰਸ਼ਾਸਨ ਮੁਰਦਾਬਾਦ ਬੀਜੇਪੀ ਦੀ ਚਗਲ ਖਾਣਾ ਪ੍ਰਸ਼ਾਸਨ ਮੁਰਦਾਬਾਦ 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 ਬੀਜੇਪੀ ਦੀ ਝੂਠ ਖਾਣਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ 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 ਬੀਜੇਪੀ ਦੀ ਝੂਠ ਖਾਣਾ ਪੁਲਿਸ ਪ੍ਰਸ਼ਾਸਨ ਮਰਦਾਬਾਦ ਮਰਦਾਬਾਦ ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ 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 ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ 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 ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ ਤਾਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਤਾਂ ਤਸਵੀਰਾਂ ਰਹਿਣ ਦਿਓ ਜਦੋਂ ਇਹ ਐਂ ਕਰਦੇ ਆ। ਆਪਣੇ ਦੋ ਅੱਗੋਂ ਨੂੰ ਨਿਕਲਦੇ ਰਹਿਣ ਦਿਓ ਇਹ ਗੱਲਬਾਤ ਨਹੀਂ ਕਰਦੇ ਪ੍ਰਧਾਨ ਜੀ ਗੱਲ ਸੁਣੋ ਇੱਧਰ ਇਹ ਪ੍ਰਧਾਨ ਜੀ ਗੱਲ ਸੁਣੋ ਪਹਿਲਾਂ ਗੱਲ ਸੁਣੋ ਵਿਸ਼ਵਾਸ ਰੱਖੋ ਠੀਕ ਹੈ ਤੁਸੀਂ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਆਪਣਾ ਕਰੋ ਅਸੀਂ ਬਿਲਕੁਲ ਡੈਮੋਕ੍ਰੈਟਿਕ ਤਰੀਕੇ ਨਾਲ ਤੁਹਾਨੂੰ ਪਰ ਧੱਕਾ ਮੁੱਕੀ ਚ ਕੋਈ ਮੈਂ ਧੱਕਾ ਨਹੀਂ ਕਰਦਾ ਹਾਂ ਡਿਪਟੀ ਸਾਹਿਬ ਨੂੰ ਬੁਲਾਓ ਡੀਐਸਪੀ ਸਾਹਿਬ ਤਾਂ ਬਿਲਕੁਲ ਜਿਹੜੀ ਕਿ ਸਹਿਮਤੀ ਬਣੀ ਆ ਕਿਤੇ ਨਾ ਕਿਤੇ ਜਾ ਕੇ ਕਾਫੀ ਜਦੋਜਹਿਦ ਤੋਂ ਬਾਅਦ ਜਿਹੜੀ ਸਹਿਮਤੀ ਆ ਉਹ ਬਣਦੀ ਨਜ਼ਰ ਆਈ ਆ ਹੰਸਰਾਜ ਹੰਸ ਦੇ ਨਾਲ ਜਿਹੜੀ ਕਿ ਇੱਕ ਤਰ੍ਹਾਂ ਦੀ ਜਿਹੜੀ ਕਿ ਪ੍ਰਦਰਸ਼ਨ ਕਰਨ ਦੀ ਇੱਥੇ ਗੱਲ ਆ ਜਿਹੜੀ ਕਿ ਹੋ ਰਹੀ ਆ ਹੰਸਰਾਜ ਹੰਸ ਦੇ ਆਉਣ ਤੇ ਤਾਂ ਦੂਸਰੇ ਪਾਸੇ ਜਿਹੜਾ ਕਿ ਇੱਕ ਤਰ੍ਹਾਂ ਦੀ ਜਿਹੜੀ ਕਿ ਸਹਿਮਤੀ ਆ ਉਹ ਬਣਦੀ ਨਜ਼ਰ ਆ ਰਹੀ ਆ ਤਾਂ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਕਹਿ ਕੇ ਲਿਆਂਦਾ ਗਿਆ ਸੀ ਕਿ ਅਸੀਂ ਭਰੋਸੇ ਦੇ ਵਿੱਚ ਤੁਹਾਨੂੰ ਲੈ ਕੇ ਚੱਲੇ ਹਾਂ ਤਾਂ ਅਸੀਂ ਅੱਗੇ ਲਿਜਾ ਕੇ ਤੁਹਾਨੂੰ ਬਿਠਾ ਦੇਵਾਂਗੇ ਜਿੱਥੇ ਤੁਸੀਂ ਕਹੋਗੇ ਤਾਂ ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਤਾਂ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਬੈਕ ਸਾਈਡ ਤੇ ਕਿਸਾਨ ਆਗੂ ਨੇ ਨਾਲ ਪ੍ਰਸ਼ਾਸਨ ਹੈ ਜਿਹੜਾ ਕਿ ਇੱਕ ਤਰ੍ਹਾਂ ਦਾ ਪ੍ਰਦਰਸ਼ਨ ਹੈ ਉਹਨਾਂ ਦੇ ਵੱਲੋਂ ਕਰਨਾ ਵਾ ਅਸੀਂ ਚੱਕੀ ਤੋਂ ਪਿੱਛੇ ਬਹਿ ਜਾਾਂਗੇ ਜਿਹੜੀ
ਆਟਾ ਚੱਕੀ ਅਸੀਂ ਠੰਡੇ ਚ ਗਏ ਉਰਲੇ ਪਾਸੇ ਨਾਲ ਹੀ ਬੈਠੇ ਸੀ ਇਹ ਨੇ। ਆਪ- ਕੀ ਕਰਤਾ ਉੱਥੇ ਸੀ ਆਪਦੇ ਆਪਣਾ ਜਜ਼ਬਾਤ ਹੈ ਜਿਹੜਾ ਉਹ ਆਪਣਾ ਦੱਸੇ ਬੀਬੀ ਵਾਲੇ ਚੌਂਕ 'ਚ ਖੜਦੇ ਰਹੀਆਂ ਕੋਈ ਗੱਲ ਨਹੀਂ ਤੁਸੀਂ ਸਾਡੇ ਆਪ ਦੇ ਹੋ ਅਸੀਂ ਸਾਡੇ ਆਪ ਤੁਸੀਂ ਸਾਡੇ ਆਪ ਦੇ ਹੋ। ਨਹੀਂ ਪਰ ਜਿੰਨਾ ਟਾਈਮ ਜਿਹੜਾ ਜਿੰਨਾ patience ਟਾਈਮ level ਹੈ ਬਹੁਤ ਵੱਡਾ ਹੈ। ਤੁਸੀਂ ਗੁਲਾਮੀ ਚੋਂ ਅਸੀਂ ਤੁਹਾਨੂੰ ਮੇਰੇ ਗੱਲ ਸੁਣ ਉਹਦਾ ਪਰ ਮੇਰੀ ਬੇਇੱਜ਼ਤੀ ਨਾ ਕਰਾ ਦੇ ਨਹੀਂ ਕਰੋ ਮੇਰੀ ਬੇਇੱਜ਼ਤੀ ਜੇ ਬੇਇੱਜ਼ਤੀ ਹੋਏ ਮੁੜ ਕੇ ਸਾਡੇ ਨਾਲ ਗੱਲ ਨਾ ਕਰਿਓ ਤੁਸੀਂ ਗੱਲ ਤਾਂ ਇੱਥੇ ਹੀ ਆਉਂਦੀ ਆ ਤੁਹਾਡੇ ਤੇ ਵਿਸ਼ਵਾਸ ਕਰੀ ਜਾਂਦੇ ਸਾਡੇ ਤੇ ਤੁਹਾਨੂੰ ਵਿਸ਼ਵਾਸ ਨਹੀਂ ਡਾਂਗ ਆਉਂਦਾ ਹੈਗੀ ਆ ਪਰ ਤੁਹਾਡੇ ਫੇਰ ਤੇ ਸਾਡੇ ਤੇ ਆਹੋ ਫਿਰ ਤੁਹਾਨੂੰ ਕੋਲ ਹੈਗੀ ਸਿੱਟੀਆਂ ਗੋਲੀਆਂ ਉੱਥੇ ਵੀ ਤਾਂ ਚਲਾਈਆਂ ਨੇ ਤੁਹਾਡੇ ਕੋਲੇ ਵੀ ਡਾਂਗ ਹੈਗੀ ਆ ਸੌਖੇ ਤਰੀਕੇ ਨਾਲ ਪੇਸ਼ ਕਰੋ ਮੀਡੀਆ ਚ ਆਏ ਖਨੌਰੀ ਦੀ ਚੀਜ਼ਾਂ ਨਹੀਂ ਹਾਂ ਡਾਂਗ ਹੈਗੇ ਤੁਹਾਡੇ ਕੋਲੇ ਡਾਂਗ ਹੈਗੀ ਆ ਲੋਕਾਂ ਦੀ ਜਵਾਨ ਜ਼ਮੀਰਾਂ ਹੈਗੀਆਂ ਉਹਨਾਂ ਦੀਆਂ ਜਿਨ੍ਹਾਂ ਦਾ ਬਚਾਅ ਕਰੀ ਜਾਂਦੇ ਆ ਉਹ ਸਾਡੇ ਆਪ ਦੇ ਵਿਚਾਰ ਹੈ ਆਏ ਨਹੀਂ ਪਤਾ ਇੱਥੇ ਹੰਸਰਾਜ ਹੰਸ ਇੱਥੇ ਅੱਜ ਭਾਜ ਉਹਦਾ ਤੜਕੇ ਨੂੰ ਪਤਾ ਦੂਜੇ ਪਾਸੇ ਵਗ ਗਏ ਸਾਡੇ ਨਾਲ ਰੋਜ਼ ਉਹ ਤਾਂ ਆਪਾਂ ਤੋਂ ਜਮਾ ਹੀ ਖਤਮ ਹੋਏ ਪਏ ਨੇ ਉਹਨਾਂ ਦੀਆਂ ਜ਼ਮੀਰਾਂ ਵੀ ਖਤਮ ਹੋਈਆਂ ਪਈਆਂ ਉਹਨਾਂ ਦੇ ਕਿਹੜੇ ਤਵਾਰੀਆਂ ਵਿਸ਼ਵਾਸ ਹੈ ਉਹਨਾਂ ਦੇ ਬਚਾਅ ਕਰੀ ਜਾਂਦੇ ਆ ਉਹ ਤਾਂ ਕਿਸੇ ਦੇਸ਼ 'ਚ ਵੀ ਜਾਂਦੇ ਆ ਜਮਹੂਰੀਅਤ ਹੈਗੀ ਬੋਲ ਸਕਦੇ ਅਸੀਂ ਖੜ ਸਕਦੇ ਆ ਅਸੀਂ ਉਹਨਾਂ ਨੂੰ ਸਵਾਲ ਪੁੱਛ ਸਕਦੇ ਆ ਉਹਨਾਂ ਦਾ ਕਿੰਨਾ ਫਿਕਰ ਜਾਗਦਾ ਕਿੰਨਾ ਸਾਡਾ ਪ੍ਰੋਗਰਾਮ ਹੰਸਰਾਜ ਨੂੰ ਸਵਾਲ ਕਰਨ ਦਾ ਸੀ ਬਈ ਜੋ ਕੁਝ ਇੱਥੇ ਚੱਲ ਰਿਹਾ ਹੈ ਕੀ ਤੁਸੀਂ ਉਹਦੇ ਨਾਲ ਸਹਿਮਤ ਹੋ ਇੱਕ ਕਲਾਕਾਰ ਆ ਉਹ ਕਲਾ ਉਹ ਹੁੰਦੀ ਆ ਜਿਹੜੀ ਲੋਕਾਂ ਵਾਸਤੇ ਹੋਵੇ ਉਹਨਾਂ ਦੀ ਕਲਾ ਹੁਣ ਜਾ ਕਿੱਧਰ ਨੂੰ ਰਹੀ ਆ ਇਹਨਾਂ ਕਲਾਕਾਰਾਂ ਦੀ ਜਾਣੀ ਉਹ ਸਾਰੇ ਹਾਕਮਾਂ ਦੇ ਹੱਕ 'ਚ ਖੜੇ ਨਾ ਉਹਨੂੰ ਅਸੀਂ ਕਲਾ ਹੀ ਨਹੀਂ ਕਹਿ ਸਕਦੇ ਲੋਕਾਂ ਨੂੰ ਕਿੰਨਾ ਭਰਮਾਇਆ ਅਸੀਂ ਉਹਨੂੰ ਦੱਸਣਾ ਸੀ ਇਹ ਗੱਲ ਵੀ ਆਹ ਜਿਹੜਾ ਸਾਡੇ ਸੈਲੋਂ ਵਾਲਾ ਹੁਣ ਆਹ ਮੰਡੀਆਂ ਖਤਮ ਕਰੀਆਂ ਇਹ ਠੀਕ ਹੈ ਸਾਡੇ ਮਜ਼ਦੂਰਾਂ ਦਾ ਜ਼ਿਆਦਾ ਕਰਤਾ ਟਰੱਕਾਂ ਵਾਲਿਆਂ ਦਾ ਜ਼ਿਆਦਾ ਕਰਤਾ ਉੱਥੇ ਕੋਈ ਵੀ ਜਾਣੀ ਸਾਰਿਆਂ ਦਾ ਸਾਰਾ ਰੁਜ਼ਗਾਰ ਖੁੱਸਦਾ ਇੱਕੋ ਹੀ ਬੰਦਾ ਉੱਥੇ ਕੰਮ ਕਰੀ ਜਾਂਦਾ ਸੈਲੋ 'ਚ ਅਸੀਂ ਉਹ ਰੁਜ਼ਗਾਰ ਨੂੰ ਬਚਾਉਣ ਖਾਤਰ ਤੁਰੇ ਹੋਏ ਹਾਂ ਕਿਉਂਕਿ ਇਸ ਤੋਂ ਬਾਅਦ ਸਾਡਾ ਭੁੱਖ ਨਾਲ ਹੀ ਟੱਕਰਾ ਹੋਊ ਤਾਂ ਸਾਡਾ ਕੋਈ ਗੁਜ਼ਾਰਾ ਨਹੀਂ ਬਣ ਸਕਦਾ ਅਸੀਂ ਇਸ ਕਰਕੇ ਉਹਨਾਂ ਨੂੰ ਸਵਾਲ ਕਰਨੇ ਨਾ ਕੋਈ ਉਹਨਾਂ ਨੇ ਕੁਝ ਨਹੀਂ ਕਰਨਾ ਨਾ ਅਸੀਂ ਰੋੜਾ ਮਾਰਨਾ ਨਾ ਕੋਈ ਗਾਲ ਦੇਣੀ ਨਾ ਮਾੜਾ ਸ਼ਬਦ ਬੋਲਣਾ ਅਸੀਂ ਸਿਰਫ ਸਵਾਲ ਪੁੱਛਣੇ ਨੇ ਉਹਨਾਂ ਤੋਂ ਇਹ ਸਵਾਲ ਵੀ ਨਹੀਂ ਸਾਨੂੰ ਪੁੱਛਣ ਦਿੰਦਾ ਇੱਥੋਂ ਦਾ ਪ੍ਰਸ਼ਾਸਨ ਹੈ ਜਿਹੜਾ ਉਹ ਕਹਿੰਦੇ ਕੁੱਟਾਂਗੇ ਵੀ ਮਾਰਾਂਗੇ ਵੀ ਪਰ ਰੋਣ ਨਹੀਂ ਦਿੰਦੇ ਸਾਨੂੰ ਰੋਣ ਨਹੀਂ ਦਿੰਦੇ ਅਸੀਂ ਰੋਣ ਵਾਸਤੇ ਆਏ ਸੀ 750 ਦੀ ਕਾਤਲ ਹੈ ਇੱਕ ਨੌਜਵਾਨ ਸ਼ੌਹਕਾਰਨ ਦੀ ਕਾਤਲ ਹੈ ਅਸੀਂ ਉਹਨਾਂ ਦੇ ਬੈਨ ਪਾਉਣੇ ਸੀ ਵੀ ਅਸੀਂ ਰੋਣੇ ਆ ਅਸੀਂ ਕਿਉਂ ਲੜਦੇ ਆ ਅਸੀਂ ਸੜਕਾਂ ਤੇ ਸਾਡਾ ਸ਼ੌਂਕ ਨਹੀਂ ਹੈਗਾ ਅਸੀਂ ਸੜਕਾਂ ਤੇ ਆਪਦੀਆਂ ਮੰਗਾਂ ਬਣਾਉਣ ਵਾਸਤੇ ਆਪਦਾ ਕਿੱਤਾ ਬਚਾਉਣ ਵਾਸਤੇ ਆਪਦੀ ਖੇਤੀ ਬਚਾਉਣ ਵਾਸਤੇ MSP ਬਚਾਉਣ ਵਾਸਤੇ ਅੱਜ ਖੇਤੀ ਘਾਟੇ ਦਾ ਧੰਦਾ ਕਿਵੇਂ ਇੱਥੋਂ ਦੀ ਸਰਕਾਰ ਰੌਲਾ ਪਾ ਰਹੀ ਹੈ ਬੇਰੁਜ਼ਗਾਰੀ ਦੀ ਭੰਨੀ ਹੋਈ ਨੌਜਵਾਨੀ ਵਿਦੇਸ਼ਾਂ ਦੀ ਧਰਤੀ ਵੱਲ ਰੁੱਖ ਕੀਤਾ ਹੋਇਆ ਹੈ ਜਿਹਨੂੰ ਪੰਜ ਦਰਿਆਵਾਂ ਦੀ ਧਰਤੀ ਕਿਹਾ ਜਿਹਨੂੰ ਸੋਨੇ ਦੀ ਚਿੜੀ ਕਿਹਾ ਰੰਗਲਾ ਪੰਜਾਬ ਕਿਹਾ ਅੱਜ ਸਾਡੇ ਨੌਜਵਾਨਾਂ ਦਾ ਇਹਦੇ ਤੋਂ ਮੋਹ ਭੰਗ ਕਿਉਂ ਹੋ ਗਿਆ ਕਿਉਂਕਿ ਕੁੱਲ ਅਦਾਰਾ ਜਿਹੜਾ ਉਹ ਇਹਨਾਂ ਨੇ ਕਾਰਪੋਰੇਟ ਘਰਾਣਿਆਂ ਨੂੰ ਦਿੱਤਾ ਹੈ ਤਾਂ ਕਰਕੇ ਅਸੀਂ ਆਪਦਾ ਪ੍ਰਦਰਸ਼ਨ ਕਰਨ ਆਏ ਆ ਇੱਥੇ ਰੋਸ ਕਰਨ ਆਏ ਆ ਤੇ ਇੱਥੋਂ ਦੀ ਸਮੇਂ ਦੀ ਹਕੂਮਤ ਇੱਥੋਂ ਦਾ ਪੁਲਿਸ ਪ੍ਰਸ਼ਾਸਨ ਡਾਂਗ ਦੇ ਨਾਲ ਸਾਨੂੰ ਜਵਾਨਬੰਦੀ ਕਰਦਾ ਸਾਨੂੰ ਬੋਲਣ ਨਹੀਂ ਦਿੰਦਾ ਸਾਨੂੰ ਗੱਲ ਨਹੀਂ ਦੱਸਣ ਦਿੰਦਾ ਇਸ ਕਰਕੇ ਅਸੀਂ ਇਹਦੀ ਨਿਖੇਧੀ ਕਰਦੇ ਆ ਇੱਥੋਂ ਦੇ ਬਠਿੰਡੇ ਦੇ ਪੁਲਿਸ ਪ੍ਰਸ਼ਾਸਨ ਦੀ ਜਿਹਨੇ ਕਿਹਾ ਵੀ ਇੱਕ ਪਾਸੇ ਤੁਸੀਂ ਸ਼ਾਂਤਮਈ ਪ੍ਰਦਰਸ਼ਨ ਕਰ ਲਿਓ ਰੋਸ ਕਰ ਲਿਓ ਤੁਹਾਨੂੰ ਅਧਿਕਾਰ ਹੈ ਇੱਥੇ ਜਮਹੂਰੀਅਤ ਹੈ ਇੱਥੇ ਜਿਹੜਾ ਜਮਹੂਰੀਅਤ ਦਾ ਰੌਲਾ ਪਾਇਆ ਜਾਂਦਾ ਇੱਥੇ ਆਜ਼ਾਦੀ ਦਾ ਰੌਲਾ ਪਾਇਆ ਜਾਂਦਾ ਆਹ ਇੱਥੇ ਆਜ਼ਾਦੀ ਇੱਥੇ ਗੱਲ ਕਹਿਣ ਵਾਸਤੇ ਲੋਕ ਆਏ ਨੇ ਦੱਸਣ ਵਾਸਤੇ ਆਏ ਨੇ ਜਿਹਦਾ ਜੇ ਡਾਕਟਰ ਕੋਲੇ ਉਹੀ ਜਾਊ ਜਿਹਦਾ ਪੇਟ ਦੁਖਦਾ ਹੋਊ ਜਿਹਦਾ ਬੁਖਾਰ ਹੋਊ ਜਿਹਨੂੰ ਉਹ ਅੱਜ ਜੇ ਡਾਕਟਰ ਕੋਲੇ ਜਾਊ ਫੇਰ ਹੀ ਉਹਦਾ ਹੱਲ ਹੋਊ ਅੱਜ ਸਾਨੂੰ ਇੱਥੇ ਗੱਲ ਦੱਸਣ ਤੋਂ ਵੀ ਰੋਕਿਆ ਗਿਆ ਹੈ ਲਗਾਤਾਰ ਤੁਹਾਡੇ ਨਾਲ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਆ ਇਹਨਾਂ ਤਸਵੀਰਾਂ ਦੇ ਵਿੱਚ ਕੀ ਕੁਝ ਸਾਹਮਣੇ ਆ ਰਿਹਾ ਹੰਸਰਾਜ ਹੰਸ ਦਾ ਵਿਰੋਧ ਕਰ ਰਹੀਆਂ ਕਿਸਾਨ ਜਥੇਬੰਦੀਆਂ ਤਾਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਪ੍ਰਸ਼ਾਸਨ ਦੇ ਨਾਲ ਬਹਿਸ ਹੁੰਦੇ ਤੁਹਾਨੂੰ ਦਿਖਾਇਆ ਗਿਆ ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ ਸਾਨੂੰ ਪ੍ਰਸ਼ਾਸਨ ਭਰੋਸਾ ਦੇ ਕੇ ਲਿਆਇਆ ਸੀ ਕਿ ਅਸੀਂ ਤੁਹਾਨੂੰ ਨੇੜੇ ਲੈ ਕੇ ਜਾਵਾਂਗੇ ਤੁਸੀਂ ਜਿਸ ਤਰ੍ਹਾਂ ਦਾ ਪ੍ਰਦਰਸ਼ਨ ਕਰਨਾ ਹੋਇਆ ਕਰ ਲਿਓ ਪਰ ਦੂਸਰੇ ਪਾਸੇ ਕਿਸਾਨ ਜਥੇਬੰਦੀਆਂ ਦਾ ਇਹ ਵੀ ਕਹਿਣਾ ਹੈ ਕਿ ਸਾਨੂੰ ਬਹੁਤਾ ਪਿੱਛੇ ਜਿਹੜਾ ਕਿ ਰੋਕ ਲਿਆ ਗਿਆ ਇਸ ਤੋਂ ਥੋੜੀ ਦੂਰੀ ਤੇ ਜੇਕਰ ਗੱਲ ਕੀਤੀ ਜਾਵੇ ਤਾਂ 100-200 ਮੀਟਰ ਦੀ ਦੂਰੀ ਤੇ ਹੰਸਰਾਜ ਹੰਸ ਨੇ ਆਉਣਾ ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿਉਂਕਿ ਇੱਕ ਪਾਸੇ ਪੰਜਾਬ ਦੀ ਪੁਲਿਸ ਪੰਜਾਬ ਦਾ ਪ੍ਰਸ਼ਾਸਨ ਖੜਾ ਹੋਇਆ ਤਾਂ ਦੂਸਰੇ ਪਾਸੇ ਕਿਸਾਨ ਜਥੇਬੰਦੀਆਂ ਖੜੀਆਂ ਹੋਈਆਂ ਨੇ ਕਿਉਂਕਿ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤਾਂ ਇਹਨਾਂ ਤਸਵੀਰਾਂ ਦੇ ਜ਼ਰੀਏ ਹੋਰ ਵੀ ਬਹੁਤ ਕੁਝ ਬਿਆਨ ਹੋਊਗਾ ਉਹ ਤਸਵੀਰਾਂ ਅਸੀਂ ਤੁਹਾਡੇ ਨਾਲ
ਪਲ ਪਲ ਤੇ ਸਾਂਝੀਆਂ ਕਰਦੇ ਰਵਾਂਗੇ। ਹੈਲੋ ਆ ਭਰਾਵੋ ਸ਼ਹਿਰ ਵਾਸੀਆਂ ਨੂੰ ਅਸੀਂ ਦੱਸਣ ਲੱਗੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਾਡੇ ਨਾਲ ਇਹ ਲੁੱਟ ਖੋਹ ਕਰ ਰਹੇ ਨੇ ਤੇ ਧਰਤੀਆਂ ਦੇ ਦੁਕਾਨਦਾਰ ਦਾ ਜਿਹੜੇ ਭੋਗ ਪਾਉਂਦਾ ਨੇ ਸ਼ਬਦ ਲਾ ਲਓ ਮੇਰੇ ਆ ਬੈਰੀਕੇਡ ਕਰਨ ਲੱਗੀ ਆ ਬੈਰੀਕੇਡ ਕਰਨ ਲੱਗੀ ਦੋ ਬੰਦੇ ਭੇਜੋ ਵੇਖ ਕੇ ਆਉਣਗੇ ਆ ਬੈਰੀਕੇਡ ਕਰਨ ਲੱਗੀ ਬੈਰੀਕੇਡ ਕਰਨ ਦਾ ਮਤਲਬ ਇਹ ਸੁਣੋ ਪ੍ਰਚਾਰ ਕਰਾ ਰਹੇ ਹਾਂ ਅਸੀਂ ਮੁਲਕ ਨੂੰ ਮੋਦੀ ਦੇ ਹੱਕ ਦੇ ਵਿੱਚ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਛੋਟੀਆਂ ਨੌਕਰੀਆਂ ਜਾਣਗੀਆਂ ਮੈਂ ਕਿਹਾ ਮੁੱਖ ਵਿਕਲਾ ਵੀ ਮੈਂ ਕਿਹਾ ਨੌਕਰੀਆਂ ਜਾ ਖੜਾ ਭਾਜਪਾ ਸਰਕਾਰ ਮੁਰਦਾਬਾਦ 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 ਮੋਦੀ ਸਰਕਾਰ ਹਾਏ ਹਾਏ ਮੋਦੀ ਸਰਕਾਰ ਮੁਰਦਾਬਾਦ ਮੁਰਦਾਬਾਦ ਪੰਜਾਬ ਪੁਲਿਸ ਮੁਰਦਾਬਾਦ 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 ਪੰਜਾਬ ਪੁਲਿਸ ਮੁਰਦਾਬਾਦ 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 ਸਾਡੀ ਗੱਲ ਮੰਨਦੇ ਹੋ ਤੁਸੀਂ ਸਾਨੂੰ ਤੁਸੀਂ ਵਿਸ਼ਵਾਸ ਪ੍ਰਧਾਨ ਜੀ ਸੁਣੋ ਗੱਲ ਪਹਿਲਾਂ ਠੀਕ ਹੈ ਅਸੀਂ ਤੁਹਾਨੂੰ ਇਦਾਂ ਹੀ ਜਾਣਦੇ ਹਾਂ ਐਸਪੀ ਸਾਹਿਬ ਦਾ ਮੈਂ ਸਿਰਫ ਗੱਲ ਕਰਨੀ ਆਏ ਹਾਂ ਤੁਹਾਨੂੰ ਤੁਹਾਡੀ ਗੱਲ ਫੇ ਨੰਗੋ ਹਮ ਯਾਰ ਗੱਲ ਕਰਨੀ ਨਹੀਂ ਹੈਗੀ ਕਿਉਂ ਭਾਈ ਹਮ ਨੰਗੋ ਯਾਰ ਕਰੋ ਲਗਾਓਗੇ ਇਹ ਤੋਂ ਬਾਅਦ ਚ ਤਾਨਾਸ਼ਾਹੀ ਹੈ ਕਿੰਨਾ ਚਿਰ ਚ 2 ਮਿੰਟ ਤਾਂ ਹੋ ਗਏ ਬੁਲ ਤਾਂ 20 ਮਿੰਟ ਹੋ ਗਏ ਤਾਨਾਸ਼ਾਹੀ ਹੈ ਅਸੀਂ ਤੁਹਾਡੇ ਤੇ ਭਰੋਸਾ ਕਰਾਂਗੇ ਅਸੀਂ ਕਿਹਾ ਸੀ ਤੁਹਾਨੂੰ ਗੈਸ ਏਜੰਸੀ ਤੱਕ ਜਾਣ ਦਿਓ ਤੁਸੀਂ ਕਿਉਂ ਨਹੀਂ ਜਾਣਦੇ ਗੈਸ ਏਜੰਸੀ ਤੱਕ ਅਸੀਂ ਉੱਥੇ ਬੈਠ ਕੇ ਵਿਰੋਧ ਕਰਾਂਗੇ ਗੈਸ ਏਜੰਸੀ ਤੱਕ ਕਿਉਂ ਨਹੀਂ ਜਾਣਦੇ ਆਹ ਬੈਰੀਕੇਡ ਕਿਉਂ ਕੀਤੇ ਨੇ ਤੁਸੀਂ ਰਲੇ ਹੋਏ ਉਹਨਾਂ ਨਾਲ ਆਪਣੀ ਡਿਊਟੀ ਦੇ ਚੱਕਰ 'ਚ ਪੰਜਾਬ ਬਰਬਾਦ ਕਰ ਦਿਓਗੇ ਤੁਸੀਂ ਸਾਡਾ ਭਰਾ ਮਰ ਗਿਆ ਹਰਿਆਣੇ 'ਚ ਸਭ ਕਰਨ ਵੱਲੋਂ ਮਾਰਿਆ ਭਾਜਪਾ ਨੇ ਵੱਲੋਂ ਮਾਰਿਆ ਬੋਲੇ ਨਹੀਂ ਅੱਜ ਜਦੋਂ ਹਰਿਆਣੇ ਵਾਲੇ ਕਹੂੰਗਾ ਵੀ ਡਿਊਟੀ ਦੇ ਵਿੱਚ ਅਸੀਂ ਡਿਊਟੀ ਦੇ ਵਿੱਚ ਵਿਗੜ ਪਾਇਆ ਨੇ ਕੱਲੀ ਡਿਊਟੀ ਖਾਤਰ ਨਾ ਦੇਖੋ ਪਛਤਾਓਗੇ ਜਿੱਦੇ ਸਾਰਾ ਕੁਝ ਇਹਨਾਂ ਨੇ ਦੇਖੋ ਲੁੱਟਿਆ ਤੁਸੀਂ ਰਹਿਣਾ ਤੁਹਾਡੇ ਕੋਲੇ ਵੀ ਕੱਖ ਨਹੀਂਗਾ ਸਾਨੂੰ ਤਾਂ ਲੁੱਟਣ ਲੱਗੇ ਰਹਿਣਾ ਤੁਹਾਡੇ ਕੋਲੇ ਵੀ ਕੱਖ ਨਹੀਂ ਮੁਰਦਾਬਾਦ ਮੁਰਦਾਬਾਦ ਬੀਜੇਪੀ ਦੀ ਝੂਠ ਖਾਣਾ ਪ੍ਰਸ਼ਾਸਨ ਮੁਰਦਾਬਾਦ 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 ओ भाई जमीन तेरी भी जाऊगी जमीन तेरी भी जानी है छोटी भी जानी है ਪ੍ਰਸ਼ਾਸਨ ਮੁਰਦਾਬਾਦ ਬੀਜੇਪੀ ਦੀ ਚਗਲ ਖਾਣਾ ਪ੍ਰਸ਼ਾਸਨ ਮੁਰਦਾਬਾਦ मुर्दाबाद मुर्दाबाद ਬੀਜੇਪੀ ਦੀ ਝੂਠ ਖਾਣਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ मुर्दाबाद मुर्दाबाद ਬੀਜੇਪੀ ਦੀ ਝੂਠ ਖਾਣਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ ਮੁਰਦਾਬਾਦ ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ मुर्दाबाद मुर्दाबाद ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ मुर्दाबाद मुर्दाबाद ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ ਤਾਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਤਾਂ ਤਸਵੀਰਾਂ ਰਹਿਣ ਦਿਓ ਜਦੋਂ ਇਹ ਐਂ ਕਰਦੇ ਆ। ਆਪਣੇ ਦੋ ਅੱਗੋਂ ਨੂੰ ਨਹੀਂ ਨਿਕਲ ਦਿੰਦੇ ਰਹਿਣ ਦਿਓ ਇਹ ਗੱਲਬਾਤ ਨਹੀਂ ਕਰਦੇ ਪ੍ਰਧਾਨ ਜੀ ਗੱਲ ਸੁਣੋ ਇੱਧਰ ਇਹ ਪ੍ਰਧਾਨ ਜੀ ਗੱਲ ਸੁਣੋ ਪਹਿਲਾਂ ਗੱਲ ਸੁਣੋ ਵਿਸ਼ਵਾਸ ਰੱਖੋ ਠੀਕ ਹੈ ਤੁਸੀਂ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਆਪਣਾ ਕਰੋ ਅਸੀਂ ਬਿਲਕੁਲ ਡੈਮੋਕ੍ਰੈਟਿਕ ਤਰੀਕੇ ਨਾਲ ਤੁਹਾਨੂੰ ਪਰ ਧੱਕਾ ਮੁੱਕੀ ਚ ਕੋਈ ਮੈਂ ਨਹੀਂ ਕਰਦਾ ਹਾਂ ਡਿਪਟੀ ਸਾਹਿਬ ਨੂੰ ਬੁਲਾਓ ਡੀਐਸਪੀ ਸਾਹਿਬ ਤਾਂ ਬਿਲਕੁਲ ਜਿਹੜੀ ਕਿ ਸਹਿਮਤੀ ਬਣੀ ਆ ਕਿਤੇ ਨਾ ਕਿਤੇ ਜਾ ਕੇ ਕਾਫੀ ਜਦੋਜਹਿਦ ਤੋਂ ਬਾਅਦ ਜਿਹੜੀ ਸਹਿਮਤੀ ਆ ਉਹ ਬਣਦੀ ਨਜ਼ਰ ਆਈ ਆ ਹੰਸਰਾਜ ਹੰਸ ਦੇ ਨਾਲ ਜਿਹੜੀ ਕਿ ਇੱਕ ਤਰ੍ਹਾਂ ਦੀ ਜਿਹੜੀ ਕਿ ਪ੍ਰਦਰਸ਼ਨ ਕਰਨ ਦੀ ਇੱਥੇ ਗੱਲ ਆ ਜਿਹੜੀ ਕਿ ਹੋ ਰਹੀ ਆ ਹੰਸਰਾਜ ਹੰਸ ਦੇ ਆਉਣ ਤੇ ਤਾਂ ਦੂਸਰੇ ਪਾਸੇ ਜਿਹੜਾ ਕਿ ਇੱਕ ਤਰ੍ਹਾਂ ਦੀ ਜਿਹੜੀ ਕਿ ਸਹਿਮਤੀ ਆ ਉਹ ਬਣਦੀ ਨਜ਼ਰ ਆ ਰਹੀ ਆ ਤਾਂ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਕਹਿ ਕੇ ਲਿਆਂਦਾ ਗਿਆ ਸੀ ਕਿ ਅਸੀਂ ਭਰੋਸੇ ਦੇ ਵਿੱਚ ਤੁਹਾਨੂੰ ਲੈ ਕੇ ਚੱਲੇ ਹਾਂ ਤਾਂ ਅਸੀਂ ਅੱਗੇ ਲਿਜਾ ਕੇ ਤੁਹਾਨੂੰ ਬਿਠਾ ਦੇਵਾਂਗੇ ਜਿੱਥੇ ਤੁਸੀਂ ਕਹੋਗੇ ਤਾਂ ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ
ਤਾਂ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਬੈਕ ਸਾਈਡ ਤੇ ਕਿਸਾਨ ਆਗੂ ਨੇ, ਨਾਲ ਪ੍ਰਸ਼ਾਸਨ ਹੈ ਜਿਹੜਾ ਕਿ ਇੱਕ ਤਰ੍ਹਾਂ ਦਾ ਪ੍ਰਦਰਸ਼ਨ ਹੈ ਉਹਨਾਂ ਦੇ ਵੱਲੋਂ ਕਰਨਾ ਵਾ। ਅਸੀਂ ਚੱਕੀ ਤੋਂ ਪਿੱਛੇ ਬਹਿ ਜਾਾਂਗੇ, ਜਿਹੜੀ ਆਟਾ ਚੱਕੀ ਅਸੀਂ ਠੰਡੇ ਚ ਗਏ ਉਰਲੇ ਪਾਸੇ ਬੈਠੇ ਨਾਲ ਹੀ ਸੀ ਇਹ ਕੀ ਕਰਤਾ ਉੱਥੇ ਸੀ ਆਪਦੇ ਆਪਣਾ ਜਜ਼ਬਾਤ ਹੈ ਜਿਹੜਾ ਉਹ ਆਪਣਾ ਦੱਸੇ। ਬੀਬੀ ਵਾਲੇ ਚੌਂਕ 'ਚ ਖੜਦੇ ਰਹੀਆਂ ਕੋਈ ਗੱਲ ਨਹੀਂ ਤੁਸੀਂ ਸਾਡੇ ਆਪਦੇ ਹੋ ਅਸੀਂ ਸਾਡੇ ਆਪ ਤੁਸੀਂ ਸਾਡੇ ਆਪ ਦੇ ਹੋ। ਨਹੀਂ, ਪਰ ਜਿੰਨਾ ਟਾਈਮ ਜਿਹੜਾ patience level ਹੈ ਬਹੁਤ ਵੱਡਾ ਹੈ। ਤੁਸੀਂ ਗੁਲਾਮੀ ਚੋਂ ਅਸੀਂ ਤੁਹਾਨੂੰ ਮੇਰੇ ਗੱਲ ਸੁਣ ਉਹਦਾ ਪਰ ਮੇਰੀ ਬੇਇੱਜ਼ਤੀ ਕਰਾ ਦੇ ਨਹੀਂ ਕਰੋ। ਮੇਰੀ ਬੇਇੱਜ਼ਤੀ ਜੇ ਬੇਇੱਜ਼ਤੀ ਹੋਵੇ ਮੁੜ ਕੇ ਸਾਡੇ ਨਾਲ ਗੱਲ ਨਾ ਕਰਿਓ ਤੁਸੀਂ। ਗੱਲ ਤਾਂ ਇੱਥੇ ਹੀ ਆਉਂਦੀ ਆ, ਤੁਹਾਡੇ ਤੋਂ ਵਿਸ਼ਵਾਸ ਕਰੀ ਜਾਂਦੇ, ਸਾਡੇ ਤੋਂ ਤੁਹਾਨੂੰ ਵਿਸ਼ਵਾਸ ਡਾਂਗ ਨਹੀਂ ਹੈਗੀ ਆ, ਫਿਰ ਤੁਹਾਡੇ ਫੇਰ ਦਿਓ ਸਾਡੇ ਤੇ। ਆਹੋ ਫਿਰ ਤੁਹਾਨੂੰ ਕੋਲ ਹੈਗੀ ਸਿੱਟੀਆਂ ਗੋਲੀਆਂ ਉੱਥੇ ਕਿਤੇ ਚਲਾਈਆਂ ਨੇ, ਤੁਹਾਡੇ ਕੋਲੇ ਵੀ ਡਾਂਗ ਹੈਗੀ ਆ, ਸੌਖੇ ਤਰੀਕੇ ਨਾਲ ਫੇਰ ਦਿਓ। ਮੀਡੀਆ ਚ ਆਏ ਖਨੌਰੀ ਦੀ ਗਲੀਆਂ ਨਹੀਂ ਹਾਂ, ਡਾਂਗ ਫੇਰ ਦਿਓ, ਤੁਹਾਡੇ ਕੋਲ ਡਾਂਗ ਹੈਗੀ ਆ। ਲੋਕਾਂ ਦੀ ਜਵਾਨ ਜ਼ਮੀਰਾਂ ਹੈਗੀਆਂ ਉਹਨਾਂ ਦੀਆਂ, ਜਿਨ੍ਹਾਂ ਦਾ ਬਚਾਅ ਕਰੀ ਜਾਂਦੇ ਆ ਉਹ ਸਾਡੇ ਆਪ ਦੇ ਨਾਲ ਆਏ ਨਹੀਂ ਪਤਾ। ਇੱਥੇ ਹੰਸਰਾਜ ਹੰਸ ਇੱਥੇ ਅੱਜ ਭਾਜ ਉਹਦਾ ਤੜਕੇ ਨੂੰ ਪਤਾ ਦੂਜੇ ਪਾਸੇ ਵਗ ਗਏ। ਸਾਡੇ ਨਾਲ ਰੋਜ਼ ਉਹ ਤਾਂ ਆਪਾਂ ਤੋਂ ਜਮਾ ਹੀ ਖਤਮ ਹੋਏ ਪਏ ਨੇ, ਉਹਨਾਂ ਦੀਆਂ ਜ਼ਮੀਰਾਂ ਵੀ ਖਤਮ ਹੋਈਆਂ ਪਈਆਂ। ਉਹਨਾਂ ਦੇ ਕਿਹੜੇ ਤਵਾਰੀਆਂ ਵਿਸ਼ਵਾਸ ਹੈ, ਉਹਨਾਂ ਦੇ ਬਚਾਅ ਕਰੀ ਜਾਂਦੇ ਆ। ਉਹ ਤਾਂ ਕਿਸੇ ਦੇਸ਼ 'ਚ ਵੀ ਜਾਂਦੇ ਆ, ਜਮਹੂਰੀਅਤ ਹੈਗੀ, ਬੋਲ ਸਕਦੇ, ਅਸੀਂ ਖੜ ਸਕਦੇ ਆ, ਅਸੀਂ ਉਹਨਾਂ ਨੂੰ ਸਵਾਲ ਪੁੱਛ ਸਕਦੇ ਆ। ਉਹਨਾਂ ਦਾ ਕਿੰਨਾ ਫਿਕਰ ਜਾਗਦਾ ਹੈ, ਕਿੰਨਾ ਸਾਡਾ ਫਿਕਰ ਹੈ ਪ੍ਰੋਗਰਾਮ ਸਾਡੇ ਹੰਸਰਾਜ 700 ਕਤਲਾਂ ਨੂੰ ਦਾ। ਸਵਾਲ ਕਰਨ ਦਾ ਸੀ ਬਈ ਜੋ ਕੁਝ ਇੱਥੇ ਚੱਲ ਰਿਹਾ ਹੈ, ਕੀ ਤੁਸੀਂ ਉਹਦੇ ਨਾਲ ਸਹਿਮਤ ਹੋ? ਇੱਕ ਕਲਾਕਾਰ ਆ ਉਹ, ਕਲਾ ਉਹ ਹੁੰਦੀ ਆ ਜਿਹੜੀ ਲੋਕਾਂ ਵਾਸਤੇ ਹੋਵੇ। ਉਹਨਾਂ ਦੀ ਕਲਾ ਹੁਣ ਜਾ ਕਿੱਧਰ ਨੂੰ ਰਹੀ ਆ ਇਹਨਾਂ ਕਲਾਕਾਰਾਂ ਦੀ? ਜਾਣੀ ਉਹ ਸਾਰੇ ਹਾਕਮਾਂ ਦੇ ਹੱਕ 'ਚ ਖੜੇ ਨਾ, ਉਹਨੂੰ ਅਸੀਂ ਕਲਾ ਹੀ ਨਹੀਂ ਕਹਿ ਸਕਦੇ। ਲੋਕਾਂ ਨੂੰ ਕਿੰਨਾ ਭਰਮਾਇਆ, ਅਸੀਂ ਉਹਨੂੰ ਦੱਸਣਾ ਸੀ ਇਹ ਗੱਲ ਵੀ ਆਹ ਜਿਹੜਾ ਸਾਡੇ ਸੈਲੋਂ ਵਾਲਾ ਹੁਣ ਆਹ ਮੰਡੀਆਂ ਖਤਮ ਕਰੀਆਂ ਇਹ ਠੀਕ ਹੈ। ਸਾਡੇ ਮਜ਼ਦੂਰਾਂ ਦਾ ਜ਼ਿਆਦਾ ਕਰਤਾ, ਟਰੱਕਾਂ ਵਾਲਿਆਂ ਦਾ ਜ਼ਿਆਦਾ ਕਰਤਾ। ਉੱਥੇ ਕੋਈ ਵੀ ਜਾਣੀ ਸਾਰਿਆਂ ਦਾ ਸਾਰਾ ਰੁਜ਼ਗਾਰ ਖੁੱਸਦਾ, ਇੱਕੋ ਹੀ ਬੰਦਾ ਉੱਥੇ ਕੰਮ ਕਰੀ ਜਾਂਦਾ ਸੈਲੋ 'ਚ। ਅਸੀਂ ਉਹ ਰੁਜ਼ਗਾਰ ਨੂੰ ਬਚਾਉਣ ਖਾਤਰ ਤੁਰੇ ਹੋਏ ਹਾਂ, ਕਿਉਂਕਿ ਇਸ ਤੋਂ ਬਾਅਦ ਸਾਡਾ ਭੁੱਖ ਨਾਲ ਹੀ ਟੱਕਰਾ ਹੋਊ ਤਾਂ ਸਾਡਾ ਕੋਈ ਗੁਜ਼ਾਰਾ ਨਹੀਂ ਬਣ ਸਕਦਾ। ਅਸੀਂ ਇਸ ਕਰਕੇ ਉਹਨਾਂ ਨੂੰ ਸਵਾਲ ਕਰਨੇ ਨਾ, ਕੋਈ ਉਹਨਾਂ ਦੇ ਕੁਝ ਨਹੀਂ ਕਰਨਾ, ਨਾ ਅਸੀਂ ਰੋੜਾ ਮਾਰਨਾ, ਨਾ ਕੋਈ ਗਾਲ ਦੇਣੀ ਆ, ਨਾ ਮਾੜਾ ਸ਼ਬਦ ਬੋਲਣਾ। ਅਸੀਂ ਸਿਰਫ ਸਵਾਲ ਪੁੱਛਣੇ ਨੇ ਉਹਨਾਂ ਤੋਂ। ਇਹ ਸਵਾਲ ਵੀ ਨਹੀਂ ਸਾਨੂੰ ਪੁੱਛਣ ਦਿੰਦਾ ਇੱਥੋਂ ਦਾ ਪ੍ਰਸ਼ਾਸਨ ਹੈ ਜਿਹੜਾ। ਉਹ ਕਹਿੰਦੇ ਕੁੱਟਾਂਗੇ ਵੀ, ਮਾਰਾਂਗੇ ਵੀ, ਪਰ ਰੋਣ ਨਹੀਂ ਦਿੰਦੇ, ਸਾਨੂੰ ਰੋਣ ਨਹੀਂ ਦਿੰਦੇ। ਅਸੀਂ ਰੋਣ ਵਾਸਤੇ ਆਏ ਸੀ। 750 ਦੀ ਕਾਤਲ ਹੈ, ਇੱਕ ਨੌਜਵਾਨ ਸ਼ਾਹੂਕਾਰਨ ਦੀ ਕਾਤਲ ਹੈ। ਅਸੀਂ ਉਹਨਾਂ ਦੇ ਬੈਨ ਪਾਉਣੇ ਸੀ ਵੀ ਅਸੀਂ ਰੋਣੇ ਆ, ਅਸੀਂ ਕਿਉਂ ਲੜਦੇ ਆ। ਅਸੀਂ ਸੜਕਾਂ ਤੇ, ਸਾਡਾ ਸ਼ੌਂਕ ਨਹੀਂ ਹੈਗਾ। ਅਸੀਂ ਸੜਕਾਂ ਤੇ ਆਪਦੀਆਂ ਮੰਗਾਂ ਬਣਾਉਣ ਵਾਸਤੇ, ਆਪਦਾ ਕਿੱਤਾ ਬਚਾਉਣ ਵਾਸਤੇ, ਆਪਦੀ ਖੇਤੀ ਬਚਾਉਣ ਵਾਸਤੇ, MSP ਬਚਾਉਣ ਵਾਸਤੇ। ਅੱਜ ਖੇਤੀ ਘਾਟੇ ਦਾ ਧੰਦਾ ਕਿਵੇਂ ਇੱਥੋਂ ਦੀ ਸਰਕਾਰ ਰੌਲਾ ਪਾ ਰਹੀ ਹੈ। ਬੇਰੁਜ਼ਗਾਰੀ ਦੀ ਭੰਨੀ ਹੋਈ ਨੌਜਵਾਨੀ ਵਿਦੇਸ਼ਾਂ ਦੀ ਧਰਤੀ ਵੱਲ ਰੁੱਖ ਕੀਤਾ ਹੋਇਆ ਹੈ, ਜਿਹਨੂੰ 5 ਦਰਿਆਵਾਂ ਦੀ ਧਰਤੀ ਕਿਹਾ, ਜਿਹਨੂੰ ਸੋਨੇ ਦੀ ਚਿੜੀ ਕਿਹਾ, ਰੰਗਲਾ ਪੰਜਾਬ ਕਿਹਾ। ਅੱਜ ਸਾਡੇ ਨੌਜਵਾਨਾਂ ਦਾ ਇਹਦੇ ਤੋਂ ਮੋਹ ਭੰਗ ਕਿਉਂ ਹੋ ਗਿਆ? ਕਿਉਂਕਿ ਕੁੱਲ ਅਦਾਰਾ ਜਿਹੜਾ ਉਹ ਇਹਨਾਂ ਨੇ ਕਾਰਪੋਰੇਟ ਘਰਾਣਿਆਂ ਨੂੰ ਦਿੱਤਾ ਹੈ। ਤਾਂ ਕਰਕੇ ਅਸੀਂ ਆਪਦਾ ਪ੍ਰਦਰਸ਼ਨ ਕਰਨ ਆਏ ਆ, ਇੱਥੇ ਰੋਸ ਕਰਨ ਆਏ ਆ। ਤੇ ਇੱਥੋਂ ਦੀ ਸਮੇਂ ਦੀ ਹਕੂਮਤ, ਇੱਥੋਂ ਦਾ ਪੁਲਿਸ ਪ੍ਰਸ਼ਾਸਨ ਡਾਂਗ ਦੇ ਨਾਲ ਸਾਨੂੰ ਜਵਾਨਬੰਦੀ ਕਰਦਾ, ਸਾਨੂੰ ਬੋਲਣ ਨਹੀਂ ਦਿੰਦਾ, ਸਾਨੂੰ ਗੱਲ ਨਹੀਂ ਦੱਸਣ ਦਿੰਦਾ। ਇਸ ਕਰਕੇ ਅਸੀਂ ਇਹਦੀ ਨਿਖੇਧੀ ਕਰਦੇ ਆ ਇੱਥੋਂ ਦੇ ਬਠਿੰਡੇ ਦੇ ਪੁਲਿਸ ਪ੍ਰਸ਼ਾਸਨ ਦੀ, ਜਿਹਨੇ ਕਿਹਾ ਵੀ ਇੱਕ ਪਾਸੇ ਤੁਸੀਂ ਸ਼ਾਂਤਮਈ ਪ੍ਰਦਰਸ਼ਨ ਕਰ ਲਿਓ, ਰੋਸ ਕਰ ਲਿਓ, ਤੁਹਾਨੂੰ ਅਧਿਕਾਰ ਹੈ। ਇੱਥੇ ਜਮਹੂਰੀਅਤ ਹੈ, ਇੱਥੇ ਜਿਹੜਾ ਜਮਹੂਰੀਅਤ ਦਾ ਰੌਲਾ ਪਾਇਆ ਜਾਂਦਾ, ਇੱਥੇ ਆਜ਼ਾਦੀ ਦਾ ਰੌਲਾ ਪਾਇਆ ਜਾਂਦਾ। ਆਹ ਇੱਥੇ ਆਜ਼ਾਦੀ, ਇੱਥੇ ਗੱਲ ਕਹਿਣ ਵਾਸਤੇ ਲੋਕ ਆਏ ਨੇ, ਦੱਸਣ ਵਾਸਤੇ ਆਏ ਨੇ। ਜਿਹਦਾ ਜੇ ਡਾਕਟਰ ਕੋਲੇ ਉਹੀ ਜਾਊ ਜਿਹਦਾ ਪੇਟ ਦੁਖਦਾ ਹੋਊ, ਜਿਹਦਾ ਬੁਖਾਰ ਹੋਊ, ਜਿਹਨੂੰ ਉਹ ਅੱਜ ਜੇ ਡਾਕਟਰ ਕੋਲੇ ਜਾਊ ਫੇਰ ਹੀ ਉਹਦਾ ਹੱਲ ਹੋਊ। ਅੱਜ ਸਾਨੂੰ ਇੱਥੇ ਗੱਲ ਦੱਸਣ ਤੋਂ ਵੀ ਰੋਕਿਆ ਗਿਆ ਹੈ। ਲਗਾਤਾਰ ਤੁਹਾਡੇ ਨਾਲ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਇਹਨਾਂ ਤਸਵੀਰਾਂ ਦੇ ਵਿੱਚ ਕੀ ਕੁਝ ਸਾਹਮਣੇ ਆ ਰਿਹਾ। ਹੰਸਰਾਜ ਹੰਸ ਦਾ ਵਿਰੋਧ ਕਰ ਰਹੀਆਂ ਕਿਸਾਨ ਜਥੇਬੰਦੀਆਂ, ਤਾਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਪ੍ਰਸ਼ਾਸਨ ਦੇ ਨਾਲ ਬਹਿਸ ਹੁੰਦੇ ਤੁਹਾਨੂੰ ਦਿਖਾਇਆ ਗਿਆ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ ਸਾਨੂੰ ਪ੍ਰਸ਼ਾਸਨ ਭਰੋਸਾ ਦੇ ਕੇ ਲਿਆਇਆ ਸੀ ਕਿ ਅਸੀਂ ਤੁਹਾਨੂੰ ਨੇੜੇ ਲੈ ਕੇ ਜਾਵਾਂਗੇ, ਤੁਸੀਂ ਜਿਸ ਤਰ੍ਹਾਂ ਦਾ ਪ੍ਰਦਰਸ਼ਨ ਕਰਨਾ ਹੋਇਆ ਕਰ ਲਿਓ। ਪਰ ਦੂਸਰੇ ਪਾਸੇ ਕਿਸਾਨ ਜਥੇਬੰਦੀਆਂ ਦਾ ਇਹ ਵੀ ਕਹਿਣਾ ਹੈ ਕਿ ਸਾਨੂੰ
ਬਹੁਤਾ ਪਿੱਛੇ ਜਿਹੜਾ ਕਿ ਰੋਕ ਲਿਆ ਗਿਆ। ਇਸ ਤੋਂ ਥੋੜੀ ਦੂਰੀ ਤੇ ਜੇਕਰ ਗੱਲ ਕੀਤੀ ਜਾਵੇ ਤਾਂ 100-200 ਮੀਟਰ ਦੀ ਦੂਰੀ ਤੇ ਹੰਸਰਾਜ ਹੰਸ ਨੇ ਆਉਣਾ ਹੈ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਇੱਕ ਪਾਸੇ ਪੰਜਾਬ ਦੀ ਪੁਲਿਸ, ਪੰਜਾਬ ਦਾ ਪ੍ਰਸ਼ਾਸਨ ਖੜਾ ਹੋਇਆ ਤਾਂ ਦੂਸਰੇ ਪਾਸੇ ਕਿਸਾਨ ਜਥੇਬੰਦੀਆਂ ਖੜੀਆਂ ਹੋਈਆਂ ਨੇ। ਕਿਉਂਕਿ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤਾਂ ਇਹਨਾਂ ਤਸਵੀਰਾਂ ਦੇ ਜ਼ਰੀਏ ਹੋਰ ਵੀ ਬਹੁਤ ਕੁਝ ਬਿਆਨ ਹੋਊਗਾ। ਉਹ ਤਸਵੀਰਾਂ ਅਸੀਂ ਤੁਹਾਡੇ ਨਾਲ ਪਲ-ਪਲ ਤੇ ਸਾਂਝੀਆਂ ਕਰਦੇ ਰਵਾਂਗੇ। ਹੈਲੋ ਆ ਭਰਾਵੋ, ਸ਼ਹਿਰ ਵਾਸੀਆਂ ਨੂੰ ਅਸੀਂ ਦੱਸਣ ਲੱਗੇ ਹਾਂ, ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਾਡੇ ਨਾਲ ਇਹ ਲੁੱਟ ਖੋਹ ਕਰ ਰਹੇ ਨੇ ਤੇ ਧਰਤੀ ਦੇ ਮਕਾਨਾਂ ਦਾ ਇਹਨਾਂ ਨੇ ਭੋਗ ਪਾਉਂਦਾ ਨੇ। ਸ਼ਬਦ ਲਾ ਲਓ, ਸ਼ਬਦ ਲਾਓ ਮੇਰੇ ਜੇਲ੍ਹ ਆ ਬੈਰੀਕੇਡ ਕਰ ਲੱਗੀ ਮਤਲਬ ਆ ਬੈਰੀਕੇਡ ਕਰ ਲੱਗੀ ਲੋਕ ਦੇ ਵਿੱਚ ਵੇਖ ਕੇ ਆਉਂਦੇ ਆ ਬੈਰੀਕੇਡ ਕਰ ਲੱਗੀ ਬੈਰੀਕੇਡ ਕਰਨ ਦਾ ਮਤਲਬ ਇਹ ਸੁਣੋ, ਪ੍ਰਚਾਰ ਕਰਾ ਰਹੇ ਹਾਂ ਅਸੀਂ ਮੁਲਕ ਨੂੰ ਮੋਦੀ ਦੇ ਹੱਕ ਦੇ ਵਿੱਚ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਛੋਟੀਆਂ ਨੌਕਰੀਆਂ ਜਾਣਗੀਆਂ। ਮੈਂ ਕਿਹਾ ਮੁਲਕ ਵਿਕਣਾ ਵੀ ਮੈਂ ਕਿਹਾ ਨੌਕਰੀਆਂ ਵਿਕਣਾ ਜਾ ਖੜਾ ਭਾਜਪਾ ਸਰਕਾਰ ਮਰਦਾਬਾਦ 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 ਮੋਦੀ ਸਰਕਾਰ ਹਾਏ ਹਾਏ ਮੋਦੀ ਸਰਕਾਰ ਮਰਦਾਬਾਦ ਮਰਦਾਬਾਦ ਪੰਜਾਬ ਪੁਲਿਸ ਮਰਦਾਬਾਦ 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 ਪੰਜਾਬ ਪੁਲਿਸ ਮਰਦਾਬਾਦ ਮਰਦਾਬਾਦ ਮਰਦਾਬਾਦ। ਸਾਡੀ ਗੱਲ ਮੰਨਦੇ ਹੋ ਤੁਸੀਂ? ਸਾਨੂੰ ਤੁਸੀਂ ਵਿਸ਼ਵਾਸ ਪ੍ਰਧਾਨ ਜੀ ਸੁਣੋ ਗੱਲ ਠੀਕ ਹੈ, ਅਸੀਂ ਤੁਹਾਨੂੰ ਨਹੀਂ ਜਾਣਦੇ। ਐਸਪੀ ਸਾਹਿਬ ਦਾ ਮੈਂ ਸਿਰਫ ਗੱਲ ਕਰਨੀ ਆਇਆ ਜੀ, ਤੁਹਾਨੂੰ ਤੁਹਾਡੀ ਗੱਲ ਫੇ ਨੰਗੋ ਹਮ ਯਾਰ ਗੱਲ ਕਰਨੀ ਨਹੀਂ ਹੈਗੀ। ਆ ਭਾਈ ਹਮ ਕਰੋ ਨਾ ਹੋਗੇ ਇਹ ਤੋਂ ਬਾਅਦ ਚ ਤਾਨਾਸ਼ਾਹੀ ਹੈ। ਕਿੰਨਾ ਚਿਰ ਚ 2 ਮਿੰਟ ਤਾਂ ਹੋ ਗਏ, ਬੁਲਟ 20 ਮਿੰਟ ਹੋ ਗਏ। ਅਸੀਂ ਤੁਹਾਡੇ ਤੇ ਭਰੋਸਾ ਕਰਾਂਗੇ। ਅਸੀਂ ਕਿਹਾ ਸੀ ਤੁਹਾਨੂੰ ਗੈਸ ਏਜੰਸੀ ਤੱਕ ਜਾਣ ਦਿਓ, ਤੁਸੀਂ ਕਿਉਂ ਨਹੀਂ ਜਾਣ ਦਿੰਦੇ ਗੈਸ ਏਜੰਸੀ ਤੱਕ? ਅਸੀਂ ਉੱਥੇ ਬੈਠ ਕੇ ਵਿਰੋਧ ਕਰਾਂਗੇ, ਗੈਸ ਏਜੰਸੀ ਤੱਕ ਕਿਉਂ ਨਹੀਂ ਜਾਣ ਦਿੰਦੇ? ਆਹ ਬੈਰੀਕੇਡ ਕਿਉਂ ਕੀਤੇ ਨੇ? ਤੁਸੀਂ ਰਲੇ ਹੋਏ ਉਹਨਾਂ ਨਾਲ। ਆਪਣੀ ਡਿਊਟੀ ਦੇ ਚੱਕਰ 'ਚ ਪੰਜਾਬ ਬਰਬਾਦ ਕਰ ਦਿਓਗੇ ਤੁਸੀਂ। ਸਾਡਾ ਭਰਾ ਮਰ ਗਿਆ ਹਰਿਆਣੇ 'ਚ, ਸਭ ਕਰਨ ਵੱਲੋਂ ਮਾਰਿਆ, ਭਾਜਪਾ ਨੇ ਵੱਲੋਂ ਮਾਰਿਆ। ਬੋਲੇ ਨਹੀਂ ਅੱਜ ਉਹ ਹਰਿਆਣੇ ਵਾਲੇ ਪਛਤਾਉਂਗੇ ਵੀ ਡਿਊਟੀ ਦੇ ਵਿੱਚ, ਅਸੀਂ ਡਿਊਟੀ ਦੇ ਵਿੱਚ ਵਿਗੜ ਪਾਏ ਨੇ, ਕੱਲੀ ਡਿਊਟੀ ਖਾਤਰ ਨਾ ਦੇਖੋ, ਪਛਤਾਉਂਗੇ ਜਿੱਦੇ ਸਾਰਾ ਕੁਝ ਇਹਨਾਂ ਨੇ ਵੇਖੋ ਲੁੱਟਿਆ। ਤੁਸੀਂ ਰਹਿਣਾ ਤੁਹਾਡੇ ਕੋਲੇ ਵੀ ਕੱਖ ਨਹੀਂਗਾ, ਸਾਨੂੰ ਤਾਂ ਲੁੱਟਣ ਲੱਗੇ, ਰਹਿਣਾ ਤੁਹਾਡੇ ਕੋਲੇ ਵੀ ਕੱਖ ਨਹੀਂ। ਮਰਦਾਬਾਦ ਮਰਦਾਬਾਦ ਬੀਜੇਪੀ ਦੀ ਝੂਠ ਖਾਣਾ ਪ੍ਰਸ਼ਾਸਨ ਮੁਰਦਾਬਾਦ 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 ਮੁਰਦਾਬਾਦ। ਉਹ ਭਾਈ ਜ਼ਮੀਨ ਤੇਰੀ ਵੀ ਜਾਊਗੀ, ਜ਼ਮੀਨ ਤੇਰੀ ਵੀ ਜਾਣੀ ਹੈ, ਤੁਹਾਡੀ ਵੀ ਜਾਣੀ ਹੈ। ਪ੍ਰਸ਼ਾਸਨ ਮੁਰਦਾਬਾਦ ਬੀਜੇਪੀ ਦੀ ਚਗਲ ਖਾਣਾ ਪ੍ਰਸ਼ਾਸਨ ਮੁਰਦਾਬਾਦ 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 ਬੀਜੇਪੀ ਦੀ ਝੂਠ ਖਾਣਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਬੀਜੇਪੀ ਦੀ ਝੂਠ ਖਾਣਾ ਪੁਲਿਸ ਪ੍ਰਸ਼ਾਸਨ ਮਰਦਾਬਾਦ ਮਰਦਾਬਾਦ ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ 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 ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ ਤਾਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਤਾਂ ਤਸਵੀਰਾਂ ਰਹਿਣ ਦਿਓ, ਜਦੋਂ ਇਹ ਐਂ ਕਰਦੇ ਆ। ਆਪਣੇ ਦੋ ਅੱਗੋਂ ਨੂੰ ਨਿਕਲ ਲੈਂਦੇ, ਰਹਿਣ ਦਿਓ, ਇਹ ਗੱਲਬਾਤ ਨਹੀਂ ਕਰਦੇ। ਪ੍ਰਧਾਨ ਜੀ ਗੱਲ ਸੁਣੋ, ਇੱਧਰ ਇਹ ਪ੍ਰਧਾਨ ਜੀ ਗੱਲ ਸੁਣੋ, ਪਹਿਲਾਂ ਗੱਲ ਸੁਣੋ। ਵਿਸ਼ਵਾਸ ਰੱਖੋ, ਠੀਕ ਹੈ? ਤੁਸੀਂ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਆਪਣਾ ਕਰੋ, ਅਸੀਂ ਬਿਲਕੁਲ ਡੈਮੋਕ੍ਰੈਟਿਕ ਤਰੀਕੇ ਨਾਲ ਤੁਹਾਨੂੰ ਪਰ ਧੱਕਾ ਮੁੱਕੀ ਚ ਕੋਈ ਮੈਂ ਧੱਕਾ ਨਹੀਂ ਕਰਦਾ। ਹਾਂ ਡਿਪਟੀ ਸਾਹਿਬ ਨੂੰ ਬੁਲਾਓ, ਡੀਐਸਪੀ ਸਾਹਿਬ। ਤਾਂ ਬਿਲਕੁਲ ਜਿਹੜੀ ਕਿ ਸਹਿਮਤੀ ਬਣੀ ਆ, ਕਿਤੇ ਨਾ ਕਿਤੇ ਜਾ ਕੇ ਕਾਫੀ ਜਦੋਜਹਿਦ ਤੋਂ ਬਾਅਦ
ਜਿਹੜੀ ਸਹਿਮਤੀ ਆ ਉਹ ਬਣਦੀ ਨਜ਼ਰ ਆਈ ਆ। ਹੰਸਰਾਜ ਹੰਸ ਦੇ ਨਾਲ ਜਿਹੜੀ ਕਿ ਇੱਕ ਤਰ੍ਹਾਂ ਦੀ ਜਿਹੜੀ ਕਿ ਪ੍ਰਦਰਸ਼ਨ ਕਰਨ ਦੀ ਇੱਥੇ ਗੱਲ ਆ ਜਿਹੜੀ ਕਿ ਹੋ ਰਹੀ ਆ ਹੰਸਰਾਜ ਹੰਸ ਦੇ ਆਉਣ ਤੇ, ਤਾਂ ਦੂਸਰੇ ਪਾਸੇ ਜਿਹੜਾ ਕਿ ਇੱਕ ਤਰ੍ਹਾਂ ਦੀ ਜਿਹੜੀ ਕਿ ਸਹਿਮਤੀ ਆ ਉਹ ਬਣਦੀ ਨਜ਼ਰ ਆ ਰਹੀ ਆ। ਤਾਂ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਕਹਿ ਕੇ ਲਿਆਂਦਾ ਗਿਆ ਸੀ ਕਿ ਅਸੀਂ ਭਰੋਸੇ ਦੇ ਵਿੱਚ ਤੁਹਾਨੂੰ ਲੈ ਕੇ ਚੱਲੇ ਹਾਂ, ਤਾਂ ਅਸੀਂ ਅੱਗੇ ਲਿਜਾ ਕੇ ਤੁਹਾਨੂੰ ਬਿਠਾ ਦੇਵਾਂਗੇ ਜਿੱਥੇ ਤੁਸੀਂ ਕਹੋਗੇ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਬੈਕ ਸਾਈਡ ਤੇ ਕਿਸਾਨ ਆਗੂ ਨੇ, ਨਾਲ ਪ੍ਰਸ਼ਾਸਨ ਹੈ ਜਿਹੜਾ ਕਿ ਇੱਕ ਤਰ੍ਹਾਂ ਦਾ ਪ੍ਰਦਰਸ਼ਨ ਹੈ ਉਹਨਾਂ ਦੇ ਵੱਲੋਂ ਕਰਨਾ ਵਾ। ਅਸੀਂ ਚੱਕੀ ਤੋਂ ਪਿੱਛੇ ਬਹਿ ਜਾਾਂਗੇ, ਜਿਹੜੀ ਆਟਾ ਚੱਕੀ ਅਸੀਂ ਠੰਡੇ ਚ ਗਏ ਉਰਲੇ ਪਾਸੇ ਨਾਲ ਹੀ ਸੀ ਬੈਠੇ ਇਹ ਕੀ ਕਰਤਾ ਉੱਥੇ ਸੀ ਆਪਦੇ ਆਪਣਾ ਜਜ਼ਬਾਤ ਹੈ ਜਿਹੜਾ ਉਹ ਆਪਣਾ ਦੱਸੇ। ਬੀਬੀ ਵਾਲੇ ਚੌਂਕ 'ਚ ਖੜਦੇ ਰਹੀਆਂ ਕੋਈ ਗੱਲ ਨਹੀਂ। ਤੁਸੀਂ ਸਾਡੇ ਆਪ ਦੇ ਹੋ। ਅਸੀਂ ਸਾਡੇ ਆਪ ਨਹੀਂ, ਪਰ ਜਿੰਨਾ ਟਾਈਮ ਜਿਹੜਾ ਪੇਸ਼ੈਂਸ ਲੈਵਲ ਹੈ ਬਹੁਤ ਵੱਡਾ ਹੈ। ਤੁਸੀਂ ਗੁਲਾਮੀ ਚੋਂ ਅਸੀਂ ਤੁਹਾਨੂੰ ਮੇਰੇ ਗੱਲ ਸੁਣ ਉਹਦਾ ਮੇਰੀ ਬੇਇੱਜ਼ਤੀ ਕਰਾ ਦੇ, ਨਹੀਂ ਕਰੋ। ਮੇਰੀ ਬੇਇੱਜ਼ਤੀ ਜੇ ਬੇਇੱਜ਼ਤੀ ਹੋਵੇ ਮੁੜ ਕੇ ਸਾਡੇ ਨਾਲ ਗੱਲ ਨਾ ਕਰਿਓ ਤੁਸੀਂ। ਗੱਲ ਤਾਂ ਇੱਥੇ ਹੀ ਆਉਂਦੀ ਆ, ਤੁਹਾਡੇ ਤੋਂ ਵਿਸ਼ਵਾਸ ਕਰੀ ਜਾਂਦੇ, ਸਾਡੇ ਤੋਂ ਤੁਹਾਨੂੰ ਵਿਸ਼ਵਾਸ ਨਹੀਂ ਡਾਂਗ ਹੈਗੀ ਆ, ਪਰ ਤੁਹਾਡੇ ਫੇਰ ਦੇ ਸਾਡੇ ਤੇ ਆਹੋ ਫਿਰ ਤੁਹਾਨੂੰ ਕੋਲ ਹੈਗੀ ਸਿੱਟੀਆਂ ਗੋਲੀਆਂ ਉੱਥੇ ਵੀ ਤਾਂ ਚਲਾਈਆਂ ਨੇ, ਤੁਹਾਡੇ ਕੋਲੇ ਵੀ ਡਾਂਗ ਹੈਗੀ ਆ, ਸੌਖੇ ਤਰੀਕੇ ਨਾਲ ਪੇਸ਼ ਕਰੋ। ਮੀਡੀਆ ਚ ਆਏ ਖਨੌਰੀ ਦੀ ਗਲੀਆਂ ਨਹੀਂ। ਹਾਂ, ਡਾਂਗ ਹੈਗੇ ਆ, ਤੁਹਾਡੇ ਕੋਲੇ ਡਾਂਗ ਹੈਗੀ ਆ। ਲੋਕਾਂ ਦੀ ਜਵਾਨ ਜ਼ਮੀਰਾਂ ਹੈਗੀਆਂ ਉਹਨਾਂ ਦੀਆਂ, ਜਿਨ੍ਹਾਂ ਦਾ ਬਚਾਅ ਕਰੀ ਜਾਂਦੇ ਆ ਉਹ ਸਾਡੇ ਆਪ ਦੇ ਵਿਚਾਰ ਹੈ। ਆਏ ਨਹੀਂ ਪਤਾ ਇੱਥੇ ਹੰਸਰਾਜ ਹੰਸ ਇੱਥੇ ਅੱਜ ਭਾਜ ਉਹਦਾ ਤੜਕੇ ਨੂੰ ਪਤਾ ਦੂਜੇ ਪਾਸੇ ਵਗ ਗਏ। ਸਾਡੇ ਨਾਲ ਰੋਜ਼ ਉਹ ਤਾਂ ਆਪਾਂ ਤੋਂ ਜਮਾ ਹੀ ਖਤਮ ਹੋਏ ਪਏ ਨੇ, ਉਹਨਾਂ ਦੀਆਂ ਜ਼ਮੀਰਾਂ ਵੀ ਖਤਮ ਹੋਈਆਂ ਪਈਆਂ। ਉਹਨਾਂ ਦੇ ਕਿਹੜੇ ਤਵਾਰੀਆਂ ਵਿਸ਼ਵਾਸ ਹੈ, ਉਹਨਾਂ ਦੇ ਬਚਾਅ ਕਰੀ ਜਾਂਦੇ ਆ। ਉਹ ਤਾਂ ਕਿਸੇ ਦੇਸ਼ 'ਚ ਵੀ ਜਾਂਦੇ ਆ, ਜਮਹੂਰੀਅਤ ਹੈਗੀ, ਬੋਲ ਸਕਦੇ, ਅਸੀਂ ਖੜ ਸਕਦੇ ਆ, ਅਸੀਂ ਉਹਨਾਂ ਨੂੰ ਸਵਾਲ ਪੁੱਛ ਸਕਦੇ ਆ। ਉਹਨਾਂ ਦਾ ਕਿੰਨਾ ਫਿਕਰ ਜਾਗਦਾ ਹੈ, ਸਾਡਾ ਪ੍ਰੋਗਰਾਮ ਹੰਸਰਾਜ ਨੂੰ ਸਵਾਲ ਕਰਨ ਦਾ ਸੀ ਬਈ ਜੋ ਕੁਝ ਇੱਥੇ ਚੱਲ ਰਿਹਾ ਹੈ ਕੀ ਤੁਸੀਂ ਉਹਦੇ ਨਾਲ ਸਹਿਮਤ ਹੋ? ਇੱਕ ਕਲਾਕਾਰ ਆ ਉਹ, ਕਲਾ ਉਹ ਹੁੰਦੀ ਆ ਜਿਹੜੀ ਲੋਕਾਂ ਵਾਸਤੇ ਹੋਵੇ। ਉਹਨਾਂ ਦੀ ਕਲਾ ਹੁਣ ਜਾ ਕਿੱਧਰ ਨੂੰ ਰਹੀ ਆ ਇਹਨਾਂ ਕਲਾਕਾਰਾਂ ਦੀ, ਜਾਣੀ ਉਹ ਸਾਰੇ ਹਾਕਮਾਂ ਦੇ ਹੱਕ 'ਚ ਖੜੇ ਨਾ, ਉਹਨੂੰ ਅਸੀਂ ਕਲਾ ਹੀ ਨਹੀਂ ਕਹਿ ਸਕਦੇ। ਲੋਕਾਂ ਨੂੰ ਕਿੰਨਾ ਭਰਮਾਇਆ, ਅਸੀਂ ਉਹਨੂੰ ਦੱਸਣਾ ਸੀ ਇਹ ਗੱਲ ਵੀ ਆਹ ਜਿਹੜਾ ਸਾਡੇ ਸੈਲੋ ਵਾਲਾ ਹੁਣ ਆਹ ਮੰਡੀਆਂ ਖਤਮ ਕਰੀਆਂ ਇਹ ਠੀਕ ਹੈ। ਸਾਡੇ ਮਜ਼ਦੂਰਾਂ ਦਾ ਜ਼ਿਆਦਾ ਕਰਤਾ, ਟਰੱਕਾਂ ਵਾਲਿਆਂ ਦਾ ਜ਼ਿਆਦਾ ਕਰਤਾ, ਉੱਥੇ ਕੋਈ ਵੀ ਜਾਣੀ ਸਾਰਿਆਂ ਦਾ ਸਾਰਾ ਰੁਜ਼ਗਾਰ ਖੁੱਸਦਾ, ਇੱਕੋ ਹੀ ਬੰਦਾ ਉੱਥੇ ਕੰਮ ਕਰੀ ਜਾਂਦਾ ਸੈਲੋ 'ਚ। ਅਸੀਂ ਉਹ ਰੁਜ਼ਗਾਰ ਨੂੰ ਬਚਾਉਣ ਖਾਤਰ ਤੁਰੇ ਹੋਏ ਹਾਂ, ਕਿਉਂਕਿ ਇਸ ਤੋਂ ਬਾਅਦ ਸਾਡਾ ਭੁੱਖ ਨਾਲ ਹੀ ਟੱਕਰਾ ਹੋਊ ਤਾਂ ਸਾਡਾ ਕੋਈ ਗੁਜ਼ਾਰਾ ਨਹੀਂ ਬਣ ਸਕਦਾ। ਅਸੀਂ ਇਸ ਕਰਕੇ ਉਹਨਾਂ ਨੂੰ ਸਵਾਲ ਕਰਨੇ ਨਾ, ਕੋਈ ਉਹਨਾਂ ਨੇ ਕੁਝ ਨਹੀਂ ਕਰਨਾ, ਨਾ ਅਸੀਂ ਰੋੜਾ ਮਾਰਨਾ, ਨਾ ਕੋਈ ਗਾਲ ਦੇਣੀ ਆ, ਨਾ ਮਾੜਾ ਸ਼ਬਦ ਬੋਲਣਾ। ਅਸੀਂ ਸਿਰਫ ਸਵਾਲ ਪੁੱਛਣੇ ਨੇ ਉਹਨਾਂ ਤੋਂ। ਇਹ ਸਵਾਲ ਵੀ ਨਹੀਂ ਸਾਨੂੰ ਪੁੱਛਣ ਦਿੰਦਾ ਇੱਥੋਂ ਦਾ ਪ੍ਰਸ਼ਾਸਨ ਹੈ ਜਿਹੜਾ। ਉਹ ਕਹਿੰਦੇ ਕੁੱਟਾਂਗੇ ਵੀ ਮਾਰਾਂਗੇ ਵੀ, ਪਰ ਰੋਣ ਨਹੀਂ ਦਿੰਦੇ, ਸਾਨੂੰ ਰੋਣ ਨਹੀਂ ਦਿੰਦੇ। ਅਸੀਂ ਰੋਣ ਵਾਸਤੇ ਆਏ ਸੀ। 750 ਦੀ ਕਾਤਲ ਹੈ, ਇੱਕ ਨੌਜਵਾਨ ਸ਼ਾਹੂਕਾਰਨ ਦੀ ਕਾਤਲ ਹੈ। ਅਸੀਂ ਉਹਨਾਂ ਦੇ ਬੈਨ ਪਾਉਣੇ ਸੀ ਵੀ ਅਸੀਂ ਰੋਣੇ ਆ, ਅਸੀਂ ਕਿਉਂ ਲੜਦੇ ਆ। ਅਸੀਂ ਸੜਕਾਂ ਤੇ, ਸਾਡਾ ਸ਼ੌਂਕ ਨਹੀਂ ਹੈਗਾ, ਅਸੀਂ ਸੜਕਾਂ ਤੇ ਆਪਦੀਆਂ ਮੰਗਾਂ ਬਣਾਉਣ ਵਾਸਤੇ, ਆਪਦਾ ਕਿੱਤਾ ਬਚਾਉਣ ਵਾਸਤੇ, ਆਪਦੀ ਖੇਤੀ ਬਚਾਉਣ ਵਾਸਤੇ, MSP ਬਚਾਉਣ ਵਾਸਤੇ। ਅੱਜ ਖੇਤੀ ਘਾਟੇ ਦਾ ਧੰਦਾ ਕਿਵੇਂ ਇੱਥੋਂ ਦੀ ਸਰਕਾਰ ਰੌਲਾ ਪਾ ਰਹੀ ਹੈ। ਬੇਰੁਜ਼ਗਾਰੀ ਦੀ ਭੰਨੀ ਹੋਈ ਨੌਜਵਾਨੀ ਵਿਦੇਸ਼ਾਂ ਦੀ ਧਰਤੀ ਵੱਲ ਰੁੱਖ ਕੀਤਾ ਹੋਇਆ ਹੈ, ਜਿਹਨੂੰ 5 ਦਰਿਆਵਾਂ ਦੀ ਧਰਤੀ ਕਿਹਾ, ਜਿਹਨੂੰ ਸੋਨੇ ਦੀ ਚਿੜੀ ਕਿਹਾ, ਰੰਗਲਾ ਪੰਜਾਬ ਕਿਹਾ। ਅੱਜ ਸਾਡੇ ਨੌਜਵਾਨਾਂ ਦਾ ਇਹਦੇ ਤੋਂ ਮੋਹ ਭੰਗ ਕਿਉਂ ਹੋ ਗਿਆ? ਕਿਉਂਕਿ ਕੁੱਲ ਅਦਾਰਾ ਜਿਹੜਾ ਉਹ ਇਹਨਾਂ ਨੇ ਕਾਰਪੋਰੇਟ ਘਰਾਣਿਆਂ ਨੂੰ ਦਿੱਤਾ ਹੈ। ਤਾਂ ਕਰਕੇ ਅਸੀਂ ਆਪਦਾ ਪ੍ਰਦਰਸ਼ਨ ਕਰਨ ਆਏ ਆ, ਇੱਥੇ ਰੋਸ ਕਰਨ ਆਏ ਆ। ਤੇ ਇੱਥੋਂ ਦੀ ਸਮੇਂ ਦੀ ਹਕੂਮਤ, ਇੱਥੋਂ ਦਾ ਪੁਲਿਸ ਪ੍ਰਸ਼ਾਸਨ ਡਾਂਗ ਦੇ ਨਾਲ ਸਾਨੂੰ ਜਵਾਨਬੰਦੀ ਕਰਦਾ, ਸਾਨੂੰ ਬੋਲਣ ਨਹੀਂ ਦਿੰਦਾ, ਸਾਨੂੰ ਗੱਲ ਨਹੀਂ ਦੱਸਣ ਦਿੰਦਾ। ਇਸ ਕਰਕੇ ਅਸੀਂ ਇਹਦੀ ਨਿਖੇਧੀ ਕਰਦੇ ਆ ਇੱਥੋਂ ਦੇ ਬਠਿੰਡੇ ਦੇ ਪੁਲਿਸ ਪ੍ਰਸ਼ਾਸਨ ਦੀ, ਜਿਹਨੇ ਕਿਹਾ ਵੀ ਇੱਕ ਪਾਸੇ ਤੁਸੀਂ ਸ਼ਾਂਤਮਈ ਪ੍ਰਦਰਸ਼ਨ ਕਰ ਲਿਓ, ਰੋਸ ਕਰ ਲਿਓ, ਤੁਹਾਨੂੰ ਅਧਿਕਾਰ ਹੈ। ਇੱਥੇ ਜਮਹੂਰੀਅਤ ਹੈ, ਇੱਥੇ ਜਿਹੜਾ ਜਮਹੂਰੀਅਤ ਦਾ ਰੌਲਾ ਪਾਇਆ ਜਾਂਦਾ, ਇੱਥੇ ਆਜ਼ਾਦੀ ਦਾ ਰੌਲਾ ਪਾਇਆ ਜਾਂਦਾ। ਆਹ ਇੱਥੇ ਆਜ਼ਾਦੀ, ਇੱਥੇ ਗੱਲ ਕਹਿਣ ਵਾਸਤੇ ਲੋਕ ਆਏ ਨੇ, ਦੱਸਣ ਵਾਸਤੇ ਆਏ ਨੇ। ਜਿਹਦਾ ਜੇ ਡਾਕਟਰ ਕੋਲੇ ਉਹੀ ਜਾਊ ਜਿਹਦਾ ਪੇਟ ਦੁਖਦਾ ਹੋਊ, ਜਿਹਦਾ ਬੁਖਾਰ ਹੋਊ, ਜਿਹਨੂੰ ਉਹ ਅੱਜ ਜੇ ਡਾਕਟਰ ਕੋਲੇ ਜਾਊ ਫੇਰ ਹੀ ਉਹਦਾ ਹੱਲ ਹੋਊ। ਅੱਜ ਸਾਨੂੰ ਇੱਥੇ ਗੱਲ ਦੱਸਣ ਤੋਂ ਵੀ ਰੋਕਿਆ ਗਿਆ ਹੈ। ਲਗਾਤਾਰ ਤੁਹਾਡੇ ਨਾਲ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਇਹਨਾਂ ਤਸਵੀਰਾਂ ਦੇ ਵਿੱਚ ਕੀ ਕੁਝ ਸਾਹਮਣੇ ਆ ਰਿਹਾ, ਹੰਸਰਾਜ ਹੰਸ ਦਾ ਵਿਰੋਧ ਕਰ ਰਹੀਆਂ ਕਿਸਾਨ ਜਥੇਬੰਦੀਆਂ। ਤਾਂ ਕਿਸਾਨ ਜਥੇਬੰਦੀਆਂ ਦੇ ਵੱਲੋਂ
ਪ੍ਰਸ਼ਾਸਨ ਦੇ ਨਾਲ ਬਹਿਸ ਹੁੰਦੇ ਤੁਹਾਨੂੰ ਦਿਖਾਇਆ ਗਿਆ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ ਸਾਨੂੰ ਪ੍ਰਸ਼ਾਸਨ ਭਰੋਸਾ ਦੇ ਕੇ ਲਿਆਇਆ ਸੀ ਕਿ ਅਸੀਂ ਤੁਹਾਨੂੰ ਨੇੜੇ ਲੈ ਕੇ ਜਾਵਾਂਗੇ, ਤੁਸੀਂ ਜਿਸ ਤਰ੍ਹਾਂ ਦਾ ਪ੍ਰਦਰਸ਼ਨ ਕਰਨਾ ਹੋਇਆ ਕਰ ਲਿਓ। ਪਰ ਦੂਸਰੇ ਪਾਸੇ ਕਿਸਾਨ ਜਥੇਬੰਦੀਆਂ ਦਾ ਇਹ ਵੀ ਕਹਿਣਾ ਹੈ ਕਿ ਸਾਨੂੰ ਬਹੁਤਾ ਪਿੱਛੇ ਜਿਹੜਾ ਕਿ ਰੋਕ ਲਿਆ ਗਿਆ। ਇਸ ਤੋਂ ਥੋੜੀ ਦੂਰੀ ਤੇ ਜੇਕਰ ਗੱਲ ਕੀਤੀ ਜਾਵੇ ਤਾਂ 100-200 ਮੀਟਰ ਦੀ ਦੂਰੀ ਤੇ ਹੰਸਰਾਜ ਹੰਸ ਨੇ ਆਉਣਾ ਹੈ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿਉਂਕਿ ਇੱਕ ਪਾਸੇ ਪੰਜਾਬ ਦੀ ਪੁਲਿਸ, ਪੰਜਾਬ ਦਾ ਪ੍ਰਸ਼ਾਸਨ ਖੜਾ ਹੋਇਆ ਤਾਂ ਦੂਸਰੇ ਪਾਸੇ ਕਿਸਾਨ ਜਥੇਬੰਦੀਆਂ ਖੜੀਆਂ ਹੋਈਆਂ ਨੇ। ਕਿਉਂਕਿ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤਾਂ ਇਹਨਾਂ ਤਸਵੀਰਾਂ ਦੇ ਜ਼ਰੀਏ ਹੋਰ ਵੀ ਬਹੁਤ ਕੁਝ ਬਿਆਨ ਹੋਊਗਾ। ਉਹ ਤਸਵੀਰਾਂ ਅਸੀਂ ਤੁਹਾਡੇ ਨਾਲ ਪਲ-ਪਲ ਤੇ ਸਾਂਝੀਆਂ ਕਰਦੇ ਰਵਾਂਗੇ। ਹੈਲੋ ਆ ਭਰਾਵੋ, ਸ਼ਹਿਰ ਵਾਸੀਆਂ ਨੂੰ ਅਸੀਂ ਦੱਸਣ ਲੱਗੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਾਡੇ ਨਾਲ ਇਹ ਲੁੱਟ ਖੋਹ ਕਰ ਰਹੇ ਨੇ ਤੇ ਧਰਤੀ ਦੇ ਮਕਾਨਾਂ ਦਾ ਇਹਨਾਂ ਨੇ ਭੋਗ ਪਾਉਂਦਾ ਨੇ। ਸ਼ਬਦ ਲਾ ਲਓ, ਸ਼ਬਦ ਲਾਓ ਮੇਰੇ ਜੇ ਆ ਬੈਰੀਕੇਡ ਕਰ ਲੱਗੀ ਮਤਲਬ ਆ ਬੈਰੀਕੇਡ ਕਰ ਲੱਗੀ ਦੋ ਬੰਦੇ ਭੇਜੋ ਵੇਖ ਕੇ ਆਉਣਗੇ। ਆ ਬੈਰੀਕੇਡ ਕਰ ਲੱਗੀ ਬੈਰੀਕੇਡ ਕਰਨ ਦਾ ਮਤਲਬ ਇਹ ਸੁਣੋ, ਪ੍ਰਚਾਰ ਕਰਾ ਰਹੇ ਹਾਂ ਅਸੀਂ ਮੁਲਕ ਨੂੰ ਮੋਦੀ ਦੇ ਹੱਕ ਦੇ ਵਿੱਚ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਛੋਟੀਆਂ ਨੌਕਰੀਆਂ ਜਾਣਗੀਆਂ। ਵੇਖਿਆ ਮੁੱਖ ਵਿਗੜਾ ਵੀ ਮੇਰੇ ਕੇ ਨੌਕਰੀਆਂ ਜਾ ਭਾਜਪਾ ਸਰਕਾਰ ਮਰਦਾਬਾਦ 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 ਮੋਦੀ ਸਰਕਾਰ ਹਾਏ ਹਾਏ ਮੋਦੀ ਸਰਕਾਰ ਮਰਦਾਬਾਦ ਮਰਦਾਬਾਦ ਪੰਜਾਬ ਪੁਲਿਸ ਮਰਦਾਬਾਦ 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 ਪੰਜਾਬ ਪੁਲਿਸ ਮਰਦਾਬਾਦ ਮਰਦਾਬਾਦ ਮਰਦਾਬਾਦ। ਸਾਡੀ ਗੱਲ ਮੰਨਦੇ ਹੋ ਤੁਸੀਂ ਸਾਨੂੰ ਜਾਣੀ ਤੁਸੀਂ ਵਿਸ਼ਵਾਸ ਦਿਵਾਇਆ ਪ੍ਰਧਾਨ ਜੀ ਸੁਣੋ ਗੱਲ ਠੀਕ ਹੈ, ਅਸੀਂ ਤੁਹਾਨੂੰ ਉੱਥੋਂ ਨਹੀਂ ਜਾਣਦੇ। ਐਸਪੀ ਸਾਹਿਬ ਦਾ ਮੈਂ ਸਿਰਫ ਗੱਲ ਕਰਨੀ ਆਇਆ ਜੀ, ਤੁਹਾਨੂੰ ਤੁਹਾਡੀ ਗੱਲ ਫੇ ਨੰਗੋ ਹਨ ਯਾਰ ਗੱਲ ਕਰਨੀ ਨਹੀਂ ਹੈਗੀ। ਹਾਂ ਭਾਈ ਹਮ ਕਰੋ ਨਾ ਇਹ ਤੋਂ ਬਾਅਦ ਚ ਤਾਨਾਸ਼ਾਹੀ ਹੈ। ਕਿੰਨਾ ਚਿਰ ਚ 2 ਮਿੰਟ ਤਾਂ ਹੋ ਗਏ, ਬੁਲਟ 20 ਮਿੰਟ ਹੋ ਗਏ। ਅਸੀਂ ਤੁਹਾਡੇ ਤੇ ਭਰੋਸਾ ਕਰਾਂਗੇ। ਅਸੀਂ ਕਿਹਾ ਸੀ ਤੁਹਾਨੂੰ ਗੈਸ ਏਜੰਸੀ ਤੱਕ ਜਾਣ ਦਿਓ, ਤੁਸੀਂ ਕਿਉਂ ਨਹੀਂ ਜਾਣ ਦਿੰਦੇ ਗੈਸ ਏਜੰਸੀ ਤੱਕ? ਅਸੀਂ ਉੱਥੇ ਬੈਠ ਕੇ ਵਿਰੋਧ ਕਰਾਂਗੇ, ਗੈਸ ਏਜੰਸੀ ਤੱਕ ਕਿਉਂ ਨਹੀਂ ਜਾਣ ਦਿੰਦੇ? ਆਹ ਬੈਰੀਕੇਡ ਕਿਉਂ ਕੀਤੇ ਨੇ? ਤੁਸੀਂ ਰਲੇ ਹੋਏ ਉਹਨਾਂ ਨਾਲ। ਆਪਣੀ ਡਿਊਟੀ ਦੇ ਚੱਕਰ ਤੇ ਪੰਜਾਬ ਬਰਬਾਦ ਕਰ ਦਿਓਗੇ ਤੁਸੀਂ। ਸਾਡਾ ਭਰਾ ਮਰ ਗਿਆ ਹਰਿਆਣੇ 'ਚ। ਸਭ ਕਰਨ ਵੱਲੋਂ ਮਾਰਿਆ, ਭਾਜਪਾ ਨੇ ਵੱਲੋਂ ਮਾਰਿਆ। ਬੋਲੇ ਨਹੀਂ ਅੱਜ ਉਹ ਹਰਿਆਣੇ ਵਾਲੇ ਪਛਤਾਉਂਗੇ ਵੀ ਡਿਊਟੀ ਦੇ ਵਿੱਚ ਅਸੀਂ ਡਿਊਟੀ ਦੇ ਵਿੱਚ ਵਿਗੜ ਪਾਏ ਨੇ, ਕੱਲੀ ਡਿਊਟੀ ਖਾਤਰ ਨਾ ਦੇਖੋ, ਪਛਤਾਉਂਗੇ ਜਿੱਦੇ ਸਾਰਾ ਕੁਝ ਇਹਨਾਂ ਨੇ ਵੇਖੋ ਲੁੱਟਿਆ। ਤੁਸੀਂ ਰਹਿਣਾ ਤੁਹਾਡੇ ਕੋਲੇ ਵੀ ਕੱਖ ਨਹੀਂਗਾ, ਸਾਨੂੰ ਤਾਂ ਲੁੱਟਣ ਲੱਗੇ, ਰਹਿਣਾ ਤੁਹਾਡੇ ਕੋਲੇ ਵੀ ਕੱਖ ਨਹੀਂ। ਮਰਦਾਬਾਦ ਮਰਦਾਬਾਦ ਬੀਜੇਪੀ ਦੀ ਝੂਠ ਖਾਣਾ ਪ੍ਰਸ਼ਾਸਨ ਮੁਰਦਾਬਾਦ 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 ਮੁਰਦਾਬਾਦ। ਕੰਨਿਆ ਦੀ ਕਹਾਣੀ ਛੋਟੀ ਵੀ ਜਾਊ ਜ਼ਮੀਨ ਬੀਜੇਪੀ ਮੁਰਦਾਬਾਦ ਉਹ ਭਾਈ ਜ਼ਮੀਨ ਤੇਰੀ ਵੀ ਜਾਊਗੀ, ਪ੍ਰਸ਼ਾਸਨ ਮੁਰਦਾਬਾਦ ਜ਼ਮੀਨ ਤੇਰੀ ਵੀ ਜਾਣੀ ਹੈ, ਤੁਹਾਡੀ ਵੀ ਜਾਣੀ ਹੈ। ਪ੍ਰਸ਼ਾਸਨ ਮੁਰਦਾਬਾਦ ਬੀਜੇਪੀ ਦੀ ਚਗਲ ਖਾਣਾ ਪ੍ਰਸ਼ਾਸਨ ਮੁਰਦਾਬਾਦ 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 ਬੀਜੇਪੀ ਦੀ ਝੂਠ ਖਾਣਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਬੀਜੇਪੀ ਦੀ ਝੂਠ ਖਾਣਾ ਪੁਲਿਸ ਪ੍ਰਸ਼ਾਸਨ ਮਰਦਾਬਾਦ ਮਰਦਾਬਾਦ ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ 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 ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ ਤਾਂ ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਤਸਵੀਰਾਂ ਰਹਿਣ ਦਿਓ, ਜਦੋਂ ਇਹ ਐਂ ਕਰਦੇ ਆ ਆਪਣੇ ਦੋ ਅੱਗੋਂ ਨੂੰ ਨਹੀਂ ਨਿਕਲ ਦਿੰਦੇ, ਰਹਿਣ ਦਿਓ, ਇਹ ਗੱਲਬਾਤ ਨਹੀਂ ਕਰਦੇ।
ਪ੍ਰਧਾਨ ਜੀ ਗੱਲ ਸੁਣੋ ਇੱਧਰ ਇਹ ਪ੍ਰਧਾਨ ਜੀ ਗੱਲ ਸੁਣੋ ਪਹਿਲਾਂ ਗੱਲ ਸੁਣੋ ਵਿਸ਼ਵਾਸ ਰੱਖੋ ਠੀਕ ਹੈ ਤੁਸੀਂ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਆਪਣਾ ਕਰੋ ਅਸੀਂ ਬਿਲਕੁਲ ਡੈਮੋਕ੍ਰੈਟਿਕ ਤਰੀਕੇ ਨਾਲ ਤੁਹਾਨੂੰ ਪਰ ਧੱਕਾ ਮੁੱਕੀ ਚ ਕੋਈ ਨਹੀਂ ਧੱਕਾ ਤੁਹਾਡੇ ਨਾਲ ਡਿਪਟੀ ਸਾਹਿਬ ਨੂੰ ਬੁਲਾਓ ਡੀਐਸਪੀ ਸਾਹਿਬ ਤਾਂ ਬਿਲਕੁਲ ਜਿਹੜੀ ਕਿ ਸਹਿਮਤੀ ਬਣੀ ਆ ਕਿਤੇ ਨਾ ਕਿਤੇ ਜਾ ਕੇ ਕਾਫੀ ਜਦੋਜਹਿਦ ਤੋਂ ਬਾਅਦ ਜਿਹੜੀ ਸਹਿਮਤੀ ਆ ਉਹ ਬਣਦੀ ਨਜ਼ਰ ਆਈ ਆ ਹੰਸਰਾਜ ਹੰਸ ਦੇ ਨਾਲ ਜਿਹੜੀ ਕਿ ਇੱਕ ਤਰ੍ਹਾਂ ਦੀ ਜਿਹੜੀ ਕਿ ਪ੍ਰਦਰਸ਼ਨ ਕਰਨ ਦੀ ਇੱਥੇ ਗੱਲ ਆ ਜਿਹੜੀ ਕਿ ਹੋ ਰਹੀ ਆ ਹੰਸਰਾਜ ਹੰਸ ਦੇ ਆਉਣ ਤੇ ਤਾਂ ਦੂਸਰੇ ਪਾਸੇ ਜਿਹੜਾ ਕਿ ਇੱਕ ਤਰ੍ਹਾਂ ਦੀ ਜਿਹੜੀ ਕਿ ਸਹਿਮਤੀ ਆ ਉਹ ਬਣਦੀ ਨਜ਼ਰ ਆ ਰਹੀ ਆ ਤਾਂ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਕਹਿ ਕੇ ਲਿਆਂਦਾ ਗਿਆ ਸੀ ਕਿ ਅਸੀਂ ਭਰੋਸੇ ਦੇ ਵਿੱਚ ਤੁਹਾਨੂੰ ਲੈ ਕੇ ਚੱਲੇ ਹਾਂ ਤਾਂ ਅਸੀਂ ਅੱਗੇ ਲਿਜਾ ਕੇ ਤੁਹਾਨੂੰ ਬਿਠਾ ਦੇਵਾਂਗੇ ਜਿੱਥੇ ਤੁਸੀਂ ਕਹੋਗੇ ਤਾਂ ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਤਾਂ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਬੈਕ ਸਾਈਡ ਤੇ ਕਿਸਾਨ ਆਗੂ ਨੇ ਨਾਲ ਪ੍ਰਸ਼ਾਸਨ ਹੈ ਜਿਹੜਾ ਕਿ ਇੱਕ ਤਰ੍ਹਾਂ ਦਾ ਪ੍ਰਦਰਸ਼ਨ ਹੈ ਉਹਨਾਂ ਦੇ ਵੱਲੋਂ ਕਰਨਾ ਵਾ ਅਸੀਂ ਚੱਕੀ ਤੋਂ ਪਿੱਛੇ ਬਹਿ ਜਾਾਂਗੇ ਜਿਹੜੀ ਆਟਾ ਚੱਕੀ ਅਸੀਂ ਠੰਡੇ ਚ ਗਏ ਉਰਲੇ ਪਾਸੇ ਨਾਲ ਹੀ ਬੈਠੇ ਸੀ ਇਹ ਕੀ ਕਰਤਾ ਉੱਥੇ ਸੀ ਆਪਦੇ ਆਪਣਾ ਜਜ਼ਬਾਤ ਹੈ ਜਿਹੜਾ ਉਹ ਆਪਣਾ ਦੱਸੇ ਬੀਬੀ ਵਾਲੇ ਚੌਂਕ ਚ ਤੁਸੀਂ ਸਾਡੇ ਆਪ ਦੇ ਅਸੀਂ ਸਾਡੇ ਆਪ ਦੇ ਨਹੀਂ ਪਰ ਜਿੰਨਾ ਟਾਈਮ ਬਹੁਤ ਵੱਡਾ ਤੁਸੀਂ ਗੁਲਾਮੀ ਚੋਂ ਅਸੀਂ ਤੁਹਾਨੂੰ ਮੇਰੀ ਗੱਲ ਸੁਣ ਉਹਦਾ ਮੇਰੀ ਬੇਇੱਜ਼ਤੀ ਕਰਾ ਦੇ ਨਹੀਂ ਕਰੋ ਮੇਰੀ ਬੇਇੱਜ਼ਤੀ ਜੇ ਬੇਇੱਜ਼ਤੀ ਹੋਏ ਮੁੜ ਕੇ ਸਾਡੇ ਨਾਲ ਗੱਲ ਨਾ ਕਰਿਓ ਤੁਸੀਂ ਗੱਲ ਤਾਂ ਇੱਥੇ ਹੀ ਆਉਂਦੀ ਆ ਤੁਹਾਡੇ ਤੋਂ ਵਿਸ਼ਵਾਸ ਕਰੀ ਜਾਂਦੇ ਸਾਡੇ ਤੋਂ ਤੁਹਾਨੂੰ ਵਿਸ਼ਵਾਸ ਡਾਂਗ ਨਹੀਂ ਹੈਗੀ ਆ ਮੈਂ ਤੁਹਾਡੇ ਫੇਰ ਦੇ ਤੁਹਾਡੇ ਤੇ ਆਹੋ ਫਿਰ ਤੁਹਾਨੂੰ ਕੋਲ ਹੈਗੀ ਸਿੱਟੀਆਂ ਗੋਲੀਆਂ ਉੱਥੇ ਵੀ ਤਾਂ ਚਲਾਈਆਂ ਨੇ ਤੁਹਾਡੇ ਕੋਲੇ ਵੀ ਡਾਂਗ ਹੈਗੀ ਆ ਸੌਖੇ ਤਰੀਕੇ ਨਾਲ ਪੇਸ਼ ਕਰੋ ਮੀਡੀਆ ਚ ਆਏ ਹਾਂ ਡਾਂਗ ਛੇੜਦੇ ਤੁਹਾਡੇ ਕੋਲੇ ਡਾਂਗ ਹੈਗੀ ਆ ਲੋਕਾਂ ਦੀ ਜਵਾਨ ਜ਼ਮੀਰਾਂ ਹੈਗੀਆਂ ਉਹਨਾਂ ਦੀਆਂ ਜਿਨ੍ਹਾਂ ਦਾ ਬਚਾਅ ਕਰੀ ਜਾਂਦੇ ਆ ਉਹ ਸਾਡੇ ਆਪ ਦੇ ਵਿਚਾਰ ਹੈ ਆਏ ਨਹੀਂ ਪਤਾ ਇੱਥੇ ਹੰਸਰਾਜ ਹੰਸ ਇੱਥੇ ਅੱਜ ਭਾਜਪਾ ਦਾ ਤੜਕੇ ਨੂੰ ਪਤਾ ਦੂਜੇ ਪਾਸੇ ਵਗ ਗਏ ਸਾਡੇ ਨਾਲ ਰੋਜ਼ ਉਹ ਤਾਂ ਆਪਾਂ ਤੋਂ ਜਮਾ ਹੀ ਖਤਮ ਹੋਏ ਪਏ ਨੇ ਉਹਨਾਂ ਦੀਆਂ ਜ਼ਮੀਰਾਂ ਵੀ ਖਤਮ ਹੋਈਆਂ ਪਈਆਂ ਉਹਨਾਂ ਦੇ ਕਿਹੜੇ ਤਵਾਰੀਆਂ ਵਿਸ਼ਵਾਸ ਹੈ ਉਹਨਾਂ ਦੇ ਬਚਾਅ ਕਰੀ ਜਾਂਦੇ ਉਹ ਤਾਂ ਕਿਸੇ ਦੇਸ਼ 'ਚ ਵੀ ਜਾਂਦੇ ਜਮਹੂਰੀਅਤ ਹੈਗੀ ਬੋਲ ਸਕਦੇ ਅਸੀਂ ਖੜ ਸਕਦੇ ਆ ਅਸੀਂ ਉਹਨਾਂ ਨੂੰ ਸਵਾਲ ਪੁੱਛ ਸਕਦੇ ਆ ਉਹਨਾਂ ਦਾ ਕਿੰਨਾ ਫਿਕਰ ਜਾਗਦਾ ਹੈ ਕਿੰਨਾ ਸਾਡਾ ਪ੍ਰੋਗਰਾਮ ਹੰਸਰਾਜ ਨੂੰ ਸਵਾਲ ਕਰਨ ਦਾ ਸੀ ਬਈ ਜੋ ਕੁਝ ਇੱਥੇ ਚੱਲ ਰਿਹਾ ਹੈ ਕੀ ਤੁਸੀਂ ਉਹਦੇ ਨਾਲ ਸਹਿਮਤ ਹੋ ਇੱਕ ਕਲਾਕਾਰ ਆ ਉਹ ਕਲਾ ਉਹ ਹੁੰਦੀ ਆ ਜਿਹੜੀ ਲੋਕਾਂ ਵਾਸਤੇ ਹੋਵੇ ਉਹਨਾਂ ਦੀ ਕਲਾ ਹੁਣ ਜਾ ਕਿੱਧਰ ਨੂੰ ਰਹੀ ਆ ਇਹਨਾਂ ਕਲਾਕਾਰਾਂ ਦੀ ਜਾਣੀ ਉਹ ਸਾਰੇ ਹਾਕਮਾਂ ਦੇ ਹੱਕ 'ਚ ਖੜੇ ਨਾ ਉਹਨੂੰ ਅਸੀਂ ਕਲਾ ਹੀ ਨਹੀਂ ਕਹਿ ਸਕਦੇ ਲੋਕਾਂ ਨੂੰ ਕਿੰਨਾ ਭਰਮਾਇਆ ਅਸੀਂ ਉਹਨੂੰ ਦੱਸਣਾ ਸੀ ਇਹ ਗੱਲ ਵੀ ਆਹ ਜਿਹੜਾ ਸਾਡੇ ਸੈਲੋਂ ਵਾਲਾ ਹੁਣ ਆਹ ਮੰਡੀਆਂ ਖਤਮ ਕਰੀਆਂ ਇਹ ਠੀਕ ਹੈ ਸਾਡੇ ਮਜ਼ਦੂਰਾਂ ਦਾ ਜ਼ਿਆਦਾ ਕਰਤਾ ਟਰੱਕਾਂ ਵਾਲਿਆਂ ਦਾ ਜ਼ਿਆਦਾ ਕਰਤਾ ਉੱਥੇ ਕੋਈ ਵੀ ਜਾਣੀ ਸਾਰਿਆਂ ਦਾ ਸਾਰਾ ਰੁਜ਼ਗਾਰ ਖੁੱਸਦਾ ਇੱਕੋ ਹੀ ਬੰਦਾ ਉੱਥੇ ਕੰਮ ਕਰੀ ਜਾਂਦਾ ਸੈਲੋ 'ਚ ਅਸੀਂ ਉਹ ਰੁਜ਼ਗਾਰ ਨੂੰ ਬਚਾਉਣ ਖਾਤਰ ਤੁਰੇ ਹੋਏ ਹਾਂ ਕਿਉਂਕਿ ਇਸ ਤੋਂ ਬਾਅਦ ਸਾਡਾ ਭੁੱਖ ਨਾਲ ਹੀ ਟੱਕਰਾ ਹੋਊ ਤਾਂ ਸਾਡਾ ਕੋਈ ਗੁਜ਼ਾਰਾ ਨਹੀਂ ਬਣ ਸਕਦਾ ਅਸੀਂ ਇਸ ਕਰਕੇ ਉਹਨਾਂ ਨੂੰ ਸਵਾਲ ਕਰਨੇ ਨਾ ਕੋਈ ਉਹਨਾਂ ਨੇ ਕੁਝ ਨਹੀਂ ਕਰਨਾ ਨਾ ਅਸੀਂ ਰੋੜਾ ਮਾਰਨਾ ਨਾ ਕੋਈ ਗਾਲ ਦੇਣੀ ਨਾ ਮਾੜਾ ਸ਼ਬਦ ਬੋਲਣਾ ਅਸੀਂ ਸਿਰਫ ਸਵਾਲ ਪੁੱਛਣੇ ਨੇ ਉਹਨਾਂ ਤੋਂ ਇਹ ਸਵਾਲ ਵੀ ਨਹੀਂ ਸਾਨੂੰ ਪੁੱਛਣ ਦਿੰਦਾ ਇੱਥੋਂ ਦਾ ਪ੍ਰਸ਼ਾਸਨ ਹੈ ਜਿਹੜਾ ਉਹ ਕਹਿੰਦੇ ਕੁੱਟਾਂਗੇ ਵੀ ਮਾਰਾਂਗੇ ਵੀ ਪਰ ਰੋਣ ਨਹੀਂ ਦਿੰਦੇ ਸਾਨੂੰ ਰੋਣ ਨਹੀਂ ਦਿੰਦੇ ਅਸੀਂ ਰੋਣ ਵਾਸਤੇ ਆਏ ਸੀ 750 ਦੀ ਕਾਤਲ ਹੈ ਇੱਕ ਨੌਜਵਾਨ ਸ਼ੌਹਕਾਰਨ ਦੀ ਕਾਤਲ ਹੈ ਅਸੀਂ ਉਹਨਾਂ ਦੇ ਬੈਨ ਪਾਉਣੇ ਸੀ ਵੀ ਅਸੀਂ ਰੋਣੇ ਆ ਅਸੀਂ ਕਿਉਂ ਲੜਦੇ ਆ ਅਸੀਂ ਸੜਕਾਂ ਤੇ ਸਾਡਾ ਸ਼ੌਂਕ ਨਹੀਂ ਹੈਗਾ ਅਸੀਂ ਸੜਕਾਂ ਤੇ ਆਪਦੀਆਂ ਮੰਗਾਂ ਬਣਾਉਣ ਵਾਸਤੇ ਆਪਦਾ ਕਿੱਤਾ ਬਚਾਉਣ ਵਾਸਤੇ ਆਪਦੀ ਖੇਤੀ ਬਚਾਉਣ ਵਾਸਤੇ MSP ਬਚਾਉਣ ਵਾਸਤੇ ਅੱਜ ਖੇਤੀ ਘਾਟੇ ਦਾ ਧੰਦਾ ਕਿਵੇਂ ਇੱਥੋਂ ਦੀ ਸਰਕਾਰ ਰੌਲਾ ਪਾ ਰਹੀ ਹੈ ਬੇਰੁਜ਼ਗਾਰੀ ਦੀ ਭੰਨੀ ਹੋਈ ਨੌਜਵਾਨੀ ਵਿਦੇਸ਼ਾਂ ਦੀ ਧਰਤੀ ਵੱਲ ਰੁੱਖ ਕੀਤਾ ਹੋਇਆ ਹੈ ਜਿਹਨੂੰ ਪੰਜ ਦਰਿਆਵਾਂ ਦੀ ਧਰਤੀ ਕਿਹਾ ਜਿਹਨੂੰ ਸੋਨੇ ਦੀ ਚਿੜੀ ਕਿਹਾ ਰੰਗਲਾ ਪੰਜਾਬ ਕਿਹਾ ਅੱਜ ਸਾਡੇ ਨੌਜਵਾਨਾਂ ਦਾ ਤੋਂ ਮੋਹ ਭੰਗ ਕਿਉਂ ਹੋ ਗਿਆ ਕਿਉਂਕਿ ਕੁੱਲ ਅਦਾਰਾ ਜਿਹੜਾ ਉਹ ਇਹਨਾਂ ਨੇ ਕਾਰਪੋਰੇਟ ਘਰਾਣਿਆਂ ਨੂੰ ਦਿੱਤਾ ਹੈ ਤਾਂ ਕਰਕੇ ਅਸੀਂ ਆਪਦਾ ਪ੍ਰਦਰਸ਼ਨ ਕਰਨ ਆਏ ਆ ਇੱਥੇ ਰੋਸ ਕਰਨ ਆਏ ਆ ਤੇ ਇੱਥੋਂ ਦੀ ਸਮੇਂ ਦੀ ਹਕੂਮਤ ਇੱਥੋਂ ਦਾ ਪੁਲਿਸ ਪ੍ਰਸ਼ਾਸਨ ਡਾਂਗ ਦੇ ਨਾਲ ਸਾਨੂੰ ਜਵਾਨਬੰਦੀ ਕਰਦਾ ਸਾਨੂੰ ਬੋਲਣ ਨਹੀਂ ਦਿੰਦਾ ਸਾਨੂੰ ਗੱਲ ਨਹੀਂ ਦੱਸਣ ਦਿੰਦਾ ਇਸ ਕਰਕੇ ਅਸੀਂ ਇਹਦੀ ਨਿਖੇਧੀ ਕਰਦੇ ਆ ਇੱਥੋਂ ਦੇ ਬਠਿੰਡੇ ਦੇ ਪੁਲਿਸ ਪ੍ਰਸ਼ਾਸਨ ਦੀ ਜਿਹਨੇ ਕਿਹਾ ਵੀ ਇੱਕ ਪਾਸੇ ਤੁਸੀਂ ਸ਼ਾਂਤਮਈ ਪ੍ਰਦਰਸ਼ਨ ਕਰ ਲਿਓ ਰੋਸ ਕਰ ਲਿਓ ਸਾਨੂੰ ਅਧਿਕਾਰ ਹੈ ਇੱਥੇ ਜਮਹੂਰੀਅਤ ਹੈ ਇੱਥੇ ਜਿਹੜਾ ਜਮਹੂਰੀਅਤ ਦਾ ਰੌਲਾ ਪਾਇਆ ਜਾਂਦਾ ਇੱਥੇ ਆਜ਼ਾਦੀ ਦਾ ਰੌਲਾ ਪਾਇਆ ਜਾਂਦਾ ਆਹ ਇੱਥੇ ਆਜ਼ਾਦੀ ਇੱਥੇ ਗੱਲ ਕਹਿਣ ਵਾਸਤੇ ਲੋਕ ਆਏ ਨੇ ਦੱਸਣ ਵਾਸਤੇ ਆਏ ਨੇ
ਜਿਹਦਾ ਜੇ ਡਾਕਟਰ ਕੋਲੇ ਉਹੀ ਜਾਊ ਜਿਹਦਾ ਪੇਟ ਦੁਖਦਾ ਹੋਊ, ਜਿਹਦਾ ਬੁਖਾਰ ਹੋਊ, ਜਿਹਨੂੰ ਉਹ ਅੱਜ ਜੇ ਡਾਕਟਰ ਕੋਲੇ ਜਾਊ ਫੇਰ ਹੀ ਉਹਦਾ ਹੱਲ ਹੋਊ। ਅੱਜ ਸਾਨੂੰ ਇੱਥੇ ਗੱਲ ਦੱਸਣ ਤੋਂ ਵੀ ਰੋਕਿਆ ਗਿਆ ਹੈ। ਲਗਾਤਾਰ ਤੁਹਾਡੇ ਨਾਲ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਇਹਨਾਂ ਤਸਵੀਰਾਂ ਦੇ ਵਿੱਚ ਕੀ ਕੁਝ ਸਾਹਮਣੇ ਆ ਰਿਹਾ। ਹੰਸਰਾਜ ਹੰਸ ਦਾ ਵਿਰੋਧ ਕਰ ਰਹੀਆਂ ਕਿਸਾਨ ਜਥੇਬੰਦੀਆਂ, ਤਾਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਪ੍ਰਸ਼ਾਸਨ ਦੇ ਨਾਲ ਬਹਿਸ ਹੁੰਦੇ ਤੁਹਾਨੂੰ ਦਿਖਾਇਆ ਗਿਆ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ ਸਾਨੂੰ ਪ੍ਰਸ਼ਾਸਨ ਭਰੋਸਾ ਦੇ ਕੇ ਲਿਆਇਆ ਸੀ ਕਿ ਅਸੀਂ ਤੁਹਾਨੂੰ ਨੇੜੇ ਲੈ ਕੇ ਜਾਵਾਂਗੇ, ਤੁਸੀਂ ਜਿਸ ਤਰ੍ਹਾਂ ਦਾ ਪ੍ਰਦਰਸ਼ਨ ਕਰਨਾ ਹੋਇਆ ਕਰ ਲਿਓ। ਪਰ ਦੂਸਰੇ ਪਾਸੇ ਕਿਸਾਨ ਜਥੇਬੰਦੀਆਂ ਦਾ ਇਹ ਵੀ ਕਹਿਣਾ ਹੈ ਕਿ ਸਾਨੂੰ ਬਹੁਤਾ ਪਿੱਛੇ ਜਿਹੜਾ ਕਿ ਰੋਕ ਲਿਆ ਗਿਆ। ਇਸ ਤੋਂ ਥੋੜੀ ਦੂਰੀ ਤੇ ਜੇਕਰ ਗੱਲ ਕੀਤੀ ਜਾਵੇ ਤਾਂ 100-200 ਮੀਟਰ ਦੀ ਦੂਰੀ ਤੇ ਹੰਸਰਾਜ ਹੰਸ ਨੇ ਆਉਣਾ ਹੈ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿਉਂਕਿ ਇੱਕ ਪਾਸੇ ਪੰਜਾਬ ਦੀ ਪੁਲਿਸ, ਪੰਜਾਬ ਦਾ ਪ੍ਰਸ਼ਾਸਨ ਖੜਾ ਹੋਇਆ ਤਾਂ ਦੂਸਰੇ ਪਾਸੇ ਕਿਸਾਨ ਜਥੇਬੰਦੀਆਂ ਖੜੀਆਂ ਹੋਈਆਂ ਨੇ। ਕਿਉਂਕਿ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤਾਂ ਇਹਨਾਂ ਤਸਵੀਰਾਂ ਦੇ ਜ਼ਰੀਏ ਹੋਰ ਵੀ ਬਹੁਤ ਕੁਝ ਬਿਆਨ ਹੋਊਗਾ। ਉਹ ਤਸਵੀਰਾਂ ਅਸੀਂ ਤੁਹਾਡੇ ਨਾਲ ਪਲ-ਪਲ ਤੇ ਸਾਂਝੀਆਂ ਕਰਦੇ ਰਵਾਂਗੇ। ਹੈਲੋ ਆ ਭਰਾਵੋ, ਸ਼ਹਿਰ ਵਾਸੀਆਂ ਨੂੰ ਅਸੀਂ ਦੱਸਣ ਲੱਗੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਾਡੇ ਨਾਲ ਇਹ ਲੁੱਟ ਖੋਹ ਕਰ ਰਹੇ ਨੇ ਤੇ ਧਰਤੀ ਦੇ ਦੁਕਾਨਦਾਰਾਂ ਦਾ ਇਹਨਾਂ ਨੇ ਬਹੁਤ ਸ਼ਬਦ ਲਾ ਲਓ, ਸ਼ਬਦ ਲਾਓ ਮੇਰੇ ਜੇ ਆ ਬੈਰੀਕੇਡ ਕਰ ਲਾ ਕੀ ਮਤਲਬ, ਆ ਬੈਰੀਕੇਡ ਕਰ ਲਾ ਕੀ ਮਤਲਬ, ਲੋਕ ਦੇ ਵਿੱਚ ਵੇਖ ਕੇ ਆ ਬੈਰੀਕੇਡ ਕਰ ਲਾ ਕੀ ਮਤਲਬ, ਬੈਰੀਕੇਡ ਕਰਨ ਦਾ ਮਤਲਬ ਇਹ ਸੁਣੋ ਪ੍ਰਚਾਰ ਕਰਾ ਰਹੇ ਹਾਂ ਅਸੀਂ ਮੁਲਕ ਨੂੰ ਮੋਦੀ ਦੇ ਹੱਕ ਦੇ ਵਿੱਚ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਛੋਟੀਆਂ ਨੌਕਰੀਆਂ ਜਾਣਗੀਆਂ। ਭਾਜਪਾ ਸਰਕਾਰ ਮੁਰਦਾਬਾਦ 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 ਮੋਦੀ ਸਰਕਾਰ ਹਾਏ ਹਾਏ ਮੋਦੀ ਸਰਕਾਰ ਮੁਰਦਾਬਾਦ ਮੁਰਦਾਬਾਦ ਪੰਜਾਬ ਪੁਲਿਸ ਮੁਰਦਾਬਾਦ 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 ਪੰਜਾਬ ਪੁਲਿਸ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਸਾਡੀ ਗੱਲ ਮੰਨਦੇ ਹੋ ਤੁਸੀਂ ਸਾਨੂੰ ਜਾਣਦੇ ਤੁਸੀਂ ਵਿਸ਼ਵਾਸ ਦਿਵਾਇਆ ਪ੍ਰਧਾਨ ਜੀ ਸੁਣੋ ਗੱਲ ਠੀਕ ਹੈ, ਅਸੀਂ ਤੁਹਾਨੂੰ ਨਹੀਂ ਜਾਣਦੇ। ਐਸਪੀ ਸਾਹਿਬ ਦਾ ਮੈਂ ਸਿਰਫ ਗੱਲ ਕਰਨੀ ਆਇਆ ਜੀ, ਤੁਹਾਨੂੰ ਤੁਹਾਡੀ ਗੱਲ ਨੰਗੋ ਹਮ ਯਾਰ ਗੱਲ ਕਰਨੀ ਨਹੀਂ ਹੈਗੀ। ਭਾਈ ਹਮ ਕਰੋ ਨਾ ਇਹ ਤੋਂ ਬਾਅਦ ਚ ਤਾਨਾਸ਼ਾਹੀ ਹੈ। ਕਿੰਨਾ ਚਿਰ ਚ 2 ਮਿੰਟ ਤਾਂ ਹੋ ਗਏ, ਬੁਲਟ 20 ਮਿੰਟ ਹੋ ਗਏ। ਅਸੀਂ ਤੁਹਾਡੇ ਤੇ ਭਰੋਸਾ ਕਰਾਂਗੇ। ਅਸੀਂ ਕਿਹਾ ਸੀ ਤੁਹਾਨੂੰ ਗੈਸ ਏਜੰਸੀ ਤੱਕ ਜਾਣ ਦਿਓ, ਤੁਸੀਂ ਕਿਉਂ ਨਹੀਂ ਜਾਣ ਦਿੰਦੇ ਗੈਸ ਏਜੰਸੀ ਤੱਕ? ਅਸੀਂ ਉੱਥੇ ਬੈਠ ਕੇ ਵਿਰੋਧ ਕਰਾਂਗੇ, ਗੈਸ ਏਜੰਸੀ ਤੱਕ ਕਿਉਂ ਨਹੀਂ ਜਾਣ ਦਿੰਦੇ? ਆਹ ਬੈਰੀਕੇਡ ਕਿਉਂ ਕੀਤੇ ਨੇ? ਤੁਸੀਂ ਰਲੇ ਹੋਏ ਉਹਨਾਂ ਨਾਲ। ਆਪਣੀ ਡਿਊਟੀ ਦੇ ਚੱਕਰ ਤੇ ਪੰਜਾਬ ਬਰਬਾਦ ਕਰ ਦਿਓਗੇ ਤੁਸੀਂ। ਸਾਡਾ ਭਰਾ ਮਰ ਗਿਆ ਹਰਿਆਣੇ 'ਚ ਸਭ ਕਰਨ ਵੱਲੋਂ ਮਾਰਿਆ, ਭਾਜਪਾ ਨੇ ਵੱਲੋਂ ਮਾਰਿਆ। ਬੋਲੇ ਨਹੀਂ ਅੱਜ ਤਾਂ ਹਰਿਆਣੇ ਵਾਲੇ ਕਹੂੰਗਾ ਵੀ ਡਿਊਟੀ ਦੇ ਵਿੱਚ ਅਸੀਂ ਡਿਊਟੀ ਦੇ ਵਿੱਚ ਵਿਗੜ ਪਾਏ ਨੇ, ਕੱਲੀ ਡਿਊਟੀ ਖਾਤਰ ਨਾ ਦੇਖੋ, ਪਛਤਾਓਗੇ ਜਿੱਦੇ ਸਾਰਾ ਕੁਝ ਇਹਨਾਂ ਨੇ ਲੁੱਟਿਆ। ਤੁਸੀਂ ਰਹਿਣਾ ਤੁਹਾਡੇ ਕੋਲੇ ਵੀ ਕੱਖ ਨਹੀਂਗਾ, ਸਾਨੂੰ ਤਾਂ ਲੁੱਟਣ ਲੱਗੇ, ਰਹਿਣਾ ਤੁਹਾਡੇ ਕੋਲੇ ਵੀ ਕੱਖ ਨਹੀਂ। ਮੁਰਦਾਬਾਦ ਮੁਰਦਾਬਾਦ ਬੀਜੇਪੀ ਦੀ ਚਲੋ ਖੜਾ ਪ੍ਰਸ਼ਾਸਨ ਮੁਰਦਾਬਾਦ ਮੁਰਦਾਬਾਦ ਬੀਜੇਪੀ ਦੀ ਝੂਠ ਖੜਾ ਪ੍ਰਸ਼ਾਸਨ ਮੁਰਦਾਬਾਦ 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 ਬੀਜੇਪੀ ਦਾ ਖੜਾ ਪ੍ਰਸ਼ਾਸਨ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। भाई जमीन तेरी भी जाऊगी, जमीन तेरी भी जानी है, छोटी भी जानी है। बीजेपी दी चगल खड़ा प्रशासन मुर्दाबाद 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 बीजेपी दी झूठ खड़ा पर्च प्रशासन मुर्दाबाद मुर्दाबाद मुर्दाबाद। बीजेपी दी झूठ खड़ा पर्च प्रशासन ਮੁਰਦਾਬਾਦ ਮੁਰਦਾਬਾਦ किसानों दी कातल बीजेपी मुर्दाबाद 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 किसानों दी कातल बीजेपी मुर्दाबाद मुर्दाबाद मुर्दाबाद। किसानों दी कातल बीजेपी मुर्दाबाद मुर्दाबाद
ਤਾਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਤਸਵੀਰਾਂ ਰਹਿਣ ਦਿਓ, ਜਦੋਂ ਇਹ ਐਂ ਕਰਦੇ ਆ। ਆਪਣੇ ਦੋ ਅੱਗੋਂ ਨੂੰ ਨਹੀਂ ਲੰਘਣ ਦਿੰਦੇ, ਰਹਿਣ ਦਿਓ। ਇਹ ਗੱਲਬਾਤ ਨਹੀਂ ਕਰਦੇ। ਪ੍ਰਧਾਨ ਜੀ ਗੱਲ ਸੁਣੋ ਇੱਧਰ। ਇਹ ਪ੍ਰਧਾਨ ਜੀ ਗੱਲ ਸੁਣੋ। ਪਹਿਲਾਂ ਗੱਲ ਸੁਣੋ। ਵਿਸ਼ਵਾਸ ਰੱਖੋ, ਠੀਕ ਹੈ। ਤੁਸੀਂ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਆਪਣਾ ਕਰੋ। ਅਸੀਂ ਬਿਲਕੁਲ ਡੈਮੋਕ੍ਰੈਟਿਕ ਤਰੀਕੇ ਨਾਲ ਤੁਹਾਨੂੰ ਪੁੱਛੀਏ, ਪਰ ਧੱਕਾ ਮੁੱਕੀ 'ਚ ਕੋਈ ਨਹੀਂ ਧੱਕਾ ਤੁਹਾਡੇ ਹਾਂ ਤੁਹਾਡੇ ਨਾਲ ਤੁਸੀਂ ਹਾਂ ਡਿਪਟੀ ਸਾਹਿਬ ਨੂੰ ਬੁਲਾਓ, ਡੀਐਸਪੀ ਸਾਹਿਬ। ਤਾਂ ਬਿਲਕੁਲ ਜਿਹੜੀ ਕਿ ਸਹਿਮਤੀ ਬਣੀ ਆ, ਕਿਤੇ ਨਾ ਕਿਤੇ ਜਾ ਕੇ ਕਾਫੀ ਜਦੋਜਹਿਦ ਤੋਂ ਬਾਅਦ ਜਿਹੜੀ ਸਹਿਮਤੀ ਆ ਉਹ ਬਣਦੀ ਨਜ਼ਰ ਆਈ ਆ। ਹੰਸਰਾਜ ਹੰਸ ਦੇ ਨਾਲ ਜਿਹੜੀ ਕਿ ਇੱਕ ਤਰ੍ਹਾਂ ਦੀ ਜਿਹੜੀ ਕਿ ਪ੍ਰਦਰਸ਼ਨ ਕਰਨ ਦੀ ਇੱਥੇ ਗੱਲ ਆ ਜਿਹੜੀ ਕਿ ਹੋ ਰਹੀ ਆ ਹੰਸਰਾਜ ਹੰਸ ਦੇ ਆਉਣ ਤੇ। ਤਾਂ ਦੂਸਰੇ ਪਾਸੇ ਜਿਹੜਾ ਕਿ ਇੱਕ ਤਰ੍ਹਾਂ ਦੀ ਜਿਹੜੀ ਕਿ ਸਹਿਮਤੀ ਆ ਉਹ ਬਣਦੀ ਨਜ਼ਰ ਆ ਰਹੀ ਆ। ਤਾਂ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਕਹਿ ਕੇ ਲਿਆਂਦਾ ਗਿਆ ਸੀ ਕਿ ਅਸੀਂ ਭਰੋਸੇ ਦੇ ਵਿੱਚ ਤੁਹਾਨੂੰ ਲੈ ਕੇ ਚੱਲੇ ਹਾਂ, ਤਾਂ ਅਸੀਂ ਅੱਗੇ ਲਿਜਾ ਕੇ ਤੁਹਾਨੂੰ ਬਿਠਾ ਦੇਵਾਂਗੇ ਜਿੱਥੇ ਤੁਸੀਂ ਕਹੋਗੇ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਬੈਕ ਸਾਈਡ ਤੇ ਕਿਸਾਨ ਆਗੂ ਨੇ, ਨਾਲ ਪ੍ਰਸ਼ਾਸਨ ਹੈ ਜਿਹੜਾ ਕਿ ਇੱਕ ਤਰ੍ਹਾਂ ਦਾ ਪ੍ਰਦਰਸ਼ਨ ਹੈ ਉਹਨਾਂ ਦੇ ਵੱਲੋਂ ਕਰਨਾ ਵਾ। ਅਸੀਂ ਚੱਕੀ ਤੋਂ ਪਿੱਛੇ ਬਹਿ ਜਾਾਂਗੇ, ਜਿਹੜੀ ਆਟਾ ਚੱਕੀ ਅਸੀਂ ਠੰਡੇ ਚ ਗਏ ਉਰਲੇ ਪਾਸੇ ਨਾਲ ਹੀ ਸੀ ਬੈਠੇ ਇਹ ਕੀ ਕਰਤਾ ਉੱਥੇ ਸੀ ਆਪਦੇ ਆਪਣਾ ਜਜ਼ਬਾਤ ਹੈ ਜਿਹੜਾ ਉਹ ਆਪਣਾ ਦੱਸੇ। ਬੀਬੀ ਵਾਲੇ ਚੌਂਕ 'ਚ ਤੁਸੀਂ ਸਾਡੇ ਆਪਦੇ ਹੋ। ਅਸੀਂ ਸਾਡੇ ਆਪ ਸਾਡੇ ਆਪ ਨਹੀਂ, ਪਰ ਜਿੰਨਾ ਟਾਈਮ ਬਹੁਤ ਵੱਡਾ। ਤੁਸੀਂ ਗੁਲਾਮੀ ਚੋਂ ਅਸੀਂ ਤੁਹਾਨੂੰ ਮੇਰੀ ਗੱਲ ਸੁਣ ਉਹਦਾ ਮੇਰੀ ਬੇਇੱਜ਼ਤੀ ਕਰਾ ਦੇ। ਨਹੀਂ ਕਰੋ। ਮੇਰੀ ਬੇਇੱਜ਼ਤੀ ਜੇ ਬੇਇੱਜ਼ਤੀ ਹੋਏ ਮੁੜ ਕੇ ਸਾਡੇ ਨਾਲ ਗੱਲ ਨਾ ਕਰਿਓ ਤੁਸੀਂ। ਗੱਲ ਤਾਂ ਇੱਥੇ ਹੀ ਆਉਂਦੀ ਆ। ਤੁਹਾਡੇ ਤੋਂ ਵਿਸ਼ਵਾਸ ਕਰੀ ਜਾਂਦੇ, ਸਾਡੇ ਤੋਂ ਤੁਹਾਨੂੰ ਵਿਸ਼ਵਾਸ ਡਾਂਗ ਨਹੀਂ। ਹੈਗੀ ਆ, ਮੈਂ ਤੁਹਾਡੇ ਫੇਰ ਦੇ ਤੁਹਾਡੇ ਤੇ ਆਹੋ ਫਿਰ ਤੁਹਾਡੇ ਕੋਲ ਹੈਗੀ ਸਿੱਟੀਆਂ ਗੋਲੀਆਂ ਉੱਥੇ ਕਿਤੇ ਚਲਾਈਆਂ ਨੇ, ਤੁਹਾਡੇ ਕੋਲੇ ਵੀ ਡਾਂਗ ਹੈਗੀ ਆ। ਸੌਖੇ ਤਰੀਕੇ ਨਾਲ ਪੇਸ਼ ਕਰੋ। ਮੀਡੀਆ ਚ ਆਏ ਹਾਂ, ਡਾਂਗ ਛੱਡ ਦਿਓ, ਤੁਹਾਡੇ ਕੋਲ ਡਾਂਗ ਹੈਗੀ ਆ। ਲੋਕਾਂ ਦੀ ਜਵਾਨ ਜ਼ਮੀਰਾਂ ਹੈਗੀਆਂ ਉਹਨਾਂ ਦੀਆਂ, ਜਿਨ੍ਹਾਂ ਦਾ ਬਚਾਅ ਕਰੀ ਜਾਂਦੇ ਆ ਉਹ ਸਾਡੇ ਆਪ ਦੇ ਨਾਲ ਐ ਨਹੀਂ ਪਤਾ। ਇੱਥੇ ਹੰਸਰਾਜ ਹੰਸ ਇੱਥੇ ਅੱਜ ਭਾਜਪਾ ਦਾ ਤੜਕੇ ਨੂੰ ਪਤਾ ਦੂਜੇ ਪਾਸੇ ਵਗ ਗਏ। ਸਾਡੇ ਨਾਲ ਰੋਜ਼ ਉਹ ਤਾਂ ਆਪਾਂ ਤੋਂ ਜਮਾ ਹੀ ਖਤਮ ਹੋਏ ਪਏ ਨੇ। ਉਹਨਾਂ ਦੀਆਂ ਜ਼ਮੀਰਾਂ ਵੀ ਖਤਮ ਹੋਈਆਂ ਪਈਆਂ। ਉਹਨਾਂ ਦੇ ਕਿਹੜੇ ਤਵਾਰੀਆਂ ਵਿਸ਼ਵਾਸ ਹੈ, ਉਹਨਾਂ ਦੇ ਬਚਾਅ ਕਰੀ ਜਾਂਦੇ ਆ। ਉਹ ਤਾਂ ਕਿਸੇ ਦੇਸ਼ 'ਚ ਵੀ ਜਾਂਦੇ ਆ, ਜਮਹੂਰੀਅਤ ਹੈਗੀ, ਬੋਲ ਸਕਦੇ, ਅਸੀਂ ਖੜ ਸਕਦੇ ਆ, ਅਸੀਂ ਉਹਨਾਂ ਨੂੰ ਸਵਾਲ ਪੁੱਛ ਸਕਦੇ ਆ। ਉਹਨਾਂ ਦਾ ਕਿੰਨਾ ਫਿਕਰ ਜਾਗਦਾ ਹੈ, ਕਿੰਨਾ ਸਾਡਾ ਫਿਕਰ ਹੈ ਪ੍ਰੋਗਰਾਮ ਸਾਡੇ ਹੰਸਰਾਜ 700 ਕਤਲਾਂ ਨੂੰ ਦਾ। ਸਵਾਲ ਕਰਨ ਦਾ ਸੀ ਬਈ ਜੋ ਕੁਝ ਇੱਥੇ ਚੱਲ ਰਿਹਾ ਹੈ, ਕੀ ਤੁਸੀਂ ਉਹਦੇ ਨਾਲ ਸਹਿਮਤ ਹੋ? ਇੱਕ ਕਲਾਕਾਰ ਆ ਉਹ। ਕਲਾ ਉਹ ਹੁੰਦੀ ਆ ਜਿਹੜੀ ਲੋਕਾਂ ਵਾਸਤੇ ਹੋਵੇ। ਉਹਨਾਂ ਦੀ ਕਲਾ ਹੁਣ ਜਾ ਕਿੱਧਰ ਨੂੰ ਰਹੀ ਆ ਇਹਨਾਂ ਕਲਾਕਾਰਾਂ ਦੀ? ਜਾਣੀ ਉਹ ਸਾਰੇ ਹਾਕਮਾਂ ਦੇ ਹੱਕ 'ਚ ਖੜੇ ਨਾ, ਉਹਨੂੰ ਅਸੀਂ ਕਲਾ ਹੀ ਨਹੀਂ ਕਹਿ ਸਕਦੇ। ਲੋਕਾਂ ਨੂੰ ਕਿੰਨਾ ਭਰਮਾਇਆ। ਅਸੀਂ ਉਹਨੂੰ ਦੱਸਣਾ ਸੀ ਇਹ ਗੱਲ ਵੀ ਆਹ ਜਿਹੜਾ ਸਾਡੇ ਸੈਲੋਂ ਵਾਲਾ ਹੁਣ ਆਹ ਮੰਡੀਆਂ ਖਤਮ ਕਰੀਆਂ ਇਹ ਠੀਕ ਹੈ। ਸਾਡੇ ਮਜ਼ਦੂਰਾਂ ਦਾ ਜ਼ਿਆਦਾ ਕਰਤਾ, ਟਰੱਕਾਂ ਵਾਲਿਆਂ ਦਾ ਜ਼ਿਆਦਾ ਕਰਤਾ। ਉੱਥੇ ਕੋਈ ਵੀ ਜਾਣੀ ਸਾਰਿਆਂ ਦਾ ਸਾਰਾ ਰੁਜ਼ਗਾਰ ਖੁੱਸਦਾ, ਇੱਕੋ ਹੀ ਬੰਦਾ ਉੱਥੇ ਕੰਮ ਕਰੀ ਜਾਂਦਾ ਸੈਲੋ 'ਚ। ਅਸੀਂ ਉਹ ਰੁਜ਼ਗਾਰ ਨੂੰ ਬਚਾਉਣ ਖਾਤਰ ਤੁਰੇ ਹੋਏ ਹਾਂ, ਕਿਉਂਕਿ ਇਸ ਤੋਂ ਬਾਅਦ ਸਾਡਾ ਭੁੱਖ ਨਾਲ ਹੀ ਟੱਕਰਾ ਹੋਊ ਤਾਂ ਸਾਡਾ ਕੋਈ ਗੁਜ਼ਾਰਾ ਨਹੀਂ ਬਣ ਸਕਦਾ। ਅਸੀਂ ਇਸ ਕਰਕੇ ਉਹਨਾਂ ਨੂੰ ਸਵਾਲ ਕਰਨੇ ਨਾ, ਕੋਈ ਉਹਨਾਂ ਨੇ ਕੁਝ ਨਹੀਂ ਕਰਨਾ, ਨਾ ਅਸੀਂ ਰੋੜਾ ਮਾਰਨਾ, ਨਾ ਕੋਈ ਗਾਲ ਦੇਣੀ, ਨਾ ਮਾੜਾ ਸ਼ਬਦ ਬੋਲਣਾ। ਅਸੀਂ ਸਿਰਫ ਸਵਾਲ ਪੁੱਛਣੇ ਨੇ ਉਹਨਾਂ ਤੋਂ। ਇਹ ਸਵਾਲ ਵੀ ਨਹੀਂ ਸਾਨੂੰ ਪੁੱਛਣ ਦਿੰਦਾ ਇੱਥੋਂ ਦਾ ਪ੍ਰਸ਼ਾਸਨ ਹੈ ਜਿਹੜਾ। ਉਹ ਕਹਿੰਦੇ ਕੁੱਟਾਂਗੇ ਵੀ, ਮਾਰਾਂਗੇ ਵੀ, ਪਰ ਰੋਣ ਨਹੀਂ ਦਿੰਦੇ। ਸਾਨੂੰ ਰੋਣ ਨਹੀਂ ਦਿੰਦੇ। ਅਸੀਂ ਰੋਣ ਵਾਸਤੇ ਆਏ ਸੀ। 750 ਦੀ ਕਾਤਲ ਹੈ, ਇੱਕ ਨੌਜਵਾਨ ਸ਼ਾਹੂਕਾਰਨ ਦੀ ਕਾਤਲ ਹੈ। ਅਸੀਂ ਉਹਨਾਂ ਦੇ ਬੈਨ ਪਾਉਣੇ ਸੀ ਵੀ ਅਸੀਂ ਰੋਣੇ ਆ, ਅਸੀਂ ਕਿਉਂ ਲੜਦੇ ਆ। ਅਸੀਂ ਸੜਕਾਂ ਤੇ ਸਾਡਾ ਸ਼ੌਂਕ ਨਹੀਂ ਹੈਗਾ। ਅਸੀਂ ਸੜਕਾਂ ਤੇ ਆਪਦੀਆਂ ਮੰਗਾਂ ਬਣਾਉਣ ਵਾਸਤੇ, ਆਪਦਾ ਕਿੱਤਾ ਬਚਾਉਣ ਵਾਸਤੇ, ਆਪਦੀ ਖੇਤੀ ਬਚਾਉਣ ਵਾਸਤੇ, MSP ਬਚਾਉਣ ਵਾਸਤੇ। ਅੱਜ ਖੇਤੀ ਘਾਟੇ ਦਾ ਧੰਦਾ ਕਿਵੇਂ ਇੱਥੋਂ ਦੀ ਸਰਕਾਰ ਰੌਲਾ ਪਾ ਰਹੀ ਹੈ। ਬੇਰੁਜ਼ਗਾਰੀ ਦੀ ਭੰਨੀ ਹੋਈ ਨੌਜਵਾਨੀ ਵਿਦੇਸ਼ਾਂ ਦੀ ਧਰਤੀ ਵੱਲ ਰੁੱਖ ਕੀਤਾ ਹੋਇਆ ਹੈ, ਜਿਹਨੂੰ 5 ਦਰਿਆਵਾਂ ਦੀ ਧਰਤੀ ਕਿਹਾ, ਜਿਹਨੂੰ ਸੋਨੇ ਦੀ ਚਿੜੀ ਕਿਹਾ, ਰੰਗਲਾ ਪੰਜਾਬ ਕਿਹਾ। ਅੱਜ ਸਾਡੇ ਨੌਜਵਾਨਾਂ ਦਾ ਤੋਂ ਮੋਹ ਭੰਗ ਕਿਉਂ ਹੋ ਗਿਆ? ਕਿਉਂਕਿ ਕੁੱਲ ਅਦਾਰਾ ਜਿਹੜਾ ਉਹ ਇਹਨਾਂ ਨੇ ਕਾਰਪੋਰੇਟ ਘਰਾਣਿਆਂ ਨੂੰ ਦਿੱਤਾ ਹੈ। ਤਾਂ ਕਰਕੇ ਅਸੀਂ ਆਪਦਾ ਪ੍ਰਦਰਸ਼ਨ ਕਰਨ ਆਏ ਆ, ਇੱਥੇ ਰੋਸ ਕਰਨ ਆਏ ਆ। ਤੇ ਇੱਥੋਂ ਦੀ ਸਮੇਂ ਦੀ ਹਕੂਮਤ, ਇੱਥੋਂ ਦਾ ਪੁਲਿਸ ਪ੍ਰਸ਼ਾਸਨ ਡਾਂਗ ਦੇ ਨਾਲ ਸਾਨੂੰ ਜਵਾਨਬੰਦੀ ਕਰਦਾ, ਸਾਨੂੰ ਬੋਲਣ ਨਹੀਂ ਦਿੰਦਾ, ਸਾਨੂੰ ਗੱਲ ਨਹੀਂ ਦੱਸਣ ਦਿੰਦਾ। ਇਸ ਕਰਕੇ ਅਸੀਂ ਇਹਦੀ ਨਿਖੇਧੀ ਕਰਦੇ ਹਾਂ ਇੱਥੋਂ ਦੇ ਬਠਿੰਡੇ ਦੇ ਪੁਲਿਸ ਪ੍ਰਸ਼ਾਸਨ ਦੀ, ਜਿਹਨੇ ਕਿਹਾ
ਵੀ ਇੱਕ ਪਾਸੇ ਤੁਸੀਂ ਸ਼ਾਂਤਮਈ ਪ੍ਰਦਰਸ਼ਨ ਕਰ ਲਿਓ, ਰੋਸ ਕਰ ਲਿਓ, ਤੁਹਾਨੂੰ ਅਧਿਕਾਰ ਹੈ। ਇੱਥੇ ਜਮਹੂਰੀਅਤ ਹੈ, ਇੱਥੇ ਜਿਹੜਾ ਜਮਹੂਰੀਅਤ ਦਾ ਰੌਲਾ ਪਾਇਆ ਜਾਂਦਾ ਹੈ, ਇੱਥੇ ਆਜ਼ਾਦੀ ਦਾ ਰੌਲਾ ਪਾਇਆ ਜਾਂਦਾ ਹੈ। ਆਹ ਇੱਥੇ ਆਜ਼ਾਦੀ, ਇੱਥੇ ਗੱਲ ਕਹਿਣ ਵਾਸਤੇ ਲੋਕ ਆਏ ਨੇ, ਦੱਸਣ ਵਾਸਤੇ ਆਏ ਨੇ। ਜਿਹਦਾ ਜੇ ਡਾਕਟਰ ਕੋਲੇ ਉਹੀ ਜਾਊ ਜਿਹਦਾ ਪੇਟ ਦੁਖਦਾ ਹੋਊ, ਜਿਹਦਾ ਬੁਖਾਰ ਹੋਊ, ਜਿਹਨੂੰ ਉਹ ਅੱਜ ਜੇ ਡਾਕਟਰ ਕੋਲੇ ਜਾਊ ਫੇਰ ਹੀ ਉਹਦਾ ਹੱਲ ਹੋਊ। ਅੱਜ ਸਾਨੂੰ ਇੱਥੇ ਗੱਲ ਦੱਸਣ ਤੋਂ ਵੀ ਰੋਕਿਆ ਗਿਆ ਹੈ। ਲਗਾਤਾਰ ਤੁਹਾਡੇ ਨਾਲ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਇਹਨਾਂ ਤਸਵੀਰਾਂ ਦੇ ਵਿੱਚ ਕੀ ਕੁਝ ਸਾਹਮਣੇ ਆ ਰਿਹਾ। ਹੰਸਰਾਜ ਹੰਸ ਦਾ ਵਿਰੋਧ ਕਰ ਰਹੀਆਂ ਕਿਸਾਨ ਜਥੇਬੰਦੀਆਂ, ਤਾਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਪ੍ਰਸ਼ਾਸਨ ਦੇ ਨਾਲ ਬਹਿਸ ਹੁੰਦੇ ਤੁਹਾਨੂੰ ਦਿਖਾਇਆ ਗਿਆ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ ਸਾਨੂੰ ਪ੍ਰਸ਼ਾਸਨ ਭਰੋਸਾ ਦੇ ਕੇ ਲਿਆਇਆ ਸੀ ਕਿ ਅਸੀਂ ਤੁਹਾਨੂੰ ਨੇੜੇ ਲੈ ਕੇ ਜਾਵਾਂਗੇ, ਤੁਸੀਂ ਜਿਸ ਤਰ੍ਹਾਂ ਦਾ ਪ੍ਰਦਰਸ਼ਨ ਕਰਨਾ ਹੋਇਆ ਕਰ ਲਿਓ। ਪਰ ਦੂਸਰੇ ਪਾਸੇ ਕਿਸਾਨ ਜਥੇਬੰਦੀਆਂ ਦਾ ਇਹ ਵੀ ਕਹਿਣਾ ਹੈ ਕਿ ਸਾਨੂੰ ਬਹੁਤਾ ਪਿੱਛੇ ਜਿਹੜਾ ਕਿ ਰੋਕ ਲਿਆ ਗਿਆ। ਇਸ ਤੋਂ ਥੋੜੀ ਦੂਰੀ ਤੇ ਜੇਕਰ ਗੱਲ ਕੀਤੀ ਜਾਵੇ ਤਾਂ 100-200 ਮੀਟਰ ਦੀ ਦੂਰੀ ਤੇ ਹੰਸਰਾਜ ਹੰਸ ਨੇ ਆਉਣਾ ਹੈ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਇੱਕ ਪਾਸੇ ਪੰਜਾਬ ਦੀ ਪੁਲਿਸ, ਪੰਜਾਬ ਦਾ ਪ੍ਰਸ਼ਾਸਨ ਖੜਾ ਹੋਇਆ, ਤਾਂ ਦੂਸਰੇ ਪਾਸੇ ਕਿਸਾਨ ਜਥੇਬੰਦੀਆਂ ਖੜੀਆਂ ਹੋਈਆਂ ਨੇ। ਕਿਉਂਕਿ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤਾਂ ਇਹਨਾਂ ਤਸਵੀਰਾਂ ਦੇ ਜ਼ਰੀਏ ਹੋਰ ਵੀ ਬਹੁਤ ਕੁਝ ਬਿਆਨ ਹੋਊਗਾ। ਉਹ ਤਸਵੀਰਾਂ ਅਸੀਂ ਤੁਹਾਡੇ ਨਾਲ ਪਲ-ਪਲ ਤੇ ਸਾਂਝੀਆਂ ਕਰਦੇ ਰਵਾਂਗੇ। ਹੈਲੋ, ਆ ਭਰਾਵੋ, ਸ਼ਹਿਰ ਵਾਸੀਆਂ ਨੂੰ ਅਸੀਂ ਦੱਸਣ ਲੱਗੇ ਹਾਂ, ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਾਡੇ ਨਾਲ ਇਹ ਲੁੱਟ-ਖੋਹ ਕਰ ਰਹੇ ਨੇ ਤੇ ਧਰਤੀ ਦੇ ਦੁਕਾਨਦਾਰ ਦਾ ਜਿਹੜੇ ਭੋਗ ਦਾ ਜਿਹੜੇ ਸ਼ਬਦ ਲਾ ਲਓ, ਸ਼ਬਦ ਲਾਓ ਮੇਰੇ ਜੇ ਆ ਬੈਰੀਕੇਡ ਕਰਨ ਦਾ ਕੀ ਮਤਲਬ ਹੈ? ਆ ਬੈਰੀਕੇਡ ਕਰਨ ਦਾ ਕੀ ਮਤਲਬ ਹੈ? ਆ ਬੈਰੀਕੇਡ ਕਰਨ ਦਾ ਕੀ ਮਤਲਬ ਹੈ? ਬੈਰੀਕੇਡ ਕਰਨ ਦਾ ਮਤਲਬ ਹੈ ਸੁਣੋ, ਪ੍ਰਚਾਰ ਕਰਾ ਰਹੇ ਹਾਂ ਅਸੀਂ ਮੁਲਕ ਨੂੰ ਮੋਦੀ ਦੇ ਹੱਕ ਦੇ ਵਿੱਚ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਛੋਟੀਆਂ ਨੌਕਰੀਆਂ ਜਾਣਗੀਆਂ। भाजपा सरकार मुर्दाबाद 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 मोदी सरकार हाय हाय मोदी सरकार मुर्दाबाद मुर्दाबाद पंजाब पुलिस मुर्दाबाद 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 पंजाब पुलिस मुर्दाबाद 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 ਸਾਡੀ ਗੱਲ ਮੰਨਦੇ ਹੋ ਤੁਸੀਂ ਸਾਨੂੰ ਜਾਣੀ ਤੁਸੀਂ ਵਿਸ਼ਵਾਸ ਦਿਵਾਇਆ ਪ੍ਰਧਾਨ ਜੀ ਸੁਣੋ ਗੱਲ ਠੀਕ ਹੈ, ਅਸੀਂ ਤੁਹਾਨੂੰ ਨਹੀਂ ਜਾਣਦੇ। ਮੈਂ ਸਿਰਫ ਗੱਲ ਕਰਨੀ ਆਇਆ ਹਾਂ, ਤੁਹਾਨੂੰ ਤੁਹਾਡੀ ਗੱਲ ਨੰਗੋ ਹਮ ਯਾਰ ਗੱਲ ਕਰਨੀ ਨਹੀਂ ਹੈਗੀ। ਭਾਈ ਹਮ ਕਰੋ ਨਾ ਇਹ ਤੋਂ ਬਾਅਦ ਚ ਤਾਨਾਸ਼ਾਹੀ ਹੈ। ਕਿੰਨਾ ਚਿਰ ਚ 2 ਮਿੰਟ ਤਾਂ ਹੋ ਗਏ, 20 ਮਿੰਟ ਹੋ ਗਏ। ਤਾਨਾਸ਼ਾਹੀ ਹੈ। ਅਸੀਂ ਤੁਹਾਡੇ ਤੇ ਭਰੋਸਾ ਕਰਾਂਗੇ। ਅਸੀਂ ਕਿਹਾ ਸੀ ਤੁਹਾਨੂੰ ਗੈਸ ਏਜੰਸੀ ਤੱਕ ਜਾਣ ਦਿਓ, ਤੁਸੀਂ ਕਿਉਂ ਨਹੀਂ ਜਾਣਦੇ ਗੈਸ ਏਜੰਸੀ ਤੱਕ? ਅਸੀਂ ਉੱਥੇ ਬੈਠ ਕੇ ਵਿਰੋਧ ਕਰਾਂਗੇ, ਗੈਸ ਏਜੰਸੀ ਤੱਕ ਕਿਉਂ ਨਹੀਂ ਜਾਣਦੇ? ਆਹ ਬੈਰੀਕੇਡ ਕਿਉਂ ਕੀਤੇ ਨੇ? ਤੁਸੀਂ ਰਲੇ ਹੋਏ ਉਹਨਾਂ ਨਾਲ। ਆਪਣੀ ਡਿਊਟੀ ਦੇ ਚੱਕਰ ਤੇ ਪੰਜਾਬ ਬਰਬਾਦ ਕਰ ਦਿਓਗੇ ਤੁਸੀਂ। साडा भरा मर गया हरियाणे च ਸਭ ਕਰਨ ਵੱਲੋਂ ਮਾਰਾ, ਭਾਜਪਾ ਨੇ ਵੱਲੋਂ ਮਾਰਾ। ਬੋਲੇ ਨਹੀਂ ਅੱਜ ਤਾਂ ਹਰਿਆਣੇ ਵਾਲੇ ਪਛਤਾਉਂਗੇ ਵੀ ਡਿਊਟੀ ਦੇ ਵਿੱਚ ਅਸੀਂ ਡਿਊਟੀ ਦੇ ਵਿੱਚ ਵਿਗੜ ਪਾਏ ਨੇ, ਕੱਲੀ ਡਿਊਟੀ ਖਾਤਰ ਨਾ ਦੇਖੋ, ਪਛਤਾਉਂਗੇ ਜਿੱਦੇ ਸਾਰਾ ਕੁਝ ਇਹਨਾਂ ਨੇ ਲੁੱਟਿਆ। ਤੁਸੀਂ ਰਹਿਣਾ ਤੁਹਾਡੇ ਕੋਲੇ ਵੀ ਕੱਖ ਨਹੀਂਗਾ, ਸਾਨੂੰ ਤਾਂ ਲੁੱਟਣ ਲੱਗੇ, ਰਹਿਣਾ ਤੁਹਾਡੇ ਕੋਲੇ ਵੀ ਕੱਖ ਨਹੀਂ। ਮੁਰਦਾਬਾਦ ਮੁਰਦਾਬਾਦ ਬੀਜੇਪੀ ਦੀ ਚਾਹੋ ਖੜਾ ਪ੍ਰਸ਼ਾਸਨ ਮੁਰਦਾਬਾਦ ਮੁਰਦਾਬਾਦ ਬੀਜੇਪੀ ਦੀ ਝੂਠ ਖੜਾ ਪ੍ਰਸ਼ਾਸਨ ਮੁਰਦਾਬਾਦ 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 ਬੀਜੇਪੀ ਦਾ ਖੜਾ ਪ੍ਰਸ਼ਾਸਨ ਮੁਰਦਾਬਾਦ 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 भाई जमीन तेरी भी जाऊगी, जमीन तेरी भी जानी है, छोटे भी जानी है। बीजेपी दी चावल खाना प्रशासन मुर्दाबाद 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 बीजेपी दी झूठ खाना पर्च प्रशासन मुर्दाबाद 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 बीजेपी दी झूठ खाना पर्च प्रशासन मुर्दाबाद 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 किसानां दी कातल
ਮੁਰਦਾਬਾਦ ਮੁਰਦਾਬਾਦ ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ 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 ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ ਤਾਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਤਸਵੀਰਾਂ ਰਹਿਣ ਦਿਓ, ਜਦੋਂ ਇਹ ਐਂ ਕਰਦੇ ਆ ਆਪਣੇ ਦੋ ਅੱਗੋਂ ਨੂੰ ਮਿਲਣ ਤੋਂ ਲੈਂਦੇ ਰਹਿਣ ਦਿਓ, ਇਹ ਗੱਲਬਾਤ ਨਹੀਂ ਕਰਦੇ। ਪ੍ਰਧਾਨ ਜੀ ਗੱਲ ਸੁਣੋ ਇੱਧਰ। ਪ੍ਰਧਾਨ ਜੀ ਗੱਲ ਸੁਣੋ। ਗੱਲ ਸੁਣੋ। ਵਿਸ਼ਵਾਸ ਰੱਖੋ। ਠੀਕ ਹੈ, ਤੁਸੀਂ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਆਪਣਾ ਕਰੋ। ਅਸੀਂ ਬਿਲਕੁਲ ਡੈਮੋਕ੍ਰੈਟਿਕ ਤਰੀਕੇ ਨਾਲ ਤੁਹਾਨੂੰ ਪਰ ਧੱਕਾ ਮੁੱਕੀ ਚ ਕੋਈ ਧੱਕਾ ਨਹੀਂ ਕਰਨਾ। ਹਾਂ ਡਿਪਟੀ ਸਾਹਿਬ ਨੂੰ ਬੁਲਾਓ, ਡੀਐਸਪੀ ਸਾਹਿਬ। ਤਾਂ ਬਿਲਕੁਲ ਜਿਹੜੀ ਕਿ ਸਹਿਮਤੀ ਬਣੀ ਆ, ਕਿਤੇ ਨਾ ਕਿਤੇ ਜਾ ਕੇ ਕਾਫੀ ਜਦੋਜਹਿਦ ਤੋਂ ਬਾਅਦ ਜਿਹੜੀ ਸਹਿਮਤੀ ਆ ਉਹ ਬਣਦੀ ਨਜ਼ਰ ਆਈ ਆ। ਹੰਸਰਾਜ ਹੰਸ ਦੇ ਨਾਲ ਜਿਹੜੀ ਕਿ ਇੱਕ ਤਰ੍ਹਾਂ ਦੀ ਜਿਹੜੀ ਕਿ ਪ੍ਰਦਰਸ਼ਨ ਕਰਨ ਦੀ ਇੱਥੇ ਗੱਲ ਆ ਜਿਹੜੀ ਕਿ ਹੋ ਰਹੀ ਆ ਹੰਸਰਾਜ ਹੰਸ ਦੇ ਆਉਣ ਤੇ। ਤਾਂ ਦੂਸਰੇ ਪਾਸੇ ਜਿਹੜਾ ਕਿ ਇੱਕ ਤਰ੍ਹਾਂ ਦੀ ਜਿਹੜੀ ਕਿ ਸਹਿਮਤੀ ਆ ਉਹ ਬਣਦੀ ਨਜ਼ਰ ਆ ਰਹੀ ਆ। ਤਾਂ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਕਹਿ ਕੇ ਲਿਆਂਦਾ ਗਿਆ ਸੀ ਕਿ ਅਸੀਂ ਭਰੋਸੇ ਦੇ ਵਿੱਚ ਤੁਹਾਨੂੰ ਲੈ ਕੇ ਚੱਲੇ ਹਾਂ, ਤਾਂ ਅਸੀਂ ਅੱਗੇ ਲਿਜਾ ਕੇ ਤੁਹਾਨੂੰ ਬਿਠਾ ਦੇਵਾਂਗੇ ਜਿੱਥੇ ਤੁਸੀਂ ਕਹੋਗੇ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਬੈਕ ਸਾਈਡ ਤੇ ਕਿਸਾਨ ਆਗੂ ਨੇ, ਨਾਲ ਪ੍ਰਸ਼ਾਸਨ ਹੈ ਜਿਹੜਾ ਕਿ ਇੱਕ ਤਰ੍ਹਾਂ ਦਾ ਪ੍ਰਦਰਸ਼ਨ ਹੈ ਉਹਨਾਂ ਦੇ ਵੱਲੋਂ ਕਰਨਾ ਵਾ। ਅਸੀਂ ਚੱਕੀ ਤੋਂ ਪਿੱਛੇ ਬਹਿ ਜਾਾਂਗੇ, ਜਿਹੜੀ ਆਟਾ ਚੱਕੀ ਅਸੀਂ ਠੰਡੇ ਚ ਗਏ ਉਰਲੇ ਪਾਸੇ ਬੈਠੇ ਨਾਲ ਹੀ ਸੀ ਇਹ ਕੀ ਕਰਤਾ ਉੱਥੇ ਸੀ ਆਪਦੇ ਆਪਣਾ ਜਜ਼ਬਾਤ ਹੈ ਜਿਹੜਾ ਉਹ ਆਪਣਾ ਦੱਸੇ। ਬੀਬੀ ਵਾਲੇ ਚੌਂਕ ਚ ਤੁਸੀਂ ਸਾਡੇ ਆਪਦੇ ਹੋ। ਅਸੀਂ ਚੱਲੇ ਆ, ਤੁਸੀਂ ਸਾਡੇ ਆਪ ਦੇ ਹੋ। ਨਹੀਂ, ਪਰ ਜਿੰਨਾ ਟਾਈਮ ਜਿਹੜਾ ਪੇਸ਼ੈਂਸ ਲੈਵਲ ਹੈ ਬਹੁਤ ਵੱਡਾ ਹੈ। ਤੁਸੀਂ ਗੁਲਾਮੀ ਚ ਅਸੀਂ ਤੁਹਾਨੂੰ ਮੇਰੀ ਗੱਲ ਸੁਣ ਉਹਦਾ ਮੇਰੀ ਬੇਇੱਜ਼ਤੀ ਨਾ ਕਰਾ ਦੇ। ਨਹੀਂ ਕਰਾਉਂਦੇ। ਜੇ ਬੇਇੱਜ਼ਤੀ ਹੋਏ ਮੁੜ ਕੇ ਸਾਡੇ ਨਾਲ ਗੱਲ ਨਾ ਕਰਿਓ ਤੁਸੀਂ। ਗੱਲ ਤਾਂ ਇੱਥੇ ਹੀ ਆਉਂਦੀ ਆ। ਤੁਹਾਡੇ ਤੋਂ ਵਿਸ਼ਵਾਸ ਕਰੀ ਜਾਂਦੇ, ਸਾਡੇ ਤੋਂ ਤੁਹਾਨੂੰ ਵਿਸ਼ਵਾਸ ਡਾਂਗ ਨਹੀਂ। ਹੈਗੀ ਆ, ਮੈਂ ਤੁਹਾਡੇ ਫੇਰ ਤੇ ਤੁਹਾਡੇ ਤੇ ਆਹੋ ਫਿਰ ਤੁਹਾਨੂੰ ਕੋਲ ਹੈਗੀ ਸਿੱਟੀਆਂ ਗੋਲੀਆਂ ਉੱਥੇ ਕਿਤੇ ਚਲਾਈਆਂ ਨੇ, ਤੁਹਾਡੇ ਕੋਲੇ ਵੀ ਡਾਂਗ ਹੈਗੀ ਆ, ਸੌਖੇ ਤਰੀਕੇ ਨਾਲ ਪੇਸ਼ ਕਰੋ। ਮੀਡੀਆ ਚ ਆਏ ਖਨੌਰੀ ਦੀ ਗਲੀਆਂ ਨਹੀਂ। ਹਾਂ, ਡਾਂਗ ਹੈਗੇ ਆ, ਤੁਹਾਡੇ ਕੋਲ ਡਾਂਗ ਹੈਗੀ ਆ। ਲੋਕਾਂ ਦੀ ਜਵਾਨ ਜ਼ਮੀਰਾਂ ਹੈਗੀਆਂ ਉਹਨਾਂ ਦੀਆਂ, ਜਿਨ੍ਹਾਂ ਦਾ ਵਿਚਾਰ ਕਰੀ ਜਾਂਦੇ ਆ ਉਹ ਸਾਡੇ ਆਪ ਦੇ ਨਾਲ ਆਏ ਨਹੀਂ ਪਤਾ। ਇੱਥੇ ਹੰਸਰਾਜ ਹੰਸ ਇੱਥੇ ਅੱਜ ਭਾਜ ਉਹਦਾ ਤੜਕੇ ਨੂੰ ਪਤਾ ਦੂਜੇ ਪਾਸੇ ਵਗ ਗਏ। ਸਾਡੇ ਨਾਲ ਰੋਜ਼ ਉਹ ਤਾਂ ਆਪਾਂ ਤੋਂ ਜਮਾ ਹੀ ਖਤਮ ਹੋਏ ਪਏ ਨੇ, ਉਹਨਾਂ ਦੀਆਂ ਜ਼ਮੀਰਾਂ ਵੀ ਖਤਮ ਹੋਈਆਂ ਪਈਆਂ। ਉਹਨਾਂ ਦੇ ਕਿਹੜੇ ਤਵਾਰੀਆਂ ਵਿਸ਼ਵਾਸ ਹੈ, ਉਹਨਾਂ ਦੇ ਬਚਾਅ ਕਰੀ ਜਾਂਦੇ ਆ। ਉਹ ਤਾਂ ਕਿਸੇ ਦੇਸ਼ 'ਚ ਵੀ ਜਾਂਦੇ ਆ, ਜਮਹੂਰੀਅਤ ਹੈਗੀ, ਬੋਲ ਸਕਦੇ, ਅਸੀਂ ਖੜ ਸਕਦੇ ਆ, ਅਸੀਂ ਉਹਨਾਂ ਨੂੰ ਸਵਾਲ ਪੁੱਛ ਸਕਦੇ ਆ। ਉਹਨਾਂ ਦਾ ਕਿੰਨਾ ਫਿਕਰ ਜਾਗਦਾ, ਸਾਡਾ ਪ੍ਰੋਗਰਾਮ ਹੰਸਰਾਜ ਨੂੰ ਸਵਾਲ ਕਰਨ ਦਾ ਸੀ ਬਈ ਜੋ ਕੁਝ ਇੱਥੇ ਚੱਲ ਰਿਹਾ ਕੀ ਤੁਸੀਂ ਉਹਦੇ ਨਾਲ ਸਹਿਮਤ ਹੋ? ਇੱਕ ਕਲਾਕਾਰ ਆ ਉਹ। ਕਲਾ ਉਹ ਹੁੰਦੀ ਆ ਜਿਹੜੀ ਲੋਕਾਂ ਵਾਸਤੇ ਹੋਵੇ। ਉਹਨਾਂ ਦੀ ਕਲਾ ਹੁਣ ਜਾ ਕਿੱਧਰ ਨੂੰ ਰਹੀ ਆ ਇਹਨਾਂ ਕਲਾਕਾਰਾਂ ਦੀ? ਜਾਣੀ ਉਹ ਸਾਰੇ ਹਾਕਮਾਂ ਦੇ ਹੱਕ 'ਚ ਖੜੇ ਨਾ, ਉਹਨੂੰ ਅਸੀਂ ਕਲਾ ਹੀ ਨਹੀਂ ਕਹਿ ਸਕਦੇ। ਲੋਕਾਂ ਨੂੰ ਕਿੰਨਾ ਭਰਮਾਇਆ, ਅਸੀਂ ਉਹਨੂੰ ਦੱਸਣਾ ਸੀ ਇਹ ਗੱਲ ਵੀ ਆਹ ਜਿਹੜਾ ਸਾਡੇ ਸੈਲੋਂ ਵਾਲਾ ਹੁਣ ਆਹ ਮੰਡੀਆਂ ਖਤਮ ਕਰੀਆਂ ਇਹ ਠੀਕ ਹੈ। ਸਾਡੇ ਮਜ਼ਦੂਰਾਂ ਦਾ ਜ਼ਿਆਦਾ ਕਰਤਾ, ਟਰੱਕਾਂ ਵਾਲਿਆਂ ਦਾ ਜ਼ਿਆਦਾ ਕਰਤਾ। ਉੱਥੇ ਕੋਈ ਵੀ ਜਾਣੀ ਸਾਰਿਆਂ ਦਾ ਸਾਰਾ ਰੁਜ਼ਗਾਰ ਖੁੱਸਦਾ, ਇੱਕੋ ਹੀ ਬੰਦਾ ਉੱਥੇ ਕੰਮ ਕਰੀ ਜਾਂਦਾ ਸੈਲੋ 'ਚ। ਅਸੀਂ ਉਹ ਰੁਜ਼ਗਾਰ ਨੂੰ ਬਚਾਉਣ ਖਾਤਰ ਤੁਰੇ ਹੋਏ ਹਾਂ, ਕਿਉਂਕਿ ਇਸ ਤੋਂ ਬਾਅਦ ਸਾਡਾ ਭੁੱਖ ਨਾਲ ਹੀ ਟੱਕਰਾ ਹੋਊ ਤਾਂ ਸਾਡਾ ਕੋਈ ਗੁਜ਼ਾਰਾ ਨਹੀਂ ਬਣ ਸਕਦਾ। ਅਸੀਂ ਇਸ ਕਰਕੇ ਉਹਨਾਂ ਨੂੰ ਸਵਾਲ ਕਰਨੇ ਨਾ, ਕੋਈ ਉਹਨਾਂ ਦੇ ਕੁਝ ਨਹੀਂ ਕਰਨਾ, ਨਾ ਅਸੀਂ ਰੋੜਾ ਮਾਰਨਾ, ਨਾ ਕੋਈ ਗਾਲ ਦੇਣੀ, ਨਾ ਮਾੜਾ ਸ਼ਬਦ ਬੋਲਣਾ। ਅਸੀਂ ਸਿਰਫ ਸਵਾਲ ਪੁੱਛਣੇ ਨੇ ਉਹਨਾਂ ਤੋਂ। ਇਹ ਸਵਾਲ ਵੀ ਨਹੀਂ ਸਾਨੂੰ ਪੁੱਛਣ ਦਿੰਦਾ ਇੱਥੋਂ ਦਾ ਪ੍ਰਸ਼ਾਸਨ ਹੈ ਜਿਹੜਾ। ਉਹ ਕਹਿੰਦੇ ਕੁੱਟਾਂਗੇ ਵੀ ਮਾਰਾਂਗੇ ਵੀ ਪਰ ਰੋਣ ਨਹੀਂ ਦਿੰਦੇ, ਸਾਨੂੰ ਰੋਣ ਨਹੀਂ ਦਿੰਦੇ। ਅਸੀਂ ਰੋਣ ਵਾਸਤੇ ਆਏ ਸੀ। 750 ਦੀ ਕਾਤਲ ਹੈ, ਇੱਕ ਨੌਜਵਾਨ ਸ਼ੌਹਕਰਨ ਦੀ ਕਾਤਲ ਹੈ। ਅਸੀਂ ਉਹਨਾਂ ਦੇ ਬੈਨ ਪਾਉਣੇ ਸੀ ਵੀ ਅਸੀਂ ਰੋਣੇ ਆ, ਅਸੀਂ ਕਿਉਂ ਲੜਦੇ ਆ। ਅਸੀਂ ਸੜਕਾਂ ਤੇ ਸਾਡਾ ਸ਼ੌਂਕ ਨਹੀਂ ਹੈਗਾ, ਅਸੀਂ ਸੜਕਾਂ ਤੇ ਆਪਦੀਆਂ ਮੰਗਾਂ ਬਣਾਉਣ ਵਾਸਤੇ, ਆਪਦਾ ਕਿੱਤਾ ਬਚਾਉਣ ਵਾਸਤੇ, ਆਪਦੀ ਖੇਤੀ ਬਚਾਉਣ ਵਾਸਤੇ, MSP ਬਚਾਉਣ ਵਾਸਤੇ। ਅੱਜ ਖੇਤੀ ਘਾਟੇ ਦਾ ਧੰਦਾ ਕਿਵੇਂ ਇੱਥੋਂ ਦੀ ਸਰਕਾਰ ਰੌਲਾ ਪਾ ਰਹੀ ਹੈ। ਬੇਰੁਜ਼ਗਾਰੀ ਦੀ ਭੰਨੀ ਹੋਈ ਨੌਜਵਾਨੀ ਵਿਦੇਸ਼ਾਂ ਦੀ ਧਰਤੀ ਵੱਲ ਰੁੱਖ ਕੀਤਾ ਹੋਇਆ ਹੈ, ਜਿਹਨੂੰ 5 ਦਰਿਆਵਾਂ ਦੀ ਧਰਤੀ ਕਿਹਾ, ਜਿਹਨੂੰ ਸੋਨੇ ਦੀ ਚਿੜੀ ਕਿਹਾ, ਰੰਗਲਾ ਪੰਜਾਬ ਕਿਹਾ। ਅੱਜ ਸਾਡੇ ਨੌਜਵਾਨਾਂ ਦਾ ਤਾਂ ਮੋਹ ਭੰਗ ਕਿਉਂ ਹੋ ਗਿਆ? ਕਿਉਂਕਿ ਕੁੱਲ ਅਦਾਰਾ ਜਿਹੜਾ ਉਹ ਇਹਨਾਂ ਨੇ ਕਾਰਪੋਰੇਟ ਘਰਾਣਿਆਂ ਨੂੰ ਦਿੱਤਾ ਹੈ। ਤਾਂ ਕਰਕੇ ਅਸੀਂ ਆਪ ਦਾ ਪ੍ਰਦਰਸ਼ਨ ਕਰਨ ਆਏ ਆ, ਇੱਥੇ ਰੋਸ ਕਰਨ ਆਏ ਆ।
ਤੇ ਇੱਥੋਂ ਦੀ ਸਮੇਂ ਦੀ ਹਕੂਮਤ, ਇੱਥੋਂ ਦਾ ਪੁਲਿਸ ਪ੍ਰਸ਼ਾਸਨ ਡਾਂਗ ਦੇ ਨਾਲ ਸਾਨੂੰ ਜਵਾਨਬੰਦੀ ਕਰਦਾ, ਸਾਨੂੰ ਬੋਲਣ ਨਹੀਂ ਦਿੰਦਾ, ਸਾਨੂੰ ਗੱਲ ਨਹੀਂ ਦੱਸਣ ਦਿੰਦਾ। ਇਸ ਕਰਕੇ ਅਸੀਂ ਇਹਦੀ ਨਿਖੇਧੀ ਕਰਦੇ ਹਾਂ ਇੱਥੋਂ ਦੇ ਬਠਿੰਡੇ ਦੇ ਪੁਲਿਸ ਪ੍ਰਸ਼ਾਸਨ ਦੀ, ਜਿਹਨੇ ਕਿਹਾ ਵੀ ਇੱਕ ਪਾਸੇ ਤੁਸੀਂ ਸ਼ਾਂਤਮਈ ਪ੍ਰਦਰਸ਼ਨ ਕਰ ਲਿਓ, ਰੋਸ ਕਰ ਲਿਓ, ਸਾਨੂੰ ਅਧਿਕਾਰ ਹੈ, ਇੱਥੇ ਜਮਹੂਰੀਅਤ ਹੈ, ਇੱਥੇ ਜਿਹੜਾ ਜਮਹੂਰੀਅਤ ਦਾ ਰੌਲਾ ਪਾਇਆ ਜਾਂਦਾ ਹੈ, ਇੱਥੇ ਆਜ਼ਾਦੀ ਦਾ ਰੌਲਾ ਪਾਇਆ ਜਾਂਦਾ ਹੈ। ਆਹ ਇੱਥੇ ਆਜ਼ਾਦੀ, ਇੱਥੇ ਗੱਲ ਕਹਿਣ ਵਾਸਤੇ ਲੋਕ ਆਏ ਨੇ, ਦੱਸਣ ਵਾਸਤੇ ਆਏ ਨੇ। ਜਿਹਦਾ ਜੇ ਡਾਕਟਰ ਕੋਲੇ ਉਹੀ ਜਾਊ ਜਿਹਦਾ ਪੇਟ ਦੁਖਦਾ ਹੋਊ, ਜਿਹਦਾ ਬੁਖਾਰ ਹੋਊ, ਜਿਹਨੂੰ ਉਹ ਅੱਜ ਜੇ ਡਾਕਟਰ ਕੋਲੇ ਜਾਊ ਫੇਰ ਹੀ ਉਹਦਾ ਹੱਲ ਹੋਊ। ਅੱਜ ਸਾਨੂੰ ਇੱਥੇ ਗੱਲ ਦੱਸਣ ਤੋਂ ਵੀ ਰੋਕਿਆ ਗਿਆ ਹੈ। ਲਗਾਤਾਰ ਤੁਹਾਡੇ ਨਾਲ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਇਹਨਾਂ ਤਸਵੀਰਾਂ ਦੇ ਵਿੱਚ ਕੀ ਕੁਝ ਸਾਹਮਣੇ ਆ ਰਿਹਾ, ਹੰਸਰਾਜ ਹੰਸ ਦਾ ਵਿਰੋਧ ਕਰ ਰਹੀਆਂ ਕਿਸਾਨ ਜਥੇਬੰਦੀਆਂ। ਤਾਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਪ੍ਰਸ਼ਾਸਨ ਦੇ ਨਾਲ ਬਹਿਸ ਹੁੰਦੇ ਤੁਹਾਨੂੰ ਦਿਖਾਇਆ ਗਿਆ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ ਸਾਨੂੰ ਪ੍ਰਸ਼ਾਸਨ ਭਰੋਸਾ ਦੇ ਕੇ ਲਿਆਇਆ ਸੀ ਕਿ ਅਸੀਂ ਤੁਹਾਨੂੰ ਨੇੜੇ ਲੈ ਕੇ ਜਾਵਾਂਗੇ, ਤੁਸੀਂ ਜਿਸ ਤਰ੍ਹਾਂ ਦਾ ਪ੍ਰਦਰਸ਼ਨ ਕਰਨਾ ਹੋਇਆ ਕਰ ਲਿਓ। ਪਰ ਦੂਸਰੇ ਪਾਸੇ ਕਿਸਾਨ ਜਥੇਬੰਦੀਆਂ ਦਾ ਇਹ ਵੀ ਕਹਿਣਾ ਹੈ ਕਿ ਸਾਨੂੰ ਬਹੁਤਾ ਪਿੱਛੇ ਜਿਹੜਾ ਕਿ ਰੋਕ ਲਿਆ ਗਿਆ। ਇਸ ਤੋਂ ਥੋੜੀ ਦੂਰੀ ਤੇ ਜੇਕਰ ਗੱਲ ਕੀਤੀ ਜਾਵੇ ਤਾਂ 100-200 ਮੀਟਰ ਦੀ ਦੂਰੀ ਤੇ ਹੰਸਰਾਜ ਹੰਸ ਨੇ ਆਉਣਾ ਹੈ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਇੱਕ ਪਾਸੇ ਪੰਜਾਬ ਦੀ ਪੁਲਿਸ, ਪੰਜਾਬ ਦਾ ਪ੍ਰਸ਼ਾਸਨ ਖੜਾ ਹੋਇਆ, ਤਾਂ ਦੂਸਰੇ ਪਾਸੇ ਕਿਸਾਨ ਜਥੇਬੰਦੀਆਂ ਖੜੀਆਂ ਹੋਈਆਂ ਨੇ। ਕਿਉਂਕਿ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤਾਂ ਇਹਨਾਂ ਤਸਵੀਰਾਂ ਦੇ ਜ਼ਰੀਏ ਹੋਰ ਵੀ ਬਹੁਤ ਕੁਝ ਬਿਆਨ ਹੋਊਗਾ। ਉਹ ਤਸਵੀਰਾਂ ਅਸੀਂ ਤੁਹਾਡੇ ਨਾਲ ਪਲ ਪਲ ਤੇ ਸਾਂਝੀਆਂ ਕਰਦੇ ਰਵਾਂਗੇ। ਹੈਲੋ, ਆਹ ਭਰਾਵੋ ਸ਼ਹਿਰ ਵਾਸੀਆਂ ਨੂੰ ਅਸੀਂ ਦੱਸਣ ਲੱਗੇ ਹਾਂ, ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਾਡੇ ਨਾਲ ਇਹ ਲੁੱਟ ਖੋਹ ਕਰ ਰਹੇ ਨੇ ਤੇ ਧਰਮੀਆਂ ਦੁਕਾਨਾਂ ਦਾ ਜਿਹੜੇ ਭੋਗ ਪਾਉਂਦਾ ਨੇ, ਸ਼ਬਦ ਲਾ ਲਓ, ਸ਼ਬਦ ਲਾਓ ਮੇਰੇ ਜੇ ਆ ਬੈਰੀਕੇਡ ਕਰ ਲੱਗੀ ਆ ਬੈਰੀਕੇਡ ਕਰ ਲੱਗੀ ਦੋ ਬੰਦੇ ਭੇਜੋ ਦੇਖ ਕੇ ਆ ਬੈਰੀਕੇਡ ਕਰ ਲੱਗੀ ਬੈਰੀਕੇਡ ਕਰਨ ਦਾ ਮਤਲਬ ਇਹ ਸੁਣੋ, ਪ੍ਰਚਾਰ ਕਰਾ ਰਹੇ ਹਾਂ ਅਸੀਂ ਮੁਲਕ ਨੂੰ ਮੋਦੀ ਦੇ ਹੱਕ ਦੇ ਵਿੱਚ ਤੁਸੀਂ ਆਉਣਾ ਦੇ ਵਿੱਚ ਛੋਟੀਆਂ ਨੌਕਰੀਆਂ ਜਾਣਗੀਆਂ। ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਹਾਏ ਹਾਏ, ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤੁਹਾਡੀ ਗੱਲ ਮੰਨਦੇ ਹੋ ਤੁਸੀਂ, ਸਾਨੂੰ ਜਾਣੀ ਤੁਸੀਂ ਵਿਸ਼ਵਾਸ ਦਵਾਇਆ ਪ੍ਰਧਾਨ ਜੀ ਸੁਣੋ ਗੱਲ, ਠੀਕ ਹੈ, ਅਸੀਂ ਤੁਹਾਨੂੰ ਨਹੀਂ ਜਾਣਦੇ। ਐਸਪੀ ਸਾਹਿਬ ਆਪਣਾ ਸਿਰਫ ਗੱਲ ਕਰਨੀ ਆਏ ਆ, ਤੁਹਾਨੂੰ ਤੁਹਾਡੀ ਗੱਲ ਨੰਗੋ ਹਮ ਯਾਰ ਗੱਲ ਕਰਨੀ ਨਹੀਂ ਹੈਗੀ। ਭਾਈ ਹਮ ਕਰੋ ਨਾ ਹੋਗੇ ਇਹ ਤੋਂ ਬਾਅਦ ਚ ਤਾਨਾਸ਼ਾਹੀ ਹੈ। ਕਿੰਨਾ ਚਿਰ ਚ 2 ਮਿੰਟ ਤਾਂ ਹੋ ਗਏ, ਬੁਲਟ 20 ਮਿੰਟ ਹੋ ਗਏ। ਤਾਨਾਸ਼ਾਹੀ ਹੈ। ਅਸੀਂ ਤੁਹਾਡੇ ਤੇ ਭਰੋਸਾ ਕਰਾਂਗੇ। ਅਸੀਂ ਕਿਹਾ ਸੀ ਤੁਹਾਨੂੰ ਗੈਸ ਏਜੰਸੀ ਤੱਕ ਜਾਣ ਦਿਓ, ਤੁਸੀਂ ਕਿਉਂ ਨਹੀਂ ਜਾਣਦੇ ਗੈਸ ਏਜੰਸੀ ਤੱਕ? ਅਸੀਂ ਉੱਥੇ ਬੈਠ ਕੇ ਵਿਰੋਧ ਕਰਾਂਗੇ, ਗੈਸ ਏਜੰਸੀ ਤੱਕ ਕਿਉਂ ਨਹੀਂ ਜਾਣਦੇ? ਆਹ ਬੈਰੀਕੇਡ ਕਿਉਂ ਕੀਤੇ ਨੇ? ਤੁਸੀਂ ਰਲੇ ਹੋਏ ਹੋ ਉਹਨਾਂ ਨਾਲ। ਆਪਣੀ ਡਿਊਟੀ ਦੇ ਚੱਕਰ 'ਚ ਪੰਜਾਬ ਬਰਬਾਦ ਕਰ ਦਿਓਗੇ ਤੁਸੀਂ। ਸਾਡਾ ਭਰਾ ਮਰ ਗਿਆ ਹਰਿਆਣੇ 'ਚ। ਸਭ ਕਰਨ ਵੱਲੋਂ ਮਾਰਿਆ, ਭਾਜਪਾ ਨੇ ਵੱਲੋਂ ਮਾਰਿਆ। ਬੋਲੇ ਨਹੀਂ ਅੱਜ ਤਾਂ ਹਰਿਆਣੇ ਵਾਲੇ ਪਛਤਾਉਂਗੇ ਵੀ ਡਿਊਟੀ ਦੇ ਵਿੱਚ, ਅਸੀਂ ਡਿਊਟੀ ਦੇ ਵਿੱਚ ਵਿਗੜ ਪਾਏ ਨੇ, ਕੱਲੀ ਡਿਊਟੀ ਖਾਤਰ ਨਾ ਦੇਖੋ, ਪਛਤਾਉਂਗੇ ਜਿੱਦੇ ਸਾਰਾ ਕੁਝ ਇਹਨਾਂ ਨੇ ਲੁੱਟਿਆ। ਤੁਸੀਂ ਰਹਿਣਾ ਤੁਹਾਡੇ ਕੋਲੇ ਵੀ ਕੱਖ ਨਹੀਂਗਾ, ਸਾਨੂੰ ਤਾਂ ਲੁੱਟਣ ਲੱਗੇ, ਰਹਿਣਾ ਤੁਹਾਡੇ ਕੋਲੇ ਵੀ ਕੱਖ ਨਹੀਂ। ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਬੀਜੇਪੀ ਦੀ ਝੂਠ ਖਾਣਾ ਪ੍ਰਸ਼ਾਸਨ ਮੁਰਦਾਬਾਦ, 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 ਮੁਰਦਾਬਾਦ। ਭਾਈ ਜ਼ਮੀਨ ਤੇਰੀ ਵੀ ਜਾਊਗੀ, ਜ਼ਮੀਨ ਤੇਰੀ ਵੀ ਜਾਣੀ ਹੈ, ਛੋਟੀ ਵੀ ਜਾਣੀ ਹੈ। ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ ਮੁਰਦਾਬਾਦ ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ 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 ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਤਾਂ ਤਸਵੀਰਾਂ ਰਹਿਣ ਦਿਓ ਜਦੋਂ ਇਹ ਐਂ ਕਰਦੇ ਆ। ਆਪਣੇ ਦੋ ਅੱਗੋਂ ਨੂੰ ਨਹੀਂ ਨਿਕਲ ਦਿੰਦੇ ਰਹਿਣ ਦਿਓ ਇਹ ਗੱਲਬਾਤ ਨਹੀਂ ਕਰਦੇ ਪ੍ਰਧਾਨ ਜੀ ਗੱਲ ਸੁਣੋ ਇੱਧਰ ਇਹ ਪ੍ਰਧਾਨ ਜੀ ਗੱਲ ਸੁਣੋ ਪਹਿਲਾਂ ਗੱਲ ਸੁਣੋ ਵਿਸ਼ਵਾਸ ਰੱਖੋ ਠੀਕ ਹੈ ਤੁਸੀਂ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਆਪਣਾ ਕਰੋ ਅਸੀਂ ਬਿਲਕੁਲ ਡੈਮੋਕ੍ਰੈਟਿਕ ਤਰੀਕੇ ਨਾਲ ਤੁਹਾਨੂੰ ਪਰ ਧੱਕਾ ਮੁੱਕੀ ਚ ਕੋਈ ਡਿਪਟੀ ਸਾਹਿਬ ਨੂੰ ਬੁਲਾਓ ਡੀਐਸਪੀ ਸਾਹਿਬ ਤਾਂ ਬਿਲਕੁਲ ਜਿਹੜੀ ਕਿ ਸਹਿਮਤੀ ਬਣੀ ਆ ਕਿਤੇ ਨਾ ਕਿਤੇ ਜਾ ਕੇ ਕਾਫੀ ਜਦੋਜਹਿਦ ਤੋਂ ਬਾਅਦ ਜਿਹੜੀ ਸਹਿਮਤੀ ਆ ਉਹ ਬਣਦੀ ਨਜ਼ਰ ਆਈ ਆ ਹੰਸਰਾਜ ਹੰਸ ਦੇ ਨਾਲ ਜਿਹੜੀ ਕਿ ਇੱਕ ਤਰ੍ਹਾਂ ਦੀ ਜਿਹੜੀ ਕਿ ਪ੍ਰਦਰਸ਼ਨ ਕਰਨ ਦੀ ਇੱਥੇ ਗੱਲ ਆ ਜਿਹੜੀ ਕਿ ਹੋ ਰਹੀ ਆ ਹੰਸਰਾਜ ਹੰਸ ਦੇ ਆਉਣ ਤੇ ਤਾਂ ਦੂਸਰੇ ਪਾਸੇ ਜਿਹੜਾ ਕਿ ਇੱਕ ਤਰ੍ਹਾਂ ਦੀ ਜਿਹੜੀ ਕਿ ਸਹਿਮਤੀ ਆ ਉਹ ਬਣਦੀ ਨਜ਼ਰ ਆ ਰਹੀ ਆ ਤਾਂ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਕਹਿ ਕੇ ਲਿਆਂਦਾ ਗਿਆ ਸੀ ਕਿ ਅਸੀਂ ਭਰੋਸੇ ਦੇ ਵਿੱਚ ਤੁਹਾਨੂੰ ਲੈ ਕੇ ਚੱਲੇ ਹਾਂ ਤਾਂ ਅਸੀਂ ਅੱਗੇ ਲਿਜਾ ਕੇ ਤੁਹਾਨੂੰ ਬਿਠਾ ਦੇਵਾਂਗੇ ਜਿੱਥੇ ਤੁਸੀਂ ਕਹੋਗੇ ਤਾਂ ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਤਾਂ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਬੈਕ ਸਾਈਡ ਤੇ ਕਿਸਾਨ ਆਗੂ ਨੇ ਨਾਲ ਪ੍ਰਸ਼ਾਸਨ ਹੈ ਜਿਹੜਾ ਕਿ ਇੱਕ ਤਰ੍ਹਾਂ ਦਾ ਪ੍ਰਦਰਸ਼ਨ ਹੈ ਉਹਨਾਂ ਦੇ ਵੱਲੋਂ ਕਰਨਾ ਵਾ ਅਸੀਂ ਚੱਕੀ ਤੋਂ ਪਿੱਛੇ ਬਹਿ ਜਾਾਂਗੇ ਜਿਹੜੀ ਆਟਾ ਚੱਕੀ ਅਸੀਂ ਠੰਡੇ ਚ ਗਏ ਉਰਲੇ ਪਾਸੇ ਬੈਠੇ ਨਾਲ ਹੀ ਸੀ ਇਹ ਕੀ ਕਰਤਾ ਉੱਥੇ ਸੀ ਆਪਦੇ ਆਪਣਾ ਜਜ਼ਬਾਤ ਹੈ ਜਿਹੜਾ ਉਹ ਆਪਣਾ ਦੱਸੇ ਬੀਬੀ ਵਾਲੇ ਚੌਂਕ 'ਚ ਖੜਦੇ ਰਹੀਆਂ ਤੁਸੀਂ ਸਾਡੇ ਆਪਦੇ ਹੋ ਅਸੀਂ ਚੱਲੇ ਆ ਤੁਸੀਂ ਸਾਡੇ ਆਪ ਦੇ ਨਹੀਂ ਪਰ ਜਿੰਨਾ ਟਾਈਮ ਜਿਹੜਾ ਪੇਸ਼ੈਂਸ ਲੈਵਲ ਹੈ ਬਹੁਤ ਵੱਡਾ ਹੈ। ਤੁਸੀਂ ਗੁਲਾਮੀ ਚੋਂ ਅਸੀਂ ਤੁਹਾਨੂੰ ਮੇਰੀ ਗੱਲ ਸੁਣ ਉਹਦਾ ਮੇਰੀ ਬੇਇੱਜ਼ਤੀ ਨਾ ਕਰਾ ਦੇ ਨਹੀਂ ਕਰੋ ਜੇ ਬੇਇੱਜ਼ਤੀ ਹੋਏ ਮੁੜ ਕੇ ਸਾਡੇ ਨਾਲ ਗੱਲ ਨਾ ਕਰਿਓ ਤੁਸੀਂ ਗੱਲ ਤਾਂ ਇੱਥੇ ਹੀ ਆਉਂਦੀ ਆ ਤੁਹਾਡੇ ਤੋਂ ਵਿਸ਼ਵਾਸ ਕਰੀ ਜਾਂਦੇ ਸਾਡੇ ਤੋਂ ਤੁਹਾਨੂੰ ਵਿਸ਼ਵਾਸ ਡਾਂਗ ਨਹੀਂ ਹੈਗੀ ਆ ਮੈਂ ਤੁਹਾਡੇ ਫੇਰ ਤੇ ਤੁਹਾਡੇ ਤੇ ਆਹੋ ਫਿਰ ਤੁਹਾਨੂੰ ਕੋਲ ਹੈਗੀ ਸਿੱਟੀਆਂ ਗੋਲੀਆਂ ਉੱਥੇ ਵੀ ਤਾਂ ਚਲਾਈਆਂ ਆ ਤੁਹਾਡੇ ਕੋਲੇ ਵੀ ਡਾਂਗ ਹੈਗੀ ਆ ਸੌਖੇ ਤਰੀਕੇ ਨਾਲ ਪੇਸ਼ ਕਰੋ ਮੀਡੀਆ ਚ ਆਏ ਹਾਂ ਡਾਂਗ ਹੈਗੀ ਆ ਤੁਹਾਡੇ ਕੋਲ ਡਾਂਗ ਹੈਗੀ ਆ ਲੋਕਾਂ ਦੀ ਜਵਾਨ ਜ਼ਮੀਰਾਂ ਹੈਗੀਆਂ ਉਹਨਾਂ ਦੀਆਂ ਜਿਨ੍ਹਾਂ ਦਾ ਵਿਚਾਰ ਕਰੀ ਜਾਂਦੇ ਆ ਉਹ ਸਾਡੇ ਆਪ ਦੇ ਵਿਚਾਰ ਹੈ ਆਏ ਨਹੀਂ ਪਤਾ ਇੱਥੇ ਹੰਸਰਾਜ ਹੰਸ ਇੱਥੇ ਅੱਜ ਭਾਜ ਉਹਦਾ ਤੜਕੇ ਨੂੰ ਪਤਾ ਦੂਜੇ ਪਾਸੇ ਵਗ ਤੁਹਾਡਾ ਗਏ ਵਾ ਤਾਂ ਸਾਡੇ ਨਾਲ ਰੋਜ਼ ਉਹ ਤਾਂ ਆਪਾਂ ਤੋਂ ਜਮਾ ਹੀ ਖਤਮ ਹੋਏ ਪਏ ਨੇ ਉਹਨਾਂ ਦੀਆਂ ਜ਼ਮੀਰਾਂ ਵੀ ਖਤਮ ਹੋਈਆਂ ਪਈਆਂ ਉਹਨਾਂ ਦੇ ਕਿਹੜੇ ਤਵਾਰੀਆਂ ਵਿਸ਼ਵਾਸ ਹੈ ਉਹਨਾਂ ਦੇ ਵਿਚਾਰ ਕਰੀ ਜਾਂਦੇ ਆ ਉਹ ਤਾਂ ਕਿਸੇ ਦੇਸ਼ 'ਚ ਵੀ ਜਾਂਦੇ ਆ ਜਮਹੂਰੀਅਤ ਹੈਗੀ ਬੋਲ ਸਕਦੇ ਅਸੀਂ ਖੜ ਸਕਦੇ ਆ ਜਿਹੜੇ ਨੇ ਲੋਕ ਅਸੀਂ ਉਹਨਾਂ ਨੂੰ ਸਵਾਲ ਪੁੱਛ ਸਕਦੇ ਆ ਉਹਨਾਂ ਦਾ ਕਿੰਨਾ ਫਿਕਰ ਜਾਗਦਾ ਕਿੰਨਾ ਸਾਡਾ ਪ੍ਰੋਗਰਾਮ ਹੰਸਰਾਜ ਨੂੰ ਸਵਾਲ ਕਰਨ ਦਾ ਸੀ ਬਈ ਜੋ ਕੁਝ ਇੱਥੇ ਚੱਲ ਰਿਹਾ ਕੀ ਤੁਸੀਂ ਉਹਦੇ ਨਾਲ ਸਹਿਮਤ ਹੋ ਇੱਕ ਕਲਾਕਾਰ ਆ ਉਹ ਕਲਾ ਉਹ ਹੁੰਦੀ ਆ ਜਿਹੜੀ ਲੋਕਾਂ ਵਾਸਤੇ ਹੋਵੇ ਉਹਨਾਂ ਦੀ ਕਲਾ ਹੁਣ ਜਾ ਕਿੱਧਰ ਨੂੰ ਰਹੀ ਆ ਇਹਨਾਂ ਕਲਾਕਾਰਾਂ ਦੀ ਜਾਣੀ ਉਹ ਸਾਰੇ ਹਾਕਮਾਂ ਦੇ ਹੱਕ 'ਚ ਖੜੇ ਨਾ ਉਹਨੂੰ ਅਸੀਂ ਕਲਾ ਹੀ ਨਹੀਂ ਕਹਿ ਸਕਦੇ ਲੋਕਾਂ ਨੂੰ ਕਿੰਨਾ ਭਰਮਾਇਆ ਅਸੀਂ ਉਹਨੂੰ ਦੱਸਣਾ ਸੀ ਇਹ ਗੱਲ ਵੀ ਆਹ ਜਿਹੜਾ ਸਾਡੇ ਸੈਲੋਂ ਵਾਲਾ ਹੁਣ ਆਹ ਮੰਡੀਆਂ ਖਤਮ ਕਰੀਆਂ ਇਹ ਠੀਕ ਹੈ ਸਾਡੇ ਮਜ਼ਦੂਰਾਂ ਦਾ ਜ਼ਿਆਦਾ ਕਰਤਾ ਟਰੱਕਾਂ ਵਾਲਿਆਂ ਦਾ ਜ਼ਿਆਦਾ ਕਰਤਾ ਉੱਥੇ ਕੋਈ ਵੀ ਜਾਣੀ ਸਾਰਿਆਂ ਦਾ ਸਾਰਾ ਰੁਜ਼ਗਾਰ ਖੁੱਸਦਾ ਇੱਕੋ ਹੀ ਬੰਦਾ ਉੱਥੇ ਕੰਮ ਕਰੀ ਜਾਂਦਾ ਸੈਲੋ 'ਚ ਅਸੀਂ ਉਹ ਰੁਜ਼ਗਾਰ ਨੂੰ ਬਚਾਉਣ ਖਾਤਰ ਤੁਰੇ ਹੋਏ ਹਾਂ ਕਿਉਂਕਿ ਇਸ ਤੋਂ ਬਾਅਦ ਸਾਡਾ ਭੁੱਖ ਨਾਲ ਹੀ ਟੱਕਰਾ ਹੋਊ ਤਾਂ ਸਾਡਾ ਕੋਈ ਗੁਜ਼ਾਰਾ ਨਹੀਂ ਬਣ ਸਕਦਾ ਅਸੀਂ ਇਸ ਕਰਕੇ ਉਹਨਾਂ ਨੂੰ ਸਵਾਲ ਕਰਨੇ ਨਾ ਕੋਈ ਉਹਨਾਂ ਦੇ ਕੁਝ ਨਹੀਂ ਕਰਨਾ ਨਾ ਅਸੀਂ ਰੋੜਾ ਮਾਰਨਾ ਨਾ ਕੋਈ ਗਾਲ ਦੇਣੀ ਨਾ ਮਾੜਾ ਸ਼ਬਦ ਬੋਲਣਾ ਅਸੀਂ ਸਿਰਫ ਸਵਾਲ ਪੁੱਛਣੇ ਨੇ ਉਹਨਾਂ ਤੋਂ ਇਹ ਸਵਾਲ ਵੀ ਨਹੀਂ ਸਾਨੂੰ ਪੁੱਛਣ ਦਿੰਦਾ ਇੱਥੋਂ ਦਾ ਪ੍ਰਸ਼ਾਸਨ ਹੈ ਜਿਹੜਾ ਉਹ ਕਹਿੰਦੇ ਕੁੱਟਾਂਗੇ ਵੀ ਮਾਰਾਂਗੇ ਵੀ ਪਰ ਰੋਣ ਨਹੀਂ ਦਿੰਦੇ ਸਾਨੂੰ ਰੋਣ ਨਹੀਂ ਦਿੰਦੇ ਅਸੀਂ ਰੋਣ ਵਾਸਤੇ ਆਏ ਸੀ 750 ਦੀ ਕਾਤਲ ਹੈ ਇੱਕ ਨੌਜਵਾਨ ਸ਼ੌਕਰਨ ਦੀ ਕਾਤਲ ਹੈ ਅਸੀਂ ਉਹਨਾਂ ਦੇ ਬੈਨ ਪਾਉਣੇ ਸੀ ਵੀ ਅਸੀਂ ਰੋਣੇ ਆ ਅਸੀਂ ਕਿਉਂ ਲੜਦੇ ਆ ਅਸੀਂ ਸੜਕਾਂ ਤੇ ਸਾਡਾ ਸ਼ੌਂਕ ਨਹੀਂ ਹੈਗਾ ਅਸੀਂ ਸੜਕਾਂ ਤੇ ਆਪਦੀਆਂ ਮੰਗਾਂ ਬਣਾਉਣ ਵਾਸਤੇ ਆਪਦਾ ਕਿੱਤਾ ਬਚਾਉਣ ਵਾਸਤੇ ਆਪਦੀ ਖੇਤੀ ਬਚਾਉਣ ਵਾਸਤੇ MSP ਬਚਾਉਣ ਵਾਸਤੇ ਅੱਜ ਖੇਤੀ ਘਾਟੇ ਦਾ ਧੰਦਾ ਕਿਵੇਂ ਇੱਥੋਂ ਦੀ ਸਰਕਾਰ ਰੌਲਾ ਪਾ ਰਹੀ ਹੈ ਬੇਰੁਜ਼ਗਾਰੀ ਦੀ ਭੰਨੀ ਹੋਈ ਨੌਜਵਾਨੀ ਵਿਦੇਸ਼ਾਂ ਦੀ ਧਰਤੀ ਵੱਲ ਰੁੱਖ ਕੀਤਾ ਹੋਇਆ ਹੈ ਜਿਹਨੂੰ 5 ਦਰਿਆਵਾਂ ਦੀ ਧਰਤੀ ਕਿਹਾ ਜਿਹਨੂੰ ਸੋਨੇ ਦੀ ਚਿੜੀ ਕਿਹਾ ਰੰਗਲਾ ਪੰਜਾਬ ਕਿਹਾ ਅੱਜ ਸਾਡੇ ਨੌਜਵਾਨਾਂ ਦਾ ਤੋਂ ਮੋਹ ਭੰਗ ਕਿਉਂ ਹੋ ਗਿਆ ਕਿਉਂਕਿ ਕੁੱਲ ਅਦਾਰਾ ਜਿਹੜਾ ਉਹ ਇਹਨਾਂ ਨੇ ਕਾਰਪੋਰੇਟ ਘਰਾਣਿਆਂ ਨੂੰ ਦਿੱਤਾ ਹੈ ਤਾਂ ਕਰਕੇ ਅਸੀਂ ਆਪ ਦਾ ਪ੍ਰਦਰਸ਼ਨ ਕਰਨ ਆਏ ਆ ਇੱਥੇ ਰੋਸ ਕਰਨ ਆਏ ਆ
ਤੇ ਇੱਥੋਂ ਦੀ ਸਮੇਂ ਦੀ ਹਕੂਮਤ, ਇੱਥੋਂ ਦਾ ਪੁਲਿਸ ਪ੍ਰਸ਼ਾਸਨ ਡਾਂਗ ਦੇ ਨਾਲ ਸਾਨੂੰ ਜਵਾਨਬੰਦੀ ਕਰਦਾ, ਸਾਨੂੰ ਬੋਲਣ ਨਹੀਂ ਦਿੰਦਾ, ਸਾਨੂੰ ਗੱਲ ਨਹੀਂ ਦੱਸਣ ਦਿੰਦਾ। ਇਸ ਕਰਕੇ ਅਸੀਂ ਇਹਦੀ ਨਿਖੇਧੀ ਕਰਦੇ ਹਾਂ ਇੱਥੋਂ ਦੇ ਬਠਿੰਡੇ ਦੇ ਪੁਲਿਸ ਪ੍ਰਸ਼ਾਸਨ ਦੀ, ਜਿਹਨੇ ਕਿਹਾ ਵੀ ਇੱਕ ਪਾਸੇ ਤੁਸੀਂ ਸ਼ਾਂਤਮਈ ਪ੍ਰਦਰਸ਼ਨ ਕਰ ਲਿਓ, ਰੋਸ ਕਰ ਲਿਓ, ਸਾਨੂੰ ਅਧਿਕਾਰ ਹੈ, ਇੱਥੇ ਜਮਹੂਰੀਅਤ ਹੈ, ਇੱਥੇ ਜਿਹੜਾ ਜਮਹੂਰੀਅਤ ਦਾ ਰੌਲਾ ਪਾਇਆ ਜਾਂਦਾ ਹੈ, ਇੱਥੇ ਆਜ਼ਾਦੀ ਦਾ ਰੌਲਾ ਪਾਇਆ ਜਾਂਦਾ ਹੈ। ਆਹ ਇੱਥੇ ਆਜ਼ਾਦੀ, ਇੱਥੇ ਗੱਲ ਕਹਿਣ ਵਾਸਤੇ ਲੋਕ ਆਏ ਨੇ, ਦੱਸਣ ਵਾਸਤੇ ਆਏ ਨੇ। ਜਿਹਦਾ ਜੇ ਡਾਕਟਰ ਕੋਲੇ ਉਹੀ ਜਾਊ ਜਿਹਦਾ ਪੇਟ ਦੁਖਦਾ ਹੋਊ, ਜਿਹਦਾ ਬੁਖਾਰ ਹੋਊ, ਜਿਹਨੂੰ ਉਹ ਅੱਜ ਜੇ ਡਾਕਟਰ ਕੋਲੇ ਜਾਊ ਫੇਰ ਹੀ ਉਹਦਾ ਹੱਲ ਹੋਊ। ਅੱਜ ਸਾਨੂੰ ਇੱਥੇ ਗੱਲ ਦੱਸਣ ਤੋਂ ਵੀ ਰੋਕਿਆ ਗਿਆ ਹੈ। ਲਗਾਤਾਰ ਤੁਹਾਡੇ ਨਾਲ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਇਹਨਾਂ ਤਸਵੀਰਾਂ ਦੇ ਵਿੱਚ ਕੀ ਕੁਝ ਸਾਹਮਣੇ ਆ ਰਿਹਾ, ਹੰਸਰਾਜ ਹੰਸ ਦਾ ਵਿਰੋਧ ਕਰ ਰਹੀਆਂ ਕਿਸਾਨ ਜਥੇਬੰਦੀਆਂ। ਤਾਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਪ੍ਰਸ਼ਾਸਨ ਦੇ ਨਾਲ ਬਹਿਸ ਹੁੰਦੇ ਤੁਹਾਨੂੰ ਦਿਖਾਇਆ ਗਿਆ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ ਸਾਨੂੰ ਪ੍ਰਸ਼ਾਸਨ ਭਰੋਸਾ ਦੇ ਕੇ ਲਿਆਇਆ ਸੀ ਕਿ ਅਸੀਂ ਤੁਹਾਨੂੰ ਨੇੜੇ ਲੈ ਕੇ ਜਾਵਾਂਗੇ, ਤੁਸੀਂ ਜਿਸ ਤਰ੍ਹਾਂ ਦਾ ਪ੍ਰਦਰਸ਼ਨ ਕਰਨਾ ਹੋਇਆ ਕਰ ਲਿਓ। ਪਰ ਦੂਸਰੇ ਪਾਸੇ ਕਿਸਾਨ ਜਥੇਬੰਦੀਆਂ ਦਾ ਇਹ ਵੀ ਕਹਿਣਾ ਹੈ ਕਿ ਸਾਨੂੰ ਬਹੁਤਾ ਪਿੱਛੇ ਜਿਹੜਾ ਕਿ ਰੋਕ ਲਿਆ ਗਿਆ। ਇਸ ਤੋਂ ਥੋੜੀ ਦੂਰੀ ਤੇ ਜੇਕਰ ਗੱਲ ਕੀਤੀ ਜਾਵੇ ਤਾਂ 100-200 ਮੀਟਰ ਦੀ ਦੂਰੀ ਤੇ ਹੰਸਰਾਜ ਹੰਸ ਨੇ ਆਉਣਾ ਹੈ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਇੱਕ ਪਾਸੇ ਪੰਜਾਬ ਦੀ ਪੁਲਿਸ, ਪੰਜਾਬ ਦਾ ਪ੍ਰਸ਼ਾਸਨ ਖੜਾ ਹੋਇਆ, ਤਾਂ ਦੂਸਰੇ ਪਾਸੇ ਕਿਸਾਨ ਜਥੇਬੰਦੀਆਂ ਖੜੀਆਂ ਹੋਈਆਂ ਨੇ। ਕਿਉਂਕਿ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤਾਂ ਇਹਨਾਂ ਤਸਵੀਰਾਂ ਦੇ ਜ਼ਰੀਏ ਹੋਰ ਵੀ ਬਹੁਤ ਕੁਝ ਬਿਆਨ ਹੋਊਗਾ। ਉਹ ਤਸਵੀਰਾਂ ਅਸੀਂ ਤੁਹਾਡੇ ਨਾਲ ਪਲ ਪਲ ਤੇ ਸਾਂਝੀਆਂ ਕਰਦੇ ਰਵਾਂਗੇ। ਹੈਲੋ, ਆ ਭਰਾਵੋ, ਸ਼ਹਿਰ ਵਾਸੀਆਂ ਨੂੰ ਅਸੀਂ ਦੱਸਣ ਲੱਗੇ ਹਾਂ, ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਾਡੇ ਨਾਲ ਇਹ ਲੁੱਟ ਖੋਹ ਕਰ ਰਹੇ ਨੇ ਤੇ ਧਰਮੀਆਂ ਦੁਕਾਨਾਂ ਦਾ ਜਿਹੜੇ ਭੋਗ ਪਾਉਂਦਾ ਨੇ, ਸ਼ਬਦ ਲਾ ਲਓ, ਸ਼ਬਦ ਲਾਓ ਮੇਰੇ ਜੇ ਆ ਬੈਰੀਕੇਡ ਕਰਨ ਦਾ ਕੀ ਮਤਲਬ ਹੈ? ਆ ਬੈਰੀਕੇਡ ਕਰਨ ਦਾ ਕੀ ਮਤਲਬ? ਲੋਕ ਨੇ ਭੇਜੇ ਕਿਉਂਕਿ ਆ ਬੈਰੀਕੇਡ ਕਰਨ ਦਾ ਕੀ ਮਤਲਬ ਹੈ? ਬੈਰੀਕੇਡ ਕਰਨ ਦਾ ਮਤਲਬ ਹੈ ਸੁਣੋ, ਪ੍ਰਚਾਰ ਕਰਾ ਰਹੇ ਹਾਂ ਅਸੀਂ ਮੁਲਕ ਨੂੰ ਮੋਦੀ ਦੇ ਹੱਕ ਦੇ ਵਿੱਚ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਛੋਟੀਆਂ ਨੌਕਰੀਆਂ ਜਾਣਗੀਆਂ। ਮੁੱਖ ਬਗਲਾ ਵੀ ਮੇਰੇ ਕਹਿੰਦਾ ਨੌਕਰੀਆਂ ਜਾ ਭਾਜਪਾ ਸਰਕਾਰ ਮਰਦਾਬਾਦ, ਮਰਦਾਬਾਦ, ਮਰਦਾਬਾਦ। ਮੋਦੀ ਸਰਕਾਰ ਹਾਏ ਹਾਏ, ਮੋਦੀ ਸਰਕਾਰ ਮਰਦਾਬਾਦ, ਮਰਦਾਬਾਦ। ਪੰਜਾਬ ਪੁਲਿਸ ਮਰਦਾਬਾਦ, ਮਰਦਾਬਾਦ, ਮਰਦਾਬਾਦ। ਪੰਜਾਬ ਪੁਲਿਸ ਮਰਦਾਬਾਦ, ਮਰਦਾਬਾਦ, ਮਰਦਾਬਾਦ। ਸਾਡੀ ਗੱਲ ਮੰਨਦੇ ਹੋ ਤੁਸੀਂ? ਸਾਨੂੰ ਜਾਣੀ ਤੁਸੀਂ ਵਿਸ਼ਵਾਸ ਦਵਾਇਆ ਪ੍ਰਧਾਨ ਜੀ, ਸੁਣੋ ਗੱਲ। ਠੀਕ ਹੈ, ਅਸੀਂ ਤੁਹਾਨੂੰ ਉੱਥੋਂ ਨਹੀਂ ਜਾਣਦੇ। ਐਸਪੀ ਸਾਹਿਬ ਦਾ ਮੈਂ ਸਿਰਫ ਗੱਲ ਕਰਨੀ ਆਇਆ, ਤੁਹਾਨੂੰ ਤੁਹਾਡੀ ਗੱਲ ਫੇ ਨੰਗੋ ਹਮ ਯਾਰ ਗੱਲ ਕਰਨੀ ਨਹੀਂ ਹੈਗੀ। ਕਿਉਂ ਭਾਈ ਹਮ ਕਰੋ ਨਾ ਹੋਗੇ ਇਹ ਤੋਂ ਬਾਅਦ ਚ ਤਾਨਾਸ਼ਾਹੀ ਹੈ। ਕਿੰਨਾ ਚਿਰ ਚ 2 ਮਿੰਟ ਤਾਂ ਹੋ ਗਏ, ਬੁਲਟ 20 ਮਿੰਟ ਹੋ ਗਏ। ਤਾਨਾਸ਼ਾਹੀ ਹੈ। ਅਸੀਂ ਤੁਹਾਡੇ ਤੇ ਭਰੋਸਾ ਕਰਾਂਗੇ। ਅਸੀਂ ਕਿਹਾ ਸੀ ਤੁਹਾਨੂੰ ਗੈਸ ਏਜੰਸੀ ਤੱਕ ਜਾਣ ਦਿਓ, ਤੁਸੀਂ ਕਿਉਂ ਨਹੀਂ ਜਾਣਦੇ ਗੈਸ ਏਜੰਸੀ ਤੱਕ? ਅਸੀਂ ਉੱਥੇ ਬੈਠ ਕੇ ਵਿਰੋਧ ਕਰਾਂਗੇ, ਗੈਸ ਏਜੰਸੀ ਤੱਕ ਕਿਉਂ ਨਹੀਂ ਜਾਣਦੇ? ਆਹ ਬੈਰੀਕੇਡ ਕਿਉਂ ਕੀਤੇ ਨੇ? ਤੁਸੀਂ ਰਲੇ ਹੋਏ ਉਹਨਾਂ ਨਾਲ। ਆਪਣੀ ਡਿਊਟੀ ਦੇ ਚੱਕਰ 'ਚ ਪੰਜਾਬ ਬਰਬਾਦ ਕਰ ਦਿਓਗੇ ਤੁਸੀਂ। ਸਾਡਾ ਭਰਾ ਮਰ ਗਿਆ ਹਰਿਆਣੇ 'ਚ। ਸਭ ਕਰਨ ਵੱਲੋਂ ਮਾਰਿਆ, ਭਾਜਪਾ ਨੇ ਵੱਲੋਂ ਮਾਰਿਆ। ਬੋਲੇ ਨਹੀਂ ਅੱਜ ਉਹ ਹਰਿਆਣੇ ਵਾਲੇ ਪਛਤਾਉਂਗੇ ਵੀ ਡਿਊਟੀ ਦੇ ਵਿੱਚ, ਅਸੀਂ ਡਿਊਟੀ ਦੇ ਵਿੱਚ ਵਿਗੜ ਪਾਏ ਨੇ, ਕੱਲੀ ਡਿਊਟੀ ਖਾਤਰ ਨਾ ਦੇਖੋ, ਪਛਤਾਉਂਗੇ ਜਿੱਦੇ ਸਾਰਾ ਕੁਝ ਇਹਨਾਂ ਨੇ ਲੁੱਟਿਆ। ਤੁਸੀਂ ਰਹਿਣਾ ਤੁਹਾਡੇ ਕੋਲੇ ਵੀ ਕੱਖ ਨਹੀਂਗਾ, ਸਾਨੂੰ ਤਾਂ ਲੁੱਟਣ ਲੱਗੇ, ਰਹਿਣਾ ਤੁਹਾਡੇ ਕੋਲੇ ਵੀ ਕੱਖ ਨਹੀਂ। ਮਰਦਾਬਾਦ, ਮਰਦਾਬਾਦ। ਬੀਜੇਪੀ ਦੀ ਝੂਠ ਖਾਣਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਬੀਜੇਪੀ ਦੀ ਝੂਠ ਖਾਣਾ ਪ੍ਰਸ਼ਾਸਨ ਮੁਰਦਾਬਾਦ, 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 ਬੀਜੇਪੀ ਦਾ ਖਾਣਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। भाई जमीन तेरी भी जाऊगी, जमीन तेरी भी जानी है, छोटी भी जानी है। प्रशासन मुर्दाबाद,
ਮੁਰਦਾਬਾਦ ਮੁਰਦਾਬਾਦ ਬੀਜੇਪੀ ਦੀ ਝੂਠ ਖਾਣਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ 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 ਬੀਜੇਪੀ ਦੀ ਅਸੀਂ ਦਵਾਈਆਂ ਨੂੰ ਪੱਛੇ ਪਾਉਂਦੇ ਪਹਿਲਾਂ ਬੈਂਕਾਂ ਵਾਲੇ ਮੁਰਦਾਬਾਦ ਮੁਰਦਾਬਾਦ ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ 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 ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ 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 ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਤਾਂ ਤਸਵੀਰਾਂ ਰਹਿਣ ਦਿਓ ਜਦੋਂ ਇਹ ਐਂ ਕਰਦੇ ਆ। ਆਪਣੇ ਦੋ ਅੱਗੋਂ ਨੂੰ ਨਹੀਂ ਨਿਕਲ ਦਿੰਦੇ ਰਹਿਣ ਦਿਓ ਇਹ ਗੱਲਬਾਤ ਨਹੀਂ ਕਰਦੇ ਪ੍ਰਧਾਨ ਜੀ ਗੱਲ ਸੁਣੋ ਇੱਧਰ ਇਹ ਪ੍ਰਧਾਨ ਜੀ ਗੱਲ ਸੁਣੋ ਗੱਲ ਸੁਣੋ ਵਿਸ਼ਵਾਸ ਰੱਖੋ ਠੀਕ ਹੈ ਤੁਸੀਂ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਆਪਣਾ ਕਰੋ ਅਸੀਂ ਬਿਲਕੁਲ ਡੈਮੋਕ੍ਰੈਟਿਕ ਤਰੀਕੇ ਨਾਲ ਤੁਹਾਨੂੰ ਪਾਉਂਦੇ ਪਰ ਧੱਕਾ ਮੁੱਕੀ ਚ ਕੋਈ ਡਿਪਟੀ ਸਾਹਿਬ ਨੂੰ ਬੁਲਾਓ ਡੀਐਸਪੀ ਸਾਹਿਬ ਤਾਂ ਬਿਲਕੁਲ ਜਿਹੜੀ ਕਿ ਸਹਿਮਤੀ ਬਣੀ ਆ ਕਿਤੇ ਨਾ ਕਿਤੇ ਜਾ ਕੇ ਕਾਫੀ ਜਦੋਜਹਿਦ ਤੋਂ ਬਾਅਦ ਜਿਹੜੀ ਸਹਿਮਤੀ ਆ ਉਹ ਬਣਦੀ ਨਜ਼ਰ ਆਈ ਆ ਹੰਸਰਾਜ ਹੰਸ ਦੇ ਨਾਲ ਜਿਹੜੀ ਕਿ ਇੱਕ ਤਰ੍ਹਾਂ ਦੀ ਜਿਹੜੀ ਕਿ ਪ੍ਰਦਰਸ਼ਨ ਕਰਨ ਦੀ ਇੱਥੇ ਗੱਲ ਆ ਜਿਹੜੀ ਕਿ ਹੋ ਰਹੀ ਆ ਹੰਸਰਾਜ ਹੰਸ ਦੇ ਆਉਣ ਤੇ ਤਾਂ ਦੂਸਰੇ ਪਾਸੇ ਜਿਹੜਾ ਕਿ ਇੱਕ ਤਰ੍ਹਾਂ ਦੀ ਜਿਹੜੀ ਕਿ ਸਹਿਮਤੀ ਆ ਉਹ ਬਣਦੀ ਨਜ਼ਰ ਆ ਰਹੀ ਆ ਤਾਂ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਕਹਿ ਕੇ ਲਿਆਂਦਾ ਗਿਆ ਸੀ ਕਿ ਅਸੀਂ ਭਰੋਸੇ ਦੇ ਵਿੱਚ ਤੁਹਾਨੂੰ ਲੈ ਕੇ ਚੱਲੇ ਹਾਂ ਤਾਂ ਅਸੀਂ ਅੱਗੇ ਲਿਜਾ ਕੇ ਤੁਹਾਨੂੰ ਬਿਠਾ ਦੇਵਾਂਗੇ ਜਿੱਥੇ ਤੁਸੀਂ ਕਹੋਗੇ ਤਾਂ ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਤਾਂ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਬੈਕ ਸਾਈਡ ਤੇ ਕਿਸਾਨ ਆਗੂ ਨੇ ਨਾਲ ਪ੍ਰਸ਼ਾਸਨ ਹੈ ਜਿਹੜਾ ਕਿ ਇੱਕ ਤਰ੍ਹਾਂ ਦਾ ਪ੍ਰਦਰਸ਼ਨ ਹੈ ਉਹਨਾਂ ਦੇ ਵੱਲੋਂ ਕਰਨਾ ਵਾ ਅਸੀਂ ਚੱਕੀ ਤੋਂ ਪਿੱਛੇ ਬਹਿ ਜਾਾਂਗੇ ਜਿਹੜੀ ਆਟਾ ਚੱਕੀ ਅਸੀਂ ਠੰਡੇ ਚ ਗਏ ਉਰਲੇ ਪਾਸੇ ਬੈਠੇ ਨਾਲ ਹੀ ਸੀ ਇਹ ਕੀ ਕਰਤਾ ਉੱਥੇ ਸੀ ਆਪਦੇ ਆਪਣਾ ਜਜ਼ਬਾਤ ਹੈ ਜਿਹੜਾ ਉਹ ਆਪਣਾ ਦੱਸੇ ਬੀਬੀ ਵਾਲੇ ਚੌਂਕ 'ਚ ਸਮਝੋ ਤੁਸੀਂ ਸਾਡੇ ਆਪਦੇ ਹੋ ਅਸੀਂ ਚੱਲੇ ਆ ਤੁਸੀਂ ਸਾਡੇ ਆਪ ਦੇ ਨਹੀਂ ਪਰ ਜਿੰਨਾ ਪੇਸ਼ੈਂਸ ਲੈਵਲ ਹੈ ਬਹੁਤ ਵੱਡਾ ਤੁਸੀਂ ਗੁਲਾਮੀ ਚੋਂ ਅਸੀਂ ਤੁਹਾਨੂੰ ਮੇਰੀ ਗੱਲ ਸੁਣ ਉਹਦਾ ਮੇਰੀ ਬੇਇੱਜ਼ਤੀ ਕਰਾ ਦੇ ਨਹੀਂ ਕਰੋ ਮੇਰੀ ਬੇਇੱਜ਼ਤੀ ਜੇ ਬੇਇੱਜ਼ਤੀ ਹੋਏ ਮੁੜ ਕੇ ਸਾਡੇ ਨਾਲ ਗੱਲ ਨਾ ਕਰਿਓ ਤੁਸੀਂ ਗੱਲ ਤਾਂ ਇੱਥੇ ਹੀ ਆਉਂਦੀ ਆ ਤੁਹਾਡੇ ਤੋਂ ਵਿਸ਼ਵਾਸ ਕਰੀ ਜਾਂਦੇ ਸਾਡੇ ਤੋਂ ਤੁਹਾਨੂੰ ਵਿਸ਼ਵਾਸ ਡਾਂਗ ਨਹੀਂ ਹੈਗੀ ਆ ਮੈਂ ਤੁਹਾਡੇ ਫੇਰ ਤੇ ਤੁਹਾਡੇ ਤੇ ਆਹੋ ਫਿਰ ਤੁਹਾਡੇ ਕੋਲ ਹੈਗੀ ਸਿੱਟੀਆਂ ਗੋਲੀਆਂ ਉੱਥੇ ਕਿਤੇ ਚਲਾਈਆਂ ਆ ਤੁਹਾਡੇ ਕੋਲੇ ਵੀ ਡਾਂਗ ਹੈਗੀ ਆ ਸੌਖੇ ਤਰੀਕੇ ਨਾਲ ਪੇਸ਼ ਕਰੋ ਮੀਡੀਆ ਚ ਆਏ ਖਨੌਰੀ ਚ ਵੀ ਗਈਆਂ ਨਹੀਂ ਹਾਂ ਡਾਂਗ ਹੈਗੇ ਆ ਤੁਹਾਡੇ ਕੋਲ ਡਾਂਗ ਹੈਗੀ ਆ ਲੋਕਾਂ ਦੀ ਜਵਾਨ ਡਾਂਗ ਹੈਗੀਆਂ ਉਹਨਾਂ ਦੀਆਂ ਜਿਨ੍ਹਾਂ ਦਾ ਬਚਾਅ ਕਰੀ ਜਾਂਦੇ ਆ ਉਹ ਸਾਡੇ ਆਪ ਦੇ ਵਿਚਾਰ ਹੈ ਆਏ ਨਹੀਂ ਪਤਾ ਇੱਥੇ ਹੰਸਰਾਜ ਹੰਸ ਇੱਥੇ ਅੱਜ ਭਾਜ ਉਹਦਾ ਤੜਕੇ ਨੂੰ ਪਤਾ ਦੂਜੇ ਪਾਸੇ ਵਗ ਗਏ ਸਾਡੇ ਨਾਲ ਰੋਜ਼ ਉਹ ਤਾਂ ਆਪਾਂ ਤੋਂ ਜਮਾ ਹੀ ਖਤਮ ਹੋਏ ਪਏ ਨੇ ਉਹਨਾਂ ਦੀਆਂ ਜ਼ਮੀਰਾਂ ਵੀ ਖਤਮ ਹੋਈਆਂ ਪਈਆਂ ਉਹਨਾਂ ਦੇ ਕਿਹੜੇ ਤਵਾਰੀਆਂ ਵਿਸ਼ਵਾਸ ਹੈ ਉਹਨਾਂ ਦੇ ਬਚਾਅ ਕਰੀ ਜਾਂਦੇ ਆ ਉਹ ਤਾਂ ਕਿਸੇ ਦੇਸ਼ 'ਚ ਵੀ ਜਾਂਦੇ ਆ ਜਮਹੂਰੀਅਤ ਹੈਗੀ ਬੋਲ ਸਕਦੇ ਅਸੀਂ ਖੜ ਸਕਦੇ ਆ ਜਿਹੜੇ ਨੇ ਲੋਕ ਅਸੀਂ ਉਹਨਾਂ ਨੂੰ ਸਵਾਲ ਪੁੱਛ ਸਕਦੇ ਆ ਉਹਨਾਂ ਦਾ ਕਿੰਨਾ ਫਿਕਰ ਜਾਗਦਾ ਕਿੰਨਾ ਸਾਡਾ ਪ੍ਰੋਗਰਾਮ ਹੰਸਰਾਜ ਨੂੰ ਸਵਾਲ ਕਰਨ ਦਾ ਸੀ ਬਈ ਜੋ ਕੁਝ ਇੱਥੇ ਚੱਲ ਰਿਹਾ ਹੈ ਕੀ ਤੁਸੀਂ ਉਹਦੇ ਨਾਲ ਸਹਿਮਤ ਹੋ ਇੱਕ ਕਲਾਕਾਰ ਆ ਉਹ ਕਲਾ ਉਹ ਹੁੰਦੀ ਆ ਜਿਹੜੀ ਲੋਕਾਂ ਵਾਸਤੇ ਹੋਵੇ ਉਹਨਾਂ ਦੀ ਕਲਾ ਹੁਣ ਜਾ ਕਿੱਧਰ ਨੂੰ ਰਹੀ ਆ ਇਹਨਾਂ ਕਲਾਕਾਰਾਂ ਦੀ ਜਾਣੀ ਉਹ ਸਾਰੇ ਹਾਕਮਾਂ ਦੇ ਹੱਕ 'ਚ ਖੜੇ ਨਾ ਉਹਨੂੰ ਅਸੀਂ ਕਲਾ ਹੀ ਨਹੀਂ ਕਹਿ ਸਕਦੇ ਲੋਕਾਂ ਨੂੰ ਕਿੰਨਾ ਭਰਮਾਇਆ ਅਸੀਂ ਉਹਨੂੰ ਦੱਸਣਾ ਸੀ ਇਹ ਗੱਲ ਵੀ ਆਹ ਜਿਹੜਾ ਸਾਡੇ ਸੈਲੋਂ ਵਾਲਾ ਹੁਣ ਆਹ ਮੰਡੀਆਂ ਖਤਮ ਕਰੀਆਂ ਇਹ ਠੀਕ ਹੈ ਸਾਡੇ ਮਜ਼ਦੂਰਾਂ ਦਾ ਜ਼ਿਆਦਾ ਕਰਤਾ ਟਰੱਕਾਂ ਵਾਲਿਆਂ ਦਾ ਜ਼ਿਆਦਾ ਕਰਤਾ ਉੱਥੇ ਕੋਈ ਵੀ ਜਾਣੀ ਸਾਰਿਆਂ ਦਾ ਸਾਰਾ ਰੁਜ਼ਗਾਰ ਖੁੱਸਦਾ ਇੱਕੋ ਹੀ ਬੰਦਾ ਉੱਥੇ ਕੰਮ ਕਰੀ ਜਾਂਦਾ ਸੈਲੋ 'ਚ ਅਸੀਂ ਉਹ ਰੁਜ਼ਗਾਰ ਨੂੰ ਬਚਾਉਣ ਖਾਤਰ ਤੁਰੇ ਹੋਏ ਹਾਂ ਕਿਉਂਕਿ ਇਸ ਤੋਂ ਬਾਅਦ ਸਾਡਾ ਭੁੱਖ ਨਾਲ ਹੀ ਟੱਕਰਾ ਹੋਊ ਤਾਂ ਸਾਡਾ ਕੋਈ ਗੁਜ਼ਾਰਾ ਨਹੀਂ ਬਣ ਸਕਦਾ ਅਸੀਂ ਇਸ ਕਰਕੇ ਉਹਨਾਂ ਨੂੰ ਸਵਾਲ ਕਰਨੇ ਨਾ ਕੋਈ ਉਹਨਾਂ ਨੇ ਕੁਝ ਨਹੀਂ ਕਰਨਾ ਨਾ ਅਸੀਂ ਰੋੜਾ ਮਾਰਨਾ ਨਾ ਕੋਈ ਗਾਲ ਦੇਣੀ ਨਾ ਮਾੜਾ ਸ਼ਬਦ ਬੋਲਣਾ ਅਸੀਂ ਸਿਰਫ ਸਵਾਲ ਪੁੱਛਣੇ ਨੇ ਉਹਨਾਂ ਤੋਂ ਇਹ ਸਵਾਲ ਵੀ ਨਹੀਂ ਸਾਨੂੰ ਪੁੱਛਣ ਦਿੰਦਾ ਇੱਥੋਂ ਦਾ ਪ੍ਰਸ਼ਾਸਨ ਹੈ ਜਿਹੜਾ ਉਹ ਕਹਿੰਦੇ ਕੁੱਟਾਂਗੇ ਵੀ ਮਾਰਾਂਗੇ ਵੀ ਪਰ ਰੋਣ ਨਹੀਂ ਦਿੰਦੇ ਸਾਨੂੰ ਰੋਣ ਨਹੀਂ ਦਿੰਦੇ ਅਸੀਂ ਰੋਣ ਵਾਸਤੇ ਆਏ ਸੀ 750 ਦੀ ਕਾਤਲ ਹੈ ਇੱਕ ਨੌਜਵਾਨ ਸ਼ੌਹਕਰਨ ਦੀ ਕਾਤਲ ਹੈ ਅਸੀਂ ਉਹਨਾਂ ਦੇ ਬੈਨ ਪਾਉਣੇ ਸੀ ਵੀ ਅਸੀਂ ਰੋਣੇ ਆ ਅਸੀਂ ਕਿਉਂ ਲੜਦੇ ਆ ਅਸੀਂ ਸੜਕਾਂ ਤੇ ਸਾਡਾ ਸ਼ੌਂਕ ਨਹੀਂ ਹੈਗਾ ਅਸੀਂ ਸੜਕਾਂ ਤੇ ਆਪਦੀਆਂ ਮੰਗਾਂ ਬਣਾਉਣ ਵਾਸਤੇ ਆਪਦਾ ਕਿੱਤਾ ਬਚਾਉਣ ਵਾਸਤੇ ਆਪਦੀ ਖੇਤੀ ਬਚਾਉਣ ਵਾਸਤੇ MSP ਬਚਾਉਣ ਵਾਸਤੇ ਅੱਜ ਖੇਤੀ ਘਾਟੇ ਦਾ ਧੰਦਾ ਕਿਵੇਂ ਇੱਥੋਂ ਦੀ ਸਰਕਾਰ ਰੌਲਾ ਪਾ ਰਹੀ ਹੈ ਬੇਰੁਜ਼ਗਾਰੀ ਦੀ ਭੰਨੀ ਹੋਈ ਨੌਜਵਾਨੀ ਵਿਦੇਸ਼ਾਂ ਦੀ ਧਰਤੀ ਵੱਲ ਰੁੱਖ ਕੀਤਾ ਹੋਇਆ ਹੈ
ਜਿਹਨੂੰ ਪੰਜ ਦਰਿਆਵਾਂ ਦੀ ਧਰਤੀ ਕਿਹਾ, ਜਿਹਨੂੰ ਸੋਨੇ ਦੀ ਚਿੜੀ ਕਿਹਾ, ਰੰਗਲਾ ਪੰਜਾਬ ਕਿਹਾ। ਅੱਜ ਸਾਡੇ ਨੌਜਵਾਨਾਂ ਦਾ ਤੇ ਤੋਂ ਮੋਹ ਭੰਗ ਕਿਉਂ ਹੋ ਗਿਆ? ਕਿਉਂਕਿ ਕੁੱਲ ਅਦਾਰਾ ਜਿਹੜਾ ਉਹ ਇਹਨਾਂ ਨੇ ਕਾਰਪੋਰੇਟ ਘਰਾਣਿਆਂ ਨੂੰ ਦਿੱਤਾ ਹੈ। ਤਾਂ ਕਰਕੇ ਅਸੀਂ ਆਪਦਾ ਪ੍ਰਦਰਸ਼ਨ ਕਰਨ ਆਏ ਆ, ਇੱਥੇ ਰੋਸ ਕਰਨ ਆਏ ਆ ਤੇ ਇੱਥੋਂ ਦੀ ਸਮੇਂ ਦੀ ਹਕੂਮਤ, ਇੱਥੋਂ ਦਾ ਪੁਲਿਸ ਪ੍ਰਸ਼ਾਸਨ ਡਾਂਗ ਦੇ ਨਾਲ ਸਾਨੂੰ ਜਵਾਨਬੰਦੀ ਕਰਦਾ, ਸਾਨੂੰ ਬੋਲਣ ਨਹੀਂ ਦਿੰਦਾ, ਸਾਨੂੰ ਗੱਲ ਨਹੀਂ ਦੱਸਣ ਦਿੰਦਾ। ਇਸ ਕਰਕੇ ਅਸੀਂ ਇਹਦੀ ਨਿਖੇਧੀ ਕਰਦੇ ਆ ਇੱਥੋਂ ਦੇ ਬਠਿੰਡੇ ਦੇ ਪੁਲਿਸ ਪ੍ਰਸ਼ਾਸਨ ਦੀ, ਜਿਹਨੇ ਕਿਹਾ ਵੀ ਇੱਕ ਪਾਸੇ ਤੁਸੀਂ ਸ਼ਾਂਤਮਈ ਪ੍ਰਦਰਸ਼ਨ ਕਰ ਲਿਓ, ਰੋਸ ਕਰ ਲਿਓ, ਸਾਨੂੰ ਅਧਿਕਾਰ ਹੈ। ਇੱਥੇ ਜਮਹੂਰੀਅਤ ਹੈ, ਇੱਥੇ ਜਿਹੜਾ ਜਮਹੂਰੀਅਤ ਦਾ ਰੌਲਾ ਪਾਇਆ ਜਾਂਦਾ, ਇੱਥੇ ਆਜ਼ਾਦੀ ਦਾ ਰੌਲਾ ਪਾਇਆ ਜਾਂਦਾ। ਆਹ ਇੱਥੇ ਆਜ਼ਾਦੀ, ਇੱਥੇ ਗੱਲ ਕਹਿਣ ਵਾਸਤੇ ਲੋਕ ਆਏ ਨੇ, ਦੱਸਣ ਵਾਸਤੇ ਆਏ ਨੇ। ਜਿਹਦਾ ਜੇ ਡਾਕਟਰ ਕੋਲੇ ਉਹੀ ਜਾਊ ਜਿਹਦਾ ਪੇਟ ਦੁਖਦਾ ਹੋਊ, ਜਿਹਦਾ ਬੁਖਾਰ ਹੋਊ, ਜਿਹਨੂੰ ਉਹ ਅੱਜ ਜੇ ਡਾਕਟਰ ਕੋਲੇ ਜਾਊ ਫੇਰ ਹੀ ਉਹਦਾ ਹੱਲ ਹੋਊ। ਅੱਜ ਸਾਨੂੰ ਇੱਥੇ ਗੱਲ ਦੱਸਣ ਤੋਂ ਵੀ ਰੋਕਿਆ ਗਿਆ ਹੈ। ਲਗਾਤਾਰ ਤੁਹਾਡੇ ਨਾਲ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਇਹਨਾਂ ਤਸਵੀਰਾਂ ਦੇ ਵਿੱਚ ਕੀ ਕੁਝ ਸਾਹਮਣੇ ਆ ਰਿਹਾ? ਹੰਸਰਾਜ ਹੰਸ ਦਾ ਵਿਰੋਧ ਕਰ ਰਹੀਆਂ ਕਿਸਾਨ ਜਥੇਬੰਦੀਆਂ। ਤਾਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਪ੍ਰਸ਼ਾਸਨ ਦੇ ਨਾਲ ਬਹਿਸ ਹੁੰਦੇ ਤੁਹਾਨੂੰ ਦਿਖਾਇਆ ਗਿਆ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ ਸਾਨੂੰ ਪ੍ਰਸ਼ਾਸਨ ਭਰੋਸਾ ਦੇ ਕੇ ਲਿਆਇਆ ਸੀ ਕਿ ਅਸੀਂ ਤੁਹਾਨੂੰ ਨੇੜੇ ਲੈ ਕੇ ਜਾਵਾਂਗੇ, ਤੁਸੀਂ ਜਿਸ ਤਰ੍ਹਾਂ ਦਾ ਪ੍ਰਦਰਸ਼ਨ ਕਰਨਾ ਹੋਇਆ ਕਰ ਲਿਓ। ਪਰ ਦੂਸਰੇ ਪਾਸੇ ਕਿਸਾਨ ਜਥੇਬੰਦੀਆਂ ਦਾ ਇਹ ਵੀ ਕਹਿਣਾ ਹੈ ਕਿ ਸਾਨੂੰ ਬਹੁਤਾ ਪਿੱਛੇ ਜਿਹੜਾ ਕਿ ਰੋਕ ਲਿਆ ਗਿਆ। ਇਸ ਤੋਂ ਥੋੜੀ ਦੂਰੀ ਤੇ ਜੇਕਰ ਗੱਲ ਕੀਤੀ ਜਾਵੇ ਤਾਂ 100-200 ਮੀਟਰ ਦੀ ਦੂਰੀ ਤੇ ਹੰਸਰਾਜ ਹੰਸ ਨੇ ਆਉਣਾ ਹੈ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿਉਂਕਿ ਇੱਕ ਪਾਸੇ ਪੰਜਾਬ ਦੀ ਪੁਲਿਸ, ਪੰਜਾਬ ਦਾ ਪ੍ਰਸ਼ਾਸਨ ਖੜਾ ਹੋਇਆ ਤਾਂ ਦੂਸਰੇ ਪਾਸੇ ਕਿਸਾਨ ਜਥੇਬੰਦੀਆਂ ਖੜੀਆਂ ਹੋਈਆਂ ਨੇ। ਕਿਉਂਕਿ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤਾਂ ਇਹਨਾਂ ਤਸਵੀਰਾਂ ਦੇ ਜ਼ਰੀਏ ਹੋਰ ਵੀ ਬਹੁਤ ਕੁਝ ਬਿਆਨ ਹੋਊਗਾ। ਉਹ ਤਸਵੀਰਾਂ ਅਸੀਂ ਤੁਹਾਡੇ ਨਾਲ ਪਲ ਪਲ ਤੇ ਸਾਂਝੀਆਂ ਕਰਦੇ ਰਵਾਂਗੇ। ਹੈਲੋ, ਆ ਭਰਾਵੋ, ਸ਼ਹਿਰ ਵਾਸੀਆਂ ਨੂੰ ਅਸੀਂ ਦੱਸਣ ਲੱਗੇ ਹਾਂ, ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਾਡੇ ਨਾਲ ਇਹ ਲੁੱਟ ਚੱਲ ਰਹੇ ਨੇ ਤੇ ਧਰਤੀ ਦੇ ਮਕਾਨਾਂ ਦਾ ਇਹਨਾਂ ਨੇ ਭੋਗ ਪਾਉਂਦਾ ਨੇ। ਸ਼ਬਦ ਲਾ ਲਓ, ਸ਼ਬਦ ਲਾਓ ਮੇਰੇ ਜੇ ਆ ਬੈਰੀਕੇਡ ਕਰਨ ਦਾ ਕੀ ਮਤਲਬ ਹੈ? ਆ ਬੈਰੀਕੇਡ ਕਰਨ ਦਾ ਕੀ ਮਤਲਬ? ਦੋ ਬੰਦੇ ਭੇਜੋ ਆ ਬੈਰੀਕੇਡ ਕਰਨ ਦਾ ਕੀ ਮਤਲਬ ਹੈ? ਬੈਰੀਕੇਡ ਕਰਨ ਦਾ ਮਤਲਬ ਇਹ ਸੁਣੋ, ਪ੍ਰਚਾਰ ਕਰਾ ਰਹੇ ਹਾਂ ਅਸੀਂ ਮੁਲਕ ਨੂੰ ਮੋਦੀ ਦੇ ਹੱਕ ਦੇ ਵਿੱਚ। ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਛੋਟੀਆਂ ਨੌਕਰੀਆਂ ਜਾਣਗੀਆਂ। ਭਾਜਪਾ ਸਰਕਾਰ ਮਰਦਾਬਾਦ, ਮੋਦੀ ਸਰਕਾਰ ਹਾਏ ਹਾਏ, ਮੋਦੀ ਸਰਕਾਰ ਮਰਦਾਬਾਦ, ਪੰਜਾਬ ਪੁਲਿਸ ਮਰਦਾਬਾਦ, ਪੰਜਾਬ ਪੁਲਿਸ ਮਰਦਾਬਾਦ। ਸਾਡੀ ਗੱਲ ਮੰਨਦੇ ਹੋ ਤੁਸੀਂ? ਸਾਨੂੰ ਤੁਸੀਂ ਵਿਸ਼ਵਾਸ ਪ੍ਰਧਾਨ ਜੀ ਸੁਣੋ ਗੱਲ, ਠੀਕ ਹੈ, ਅਸੀਂ ਤੁਹਾਨੂੰ ਨਹੀਂ ਜਾਣਦੇ। ਸਿਰਫ ਗੱਲ ਕਰਨੀ ਆਏ ਹਾਂ, ਤੁਹਾਨੂੰ ਤੁਹਾਡੀ ਗੱਲ ਨੰਗੋ ਹਮ ਯਾਰ ਗੱਲ ਕਰਨੀ ਨਹੀਂ ਹੈਗੀ। ਭਾਈ ਹਮ ਕਰੋ ਲਗਾਓਗੇ ਇਹ ਤੋਂ ਬਾਅਦ ਕਿੰਨਾ ਚਿਰ ਚ 2 ਮਿੰਟ ਤਾਂ ਹੋ ਗਏ, ਬੁਲ ਤਾਂ 20 ਮਿੰਟ ਹੋ ਗਏ। ਅਸੀਂ ਤੁਹਾਡੇ ਤੇ ਭਰੋਸਾ ਕਰਾਂਗੇ। ਅਸੀਂ ਕਿਹਾ ਸੀ ਤੁਹਾਨੂੰ ਗੈਸ ਏਜੰਸੀ ਤੱਕ ਜਾਣ ਦਿਓ, ਤੁਸੀਂ ਕਿਉਂ ਨਹੀਂ ਜਾਣਦੇ ਗੈਸ ਏਜੰਸੀ ਤੱਕ? ਅਸੀਂ ਉੱਥੇ ਬੈਠ ਕੇ ਵਿਰੋਧ ਕਰਾਂਗੇ, ਗੈਸ ਏਜੰਸੀ ਤੱਕ ਕਿਉਂ ਨਹੀਂ ਜਾਣਦੇ? ਆਹ ਬੈਰੀਕੇਡ ਕਿਉਂ ਕੀਤੇ ਨੇ? ਤੁਸੀਂ ਰਲੇ ਹੋਏ ਉਹਨਾਂ ਨਾਲ। ਆਪਣੀ ਡਿਊਟੀ ਦੇ ਚੱਕਰ 'ਚ ਪੰਜਾਬ ਬਰਬਾਦ ਕਰ ਦਿਓਗੇ ਤੁਸੀਂ। ਸਾਡਾ ਭਰਾ ਮਰ ਗਿਆ ਹਰਿਆਣੇ 'ਚ। ਸਭ ਕਰਨ ਵੱਲੋਂ ਮਾਰਿਆ, ਭਾਜਪਾ ਨੇ ਵੱਲੋਂ ਮਾਰਿਆ। ਬੋਲੇ ਨਹੀਂ ਅੱਜ ਉਹ ਹਰਿਆਣੇ ਵਾਲੇ ਪਛਤਾਉਂਗੇ ਵੀ ਡਿਊਟੀ ਦੇ ਵਿੱਚ, ਅਸੀਂ ਡਿਊਟੀ ਦੇ ਵਿੱਚ ਵਿਗੜ ਪਾਏ ਨੇ। ਕੱਲੀ ਡਿਊਟੀ ਖਾਤਰ ਨਾ ਦੇਖੋ, ਪਛਤਾਉਂਗੇ ਜਿੱਤੇ ਸਾਰਾ ਕੁਝ ਇਹਨਾਂ ਨੇ ਲੁੱਟਿਆ। ਤੁਸੀਂ ਰਹਿਣਾ ਤੁਹਾਡੇ ਕੋਲੇ ਵੀ ਕੱਖ ਨਹੀਂਗਾ, ਸਾਨੂੰ ਤਾਂ ਲੁੱਟਣ ਲੱਗੇ। ਰਹਿਣਾ ਤੁਹਾਡੇ ਕੋਲੇ ਵੀ ਕੱਖ ਨਹੀਂ। ਮੁਰਦਾਬਾਦ ਮਰਦਾਬਾਦ। ਬੀਜੇਪੀ ਦੀ ਝੂਠ ਖਾਣਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਬੀਜੇਪੀ
भाई जमीन तेरी भी जाऊगी, जमीन तेरी भी जानी है, छोटी भी जानी है। ਪ੍ਰਸ਼ਾਸਨ ਮੁਰਦਾਬਾਦ ਬੀਜੇਪੀ ਦੀ ਚਗਲਖਾਨਾ ਪ੍ਰਸ਼ਾਸਨ ਮੁਰਦਾਬਾਦ मुर्दाबाद मुर्दाबाद ਬੀਜੇਪੀ ਦੀ ਝੂਠਖਾਨਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ मुर्दाबाद मुर्दाबाद ਬੀਜੇਪੀ ਦੀ ਝੂਠਖਾਨਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ ਮੁਰਦਾਬਾਦ ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ मुर्दाबाद मुर्दाबाद ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ मुर्दाबाद मुर्दाबाद ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ ਤਾਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਤਸਵੀਰਾਂ ਰਹਿਣ ਦਿਓ, ਜਦੋਂ ਇਹ ਐਂ ਕਰਦੇ ਆ। ਆਪਣੇ ਦੋ ਅੱਗੋਂ ਨੂੰ ਨਿਕਲ ਲੈਂਦੇ, ਰਹਿਣ ਦਿਓ, ਇਹ ਗੱਲਬਾਤ ਨਹੀਂ ਕਰਦੇ। ਪ੍ਰਧਾਨ ਜੀ ਗੱਲ ਸੁਣੋ ਇੱਧਰ ਇਹ ਪ੍ਰਧਾਨ ਜੀ ਗੱਲ ਸੁਣੋ ਗੱਲ ਸੁਣੋ ਵਿਸ਼ਵਾਸ ਰੱਖੋ ਠੀਕ ਹੈ ਤੁਸੀਂ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਆਪਣਾ ਕਰੋ ਅਸੀਂ ਬਿਲਕੁਲ ਡੈਮੋਕ੍ਰੈਟਿਕ ਤਰੀਕੇ ਨਾਲ ਤੁਹਾਨੂੰ ਪਰ ਧੱਕਾ ਮੁੱਕੀ ਚ ਕੋਈ ਧੱਕਾ ਛੱਡਣਾ ਹਾਂ ਡਿਪਟੀ ਸਾਹਿਬ ਨੂੰ ਬੁਲਾਓ ਡੀਐਸਪੀ ਸਾਹਿਬ ਤਾਂ ਬਿਲਕੁਲ ਜਿਹੜੀ ਕਿ ਸਹਿਮਤੀ ਬਣੀ ਆ ਕਿਤੇ ਨਾ ਕਿਤੇ ਜਾ ਕੇ ਕਾਫੀ ਜਦੋਜਹਿਦ ਤੋਂ ਬਾਅਦ ਜਿਹੜੀ ਸਹਿਮਤੀ ਆ ਉਹ ਬਣਦੀ ਨਜ਼ਰ ਆਈ ਆ। ਹੰਸਰਾਜ ਹੰਸ ਦੇ ਨਾਲ ਜਿਹੜੀ ਕਿ ਇੱਕ ਤਰ੍ਹਾਂ ਦੀ ਜਿਹੜੀ ਕਿ ਪ੍ਰਦਰਸ਼ਨ ਕਰਨ ਦੀ ਇੱਥੇ ਗੱਲ ਆ ਜਿਹੜੀ ਕਿ ਹੋ ਰਹੀ ਆ ਹੰਸਰਾਜ ਹੰਸ ਦੇ ਆਉਣ ਤੇ। ਤਾਂ ਦੂਸਰੇ ਪਾਸੇ ਜਿਹੜਾ ਕਿ ਇੱਕ ਤਰ੍ਹਾਂ ਦੀ ਜਿਹੜੀ ਕਿ ਸਹਿਮਤੀ ਆ ਉਹ ਬਣਦੀ ਨਜ਼ਰ ਆ ਰਹੀ ਆ। ਤਾਂ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਕਹਿ ਕੇ ਲਿਆਂਦਾ ਗਿਆ ਸੀ ਕਿ ਅਸੀਂ ਭਰੋਸੇ ਦੇ ਵਿੱਚ ਤੁਹਾਨੂੰ ਲੈ ਕੇ ਚੱਲੇ ਹਾਂ, ਤਾਂ ਅਸੀਂ ਅੱਗੇ ਲਿਜਾ ਕੇ ਤੁਹਾਨੂੰ ਬਿਠਾ ਦੇਵਾਂਗੇ ਜਿੱਥੇ ਤੁਸੀਂ ਕਹੋਗੇ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਬੈਕ ਸਾਈਡ ਤੇ ਕਿਸਾਨ ਆਗੂ ਨੇ, ਨਾਲ ਪ੍ਰਸ਼ਾਸਨ ਹੈ ਜਿਹੜਾ ਕਿ ਇੱਕ ਤਰ੍ਹਾਂ ਦਾ ਪ੍ਰਦਰਸ਼ਨ ਹੈ ਉਹਨਾਂ ਦੇ ਵੱਲੋਂ ਕਰਨਾ ਵਾ। ਅਸੀਂ ਚੱਕੀ ਤੋਂ ਪਿੱਛੇ ਬਹਿ ਜਾਾਂਗੇ, ਜਿਹੜੀ ਆਟਾ ਚੱਕੀ ਅਸੀਂ ਠੰਡੇ ਚ ਗਏ ਉਰਲੇ ਪਾਸੇ ਬੈਠੇ ਨਾਲ ਹੀ ਸੀ ਇਹ ਆਪ- ਕੀ ਕਰਤਾ ਉੱਥੇ ਸੀ ਆਪਦੇ ਆਪਣਾ ਜਜ਼ਬਾਤ ਹੈ ਜਿਹੜਾ ਉਹ ਆਪਣਾ ਦੱਸੇ ਬੀਬੀ ਵਾਲੇ ਚੌਂਕ 'ਚ ਖੜਦੇ ਰਹੀਆਂ ਸਮਝੋ ਤੁਸੀਂ ਸਾਡੇ ਆਪਦੇ ਹੋ ਅਸੀਂ ਚੱਲੇ ਆ ਤੁਸੀਂ ਸਾਡੇ ਆਪ ਦੇ ਹੋ। ਨਹੀਂ, ਪਰ ਜਿੰਨਾ ਟਾਈਮ ਜਿਹੜਾ ਪੇਸ਼ੈਂਸ ਲੈਵਲ ਹੈ ਬਹੁਤ ਵੱਡਾ ਹੈ। ਤੁਸੀਂ ਗੁਲਾਮੀ ਚੋਂ ਅਸੀਂ ਤੁਹਾਨੂੰ ਮੇਰੀ ਗੱਲ ਸੁਣ ਉਹਦਾ ਪਰ ਮੇਰੀ ਬੇਇੱਜ਼ਤੀ ਨਾ ਕਰਾ ਦੇ ਨਹੀਂ ਕਰਾਉਂਦੇ। ਮੇਰੀ ਬੇਇੱਜ਼ਤੀ ਜੇ ਬੇਇੱਜ਼ਤੀ ਹੋਵੇ ਮੁੜ ਕੇ ਸਾਡੇ ਨਾਲ ਗੱਲ ਨਾ ਕਰਿਓ ਤੁਸੀਂ। ਗੱਲ ਤਾਂ ਇੱਥੇ ਹੀ ਆਉਂਦੀ ਆ ਤੁਹਾਡੇ ਤੋਂ ਵਿਸ਼ਵਾਸ ਕਰੀ ਜਾਂਦੇ, ਸਾਡੇ ਤੋਂ ਤੁਹਾਨੂੰ ਵਿਸ਼ਵਾਸ ਡਾਂਗ ਨਹੀਂ ਹੈਗੀ ਆ, ਮੈਂ ਤੁਹਾਡੇ ਫੇਰ ਤੇ ਸਾਡੇ ਤੇ ਆਹੋ ਫਿਰ ਤੁਹਾਨੂੰ ਕੋਲ ਹੈਗੀ ਸਿੱਟੀਆਂ ਗੋਲੀਆਂ ਉੱਥੇ ਵੀ ਤਾਂ ਚਲਾਈਆਂ ਆ, ਤੁਹਾਡੇ ਕੋਲੇ ਵੀ ਡਾਂਗ ਹੈਗੀ ਆ, ਸੌਖੇ ਤਰੀਕੇ ਨਾਲ ਪੇਸ਼ ਕਰੋ। ਮੀਡੀਆ ਚ ਆਏ ਖਨੌਰੀ ਦੀ ਗਲੀਆਂ ਨਹੀਂ ਹਾਂ, ਡਾਂਗ ਹੈਗੀ ਆ, ਤੁਹਾਡੇ ਕੋਲ ਡਾਂਗ ਹੈਗੀ ਆ। ਲੋਕਾਂ ਦੀ ਜਵਾਨ ਜ਼ਮੀਰਾਂ ਹੈਗੀਆਂ ਉਹਨਾਂ ਦੀਆਂ ਜਿਨ੍ਹਾਂ ਦਾ ਬਚਾਅ ਕਰੀ ਜਾਂਦੇ ਆ ਉਹ ਸਾਡੇ ਆਪ ਦੇ ਨਾ ਆਏ ਨਹੀਂ ਪਤਾ। ਇੱਥੇ ਹੰਸਰਾਜ ਹੰਸ ਇੱਥੇ ਅੱਜ ਭਾਜ ਉਹਦਾ ਤੜਕੇ ਨੂੰ ਪਤਾ ਦੂਜੇ ਪਾਸੇ ਵਗ ਗਏ। ਸਾਡੇ ਨਾਲ ਰੋਜ਼ ਉਹ ਤਾਂ ਆਪਾਂ ਤੋਂ ਜਮਾ ਹੀ ਖਤਮ ਹੋਏ ਪਏ ਨੇ, ਉਹਨਾਂ ਦੀਆਂ ਜ਼ਮੀਰਾਂ ਵੀ ਖਤਮ ਹੋਈਆਂ ਪਈਆਂ। ਉਹਨਾਂ ਦੇ ਕਿਹੜੇ ਤਵਾਰੀਆਂ ਵਿਸ਼ਵਾਸ ਹੈ, ਉਹਨਾਂ ਦੇ ਬਚਾਅ ਕਰੀ ਜਾਂਦੇ ਆ। ਉਹ ਤਾਂ ਕਿਸੇ ਦੇਸ਼ 'ਚ ਵੀ ਜਾਂਦੇ ਆ, ਜਮਹੂਰੀਅਤ ਹੈਗੀ, ਬੋਲ ਸਕਦੇ ਅਸੀਂ, ਖੜ ਸਕਦੇ ਆ, ਅਸੀਂ ਉਹਨਾਂ ਨੂੰ ਸਵਾਲ ਪੁੱਛ ਸਕਦੇ ਆ। ਉਹਨਾਂ ਦਾ ਕਿੰਨਾ ਫਿਕਰ ਜਾਗਦਾ ਹੈ, ਕਿੰਨਾ ਸਾਡਾ ਫਿਕਰ ਆ ਪ੍ਰੋਗਰਾਮ ਹੰਸਰਾਜ ਕਤਲਾਂ ਦਾ। ਨੂੰ ਸਵਾਲ ਕਰਨ ਦਾ ਸੀ ਬਈ ਜੋ ਕੁਝ ਇੱਥੇ ਚੱਲ ਰਿਹਾ ਹੈ ਕੀ ਤੁਸੀਂ ਉਹਦੇ ਨਾਲ ਸਹਿਮਤ ਹੋ? ਇੱਕ ਕਲਾਕਾਰ ਆ ਉਹ ਕਲਾ ਉਹ ਹੁੰਦੀ ਆ ਜਿਹੜੀ ਲੋਕਾਂ ਵਾਸਤੇ ਹੋਵੇ। ਉਹਨਾਂ ਦੀ ਕਲਾ ਹੁਣ ਜਾ ਕਿੱਧਰ ਨੂੰ ਰਹੀ ਆ ਇਹਨਾਂ ਕਲਾਕਾਰਾਂ ਦੀ, ਜਾਣੀ ਉਹ ਸਾਰੇ ਹਾਕਮਾਂ ਦੇ ਹੱਕ 'ਚ ਖੜੇ ਨਾ, ਉਹਨੂੰ ਅਸੀਂ ਕਲਾ ਹੀ ਨਹੀਂ ਕਹਿ ਸਕਦੇ। ਲੋਕਾਂ ਨੂੰ ਕਿੰਨਾ ਭਰਮਾਇਆ, ਅਸੀਂ ਉਹਨੂੰ ਦੱਸਣਾ ਸੀ ਇਹ ਗੱਲ ਵੀ ਆਹ ਜਿਹੜਾ ਸਾਡੇ ਸੈਲੋਂ ਵਾਲਾ ਹੁਣ ਆਹ ਮੰਡੀਆਂ ਖਤਮ ਕਰੀਆਂ ਇਹ ਠੀਕ ਹੈ। ਸਾਡੇ ਮਜ਼ਦੂਰਾਂ ਦਾ ਜ਼ਿਆਦਾ ਕਰਤਾ, ਟਰੱਕਾਂ ਵਾਲਿਆਂ ਦਾ ਜ਼ਿਆਦਾ ਕਰਤਾ। ਉੱਥੇ ਕੋਈ ਵੀ ਜਾਣੀ ਸਾਰਿਆਂ ਦਾ ਸਾਰਾ ਰੁਜ਼ਗਾਰ ਖੁੱਸਦਾ, ਇੱਕੋ ਹੀ ਬੰਦਾ ਉੱਥੇ ਕੰਮ ਕਰੀ ਜਾਂਦਾ ਸੈਲੋ 'ਚ। ਅਸੀਂ ਉਹ ਰੁਜ਼ਗਾਰ ਨੂੰ ਬਚਾਉਣ ਖਾਤਰ ਤੁਰੇ ਹੋਏ ਹਾਂ, ਕਿਉਂਕਿ ਇਸ ਤੋਂ ਬਾਅਦ ਸਾਡਾ ਭੁੱਖ ਨਾਲ ਹੀ ਟੱਕਰਾ ਹੋਊ ਤਾਂ ਸਾਡਾ ਕੋਈ ਗੁਜ਼ਾਰਾ ਨਹੀਂ ਬਣ ਸਕਦਾ। ਅਸੀਂ ਇਸ ਕਰਕੇ ਉਹਨਾਂ ਨੂੰ ਸਵਾਲ ਕਰਨੇ ਨਾ, ਕੋਈ ਉਹਨਾਂ ਨੇ ਕੁਝ ਨਹੀਂ ਕਰਨਾ, ਨਾ ਅਸੀਂ ਰੋੜਾ ਮਾਰਨਾ, ਨਾ ਕੋਈ ਗਾਲ ਦੇਣੀ ਆ, ਨਾ ਮਾੜਾ ਸ਼ਬਦ ਬੋਲਣਾ। ਅਸੀਂ ਸਿਰਫ ਸਵਾਲ ਪੁੱਛਣੇ ਨੇ ਉਹਨਾਂ ਤੋਂ। ਇਹ ਸਵਾਲ ਵੀ ਨਹੀਂ ਸਾਨੂੰ ਪੁੱਛਣ ਦਿੰਦਾ ਇੱਥੋਂ ਦਾ ਪ੍ਰਸ਼ਾਸਨ ਹੈ ਜਿਹੜਾ। ਉਹ ਕਹਿੰਦੇ ਕੁੱਟਾਂਗੇ ਵੀ ਮਾਰਾਂਗੇ ਵੀ ਪਰ ਰੋਣ ਨਹੀਂ ਦਿੰਦੇ, ਸਾਨੂੰ ਰੋਣ ਨਹੀਂ ਦਿੰਦੇ। ਅਸੀਂ ਰੋਣ ਵਾਸਤੇ ਆਏ ਸੀ। 750 ਦੀ ਕਾਤਲ ਹੈ, ਇੱਕ ਨੌਜਵਾਨ ਸ਼ਾਹੂਕਾਰਨ ਦੀ ਕਾਤਲ ਹੈ। ਅਸੀਂ ਉਹਨਾਂ ਦੇ ਬੈਨ ਪਾਉਣੇ ਸੀ ਵੀ ਅਸੀਂ ਰੋਣੇ ਆ,
ਅਸੀਂ ਕਿਉਂ ਲੜਦੇ ਆ? ਅਸੀਂ ਸੜਕਾਂ ਤੇ ਸਾਡਾ ਸ਼ੌਂਕ ਨਹੀਂ ਹੈਗਾ। ਅਸੀਂ ਸੜਕਾਂ ਤੇ ਆਪਦੀਆਂ ਮੰਗਾਂ ਬਣਾਉਣ ਵਾਸਤੇ, ਆਪਦਾ ਕਿੱਤਾ ਬਚਾਉਣ ਵਾਸਤੇ, ਆਪਦੀ ਖੇਤੀ ਬਚਾਉਣ ਵਾਸਤੇ, MSP ਬਚਾਉਣ ਵਾਸਤੇ। ਅੱਜ ਖੇਤੀ ਘਾਟੇ ਦਾ ਧੰਦਾ ਕਿਵੇਂ ਇੱਥੋਂ ਦੀ ਸਰਕਾਰ ਰੌਲਾ ਪਾ ਰਹੀ ਹੈ। ਬੇਰੁਜ਼ਗਾਰੀ ਦੀ ਭੰਨੀ ਹੋਈ ਨੌਜਵਾਨੀ ਵਿਦੇਸ਼ਾਂ ਦੀ ਧਰਤੀ ਵੱਲ ਰੁੱਖ ਕੀਤਾ ਹੋਇਆ ਹੈ, ਜਿਹਨੂੰ 5 ਦਰਿਆਵਾਂ ਦੀ ਧਰਤੀ ਕਿਹਾ, ਜਿਹਨੂੰ ਸੋਨੇ ਦੀ ਚਿੜੀ ਕਿਹਾ, ਰੰਗਲਾ ਪੰਜਾਬ ਕਿਹਾ। ਅੱਜ ਸਾਡੇ ਨੌਜਵਾਨਾਂ ਦਾ ਇਹਦੇ ਤੋਂ ਮੋਹ ਭੰਗ ਕਿਉਂ ਹੋ ਗਿਆ? ਕਿਉਂਕਿ ਕੁੱਲ ਅਦਾਰਾ ਜਿਹੜਾ ਉਹ ਇਹਨਾਂ ਨੇ ਕਾਰਪੋਰੇਟ ਘਰਾਣਿਆਂ ਨੂੰ ਦਿੱਤਾ ਹੈ। ਤਾਂ ਕਰਕੇ ਅਸੀਂ ਆਪਦਾ ਪ੍ਰਦਰਸ਼ਨ ਕਰਨ ਆਏ ਆ, ਇੱਥੇ ਰੋਸ ਕਰਨ ਆਏ ਆ। ਤੇ ਇੱਥੋਂ ਦੀ ਸਮੇਂ ਦੀ ਹਕੂਮਤ, ਇੱਥੋਂ ਦਾ ਪੁਲਿਸ ਪ੍ਰਸ਼ਾਸਨ ਡਾਂਗ ਦੇ ਨਾਲ ਸਾਨੂੰ ਜਵਾਨਬੰਦੀ ਕਰਦਾ, ਸਾਨੂੰ ਬੋਲਣ ਨਹੀਂ ਦਿੰਦਾ, ਸਾਨੂੰ ਗੱਲ ਨਹੀਂ ਦੱਸਣ ਦਿੰਦਾ। ਇਸ ਕਰਕੇ ਅਸੀਂ ਇਹਦੀ ਨਿਖੇਧੀ ਕਰਦੇ ਹਾਂ ਇੱਥੋਂ ਦੇ ਬਠਿੰਡੇ ਦੇ ਪੁਲਿਸ ਪ੍ਰਸ਼ਾਸਨ ਦੀ, ਜਿਹਨੇ ਕਿਹਾ ਵੀ ਇੱਕ ਪਾਸੇ ਤੁਸੀਂ ਸ਼ਾਂਤਮਈ ਪ੍ਰਦਰਸ਼ਨ ਕਰ ਲਿਓ, ਰੋਸ ਕਰ ਲਿਓ, ਸਾਨੂੰ ਅਧਿਕਾਰ ਹੈ। ਇੱਥੇ ਜਮਹੂਰੀਅਤ ਹੈ, ਇੱਥੇ ਜਿਹੜਾ ਜਮਹੂਰੀਅਤ ਦਾ ਰੌਲਾ ਪਾਇਆ ਜਾਂਦਾ ਹੈ, ਇੱਥੇ ਆਜ਼ਾਦੀ ਦਾ ਰੌਲਾ ਪਾਇਆ ਜਾਂਦਾ ਹੈ। ਇੱਥੇ ਆਜ਼ਾਦੀ, ਇੱਥੇ ਗੱਲ ਕਹਿਣ ਵਾਸਤੇ ਲੋਕ ਆਏ ਨੇ, ਦੱਸਣ ਵਾਸਤੇ ਆਏ ਨੇ। ਜਿਹਦਾ ਜੇ ਡਾਕਟਰ ਕੋਲੇ ਉਹੀ ਜਾਊ ਜਿਹਦਾ ਪੇਟ ਦੁਖਦਾ ਹੋਊ, ਜਿਹਦਾ ਬੁਖਾਰ ਹੋਊ, ਜਿਹਨੂੰ ਉਹ ਅੱਜ ਜੇ ਡਾਕਟਰ ਕੋਲੇ ਜਾਊ ਫੇਰ ਹੀ ਉਹਦਾ ਹੱਲ ਹੋਊ। ਅੱਜ ਸਾਨੂੰ ਇੱਥੇ ਗੱਲ ਦੱਸਣ ਤੋਂ ਵੀ ਰੋਕਿਆ ਗਿਆ ਹੈ। ਲਗਾਤਾਰ ਤੁਹਾਡੇ ਨਾਲ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਇਹਨਾਂ ਤਸਵੀਰਾਂ ਦੇ ਵਿੱਚ ਕੀ ਕੁਝ ਸਾਹਮਣੇ ਆ ਰਿਹਾ? ਹੰਸਰਾਜ ਹੰਸ ਦਾ ਵਿਰੋਧ ਕਰ ਰਹੀਆਂ ਕਿਸਾਨ ਜਥੇਬੰਦੀਆਂ। ਤਾਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਪ੍ਰਸ਼ਾਸਨ ਦੇ ਨਾਲ ਬਹਿਸ ਹੁੰਦੇ ਤੁਹਾਨੂੰ ਦਿਖਾਇਆ ਗਿਆ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ ਸਾਨੂੰ ਪ੍ਰਸ਼ਾਸਨ ਭਰੋਸਾ ਦੇ ਕੇ ਲਿਆਇਆ ਸੀ ਕਿ ਅਸੀਂ ਤੁਹਾਨੂੰ ਨੇੜੇ ਲੈ ਕੇ ਜਾਵਾਂਗੇ, ਤੁਸੀਂ ਜਿਸ ਤਰ੍ਹਾਂ ਦਾ ਪ੍ਰਦਰਸ਼ਨ ਕਰਨਾ ਹੋਇਆ ਕਰ ਲਿਓ। ਪਰ ਦੂਸਰੇ ਪਾਸੇ ਕਿਸਾਨ ਜਥੇਬੰਦੀਆਂ ਦਾ ਇਹ ਵੀ ਕਹਿਣਾ ਹੈ ਕਿ ਸਾਨੂੰ ਬਹੁਤਾ ਪਿੱਛੇ ਜਿਹੜਾ ਕਿ ਰੋਕ ਲਿਆ ਗਿਆ। ਇਸ ਤੋਂ ਥੋੜੀ ਦੂਰੀ ਤੇ ਜੇਕਰ ਗੱਲ ਕੀਤੀ ਜਾਵੇ ਤਾਂ 100-200 ਮੀਟਰ ਦੀ ਦੂਰੀ ਤੇ ਹੰਸਰਾਜ ਹੰਸ ਨੇ ਆਉਣਾ ਹੈ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਇੱਕ ਪਾਸੇ ਪੰਜਾਬ ਦੀ ਪੁਲਿਸ, ਪੰਜਾਬ ਦਾ ਪ੍ਰਸ਼ਾਸਨ ਖੜਾ ਹੋਇਆ, ਤਾਂ ਦੂਸਰੇ ਪਾਸੇ ਕਿਸਾਨ ਜਥੇਬੰਦੀਆਂ ਖੜੀਆਂ ਹੋਈਆਂ ਨੇ। ਕਿਉਂਕਿ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤਾਂ ਇਹਨਾਂ ਤਸਵੀਰਾਂ ਦੇ ਜ਼ਰੀਏ ਹੋਰ ਵੀ ਬਹੁਤ ਕੁਝ ਬਿਆਨ ਹੋਊਗਾ। ਉਹ ਤਸਵੀਰਾਂ ਅਸੀਂ ਤੁਹਾਡੇ ਨਾਲ ਪਲ-ਪਲ ਤੇ ਸਾਂਝੀਆਂ ਕਰਦੇ ਰਵਾਂਗੇ। ਹੈਲੋ, ਆ ਭਰਾਵੋ, ਸ਼ਹਿਰ ਵਾਸੀਆਂ ਨੂੰ ਅਸੀਂ ਦੱਸਣ ਲੱਗੇ ਹਾਂ, ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਾਡੇ ਨਾਲ ਇਹ ਲੁੱਟ ਖੋਹ ਕਰ ਰਹੇ ਨੇ ਤੇ ਧਰਤੀਆਂ ਦੇ ਦੁਕਾਨਦਾਰ ਦਾ ਇਹਨਾਂ ਨੇ ਭੋਗ ਪਾਉਂਦਾ ਨੇ। ਸ਼ਬਦ ਲਾ ਲਓ, ਸ਼ਬਦ ਲਾਓ ਮੇਰੇ ਜੇ ਆ ਬੈਰੀਕੇਡ ਕਰਨ ਦਾ ਕੀ ਮਤਲਬ? ਆ ਬੈਰੀਕੇਡ ਕਰਨ ਦਾ ਕੀ ਮਤਲਬ? ਆ ਬੈਰੀਕੇਡ ਕਰਨ ਦਾ ਕੀ ਮਤਲਬ? ਬੈਰੀਕੇਡ ਕਰਨ ਦਾ ਮਤਲਬ ਇਹ ਸੁਣੋ, ਪ੍ਰਚਾਰ ਕਰਾ ਰਹੇ ਹਾਂ ਅਸੀਂ ਮੁਲਕ ਨੂੰ ਮੋਦੀ ਦੇ ਹੱਕ ਦੇ ਵਿੱਚ। ਤੁਸੀਂ ਛੋਟੀਆਂ ਨੌਕਰੀਆਂ ਜਾਣਗੀਆਂ। ਭਾਜਪਾ ਸਰਕਾਰ ਮਰਦਾਬਾਦ, ਮੋਦੀ ਸਰਕਾਰ ਹਾਏ ਹਾਏ, ਮੋਦੀ ਸਰਕਾਰ ਮਰਦਾਬਾਦ, ਪੰਜਾਬ ਪੁਲਿਸ ਮਰਦਾਬਾਦ, ਪੰਜਾਬ ਪੁਲਿਸ ਮਰਦਾਬਾਦ। ਸਾਡੀ ਗੱਲ ਮੰਨਦੇ ਹੋ ਤੁਸੀਂ? ਸਾਨੂੰ ਪ੍ਰਧਾਨ ਜੀ ਸੁਣੋ ਗੱਲ, ਠੀਕ ਹੈ, ਅਸੀਂ ਤੁਹਾਨੂੰ ਉੱਥੋਂ ਨਹੀਂ ਜਾਣਦੇ। ਸਿਰਫ ਗੱਲ ਕਰਨੀ ਆਏ ਆ, ਤੁਹਾਨੂੰ ਤੁਹਾਡੀ ਗੱਲ ਨੰਗੋ ਹਮ ਯਾਰ ਗੱਲ ਕਰਨੀ ਨਹੀਂ ਹੈਗੀ। ਭਾਈ ਹਮ ਕਦੋਂ ਲਗਾਓਗੇ? ਇਹ ਤੋਂ ਬਾਅਦ ਕਿੰਨਾ ਚਿਰ ਚ 2 ਮਿੰਟ ਤਾਂ ਹੋ ਗਏ, ਬੁਲ ਤਾਂ 20 ਮਿੰਟ ਹੋ ਗਏ। ਅਸੀਂ ਤੁਹਾਡੇ ਤੇ ਭਰੋਸਾ ਕਰਾਂਗੇ। ਅਸੀਂ ਕਿਹਾ ਸੀ ਤੁਹਾਨੂੰ ਗੈਸ ਏਜੰਸੀ ਤੱਕ ਜਾਣ ਦਿਓ, ਤੁਸੀਂ ਕਿਉਂ ਨਹੀਂ ਜਾਣ ਦਿੰਦੇ ਗੈਸ ਏਜੰਸੀ ਤੱਕ? ਅਸੀਂ ਉੱਥੇ ਬੈਠ ਕੇ ਵਿਰੋਧ ਕਰਾਂਗੇ, ਗੈਸ ਏਜੰਸੀ ਤੱਕ ਕਿਉਂ ਨਹੀਂ ਜਾਣ ਦਿੰਦੇ? ਆਹ ਬੈਰੀਕੇਡ ਕਿਉਂ ਕੀਤੇ ਨੇ? ਤੁਸੀਂ ਰਲੇ ਹੋਏ ਉਹਨਾਂ ਨਾਲ। ਆਪਣੀ ਡਿਊਟੀ ਦੇ ਚੱਕਰ 'ਚ ਪੰਜਾਬ ਬਰਬਾਦ ਕਰ ਦਿਓਗੇ ਤੁਸੀਂ। ਸਾਡਾ ਭਰਾ ਮਰ ਗਿਆ ਹਰਿਆਣੇ 'ਚ। ਸਭ ਕਰਨ ਵੱਲੋਂ ਮਾਰਾ, ਭਾਜਪਾ ਨੇ ਵੱਲੋਂ ਮਾਰਾ। ਬੋਲੇ ਨਹੀਂ ਅੱਜ ਤਾਂ ਹਰਿਆਣੇ ਵਾਲੇ ਕਹੂੰਗਾ ਵੀ ਡਿਊਟੀ ਦੇ ਵਿੱਚ ਅਸੀਂ ਡਿਊਟੀ ਦੇ ਵਿੱਚ ਵਿਗੜ ਪਾਇਆ ਨੇ, ਇਕੱਲੀ ਡਿਊਟੀ ਖਾਤਰ ਨਾ ਦੇਖੋ, ਪਛਤਾਓਗੇ ਜਿੱਤੇ ਸਾਰਾ ਕੁਝ ਇਹਨਾਂ ਨੇ ਲੁੱਟਿਆ। ਤੁਸੀਂ ਰਹਿਣਾ ਤੁਹਾਡੇ ਕੋਲੇ ਵੀ ਕੱਖ ਨਹੀਂਗਾ, ਸਾਨੂੰ ਤਾਂ ਲੁੱਟਣ ਲੱਗੇ, ਰਹਿਣਾ ਤੁਹਾਡੇ ਕੋਲੇ ਵੀ ਕੱਖ ਨਹੀਂ।
ਮੁਰਦਾਬਾਦ ਮੁਰਦਾਬਾਦ ਬੀਜੇਪੀ ਦੀ ਚਲੋ ਖੜਾ ਪ੍ਰਸ਼ਾਸਨ ਮੁਰਦਾਬਾਦ ਮੁਰਦਾਬਾਦ ਬੀਜੇਪੀ ਦੀ ਝੂਠ ਖਾਣਾ ਪ੍ਰਸ਼ਾਸਨ ਮੁਰਦਾਬਾਦ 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 ਬੀਜੇਪੀ ਦਾ ਖਾਣਾ ਪ੍ਰਸ਼ਾਸਨ ਮੁਰਦਾਬਾਦ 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 भाई जमीन तेरी भी जाऊगी जमीन तेरी भी जानी है छोटे भी जानी है बीजेपी दी चगल खाना प्रशासन मुर्दाबाद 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 बीजेपी दी झूठ खाना पुलिस प्रशासन मुर्दाबाद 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 बीजेपी दी झूठ खाना पुलिस प्रशासन ਮੁਰਦਾਬਾਦ ਮੁਰਦਾਬਾਦ किसानों दी कातल बीजेपी मुर्दाबाद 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 किसानों दी कातल बीजेपी मुर्दाबाद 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 किसानों दी कातल बीजेपी मुर्दाबाद ਤਾਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਤਸਵੀਰਾਂ ਰਹਿਣ ਦਿਓ ਜਦੋਂ ਇਹ ਐਂ ਕਰਦੇ ਆ। ਆਪਣੇ ਦੋ ਅੱਗੋਂ ਨੂੰ ਲੰਘਣ ਦਿੰਦੇ ਰਹਿਣ ਦਿਓ ਇਹ ਗੱਲਬਾਤ ਨਹੀਂ ਕਰਦੇ ਪ੍ਰਧਾਨ ਜੀ ਗੱਲ ਸੁਣੋ ਇੱਧਰ ਇਹ ਪ੍ਰਧਾਨ ਜੀ ਗੱਲ ਸੁਣੋ ਪਹਿਲਾਂ ਗੱਲ ਸੁਣੋ ਵਿਸ਼ਵਾਸ ਰੱਖੋ ਠੀਕ ਹੈ ਤੁਸੀਂ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਆਪਣਾ ਕਰੋ ਅਸੀਂ ਬਿਲਕੁਲ ਡੈਮੋਕ੍ਰੈਟਿਕ ਤਰੀਕੇ ਨਾਲ ਤੁਹਾਨੂੰ ਪਰ ਧੱਕਾ ਮੁੱਕੀ ਚ ਕੋਈ ਮੈਂ ਧੱਕਾ ਨਹੀਂ ਕਰਦਾ ਹਾਂ ਡਿਪਟੀ ਸਾਹਿਬ ਨੂੰ ਬੁਲਾਓ ਡੀਐਸਪੀ ਸਾਹਿਬ ਤਾਂ ਬਿਲਕੁਲ ਜਿਹੜੀ ਕਿ ਸਹਿਮਤੀ ਬਣੀ ਆ ਕਿਤੇ ਨਾ ਕਿਤੇ ਜਾ ਕੇ ਕਾਫੀ ਜਦੋਜਹਿਦ ਤੋਂ ਬਾਅਦ ਜਿਹੜੀ ਸਹਿਮਤੀ ਆ ਉਹ ਬਣਦੀ ਨਜ਼ਰ ਆਈ ਆ। ਹੰਸਰਾਜ ਹੰਸ ਦੇ ਨਾਲ ਜਿਹੜੀ ਕਿ ਇੱਕ ਤਰ੍ਹਾਂ ਦੀ ਜਿਹੜੀ ਕਿ ਪ੍ਰਦਰਸ਼ਨ ਕਰਨ ਦੀ ਇੱਥੇ ਗੱਲ ਆ ਜਿਹੜੀ ਕਿ ਹੋ ਰਹੀ ਆ ਹੰਸਰਾਜ ਹੰਸ ਦੇ ਆਉਣ ਤੇ। ਤਾਂ ਦੂਸਰੇ ਪਾਸੇ ਜਿਹੜਾ ਕਿ ਇੱਕ ਤਰ੍ਹਾਂ ਦੀ ਜਿਹੜੀ ਕਿ ਸਹਿਮਤੀ ਆ ਉਹ ਬਣਦੀ ਨਜ਼ਰ ਆ ਰਹੀ ਆ। ਤਾਂ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਕਹਿ ਕੇ ਲਿਆਂਦਾ ਗਿਆ ਸੀ ਕਿ ਅਸੀਂ ਭਰੋਸੇ ਦੇ ਵਿੱਚ ਤੁਹਾਨੂੰ ਲੈ ਕੇ ਚੱਲੇ ਹਾਂ ਤਾਂ ਅਸੀਂ ਅੱਗੇ ਲਿਜਾ ਕੇ ਤੁਹਾਨੂੰ ਬਿਠਾ ਦੇਵਾਂਗੇ ਜਿੱਥੇ ਤੁਸੀਂ ਕਹੋਗੇ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਬੈਕ ਸਾਈਡ ਤੇ ਕਿਸਾਨ ਆਗੂ ਨੇ, ਨਾਲ ਪ੍ਰਸ਼ਾਸਨ ਹੈ ਜਿਹੜਾ ਕਿ ਇੱਕ ਤਰ੍ਹਾਂ ਦਾ ਪ੍ਰਦਰਸ਼ਨ ਹੈ ਉਹਨਾਂ ਦੇ ਵੱਲੋਂ ਕਰਨਾ ਵਾ। ਅਸੀਂ ਚੱਕੀ ਤੋਂ ਪਿੱਛੇ ਬਹਿ ਜਾਾਂਗੇ ਜਿਹੜੀ ਆਟਾ ਚੱਕੀ ਅਸੀਂ ਠੰਡੇ ਚ ਗਏ ਉਰਲੇ ਪਾਸੇ ਬੈਠੇ ਨਾਲ ਹੀ ਸੀ ਇਹ ਕੀ ਕਰਤਾ ਉੱਥੇ ਸੀ ਆਪਦੇ ਆਪਣਾ ਜਜ਼ਬਾਤ ਹੈ ਜਿਹੜਾ ਉਹ ਆਪਣਾ ਦੱਸੇ ਬੀਬੀ ਵਾਲੇ ਚੌਂਕ 'ਚ ਖੜਦੇ ਰਹੀਆਂ ਸਮਝੋ ਤੁਸੀਂ ਸਾਡੇ ਆਪਦੇ ਹੋ ਅਸੀਂ ਚੱਲੇ ਆ ਤੁਸੀਂ ਸਾਡੇ ਆਪ ਦੇ ਹੋ। ਨਹੀਂ ਪਰ ਜਿੰਨਾ ਪੇਸ਼ੈਂਸ ਲੈਵਲ ਹੈ ਬਹੁਤ ਵੱਡਾ ਹੈ। ਤੁਸੀਂ ਗੁਲਾਮੀ ਚੋਂ ਅਸੀਂ ਤੁਹਾਨੂੰ ਮੇਰੇ ਗੱਲ ਸੁਣ ਉਹਦਾ ਮੇਰੀ ਬੇਇੱਜ਼ਤੀ ਨਾ ਕਰਾ ਦੇ ਨਹੀਂ ਕਰਾਂਗੇ ਮੇਰੀ ਬੇਇੱਜ਼ਤੀ ਜੇ ਬੇਇੱਜ਼ਤੀ ਹੋਵੇ ਮੁੜ ਕੇ ਸਾਡੇ ਨਾਲ ਗੱਲ ਨਾ ਕਰਿਓ ਤੁਸੀਂ। ਗੱਲ ਤਾਂ ਇੱਥੇ ਹੀ ਆਉਂਦੀ ਆ ਤੁਹਾਡੇ ਤੋਂ ਵਿਸ਼ਵਾਸ ਕਰੀ ਜਾਂਦੇ ਸਾਡੇ ਤੋਂ ਤੁਹਾਨੂੰ ਵਿਸ਼ਵਾਸ ਡਾਂਗ ਨਹੀਂ ਹੈਗੀ ਆ ਬਸ ਤੁਹਾਡੇ ਫੇਰ ਤੇ ਸਾਡੇ ਤੇ ਆਹੋ ਫਿਰ ਤੁਹਾਨੂੰ ਕੋਲ ਹੈਗੀ ਸਿੱਟੀਆਂ ਗੋਲੀਆਂ ਉੱਥੇ ਵੀ ਤਾਂ ਚਲਾਈਆਂ ਆ ਤੁਹਾਡੇ ਕੋਲੇ ਵੀ ਡਾਂਗ ਹੈਗੀ ਆ ਸੌਖੇ ਤਰੀਕੇ ਨਾਲ ਫੇਰ ਜਾਓ ਮੀਡੀਆ ਚ ਆਏ ਖਨੌਰੀ ਦੀ ਗਈਆਂ ਨਹੀਂ ਹਾਂ ਡਾਂਗ ਫੇਰ ਦਿਓ ਤੁਹਾਡੇ ਕੋਲ ਡਾਂਗ ਹੈਗੀ ਆ ਲੋਕਾਂ ਦੀ ਜਾਨ ਜ਼ਮੀਰਾਂ ਹੈਗੀਆਂ ਉਹਨਾਂ ਦੀਆਂ ਜਿਨ੍ਹਾਂ ਦਾ ਬਚਾਅ ਕਰੀ ਜਾਂਦੇ ਆ ਉਹ ਸਾਡੇ ਆਪ ਦੇ ਵਿਚਾਰ ਹੈ ਆਏ ਨਹੀਂ ਪਤਾ ਇੱਥੇ ਹੰਸਰਾਜ ਹੰਸ ਇੱਥੇ ਅੱਜ ਭਾਜ ਉਹਦਾ ਤੜਕੇ ਨੂੰ ਪਤਾ ਦੂਜੇ ਪਾਸੇ ਵਗ ਗਏ ਸਾਡੇ ਨਾਲ ਰੋਜ਼ ਉਹ ਤਾਂ ਆਪਾਂ ਤੋਂ ਜਮਾ ਹੀ ਖਤਮ ਹੋਏ ਪਏ ਨੇ ਉਹਨਾਂ ਦੀਆਂ ਜ਼ਮੀਰਾਂ ਵੀ ਖਤਮ ਹੋਈਆਂ ਪਈਆਂ ਉਹਨਾਂ ਦੇ ਕਿਹੜੇ ਤਵਾਰੀਆਂ ਵਿਸ਼ਵਾਸ ਹੈ ਉਹਨਾਂ ਦੇ ਬਚਾਅ ਕਰੀ ਜਾਂਦੇ ਆ। ਉਹ ਤਾਂ ਕਿਸੇ ਦੇਸ਼ 'ਚ ਵੀ ਜਾਂਦੇ ਆ ਜਮਹੂਰੀਅਤ ਹੈਗੀ ਬੋਲ ਸਕਦੇ ਅਸੀਂ ਖੜ ਸਕਦੇ ਆ ਅਸੀਂ ਉਹਨਾਂ ਨੂੰ ਸਵਾਲ ਪੁੱਛ ਸਕਦੇ ਆ। ਉਹਨਾਂ ਦਾ ਕਿੰਨਾ ਫਿਕਰ ਜਾਗਦਾ ਕਿੰਨਾ ਸਾਡਾ ਫਿਕਰ ਆ ਪ੍ਰੋਗਰਾਮ ਹੰਸਰਾਜ ਕਤਲਾਂ ਨੂੰ ਦਾ ਸਵਾਲ ਕਰਨ ਦਾ ਸੀ ਬਈ ਜੋ ਕੁਝ ਇੱਥੇ ਚੱਲ ਰਿਹਾ ਹੈ ਕੀ ਤੁਸੀਂ ਉਹਦੇ ਨਾਲ ਸਹਿਮਤ ਹੋ? ਇੱਕ ਕਲਾਕਾਰ ਆ ਉਹ ਕਲਾ ਉਹ ਹੁੰਦੀ ਆ ਜਿਹੜੀ ਲੋਕਾਂ ਵਾਸਤੇ ਹੋਵੇ। ਉਹਨਾਂ ਦੀ ਕਲਾ ਹੁਣ ਜਾ ਕਿੱਧਰ ਨੂੰ ਰਹੀ ਆ ਇਹਨਾਂ ਕਲਾਕਾਰਾਂ ਦੀ ਜਾਣੀ ਉਹ ਸਾਰੇ ਹਾਕਮਾਂ ਦੇ ਹੱਕ 'ਚ ਖੜੇ ਨਾ ਉਹਨੂੰ ਅਸੀਂ ਕਲਾ ਹੀ ਨਹੀਂ ਕਹਿ ਸਕਦੇ। ਲੋਕਾਂ ਨੂੰ ਕਿੰਨਾ ਭਰਮਾਇਆ ਅਸੀਂ ਉਹਨੂੰ ਦੱਸਣਾ ਸੀ ਇਹ ਗੱਲ ਵੀ ਆਹ ਜਿਹੜਾ ਸਾਡੇ ਸੈਲੋਂ ਵਾਲਾ ਹੁਣ ਆਹ ਮੰਡੀਆਂ ਖਤਮ ਕਰੀਆਂ ਇਹ ਠੀਕ ਹੈ। ਸਾਡੇ ਮਜ਼ਦੂਰਾਂ ਦਾ ਜ਼ਿਆਦਾ ਕਰਤਾ ਟਰੱਕਾਂ ਵਾਲਿਆਂ ਦਾ ਜ਼ਿਆਦਾ ਕਰਤਾ ਉੱਥੇ ਕੋਈ ਵੀ ਜਾਣੀ ਸਾਰਿਆਂ ਦਾ ਸਾਰਾ ਰੁਜ਼ਗਾਰ ਖੁੱਸਦਾ ਇੱਕੋ ਹੀ ਬੰਦਾ ਉੱਥੇ ਕੰਮ ਕਰੀ ਜਾਂਦਾ ਸੈਲੋ 'ਚ। ਅਸੀਂ ਉਹ ਰੁਜ਼ਗਾਰ ਨੂੰ ਬਚਾਉਣ ਖਾਤਰ ਤੁਰੇ ਹੋਏ ਹਾਂ ਕਿਉਂਕਿ ਇਸ ਤੋਂ ਬਾਅਦ ਸਾਡਾ ਭੁੱਖ ਨਾਲ ਹੀ ਟੱਕਰਾ ਹੋਊ ਤਾਂ ਸਾਡਾ ਕੋਈ ਗੁਜ਼ਾਰਾ ਨਹੀਂ ਬਣ ਸਕਦਾ। ਅਸੀਂ ਇਸ ਕਰਕੇ ਉਹਨਾਂ ਨੂੰ ਸਵਾਲ ਕਰਨੇ ਨਾ ਕੋਈ ਉਹਨਾਂ ਨੇ ਕੁਝ ਨਹੀਂ ਕਰਨਾ ਨਾ ਅਸੀਂ ਰੋੜਾ ਮਾਰਨਾ ਨਾ ਕੋਈ ਗਾਲ ਦੇਣੀ ਨਾ ਮਾੜਾ ਸ਼ਬਦ ਬੋਲਣਾ ਅਸੀਂ ਸਿਰਫ ਸਵਾਲ ਪੁੱਛਣੇ ਨੇ ਉਹਨਾਂ ਤੋਂ।
ਇਹ ਸਵਾਲ ਵੀ ਨਹੀਂ ਸਾਨੂੰ ਪੁੱਛਣ ਦਿੰਦਾ ਇੱਥੋਂ ਦਾ ਪ੍ਰਸ਼ਾਸਨ ਹੈ ਜਿਹੜਾ। ਉਹ ਕਹਿੰਦੇ ਕੁੱਟਾਂਗੇ ਵੀ ਮਾਰਾਂਗੇ ਵੀ ਪਰ ਰੋਣ ਨਹੀਂ ਦਿੰਦੇ, ਸਾਨੂੰ ਰੋਣ ਨਹੀਂ ਦਿੰਦੇ। ਅਸੀਂ ਰੋਣ ਵਾਸਤੇ ਆਏ ਸੀ। 750 ਦੀ ਕਾਤਲ ਹੈ, ਇੱਕ ਨੌਜਵਾਨ ਸ਼ੌਹਕਰਨ ਦੀ ਕਾਤਲ ਹੈ। ਅਸੀਂ ਉਹਨਾਂ ਦੇ ਬੈਨ ਪਾਉਣੇ ਸੀ ਵੀ ਅਸੀਂ ਰੋਣੇ ਆ, ਅਸੀਂ ਕਿਉਂ ਲੜਦੇ ਆ। ਅਸੀਂ ਸੜਕਾਂ ਤੇ ਸਾਡਾ ਸ਼ੌਂਕ ਨਹੀਂ ਹੈਗਾ, ਅਸੀਂ ਸੜਕਾਂ ਤੇ ਆਪਦੀਆਂ ਮੰਗਾਂ ਬਣਾਉਣ ਵਾਸਤੇ, ਆਪਦਾ ਕਿੱਤਾ ਬਚਾਉਣ ਵਾਸਤੇ, ਆਪਦੀ ਖੇਤੀ ਬਚਾਉਣ ਵਾਸਤੇ, MSP ਬਚਾਉਣ ਵਾਸਤੇ। ਅੱਜ ਖੇਤੀ ਘਾਟੇ ਦਾ ਧੰਦਾ ਕਿਵੇਂ ਇੱਥੋਂ ਦੀ ਸਰਕਾਰ ਰੌਲਾ ਪਾ ਰਹੀ ਹੈ। ਬੇਰੁਜ਼ਗਾਰੀ ਦੀ ਭੰਨੀ ਹੋਈ ਨੌਜਵਾਨੀ ਵਿਦੇਸ਼ਾਂ ਦੀ ਧਰਤੀ ਵੱਲ ਰੁੱਖ ਕੀਤਾ ਹੋਇਆ ਹੈ, ਜਿਹਨੂੰ 5 ਦਰਿਆਵਾਂ ਦੀ ਧਰਤੀ ਕਿਹਾ, ਜਿਹਨੂੰ ਸੋਨੇ ਦੀ ਚਿੜੀ ਕਿਹਾ, ਰੰਗਲਾ ਪੰਜਾਬ ਕਿਹਾ। ਅੱਜ ਸਾਡੇ ਨੌਜਵਾਨਾਂ ਦਾ ਤੋਂ ਮੋਹ ਭੰਗ ਕਿਉਂ ਹੋ ਗਿਆ? ਕਿਉਂਕਿ ਕੁੱਲ ਅਦਾਰਾ ਜਿਹੜਾ ਉਹ ਇਹਨਾਂ ਨੇ ਕਾਰਪੋਰੇਟ ਘਰਾਣਿਆਂ ਨੂੰ ਦਿੱਤਾ ਹੈ। ਤਾਂ ਕਰਕੇ ਅਸੀਂ ਆਪਦਾ ਪ੍ਰਦਰਸ਼ਨ ਕਰਨ ਆਏ ਆ, ਇੱਥੇ ਰੋਸ ਕਰਨ ਆਏ ਆ। ਤੇ ਇੱਥੋਂ ਦੀ ਸਮੇਂ ਦੀ ਹਕੂਮਤ, ਇੱਥੋਂ ਦਾ ਪੁਲਿਸ ਪ੍ਰਸ਼ਾਸਨ ਡਾਂਗ ਦੇ ਨਾਲ ਸਾਨੂੰ ਜਵਾਨਬੰਦੀ ਕਰਦਾ, ਸਾਨੂੰ ਬੋਲਣ ਨਹੀਂ ਦਿੰਦਾ, ਸਾਨੂੰ ਗੱਲ ਨਹੀਂ ਦੱਸਣ ਦਿੰਦਾ। ਇਸ ਕਰਕੇ ਅਸੀਂ ਇਹਦੀ ਨਿਖੇਧੀ ਕਰਦੇ ਆ ਇੱਥੋਂ ਦੇ ਬਠਿੰਡੇ ਦੇ ਪੁਲਿਸ ਪ੍ਰਸ਼ਾਸਨ ਦੀ, ਜਿਹਨੇ ਕਿਹਾ ਵੀ ਇੱਕ ਪਾਸੇ ਤੁਸੀਂ ਸ਼ਾਂਤਮਈ ਪ੍ਰਦਰਸ਼ਨ ਕਰ ਲਿਓ, ਰੋਸ ਕਰ ਲਿਓ, ਸਾਨੂੰ ਅਧਿਕਾਰ ਹੈ। ਇੱਥੇ ਜਮਹੂਰੀਅਤ ਹੈ, ਇੱਥੇ ਜਿਹੜਾ ਜਮਹੂਰੀਅਤ ਦਾ ਰੌਲਾ ਪਾਇਆ ਜਾਂਦਾ ਹੈ, ਇੱਥੇ ਆਜ਼ਾਦੀ ਦਾ ਰੌਲਾ ਪਾਇਆ ਜਾਂਦਾ ਹੈ। ਇੱਥੇ ਆਜ਼ਾਦੀ, ਇੱਥੇ ਗੱਲ ਕਹਿਣ ਵਾਸਤੇ ਲੋਕ ਆਏ ਨੇ, ਦੱਸਣ ਵਾਸਤੇ ਆਏ ਨੇ। ਜਿਹਦਾ ਜੇ ਡਾਕਟਰ ਕੋਲੇ ਉਹੀ ਜਾਊ ਜਿਹਦਾ ਪੇਟ ਦੁਖਦਾ ਹੋਊ, ਜਿਹਦਾ ਬੁਖਾਰ ਹੋਊ, ਜਿਹਨੂੰ ਉਹ ਅੱਜ ਜੇ ਡਾਕਟਰ ਕੋਲੇ ਜਾਊ ਫੇਰ ਹੀ ਉਹਦਾ ਹੱਲ ਹੋਊ। ਅੱਜ ਸਾਨੂੰ ਇੱਥੇ ਗੱਲ ਦੱਸਣ ਤੋਂ ਵੀ ਰੋਕਿਆ ਗਿਆ ਹੈ। ਲਗਾਤਾਰ ਤੁਹਾਡੇ ਨਾਲ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਇਹਨਾਂ ਤਸਵੀਰਾਂ ਦੇ ਵਿੱਚ ਕੀ ਕੁਝ ਸਾਹਮਣੇ ਆ ਰਿਹਾ। ਹੰਸਰਾਜ ਹੰਸ ਦਾ ਵਿਰੋਧ ਕਰ ਰਹੀਆਂ ਕਿਸਾਨ ਜਥੇਬੰਦੀਆਂ। ਤਾਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਪ੍ਰਸ਼ਾਸਨ ਦੇ ਨਾਲ ਬਹਿਸ ਹੁੰਦੇ ਤੁਹਾਨੂੰ ਦਿਖਾਇਆ ਗਿਆ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ ਸਾਨੂੰ ਪ੍ਰਸ਼ਾਸਨ ਭਰੋਸਾ ਦੇ ਕੇ ਲਿਆਇਆ ਸੀ ਕਿ ਅਸੀਂ ਤੁਹਾਨੂੰ ਨੇੜੇ ਲੈ ਕੇ ਜਾਵਾਂਗੇ, ਤੁਸੀਂ ਜਿਸ ਤਰ੍ਹਾਂ ਦਾ ਪ੍ਰਦਰਸ਼ਨ ਕਰਨਾ ਹੋਇਆ ਕਰ ਲਿਓ। ਪਰ ਦੂਸਰੇ ਪਾਸੇ ਕਿਸਾਨ ਜਥੇਬੰਦੀਆਂ ਦਾ ਇਹ ਵੀ ਕਹਿਣਾ ਹੈ ਕਿ ਸਾਨੂੰ ਬਹੁਤਾ ਪਿੱਛੇ ਜਿਹੜਾ ਕਿ ਰੋਕ ਲਿਆ ਗਿਆ। ਇਸ ਤੋਂ ਥੋੜੀ ਦੂਰੀ ਤੇ ਜੇਕਰ ਗੱਲ ਕੀਤੀ ਜਾਵੇ ਤਾਂ 100-200 ਮੀਟਰ ਦੀ ਦੂਰੀ ਤੇ ਹੰਸਰਾਜ ਹੰਸ ਨੇ ਆਉਣਾ ਹੈ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਇੱਕ ਪਾਸੇ ਪੰਜਾਬ ਦੀ ਪੁਲਿਸ, ਪੰਜਾਬ ਦਾ ਪ੍ਰਸ਼ਾਸਨ ਖੜਾ ਹੋਇਆ, ਤਾਂ ਦੂਸਰੇ ਪਾਸੇ ਕਿਸਾਨ ਜਥੇਬੰਦੀਆਂ ਖੜੀਆਂ ਹੋਈਆਂ ਨੇ। ਕਿਉਂਕਿ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤਾਂ ਇਹਨਾਂ ਤਸਵੀਰਾਂ ਦੇ ਜ਼ਰੀਏ ਹੋਰ ਵੀ ਬਹੁਤ ਕੁਝ ਬਿਆਨ ਹੋਊਗਾ। ਉਹ ਤਸਵੀਰਾਂ ਅਸੀਂ ਤੁਹਾਡੇ ਨਾਲ ਪਲ-ਪਲ ਤੇ ਸਾਂਝੀਆਂ ਕਰਦੇ ਰਵਾਂਗੇ। ਹੈਲੋ ਆ ਭਰਾਵੋ, ਸ਼ਹਿਰ ਵਾਸੀਆਂ ਨੂੰ ਅਸੀਂ ਦੱਸਣ ਲੱਗੇ ਹਾਂ, ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਾਡੇ ਨਾਲ ਇਹ ਲੁੱਟ-ਖੋਹ ਚੱਲ ਰਹੇ ਨੇ ਤੇ ਧਰਤੀ ਦੇ ਦੁਕਾਨਦਾਰਾਂ ਦਾ ਇਹਨਾਂ ਨੇ ਭੋਗ ਪਾਉਂਦਾ ਨੇ। ਸ਼ਬਦ ਲਾ ਲਓ, ਸ਼ਬਦ ਲਾਓ ਮੇਰੇ ਜੇ ਬੈਰੀਕੇਡ ਕਰਨ ਦਾ ਕੀ ਮਤਲਬ ਹੈ? ਬੈਰੀਕੇਡ ਕਰਨ ਦਾ ਕੀ ਮਤਲਬ ਹੈ? ਬੈਰੀਕੇਡ ਕਰਨ ਦਾ ਕੀ ਮਤਲਬ ਹੈ? ਬੈਰੀਕੇਡ ਕਰਨ ਦਾ ਮਤਲਬ ਹੈ ਸੁਣੋ, ਪ੍ਰਚਾਰ ਕਰਾ ਰਹੇ ਹਾਂ ਅਸੀਂ ਮੁਲਕ ਨੂੰ ਮੋਦੀ ਦੇ ਹੱਕ ਦੇ ਵਿੱਚ। ਤੁਸੀਂ ਛੋਟੀਆਂ ਨੌਕਰੀਆਂ ਜਾਣਗੀਆਂ। ਭਾਜਪਾ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਹਾਏ ਹਾਏ, ਮੋਦੀ ਸਰਕਾਰ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ। ਸਾਡੀ ਗੱਲ ਮੰਨਦੇ ਹੋ ਤੁਸੀਂ? ਸਾਨੂੰ ਜਾਣੀ ਤੁਸੀਂ ਵਿਸ਼ਵਾਸ ਪ੍ਰਧਾਨ ਜੀ ਸੁਣੋ ਗੱਲ। ਠੀਕ ਹੈ, ਅਸੀਂ ਤੁਹਾਨੂੰ ਇਦਾਂ ਹੀ ਜਾਣਦੇ ਹਾਂ। ਐਸਪੀ ਸਾਹਿਬ ਦਾ ਮੈਂ ਸਿਰਫ ਗੱਲ ਕਰਨੀ ਆਇਆ ਤੁਹਾਨੂੰ, ਤੁਹਾਡੀ ਗੱਲ ਨੰਗੋ ਹਮ ਯਾਰ ਗੱਲ ਕਰਨੀ ਨਹੀਂ ਹੈਗੀ। ਭਾਈ ਹਮ ਕਰੋ ਨਾ ਇਹ ਤੋਂ ਬਾਅਦ ਤਾਨਾਸ਼ਾਹੀ ਹੈ। ਕਿੰਨਾ ਚਿਰ ਚ 2 ਮਿੰਟ ਤਾਂ ਹੋ ਗਏ, 20 ਮਿੰਟ ਹੋ ਗਏ। ਅਸੀਂ ਤੁਹਾਡੇ ਤੇ ਭਰੋਸਾ ਕਰਾਂਗੇ। ਅਸੀਂ ਕਿਹਾ ਸੀ ਤੁਹਾਨੂੰ ਗੈਸ ਏਜੰਸੀ ਤੱਕ ਜਾਣ ਦਿਓ, ਤੁਸੀਂ ਕਿਉਂ ਨਹੀਂ ਜਾਣ ਦਿੰਦੇ ਗੈਸ ਏਜੰਸੀ ਤੱਕ? ਅਸੀਂ ਉੱਥੇ ਬੈਠ ਕੇ ਵਿਰੋਧ ਕਰਾਂਗੇ, ਗੈਸ ਏਜੰਸੀ ਤੱਕ ਕਿਉਂ ਨਹੀਂ ਜਾਣ ਦਿੰਦੇ? ਆਹ ਬੈਰੀਕੇਡ ਕਿਉਂ ਕੀਤੇ ਨੇ? ਤੁਸੀਂ ਰਲੇ ਹੋਏ ਉਹਨਾਂ ਨਾਲ। ਆਪਣੀ ਡਿਊਟੀ ਦੇ ਚੱਕਰ 'ਚ ਪੰਜਾਬ ਬਰਬਾਦ ਕਰ ਦਿਓਗੇ ਤੁਸੀਂ। ਸਾਡਾ ਭਰਾ ਮਰ ਗਿਆ ਹਰਿਆਣੇ 'ਚ,
ਸਭ ਕਰਨ ਬੱਲੋ ਮਾਰਾ ਭਾਜਪਾ ਨੇ ਬੱਲੋ ਮਾਰਾ ਬੋਲੇ ਨਹੀਂ ਅੱਜ ਤਾਂ ਹਰਿਆਣੇ ਵਾਲੇ ਪਛਤਾਉਂਗੇ ਵੀ ਡਿਊਟੀ ਦੇ ਵਿੱਚ ਅਸੀਂ ਡਿਊਟੀ ਦੇ ਵਿੱਚ ਵਿਗੜ ਪਾਏ ਨੇ ਕੱਲੀ ਡਿਊਟੀ ਖਾਤਰ ਨਾ ਦੇਖੋ ਪਛਤਾਉਂਗੇ ਜਿੱਦੇ ਸਾਰਾ ਕੁਝ ਇਹਨਾਂ ਨੇ ਲੁੱਟਿਆ ਤੁਸੀਂ ਰਹਿਣਾ ਤੁਹਾਡੇ ਕੋਲੇ ਵੀ ਕੱਖ ਨਹੀਂਗਾ ਸਾਨੂੰ ਤਾਂ ਲੁੱਟਣ ਲੱਗੇ ਰਹਿਣਾ ਤੁਹਾਡੇ ਕੋਲੇ ਵੀ ਕੱਖ ਨਹੀਂ ਮੁਰਦਾਬਾਦ ਮੁਰਦਾਬਾਦ ਬੀਜੇਪੀ ਦੀ ਚਲੋ ਖੜਾ ਪ੍ਰਸ਼ਾਸਨ ਮੁਰਦਾਬਾਦ ਮੁਰਦਾਬਾਦ ਬੀਜੇਪੀ ਦੀ ਝੂਠ ਖੜਾ ਪ੍ਰਸ਼ਾਸਨ ਮੁਰਦਾਬਾਦ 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 ਬੀਜੇਪੀ ਦਾ ਖੜਾ ਪ੍ਰਸ਼ਾਸਨ ਮੁਰਦਾਬਾਦ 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 ਭਾਈ ਜ਼ਮੀਨ ਤੇਰੀ ਵੀ ਜਾਊਗੀ ਜ਼ਮੀਨ ਤੇਰੀ ਵੀ ਜਾਣੀ ਹੈ ਤੁਹਾਡੀ ਵੀ ਜਾਣੀ ਹੈ ਪ੍ਰਸ਼ਾਸਨ ਮੁਰਦਾਬਾਦ ਬੀਜੇਪੀ ਦੀ ਚਗਲ ਖੜਾ ਪ੍ਰਸ਼ਾਸਨ ਮੁਰਦਾਬਾਦ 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 ਬੀਜੇਪੀ ਦੀ ਝੂਠ ਖੜਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ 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 ਬੀਜੇਪੀ ਦੀ ਝੂਠ ਖੜਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ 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 ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ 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 ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ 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 ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ ਤਾਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਤਾਂ ਤਸਵੀਰਾਂ ਰਹਿਣ ਦਿਓ ਜਦੋਂ ਇਹ ਐਂ ਕਰਦੇ ਆ। ਆਪਣੇ ਦੋ ਅੱਗੋਂ ਨੂੰ ਨਿਕਲ ਲੈਂਦੇ ਰਹਿਣ ਦਿਓ ਇਹ ਗੱਲਬਾਤ ਨਹੀਂ ਕਰਦੇ ਪ੍ਰਧਾਨ ਜੀ ਗੱਲ ਸੁਣੋ ਇੱਧਰ ਪ੍ਰਧਾਨ ਜੀ ਗੱਲ ਸੁਣੋ ਗੱਲ ਸੁਣੋ ਵਿਸ਼ਵਾਸ ਰੱਖੋ ਠੀਕ ਹੈ ਤੁਸੀਂ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਆਪਣਾ ਕਰੋ ਅਸੀਂ ਬਿਲਕੁਲ ਡੈਮੋਕ੍ਰੈਟਿਕ ਤਰੀਕੇ ਨਾਲ ਤੁਹਾਨੂੰ ਪਰ ਧੱਕਾ ਮੁੱਕੀ ਚ ਕੋਈ ਮੈਂ ਧੱਕਾ ਨਹੀਂ ਕਰਦਾ ਹਾਂ ਡਿਪਟੀ ਸਾਹਿਬ ਨੂੰ ਬੁਲਾਓ ਡੀਐਸਪੀ ਸਾਹਿਬ ਤਾਂ ਬਿਲਕੁਲ ਜਿਹੜੀ ਕਿ ਸਹਿਮਤੀ ਬਣੀ ਆ ਕਿਤੇ ਨਾ ਕਿਤੇ ਜਾ ਕੇ ਕਾਫੀ ਜਦੋਜਹਿਦ ਤੋਂ ਬਾਅਦ ਜਿਹੜੀ ਸਹਿਮਤੀ ਆ ਉਹ ਬਣਦੀ ਨਜ਼ਰ ਆਈ ਆ ਹੰਸਰਾਜ ਹੰਸ ਦੇ ਨਾਲ ਜਿਹੜੀ ਕਿ ਇੱਕ ਤਰ੍ਹਾਂ ਦੀ ਜਿਹੜੀ ਕਿ ਪ੍ਰਦਰਸ਼ਨ ਕਰਨ ਦੀ ਇੱਥੇ ਗੱਲ ਆ ਜਿਹੜੀ ਕਿ ਹੋ ਰਹੀ ਆ ਹੰਸਰਾਜ ਹੰਸ ਦੇ ਆਉਣ ਤੇ ਤਾਂ ਦੂਸਰੇ ਪਾਸੇ ਜਿਹੜਾ ਕਿ ਇੱਕ ਤਰ੍ਹਾਂ ਦੀ ਜਿਹੜੀ ਕਿ ਸਹਿਮਤੀ ਆ ਉਹ ਬਣਦੀ ਨਜ਼ਰ ਆ ਰਹੀ ਆ ਤਾਂ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਕਹਿ ਕੇ ਲਿਆਂਦਾ ਗਿਆ ਸੀ ਕਿ ਅਸੀਂ ਭਰੋਸੇ ਦੇ ਵਿੱਚ ਤੁਹਾਨੂੰ ਲੈ ਕੇ ਚੱਲੇ ਹਾਂ ਤਾਂ ਅਸੀਂ ਅੱਗੇ ਲਿਜਾ ਕੇ ਤੁਹਾਨੂੰ ਬਿਠਾ ਦੇਵਾਂਗੇ ਜਿੱਥੇ ਤੁਸੀਂ ਕਹੋਗੇ ਤਾਂ ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਤਾਂ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਬੈਕ ਸਾਈਡ ਤੇ ਕਿਸਾਨ ਆਗੂ ਨੇ ਨਾਲ ਪ੍ਰਸ਼ਾਸਨ ਹੈ ਜਿਹੜਾ ਕਿ ਇੱਕ ਤਰ੍ਹਾਂ ਦਾ ਪ੍ਰਦਰਸ਼ਨ ਹੈ ਉਹਨਾਂ ਦੇ ਵੱਲੋਂ ਕਰਨਾ ਵਾ ਅਸੀਂ ਚੱਕੀ ਤੋਂ ਪਿੱਛੇ ਬਹਿ ਜਾਾਂਗੇ ਜਿਹੜੀ ਆਟਾ ਚੱਕੀ ਅਸੀਂ ਠੰਡੇ ਚ ਗਏ ਉਰਲੇ ਪਾਸੇ ਬੈਠੇ ਨਾਲ ਹੀ ਸੀ ਇਹ ਕੀ ਕਰਤਾ ਉੱਥੇ ਸੀ ਆਪਦੇ ਆਪਣਾ ਜਜ਼ਬਾਤ ਹੈ ਜਿਹੜਾ ਉਹ ਆਪਣਾ ਦੱਸੇ ਬੀਬੀ ਵਾਲੇ ਚੌਂਕ 'ਚ ਤੁਸੀਂ ਸਾਡੇ ਆਪਦੇ ਹੋ ਅਸੀਂ ਚੱਲੇ ਆ ਤੁਸੀਂ ਸਾਡੇ ਆਪ ਦੇ ਹੋ। ਨਹੀਂ ਪਰ ਜਿੰਨਾ ਟਾਈਮ ਜਿਹੜਾ patience level ਹੈ ਬਹੁਤ ਵੱਡਾ ਹੈ। ਤੁਸੀਂ ਗੁਲਾਮੀ ਚੋਂ ਅਸੀਂ ਤੁਹਾਨੂੰ ਮੇਰੀ ਗੱਲ ਸੁਣ ਉਹਦਾ ਮੇਰੀ ਬੇਇੱਜ਼ਤੀ ਨਾ ਕਰਾ ਦੇ ਨਹੀਂ ਕਰੋ ਮੇਰੀ ਬੇਇੱਜ਼ਤੀ ਜੇ ਬੇਇੱਜ਼ਤੀ ਹੋਏ ਮੁੜ ਕੇ ਸਾਡੇ ਨਾਲ ਗੱਲ ਨਾ ਕਰਿਓ ਤੁਸੀਂ ਗੱਲ ਤਾਂ ਇੱਥੇ ਹੀ ਆਉਂਦੀ ਆ ਤੁਹਾਡੇ ਤੋਂ ਵਿਸ਼ਵਾਸ ਕਰੀ ਜਾਂਦੇ ਸਾਡੇ ਤੋਂ ਤੁਹਾਨੂੰ ਵਿਸ਼ਵਾਸ ਡਾਂਗ ਨਹੀਂ ਹੈਗੀ ਆ ਮੈਂ ਤੁਹਾਡੇ ਫੇਰ ਤੇ ਤੁਹਾਡੇ ਤੇ ਆਹੋ ਫਿਰ ਤੁਹਾਡੇ ਕੋਲ ਹੈਗੀ ਸਿੱਟੀਆਂ ਗੋਲੀਆਂ ਉੱਥੇ ਕਿਤੇ ਚਲਾਈਆਂ ਆ ਤੁਹਾਡੇ ਕੋਲੇ ਵੀ ਡਾਂਗ ਹੈਗੀ ਆ ਸੌਖੇ ਤਰੀਕੇ ਨਾਲ ਪੇਸ਼ ਕਰੋ ਮੀਡੀਆ ਚ ਆਏ ਹਾਂ ਡਾਂਗ ਹੈਗੀ ਆ ਤੁਹਾਡੇ ਕੋਲ ਡਾਂਗ ਹੈਗੀ ਆ ਲੋਕਾਂ ਦੀ ਜਵਾਨ ਜ਼ਮੀਰਾਂ ਹੈਗੀਆਂ ਉਹਨਾਂ ਦੀਆਂ ਜਿਨ੍ਹਾਂ ਦਾ ਵਿਚਾਰ ਕਰੀ ਜਾਂਦੇ ਆ ਉਹ ਸਾਡੇ ਆਪ ਦੇ ਨਾ ਆਏ ਨਹੀਂ ਪਤਾ ਇੱਥੇ ਹੰਸਰਾਜ ਹੰਸ ਇੱਥੇ ਅੱਜ ਭਾਜਪਾ ਦਾ ਤੜਕੇ ਨੂੰ ਪਤਾ ਦੂਜੇ ਪਾਸੇ ਵਗ ਗਏ ਸਾਡੇ ਨਾਲ ਰੋਜ਼ ਉਹ ਤਾਂ ਆਪਾਂ ਤੋਂ ਜਮਾ ਹੀ ਖਤਮ ਹੋਏ ਪਏ ਨੇ ਉਹਨਾਂ ਦੀਆਂ ਜ਼ਮੀਰਾਂ ਵੀ ਖਤਮ ਹੋਈਆਂ ਪਈਆਂ ਉਹਨਾਂ ਦੇ ਕਿਹੜੇ ਤਵਾਰੀਆਂ ਵਿਸ਼ਵਾਸ ਹੈ ਉਹਨਾਂ ਦੇ ਵਿਚਾਰ ਕਰੀ ਜਾਂਦੇ ਉਹ ਤਾਂ ਕਿਸੇ ਦੇਸ਼ 'ਚ ਵੀ ਜਾਂਦੇ ਜਮਹੂਰੀਅਤ ਹੈਗੀ ਬੋਲ ਸਕਦੇ ਅਸੀਂ ਖੜ ਸਕਦੇ ਆ ਅਸੀਂ ਉਹਨਾਂ ਨੂੰ ਸਵਾਲ ਪੁੱਛ ਸਕਦੇ ਆ ਉਹਨਾਂ ਦਾ ਕਿੰਨਾ ਫਿਕਰ ਜਾਗਦਾ ਕਿੰਨਾ ਸਾਡਾ ਪ੍ਰੋਗਰਾਮ ਹੰਸਰਾਜ ਨੂੰ ਸਵਾਲ ਕਰਨ ਦਾ ਸੀ ਬਈ ਜੋ ਕੁਝ ਇੱਥੇ ਚੱਲ ਰਿਹਾ ਕੀ ਤੁਸੀਂ ਉਹਦੇ ਨਾਲ ਸਹਿਮਤ ਹੋ ਇੱਕ ਕਲਾਕਾਰ ਆ ਉਹ ਕਲਾ ਉਹ ਹੁੰਦੀ ਆ ਜਿਹੜੀ ਲੋਕਾਂ ਵਾਸਤੇ ਹੋਵੇ ਉਹਨਾਂ ਦੀ ਕਲਾ ਹੁਣ ਜਾ ਕਿੱਧਰ ਨੂੰ ਰਹੀ ਆ ਇਹਨਾਂ ਕਲਾਕਾਰਾਂ ਦੀ ਜਾਣੀ ਉਹ ਸਾਰੇ ਹਾਕਮਾਂ ਦੇ ਹੱਕ 'ਚ ਖੜੇ ਨਾ ਉਹਨੂੰ ਅਸੀਂ ਕਲਾ ਹੀ ਨਹੀਂ ਕਹਿ ਸਕਦੇ ਲੋਕਾਂ ਨੂੰ ਕਿੰਨਾ ਭਰਮਾਇਆ ਅਸੀਂ ਉਹਨੂੰ ਦੱਸਣਾ ਸੀ ਇਹ ਗੱਲ ਵੀ ਆਹ ਜਿਹੜਾ ਸਾਡੇ ਸੈਲੋਂ ਵਾਲਾ ਹੁਣ ਆਹ ਮੰਡੀਆਂ ਖਤਮ ਕਰੀਆਂ ਇਹ ਠੀਕ ਹੈ ਸਾਡੇ ਮਜ਼ਦੂਰਾਂ ਦਾ ਜ਼ਿਆਦਾ ਕਰਤਾ
ਟਰੱਕਾਂ ਵਾਲਿਆਂ ਦਾ ਜਾਣਾ ਕਰਤਾ। ਉੱਥੇ ਕੋਈ ਵੀ ਜਾਣੀ ਸਾਰਾ ਦਾ ਸਾਰਾ ਰੁਜ਼ਗਾਰ ਖੁੱਸਦਾ, ਇੱਕੋ ਹੀ ਬੰਦਾ ਉੱਥੇ ਕੰਮ ਕਰੀ ਜਾਂਦਾ ਸੈਲੋ 'ਚ। ਅਸੀਂ ਉਹ ਰੁਜ਼ਗਾਰ ਨੂੰ ਬਚਾਉਣ ਖਾਤਰ ਤੁਰੇ ਹੋਏ ਹਾਂ, ਕਿਉਂਕਿ ਇਸ ਤੋਂ ਬਾਅਦ ਸਾਡਾ ਭੁੱਖ ਨਾਲ ਹੀ ਟੱਕਰਾ ਹੋਊ ਤਾਂ ਸਾਡਾ ਕੋਈ ਗੁਜ਼ਾਰਾ ਨਹੀਂ ਬਣ ਸਕਦਾ। ਅਸੀਂ ਇਸ ਕਰਕੇ ਉਹਨਾਂ ਨੂੰ ਸਵਾਲ ਕਰਨੇ ਨਾ, ਕੋਈ ਉਹਨਾਂ ਦੇ ਕੁਝ ਨਹੀਂ ਕਰਨਾ, ਨਾ ਅਸੀਂ ਰੋੜਾ ਮਾਰਨਾ, ਨਾ ਕੋਈ ਗਾਲ ਦੇਣੀ, ਨਾ ਮਾੜਾ ਸ਼ਬਦ ਬੋਲਣਾ। ਅਸੀਂ ਸਿਰਫ ਸਵਾਲ ਪੁੱਛਣੇ ਨੇ ਉਹਨਾਂ ਤੋਂ। ਇਹ ਸਵਾਲ ਵੀ ਨਹੀਂ ਸਾਨੂੰ ਪੁੱਛਣ ਦਿੰਦਾ ਇੱਥੋਂ ਦਾ ਪ੍ਰਸ਼ਾਸਨ ਹੈ ਜਿਹੜਾ। ਉਹ ਕਹਿੰਦੇ ਕੁੱਟਾਂਗੇ ਵੀ ਮਾਰਾਂਗੇ ਵੀ ਪਰ ਰੋਣ ਨਹੀਂ ਦਿੰਦੇ, ਸਾਨੂੰ ਰੋਣ ਨਹੀਂ ਦਿੰਦੇ। ਅਸੀਂ ਰੋਣ ਵਾਸਤੇ ਆਏ ਸੀ। 750 ਦੀ ਕਾਤਲ ਹੈ, ਇੱਕ ਨੌਜਵਾਨ ਸ਼ਾਹੂਕਾਰਨ ਦੀ ਕਾਤਲ ਹੈ। ਅਸੀਂ ਉਹਨਾਂ ਦੇ ਬੈਨ ਪਾਉਣੇ ਸੀ ਵੀ ਅਸੀਂ ਰੋਣੇ ਆ, ਅਸੀਂ ਕਿਉਂ ਲੜਦੇ ਆ। ਅਸੀਂ ਸੜਕਾਂ ਤੇ ਸਾਡਾ ਸ਼ੌਂਕ ਨਹੀਂ ਹੈਗਾ, ਅਸੀਂ ਸੜਕਾਂ ਤੇ ਆਪਦੀਆਂ ਮੰਗਾਂ ਬਣਾਉਣ ਵਾਸਤੇ, ਆਪਦਾ ਕਿੱਤਾ ਬਚਾਉਣ ਵਾਸਤੇ, ਆਪਦੀ ਖੇਤੀ ਬਚਾਉਣ ਵਾਸਤੇ, MSP ਬਚਾਉਣ ਵਾਸਤੇ। ਅੱਜ ਖੇਤੀ ਘਾਟੇ ਦਾ ਧੰਦਾ ਕਿਵੇਂ ਇੱਥੋਂ ਦੀ ਸਰਕਾਰ ਰੌਲਾ ਪਾ ਰਹੀ ਹੈ। ਬੇਰੁਜ਼ਗਾਰੀ ਦੀ ਭੰਨੀ ਹੋਈ ਨੌਜਵਾਨੀ ਵਿਦੇਸ਼ਾਂ ਦੀ ਧਰਤੀ ਵੱਲ ਰੁੱਖ ਕੀਤਾ ਹੋਇਆ ਹੈ, ਜਿਹਨੂੰ 5 ਦਰਿਆਵਾਂ ਦੀ ਧਰਤੀ ਕਿਹਾ, ਜਿਹਨੂੰ ਸੋਨੇ ਦੀ ਚਿੜੀ ਕਿਹਾ, ਰੰਗਲਾ ਪੰਜਾਬ ਕਿਹਾ। ਅੱਜ ਸਾਡੇ ਨੌਜਵਾਨਾਂ ਦਾ ਤੋਂ ਮੋਹ ਭੰਗ ਕਿਉਂ ਹੋ ਗਿਆ? ਕਿਉਂਕਿ ਕੁੱਲ ਅਦਾਰਾ ਜਿਹੜਾ ਉਹ ਇਹਨਾਂ ਨੇ ਕਾਰਪੋਰੇਟ ਘਰਾਣਿਆਂ ਨੂੰ ਦਿੱਤਾ ਹੈ। ਤਾਂ ਕਰਕੇ ਅਸੀਂ ਆਪਦਾ ਪ੍ਰਦਰਸ਼ਨ ਕਰਨ ਆਏ ਆ, ਇੱਥੇ ਰੋਸ ਕਰਨ ਆਏ ਆ। ਤੇ ਇੱਥੋਂ ਦੀ ਸਮੇਂ ਦੀ ਹਕੂਮਤ, ਇੱਥੋਂ ਦਾ ਪੁਲਿਸ ਪ੍ਰਸ਼ਾਸਨ ਡਾਂਗ ਦੇ ਨਾਲ ਸਾਨੂੰ ਜਵਾਨਬੰਦੀ ਕਰਦਾ, ਸਾਨੂੰ ਬੋਲਣ ਨਹੀਂ ਦਿੰਦਾ, ਸਾਨੂੰ ਗੱਲ ਨਹੀਂ ਦੱਸਣ ਦਿੰਦਾ। ਇਸ ਕਰਕੇ ਅਸੀਂ ਇਹਦੀ ਨਿਖੇਧੀ ਕਰਦੇ ਹਾਂ ਇੱਥੋਂ ਦੇ ਬਠਿੰਡੇ ਦੇ ਪੁਲਿਸ ਪ੍ਰਸ਼ਾਸਨ ਦੀ, ਜਿਹਨੇ ਕਿਹਾ ਵੀ ਇੱਕ ਪਾਸੇ ਤੁਸੀਂ ਸ਼ਾਂਤਮਈ ਪ੍ਰਦਰਸ਼ਨ ਕਰ ਲਿਓ, ਰੋਸ ਕਰ ਲਿਓ, ਸਾਨੂੰ ਅਧਿਕਾਰ ਹੈ। ਇੱਥੇ ਜਮਹੂਰੀਅਤ ਹੈ, ਇੱਥੇ ਜਿਹੜਾ ਜਮਹੂਰੀਅਤ ਦਾ ਰੌਲਾ ਪਾਇਆ ਜਾਂਦਾ ਹੈ, ਇੱਥੇ ਆਜ਼ਾਦੀ ਦਾ ਰੌਲਾ ਪਾਇਆ ਜਾਂਦਾ ਹੈ। ਆਹ ਇੱਥੇ ਆਜ਼ਾਦੀ, ਇੱਥੇ ਗੱਲ ਕਹਿਣ ਵਾਸਤੇ ਲੋਕ ਆਏ ਨੇ, ਦੱਸਣ ਵਾਸਤੇ ਆਏ ਨੇ। ਜਿਹਦਾ ਜੇ ਡਾਕਟਰ ਕੋਲੇ ਉਹੀ ਜਾਊ ਜਿਹਦਾ ਪੇਟ ਦੁਖਦਾ ਹੋਊ, ਜਿਹਦਾ ਬੁਖਾਰ ਹੋਊ, ਜਿਹਨੂੰ ਉਹ ਅੱਜ ਜੇ ਡਾਕਟਰ ਕੋਲੇ ਜਾਊ ਫੇਰ ਹੀ ਉਹਦਾ ਹੱਲ ਹੋਊ। ਅੱਜ ਸਾਨੂੰ ਇੱਥੇ ਗੱਲ ਦੱਸਣ ਤੋਂ ਵੀ ਰੋਕਿਆ ਗਿਆ ਹੈ। ਲਗਾਤਾਰ ਤੁਹਾਡੇ ਨਾਲ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਇਹਨਾਂ ਤਸਵੀਰਾਂ ਦੇ ਵਿੱਚ ਕੀ ਕੁਝ ਸਾਹਮਣੇ ਆ ਰਿਹਾ। ਹੰਸਰਾਜ ਹੰਸ ਦਾ ਵਿਰੋਧ ਕਰ ਰਹੀਆਂ ਕਿਸਾਨ ਜਥੇਬੰਦੀਆਂ, ਤਾਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਪ੍ਰਸ਼ਾਸਨ ਦੇ ਨਾਲ ਬਹਿਸ ਹੁੰਦੇ ਤੁਹਾਨੂੰ ਦਿਖਾਇਆ ਗਿਆ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ ਸਾਨੂੰ ਪ੍ਰਸ਼ਾਸਨ ਭਰੋਸਾ ਦੇ ਕੇ ਲਿਆਇਆ ਸੀ ਕਿ ਅਸੀਂ ਤੁਹਾਨੂੰ ਨੇੜੇ ਲੈ ਕੇ ਜਾਵਾਂਗੇ, ਤੁਸੀਂ ਜਿਸ ਤਰ੍ਹਾਂ ਦਾ ਪ੍ਰਦਰਸ਼ਨ ਕਰਨਾ ਹੋਇਆ ਕਰ ਲਿਓ। ਪਰ ਦੂਸਰੇ ਪਾਸੇ ਕਿਸਾਨ ਜਥੇਬੰਦੀਆਂ ਦਾ ਇਹ ਵੀ ਕਹਿਣਾ ਹੈ ਕਿ ਸਾਨੂੰ ਬਹੁਤਾ ਪਿੱਛੇ ਜਿਹੜਾ ਕਿ ਰੋਕ ਲਿਆ ਗਿਆ। ਇਸ ਤੋਂ ਥੋੜੀ ਦੂਰੀ ਤੇ ਜੇਕਰ ਗੱਲ ਕੀਤੀ ਜਾਵੇ ਤਾਂ 100-200 ਮੀਟਰ ਦੀ ਦੂਰੀ ਤੇ ਹੰਸਰਾਜ ਹੰਸ ਨੇ ਆਉਣਾ ਹੈ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਇੱਕ ਪਾਸੇ ਪੰਜਾਬ ਦੀ ਪੁਲਿਸ, ਪੰਜਾਬ ਦਾ ਪ੍ਰਸ਼ਾਸਨ ਖੜਾ ਹੋਇਆ, ਤਾਂ ਦੂਸਰੇ ਪਾਸੇ ਕਿਸਾਨ ਜਥੇਬੰਦੀਆਂ ਖੜੀਆਂ ਹੋਈਆਂ ਨੇ। ਕਿਉਂਕਿ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤਾਂ ਇਹਨਾਂ ਤਸਵੀਰਾਂ ਦੇ ਜ਼ਰੀਏ ਹੋਰ ਵੀ ਬਹੁਤ ਕੁਝ ਬਿਆਨ ਹੋਊਗਾ। ਉਹ ਤਸਵੀਰਾਂ ਅਸੀਂ ਤੁਹਾਡੇ ਨਾਲ ਪਲ-ਪਲ ਤੇ ਸਾਂਝੀਆਂ ਕਰਦੇ ਰਵਾਂਗੇ। ਹੈਲੋ, ਆ ਭਰਾਵੋ, ਸ਼ਹਿਰ ਵਾਸੀਆਂ ਨੂੰ ਅਸੀਂ ਦੱਸਣ ਲੱਗੇ ਹਾਂ, ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਾਡੇ ਨਾਲ ਇਹ ਲੁੱਟ-ਖੋਹ ਕਰ ਰਹੇ ਨੇ ਤੇ ਧਰਤੀਆਂ ਦੇ ਕਾਂਡਾਂ ਦਾ ਇਹਨਾਂ ਨੇ ਭੋਗ ਪਾਉਂਦਾ ਨੇ। ਸ਼ਬਦ ਲਾ ਲਓ, ਸ਼ਬਦ ਲਾਓ ਮੇਰੇ ਜੇ ਆ ਬੈਰੀਕੇਡ ਕਰ ਲੱਗੀ, ਆ ਬੈਰੀਕੇਡ ਕਰ ਲੱਗੀ, ਦੋਗਲੇ ਭੇਜੋ ਵੇਖ ਕੇ ਆ ਬੈਰੀਕੇਡ ਕਰ ਲੱਗੀ, ਬੈਰੀਕੇਡ ਕਰਨ ਦਾ ਮਤਲਬ ਇਹ ਸੁਣੋ, ਪ੍ਰਚਾਰ ਕਰਾ ਰਹੇ ਹਾਂ ਅਸੀਂ ਮੁਲਕ ਨੂੰ ਮੋਦੀ ਦੇ ਹੱਕ ਦੇ ਵਿੱਚ। ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਛੋਟੀਆਂ ਨੌਕਰੀਆਂ ਜਾਣਗੀਆਂ। ਭਾਜਪਾ ਸਰਕਾਰ ਮਰਦਾਬਾਦ, ਮੋਦੀ ਸਰਕਾਰ ਹਾਏ ਹਾਏ, ਮੋਦੀ ਸਰਕਾਰ ਮਰਦਾਬਾਦ, ਪੰਜਾਬ ਪੁਲਿਸ ਮਰਦਾਬਾਦ, ਪੰਜਾਬ ਪੁਲਿਸ ਮਰਦਾਬਾਦ। ਸਾਡੀ ਗੱਲ ਮੰਨਦੇ ਹੋ ਤੁਸੀਂ? ਸਾਨੂੰ ਜਾਣੀ ਤੁਸੀਂ ਵਿਸ਼ਵਾਸ ਪ੍ਰਧਾਨ ਜੀ ਸੁਣੋ ਗੱਲ, ਠੀਕ ਹੈ, ਅਸੀਂ ਤੁਹਾਨੂੰ ਨਹੀਂ ਜਾਣਦੇ। ਐਸਪੀ ਸਾਹਿਬ ਦਾ ਮੈਂ ਸਿਰਫ ਗੱਲ ਕਰਨੀ ਆਇਆ, ਤੁਹਾਨੂੰ ਤੁਹਾਡੀ ਗੱਲ ਨੰਗੋ ਹਮ ਯਾਰ ਗੱਲ ਕਰਨੀ ਨਹੀਂ ਹੈਗੀ। ਭਾਈ ਹਮ ਕਰੋ ਲਗਾਓਗੇ ਇਹ ਤੋਂ ਬਾਅਦ ਤਾਨਾਸ਼ਾਹੀ ਹੈ। ਕਿੰਨਾ ਚਿਰ ਚ 2 ਮਿੰਟ ਤਾਂ ਹੋ ਗਏ, 20 ਮਿੰਟ ਹੋ ਗਏ। ਤਾਨਾਸ਼ਾਹੀ ਹੈ।
ਅਸੀਂ ਤੁਹਾਡੇ ਤੇ ਭਰੋਸਾ ਕਰਾਂਗੇ। ਅਸੀਂ ਕਿਹਾ ਸੀ ਤੁਹਾਨੂੰ ਗੈਸ ਏਜੰਸੀ ਤੱਕ ਜਾਣ ਦਿਓ, ਤੁਸੀਂ ਕਿਉਂ ਨਹੀਂ ਜਾਣ ਦਿੰਦੇ ਗੈਸ ਏਜੰਸੀ ਤੱਕ? ਅਸੀਂ ਉੱਥੇ ਬੈਠ ਕੇ ਵਿਰੋਧ ਕਰਾਂਗੇ, ਗੈਸ ਏਜੰਸੀ ਤੱਕ ਕਿਉਂ ਨਹੀਂ ਜਾਣ ਦਿੰਦੇ? ਆਹ ਬੈਰੀਕੇਡ ਕਿਉਂ ਕੀਤੇ ਨੇ? ਤੁਸੀਂ ਰਲੇ ਹੋਏ ਉਹਨਾਂ ਨਾਲ। ਆਪਣੀ ਡਿਊਟੀ ਦੇ ਚੱਕਰ 'ਚ ਪੰਜਾਬ ਬਰਬਾਦ ਕਰ ਦਿਓਗੇ ਤੁਸੀਂ। ਸਾਡਾ ਭਰਾ ਮਰ ਗਿਆ ਹਰਿਆਣੇ 'ਚ, ਸਭ ਕਰਨ ਵੱਲੋਂ ਮਾਰਿਆ, ਭਾਜਪਾ ਨੇ ਵੱਲੋਂ ਮਾਰਿਆ। ਬੋਲੇ ਨਹੀਂ ਅੱਜ ਤਾਂ ਹਰਿਆਣੇ ਵਾਲੇ ਪਛਤਾਉਂਗੇ ਵੀ ਡਿਊਟੀ ਦੇ ਵਿੱਚ ਅਸੀਂ ਡਿਊਟੀ ਦੇ ਵਿੱਚ ਵਿਗੜ ਪਾਏ ਨੇ, ਕੱਲੀ ਡਿਊਟੀ ਖਾਤਰ ਨਾ ਦੇਖੋ, ਪਛਤਾਉਂਗੇ ਜਿੱਦੇ ਸਾਰਾ ਕੁਝ ਇਹਨਾਂ ਨੇ ਲੁੱਟਿਆ। ਤੁਸੀਂ ਰਹਿਣਾ ਤੁਹਾਡੇ ਕੋਲੇ ਵੀ ਕੱਖ ਨਹੀਂਗਾ, ਸਾਨੂੰ ਤਾਂ ਲੁੱਟਣ ਲੱਗੇ, ਰਹਿਣਾ ਤੁਹਾਡੇ ਕੋਲੇ ਵੀ ਕੱਖ ਨਹੀਂ। ਮੁਰਦਾਬਾਦ ਮੁਰਦਾਬਾਦ ਬੀਜੇਪੀ ਦੀ ਚਾਹੋ ਖੜਾ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ ਬੀਜੇਪੀ ਦੀ ਝੂਠ ਖੜਾ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ ਮੁਰਦਾਬਾਦ ਬੀਜੇਪੀ ਦਾ ਖੜਾ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ ਮੁਰਦਾਬਾਦ ਭਾਈ ਜ਼ਮੀਨ ਤੇਰੀ ਵੀ ਜਾਊਗੀ, ਜ਼ਮੀਨ ਤੇਰੀ ਵੀ ਜਾਣੀ ਹੈ, ਤੁਹਾਡੀ ਵੀ ਜਾਣੀ ਹੈ। ਪ੍ਰਸ਼ਾਸਨ ਮੁਰਦਾਬਾਦ। ਬੀਜੇਪੀ ਦੀ ਚਾਹੋ ਖੜਾ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ ਮੁਰਦਾਬਾਦ ਬੀਜੇਪੀ ਦੀ ਝੂਠ ਖੜਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ ਮੁਰਦਾਬਾਦ ਬੀਜੇਪੀ ਦੀ ਝੂਠ ਖੜਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ ਮੁਰਦਾਬਾਦ ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ। ਮੁਰਦਾਬਾਦ ਮੁਰਦਾਬਾਦ ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ। ਮੁਰਦਾਬਾਦ ਮੁਰਦਾਬਾਦ ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ। ਤਾਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਤਸਵੀਰਾਂ ਰਹਿਣ ਦਿਓ, ਜਦੋਂ ਇਹ ਐਂ ਕਰਦੇ ਆ। ਆਪਣੇ ਦੋ ਅੱਗੋਂ ਨੂੰ ਮਿਲਣ ਦਿੰਦੇ, ਰਹਿਣ ਦਿਓ, ਇਹ ਗੱਲਬਾਤ ਨਹੀਂ ਕਰਦੇ। ਪ੍ਰਧਾਨ ਜੀ ਗੱਲ ਸੁਣੋ, ਇੱਧਰ ਆਏ ਪ੍ਰਧਾਨ ਜੀ ਗੱਲ ਸੁਣੋ, ਪਹਿਲਾਂ ਗੱਲ ਸੁਣੋ। ਵਿਸ਼ਵਾਸ ਰੱਖੋ, ਠੀਕ ਹੈ। ਤੁਸੀਂ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਆਪਣਾ ਕਰੋ, ਅਸੀਂ ਬਿਲਕੁਲ ਡੈਮੋਕ੍ਰੈਟਿਕ ਤਰੀਕੇ ਨਾਲ ਤੁਹਾਨੂੰ ਪਰ ਧੱਕਾ ਮੁੱਕੀ 'ਚ ਕੋਈ ਧੱਕਾ ਨਹੀਂ ਕਰਨਾ। ਹਾਂ ਡਿਪਟੀ ਸਾਹਿਬ ਨੂੰ ਬੁਲਾਓ, ਡੀਐਸਪੀ ਸਾਹਿਬ। ਤਾਂ ਬਿਲਕੁਲ ਜਿਹੜੀ ਕਿ ਸਹਿਮਤੀ ਬਣੀ ਆ, ਕਿਤੇ ਨਾ ਕਿਤੇ ਜਾ ਕੇ ਕਾਫੀ ਜਦੋਜਹਿਦ ਤੋਂ ਬਾਅਦ ਜਿਹੜੀ ਸਹਿਮਤੀ ਆ ਉਹ ਬਣਦੀ ਨਜ਼ਰ ਆਈ ਆ। ਹੰਸਰਾਜ ਹੰਸ ਦੇ ਨਾਲ ਜਿਹੜੀ ਕਿ ਇੱਕ ਤਰ੍ਹਾਂ ਦੀ ਜਿਹੜੀ ਕਿ ਪ੍ਰਦਰਸ਼ਨ ਕਰਨ ਦੀ ਇੱਥੇ ਗੱਲ ਆ ਜਿਹੜੀ ਕਿ ਹੋ ਰਹੀ ਆ ਹੰਸਰਾਜ ਹੰਸ ਦੇ ਆਉਣ ਤੇ। ਤਾਂ ਦੂਸਰੇ ਪਾਸੇ ਜਿਹੜਾ ਕਿ ਇੱਕ ਤਰ੍ਹਾਂ ਦੀ ਜਿਹੜੀ ਕਿ ਸਹਿਮਤੀ ਆ ਉਹ ਬਣਦੀ ਨਜ਼ਰ ਆ ਰਹੀ ਆ। ਤਾਂ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਕਹਿ ਕੇ ਲਿਆਂਦਾ ਗਿਆ ਸੀ ਕਿ ਅਸੀਂ ਭਰੋਸੇ ਦੇ ਵਿੱਚ ਤੁਹਾਨੂੰ ਲੈ ਕੇ ਚੱਲੇ ਹਾਂ, ਤਾਂ ਅਸੀਂ ਅੱਗੇ ਲਿਜਾ ਕੇ ਤੁਹਾਨੂੰ ਬਿਠਾ ਦੇਵਾਂਗੇ ਜਿੱਥੇ ਤੁਸੀਂ ਕਹੋਗੇ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਬੈਕ ਸਾਈਡ ਤੇ ਕਿਸਾਨ ਆਗੂ ਨੇ, ਨਾਲ ਪ੍ਰਸ਼ਾਸਨ ਹੈ ਜਿਹੜਾ ਕਿ ਇੱਕ ਤਰ੍ਹਾਂ ਦਾ ਪ੍ਰਦਰਸ਼ਨ ਹੈ ਉਹਨਾਂ ਦੇ ਵੱਲੋਂ ਕਰਨਾ ਵਾ। ਅਸੀਂ ਚੱਕੀ ਤੋਂ ਪਿੱਛੇ ਬਹਿ ਜਾਾਂਗੇ, ਜਿਹੜੀ ਆਟਾ ਚੱਕੀ ਅਸੀਂ ਠੰਡੇ ਚ ਗਏ ਉਰਲੇ ਪਾਸੇ ਬੈਠੇ ਨਾਲ ਹੀ ਸੀ ਇਹ ਕੀ ਕਰਤਾ ਉੱਥੇ ਸੀ ਆਪਦੇ ਆਪਣਾ ਜਜ਼ਬਾਤ ਹੈ ਜਿਹੜਾ ਉਹ ਆਪਣਾ ਦੱਸੇ। ਬੀਬੀ ਵਾਲੇ ਚੌਂਕ 'ਚ ਤੁਸੀਂ ਸਾਡੇ ਆਪਦੇ ਹੋ। ਅਸੀਂ ਚੱਲੇ ਆ, ਤੁਸੀਂ ਸਾਡੇ ਆਪ ਦੇ ਹੋ। ਨਹੀਂ, ਪਰ ਜਿੰਨਾ ਟਾਈਮ ਜਿਹੜਾ patience level ਹੈ ਬਹੁਤ ਵੱਡਾ ਹੈ। ਤੁਸੀਂ ਗੁਲਾਮੀ ਚੋਂ ਅਸੀਂ ਤੁਹਾਨੂੰ ਮੇਰੀ ਗੱਲ ਸੁਣ ਉਹਦਾ ਮੇਰੀ ਬੇਇੱਜ਼ਤੀ ਨਾ ਕਰਾ ਦੇ, ਨਹੀਂ ਕਰਾਉਂਦੇ। ਮੇਰੀ ਬੇਇੱਜ਼ਤੀ ਜੇ ਬੇਇੱਜ਼ਤੀ ਹੋਏ ਮੁੜ ਕੇ ਸਾਡੇ ਨਾਲ ਗੱਲ ਨਾ ਕਰਿਓ ਤੁਸੀਂ। ਗੱਲ ਤਾਂ ਇੱਥੇ ਹੀ ਆਉਂਦੀ ਆ, ਤੁਹਾਡੇ ਤੋਂ ਵਿਸ਼ਵਾਸ ਕਰੀ ਜਾਂਦੇ, ਸਾਡੇ ਤੋਂ ਤੁਹਾਨੂੰ ਵਿਸ਼ਵਾਸ ਨਹੀਂ ਡਾਂਗ ਹੈਗੀ ਆ, ਮੈਂ ਤੁਹਾਡੇ ਫੇਰ ਦੇ ਤੁਹਾਡੇ ਤੇ ਆਹੋ ਫਿਰ ਤੁਹਾਡੇ ਕੋਲ ਹੈਗੀ ਸਿੱਟੀਆਂ ਗੋਲੀਆਂ ਉੱਥੇ ਕਿਤੇ ਚਲਾਈਆਂ ਆ, ਤੁਹਾਡੇ ਕੋਲੇ ਵੀ ਡਾਂਗ ਹੈਗੀ ਆ, ਸੌਖੇ ਤਰੀਕੇ ਨਾਲ ਵੇਚ ਲਓ। ਮੀਡੀਆ ਚ ਆਇਆ ਹਾਂ, ਡਾਂਗ ਹੈਗੀ ਆ, ਤੁਹਾਡੇ ਕੋਲ ਡਾਂਗ ਹੈਗੀ ਆ। ਲੋਕਾਂ ਦੀ ਜਵਾਨ ਜ਼ਮੀਰਾਂ ਹੈਗੀਆਂ ਉਹਨਾਂ ਦੀਆਂ, ਜਿਨ੍ਹਾਂ ਦਾ ਬਚਾਅ ਕਰੀ ਜਾਂਦੇ ਆ ਉਹ ਸਾਡੇ ਆਪ ਦੇ ਨਾਲ ਆਏ ਨਹੀਂ ਪਤਾ। ਇੱਥੇ ਹੰਸਰਾਜ ਹੰਸ ਇੱਥੇ ਅੱਜ ਭਾਜ ਉਹਦਾ ਤੜਕੇ ਨੂੰ ਪਤਾ ਦੂਜੇ ਪਾਸੇ ਵਗ ਗਏ। ਸਾਡੇ ਨਾਲ ਰੋਜ਼ ਉਹ ਤਾਂ ਆਪਾਂ ਤੋਂ ਜਮਾ ਹੀ ਖਤਮ ਹੋਏ ਪਏ ਨੇ, ਉਹਨਾਂ ਦੀਆਂ ਜ਼ਮੀਰਾਂ ਵੀ ਖਤਮ ਹੋਈਆਂ ਪਈਆਂ। ਉਹਨਾਂ ਦੇ ਕਿਹੜੇ ਤਵਾਰੀਆਂ ਵਿਸ਼ਵਾਸ ਹੈ, ਉਹਨਾਂ ਦੇ ਬਚਾਅ ਕਰੀ ਜਾਂਦੇ ਆ। ਉਹ ਤਾਂ ਕਿਸੇ ਦੇਸ਼ 'ਚ ਵੀ ਜਾਂਦੇ ਆ, ਜਮਹੂਰੀਅਤ ਹੈਗੀ, ਬੋਲ ਸਕਦੇ, ਅਸੀਂ ਖੜ ਸਕਦੇ ਆ, ਅਸੀਂ ਉਹਨਾਂ ਨੂੰ ਸਵਾਲ ਪੁੱਛ ਸਕਦੇ ਆ। ਉਹਨਾਂ ਦਾ ਕਿੰਨਾ ਫਿਕਰ ਜਾਗਦਾ, ਕਿੰਨਾ ਸਾਡਾ ਫਿਕਰ ਆ ਪ੍ਰੋਗਰਾਮ ਸਾਡੇ ਹੰਸਰਾਜ 700 ਕਤਲਾਂ ਨੂੰ ਦਾ। ਸਵਾਲ ਕਰਨ ਦਾ ਸੀ
ਬਈ ਜੋ ਕੁਛ ਇੱਥੇ ਚੱਲ ਰਿਹਾ ਕੀ ਤੁਸੀਂ ਉਹਦੇ ਨਾਲ ਸਹਿਮਤ ਹੋ? ਇੱਕ ਕਲਾਕਾਰ ਆ ਉਹ। ਕਲਾ ਉਹ ਹੁੰਦੀ ਆ ਜਿਹੜੀ ਲੋਕਾਂ ਵਾਸਤੇ ਹੋਵੇ। ਉਹਨਾਂ ਦੀ ਕਲਾ ਹੁਣ ਜਾ ਕਿੱਧਰ ਨੂੰ ਰਹੀ ਆ ਇਹਨਾਂ ਕਲਾਕਾਰਾਂ ਦੀ? ਜਾਣੀ ਉਹ ਸਾਰੇ ਹਾਕਮਾਂ ਦੇ ਹੱਕ 'ਚ ਖੜੇ ਨਾ, ਉਹਨੂੰ ਅਸੀਂ ਕਲਾ ਹੀ ਨਹੀਂ ਕਹਿ ਸਕਦੇ। ਲੋਕਾਂ ਨੂੰ ਕਿੰਨਾ ਭਰਮਾਇਆ, ਅਸੀਂ ਉਹਨੂੰ ਦੱਸਣਾ ਸੀ ਇਹ ਗੱਲ ਵੀ ਆਹ ਜਿਹੜਾ ਸਾਡੇ ਸੈਲੋਂ ਵਾਲਾ ਹੁਣ ਆਹ ਮੰਡੀਆਂ ਖਤਮ ਕਰੀਆਂ ਇਹ ਠੀਕ ਹੈ। ਸਾਡੇ ਮਜ਼ਦੂਰਾਂ ਦਾ ਜ਼ਿਆਦਾ ਕਰਤਾ, ਟਰੱਕਾਂ ਵਾਲਿਆਂ ਦਾ ਜ਼ਿਆਦਾ ਕਰਤਾ। ਉੱਥੇ ਕੋਈ ਵੀ ਜਾਣੀ ਸਾਰਾ ਦਾ ਸਾਰਾ ਰੁਜ਼ਗਾਰ ਖੁੱਸਦਾ, ਇੱਕੋ ਹੀ ਬੰਦਾ ਉੱਥੇ ਕੰਮ ਕਰੀ ਜਾਂਦਾ ਸੈਲੋ 'ਚ। ਅਸੀਂ ਉਹ ਰੁਜ਼ਗਾਰ ਨੂੰ ਬਚਾਉਣ ਖਾਤਰ ਤੁਰੇ ਹੋਏ ਹਾਂ, ਕਿਉਂਕਿ ਇਸ ਤੋਂ ਬਾਅਦ ਸਾਡਾ ਭੁੱਖ ਨਾਲ ਹੀ ਟੱਕਰਾ ਹੋਊ ਤਾਂ ਸਾਡਾ ਕੋਈ ਗੁਜ਼ਾਰਾ ਨਹੀਂ ਬਣ ਸਕਦਾ। ਅਸੀਂ ਇਸ ਕਰਕੇ ਉਹਨਾਂ ਨੂੰ ਸਵਾਲ ਕਰਨੇ ਨਾ, ਕੋਈ ਉਹਨਾਂ ਦੇ ਕੁਝ ਨਹੀਂ ਕਰਨਾ, ਨਾ ਅਸੀਂ ਰੋੜਾ ਮਾਰਨਾ, ਨਾ ਕੋਈ ਗਾਲ ਦੇਣੀ, ਨਾ ਮਾੜਾ ਸ਼ਬਦ ਬੋਲਣਾ। ਅਸੀਂ ਸਿਰਫ ਸਵਾਲ ਪੁੱਛਣੇ ਨੇ ਉਹਨਾਂ ਤੋਂ। ਇਹ ਸਵਾਲ ਵੀ ਨਹੀਂ ਸਾਨੂੰ ਪੁੱਛਣ ਦਿੰਦਾ ਇੱਥੋਂ ਦਾ ਪ੍ਰਸ਼ਾਸਨ ਹੈ ਜਿਹੜਾ। ਉਹ ਕਹਿੰਦੇ ਕੁੱਟਾਂਗੇ ਵੀ ਮਾਰਾਂਗੇ ਵੀ ਪਰ ਰੋਣ ਨਹੀਂ ਦਿੰਦੇ, ਸਾਨੂੰ ਰੋਣ ਨਹੀਂ ਦਿੰਦੇ। ਅਸੀਂ ਰੋਣ ਵਾਸਤੇ ਆਏ ਸੀ। 750 ਦੀ ਕਾਤਲ ਹੈ, ਇੱਕ ਨੌਜਵਾਨ ਸ਼ਾਹੂਕਾਰਨ ਦੀ ਕਾਤਲ ਹੈ। ਅਸੀਂ ਉਹਨਾਂ ਦੇ ਬੈਨ ਪਾਉਣੇ ਸੀ ਵੀ ਅਸੀਂ ਰੋਣੇ ਆ, ਅਸੀਂ ਕਿਉਂ ਲੜਦੇ ਆ। ਅਸੀਂ ਸੜਕਾਂ ਤੇ ਸਾਡਾ ਸ਼ੌਂਕ ਨਹੀਂ ਹੈਗਾ। ਅਸੀਂ ਸੜਕਾਂ ਤੇ ਆਪਦੀਆਂ ਮੰਗਾਂ ਬਣਾਉਣ ਵਾਸਤੇ, ਆਪਦਾ ਕਿੱਤਾ ਬਚਾਉਣ ਵਾਸਤੇ, ਆਪਦੀ ਖੇਤੀ ਬਚਾਉਣ ਵਾਸਤੇ, MSP ਬਚਾਉਣ ਵਾਸਤੇ। ਅੱਜ ਖੇਤੀ ਘਾਟੇ ਦਾ ਧੰਦਾ ਕਿਵੇਂ ਇੱਥੋਂ ਦੀ ਸਰਕਾਰ ਰੌਲਾ ਪਾ ਰਹੀ ਹੈ। ਬੇਰੁਜ਼ਗਾਰੀ ਦੀ ਭੰਨੀ ਹੋਈ ਨੌਜਵਾਨੀ ਵਿਦੇਸ਼ਾਂ ਦੀ ਧਰਤੀ ਵੱਲ ਰੁੱਖ ਕੀਤਾ ਹੋਇਆ ਹੈ, ਜਿਹਨੂੰ 5 ਦਰਿਆਵਾਂ ਦੀ ਧਰਤੀ ਕਿਹਾ, ਜਿਹਨੂੰ ਸੋਨੇ ਦੀ ਚਿੜੀ ਕਿਹਾ, ਰੰਗਲਾ ਪੰਜਾਬ ਕਿਹਾ। ਅੱਜ ਸਾਡੇ ਨੌਜਵਾਨਾਂ ਦਾ ਤੋਂ ਮੋਹ ਭੰਗ ਕਿਉਂ ਹੋ ਗਿਆ? ਕਿਉਂਕਿ ਕੁੱਲ ਅਦਾਰਾ ਜਿਹੜਾ ਉਹ ਇਹਨਾਂ ਨੇ ਕਾਰਪੋਰੇਟ ਘਰਾਣਿਆਂ ਨੂੰ ਦਿੱਤਾ ਹੈ। ਤਾਂ ਕਰਕੇ ਅਸੀਂ ਆਪਦਾ ਪ੍ਰਦਰਸ਼ਨ ਕਰਨ ਆਏ ਆ, ਇੱਥੇ ਰੋਸ ਕਰਨ ਆਏ ਆ। ਤੇ ਇੱਥੋਂ ਦੀ ਸਮੇਂ ਦੀ ਹਕੂਮਤ, ਇੱਥੋਂ ਦਾ ਪੁਲਿਸ ਪ੍ਰਸ਼ਾਸਨ ਡਾਂਗ ਦੇ ਨਾਲ ਸਾਨੂੰ ਜਵਾਨਬੰਦੀ ਕਰਦਾ, ਸਾਨੂੰ ਬੋਲਣ ਨਹੀਂ ਦਿੰਦਾ, ਸਾਨੂੰ ਗੱਲ ਨਹੀਂ ਦੱਸਣ ਦਿੰਦਾ। ਇਸ ਕਰਕੇ ਅਸੀਂ ਇਹਦੀ ਨਿਖੇਧੀ ਕਰਦੇ ਹਾਂ ਇੱਥੋਂ ਦੇ ਬਠਿੰਡੇ ਦੇ ਪੁਲਿਸ ਪ੍ਰਸ਼ਾਸਨ ਦੀ, ਜਿਹਨੇ ਕਿਹਾ ਵੀ ਇੱਕ ਪਾਸੇ ਤੁਸੀਂ ਸ਼ਾਂਤਮਈ ਪ੍ਰਦਰਸ਼ਨ ਕਰ ਲਿਓ, ਰੋਸ ਕਰ ਲਿਓ, ਸਾਨੂੰ ਅਧਿਕਾਰ ਹੈ। ਇੱਥੇ ਜਮਹੂਰੀਅਤ ਹੈ, ਇੱਥੇ ਜਿਹੜਾ ਜਮਹੂਰੀਅਤ ਦਾ ਰੌਲਾ ਪਾਇਆ ਜਾਂਦਾ ਹੈ, ਇੱਥੇ ਆਜ਼ਾਦੀ ਦਾ ਰੌਲਾ ਪਾਇਆ ਜਾਂਦਾ ਹੈ। ਆਹ ਇੱਥੇ ਆਜ਼ਾਦੀ, ਇੱਥੇ ਗੱਲ ਕਹਿਣ ਵਾਸਤੇ ਲੋਕ ਆਏ ਨੇ, ਦੱਸਣ ਵਾਸਤੇ ਆਏ ਨੇ। ਜਿਹਦਾ ਜੇ ਡਾਕਟਰ ਕੋਲੇ ਉਹੀ ਜਾਊ ਜਿਹਦਾ ਪੇਟ ਦੁਖਦਾ ਹੋਊ, ਜਿਹਦਾ ਬੁਖਾਰ ਹੋਊ, ਜਿਹਨੂੰ ਉਹ ਅੱਜ ਜੇ ਡਾਕਟਰ ਕੋਲੇ ਜਾਊ ਫੇਰ ਹੀ ਉਹਦਾ ਹੱਲ ਹੋਊ। ਅੱਜ ਸਾਨੂੰ ਇੱਥੇ ਗੱਲ ਦੱਸਣ ਤੋਂ ਵੀ ਰੋਕਿਆ ਗਿਆ ਹੈ। ਲਗਾਤਾਰ ਤੁਹਾਡੇ ਨਾਲ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਇਹਨਾਂ ਤਸਵੀਰਾਂ ਦੇ ਵਿੱਚ ਕੀ ਕੁਝ ਸਾਹਮਣੇ ਆ ਰਿਹਾ। ਹੰਸਰਾਜ ਹੰਸ ਦਾ ਵਿਰੋਧ ਕਰ ਰਹੀਆਂ ਕਿਸਾਨ ਜਥੇਬੰਦੀਆਂ, ਤਾਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਪ੍ਰਸ਼ਾਸਨ ਦੇ ਨਾਲ ਬਹਿਸ ਹੁੰਦੇ ਤੁਹਾਨੂੰ ਦਿਖਾਇਆ ਗਿਆ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ ਸਾਨੂੰ ਪ੍ਰਸ਼ਾਸਨ ਭਰੋਸਾ ਦੇ ਕੇ ਲਿਆਇਆ ਸੀ ਕਿ ਅਸੀਂ ਤੁਹਾਨੂੰ ਨੇੜੇ ਲੈ ਕੇ ਜਾਵਾਂਗੇ, ਤੁਸੀਂ ਜਿਸ ਤਰ੍ਹਾਂ ਦਾ ਪ੍ਰਦਰਸ਼ਨ ਕਰਨਾ ਹੋਇਆ ਕਰ ਲਿਓ। ਪਰ ਦੂਸਰੇ ਪਾਸੇ ਕਿਸਾਨ ਜਥੇਬੰਦੀਆਂ ਦਾ ਇਹ ਵੀ ਕਹਿਣਾ ਹੈ ਕਿ ਸਾਨੂੰ ਬਹੁਤਾ ਪਿੱਛੇ ਜਿਹੜਾ ਕਿ ਰੋਕ ਲਿਆ ਗਿਆ। ਇਸ ਤੋਂ ਥੋੜੀ ਦੂਰੀ ਤੇ ਜੇਕਰ ਗੱਲ ਕੀਤੀ ਜਾਵੇ ਤਾਂ 100-200 ਮੀਟਰ ਦੀ ਦੂਰੀ ਤੇ ਹੰਸਰਾਜ ਹੰਸ ਨੇ ਆਉਣਾ ਹੈ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਇੱਕ ਪਾਸੇ ਪੰਜਾਬ ਦੀ ਪੁਲਿਸ, ਪੰਜਾਬ ਦਾ ਪ੍ਰਸ਼ਾਸਨ ਖੜਾ ਹੋਇਆ, ਤਾਂ ਦੂਸਰੇ ਪਾਸੇ ਕਿਸਾਨ ਜਥੇਬੰਦੀਆਂ ਖੜੀਆਂ ਹੋਈਆਂ ਨੇ। ਕਿਉਂਕਿ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤਾਂ ਇਹਨਾਂ ਤਸਵੀਰਾਂ ਦੇ ਜ਼ਰੀਏ ਹੋਰ ਵੀ ਬਹੁਤ ਕੁਝ ਬਿਆਨ ਹੋਊਗਾ। ਉਹ ਤਸਵੀਰਾਂ ਅਸੀਂ ਤੁਹਾਡੇ ਨਾਲ ਪਲ-ਪਲ ਤੇ ਸਾਂਝੀਆਂ ਕਰਦੇ ਰਵਾਂਗੇ। ਹੈਲੋ, ਆ ਭਰਾਵੋ, ਸ਼ਹਿਰ ਵਾਸੀਆਂ ਨੂੰ ਅਸੀਂ ਦੱਸਣ ਲੱਗੇ ਹਾਂ, ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਾਡੇ ਨਾਲ ਇਹ ਲੁੱਟ-ਖੋਹ ਕਰ ਰਹੇ ਨੇ ਤੇ ਧਰਤੀਆਂ ਪਹੁੰਚਾਉਂਦੇ ਵਾਲੇ ਨੇ, ਭੋਗ ਪਹੁੰਚਾਉਂਦੇ ਨੇ। ਸ਼ਬਦ ਲਾ ਲਓ, ਸ਼ਬਦ ਲਾਓ ਮੇਰੇ ਨਾਲ। ਆ ਬੈਰੀਕੇਡ ਕਰ ਲੱਗੀ ਮਤਲਬ, ਆ ਬੈਰੀਕੇਡ ਕਰ ਲੱਗੀ ਮਤਲਬ, ਆ ਬੈਰੀਕੇਡ ਕਰ ਲੱਗੀ ਮਤਲਬ, ਬੈਰੀਕੇਡ ਕਰਨ ਦਾ ਮਤਲਬ ਇਹ ਸੁਣੋ, ਪ੍ਰਚਾਰ ਕਰਾ ਰਹੇ ਹਾਂ ਅਸੀਂ ਮੁਲਕ ਨੂੰ ਮੋਦੀ ਦੇ ਹੱਕ ਦੇ ਵਿੱਚ। ਤੁਸੀਂ ਛੋਟੀਆਂ ਨੌਕਰੀਆਂ ਜਾਣਗੀਆਂ, ਭਾਜਪਾ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਹਾਏ ਹਾਏ, ਮੋਦੀ ਸਰਕਾਰ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ। ਤੁਹਾਡੀ ਗੱਲ ਮੰਨਦੇ ਹੋ ਤੁਸੀਂ? ਸਾਨੂੰ ਜਾਣੀ ਤੁਸੀਂ ਵਿਸ਼ਵਾਸ ਦਵਾਇਆ ਪ੍ਰਧਾਨ ਜੀ, ਸੁਣੋ ਗੱਲ। ਠੀਕ ਹੈ, ਅਸੀਂ ਤੁਹਾਨੂੰ ਨਹੀਂ ਜਾਣਦੇ। ਸਿਰਫ ਗੱਲ ਕਰਨੀ ਆਏ, ਤੁਹਾਨੂੰ ਤੁਹਾਡੀ ਗੱਲ ਨੰਗੋ ਹਨ ਯਾਰ।
ਗੱਲ ਕਰਨੀ ਨਹੀਂ ਹੈਗੀ। ਹਾਂ ਭਾਈ ਹਮ ਕਰੋ ਲਗਾਓਗੇ ਇਹ ਤੋਂ ਬਾਅਦ ਚ ਤਾਨਾਸ਼ਾਹੀ ਹੈ। ਕਿੰਨਾ ਚਿਰ ਚ 2 ਮਿੰਟ ਤਾਂ ਹੋ ਗਏ ਬੁਲਟ 20 ਮਿੰਟ ਹੋ ਗਏ ਤਾਨਾਸ਼ਾਹੀ ਹੈ। ਅਸੀਂ ਤੁਹਾਡੇ ਤੇ ਭਰੋਸਾ ਕਰਾਂਗੇ। ਅਸੀਂ ਕਿਹਾ ਸੀ ਤੁਹਾਨੂੰ ਗੈਸ ਏਜੰਸੀ ਤੱਕ ਜਾਣ ਦਿਓ, ਤੁਸੀਂ ਕਿਉਂ ਨਹੀਂ ਜਾਣ ਦਿੰਦੇ ਗੈਸ ਏਜੰਸੀ ਤੱਕ? ਅਸੀਂ ਉੱਥੇ ਬੈਠ ਕੇ ਵਿਰੋਧ ਕਰਾਂਗੇ, ਗੈਸ ਏਜੰਸੀ ਤੱਕ ਕਿਉਂ ਨਹੀਂ ਜਾਣ ਦਿੰਦੇ? ਆਹ ਬੈਰੀਕੇਡ ਕਿਉਂ ਕੀਤੇ ਨੇ? ਤੁਸੀਂ ਰਲੇ ਹੋਏ ਹੋ ਉਹਨਾਂ ਨਾਲ। ਆਪਣੀ ਡਿਊਟੀ ਦੇ ਚੱਕਰ 'ਚ ਪੰਜਾਬ ਬਰਬਾਦ ਕਰ ਦਿਓਗੇ ਤੁਸੀਂ। ਸਾਡਾ ਭਰਾ ਮਰ ਗਿਆ ਹਰਿਆਣੇ 'ਚ। ਸਭ ਕਰਨ ਵੱਲੋਂ ਮਾਰਿਆ, ਭਾਜਪਾ ਨੇ ਵੱਲੋਂ ਮਾਰਿਆ। ਬੋਲੇ ਨਹੀਂ ਅੱਜ ਉਹ ਹਰਿਆਣੇ ਵਾਲੇ ਪਛਤਾਉਂਗੇ ਵੀ ਡਿਊਟੀ ਦੇ ਵਿੱਚ ਅਸੀਂ ਡਿਊਟੀ ਦੇ ਵਿੱਚ ਵਿਗੜ ਪਾਇਆ ਨੇ, ਕੱਲੀ ਡਿਊਟੀ ਖਾਤਰ ਨਾ ਦੇਖੋ, ਪਛਤਾਉਂਗੇ ਜਿੱਤੇ ਸਾਰਾ ਕੁਝ ਇਹਨਾਂ ਨੇ ਲੁੱਟਿਆ। ਤੁਸੀਂ ਰਹਿਣਾ ਤੁਹਾਡੇ ਕੋਲੇ ਵੀ ਕੱਖ ਨਹੀਂਗਾ, ਸਾਨੂੰ ਤਾਂ ਲੁੱਟਣ ਲੱਗੇ, ਰਹਿਣਾ ਤੁਹਾਡੇ ਕੋਲੇ ਵੀ ਕੱਖ ਨਹੀਂ। ਮੁਰਦਾਬਾਦ ਮੁਰਦਾਬਾਦ। ਬੀਜੇਪੀ ਦੀ ਚਲੋ ਖੜਾ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ ਬੀਜੇਪੀ ਦੀ ਝੂਠ ਖੜਾ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ ਮੁਰਦਾਬਾਦ ਬੀਜੇਪੀ ਦਾ ਖੜਾ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ ਮੁਰਦਾਬਾਦ ਭਾਈ ਜ਼ਮੀਨ ਤੇਰੀ ਵੀ ਜਾਊਗੀ, ਜ਼ਮੀਨ ਤੇਰੀ ਵੀ ਜਾਣੀ ਹੈ, ਤੁਹਾਡੀ ਵੀ ਜਾਣੀ ਹੈ। ਪ੍ਰਸ਼ਾਸਨ ਮੁਰਦਾਬਾਦ। ਬੀਜੇਪੀ ਦੀ ਚਗਲ ਖੜਾ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ ਮੁਰਦਾਬਾਦ ਬੀਜੇਪੀ ਦੀ ਝੂਠ ਖੜਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ ਮੁਰਦਾਬਾਦ ਬੀਜੇਪੀ ਦੀ ਝੂਠ ਖੜਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ ਮੁਰਦਾਬਾਦ। ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ। ਮੁਰਦਾਬਾਦ ਮੁਰਦਾਬਾਦ ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ। ਮੁਰਦਾਬਾਦ ਮੁਰਦਾਬਾਦ ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ। ਤਾਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਤਸਵੀਰਾਂ ਰਹਿਣ ਦਿਓ, ਜਦੋਂ ਇਹ ਐਂ ਕਰਦੇ ਆ। ਆਪਣੇ ਦੋ ਅੱਗੋਂ ਨੂੰ ਲੈਂਦੇ ਰਹਿਣ ਦਿਓ, ਇਹ ਗੱਲਬਾਤ ਨਹੀਂ ਕਰਦੇ। ਪ੍ਰਧਾਨ ਜੀ ਗੱਲ ਸੁਣੋ, ਇੱਧਰ ਆਏ ਪ੍ਰਧਾਨ ਜੀ ਗੱਲ ਸੁਣੋ, ਪਹਿਲਾਂ ਗੱਲ ਸੁਣੋ। ਵਿਸ਼ਵਾਸ ਰੱਖੋ, ਠੀਕ ਹੈ। ਤੁਸੀਂ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਆਪਣਾ ਕਰੋ, ਅਸੀਂ ਬਿਲਕੁਲ ਡੈਮੋਕ੍ਰੈਟਿਕ ਤਰੀਕੇ ਨਾਲ ਤੁਹਾਨੂੰ ਪਰ ਧੱਕਾ ਮੁੱਕੀ ਚ ਕੋਈ ਡਿਪਟੀ ਸਾਹਿਬ ਨੂੰ ਬੁਲਾਓ, ਡੀਐਸਪੀ ਸਾਹਿਬ। ਤਾਂ ਬਿਲਕੁਲ ਜਿਹੜੀ ਕਿ ਸਹਿਮਤੀ ਬਣੀ ਆ, ਕਿਤੇ ਨਾ ਕਿਤੇ ਜਾ ਕੇ ਕਾਫੀ ਜਦੋਜਹਿਦ ਤੋਂ ਬਾਅਦ ਜਿਹੜੀ ਸਹਿਮਤੀ ਆ ਉਹ ਬਣਦੀ ਨਜ਼ਰ ਆਈ ਆ। ਹੰਸਰਾਜ ਹੰਸ ਦੇ ਨਾਲ ਜਿਹੜੀ ਕਿ ਇੱਕ ਤਰ੍ਹਾਂ ਦੀ ਜਿਹੜੀ ਕਿ ਪ੍ਰਦਰਸ਼ਨ ਕਰਨ ਦੀ ਇੱਥੇ ਗੱਲ ਆ ਜਿਹੜੀ ਕਿ ਹੋ ਰਹੀ ਆ ਹੰਸਰਾਜ ਹੰਸ ਦੇ ਆਉਣ ਤੇ। ਤਾਂ ਦੂਸਰੇ ਪਾਸੇ ਜਿਹੜਾ ਕਿ ਇੱਕ ਤਰ੍ਹਾਂ ਦੀ ਜਿਹੜੀ ਕਿ ਸਹਿਮਤੀ ਆ ਉਹ ਬਣਦੀ ਨਜ਼ਰ ਆ ਰਹੀ ਆ। ਤਾਂ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਕਹਿ ਕੇ ਲਿਆਂਦਾ ਗਿਆ ਸੀ ਕਿ ਅਸੀਂ ਭਰੋਸੇ ਦੇ ਵਿੱਚ ਤੁਹਾਨੂੰ ਲੈ ਕੇ ਚੱਲੇ ਹਾਂ, ਤਾਂ ਅਸੀਂ ਅੱਗੇ ਲਿਜਾ ਕੇ ਤੁਹਾਨੂੰ ਬਿਠਾ ਦੇਵਾਂਗੇ ਜਿੱਥੇ ਤੁਸੀਂ ਕਹੋਗੇ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਬੈਕ ਸਾਈਡ ਤੇ ਕਿਸਾਨ ਆਗੂ ਨੇ, ਨਾਲ ਪ੍ਰਸ਼ਾਸਨ ਹੈ ਜਿਹੜਾ ਕਿ ਇੱਕ ਤਰ੍ਹਾਂ ਦਾ ਪ੍ਰਦਰਸ਼ਨ ਹੈ ਉਹਨਾਂ ਦੇ ਵੱਲੋਂ ਕਰਨਾ ਵਾ। ਅਸੀਂ ਚੱਕੀ ਤੋਂ ਪਿੱਛੇ ਬਹਿ ਜਾਾਂਗੇ, ਜਿਹੜੀ ਆਟਾ ਚੱਕੀ ਅਸੀਂ ਠੰਡੇ ਚ ਗਏ ਉਰਲੇ ਪਾਸੇ ਬੈਠੇ ਨਾਲ ਹੀ ਸੀ ਇਹ ਕੀ ਕਰਤਾ ਉੱਥੇ ਸੀ ਆਪਦੇ ਆਪਣਾ ਜਜ਼ਬਾਤ ਹੈ ਜਿਹੜਾ ਉਹ ਆਪਣਾ ਦੱਸੇ। ਬੀਬੀ ਵਾਲੇ ਚੌਂਕ 'ਚ ਖੜਦੇ ਰਹੀਆਂ। ਤੁਸੀਂ ਸਾਡੇ ਆਪਦੇ ਹੋ, ਅਸੀਂ ਚੱਲੇ ਆ, ਤੁਸੀਂ ਸਾਡੇ ਆਪ ਦੇ ਹੋ। ਨਹੀਂ, ਪਰ ਜਿੰਨਾ ਟਾਈਮ ਜਿਹੜਾ patience level ਹੈ ਬਹੁਤ ਵੱਡਾ ਹੈ। ਤੁਸੀਂ ਗੁਲਾਮੀ ਚੋਂ ਅਸੀਂ ਤੁਹਾਨੂੰ ਮੇਰੀ ਗੱਲ ਸੁਣ ਉਹਦਾ ਮੇਰੀ ਬੇਇੱਜ਼ਤੀ ਨਾ ਕਰਾ ਦੇ। ਨਹੀਂ ਕਰੋ। ਜੇ ਬੇਇੱਜ਼ਤੀ ਹੋਏ ਮੁੜ ਕੇ ਸਾਡੇ ਨਾਲ ਗੱਲ ਨਾ ਕਰਿਓ ਤੁਸੀਂ। ਗੱਲ ਤਾਂ ਇੱਥੇ ਹੀ ਆਉਂਦੀ ਆ, ਤੁਹਾਡੇ ਤੋਂ ਵਿਸ਼ਵਾਸ ਕਰੀ ਜਾਂਦੇ, ਸਾਡੇ ਤੋਂ ਤੁਹਾਨੂੰ ਵਿਸ਼ਵਾਸ ਡਾਂਗ ਨਹੀਂ। ਹੈਗੀ ਆ, ਮੈਂ ਤੁਹਾਡੇ ਫੇਰ ਤੇ ਤੁਹਾਡੇ ਤੇ ਆਹੋ ਫਿਰ ਤੁਹਾਡੇ ਕੋਲ ਹੈਗੀ ਸਿੱਟੀਆਂ ਗੋਲੀਆਂ ਉੱਥੇ ਵੀ ਤਾਂ ਚਲਾਈਆਂ ਨੇ, ਤੁਹਾਡੇ ਕੋਲੇ ਵੀ ਡਾਂਗ ਹੈਗੀ ਆ, ਸੌਖੇ ਤਰੀਕੇ ਨਾਲ ਪੇਸ਼ ਕਰੋ। ਮੀਡੀਆ ਚ ਆਏ ਹੋਏ ਹਾਂ, ਡਾਂਗ ਛੇੜਦੇ ਹੋ, ਤੁਹਾਡੇ ਕੋਲ ਡਾਂਗ ਹੈਗੀ ਆ। ਲੋਕਾਂ ਦੀ ਜਵਾਨ ਜ਼ਮੀਰਾਂ ਹੈਗੀਆਂ ਉਹਨਾਂ ਦੀਆਂ, ਜਿਨ੍ਹਾਂ ਦਾ ਵਿਚਾਰ ਕਰੀ ਜਾਂਦੇ ਆ ਉਹ ਸਾਡੇ ਆਪ ਦੇ ਵਿਚਾਰ ਹੈ। ਆਏ ਨਹੀਂ ਪਤਾ ਇੱਥੇ ਹੰਸਰਾਜ ਹੰਸ ਇੱਥੇ ਅੱਜ ਭਾਜ ਉਹਦਾ ਤੜਕੇ ਨੂੰ ਪਤਾ ਦੂਜੇ ਪਾਸੇ ਵਗ ਗਏ। ਸਾਡੇ ਨਾਲ ਰੋਜ਼ ਉਹ ਤਾਂ ਆਪਾਂ ਤੋਂ ਜਮਾ ਹੀ ਖਤਮ ਹੋਏ ਪਏ ਨੇ, ਉਹਨਾਂ ਦੀਆਂ ਜ਼ਮੀਰਾਂ ਵੀ ਖਤਮ ਹੋਈਆਂ ਪਈਆਂ।
ਉਹਨਾਂ ਦੇ ਕਿਹੜੇ ਤਵਾਰੀਆਂ ਵਿਸ਼ਵਾਸ ਹੈ, ਉਹਨਾਂ ਦੇ ਬਚਾਅ ਕਰੀ ਜਾਂਦੇ ਆ। ਉਹਦਾ ਕਿਸੇ ਦੇਸ਼ 'ਚ ਵੀ ਜਾਂਦੇ ਆ, ਜਮਹੂਰੀਅਤ ਹੈਗੀ, ਬੋਲ ਸਕਦੇ, ਅਸੀਂ ਖੜ ਸਕਦੇ ਆ, ਅਸੀਂ ਉਹਨਾਂ ਨੂੰ ਸਵਾਲ ਪੁੱਛ ਸਕਦੇ ਆ। ਉਹਨਾਂ ਦਾ ਕਿੰਨਾ ਫਿਕਰ ਜਾਗਦਾ, ਸਾਡਾ ਪ੍ਰੋਗਰਾਮ ਹੰਸਰਾਜ ਨੂੰ ਸਵਾਲ ਕਰਨ ਦਾ ਸੀ ਬਈ ਜੋ ਕੁਝ ਇੱਥੇ ਚੱਲ ਰਿਹਾ ਕੀ ਤੁਸੀਂ ਉਹਦੇ ਨਾਲ ਸਹਿਮਤ ਹੋ? ਇੱਕ ਕਲਾਕਾਰ ਆ ਉਹ, ਕਲਾ ਉਹ ਹੁੰਦੀ ਆ ਜਿਹੜੀ ਲੋਕਾਂ ਵਾਸਤੇ ਹੋਵੇ। ਉਹਨਾਂ ਦੀ ਕਲਾ ਹੁਣ ਜਾ ਕਿੱਧਰ ਨੂੰ ਰਹੀ ਆ ਇਹਨਾਂ ਕਲਾਕਾਰਾਂ ਦੀ, ਜਾਣੀ ਉਹ ਸਾਰੇ ਹਾਕਮਾਂ ਦੇ ਹੱਕ 'ਚ ਖੜੇ ਨਾ, ਉਹਨੂੰ ਅਸੀਂ ਕਲਾ ਹੀ ਨਹੀਂ ਕਹਿ ਸਕਦੇ। ਲੋਕਾਂ ਨੂੰ ਕਿੰਨਾ ਭਰਮਾਇਆ, ਅਸੀਂ ਉਹਨੂੰ ਦੱਸਣਾ ਸੀ ਇਹ ਗੱਲ ਵੀ ਆਹ ਜਿਹੜਾ ਸਾਡੇ ਸੈਲੋਂ ਵਾਲਾ ਹੁਣ ਆਹ ਮੰਡੀਆਂ ਖਤਮ ਕਰੀਆਂ ਇਹ ਠੀਕ ਹੈ। ਸਾਡੇ ਮਜ਼ਦੂਰਾਂ ਦਾ ਜ਼ਿਆਦਾ ਕਰਤਾ, ਟਰੱਕਾਂ ਵਾਲਿਆਂ ਦਾ ਜ਼ਿਆਦਾ ਕਰਤਾ, ਉੱਥੇ ਕੋਈ ਵੀ ਜਾਣੀ ਸਾਰਿਆਂ ਦਾ ਸਾਰਾ ਰੁਜ਼ਗਾਰ ਖੁੱਸਦਾ, ਇੱਕੋ ਹੀ ਬੰਦਾ ਉੱਥੇ ਕੰਮ ਕਰੀ ਜਾਂਦਾ ਸੈਲੋ 'ਚ। ਅਸੀਂ ਉਹ ਰੁਜ਼ਗਾਰ ਨੂੰ ਬਚਾਉਣ ਖਾਤਰ ਤੁਰੇ ਹੋਏ ਹਾਂ, ਕਿਉਂਕਿ ਇਸ ਤੋਂ ਬਾਅਦ ਸਾਡਾ ਭੁੱਖ ਨਾਲ ਹੀ ਟੱਕਰਾ ਹੋਊ ਤਾਂ ਸਾਡਾ ਕੋਈ ਗੁਜ਼ਾਰਾ ਨਹੀਂ ਬਣ ਸਕਦਾ। ਅਸੀਂ ਇਸ ਕਰਕੇ ਉਹਨਾਂ ਨੂੰ ਸਵਾਲ ਕਰਨੇ ਨਾ, ਕੋਈ ਉਹਨਾਂ ਦੇ ਕੁਝ ਨਹੀਂ ਕਰਨਾ, ਨਾ ਅਸੀਂ ਰੋੜਾ ਮਾਰਨਾ, ਨਾ ਕੋਈ ਗਾਲ ਦੇਣੀ, ਨਾ ਮਾੜਾ ਸ਼ਬਦ ਬੋਲਣਾ। ਅਸੀਂ ਸਿਰਫ ਸਵਾਲ ਪੁੱਛਣੇ ਨੇ ਉਹਨਾਂ ਤੋਂ। ਇਹ ਸਵਾਲ ਵੀ ਨਹੀਂ ਸਾਨੂੰ ਪੁੱਛਣ ਦਿੰਦਾ ਇੱਥੋਂ ਦਾ ਪ੍ਰਸ਼ਾਸਨ ਹੈ ਜਿਹੜਾ। ਉਹ ਕਹਿੰਦੇ ਕੁੱਟਾਂਗੇ ਵੀ ਮਾਰਾਂਗੇ ਵੀ ਪਰ ਰੋਣ ਨਹੀਂ ਦਿੰਦੇ, ਸਾਨੂੰ ਰੋਣ ਨਹੀਂ ਦਿੰਦੇ। ਅਸੀਂ ਰੋਣ ਵਾਸਤੇ ਆਏ ਸੀ। 750 ਦੀ ਕਾਤਲ ਹੈ, ਇੱਕ ਨੌਜਵਾਨ ਸ਼ੌਹਕਾਰਨ ਦੀ ਕਾਤਲ ਹੈ। ਅਸੀਂ ਉਹਨਾਂ ਦੇ ਬੈਨ ਪਾਉਣੇ ਸੀ ਵੀ ਅਸੀਂ ਰੋਣੇ ਆ, ਅਸੀਂ ਕਿਉਂ ਲੜਦੇ ਆ। ਅਸੀਂ ਸੜਕਾਂ ਤੇ ਸਾਡਾ ਸ਼ੌਂਕ ਨਹੀਂ ਹੈਗਾ, ਅਸੀਂ ਸੜਕਾਂ ਤੇ ਆਪਦੀਆਂ ਮੰਗਾਂ ਬਣਾਉਣ ਵਾਸਤੇ, ਆਪਦਾ ਕਿੱਤਾ ਬਚਾਉਣ ਵਾਸਤੇ, ਆਪਦੀ ਖੇਤੀ ਬਚਾਉਣ ਵਾਸਤੇ, MSP ਬਚਾਉਣ ਵਾਸਤੇ। ਅੱਜ ਖੇਤੀ ਘਾਟੇ ਦਾ ਧੰਦਾ ਕਿਵੇਂ ਇੱਥੋਂ ਦੀ ਸਰਕਾਰ ਰੌਲਾ ਪਾ ਰਹੀ ਹੈ। ਬੇਰੁਜ਼ਗਾਰੀ ਦੀ ਭੰਨੀ ਹੋਈ ਨੌਜਵਾਨੀ ਵਿਦੇਸ਼ਾਂ ਦੀ ਧਰਤੀ ਵੱਲ ਰੁੱਖ ਕੀਤਾ ਹੋਇਆ ਹੈ, ਜਿਹਨੂੰ 5 ਦਰਿਆਵਾਂ ਦੀ ਧਰਤੀ ਕਿਹਾ, ਜਿਹਨੂੰ ਸੋਨੇ ਦੀ ਚਿੜੀ ਕਿਹਾ, ਰੰਗਲਾ ਪੰਜਾਬ ਕਿਹਾ। ਅੱਜ ਸਾਡੇ ਨੌਜਵਾਨਾਂ ਦਾ ਤੋਂ ਮੋਹ ਭੰਗ ਕਿਉਂ ਹੋ ਗਿਆ? ਕਿਉਂਕਿ ਕੁੱਲ ਅਦਾਰਾ ਜਿਹੜਾ ਉਹ ਇਹਨਾਂ ਨੇ ਕਾਰਪੋਰੇਟ ਘਰਾਣਿਆਂ ਨੂੰ ਦਿੱਤਾ ਹੈ। ਤਾਂ ਕਰਕੇ ਅਸੀਂ ਆਪਦਾ ਪ੍ਰਦਰਸ਼ਨ ਕਰਨ ਆਏ ਆ, ਇੱਥੇ ਰੋਸ ਕਰਨ ਆਏ ਆ। ਤੇ ਇੱਥੋਂ ਦੀ ਸਮੇਂ ਦੀ ਹਕੂਮਤ, ਇੱਥੋਂ ਦਾ ਪੁਲਿਸ ਪ੍ਰਸ਼ਾਸਨ ਡਾਂਗ ਦੇ ਨਾਲ ਸਾਨੂੰ ਜਵਾਨਬੰਦੀ ਕਰਦਾ, ਸਾਨੂੰ ਬੋਲਣ ਨਹੀਂ ਦਿੰਦਾ, ਸਾਨੂੰ ਗੱਲ ਨਹੀਂ ਦੱਸਣ ਦਿੰਦਾ। ਇਸ ਕਰਕੇ ਅਸੀਂ ਇਹਦੀ ਨਿਖੇਧੀ ਕਰਦੇ ਹਾਂ ਇੱਥੋਂ ਦੇ ਬਠਿੰਡੇ ਦੇ ਪੁਲਿਸ ਪ੍ਰਸ਼ਾਸਨ ਦੀ, ਜਿਹਨੇ ਕਿਹਾ ਵੀ ਇੱਕ ਪਾਸੇ ਤੁਸੀਂ ਸ਼ਾਂਤਮਈ ਪ੍ਰਦਰਸ਼ਨ ਕਰ ਲਿਓ, ਰੋਸ ਕਰ ਲਿਓ, ਸਾਨੂੰ ਅਧਿਕਾਰ ਹੈ। ਇੱਥੇ ਜਮਹੂਰੀਅਤ ਹੈ, ਇੱਥੇ ਜਿਹੜਾ ਜਮਹੂਰੀਅਤ ਦਾ ਰੌਲਾ ਪਾਇਆ ਜਾਂਦਾ, ਇੱਥੇ ਆਜ਼ਾਦੀ ਦਾ ਰੌਲਾ ਪਾਇਆ ਜਾਂਦਾ। ਆਹ ਇੱਥੇ ਆਜ਼ਾਦੀ, ਇੱਥੇ ਗੱਲ ਕਹਿਣ ਵਾਸਤੇ ਲੋਕ ਆਏ ਨੇ, ਦੱਸਣ ਵਾਸਤੇ ਆਏ ਨੇ। ਜਿਹਦਾ ਜੇ ਡਾਕਟਰ ਕੋਲੇ ਉਹੀ ਜਾਊ ਜਿਹਦਾ ਪੇਟ ਦੁਖਦਾ ਹੋਊ, ਜਿਹਦਾ ਬੁਖਾਰ ਹੋਊ, ਜਿਹਨੂੰ ਉਹ ਅੱਜ ਜੇ ਡਾਕਟਰ ਕੋਲੇ ਜਾਊ ਫੇਰ ਹੀ ਉਹਦਾ ਹੱਲ ਹੋਊ। ਅੱਜ ਸਾਨੂੰ ਇੱਥੇ ਗੱਲ ਦੱਸਣ ਤੋਂ ਵੀ ਰੋਕਿਆ ਗਿਆ ਹੈ। ਲਗਾਤਾਰ ਤੁਹਾਡੇ ਨਾਲ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਇਹਨਾਂ ਤਸਵੀਰਾਂ ਦੇ ਵਿੱਚ ਕੀ ਕੁਝ ਸਾਹਮਣੇ ਆ ਰਿਹਾ। ਹੰਸਰਾਜ ਹੰਸ ਦਾ ਵਿਰੋਧ ਕਰ ਰਹੀਆਂ ਕਿਸਾਨ ਜਥੇਬੰਦੀਆਂ, ਤਾਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਪ੍ਰਸ਼ਾਸਨ ਦੇ ਨਾਲ ਬਹਿਸ ਹੁੰਦੇ ਤੁਹਾਨੂੰ ਦਿਖਾਇਆ ਗਿਆ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ ਸਾਨੂੰ ਪ੍ਰਸ਼ਾਸਨ ਭਰੋਸਾ ਦੇ ਕੇ ਲਿਆਇਆ ਸੀ ਕਿ ਅਸੀਂ ਤੁਹਾਨੂੰ ਨੇੜੇ ਲੈ ਕੇ ਜਾਵਾਂਗੇ, ਤੁਸੀਂ ਜਿਸ ਤਰ੍ਹਾਂ ਦਾ ਪ੍ਰਦਰਸ਼ਨ ਕਰਨਾ ਹੋਇਆ ਕਰ ਲਿਓ। ਪਰ ਦੂਸਰੇ ਪਾਸੇ ਕਿਸਾਨ ਜਥੇਬੰਦੀਆਂ ਦਾ ਇਹ ਵੀ ਕਹਿਣਾ ਹੈ ਕਿ ਸਾਨੂੰ ਬਹੁਤਾ ਪਿੱਛੇ ਜਿਹੜਾ ਕਿ ਰੋਕ ਲਿਆ ਗਿਆ। ਇਸ ਤੋਂ ਥੋੜੀ ਦੂਰੀ ਤੇ ਜੇਕਰ ਗੱਲ ਕੀਤੀ ਜਾਵੇ ਤਾਂ 100-200 ਮੀਟਰ ਦੀ ਦੂਰੀ ਤੇ ਹੰਸਰਾਜ ਹੰਸ ਨੇ ਆਉਣਾ ਹੈ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਇੱਕ ਪਾਸੇ ਪੰਜਾਬ ਦੀ ਪੁਲਿਸ, ਪੰਜਾਬ ਦਾ ਪ੍ਰਸ਼ਾਸਨ ਖੜਾ ਹੋਇਆ, ਤਾਂ ਦੂਸਰੇ ਪਾਸੇ ਕਿਸਾਨ ਜਥੇਬੰਦੀਆਂ ਖੜੀਆਂ ਹੋਈਆਂ ਨੇ। ਕਿਉਂਕਿ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤਾਂ ਇਹਨਾਂ ਤਸਵੀਰਾਂ ਦੇ ਜ਼ਰੀਏ ਹੋਰ ਵੀ ਬਹੁਤ ਕੁਝ ਬਿਆਨ ਹੋਊਗਾ। ਉਹ ਤਸਵੀਰਾਂ ਅਸੀਂ ਤੁਹਾਡੇ ਨਾਲ ਪਲ-ਪਲ ਤੇ ਸਾਂਝੀਆਂ ਕਰਦੇ ਰਵਾਂਗੇ। ਹੈਲੋ, ਆ ਭਰਾਵੋ, ਸ਼ਹਿਰ ਵਾਸੀਆਂ ਨੂੰ ਅਸੀਂ ਦੱਸਣ ਲੱਗੇ ਹਾਂ, ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਾਡੇ ਨਾਲ ਇਹ ਲੁੱਟ-ਖੋਹ ਕਰ ਰਹੇ ਨੇ ਤੇ ਧਰਤੀ ਦੇ ਮਕਾਨਾਂ ਦਾ ਇਹਨਾਂ ਨੇ ਭੋਗ ਪਾਉਂਦਾ ਨੇ। ਸ਼ਬਦ ਲਾ ਲਓ, ਸ਼ਬਦ ਲਾਓ ਮੇਰੇ ਨਾਲ। ਆ ਬੈਰੀਕੇਡ ਕਰਨ ਦਾ ਕੀ ਮਤਲਬ ਹੈ? ਆ ਬੈਰੀਕੇਡ ਕਰਨ ਦਾ ਕੀ ਮਤਲਬ ਹੈ? ਆ ਬੈਰੀਕੇਡ ਕਰਨ ਦਾ ਕੀ ਮਤਲਬ ਹੈ? ਬੈਰੀਕੇਡ ਕਰਨ ਦਾ ਮਤਲਬ ਹੈ ਸੁਣੋ, ਪ੍ਰਚਾਰ ਕਰਾ ਰਹੇ ਹਾਂ ਅਸੀਂ ਮੁਲਕ ਨੂੰ ਮੋਦੀ ਦੇ ਹੱਕ ਦੇ ਵਿੱਚ। ਤੁਸੀਂ ਛੋਟੀਆਂ ਨੌਕਰੀਆਂ ਜਾਣਗੀਆਂ, ਭਾਜਪਾ ਸਰਕਾਰ ਮਰਦਾਬਾਦ, ਮੋਦੀ ਸਰਕਾਰ ਹਾਏ ਹਾਏ, ਮੋਦੀ ਸਰਕਾਰ ਮਰਦਾਬਾਦ, ਪੰਜਾਬ ਪੁਲਿਸ ਮਰਦਾਬਾਦ, ਪੰਜਾਬ ਪੁਲਿਸ ਮਰਦਾਬਾਦ।
ਪ੍ਰਧਾਨ ਜੀ ਸੁਣੋ ਗੱਲ ਠੀਕ ਹੈ ਅਸੀਂ ਤੁਹਾਨੂੰ ਉੱਥੋਂ ਕਿੱਦਾਂ ਹੀ ਜਾਣਦੇ ਐਸਪੀ ਸਾਹਿਬ ਦਾ ਮੈਂ ਸਿਰਫ ਗੱਲ ਕਰਨੀ ਆਇਆ ਤੁਹਾਨੂੰ ਤੁਹਾਡੀ ਗੱਲ ਫੇ ਨੰਗੋ ਹਨ ਯਾਰ ਗੱਲ ਕਰਨੀ ਨਹੀਂ ਹੈਗੀ ਕਿਉਂ ਭਾਈ ਹਮ ਨਹੀਂ ਕਰੋ ਨਾ ਹੋਗੇ ਇਹ ਤੋਂ ਬਾਅਦ ਚ ਤਾਨਾਸ਼ਾਹੀ ਹੈ ਕਿੰਨਾ ਚਿਰ ਚ 2 ਮਿੰਟ ਤਾਂ ਹੋ ਗਏ ਬੁਲ ਤਾਂ 20 ਮਿੰਟ ਹੋ ਗਏ ਤਾਨਾਸ਼ਾਹੀ ਹੈ ਅਸੀਂ ਤੁਹਾਡੇ ਤੇ ਭਰੋਸਾ ਕਰਾਂਗੇ ਅਸੀਂ ਕਿਹਾ ਸੀ ਤੁਹਾਨੂੰ ਗੈਸ ਏਜੰਸੀ ਤੱਕ ਜਾਣ ਦਿਓ ਤੁਸੀਂ ਕਿਉਂ ਨਹੀਂ ਜਾਣ ਦਿੰਦੇ ਗੈਸ ਏਜੰਸੀ ਤੱਕ ਅਸੀਂ ਉੱਥੇ ਬੈਠ ਕੇ ਵਿਰੋਧ ਕਰਾਂਗੇ ਗੈਸ ਏਜੰਸੀ ਤੱਕ ਕਿਉਂ ਨਹੀਂ ਜਾਣ ਦਿੰਦੇ ਆਹ ਬੈਰੀਕੇਡ ਕਿਉਂ ਕੀਤੇ ਨੇ ਤੁਸੀਂ ਰਲੇ ਹੋਏ ਉਹਨਾਂ ਨਾਲ ਆਪਣੀ ਡਿਊਟੀ ਦੇ ਚੱਕਰ 'ਚ ਪੰਜਾਬ ਬਰਬਾਦ ਕਰ ਦਿਓਗੇ ਤੁਸੀਂ ਸਾਡਾ ਭਰਾ ਮਰ ਗਿਆ ਹਰਿਆਣੇ 'ਚ ਸਭ ਕਰਨ ਵੱਲੋਂ ਮਾਰਿਆ ਭਾਜਪਾ ਨੇ ਵੱਲੋਂ ਮਾਰਿਆ ਬੋਲੇ ਨਹੀਂ ਅੱਜ ਤਾਂ ਹਰਿਆਣੇ ਵਾਲੇ ਪਛਤਾਉਂਗੇ ਵੀ ਡਿਊਟੀ ਦੇ ਵਿੱਚ ਅਸੀਂ ਡਿਊਟੀ ਦੇ ਵਿੱਚ ਵਿਗੜ ਪਾਇਆ ਨੇ ਕੱਲੀ ਡਿਊਟੀ ਖਾਤਰ ਨਾ ਦੇਖੋ ਪਛਤਾਉਂਗੇ ਜਿੱਤੇ ਸਾਰਾ ਕੁਝ ਇਹਨਾਂ ਨੇ ਵੇਖੋ ਲੁੱਟਿਆ ਤੁਸੀਂ ਰਹਿਣਾ ਤੁਹਾਡੇ ਕੋਲੇ ਵੀ ਕੱਖ ਨਹੀਂਗਾ ਸਾਨੂੰ ਤਾਂ ਲੁੱਟਣ ਲੱਗੇ ਰਹਿਣਾ ਤੁਹਾਡੇ ਕੋਲੇ ਵੀ ਕੱਖ ਨਹੀਂ ਮੁਰਦਾਬਾਦ ਮੁਰਦਾਬਾਦ ਬੀਜੇਪੀ ਦੀ ਚਾਹੋ ਖੜਾ ਪ੍ਰਸ਼ਾਸਨ ਮੁਰਦਾਬਾਦ ਬੀਜੇਪੀ ਦੀ ਝੂਠ ਖੜਾ ਪ੍ਰਸ਼ਾਸਨ ਮੁਰਦਾਬਾਦ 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 ਬੀਜੇਪੀ ਦਾ ਖੜਾ ਪ੍ਰਸ਼ਾਸਨ ਮੁਰਦਾਬਾਦ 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 ਕੱਲਿਆ ਨਹੀਂ ਜਾਣੀ ਛੁੱਟੀ ਵੀ ਜਾਊ ਜ਼ਮੀਨ ਭਾਈ ਜ਼ਮੀਨ ਤੇਰੀ ਵੀ ਜਾਊਗੀ ਜ਼ਮੀਨ ਤੇਰੀ ਵੀ ਜਾਣੀ ਹੈ ਛੋਟੀ ਵੀ ਜਾਣੀ ਹੈ ਪ੍ਰਸ਼ਾਸਨ ਮੁਰਦਾਬਾਦ ਬੀਜੇਪੀ ਦੀ ਚਗਲ ਖੜਾ ਪ੍ਰਸ਼ਾਸਨ ਮੁਰਦਾਬਾਦ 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 ਬੀਜੇਪੀ ਦੀ ਝੂਠ ਖੜਾ ਪਰਚ ਪ੍ਰਸ਼ਾਸਨ ਮੁਰਦਾਬਾਦ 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 ਬੀਜੇਪੀ ਦੀ ਅਸੀਂ ਦਵਾਈਆਂ ਨੂੰ ਪੱਛੇ ਪਾਉਣੇ ਬੜਾ ਬੈਂਕਾਂ ਆਪਣੇ ਮੁਰਦਾਬਾਦ ਮੁਰਦਾਬਾਦ ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ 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 ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ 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 ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ ਤਾਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਤਾਂ ਤਸਵੀਰਾਂ ਰਹਿਣ ਦਿਓ ਜਦੋਂ ਇਹ ਐਂ ਕਰਦੇ ਆ। ਆਪਣੇ ਦੋ ਅੱਗੋਂ ਨੂੰ ਨਹੀਂ ਲੰਘਣ ਦਿੰਦੇ ਰਹਿਣ ਦਿਓ ਇਹ ਗੱਲਬਾਤ ਨਹੀਂ ਕਰਦੇ ਪ੍ਰਧਾਨ ਜੀ ਗੱਲ ਸੁਣੋ ਇੱਧਰ ਇਹ ਪ੍ਰਧਾਨ ਜੀ ਗੱਲ ਸੁਣੋ ਗੱਲ ਸੁਣੋ ਵਿਸ਼ਵਾਸ ਰੱਖੋ ਠੀਕ ਹੈ ਤੁਸੀਂ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਆਪਣਾ ਕਰੋ ਅਸੀਂ ਬਿਲਕੁਲ ਡੈਮੋਕ੍ਰੈਟਿਕ ਤਰੀਕੇ ਨਾਲ ਤੁਹਾਨੂੰ ਪਰ ਧੱਕਾ ਮੁੱਕੀ ਚ ਕੋਈ ਡਿਪਟੀ ਸਾਹਿਬ ਨੂੰ ਬੁਲਾਓ ਡੀਐਸਪੀ ਸਾਹਿਬ ਤਾਂ ਬਿਲਕੁਲ ਜਿਹੜੀ ਕਿ ਸਹਿਮਤੀ ਬਣੀ ਆ ਕਿਤੇ ਨਾ ਕਿਤੇ ਜਾ ਕੇ ਕਾਫੀ ਜਦੋਜਹਿਦ ਤੋਂ ਬਾਅਦ ਜਿਹੜੀ ਸਹਿਮਤੀ ਆ ਉਹ ਬਣਦੀ ਨਜ਼ਰ ਆਈ ਆ ਹੰਸਰਾਜ ਹੰਸ ਦੇ ਨਾਲ ਜਿਹੜੀ ਕਿ ਇੱਕ ਤਰ੍ਹਾਂ ਦੀ ਜਿਹੜੀ ਕਿ ਪ੍ਰਦਰਸ਼ਨ ਕਰਨ ਦੀ ਇੱਥੇ ਗੱਲ ਆ ਜਿਹੜੀ ਕਿ ਹੋ ਰਹੀ ਆ ਹੰਸਰਾਜ ਹੰਸ ਦੇ ਆਉਣ ਤੇ ਤਾਂ ਦੂਸਰੇ ਪਾਸੇ ਜਿਹੜਾ ਕਿ ਇੱਕ ਤਰ੍ਹਾਂ ਦੀ ਜਿਹੜੀ ਕਿ ਸਹਿਮਤੀ ਆ ਉਹ ਬਣਦੀ ਨਜ਼ਰ ਆ ਰਹੀ ਆ ਤਾਂ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਕਹਿ ਕੇ ਲਿਆਂਦਾ ਗਿਆ ਸੀ ਕਿ ਅਸੀਂ ਭਰੋਸੇ ਦੇ ਵਿੱਚ ਤੁਹਾਨੂੰ ਲੈ ਕੇ ਚੱਲੇ ਹਾਂ ਤਾਂ ਅਸੀਂ ਅੱਗੇ ਲਿਜਾ ਕੇ ਤੁਹਾਨੂੰ ਬਿਠਾ ਦੇਵਾਂਗੇ ਜਿੱਥੇ ਤੁਸੀਂ ਕਹੋਗੇ ਤਾਂ ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਤਾਂ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਬੈਕ ਸਾਈਡ ਤੇ ਕਿਸਾਨ ਆਗੂ ਨੇ ਨਾਲ ਪ੍ਰਸ਼ਾਸਨ ਹੈ ਜਿਹੜਾ ਕਿ ਇੱਕ ਤਰ੍ਹਾਂ ਦਾ ਪ੍ਰਦਰਸ਼ਨ ਹੈ ਉਹਨਾਂ ਦੇ ਵੱਲੋਂ ਕਰਨਾ ਵਾ ਅਸੀਂ ਚੱਕੀ ਤੋਂ ਪਿੱਛੇ ਬਹਿ ਜਾਾਂਗੇ ਜਿਹੜੀ ਆਟਾ ਚੱਕੀ ਅਸੀਂ ਠੰਡੇ ਚ ਗਏ ਉਰਲੇ ਪਾਸੇ ਬੈਠੇ ਨਾਲ ਹੀ ਸੀ ਇਹ ਕੀ ਕਰਤਾ ਉੱਥੇ ਅਸੀਂ ਆਪਦੇ ਆਪਣਾ ਜਜ਼ਬਾਤ ਹੈ ਜਿਹੜਾ ਉਹ ਆਪਣਾ ਦੱਸੇ ਬੀਬੀ ਵਾਲੇ ਚੌਂਕ 'ਚ ਖੜਦੇ ਰਹੀਆਂ ਸਮਝੋ ਤੁਸੀਂ ਸਾਡੇ ਆਪਦੇ ਹੋ ਅਸੀਂ ਚੱਲੇ ਆ ਤੁਸੀਂ ਸਾਡੇ ਆਪ ਦੇ ਨਹੀਂ ਪਰ ਜਿੰਨਾ business level ਹੈ ਬਹੁਤ ਵੱਡਾ ਹੈ। ਤੁਸੀਂ ਗੁਲਾਮੀ ਚੋਂ ਅਸੀਂ ਤੁਹਾਨੂੰ ਮੇਰੀ ਗੱਲ ਸੁਣ ਉਹਦਾ ਮੇਰੀ ਬੇਇੱਜ਼ਤੀ ਨਾ ਕਰਾ ਦੇ ਨਹੀਂ ਕਰਾਉਂਦੇ ਮੇਰੀ ਬੇਇੱਜ਼ਤੀ ਜੇ ਬੇਇੱਜ਼ਤੀ ਹੋਵੇ ਮੁੜ ਕੇ ਸਾਡੇ ਨਾਲ ਗੱਲ ਨਾ ਕਰਿਓ ਤੁਸੀਂ ਗੱਲ ਤਾਂ ਇੱਥੇ ਹੀ ਆਉਂਦੀ ਆ ਤੁਹਾਡੇ ਤੋਂ ਵਿਸ਼ਵਾਸ ਕਰੀ ਜਾਂਦੇ ਸਾਡੇ ਤੋਂ ਤੁਹਾਨੂੰ ਵਿਸ਼ਵਾਸ ਡਾਂਗ ਨਹੀਂ ਹੈਗੀ ਆ ਮੈਂ ਤੁਹਾਡੇ ਫੇਰ ਤੇ ਤੁਹਾਡੇ ਤੇ ਆਹੋ ਫਿਰ ਤੁਹਾਡੇ ਕੋਲ ਹੈਗੀ ਸਿੱਟੀਆਂ ਗੋਲੀਆਂ ਉੱਥੇ ਵੀ ਤਾਂ ਚਲਾਈਆਂ
ਤੁਹਾਡੇ ਕੋਲੇ ਵੀ ਡਾਂਗ ਹੈਗੀ ਆ, ਸੌਖੇ ਤਰੀਕੇ ਨਾਲ ਵੇਚ ਲਓ। ਮੀਡੀਆ ਚ ਆਇਆ ਹਾਂ, ਡਾਂਗ ਹੈਗੇ ਆ, ਤੁਹਾਡੇ ਕੋਲ ਡਾਂਗ ਹੈਗੀ ਆ। ਲੋਕਾਂ ਦੀ ਜਵਾਨ ਜ਼ਮੀਰਾਂ ਹੈਗੀਆਂ ਉਹਨਾਂ ਦੀਆਂ ਜਿਨ੍ਹਾਂ ਦਾ ਬਚਾਅ ਕਰੀ ਜਾਂਦੇ ਆ ਉਹ ਸਾਡੇ ਆਪ ਦੇ ਨਾ ਆਏ ਨਹੀਂ ਪਤਾ ਇੱਥੇ ਹੰਸਰਾਜ ਹੰਸ ਇੱਥੇ ਅੱਜ ਭਾਜ ਉਹਦਾ ਤੜਕੇ ਨੂੰ ਪਤਾ ਦੂਜੇ ਪਾਸੇ ਵਗਦੇ ਸਾਡੇ ਨਾਲ ਰੋਜ਼ ਉਹ ਤਾਂ ਆਪਾਂ ਤੋਂ ਜਮਾ ਹੀ ਖਤਮ ਹੋਏ ਪਏ ਨੇ, ਉਹਨਾਂ ਦੀਆਂ ਜ਼ਮੀਰਾਂ ਵੀ ਖਤਮ ਹੋਈਆਂ ਪਈਆਂ। ਉਹਨਾਂ ਦੇ ਕਿਹੜੇ ਤਵਾਰੀਆਂ ਵਿਸ਼ਵਾਸ ਹੈ, ਉਹਨਾਂ ਦੇ ਬਚਾਅ ਕਰੀ ਜਾਂਦੇ ਆ। ਉਹ ਤਾਂ ਕਿਸੇ ਦੇਸ਼ 'ਚ ਵੀ ਜਾਂਦੇ ਆ, ਜਮਹੂਰੀਅਤ ਹੈਗੀ, ਬੋਲ ਸਕਦੇ, ਅਸੀਂ ਖੜ ਸਕਦੇ ਆ, ਅਸੀਂ ਉਹਨਾਂ ਨੂੰ ਸਵਾਲ ਪੁੱਛ ਸਕਦੇ ਆ। ਉਹਨਾਂ ਦਾ ਕਿੰਨਾ ਫਿਕਰ ਜਾਗਦਾ, ਸਾਡਾ ਪ੍ਰੋਗਰਾਮ ਹੰਸਰਾਜ ਨੂੰ ਸਵਾਲ ਕਰਨ ਦਾ ਸੀ ਬਈ ਜੋ ਕੁਝ ਇੱਥੇ ਚੱਲ ਰਿਹਾ ਹੈ ਕੀ ਤੁਸੀਂ ਉਹਦੇ ਨਾਲ ਸਹਿਮਤ ਹੋ? ਇੱਕ ਕਲਾਕਾਰ ਆ ਉਹ, ਕਲਾ ਉਹ ਹੁੰਦੀ ਆ ਜਿਹੜੀ ਲੋਕਾਂ ਵਾਸਤੇ ਹੋਵੇ। ਉਹਨਾਂ ਦੀ ਕਲਾ ਹੁਣ ਜਾ ਕਿੱਧਰ ਨੂੰ ਰਹੀ ਆ ਇਹਨਾਂ ਕਲਾਕਾਰਾਂ ਦੀ, ਜਾਣੀ ਉਹ ਸਾਰੇ ਹਾਕਮਾਂ ਦੇ ਹੱਕ 'ਚ ਖੜੇ ਨਾ, ਉਹਨੂੰ ਅਸੀਂ ਕਲਾ ਹੀ ਨਹੀਂ ਕਹਿ ਸਕਦੇ। ਲੋਕਾਂ ਨੂੰ ਕਿੰਨਾ ਭਰਮਾਇਆ, ਅਸੀਂ ਉਹਨੂੰ ਦੱਸਣਾ ਸੀ ਇਹ ਗੱਲ ਵੀ ਆਹ ਜਿਹੜਾ ਸਾਡੇ ਸੈਲੋਂ ਵਾਲਾ ਹੁਣ ਆਹ ਮੰਡੀਆਂ ਖਤਮ ਕਰੀਆਂ ਇਹ ਠੀਕ ਹੈ। ਸਾਡੇ ਮਜ਼ਦੂਰਾਂ ਦਾ ਜ਼ਿਆਦਾ ਕਰਤਾ, ਟਰੱਕਾਂ ਵਾਲਿਆਂ ਦਾ ਜ਼ਿਆਦਾ ਕਰਤਾ, ਉੱਥੇ ਕੋਈ ਵੀ ਜਾਣੀ ਸਾਰਿਆਂ ਦਾ ਸਾਰਾ ਰੁਜ਼ਗਾਰ ਖੁੱਸਦਾ, ਇੱਕੋ ਹੀ ਬੰਦਾ ਉੱਥੇ ਕੰਮ ਕਰੀ ਜਾਂਦਾ ਸੈਲੋ 'ਚ। ਅਸੀਂ ਉਹ ਰੁਜ਼ਗਾਰ ਨੂੰ ਬਚਾਉਣ ਖਾਤਰ ਤੁਰੇ ਹੋਏ ਹਾਂ, ਕਿਉਂਕਿ ਇਸ ਤੋਂ ਬਾਅਦ ਸਾਡਾ ਭੁੱਖ ਨਾਲ ਹੀ ਟੱਕਰਾ ਹੋਊ ਤਾਂ ਸਾਡਾ ਕੋਈ ਗੁਜ਼ਾਰਾ ਨਹੀਂ ਬਣ ਸਕਦਾ। ਅਸੀਂ ਇਸ ਕਰਕੇ ਉਹਨਾਂ ਨੂੰ ਸਵਾਲ ਕਰਨੇ ਨਾ, ਕੋਈ ਉਹਨਾਂ ਨੇ ਕੁਝ ਨਹੀਂ ਕਰਨਾ, ਨਾ ਅਸੀਂ ਰੋੜਾ ਮਾਰਨਾ, ਨਾ ਕੋਈ ਗਾਲ ਦੇਣੀ, ਨਾ ਮਾੜਾ ਸ਼ਬਦ ਬੋਲਣਾ। ਅਸੀਂ ਸਿਰਫ ਸਵਾਲ ਪੁੱਛਣੇ ਨੇ ਉਹਨਾਂ ਤੋਂ। ਇਹ ਸਵਾਲ ਵੀ ਨਹੀਂ ਸਾਨੂੰ ਪੁੱਛਣ ਦਿੰਦਾ ਇੱਥੋਂ ਦਾ ਪ੍ਰਸ਼ਾਸਨ ਹੈ ਜਿਹੜਾ। ਉਹ ਕਹਿੰਦੇ ਕੁੱਟਾਂਗੇ ਵੀ ਮਾਰਾਂਗੇ ਵੀ ਪਰ ਰੋਣ ਨਹੀਂ ਦਿੰਦੇ, ਸਾਨੂੰ ਰੋਣ ਨਹੀਂ ਦਿੰਦੇ। ਅਸੀਂ ਰੋਣ ਵਾਸਤੇ ਆਏ ਸੀ। 750 ਦੀ ਕਾਤਲ ਹੈ, ਇੱਕ ਨੌਜਵਾਨ ਸ਼ਾਹੂਕਾਰਨ ਦੀ ਕਾਤਲ ਹੈ। ਅਸੀਂ ਉਹਨਾਂ ਦੇ ਬੈਨ ਪਾਉਣੇ ਸੀ ਵੀ ਅਸੀਂ ਰੋਣੇ ਆ, ਅਸੀਂ ਕਿਉਂ ਲੜਦੇ ਆ। ਅਸੀਂ ਸੜਕਾਂ ਤੇ ਸਾਡਾ ਸ਼ੌਂਕ ਨਹੀਂ ਹੈਗਾ, ਅਸੀਂ ਸੜਕਾਂ ਤੇ ਆਪਦੀਆਂ ਮੰਗਾਂ ਬਣਾਉਣ ਵਾਸਤੇ, ਆਪਦਾ ਕਿੱਤਾ ਬਚਾਉਣ ਵਾਸਤੇ, ਆਪਦੀ ਖੇਤੀ ਬਚਾਉਣ ਵਾਸਤੇ, MSP ਬਚਾਉਣ ਵਾਸਤੇ। ਅੱਜ ਖੇਤੀ ਘਾਟੇ ਦਾ ਧੰਦਾ ਕਿਵੇਂ ਇੱਥੋਂ ਦੀ ਸਰਕਾਰ ਰੌਲਾ ਪਾ ਰਹੀ ਹੈ। ਬੇਰੁਜ਼ਗਾਰੀ ਦੀ ਭੰਨੀ ਹੋਈ ਨੌਜਵਾਨੀ ਵਿਦੇਸ਼ਾਂ ਦੀ ਧਰਤੀ ਵੱਲ ਰੁੱਖ ਕੀਤਾ ਹੋਇਆ ਹੈ, ਜਿਹਨੂੰ 5 ਦਰਿਆਵਾਂ ਦੀ ਧਰਤੀ ਕਿਹਾ, ਜਿਹਨੂੰ ਸੋਨੇ ਦੀ ਚਿੜੀ ਕਿਹਾ, ਰੰਗਲਾ ਪੰਜਾਬ ਕਿਹਾ। ਅੱਜ ਸਾਡੇ ਨੌਜਵਾਨਾਂ ਦਾ ਇਹਦੇ ਤੋਂ ਮੋਹ ਭੰਗ ਕਿਉਂ ਹੋ ਗਿਆ? ਕਿਉਂਕਿ ਕੁੱਲ ਅਦਾਰਾ ਜਿਹੜਾ ਉਹ ਇਹਨਾਂ ਨੇ ਕਾਰਪੋਰੇਟ ਘਰਾਣਿਆਂ ਨੂੰ ਦਿੱਤਾ ਹੈ। ਤਾਂ ਕਰਕੇ ਅਸੀਂ ਆਪਦਾ ਪ੍ਰਦਰਸ਼ਨ ਕਰਨ ਆਏ ਆ, ਇੱਥੇ ਰੋਸ ਕਰਨ ਆਏ ਆ। ਤੇ ਇੱਥੋਂ ਦੀ ਸਮੇਂ ਦੀ ਹਕੂਮਤ, ਇੱਥੋਂ ਦਾ ਪੁਲਿਸ ਪ੍ਰਸ਼ਾਸਨ ਡਾਂਗ ਦੇ ਨਾਲ ਸਾਨੂੰ ਜਵਾਨਬੰਦੀ ਕਰਦਾ, ਸਾਨੂੰ ਬੋਲਣ ਨਹੀਂ ਦਿੰਦਾ, ਸਾਨੂੰ ਗੱਲ ਨਹੀਂ ਦੱਸਣ ਦਿੰਦਾ। ਇਸ ਕਰਕੇ ਅਸੀਂ ਇਹਦੀ ਨਿਖੇਧੀ ਕਰਦੇ ਹਾਂ ਇੱਥੋਂ ਦੇ ਬਠਿੰਡੇ ਦੇ ਪੁਲਿਸ ਪ੍ਰਸ਼ਾਸਨ ਦੀ, ਜਿਹਨੇ ਕਿਹਾ ਵੀ ਇੱਕ ਪਾਸੇ ਤੁਸੀਂ ਸ਼ਾਂਤਮਈ ਪ੍ਰਦਰਸ਼ਨ ਕਰ ਲਿਓ, ਰੋਸ ਕਰ ਲਿਓ, ਸਾਨੂੰ ਅਧਿਕਾਰ ਹੈ। ਇੱਥੇ ਜਮਹੂਰੀਅਤ ਹੈ, ਇੱਥੇ ਜਿਹੜਾ ਜਮਹੂਰੀਅਤ ਦਾ ਰੌਲਾ ਪਾਇਆ ਜਾਂਦਾ, ਇੱਥੇ ਆਜ਼ਾਦੀ ਦਾ ਰੌਲਾ ਪਾਇਆ ਜਾਂਦਾ। ਆਹ ਇੱਥੇ ਆਜ਼ਾਦੀ, ਇੱਥੇ ਗੱਲ ਕਹਿਣ ਵਾਸਤੇ ਲੋਕ ਆਏ ਨੇ, ਦੱਸਣ ਵਾਸਤੇ ਆਏ ਨੇ। ਜਿਹਦਾ ਜੇ ਡਾਕਟਰ ਕੋਲੇ ਉਹੀ ਜਾਊ ਜਿਹਦਾ ਪੇਟ ਦੁਖਦਾ ਹੋਊ, ਜਿਹਦਾ ਬੁਖਾਰ ਹੋਊ, ਜਿਹਨੂੰ ਉਹ ਅੱਜ ਜੇ ਡਾਕਟਰ ਕੋਲੇ ਜਾਊ ਫੇਰ ਹੀ ਉਹਦਾ ਹੱਲ ਹੋਊ। ਅੱਜ ਸਾਨੂੰ ਇੱਥੇ ਗੱਲ ਦੱਸਣ ਤੋਂ ਵੀ ਰੋਕਿਆ ਗਿਆ ਹੈ। ਲਗਾਤਾਰ ਤੁਹਾਡੇ ਨਾਲ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਇਹਨਾਂ ਤਸਵੀਰਾਂ ਦੇ ਵਿੱਚ ਕੀ ਕੁਝ ਸਾਹਮਣੇ ਆ ਰਿਹਾ। ਹੰਸਰਾਜ ਹੰਸ ਦਾ ਵਿਰੋਧ ਕਰ ਰਹੀਆਂ ਕਿਸਾਨ ਜਥੇਬੰਦੀਆਂ, ਤਾਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਪ੍ਰਸ਼ਾਸਨ ਦੇ ਨਾਲ ਬਹਿਸ ਹੁੰਦੇ ਤੁਹਾਨੂੰ ਦਿਖਾਇਆ ਗਿਆ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ ਸਾਨੂੰ ਪ੍ਰਸ਼ਾਸਨ ਭਰੋਸਾ ਦੇ ਕੇ ਲਿਆਇਆ ਸੀ ਕਿ ਅਸੀਂ ਤੁਹਾਨੂੰ ਨੇੜੇ ਲੈ ਕੇ ਜਾਵਾਂਗੇ, ਤੁਸੀਂ ਜਿਸ ਤਰ੍ਹਾਂ ਦਾ ਪ੍ਰਦਰਸ਼ਨ ਕਰਨਾ ਹੋਇਆ ਕਰ ਲਿਓ। ਪਰ ਦੂਸਰੇ ਪਾਸੇ ਕਿਸਾਨ ਜਥੇਬੰਦੀਆਂ ਦਾ ਇਹ ਵੀ ਕਹਿਣਾ ਹੈ ਕਿ ਸਾਨੂੰ ਬਹੁਤਾ ਪਿੱਛੇ ਜਿਹੜਾ ਕਿ ਰੋਕ ਲਿਆ ਗਿਆ। ਇਸ ਤੋਂ ਥੋੜੀ ਦੂਰੀ ਤੇ ਜੇਕਰ ਗੱਲ ਕੀਤੀ ਜਾਵੇ ਤਾਂ 100-200 ਮੀਟਰ ਦੀ ਦੂਰੀ ਤੇ ਹੰਸਰਾਜ ਹੰਸ ਨੇ ਆਉਣਾ ਹੈ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਇੱਕ ਪਾਸੇ ਪੰਜਾਬ ਦੀ ਪੁਲਿਸ, ਪੰਜਾਬ ਦਾ ਪ੍ਰਸ਼ਾਸਨ ਖੜਾ ਹੋਇਆ, ਤਾਂ ਦੂਸਰੇ ਪਾਸੇ ਕਿਸਾਨ ਜਥੇਬੰਦੀਆਂ ਖੜੀਆਂ ਹੋਈਆਂ ਨੇ। ਕਿਉਂਕਿ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤਾਂ ਇਹਨਾਂ ਤਸਵੀਰਾਂ ਦੇ ਜ਼ਰੀਏ ਹੋਰ ਵੀ ਬਹੁਤ ਕੁਝ ਬਿਆਨ ਹੋਊਗਾ। ਉਹ ਤਸਵੀਰਾਂ ਅਸੀਂ ਤੁਹਾਡੇ ਨਾਲ ਪਲ ਪਲ ਤੇ ਸਾਂਝੀਆਂ ਕਰਦੇ ਰਵਾਂਗੇ। ਹੈਲੋ, ਆ ਭਰਾਵੋ, ਸ਼ਹਿਰ ਵਾਸੀਆਂ ਨੂੰ ਅਸੀਂ ਦੱਸਣ ਲੱਗੇ ਹਾਂ, ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਾਡੇ ਨਾਲ ਇਹ ਲੁੱਟ ਕਰ ਰਹੇ ਨੇ ਤੇ ਧਰਤੀ ਦੇ ਮਕਾਨਾਂ ਦਾ ਇਹਨਾਂ ਨੇ ਭੋਗ ਪਾਉਂਦਾ ਨੇ। ਸ਼ਬਦ ਲਾ ਲਓ, ਸ਼ਬਦ ਲਾਓ ਮੇਰੇ ਜੇ ਆ ਬੈਰੀਕੇਡ ਕਰਨ ਲੱਗੀ ਆ ਬੈਰੀਕੇਡ ਕਰਨ ਲੱਗੀ ਲੋਕ ਨੇ ਭੇਜੇ ਕਿਉਂ ਆ ਬੈਰੀਕੇਡ ਕਰਨ ਲੱਗੀ ਬੈਰੀਕੇਡ ਕਰਨ ਦਾ ਮਤਲਬ ਇਹ ਸੁਣੋ, ਪ੍ਰਚਾਰ ਕਰਾ ਰਹੇ ਅਸੀਂ ਮੁਲਕ ਨੂੰ ਮੋਦੀ ਦੀ
ਸੋਚੋ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਛੋਟੀਆਂ ਨੌਕਰੀਆਂ ਜਾਣਗੀਆਂ ਮੈਂ ਕਿਹਾ ਮੁੱਖ ਬਗਲਾ ਵੀ ਮੈਂ ਕਿਹਾ ਮੁੱਖ ਬਗਲਾ ਜਾ ਖੜਾ ਵੇ ਭਾਜਪਾ ਸਰਕਾਰ ਮਰਦਾਬਾਦ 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 ਮੋਦੀ ਸਰਕਾਰ ਹਾਏ ਹਾਏ ਮੋਦੀ ਸਰਕਾਰ ਮਰਦਾਬਾਦ ਮਰਦਾਬਾਦ ਪੰਜਾਬ ਪੁਲਿਸ ਮਰਦਾਬਾਦ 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 ਪੰਜਾਬ ਪੁਲਿਸ ਮਰਦਾਬਾਦ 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 ਤੁਹਾਡੀ ਗੱਲ ਮੰਨਦੇ ਹੋ ਤੁਸੀਂ ਸਾਨੂੰ ਤੁਸੀਂ ਵਿਸ਼ਵਾਸ ਦਵਾਇਆ ਪ੍ਰਧਾਨ ਜੀ ਸੁਣੋ ਗੱਲ ਠੀਕ ਹੈ ਅਸੀਂ ਤੁਹਾਨੂੰ ਉੱਥੋਂ ਨਹੀਂ ਜਾਣਦੇ ਐਸਪੀ ਸਾਹਿਬ ਦਾ ਮੈਂ ਸਿਰਫ ਗੱਲ ਕਰਨੀ ਆਇਆ ਤੁਹਾਨੂੰ ਤੁਹਾਡੀ ਗੱਲ ਫੇ ਨੰਗੋ ਹਮ ਯਾਰ ਗੱਲ ਕਰਨੀ ਨਹੀਂ ਹੈਗੀ ਭਾਈ ਹਮ ਕਰੋ ਲਗਾਓਗੇ ਇਹ ਤੋਂ ਬਾਅਦ ਚ ਤਾਨਾਸ਼ਾਹੀ ਹੈ ਕਿੰਨਾ ਚਿਰ ਚ 2 ਮਿੰਟ ਤਾਂ ਹੋ ਗਏ ਬੁਲ ਤਾਂ 20 ਮਿੰਟ ਹੋ ਗਏ ਤਾਨਾਸ਼ਾਹੀ ਹੈ ਅਸੀਂ ਤੁਹਾਡੇ ਤੇ ਭਰੋਸਾ ਕਰਾਂਗੇ ਅਸੀਂ ਕਿਹਾ ਸੀ ਤੁਹਾਨੂੰ ਗੈਸ ਏਜੰਸੀ ਤੱਕ ਜਾਣ ਦਿਓ ਤੁਸੀਂ ਕਿਉਂ ਨਹੀਂ ਜਾਣ ਦਿੰਦੇ ਗੈਸ ਏਜੰਸੀ ਤੱਕ ਅਸੀਂ ਉੱਥੇ ਬੈਠ ਕੇ ਵਿਰੋਧ ਕਰਾਂਗੇ ਗੈਸ ਏਜੰਸੀ ਤੱਕ ਕਿਉਂ ਨਹੀਂ ਜਾਣ ਦਿੰਦੇ ਆਹ ਬੈਰੀਕੇਡ ਕਿਉਂ ਕੀਤੇ ਨੇ ਤੁਸੀਂ ਰਲੇ ਹੋਏ ਉਹਨਾਂ ਨਾਲ ਆਪਣੀ ਡਿਊਟੀ ਦੇ ਚੱਕਰ 'ਚ ਪੰਜਾਬ ਬਰਬਾਦ ਕਰ ਦਿਓਗੇ ਤੁਸੀਂ ਸਾਡਾ ਭਰਾ ਮਰ ਗਿਆ ਹਰਿਆਣੇ 'ਚ ਸਭ ਕਰਨ ਵੱਲੋਂ ਮਾਰਿਆ ਭਾਜਪਾ ਨੇ ਵੱਲੋਂ ਮਾਰਿਆ ਬੋਲੇ ਨਹੀਂ ਅੱਜ ਉਹ ਹਰਿਆਣੇ ਵਾਲੇ ਕਹੂੰਗਾ ਵੀ ਡਿਊਟੀ ਦੇ ਵਿੱਚ ਅਸੀਂ ਡਿਊਟੀ ਦੇ ਵਿੱਚ ਵਿਗੜ ਪਾਇਆ ਨੇ ਕੱਲੀ ਡਿਊਟੀ ਖਾਤਰ ਨਾ ਦੇਖੋ ਪਛਤਾਓਗੇ ਜਿੱਤੇ ਸਾਰਾ ਕੁਝ ਇਹਨਾਂ ਨੇ ਵੇਖੋ ਲੁੱਟਿਆ ਤੁਸੀਂ ਰਹਿਣਾ ਤੁਹਾਡੇ ਕੋਲੇ ਵੀ ਕੱਖ ਨਹੀਂਗਾ ਸਾਨੂੰ ਤਾਂ ਲੁੱਟਣ ਲੱਗੇ ਰਹਿਣਾ ਤੁਹਾਡੇ ਕੋਲੇ ਵੀ ਕੱਖ ਨਹੀਂ ਮੁਰਦਾਬਾਦ ਮਰਦਾਬਾਦ ਬੀਜੇਪੀ ਦੀ ਚਲੋ ਖੜਾ ਪ੍ਰਸ਼ਾਸਨ ਮੁਰਦਾਬਾਦ ਬੀਜੇਪੀ ਦੀ ਝੂਠ ਖੜਾ ਪ੍ਰਸ਼ਾਸਨ ਮੁਰਦਾਬਾਦ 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 ਬੀਜੇਪੀ ਦਾ ਖੜਾ ਪ੍ਰਸ਼ਾਸਨ ਮੁਰਦਾਬਾਦ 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 ਕੱਲਿਆਂ ਦੀ ਨਹੀਂ ਜਾਣੀ ਛੁੱਟੀ ਵੀ ਜਾਊ ਜ਼ਮੀਨ ਭਾਈ ਜ਼ਮੀਨ ਤੇਰੀ ਵੀ ਜਾਊਗੀ ਜ਼ਮੀਨ ਤੇਰੀ ਵੀ ਜਾਣੀ ਹੈ ਤੁਹਾਡੀ ਵੀ ਜਾਣੀ ਹੈ ਪ੍ਰਸ਼ਾਸਨ ਮੁਰਦਾਬਾਦ ਬੀਜੇਪੀ ਦੀ ਚਗਲ ਖੜਾ ਪ੍ਰਸ਼ਾਸਨ ਮੁਰਦਾਬਾਦ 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 ਬੀਜੇਪੀ ਦੀ ਝੂਠ ਖੜਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ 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 ਬੀਜੇਪੀ ਦੀ ਝੂਠ ਖੜਾ ਪੁਲਿਸ ਪ੍ਰਸ਼ਾਸਨ ਮਰਦਾਬਾਦ ਮਰਦਾਬਾਦ ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ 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 ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ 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 ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਤਾਂ ਤਸਵੀਰਾਂ ਰਹਿਣ ਦਿਓ ਜਦੋਂ ਇਹ ਐਂ ਕਰਦੇ ਆ। ਆਪਣੇ ਦੋ ਅੱਗੋਂ ਨੂੰ ਨਿਕਲ ਲੈਂਦੇ ਰਹਿਣ ਦਿਓ ਇਹ ਗੱਲਬਾਤ ਨਹੀਂ ਕਰਦੇ ਪ੍ਰਧਾਨ ਜੀ ਗੱਲ ਸੁਣੋ ਇੱਧਰ ਇਹ ਪ੍ਰਧਾਨ ਜੀ ਗੱਲ ਸੁਣੋ ਗੱਲ ਸੁਣੋ ਵਿਸ਼ਵਾਸ ਰੱਖੋ ਠੀਕ ਹੈ ਤੁਸੀਂ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਆਪਣਾ ਕਰੋ ਅਸੀਂ ਬਿਲਕੁਲ ਡੈਮੋਕ੍ਰੈਟਿਕ ਤਰੀਕੇ ਨਾਲ ਤੁਹਾਨੂੰ ਪਰ ਧੱਕਾ ਮੁੱਕੀ ਚ ਕੋਈ ਧੱਕਾ ਛੱਡਣਾ ਹਾਂ ਤੁਹਾਡੇ ਨਾਲ ਡਿਪਟੀ ਸਾਹਿਬ ਨੂੰ ਬੁਲਾਓ ਡੀਐਸਪੀ ਸਾਹਿਬ ਤਾਂ ਬਿਲਕੁਲ ਜਿਹੜੀ ਕਿ ਸਹਿਮਤੀ ਬਣੀ ਆ ਕਿਤੇ ਨਾ ਕਿਤੇ ਜਾ ਕੇ ਕਾਫੀ ਜਦੋਜਹਿਦ ਤੋਂ ਬਾਅਦ ਜਿਹੜੀ ਸਹਿਮਤੀ ਆ ਉਹ ਬਣਦੀ ਨਜ਼ਰ ਆਈ ਆ ਹੰਸਰਾਜ ਹੰਸ ਦੇ ਨਾਲ ਜਿਹੜੀ ਕਿ ਇੱਕ ਤਰ੍ਹਾਂ ਦੀ ਜਿਹੜੀ ਕਿ ਪ੍ਰਦਰਸ਼ਨ ਕਰਨ ਦੀ ਇੱਥੇ ਗੱਲ ਆ ਜਿਹੜੀ ਕਿ ਹੋ ਰਹੀ ਆ ਹੰਸਰਾਜ ਹੰਸ ਦੇ ਆਉਣ ਤੇ ਤਾਂ ਦੂਸਰੇ ਪਾਸੇ ਜਿਹੜਾ ਕਿ ਇੱਕ ਤਰ੍ਹਾਂ ਦੀ ਜਿਹੜੀ ਕਿ ਸਹਿਮਤੀ ਆ ਉਹ ਬਣਦੀ ਨਜ਼ਰ ਆ ਰਹੀ ਆ ਤਾਂ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਕਹਿ ਕੇ ਲਿਆਂਦਾ ਗਿਆ ਸੀ ਕਿ ਅਸੀਂ ਭਰੋਸੇ ਦੇ ਵਿੱਚ ਤੁਹਾਨੂੰ ਲੈ ਕੇ ਚੱਲੇ ਹਾਂ ਤਾਂ ਅਸੀਂ ਅੱਗੇ ਲਿਜਾ ਕੇ ਤੁਹਾਨੂੰ ਬਿਠਾ ਦੇਵਾਂਗੇ ਜਿੱਥੇ ਤੁਸੀਂ ਕਹੋਗੇ ਤਾਂ ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਤਾਂ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਬੈਕ ਸਾਈਡ ਤੇ ਕਿਸਾਨ ਆਗੂ ਨੇ ਨਾਲ ਪ੍ਰਸ਼ਾਸਨ ਹੈ ਜਿਹੜਾ ਕਿ ਇੱਕ ਤਰ੍ਹਾਂ ਦਾ ਪ੍ਰਦਰਸ਼ਨ ਹੈ ਉਹਨਾਂ ਦੇ ਵੱਲੋਂ ਕਰਨਾ ਵਾ ਅਸੀਂ ਚੱਕੀ ਤੋਂ ਪਿੱਛੇ ਬਹਿ ਜਾਾਂਗੇ ਜਿਹੜੀ ਆਟਾ ਚੱਕੀ ਅਸੀਂ ਠੰਡੇ ਚ ਗਏ ਉਰਲੇ ਪਾਸੇ ਬੈਠੇ ਨਾਲ ਹੀ ਸੀ ਇਹ ਆਪ- ਕੀ ਕਰਤਾ ਉੱਥੇ ਸੀ ਆਪਦੇ ਆਪਣਾ ਜਜ਼ਬਾਤ ਹੈ ਜਿਹੜਾ ਉਹ ਆਪਣਾ ਦੱਸੇ ਬੀਬੀ ਵਾਲੇ ਚੌਂਕ 'ਚ ਸਮਝੋ ਤੁਸੀਂ
ਤੁਸੀਂ ਸਾਡੇ ਆਪਦੇ ਹੋ ਅਸੀਂ ਸਾਡੇ ਆਪ ਦੇ। ਨਹੀਂ ਪਰ ਜਿੰਨਾ ਟੈਕ ਜਿਹੜਾ ਪੇਸ਼ੈਂਸ ਲੈਵਲ ਹੈ ਬਹੁਤ ਵੱਡਾ ਹੈ। ਤੁਸੀਂ ਗੁਲਾਮੀ ਚੋਂ ਅਸੀਂ ਤੁਹਾਨੂੰ ਮੇਰੀ ਗੱਲ ਸੁਣ ਉਹਦਾ ਪਰ ਮੇਰੀ ਬੇਇੱਜ਼ਤੀ ਨਾ ਕਰਾ ਦੇ ਨਹੀਂ ਕਰਾਉਂਦੇ ਮੇਰੀ ਬੇਇੱਜ਼ਤੀ ਜੇ ਬੇਇੱਜ਼ਤੀ ਹੋਏ ਮੁੜ ਕੇ ਸਾਡੇ ਨਾਲ ਗੱਲ ਨਾ ਕਰਿਓ ਤੁਸੀਂ ਗੱਲ ਤਾਂ ਇੱਥੇ ਹੀ ਆਉਂਦੀ ਆ ਤੁਹਾਡੇ ਤੋਂ ਵਿਸ਼ਵਾਸ ਕਰੀ ਜਾਂਦੇ ਸਾਡੇ ਤੋਂ ਤੁਹਾਨੂੰ ਵਿਸ਼ਵਾਸ ਡਾਂਗ ਨਹੀਂ ਹੈਗੀ ਆ ਬਸ ਤੁਹਾਡੇ ਫੇਰ ਤੇ ਸਾਡੇ ਤੇ ਆਹੋ ਫਿਰ ਤੁਹਾਨੂੰ ਕੋਲ ਹੈਗੀ ਸਿੱਟੀਆਂ ਗੋਲੀਆਂ ਉੱਥੇ ਵੀ ਤਾਂ ਚਲਾਈਆਂ ਆ ਤੁਹਾਡੇ ਕੋਲੇ ਵੀ ਡਾਂਗ ਹੈਗੀ ਆ ਸੌਖੇ ਤਰੀਕੇ ਨਾਲ ਪੇਸ਼ ਕਰੋ ਮੀਡੀਆ ਚ ਆਏ ਹਾਂ ਡਾਂਗ ਹੈਗੀ ਆ ਤੁਹਾਡੇ ਕੋਲ ਡਾਂਗ ਹੈਗੀ ਆ ਲੋਕਾਂ ਦੀ ਜਵਾਨ ਜ਼ਮੀਰਾਂ ਹੈਗੀਆਂ ਉਹਨਾਂ ਦੀਆਂ ਜਿਨ੍ਹਾਂ ਦਾ ਬਚਾਅ ਕਰੀ ਜਾਂਦੇ ਆ ਉਹ ਸਾਡੇ ਆਪ ਦੇ ਨਾ ਆਏ ਨਹੀਂ ਪਤਾ ਇੱਥੇ ਹੰਸਰਾਜ ਹੰਸ ਇੱਥੇ ਅੱਜ ਭਾਜ ਉਹਦਾ ਤੜਕੇ ਨੂੰ ਪਤਾ ਦੂਜੇ ਪਾਸੇ ਵਗ ਗਏ ਸਾਡੇ ਨਾਲ ਰੋਜ਼ ਉਹ ਤਾਂ ਆਪਾਂ ਤੋਂ ਜਮਾ ਹੀ ਖਤਮ ਹੋਏ ਪਏ ਨੇ ਉਹਨਾਂ ਦੀਆਂ ਜ਼ਮੀਰਾਂ ਵੀ ਖਤਮ ਹੋਈਆਂ ਪਈਆਂ ਉਹਨਾਂ ਦੇ ਕਿਹੜੇ ਤਵਾਰੀਆਂ ਵਿਸ਼ਵਾਸ ਹੈ ਉਹਨਾਂ ਦੇ ਬਚਾਅ ਕਰੀ ਜਾਂਦੇ ਆ ਉਹ ਤਾਂ ਕਿਸੇ ਦੇਸ਼ 'ਚ ਵੀ ਜਾਂਦੇ ਆ ਜਮਹੂਰੀਅਤ ਹੈਗੀ ਬੋਲ ਸਕਦੇ ਅਸੀਂ ਖੜ ਸਕਦੇ ਆ ਜਿਹੜੇ ਨੇ ਲੋਕਾਂ ਅਸੀਂ ਉਹਨਾਂ ਨੂੰ ਸਵਾਲ ਪੁੱਛ ਸਕਦੇ ਆ ਉਹਨਾਂ ਦਾ ਕਿੰਨਾ ਫਿਕਰ ਜਾਗਦਾ ਕਿੰਨਾ ਸਾਡਾ ਫਿਕਰ ਆ ਪ੍ਰੋਗਰਾਮ ਹੰਸਰਾਜ ਕਤਲਾਂ ਨੂੰ ਦਾ ਸਵਾਲ ਕਰਨ ਦਾ ਸੀ ਬਈ ਜੋ ਕੁਝ ਇੱਥੇ ਚੱਲ ਰਿਹਾ ਹੈ ਕੀ ਤੁਸੀਂ ਉਹਦੇ ਨਾਲ ਸਹਿਮਤ ਹੋ ਇੱਕ ਕਲਾਕਾਰ ਆ ਉਹ ਕਲਾ ਉਹ ਹੁੰਦੀ ਆ ਜਿਹੜੀ ਲੋਕਾਂ ਵਾਸਤੇ ਹੋਵੇ ਉਹਨਾਂ ਦੀ ਕਲਾ ਹੁਣ ਜਾ ਕਿੱਧਰ ਨੂੰ ਰਹੀ ਆ ਇਹਨਾਂ ਕਲਾਕਾਰਾਂ ਦੀ ਜਾਣੀ ਉਹ ਸਾਰੇ ਹਾਕਮਾਂ ਦੇ ਹੱਕ 'ਚ ਖੜੇ ਨਾ ਉਹਨੂੰ ਅਸੀਂ ਕਲਾ ਹੀ ਨਹੀਂ ਕਹਿ ਸਕਦੇ ਲੋਕਾਂ ਨੂੰ ਕਿੰਨਾ ਭਰਮਾਇਆ ਅਸੀਂ ਉਹਨੂੰ ਦੱਸਣਾ ਸੀ ਇਹ ਗੱਲ ਵੀ ਆਹ ਜਿਹੜਾ ਸਾਡੇ ਸੈਲੋਂ ਵਾਲਾ ਹੁਣ ਆਹ ਮੰਡੀਆਂ ਖਤਮ ਕਰੀਆਂ ਇਹ ਠੀਕ ਹੈ ਸਾਡੇ ਮਜ਼ਦੂਰਾਂ ਦਾ ਜ਼ਿਆਦਾ ਕਰਤਾ ਟਰੱਕਾਂ ਵਾਲਿਆਂ ਦਾ ਜ਼ਿਆਦਾ ਕਰਤਾ ਉੱਥੇ ਕੋਈ ਵੀ ਜਾਣੀ ਸਾਰਿਆਂ ਦਾ ਸਾਰਾ ਰੁਜ਼ਗਾਰ ਖੁੱਸਦਾ ਇੱਕੋ ਹੀ ਬੰਦਾ ਉੱਥੇ ਕੰਮ ਕਰੀ ਜਾਂਦਾ ਸੈਲੋ 'ਚ ਅਸੀਂ ਉਹ ਰੁਜ਼ਗਾਰ ਨੂੰ ਬਚਾਉਣ ਖਾਤਰ ਤੁਰੇ ਹੋਏ ਹਾਂ ਕਿਉਂਕਿ ਇਸ ਤੋਂ ਬਾਅਦ ਸਾਡਾ ਭੁੱਖ ਨਾਲ ਹੀ ਟੱਕਰਾ ਹੋਊ ਤਾਂ ਸਾਡਾ ਕੋਈ ਗੁਜ਼ਾਰਾ ਨਹੀਂ ਬਣ ਸਕਦਾ ਅਸੀਂ ਇਸ ਕਰਕੇ ਉਹਨਾਂ ਨੂੰ ਸਵਾਲ ਕਰਨੇ ਨਾ ਕੋਈ ਉਹਨਾਂ ਨੇ ਕੁਝ ਨਹੀਂ ਕਰਨਾ ਨਾ ਅਸੀਂ ਰੋੜਾ ਮਾਰਨਾ ਨਾ ਕੋਈ ਗਾਲ ਦੇਣੀ ਆ ਨਾ ਮਾੜਾ ਸ਼ਬਦ ਬੋਲਣਾ ਅਸੀਂ ਸਿਰਫ ਸਵਾਲ ਪੁੱਛਣੇ ਨੇ ਉਹਨਾਂ ਤੋਂ ਇਹ ਸਵਾਲ ਵੀ ਨਹੀਂ ਸਾਨੂੰ ਪੁੱਛਣ ਦਿੰਦਾ ਇੱਥੋਂ ਦਾ ਪ੍ਰਸ਼ਾਸਨ ਹੈ ਜਿਹੜਾ ਉਹ ਕਹਿੰਦੇ ਕੁੱਟਾਂਗੇ ਵੀ ਮਾਰਾਂਗੇ ਵੀ ਪਰ ਰੋਣ ਨਹੀਂ ਦਿੰਦੇ ਸਾਨੂੰ ਰੋਣ ਨਹੀਂ ਦਿੰਦੇ ਅਸੀਂ ਰੋਣ ਵਾਸਤੇ ਆਏ ਸੀ 750 ਦੀ ਕਾਤਲ ਹੈ ਇੱਕ ਨੌਜਵਾਨ ਸ਼ੌਹਕਾਰਨ ਦੀ ਕਾਤਲ ਹੈ ਅਸੀਂ ਉਹਨਾਂ ਦੇ ਬੈਨ ਪਾਉਣੇ ਸੀ ਵੀ ਅਸੀਂ ਰੋਣੇ ਆ ਅਸੀਂ ਕਿਉਂ ਲੜਦੇ ਆ ਅਸੀਂ ਸੜਕਾਂ ਤੇ ਸਾਡਾ ਸ਼ੌਂਕ ਨਹੀਂ ਹੈਗਾ ਅਸੀਂ ਸੜਕਾਂ ਤੇ ਆਪਦੀਆਂ ਮੰਗਾਂ ਬਣਾਉਣ ਵਾਸਤੇ ਆਪਦਾ ਕਿੱਤਾ ਬਚਾਉਣ ਵਾਸਤੇ ਆਪਦੀ ਖੇਤੀ ਬਚਾਉਣ ਵਾਸਤੇ MSP ਬਚਾਉਣ ਵਾਸਤੇ ਅੱਜ ਖੇਤੀ ਘਾਟੇ ਦਾ ਧੰਦਾ ਕਿਵੇਂ ਇੱਥੋਂ ਦੀ ਸਰਕਾਰ ਰੌਲਾ ਪਾ ਰਹੀ ਹੈ ਬੇਰੁਜ਼ਗਾਰੀ ਦੀ ਭੰਨੀ ਹੋਈ ਨੌਜਵਾਨੀ ਵਿਦੇਸ਼ਾਂ ਦੀ ਧਰਤੀ ਵੱਲ ਰੁੱਖ ਕੀਤਾ ਹੋਇਆ ਹੈ ਜਿਹਨੂੰ ਪੰਜ ਦਰਿਆਵਾਂ ਦੀ ਧਰਤੀ ਕਿਹਾ ਜਿਹਨੂੰ ਸੋਨੇ ਦੀ ਚਿੜੀ ਕਿਹਾ ਰੰਗਲਾ ਪੰਜਾਬ ਕਿਹਾ ਅੱਜ ਸਾਡੇ ਨੌਜਵਾਨਾਂ ਦਾ ਤੇ ਤੋਂ ਮੋਹ ਭੰਗ ਕਿਉਂ ਹੋ ਗਿਆ ਕਿਉਂਕਿ ਕੁੱਲ ਅਦਾਰਾ ਜਿਹੜਾ ਉਹ ਇਹਨਾਂ ਨੇ ਕਾਰਪੋਰੇਟ ਘਰਾਣਿਆਂ ਨੂੰ ਦਿੱਤਾ ਹੈ ਤਾਂ ਕਰਕੇ ਅਸੀਂ ਆਪਦਾ ਪ੍ਰਦਰਸ਼ਨ ਕਰਨ ਆਏ ਆ ਇੱਥੇ ਰੋਸ ਕਰਨ ਆਏ ਆ ਤੇ ਇੱਥੋਂ ਦੀ ਸਮੇਂ ਦੀ ਹਕੂਮਤ ਇੱਥੋਂ ਦਾ ਪੁਲਿਸ ਪ੍ਰਸ਼ਾਸਨ ਡਾਂਗ ਦੇ ਨਾਲ ਸਾਨੂੰ ਜਵਾਨਬੰਦੀ ਕਰਦਾ ਸਾਨੂੰ ਬੋਲਣ ਨਹੀਂ ਦਿੰਦਾ ਸਾਨੂੰ ਗੱਲ ਨਹੀਂ ਦੱਸਣ ਦਿੰਦਾ ਇਸ ਕਰਕੇ ਅਸੀਂ ਇਹਦੀ ਨਿਖੇਧੀ ਕਰਦੇ ਆ ਇੱਥੋਂ ਦੇ ਬਠਿੰਡੇ ਦੇ ਪੁਲਿਸ ਪ੍ਰਸ਼ਾਸਨ ਦੀ ਜਿਹਨੇ ਕਿਹਾ ਵੀ ਇੱਕ ਪਾਸੇ ਤੁਸੀਂ ਸ਼ਾਂਤਮਈ ਪ੍ਰਦਰਸ਼ਨ ਕਰ ਲਿਓ ਰੋਸ ਕਰ ਲਿਓ ਸਾਨੂੰ ਅਧਿਕਾਰ ਹੈ ਇੱਥੇ ਜਮਹੂਰੀਅਤ ਹੈ ਇੱਥੇ ਜਿਹੜਾ ਜਮਹੂਰੀਅਤ ਦਾ ਰੌਲਾ ਪਾਇਆ ਜਾਂਦਾ ਹੈ ਇੱਥੇ ਆਜ਼ਾਦੀ ਦਾ ਰੌਲਾ ਪਾਇਆ ਜਾਂਦਾ ਹੈ ਇੱਥੇ ਆਜ਼ਾਦੀ ਇੱਥੇ ਗੱਲ ਕਹਿਣ ਵਾਸਤੇ ਲੋਕ ਆਏ ਨੇ ਦੱਸਣ ਵਾਸਤੇ ਆਏ ਨੇ ਜਿਹਦਾ ਜੇ ਡਾਕਟਰ ਕੋਲੇ ਉਹੀ ਜਾਊ ਜਿਹਦਾ ਪੇਟ ਦੁਖਦਾ ਹੋਊ ਜਿਹਦਾ ਬੁਖਾਰ ਹੋਊ ਜਿਹਨੂੰ ਉਹ ਅੱਜ ਜੇ ਡਾਕਟਰ ਕੋਲੇ ਜਾਊ ਫੇਰ ਹੀ ਉਹਦਾ ਹੱਲ ਹੋਊ ਅੱਜ ਸਾਨੂੰ ਇੱਥੇ ਗੱਲ ਦੱਸਣ ਤੋਂ ਵੀ ਰੋਕਿਆ ਗਿਆ ਹੈ ਲਗਾਤਾਰ ਤੁਹਾਡੇ ਨਾਲ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਆ ਇਹਨਾਂ ਤਸਵੀਰਾਂ ਦੇ ਵਿੱਚ ਕੀ ਕੁਝ ਸਾਹਮਣੇ ਆ ਰਿਹਾ ਹੰਸਰਾਜ ਹੰਸ ਦਾ ਵਿਰੋਧ ਕਰ ਰਹੀਆਂ ਕਿਸਾਨ ਜਥੇਬੰਦੀਆਂ ਤਾਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਪ੍ਰਸ਼ਾਸਨ ਦੇ ਨਾਲ ਬਹਿਸ ਹੁੰਦੇ ਤੁਹਾਨੂੰ ਦਿਖਾਇਆ ਗਿਆ ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ ਸਾਨੂੰ ਪ੍ਰਸ਼ਾਸਨ ਭਰੋਸਾ ਦੇ ਕੇ ਲਿਆਇਆ ਸੀ ਕਿ ਅਸੀਂ ਤੁਹਾਨੂੰ ਨੇੜੇ ਲੈ ਕੇ ਜਾਵਾਂਗੇ ਤੁਸੀਂ ਜਿਸ ਤਰ੍ਹਾਂ ਦਾ ਪ੍ਰਦਰਸ਼ਨ ਕਰਨਾ ਹੋਇਆ ਕਰ ਲਿਓ ਪਰ ਦੂਸਰੇ ਪਾਸੇ ਕਿਸਾਨ ਜਥੇਬੰਦੀਆਂ ਦਾ ਇਹ ਵੀ ਕਹਿਣਾ ਹੈ ਕਿ ਸਾਨੂੰ ਬਹੁਤਾ ਪਿੱਛੇ ਜਿਹੜਾ ਕਿ ਰੋਕ ਲਿਆ ਗਿਆ ਇਸ ਤੋਂ ਥੋੜੀ ਦੂਰੀ ਤੇ ਜੇਕਰ ਗੱਲ ਕੀਤੀ ਜਾਵੇ ਤਾਂ 100-200 ਮੀਟਰ ਦੀ ਦੂਰੀ ਤੇ ਹੰਸਰਾਜ ਹੰਸ ਨੇ ਆਉਣਾ ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿਉਂਕਿ ਇੱਕ ਪਾਸੇ ਪੰਜਾਬ ਦੀ ਪੁਲਿਸ ਪੰਜਾਬ ਦਾ ਪ੍ਰਸ਼ਾਸਨ ਖੜਾ ਹੋਇਆ ਤਾਂ ਦੂਸਰੇ ਪਾਸੇ ਕਿਸਾਨ ਜਥੇਬੰਦੀਆਂ ਖੜੀਆਂ ਹੋਈਆਂ ਨੇ ਕਿਉਂਕਿ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤਾਂ ਇਹਨਾਂ ਤਸਵੀਰਾਂ ਦੇ ਜ਼ਰੀਏ ਹੋਰ ਵੀ ਬਹੁਤ ਕੁਝ ਬਿਆਨ ਹੋਊਗਾ ਉਹ ਤਸਵੀਰਾਂ ਅਸੀਂ ਤੁਹਾਡੇ ਨਾਲ ਪਲ ਪਲ ਤੇ ਸਾਂਝੀਆਂ ਕਰਦੇ ਰਵਾਂਗੇ ਹੈਲੋ
ਆ ਭਰਾਵੋ ਸ਼ਹਿਰ ਵਾਸੀਆਂ ਨੂੰ ਅਸੀਂ ਦੱਸਣ ਲੱਗੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਾਡੇ ਨਾਲ ਇਹ ਲੁੱਟ ਖੋਹ ਕਰ ਰਹੇ ਨੇ ਤੇ ਧਰਮੀ ਦਾ ਦੁਕਾਨਦਾਰ ਦਾ ਇਹਨਾਂ ਨੇ ਭੋਗ ਪਾਉਂਦਾ ਨੇ ਸ਼ਬਦ ਲਾ ਲਓ ਮੇਰੇ ਆ ਬੈਰੀਕੇਡ ਕਰਨ ਦਾ ਕੀ ਮਤਲਬ ਆ ਬੈਰੀਕੇਡ ਕਰਨ ਦਾ ਕੀ ਮਤਲਬ ਆ ਬੈਰੀਕੇਡ ਕਰਨ ਦਾ ਕੀ ਮਤਲਬ ਬੈਰੀਕੇਡ ਕਰਨ ਦਾ ਮਤਲਬ ਇਹ ਸੁਣੋ ਪ੍ਰਚਾਰ ਕਰਾ ਰਹੇ ਹਾਂ ਅਸੀਂ ਮੁਲਕ ਨੂੰ ਮੋਦੀ ਦੇ ਹੱਕ ਦੇ ਵਿੱਚ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਛੋਟੀਆਂ ਨੌਕਰੀਆਂ ਜਾਣਗੀਆਂ ਭਾਜਪਾ ਸਰਕਾਰ ਮੁਰਦਾਬਾਦ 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 ਮੋਦੀ ਸਰਕਾਰ ਹਾਏ ਹਾਏ ਮੋਦੀ ਸਰਕਾਰ ਮੁਰਦਾਬਾਦ ਮੁਰਦਾਬਾਦ ਪੰਜਾਬ ਪੁਲਿਸ ਮੁਰਦਾਬਾਦ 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 ਪੰਜਾਬ ਪੁਲਿਸ ਮੁਰਦਾਬਾਦ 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 ਸਾਡੀ ਗੱਲ ਮੰਨਦੇ ਹੋ ਤੁਸੀਂ ਸਾਨੂੰ ਜਾਣੀ ਤੁਸੀਂ ਵਿਸ਼ਵਾਸ ਪ੍ਰਧਾਨ ਜੀ ਸੁਣੋ ਗੱਲ ਠੀਕ ਹੈ ਅਸੀਂ ਤੁਹਾਨੂੰ ਨਹੀਂ ਜਾਣਦੇ ਐਸਪੀ ਸਾਹਿਬ ਦਾ ਮੈਂ ਸਿਰਫ ਗੱਲ ਕਰਨੀ ਆਏ ਹਾਂ ਤੁਹਾਨੂੰ ਤੁਹਾਡੀ ਗੱਲ ਫੇ ਨੰਗੋ ਹਮ ਯਾਰ ਗੱਲ ਕਰਨੀ ਨਹੀਂ ਹੈਗੀ ਭਾਈ ਹਮ ਕਰੋ ਨਾ ਆਉਂਗੇ ਇਹ ਤੋਂ ਬਾਅਦ ਚ ਤਾਨਾਸ਼ਾਹੀ ਹੈ ਕਿੰਨਾ ਚਿਰ ਚ 2 ਮਿੰਟ ਤਾਂ ਹੋ ਗਏ ਹੁਣ ਤਾਂ 20 ਮਿੰਟ ਹੋ ਗਏ ਤਾਨਾਸ਼ਾਹੀ ਹੈ ਅਸੀਂ ਤੁਹਾਡੇ ਤੇ ਭਰੋਸਾ ਕਰਾਂਗੇ ਅਸੀਂ ਕਿਹਾ ਸੀ ਤੁਹਾਨੂੰ ਗੈਸ ਏਜੰਸੀ ਤੱਕ ਜਾਣ ਦਿਓ ਤੁਸੀਂ ਕਿਉਂ ਨਹੀਂ ਜਾਣ ਦਿੰਦੇ ਗੈਸ ਏਜੰਸੀ ਤੱਕ ਅਸੀਂ ਉੱਥੇ ਬੈਠ ਕੇ ਵਿਰੋਧ ਕਰਾਂਗੇ ਗੈਸ ਏਜੰਸੀ ਤੱਕ ਕਿਉਂ ਨਹੀਂ ਜਾਣ ਦਿੰਦੇ ਆਹ ਬੈਰੀਕੇਡ ਕਿਉਂ ਕੀਤੇ ਨੇ ਤੁਸੀਂ ਰਲੇ ਹੋਏ ਉਹਨਾਂ ਨਾਲ ਆਪਣੀ ਡਿਊਟੀ ਦੇ ਚੱਕਰ ਤੇ ਪੰਜਾਬ ਬਰਬਾਦ ਕਰ ਦਿਓਗੇ ਤੁਸੀਂ ਸਾਡਾ ਭਰਾ ਮਰ ਗਿਆ ਹਰਿਆਣੇ 'ਚ ਸਭ ਕਰਨ ਵੱਲੋਂ ਮਾਰਾ ਭਾਜਪਾ ਨੇ ਵੱਲੋਂ ਮਾਰਾ ਬੋਲੇ ਨਹੀਂ ਅੱਜ ਉਹ ਹਰਿਆਣੇ ਵਾਲੇ ਕਹੂੰਗਾ ਵੀ ਡਿਊਟੀ ਦੇ ਵਿੱਚ ਅਸੀਂ ਡਿਊਟੀ ਦੇ ਵਿੱਚ ਵਿਗੜ ਪਾਇਆ ਨੇ ਕੱਲੀ ਡਿਊਟੀ ਖਾਤਰ ਨਾ ਦੇਖੋ ਪਛਤਾਓਗੇ ਜਿੱਤੇ ਸਾਰਾ ਕੁਝ ਇਹਨਾਂ ਨੇ ਲੁੱਟਿਆ ਤੁਸੀਂ ਰਹਿਣਾ ਤੁਹਾਡੇ ਕੋਲੇ ਵੀ ਕੱਖ ਨਹੀਂਗਾ ਸਾਨੂੰ ਤਾਂ ਲੁੱਟਣ ਲੱਗੇ ਰਹਿਣਾ ਤੁਹਾਡੇ ਕੋਲੇ ਵੀ ਕੱਖ ਨਹੀਂ ਮੁਰਦਾਬਾਦ ਮੁਰਦਾਬਾਦ ਬੀਜੇਪੀ ਦੀ ਚਲੋ ਖੜਾ ਪ੍ਰਸ਼ਾਸਨ ਮੁਰਦਾਬਾਦ ਬੀਜੇਪੀ ਦੀ ਝੂਠ ਖਾਣਾ ਪ੍ਰਸ਼ਾਸਨ ਮੁਰਦਾਬਾਦ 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 ਬੀਜੇਪੀ ਦਾ ਖਾਣਾ ਪ੍ਰਸ਼ਾਸਨ ਮੁਰਦਾਬਾਦ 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 ਭਾਈ ਜ਼ਮੀਨ ਤੇਰੀ ਵੀ ਜਾਊਗੀ ਜ਼ਮੀਨ ਤੇਰੀ ਵੀ ਜਾਣੀ ਹੈ ਤੁਹਾਡੀ ਵੀ ਜਾਣੀ ਹੈ ਪ੍ਰਸ਼ਾਸਨ ਮੁਰਦਾਬਾਦ ਬੀਜੇਪੀ ਦੀ ਚਗਲ ਖਾਣਾ ਪ੍ਰਸ਼ਾਸਨ ਮੁਰਦਾਬਾਦ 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 ਬੀਜੇਪੀ ਦੀ ਝੂਠ ਖਾਣਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ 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 ਬੀਜੇਪੀ ਦੀ ਝੂਠ ਖਾਣਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ ਮੁਰਦਾਬਾਦ ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ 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 ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ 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 ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਤਾਂ ਤਸਵੀਰਾਂ ਰਹਿਣ ਦਿਓ ਜਦੋਂ ਇਹ ਐਂ ਕਰਦੇ ਆਪਣੇ ਦੋ ਅੱਗੋਂ ਨੂੰ ਨਿਕਲ ਦਿੰਦੇ ਰਹਿਣ ਦਿਓ ਇਹ ਗੱਲਬਾਤ ਨਹੀਂ ਕਰਦੇ ਪ੍ਰਧਾਨ ਜੀ ਗੱਲ ਸੁਣੋ ਇੱਧਰ ਇਹ ਪ੍ਰਧਾਨ ਜੀ ਗੱਲ ਸੁਣੋ ਪਹਿਲਾਂ ਗੱਲ ਸੁਣੋ ਵਿਸ਼ਵਾਸ ਰੱਖੋ ਠੀਕ ਹੈ ਤੁਸੀਂ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਆਪਣਾ ਕਰੋ ਅਸੀਂ ਬਿਲਕੁਲ ਡੈਮੋਕ੍ਰੈਟਿਕ ਤਰੀਕੇ ਨਾਲ ਤੁਹਾਨੂੰ ਕਰਾਂਗੇ ਪਰ ਧੱਕਾ ਮੁੱਕੀ ਚ ਕੋਈ ਮੈਂ ਨਹੀਂ ਕਰਦਾ ਹਾਂ ਡਿਪਟੀ ਸਾਹਿਬ ਨੂੰ ਬੁਲਾਓ ਡੀਐਸਪੀ ਸਾਹਿਬ ਤਾਂ ਬਿਲਕੁਲ ਜਿਹੜੀ ਕਿ ਸਹਿਮਤੀ ਬਣੀ ਆ ਕਿਤੇ ਨਾ ਕਿਤੇ ਜਾ ਕੇ ਕਾਫੀ ਜਦੋਜਹਿਦ ਤੋਂ ਬਾਅਦ ਜਿਹੜੀ ਸਹਿਮਤੀ ਆ ਉਹ ਬਣਦੀ ਨਜ਼ਰ ਆਈ ਆ ਹੰਸਰਾਜ ਹੰਸ ਦੇ ਨਾਲ ਜਿਹੜੀ ਕਿ ਇੱਕ ਤਰ੍ਹਾਂ ਦੀ ਜਿਹੜੀ ਕਿ ਪ੍ਰਦਰਸ਼ਨ ਕਰਨ ਦੀ ਇੱਥੇ ਗੱਲ ਆ ਜਿਹੜੀ ਕਿ ਹੋ ਰਹੀ ਆ ਹੰਸਰਾਜ ਹੰਸ ਦੇ ਆਉਣ ਤੇ ਤਾਂ ਦੂਸਰੇ ਪਾਸੇ ਜਿਹੜਾ ਕਿ ਇੱਕ ਤਰ੍ਹਾਂ ਦੀ ਜਿਹੜੀ ਕਿ ਸਹਿਮਤੀ ਆ ਉਹ ਬਣਦੀ ਨਜ਼ਰ ਆ ਰਹੀ ਆ ਤਾਂ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਕਹਿ ਕੇ ਲਿਆਂਦਾ ਗਿਆ ਸੀ ਕਿ ਅਸੀਂ ਭਰੋਸੇ ਦੇ ਵਿੱਚ ਤੁਹਾਨੂੰ ਲੈ ਕੇ ਚੱਲੇ ਹਾਂ ਤਾਂ ਅਸੀਂ ਅੱਗੇ ਲਿਜਾ ਕੇ ਤੁਹਾਨੂੰ ਬਿਠਾ ਦੇਵਾਂਗੇ ਜਿੱਥੇ ਤੁਸੀਂ ਕਹੋਗੇ ਤਾਂ ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਤਾਂ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਬੈਕ ਸਾਈਡ ਤੇ ਕਿਸਾਨ ਆਗੂ ਨੇ ਨਾਲ ਪ੍ਰਸ਼ਾਸਨ ਹੈ ਜਿਹੜਾ ਕਿ ਇੱਕ ਤਰ੍ਹਾਂ ਦਾ ਪ੍ਰਦਰਸ਼ਨ ਹੈ ਉਹਨਾਂ ਦੇ ਵੱਲੋਂ ਕਰਨਾ ਵਾ
ਅਸੀਂ ਚੱਕੀ ਤੋਂ ਪਿੱਛੇ ਬਹਿ ਜਾਾਂਗੇ, ਜਿਹੜੀ ਆਟਾ ਚੱਕੀ ਅਸੀਂ ਠੰਡੇ ਚ ਗਏ ਉਰਲੇ ਪਾਸੇ ਬੈਠੇ ਨਾਲ ਹੀ ਸੀ ਇਹ ਕੀ ਕਰਤਾ ਉੱਥੇ ਸੀ ਆਪਦੇ ਆਪਣਾ ਜਜ਼ਬਾਤ ਹੈ ਜਿਹੜਾ ਉਹ ਆਪਣਾ ਦੱਸੇ ਬੀਬੀ ਵਾਲੇ ਚੌਂਕ 'ਚ ਖੜਦੇ ਰਹੀਆਂ ਸਮਝੋ ਤੁਸੀਂ ਸਾਡੇ ਆਪਦੇ ਹੋ ਅਸੀਂ ਚੱਲੇ ਆ ਤੁਸੀਂ ਸਾਡੇ ਆਪ ਦੇ ਨਹੀਂ, ਪਰ ਜਿੰਨਾ ਟਾਈਮ ਜਿਹੜਾ business level ਹੈ ਬਹੁਤ ਵੱਡਾ ਹੈ। ਤੁਸੀਂ ਗੁਲਾਮੀ ਚੋਂ ਅਸੀਂ ਤੁਹਾਨੂੰ ਮੇਰੇ ਗੱਲ ਸੁਣ ਉਹਦਾ ਪਰ ਮੇਰੀ ਬੇਇੱਜ਼ਤੀ ਨਾ ਕਰਾ ਦੇ ਨਹੀਂ ਕਰਾਉਂਦੇ। ਮੇਰੀ ਬੇਇੱਜ਼ਤੀ ਜੇ ਬੇਇੱਜ਼ਤੀ ਹੋਏ ਮੁੜ ਕੇ ਸਾਡੇ ਨਾਲ ਗੱਲ ਨਾ ਕਰਿਓ ਤੁਸੀਂ ਗੱਲ ਤਾਂ ਇੱਥੇ ਹੀ ਆਉਂਦੀ ਆ ਤੁਹਾਡੇ ਤੇ ਵਿਸ਼ਵਾਸ ਕਰੀ ਜਾਂਦੇ ਸਾਡੇ ਤੇ ਤੁਹਾਨੂੰ ਵਿਸ਼ਵਾਸ ਡਾਂਗ ਨਹੀਂ ਹੈਗੀ ਆ, ਬਸ ਤੁਹਾਡੇ ਫੇਰ ਤੇ ਸਾਡੇ ਤੇ ਆਹੋ ਫਿਰ ਤੁਹਾਨੂੰ ਕੋਲ ਹੈਗੀ ਸਿੱਟੀਆਂ ਗੋਲੀਆਂ ਉੱਥੇ ਵੀ ਤਾਂ ਚਲਾਈਆਂ ਆ, ਤੁਹਾਡੇ ਕੋਲੇ ਵੀ ਡਾਂਗ ਹੈਗੀ ਆ, ਸੌਖੇ ਤਰੀਕੇ ਨਾਲ ਪੇਸ਼ ਕਰੋ। ਮੀਡੀਆ ਚ ਆਏ ਖਨੌਰੀ ਚ ਕੀਤੀਆਂ ਨਹੀਂ ਹਾਂ, ਡਾਂਗ ਹੈਗੀ ਆ, ਤੁਹਾਡੇ ਕੋਲ ਡਾਂਗ ਹੈਗੀ ਆ। ਲੋਕਾਂ ਦੀ ਜਵਾਨ ਜ਼ਮੀਰਾਂ ਹੈਗੀਆਂ ਉਹਨਾਂ ਦੀਆਂ ਜਿਨ੍ਹਾਂ ਦਾ ਬਚਾਅ ਕਰੀ ਜਾਂਦੇ ਆ ਉਹ ਸਾਡੇ ਆਪ ਦੇ ਤੁਹਾਡੇ ਵਿਚਾਰ ਹੈ ਆਏ ਨਹੀਂ ਪਤਾ ਇੱਥੇ ਹੰਸਰਾਜ ਹੰਸ ਇੱਥੇ ਅੱਜ ਭਾਜ ਉਹਦਾ ਤੜਕੇ ਨੂੰ ਪਤਾ ਦੂਜੇ ਪਾਸੇ ਵਗ ਗਏ ਸਾਡੇ ਨਾਲ ਰੋਜ਼ ਉਹ ਤਾਂ ਆਪਾਂ ਤੋਂ ਜਮਾ ਹੀ ਖਤਮ ਹੋਏ ਪਏ ਨੇ ਉਹਨਾਂ ਦੀਆਂ ਜ਼ਮੀਰਾਂ ਵੀ ਖਤਮ ਹੋਈਆਂ ਪਈਆਂ ਉਹਨਾਂ ਦੇ ਕਿਹੜੇ ਤਵਾਰੀਆਂ ਵਿਸ਼ਵਾਸ ਹੈ ਉਹਨਾਂ ਦੇ ਬਚਾਅ ਕਰੀ ਜਾਂਦੇ ਆ ਉਹ ਤਾਂ ਕਿਸੇ ਦੇਸ਼ 'ਚ ਵੀ ਜਾਂਦੇ ਆ ਜਮਹੂਰੀਅਤ ਹੈਗੀ ਬੋਲ ਸਕਦੇ ਅਸੀਂ ਖੜ ਸਕਦੇ ਆ ਅਸੀਂ ਉਹਨਾਂ ਨੂੰ ਸਵਾਲ ਪੁੱਛ ਸਕਦੇ ਆ ਉਹਨਾਂ ਦਾ ਕਿੰਨਾ ਫਿਕਰ ਜਾਗਦਾ ਕਿੰਨਾ ਸਾਡਾ ਫਿਕਰ ਆ ਪ੍ਰੋਗਰਾਮ ਹੰਸਰਾਜ ਕਤਲਾਂ ਨੂੰ ਦਾ। ਸਵਾਲ ਕਰਨ ਦਾ ਸੀ ਬਈ ਜੋ ਕੁਝ ਇੱਥੇ ਚੱਲ ਰਿਹਾ ਹੈ ਕੀ ਤੁਸੀਂ ਉਹਦੇ ਨਾਲ ਸਹਿਮਤ ਹੋ ਇੱਕ ਕਲਾਕਾਰ ਆ ਉਹ ਕਲਾ ਉਹ ਹੁੰਦੀ ਆ ਜਿਹੜੀ ਲੋਕਾਂ ਵਾਸਤੇ ਹੋਵੇ ਉਹਨਾਂ ਦੀ ਕਲਾ ਹੁਣ ਜਾ ਕਿੱਧਰ ਨੂੰ ਰਹੀ ਆ ਇਹਨਾਂ ਕਲਾਕਾਰਾਂ ਦੀ ਜਾਣੀ ਉਹ ਸਾਰੇ ਹਾਕਮਾਂ ਦੇ ਹੱਕ 'ਚ ਖੜੇ ਨਾ ਉਹਨੂੰ ਅਸੀਂ ਕਲਾ ਹੀ ਨਹੀਂ ਕਹਿ ਸਕਦੇ ਲੋਕਾਂ ਨੂੰ ਕਿੰਨਾ ਭਰਮਾਇਆ ਅਸੀਂ ਉਹਨੂੰ ਦੱਸਣਾ ਸੀ ਇਹ ਗੱਲ ਵੀ ਆਹ ਜਿਹੜਾ ਸਾਡੇ ਸੈਲੋਂ ਵਾਲਾ ਹੁਣ ਆਹ ਮੰਡੀਆਂ ਖਤਮ ਕਰੀਆਂ ਇਹ ਠੀਕ ਹੈ ਸਾਡੇ ਮਜ਼ਦੂਰਾਂ ਦਾ ਜ਼ਿਆਦਾ ਕਰਤਾ ਟਰੱਕਾਂ ਵਾਲਿਆਂ ਦਾ ਜ਼ਿਆਦਾ ਕਰਤਾ ਉੱਥੇ ਕੋਈ ਵੀ ਜਾਣੀ ਸਾਰਿਆਂ ਦਾ ਸਾਰਾ ਰੁਜ਼ਗਾਰ ਖੁੱਸਦਾ ਇੱਕੋ ਹੀ ਬੰਦਾ ਉੱਥੇ ਕੰਮ ਕਰੀ ਜਾਂਦਾ ਸੈਲੋ 'ਚ ਅਸੀਂ ਉਹ ਰੁਜ਼ਗਾਰ ਨੂੰ ਬਚਾਉਣ ਖਾਤਰ ਤੁਰੇ ਹੋਏ ਹਾਂ ਕਿਉਂਕਿ ਇਸ ਤੋਂ ਬਾਅਦ ਸਾਡਾ ਭੁੱਖ ਨਾਲ ਹੀ ਟੱਕਰਾ ਹੋਊ ਤਾਂ ਸਾਡਾ ਕੋਈ ਗੁਜ਼ਾਰਾ ਨਹੀਂ ਬਣ ਸਕਦਾ ਅਸੀਂ ਇਸ ਕਰਕੇ ਉਹਨਾਂ ਨੂੰ ਸਵਾਲ ਕਰਨੇ ਨਾ ਕੋਈ ਉਹਨਾਂ ਨੇ ਕੁਝ ਨਹੀਂ ਕਰਨਾ ਨਾ ਅਸੀਂ ਰੋੜਾ ਮਾਰਨਾ ਨਾ ਕੋਈ ਗਾਲ ਦੇਣੀ ਨਾ ਮਾੜਾ ਸ਼ਬਦ ਬੋਲਣਾ ਅਸੀਂ ਸਿਰਫ ਸਵਾਲ ਪੁੱਛਣੇ ਨੇ ਉਹਨਾਂ ਤੋਂ ਇਹ ਸਵਾਲ ਵੀ ਨਹੀਂ ਸਾਨੂੰ ਪੁੱਛਣ ਦਿੰਦਾ ਇੱਥੋਂ ਦਾ ਪ੍ਰਸ਼ਾਸਨ ਹੈ ਜਿਹੜਾ ਉਹ ਕਹਿੰਦੇ ਕੁੱਟਾਂਗੇ ਵੀ ਮਾਰਾਂਗੇ ਵੀ ਪਰ ਰੋਣ ਨਹੀਂ ਦਿੰਦੇ ਸਾਨੂੰ ਰੋਣ ਨਹੀਂ ਦਿੰਦੇ ਅਸੀਂ ਰੋਣ ਵਾਸਤੇ ਆਏ ਸੀ 750 ਦੀ ਕਾਤਲ ਹੈ ਇੱਕ ਨੌਜਵਾਨ ਸ਼ੌਹਕਾਰਨ ਦੀ ਕਾਤਲ ਹੈ ਅਸੀਂ ਉਹਨਾਂ ਦੇ ਬੈਨ ਪਾਉਣੇ ਸੀ ਵੀ ਅਸੀਂ ਰੋਣੇ ਆ ਅਸੀਂ ਕਿਉਂ ਲੜਦੇ ਆ ਅਸੀਂ ਸੜਕਾਂ ਤੇ ਸਾਡਾ ਸ਼ੌਂਕ ਨਹੀਂ ਹੈਗਾ ਅਸੀਂ ਸੜਕਾਂ ਤੇ ਆਪਦੀਆਂ ਮੰਗਾਂ ਬਣਾਉਣ ਵਾਸਤੇ ਆਪਦਾ ਕਿੱਤਾ ਬਚਾਉਣ ਵਾਸਤੇ ਆਪਦੀ ਖੇਤੀ ਬਚਾਉਣ ਵਾਸਤੇ MSP ਬਚਾਉਣ ਵਾਸਤੇ ਅੱਜ ਖੇਤੀ ਘਾਟੇ ਦਾ ਧੰਦਾ ਕਿਵੇਂ ਇੱਥੋਂ ਦੀ ਸਰਕਾਰ ਰੌਲਾ ਪਾ ਰਹੀ ਹੈ ਬੇਰੁਜ਼ਗਾਰੀ ਦੀ ਭੰਨੀ ਹੋਈ ਨੌਜਵਾਨੀ ਵਿਦੇਸ਼ਾਂ ਦੀ ਧਰਤੀ ਵੱਲ ਰੁੱਖ ਕੀਤਾ ਹੋਇਆ ਹੈ ਜਿਹਨੂੰ ਪੰਜ ਦਰਿਆਵਾਂ ਦੀ ਧਰਤੀ ਕਿਹਾ ਜਿਹਨੂੰ ਸੋਨੇ ਦੀ ਚਿੜੀ ਕਿਹਾ ਰੰਗਲਾ ਪੰਜਾਬ ਕਿਹਾ ਅੱਜ ਸਾਡੇ ਨੌਜਵਾਨਾਂ ਦਾ ਤੇ ਤੋਂ ਮੋਹ ਭੰਗ ਕਿਉਂ ਹੋ ਗਿਆ ਕਿਉਂਕਿ ਕੁੱਲ ਅਦਾਰਾ ਜਿਹੜਾ ਉਹ ਇਹਨਾਂ ਨੇ ਕਾਰਪੋਰੇਟ ਘਰਾਣਿਆਂ ਨੂੰ ਦਿੱਤਾ ਹੈ ਤਾਂ ਕਰਕੇ ਅਸੀਂ ਆਪਦਾ ਪ੍ਰਦਰਸ਼ਨ ਕਰਨ ਆਏ ਆ ਇੱਥੇ ਰੋਸ ਕਰਨ ਆਏ ਆ ਤੇ ਇੱਥੋਂ ਦੀ ਸਮੇਂ ਦੀ ਹਕੂਮਤ ਇੱਥੋਂ ਦਾ ਪੁਲਿਸ ਪ੍ਰਸ਼ਾਸਨ ਡਾਂਗ ਦੇ ਨਾਲ ਸਾਨੂੰ ਜਵਾਨਬੰਦੀ ਕਰਦਾ ਸਾਨੂੰ ਬੋਲਣ ਨਹੀਂ ਦਿੰਦਾ ਸਾਨੂੰ ਗੱਲ ਨਹੀਂ ਦੱਸਣ ਦਿੰਦਾ ਇਸ ਕਰਕੇ ਅਸੀਂ ਇਹਦੀ ਨਿਖੇਧੀ ਕਰਦੇ ਆ ਇੱਥੋਂ ਦੇ ਬਠਿੰਡੇ ਦੇ ਪੁਲਿਸ ਪ੍ਰਸ਼ਾਸਨ ਦੀ ਜਿਹਨੇ ਕਿਹਾ ਵੀ ਇੱਕ ਪਾਸੇ ਤੁਸੀਂ ਸ਼ਾਂਤਮਈ ਪ੍ਰਦਰਸ਼ਨ ਕਰ ਲਿਓ ਰੋਸ ਕਰ ਲਿਓ ਸਾਨੂੰ ਅਧਿਕਾਰ ਹੈ ਇੱਥੇ ਜਮਹੂਰੀਅਤ ਹੈ ਇੱਥੇ ਜਿਹੜਾ ਜਮਹੂਰੀਅਤ ਦਾ ਰੌਲਾ ਪਾਇਆ ਜਾਂਦਾ ਹੈ ਇੱਥੇ ਆਜ਼ਾਦੀ ਦਾ ਰੌਲਾ ਪਾਇਆ ਜਾਂਦਾ ਹੈ ਇੱਥੇ ਆਜ਼ਾਦੀ ਇੱਥੇ ਗੱਲ ਕਹਿਣ ਵਾਸਤੇ ਲੋਕ ਆਏ ਨੇ ਦੱਸਣ ਵਾਸਤੇ ਆਏ ਨੇ ਜਿਹਦਾ ਜੇ ਡਾਕਟਰ ਕੋਲੇ ਉਹੀ ਜਾਊ ਜਿਹਦਾ ਪੇਟ ਦੁਖਦਾ ਹੋਊ ਜਿਹਦਾ ਬੁਖਾਰ ਹੋਊ ਜਿਹਨੂੰ ਉਹ ਅੱਜ ਜੇ ਡਾਕਟਰ ਕੋਲੇ ਜਾਊ ਫੇਰ ਹੀ ਉਹਦਾ ਹੱਲ ਹੋਊ ਅੱਜ ਸਾਨੂੰ ਇੱਥੇ ਗੱਲ ਦੱਸਣ ਤੋਂ ਵੀ ਰੋਕਿਆ ਗਿਆ ਹੈ ਲਗਾਤਾਰ ਤੁਹਾਡੇ ਨਾਲ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਆ ਇਹਨਾਂ ਤਸਵੀਰਾਂ ਦੇ ਵਿੱਚ ਕੀ ਕੁਝ ਸਾਹਮਣੇ ਆ ਰਿਹਾ ਹੰਸਰਾਜ ਹੰਸ ਦਾ ਵਿਰੋਧ ਕਰ ਰਹੀਆਂ ਕਿਸਾਨ ਜਥੇਬੰਦੀਆਂ ਤਾਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਪ੍ਰਸ਼ਾਸਨ ਦੇ ਨਾਲ ਬਹਿਸ ਹੁੰਦੇ ਤੁਹਾਨੂੰ ਦਿਖਾਇਆ ਗਿਆ ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ ਸਾਨੂੰ ਪ੍ਰਸ਼ਾਸਨ ਭਰੋਸਾ ਦੇ ਕੇ ਲਿਆਇਆ ਸੀ ਕਿ ਅਸੀਂ ਤੁਹਾਨੂੰ ਨੇੜੇ ਲੈ ਕੇ ਜਾਵਾਂਗੇ ਤੁਸੀਂ ਜਿਸ ਤਰ੍ਹਾਂ ਦਾ ਪ੍ਰਦਰਸ਼ਨ ਕਰਨਾ ਹੋਇਆ ਕਰ ਲਿਓ ਪਰ ਦੂਸਰੇ ਪਾਸੇ ਕਿਸਾਨ ਜਥੇਬੰਦੀਆਂ ਦਾ ਇਹ ਵੀ ਕਹਿਣਾ ਹੈ ਕਿ ਸਾਨੂੰ ਬਹੁਤਾ ਪਿੱਛੇ ਜਿਹੜਾ ਕਿ ਰੋਕ ਲਿਆ ਗਿਆ ਇਸ ਤੋਂ ਥੋੜੀ ਦੂਰੀ ਤੇ ਜੇਕਰ ਗੱਲ ਕੀਤੀ ਜਾਵੇ ਤਾਂ 100-200 ਮੀਟਰ ਦੀ ਦੂਰੀ ਤੇ ਹੰਸਰਾਜ ਹੰਸ ਨੇ ਆਉਣਾ ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿਉਂਕਿ ਇੱਕ ਪਾਸੇ ਪੰਜਾਬ ਦੀ ਪੁਲਿਸ ਪੰਜਾਬ ਦਾ ਪ੍ਰਸ਼ਾਸਨ ਖੜਾ ਹੋਇਆ ਤਾਂ ਦੂਸਰੇ ਪਾਸੇ ਕਿਸਾਨ ਜਥੇਬੰਦੀਆਂ ਖੜੀਆਂ ਹੋਈਆਂ ਨੇ ਕਿਉਂਕਿ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤਾਂ ਇਹਨਾਂ ਤਸਵੀਰਾਂ ਦੇ ਜ਼ਰੀਏ
ਹੋਰ ਵੀ ਬਹੁਤ ਕੁਝ ਬਿਆਨ ਹੋਊਗਾ। ਉਹ ਤਸਵੀਰਾਂ ਅਸੀਂ ਤੁਹਾਡੇ ਨਾਲ ਪਲ ਪਲ ਤੇ ਸਾਂਝੀਆਂ ਕਰਦੇ ਰਵਾਂਗੇ। ਹੈਲੋ ਆ ਭਰਾਵੋ ਸ਼ਹਿਰ ਵਾਸੀਆਂ ਨੂੰ ਅਸੀਂ ਦੱਸਣ ਲੱਗੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਾਡੇ ਨਾਲ ਇਹ ਲੁੱਟ ਖੋਹ ਕਰ ਰਹੇ ਨੇ ਤੇ ਤੁਹਾਡੀਆਂ ਦੁਕਾਨਾਂ ਦਾ ਇਹਨਾਂ ਨੇ ਭੋਗ ਪਾਉਂਦਾ ਨੇ ਸ਼ਬਦ ਲਾ ਲਓ ਮੇਰੇ ਜੇਲ੍ਹ ਆ ਬੈਰੀਕੇਡ ਕਰ ਲਾ ਕੀ ਮਤਲਬ ਆ ਬੈਰੀਕੇਡ ਕਰ ਲਾ ਕੀ ਮਤਲਬ ਆ ਬੈਰੀਕੇਡ ਕਰ ਲਾ ਕੀ ਮਤਲਬ ਬੈਰੀਕੇਡ ਕਰਨ ਦਾ ਮਤਲਬ ਇਹ ਸੁਣੋ ਪ੍ਰਚਾਰ ਕਰਾ ਰਹੇ ਹਾਂ ਅਸੀਂ ਮੁਲਕ ਨੂੰ ਮੋਦੀ ਦੇ ਹੱਕ ਦੇ ਵਿੱਚ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਛੋਟੀਆਂ ਨੌਕਰੀਆਂ ਜਾਣਗੀਆਂ ਭਾਜਪਾ ਸਰਕਾਰ ਮੁਰਦਾਬਾਦ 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 ਮੋਦੀ ਸਰਕਾਰ ਹਾਏ ਹਾਏ ਮੋਦੀ ਸਰਕਾਰ ਮੁਰਦਾਬਾਦ ਮੁਰਦਾਬਾਦ ਪੰਜਾਬ ਪੁਲਿਸ ਮੁਰਦਾਬਾਦ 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 ਪੰਜਾਬ ਪੁਲਿਸ ਮੁਰਦਾਬਾਦ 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 ਸਾਡੀ ਗੱਲ ਮੰਨਦੇ ਹੋ ਤੁਸੀਂ ਸਾਨੂੰ ਜਾਨੀ ਤੁਸੀਂ ਵਿਸ਼ਵਾਸ ਪ੍ਰਧਾਨ ਜੀ ਸੁਣੋ ਗੱਲ ਠੀਕ ਹੈ ਅਸੀਂ ਤੁਹਾਨੂੰ ਨਹੀਂ ਜਾਣਦੇ ਮੈਂ ਸਿਰਫ ਗੱਲ ਕਰਨੀ ਆਏ ਤੁਹਾਨੂੰ ਤੁਹਾਡੀ ਗੱਲ ਫੇ ਨੰਗੋ ਸਾਨੂੰ ਯਾਰ ਗੱਲ ਕਰਨੀ ਨਹੀਂ ਹੈਗੀ ਕਿਉਂ ਭਾਈ ਸਾਨੂੰ ਕਰੋ ਨਾ ਆਉਂਗੇ ਇਹ ਤੋਂ ਬਾਅਦ ਚ ਤਾਨਾਸ਼ਾਹੀ ਹੈ ਕਿੰਨਾ ਚਿਰ ਚ 2 ਮਿੰਟ ਤਾਂ ਹੋ ਗਏ ਬੁਲ ਤਾਂ 20 ਮਿੰਟ ਹੋ ਗਏ ਤਾਨਾਸ਼ਾਹੀ ਹੈ ਅਸੀਂ ਤੁਹਾਡੇ ਤੇ ਭਰੋਸਾ ਕਰਾਂਗੇ ਅਸੀਂ ਕਿਹਾ ਸੀ ਤੁਹਾਨੂੰ ਗੈਸ ਏਜੰਸੀ ਤੱਕ ਜਾਣ ਦਿਓ ਤੁਸੀਂ ਕਿਉਂ ਨਹੀਂ ਜਾਣਦੇ ਗੈਸ ਏਜੰਸੀ ਤੱਕ ਅਸੀਂ ਉੱਥੇ ਬੈਠ ਕੇ ਵਿਰੋਧ ਕਰਾਂਗੇ ਗੈਸ ਏਜੰਸੀ ਤੱਕ ਕਿਉਂ ਨਹੀਂ ਜਾਣ ਦਿੰਦੇ ਆ ਬੈਰੀਕੇਡ ਕਿਉਂ ਕੀਤੇ ਨੇ ਤੁਸੀਂ ਰਲੇ ਹੋਏ ਉਹਨਾਂ ਨਾਲ ਆਪਣੀ ਡਿਊਟੀ ਦੇ ਚੱਕਰ 'ਚ ਪੰਜਾਬ ਬਰਬਾਦ ਕਰ ਦਿਓਗੇ ਤੁਸੀਂ। ਸਾਡਾ ਭਰਾ ਮਰ ਗਿਆ ਹਰਿਆਣੇ 'ਚ ਸਭ ਕਰਨ ਵੱਲੋਂ ਮਾਰਿਆ ਭਾਜਪਾ ਨੇ ਵੱਲੋਂ ਮਾਰਿਆ ਬੋਲੇ ਨਹੀਂ ਅੱਜ ਤਾਂ ਹਰਿਆਣੇ ਵਾਲੇ ਕਹੂੰਗਾ ਵੀ ਡਿਊਟੀ ਦੇ ਵਿੱਚ ਅਸੀਂ ਡਿਊਟੀ ਦੇ ਵਿੱਚ ਵਿਗੜ ਪਾਇਆ ਨੇ ਕੱਲੀ ਡਿਊਟੀ ਖਾਤਰ ਨਾ ਦੇਖੋ ਪਛਤਾਓਗੇ ਜਿੱਤੇ ਸਾਰਾ ਕੁਝ ਇਹਨਾਂ ਨੇ ਲੁੱਟਿਆ ਤੁਸੀਂ ਰਹਿਣਾ ਤੁਹਾਡੇ ਕੋਲੇ ਵੀ ਕੱਖ ਨਹੀਂਗਾ ਸਾਨੂੰ ਤਾਂ ਲੁੱਟਣ ਲੱਗੇ ਰਹਿਣਾ ਤੁਹਾਡੇ ਕੋਲੇ ਵੀ ਕੱਖ ਨਹੀਂ ਮੁਰਦਾਬਾਦ ਮੁਰਦਾਬਾਦ ਬੀਜੇਪੀ ਦੀ ਚਲੋ ਖੜਾ ਪ੍ਰਸ਼ਾਸਨ ਮੁਰਦਾਬਾਦ ਮੁਰਦਾਬਾਦ ਬੀਜੇਪੀ ਦੀ ਝੂਠ ਖਾਣਾ ਪ੍ਰਸ਼ਾਸਨ ਮੁਰਦਾਬਾਦ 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 ਬੀਜੇਪੀ ਦਾ ਖਾਣਾ ਪ੍ਰਸ਼ਾਸਨ ਮੁਰਦਾਬਾਦ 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 ਉਹ ਭਾਈ ਜ਼ਮੀਨ ਤੇਰੀ ਵੀ ਜਾਊਗੀ ਪ੍ਰਸ਼ਾਸਨ ਮੁਰਦਾਬਾਦ ਜ਼ਮੀਨ ਤੇਰੀ ਵੀ ਜਾਣੀ ਹੈ ਤੁਹਾਡੀ ਵੀ ਜਾਣੀ ਹੈ ਪ੍ਰਸ਼ਾਸਨ ਮੁਰਦਾਬਾਦ ਬੀਜੇਪੀ ਦੀ ਚਗਲ ਖਾਣਾ ਪ੍ਰਸ਼ਾਸਨ ਮੁਰਦਾਬਾਦ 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 ਬੀਜੇਪੀ ਦੀ ਝੂਠ ਖਾਣਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ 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 ਬੀਜੇਪੀ ਦੀ ਦਵਾਈ ਮੁਰਦਾਬਾਦ ਮੁਰਦਾਬਾਦ ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ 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 ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ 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 ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ ਤਾਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਤਸਵੀਰਾਂ ਰਹਿਣ ਦਿਓ ਜਦੋਂ ਇਹ ਐਂ ਕਰਦੇ ਆ। ਆਪਣੇ ਦੋ ਅੱਗੋਂ ਨੂੰ ਨਿਕਲ ਦਿੰਦੇ ਰਹਿਣ ਦਿਓ ਇਹ ਗੱਲਬਾਤ ਨਹੀਂ ਕਰਦੇ ਪ੍ਰਧਾਨ ਜੀ ਗੱਲ ਸੁਣੋ ਇੱਧਰ ਇਹ ਪ੍ਰਧਾਨ ਜੀ ਗੱਲ ਸੁਣੋ ਪਹਿਲਾਂ ਗੱਲ ਸੁਣੋ ਵਿਸ਼ਵਾਸ ਰੱਖੋ ਠੀਕ ਹੈ ਤੁਸੀਂ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਆਪਣਾ ਕਰੋ ਅਸੀਂ ਬਿਲਕੁਲ ਡੈਮੋਕ੍ਰੈਟਿਕ ਤਰੀਕੇ ਨਾਲ ਤੁਹਾਨੂੰ ਪਰ ਧੱਕਾ ਮੁੱਕੀ ਚ ਕੋਈ ਮੈਂ ਨਹੀਂ ਕਰਦਾ ਹਾਂ ਡਿਪਟੀ ਸਾਹਿਬ ਨੂੰ ਬੁਲਾਓ ਡੀਐਸਪੀ ਸਾਹਿਬ ਤਾਂ ਬਿਲਕੁਲ ਜਿਹੜੀ ਕਿ ਸਹਿਮਤੀ ਬਣੀ ਆ ਕਿਤੇ ਨਾ ਕਿਤੇ ਜਾ ਕੇ ਕਾਫੀ ਜਦੋਜਹਿਦ ਤੋਂ ਬਾਅਦ ਜਿਹੜੀ ਸਹਿਮਤੀ ਆ ਉਹ ਬਣਦੀ ਨਜ਼ਰ ਆਈ ਆ। ਹੰਸਰਾਜ ਹੰਸ ਦੇ ਨਾਲ ਜਿਹੜੀ ਕਿ ਇੱਕ ਤਰ੍ਹਾਂ ਦੀ ਜਿਹੜੀ ਕਿ ਪ੍ਰਦਰਸ਼ਨ ਕਰਨ ਦੀ ਇੱਥੇ ਗੱਲ ਆ ਜਿਹੜੀ ਕਿ ਹੋ ਰਹੀ ਆ ਹੰਸਰਾਜ ਹੰਸ ਦੇ ਆਉਣ ਤੇ। ਤਾਂ ਦੂਸਰੇ ਪਾਸੇ ਜਿਹੜਾ ਕਿ ਇੱਕ ਤਰ੍ਹਾਂ ਦੀ ਜਿਹੜੀ ਕਿ ਸਹਿਮਤੀ ਆ ਉਹ ਬਣਦੀ ਨਜ਼ਰ ਆ ਰਹੀ ਆ। ਤਾਂ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਕਹਿ ਕੇ ਲਿਆਂਦਾ ਗਿਆ ਸੀ ਕਿ ਅਸੀਂ ਭਰੋਸੇ ਦੇ ਵਿੱਚ ਤੁਹਾਨੂੰ ਲੈ ਕੇ ਚੱਲੇ ਹਾਂ ਤਾਂ ਅਸੀਂ ਅੱਗੇ ਲਿਜਾ ਕੇ ਤੁਹਾਨੂੰ ਬਿਠਾ ਦੇਵਾਂਗੇ ਜਿੱਥੇ ਤੁਸੀਂ ਕਹੋਗੇ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਬੈਕ ਸਾਈਡ ਤੇ ਕਿਸਾਨ ਆਗੂ ਨੇ, ਨਾਲ ਪ੍ਰਸ਼ਾਸਨ ਹੈ ਜਿਹੜਾ ਕਿ ਇੱਕ ਤਰ੍ਹਾਂ ਦਾ ਪ੍ਰਦਰਸ਼ਨ ਹੈ ਉਹਨਾਂ ਦੇ ਵੱਲੋਂ ਕਰਨਾ ਵਾ। ਅਸੀਂ ਚੱਕੀ ਤੋਂ ਪਿੱਛੇ ਬਹਿ ਜਾਾਂਗੇ, ਜਿਹੜੀ ਆਟਾ ਚੱਕੀ ਅਸੀਂ ਠੰਡੇ ਚ ਗਏ ਉਰਲੇ ਪਾਸੇ ਬੈਠੇ ਨਾਲ ਹੀ ਸੀ ਇਹ ਕੀ ਕਰਤਾ ਉੱਥੇ ਸੀ ਆਪਦੇ ਆਪਣਾ ਜਜ਼ਬਾਤ ਹੈ ਜਿਹੜਾ ਉਹ ਆਪਣਾ ਦੱਸੇ। ਬੀਬੀ ਵਾਲੇ ਚੌਂਕ 'ਚ ਖੜਦੇ ਰਹੀਆਂ ਸਮਝੋ ਤੁਸੀਂ ਸਾਡੇ ਆਪਦੇ ਹੋ। ਅਸੀਂ ਸਾਡੇ ਆਪ ਤੁਸੀਂ ਸਾਡੇ ਆਪ ਨਹੀਂ, ਪਰ ਜਿੰਨਾ ਪੇਸ਼ੈਂਸ ਲੈਵਲ ਹੈ ਬਹੁਤ ਵੱਡਾ ਹੈ। ਤੁਸੀਂ ਗੁਲਾਮੀ ਚੋਂ ਅਸੀਂ ਤੁਹਾਨੂੰ ਮੇਰੇ ਗੱਲ ਸੁਣ ਉਹਦਾ ਪਰ ਮੇਰੀ ਬੇਇੱਜ਼ਤੀ ਕਰਾ ਦੇ ਨਹੀਂ ਕਰਾਉਂਦੇ। ਮੇਰੀ ਬੇਇੱਜ਼ਤੀ ਜੇ ਬੇਇੱਜ਼ਤੀ ਹੋਏ ਮੁੜ ਕੇ ਸਾਡੇ ਨਾਲ ਗੱਲ ਨਾ ਕਰਿਓ ਤੁਸੀਂ। ਗੱਲ ਤਾਂ ਇੱਥੇ ਹੀ ਆਉਂਦੀ ਆ, ਤੁਹਾਡੇ ਤੇ ਵਿਸ਼ਵਾਸ ਕਰੀ ਜਾਂਦੇ, ਸਾਡੇ ਤੇ ਤੁਹਾਨੂੰ ਵਿਸ਼ਵਾਸ ਡਾਂਗ ਨਹੀਂ। ਹੈਗੀ ਆ, ਬਸ ਤੁਹਾਡੇ ਫੇਰ ਤੇ ਸਾਡੇ ਤੇ ਆਹੋ ਫਿਰ ਤੁਹਾਨੂੰ ਕੋਲ ਹੈਗੀ ਸਿੱਟੀਆਂ ਗੋਲੀਆਂ ਉੱਥੇ ਵੀ ਤਾਂ ਚਲਾਈਆਂ ਨੇ, ਤੁਹਾਡੇ ਕੋਲੇ ਵੀ ਡਾਂਗ ਹੈਗੀ ਆ, ਸੌਖੇ ਤਰੀਕੇ ਨਾਲ ਪੇਸ਼ ਕਰੋ। ਮੀਡੀਆ ਚ ਆਏ ਖਨੌਰੀ ਚ ਨਿਕਲੀਆਂ ਨਹੀਂ। ਹਾਂ, ਡਾਂਗ ਹੈਗੀ ਆ, ਤੁਹਾਡੇ ਕੋਲ ਡਾਂਗ ਹੈਗੀ ਆ। ਲੋਕਾਂ ਦੀ ਜਵਾਨ ਜ਼ਮੀਰਾਂ ਹੈਗੀਆਂ ਉਹਨਾਂ ਦੀਆਂ, ਜਿਨ੍ਹਾਂ ਦਾ ਬਚਾਅ ਕਰੀ ਜਾਂਦੇ ਆ ਉਹ ਸਾਡੇ ਆਪ ਦੇ ਨਾ ਆਏ ਨਹੀਂ ਪਤਾ। ਇੱਥੇ ਹੰਸਰਾਜ ਹੰਸ ਇੱਥੇ ਅੱਜ ਭਾਜ ਉਹਦਾ ਤੜਕੇ ਨੂੰ ਪਤਾ ਦੂਜੇ ਪਾਸੇ ਵਗ ਗਏ। ਸਾਡੇ ਨਾਲ ਰੋਜ਼ ਉਹ ਤਾਂ ਆਪਾਂ ਤੋਂ ਜਮਾ ਹੀ ਖਤਮ ਹੋਏ ਪਏ ਨੇ, ਉਹਨਾਂ ਦੀਆਂ ਜ਼ਮੀਰਾਂ ਵੀ ਖਤਮ ਹੋਈਆਂ ਪਈਆਂ। ਉਹਨਾਂ ਦੇ ਕਿਹੜੇ ਤਵਾਰੀਆਂ ਵਿਸ਼ਵਾਸ ਹੈ, ਉਹਨਾਂ ਦੇ ਬਚਾਅ ਕਰੀ ਜਾਂਦੇ ਆ। ਇਹ ਤਾਂ ਕਿਸੇ ਦੇਸ਼ 'ਚ ਵੀ ਜਾਂਦੇ ਆ, ਜਮਹੂਰੀਅਤ ਹੈਗੀ, ਬੋਲ ਸਕਦੇ, ਅਸੀਂ ਖੜ ਸਕਦੇ ਆ, ਅਸੀਂ ਉਹਨਾਂ ਨੂੰ ਸਵਾਲ ਪੁੱਛ ਸਕਦੇ ਆ। ਉਹਨਾਂ ਦਾ ਕਿੰਨਾ ਫਿਕਰ ਜਾਗਦਾ ਹੈ, ਕਿੰਨਾ ਸਾਡਾ ਫਿਕਰ ਆ ਪ੍ਰੋਗਰਾਮ ਸਾਡੇ ਹੰਸਰਾਜ 700 ਕਤਲਾਂ ਨੂੰ ਦਾ। ਸਵਾਲ ਕਰਨ ਦਾ ਸੀ ਬਈ ਜੋ ਕੁਝ ਇੱਥੇ ਚੱਲ ਰਿਹਾ ਹੈ, ਕੀ ਤੁਸੀਂ ਉਹਦੇ ਨਾਲ ਸਹਿਮਤ ਹੋ? ਇੱਕ ਕਲਾਕਾਰ ਆ ਉਹ, ਕਲਾ ਉਹ ਹੁੰਦੀ ਆ ਜਿਹੜੀ ਲੋਕਾਂ ਵਾਸਤੇ ਹੋਵੇ। ਉਹਨਾਂ ਦੀ ਕਲਾ ਹੁਣ ਜਾ ਕਿੱਧਰ ਨੂੰ ਰਹੀ ਆ ਇਹਨਾਂ ਕਲਾਕਾਰਾਂ ਦੀ? ਜਾਣੀ ਉਹ ਸਾਰੇ ਹਾਕਮਾਂ ਦੇ ਹੱਕ 'ਚ ਖੜੇ ਨੇ, ਉਹਨੂੰ ਅਸੀਂ ਕਲਾ ਹੀ ਨਹੀਂ ਕਹਿ ਸਕਦੇ। ਲੋਕਾਂ ਨੂੰ ਕਿੰਨਾ ਭਰਮਾਇਆ, ਅਸੀਂ ਉਹਨੂੰ ਦੱਸਣਾ ਸੀ ਇਹ ਗੱਲ ਵੀ ਆਹ ਜਿਹੜਾ ਸਾਡੇ ਸੈਲੋਂ ਵਾਲਾ ਹੁਣ ਆਹ ਮੰਡੀਆਂ ਖਤਮ ਕਰੀਆਂ ਇਹ ਠੀਕ ਹੈ। ਸਾਡੇ ਮਜ਼ਦੂਰਾਂ ਦਾ ਜ਼ਿਆਦਾ ਕਰਤਾ, ਟਰੱਕਾਂ ਵਾਲਿਆਂ ਦਾ ਜ਼ਿਆਦਾ ਕਰਤਾ। ਉੱਥੇ ਕੋਈ ਵੀ ਜਾਣੀ ਸਾਰਿਆਂ ਦਾ ਸਾਰਾ ਰੁਜ਼ਗਾਰ ਖੁੱਸਦਾ, ਇੱਕੋ ਹੀ ਬੰਦਾ ਉੱਥੇ ਕੰਮ ਕਰੀ ਜਾਂਦਾ ਸੈਲੋ 'ਚ। ਅਸੀਂ ਉਹ ਰੁਜ਼ਗਾਰ ਨੂੰ ਬਚਾਉਣ ਖਾਤਰ ਤੁਰੇ ਹੋਏ ਹਾਂ, ਕਿਉਂਕਿ ਇਸ ਤੋਂ ਬਾਅਦ ਸਾਡਾ ਭੁੱਖ ਨਾਲ ਹੀ ਟੱਕਰਾ ਹੋਊ ਤਾਂ ਸਾਡਾ ਕੋਈ ਗੁਜ਼ਾਰਾ ਨਹੀਂ ਬਣ ਸਕਦਾ। ਅਸੀਂ ਇਸ ਕਰਕੇ ਉਹਨਾਂ ਨੂੰ ਸਵਾਲ ਕਰਨੇ ਨਾ, ਕੋਈ ਉਹਨਾਂ ਨੇ ਕੁਝ ਨਹੀਂ ਕਰਨਾ, ਨਾ ਅਸੀਂ ਰੋੜਾ ਮਾਰਨਾ, ਨਾ ਕੋਈ ਗਾਲ ਦੇਣੀ ਆ, ਨਾ ਮਾੜਾ ਸ਼ਬਦ ਬੋਲਣਾ। ਅਸੀਂ ਸਿਰਫ ਸਵਾਲ ਪੁੱਛਣੇ ਨੇ ਉਹਨਾਂ ਤੋਂ। ਇਹ ਸਵਾਲ ਵੀ ਨਹੀਂ ਸਾਨੂੰ ਪੁੱਛਣ ਦਿੰਦਾ ਇੱਥੋਂ ਦਾ ਪ੍ਰਸ਼ਾਸਨ ਹੈ ਜਿਹੜਾ। ਉਹ ਕਹਿੰਦੇ ਕੁੱਟਾਂਗੇ ਵੀ, ਮਾਰਾਂਗੇ ਵੀ, ਪਰ ਰੋਣ ਨਹੀਂ ਦਿੰਦੇ। ਸਾਨੂੰ ਰੋਣ ਨਹੀਂ ਦਿੰਦੇ, ਅਸੀਂ ਰੋਣ ਵਾਸਤੇ ਆਏ ਸੀ। 750 ਦੀ ਕਾਤਲ ਹੈ, ਇੱਕ ਨੌਜਵਾਨ ਸ਼ਾਹੂਕਾਰਨ ਦੀ ਕਾਤਲ ਹੈ। ਅਸੀਂ ਉਹਨਾਂ ਦੇ ਬੈਨ ਪਾਉਣੇ ਸੀ ਵੀ ਅਸੀਂ ਰੋਣੇ ਆ, ਅਸੀਂ ਕਿਉਂ ਲੜਦੇ ਆ। ਅਸੀਂ ਸੜਕਾਂ ਤੇ, ਸਾਡਾ ਸ਼ੌਂਕ ਨਹੀਂ ਹੈਗਾ। ਅਸੀਂ ਸੜਕਾਂ ਤੇ ਆਪਦੀਆਂ ਮੰਗਾਂ ਬਣਾਉਣ ਵਾਸਤੇ, ਆਪਦਾ ਕਿੱਤਾ ਬਚਾਉਣ ਵਾਸਤੇ, ਆਪਦੀ ਖੇਤੀ ਬਚਾਉਣ ਵਾਸਤੇ, MSP ਬਚਾਉਣ ਵਾਸਤੇ। ਅੱਜ ਖੇਤੀ ਘਾਟੇ ਦਾ ਧੰਦਾ ਕਿਵੇਂ ਇੱਥੋਂ ਦੀ ਸਰਕਾਰ ਰੌਲਾ ਪਾ ਰਹੀ ਹੈ। ਬੇਰੁਜ਼ਗਾਰੀ ਦੀ ਭੰਨੀ ਹੋਈ ਨੌਜਵਾਨੀ ਵਿਦੇਸ਼ਾਂ ਦੀ ਧਰਤੀ ਵੱਲ ਰੁੱਖ ਕੀਤਾ ਹੋਇਆ ਹੈ, ਜਿਹਨੂੰ 5 ਦਰਿਆਵਾਂ ਦੀ ਧਰਤੀ ਕਿਹਾ, ਜਿਹਨੂੰ ਸੋਨੇ ਦੀ ਚਿੜੀ ਕਿਹਾ, ਰੰਗਲਾ ਪੰਜਾਬ ਕਿਹਾ। ਅੱਜ ਸਾਡੇ ਨੌਜਵਾਨਾਂ ਦਾ ਤੋਂ ਮੋਹ ਭੰਗ ਕਿਉਂ ਹੋ ਗਿਆ? ਕਿਉਂਕਿ ਕੁੱਲ ਅਦਾਰਾ ਜਿਹੜਾ ਉਹ ਇਹਨਾਂ ਨੇ ਕਾਰਪੋਰੇਟ ਘਰਾਣਿਆਂ ਨੂੰ ਦਿੱਤਾ ਹੈ। ਤਾਂ ਕਰਕੇ ਅਸੀਂ ਆਪਦਾ ਪ੍ਰਦਰਸ਼ਨ ਕਰਨ ਆਏ ਆ, ਇੱਥੇ ਰੋਸ ਕਰਨ ਆਏ ਆ। ਤੇ ਇੱਥੋਂ ਦੀ ਸਮੇਂ ਦੀ ਹਕੂਮਤ, ਇੱਥੋਂ ਦਾ ਪੁਲਿਸ ਪ੍ਰਸ਼ਾਸਨ ਡਾਂਗ ਦੇ ਨਾਲ ਸਾਨੂੰ ਜਵਾਨਬੰਦੀ ਕਰਦਾ, ਸਾਨੂੰ ਬੋਲਣ ਨਹੀਂ ਦਿੰਦਾ, ਸਾਨੂੰ ਗੱਲ ਨਹੀਂ ਦੱਸਣ ਦਿੰਦਾ। ਇਸ ਕਰਕੇ ਅਸੀਂ ਇਹਦੀ ਨਿਖੇਧੀ ਕਰਦੇ ਆ ਇੱਥੋਂ ਦੇ ਬਠਿੰਡੇ ਦੇ ਪੁਲਿਸ ਪ੍ਰਸ਼ਾਸਨ ਦੀ, ਜਿਹਨੇ ਕਿਹਾ ਵੀ ਇੱਕ ਪਾਸੇ ਤੁਸੀਂ ਸ਼ਾਂਤਮਈ ਪ੍ਰਦਰਸ਼ਨ ਕਰ ਲਿਓ, ਰੋਸ ਕਰ ਲਿਓ, ਸਾਨੂੰ ਅਧਿਕਾਰ ਹੈ। ਇੱਥੇ ਜਮਹੂਰੀਅਤ ਹੈ, ਇੱਥੇ ਜਿਹੜਾ ਜਮਹੂਰੀਅਤ ਦਾ ਰੌਲਾ ਪਾਇਆ ਜਾਂਦਾ ਹੈ, ਇੱਥੇ ਆਜ਼ਾਦੀ ਦਾ ਰੌਲਾ ਪਾਇਆ ਜਾਂਦਾ ਹੈ। ਆਹ ਇੱਥੇ ਆਜ਼ਾਦੀ, ਇੱਥੇ ਗੱਲ ਕਹਿਣ ਵਾਸਤੇ ਲੋਕ ਆਏ ਨੇ, ਦੱਸਣ ਵਾਸਤੇ ਆਏ ਨੇ। ਜਿਹਦਾ ਜੇ ਡਾਕਟਰ ਕੋਲੇ ਉਹੀ ਜਾਊ ਜਿਹਦਾ ਪੇਟ ਦੁਖਦਾ ਹੋਊ, ਜਿਹਦਾ ਬੁਖਾਰ ਹੋਊ, ਜਿਹਨੂੰ ਉਹ ਅੱਜ ਜੇ ਡਾਕਟਰ ਕੋਲੇ ਜਾਊ ਫੇਰ ਹੀ ਉਹਦਾ ਹੱਲ ਹੋਊ। ਅੱਜ ਸਾਨੂੰ ਇੱਥੇ ਗੱਲ ਦੱਸਣ ਤੋਂ ਵੀ ਰੋਕਿਆ ਗਿਆ ਹੈ। ਲਗਾਤਾਰ ਤੁਹਾਡੇ ਨਾਲ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਆ। ਇਹਨਾਂ ਤਸਵੀਰਾਂ ਦੇ ਵਿੱਚ ਕੀ ਕੁਝ ਸਾਹਮਣੇ ਆ ਰਿਹਾ। ਹੰਸਰਾਜ ਹੰਸ ਦਾ ਵਿਰੋਧ ਕਰ ਰਹੀਆਂ ਕਿਸਾਨ ਜਥੇਬੰਦੀਆਂ, ਤਾਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਪ੍ਰਸ਼ਾਸਨ ਦੇ ਨਾਲ ਬਹਿਸ ਹੁੰਦੇ ਤੁਹਾਨੂੰ ਦਿਖਾਇਆ ਗਿਆ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ ਸਾਨੂੰ ਪ੍ਰਸ਼ਾਸਨ ਭਰੋਸਾ ਦੇ ਕੇ ਲਿਆਇਆ ਸੀ ਕਿ ਅਸੀਂ ਤੁਹਾਨੂੰ ਨੇੜੇ ਲੈ ਕੇ ਜਾਵਾਂਗੇ, ਤੁਸੀਂ ਜਿਸ ਤਰ੍ਹਾਂ ਦਾ ਪ੍ਰਦਰਸ਼ਨ ਕਰਨਾ ਹੋਇਆ ਕਰ ਲਿਓ। ਪਰ ਦੂਸਰੇ ਪਾਸੇ ਕਿਸਾਨ ਜਥੇਬੰਦੀਆਂ ਦਾ ਇਹ ਵੀ ਕਹਿਣਾ ਹੈ ਕਿ ਸਾਨੂੰ
ਬਹੁਤਾ ਪਿੱਛੇ ਜਿਹੜਾ ਕਿ ਰੋਕ ਲਿਆ ਗਿਆ। ਇਸ ਤੋਂ ਥੋੜੀ ਦੂਰੀ ਤੇ ਜੇਕਰ ਗੱਲ ਕੀਤੀ ਜਾਵੇ ਤਾਂ 100-200 ਮੀਟਰ ਦੀ ਦੂਰੀ ਤੇ ਹੰਸਰਾਜ ਹੰਸ ਨੇ ਆਉਣਾ ਹੈ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਇੱਕ ਪਾਸੇ ਪੰਜਾਬ ਦੀ ਪੁਲਿਸ, ਪੰਜਾਬ ਦਾ ਪ੍ਰਸ਼ਾਸਨ ਖੜਾ ਹੋਇਆ ਤਾਂ ਦੂਸਰੇ ਪਾਸੇ ਕਿਸਾਨ ਜਥੇਬੰਦੀਆਂ ਖੜੀਆਂ ਹੋਈਆਂ ਨੇ। ਕਿਉਂਕਿ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤਾਂ ਇਹਨਾਂ ਤਸਵੀਰਾਂ ਦੇ ਜ਼ਰੀਏ ਹੋਰ ਵੀ ਬਹੁਤ ਕੁਝ ਬਿਆਨ ਹੋਊਗਾ। ਉਹ ਤਸਵੀਰਾਂ ਅਸੀਂ ਤੁਹਾਡੇ ਨਾਲ ਪਲ-ਪਲ ਤੇ ਸਾਂਝੀਆਂ ਕਰਦੇ ਰਵਾਂਗੇ। ਹੈਲੋ ਆ ਭਰਾਵੋ, ਸ਼ਹਿਰ ਵਾਸੀਆਂ ਨੂੰ ਅਸੀਂ ਦੱਸਣ ਲੱਗੇ ਹਾਂ, ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਾਡੇ ਨਾਲ ਇਹ ਲੁੱਟ ਖੋਹ ਕਰ ਰਹੇ ਨੇ ਤੇ ਧਰਤੀ ਦੇ ਦੁਕਾਨਦਾਰ ਵਾਲੇ ਨੇ ਬਹੁਤ ਸ਼ਬਦ ਲਾ ਲਓ, ਸ਼ਬਦ ਲਾਓ ਮੇਰੇ ਜੇ ਆ ਬੈਰੀਕੇਡ ਕਰਨ ਲੱਗੀ ਆ ਬੈਰੀਕੇਡ ਕਰਨ ਲੱਗੀ ਰੋਕਦੇ ਭੇਜੋ ਕਿਉਂ ਨਹੀਂ ਆ ਬੈਰੀਕੇਡ ਕਰਨ ਲੱਗੀ ਬੈਰੀਕੇਡ ਕਰਨ ਦਾ ਮਤਲਬ ਇਹ ਸੁਣੋ, ਪ੍ਰਚਾਰ ਕਰਾ ਰਹੇ ਹਾਂ ਅਸੀਂ ਮੁਲਕ ਨੂੰ ਮੋਦੀ ਦੇ ਹੱਕ ਦੇ ਵਿੱਚ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਛੋਟੀਆਂ ਨੌਕਰੀਆਂ ਜਾਣਗੀਆਂ। ਮੈਂ ਕਿਹਾ ਮੁਲਕ ਵਿਕਣਾ ਵੀ ਮੈਂ ਕਿਹਾ ਨੌਕਰੀਆਂ ਵਿਕਣਾ ਜਾ ਭਾਜਪਾ ਸਰਕਾਰ ਮਰਦਾਬਾਦ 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 ਮੋਦੀ ਸਰਕਾਰ ਹਾਏ ਹਾਏ ਮੋਦੀ ਸਰਕਾਰ ਮਰਦਾਬਾਦ ਮਰਦਾਬਾਦ ਪੰਜਾਬ ਪੁਲਿਸ ਮਰਦਾਬਾਦ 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 ਪੰਜਾਬ ਪੁਲਿਸ ਮਰਦਾਬਾਦ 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 ਤੁਹਾਡੀ ਗੱਲ ਮੰਨਦੇ ਹੋ ਤੁਸੀਂ ਸਾਨੂੰ ਤੁਸੀਂ ਵਿਸ਼ਵਾਸ ਪ੍ਰਧਾਨ ਜੀ ਸੁਣੋ ਗੱਲ ਠੀਕ ਹੈ, ਅਸੀਂ ਤੁਹਾਨੂੰ ਉੱਥੋਂ ਤਾਂ ਹੀ ਜਾਣਦੇ ਹਾਂ। ਐਸਪੀ ਸਾਹਿਬ ਦਾ ਮੈਂ ਸਿਰਫ ਗੱਲ ਕਰਨੀ ਆਇਆ ਮੈਂ ਤੁਹਾਨੂੰ ਤੁਹਾਡੀ ਗੱਲ ਫੇ ਨੰਗੋ ਹਮ ਯਾਰ ਗੱਲ ਕਰਨੀ ਨਹੀਂ ਹੈਗੀ ਹਾਂ ਭਾਈ ਹਮ ਕਰੋ ਲਗਾਓਗੇ ਇਹ ਤੋਂ ਬਾਅਦ ਚ ਤਾਨਾਸ਼ਾਹੀ ਹੈ ਕਿੰਨਾ ਚਿਰ ਚ 2 ਮਿੰਟ ਤਾਂ ਹੋ ਗਏ ਬੁਲਟ 20 ਮਿੰਟ ਹੋ ਗਏ ਅਸੀਂ ਤੁਹਾਡੇ ਤੇ ਭਰੋਸਾ ਕਰਾਂਗੇ। ਅਸੀਂ ਕਿਹਾ ਸੀ ਤੁਹਾਨੂੰ ਗੈਸ ਏਜੰਸੀ ਤੱਕ ਜਾਣ ਦਿਓ, ਤੁਸੀਂ ਕਿਉਂ ਨਹੀਂ ਜਾਣ ਦਿੰਦੇ ਗੈਸ ਏਜੰਸੀ ਤੱਕ? ਅਸੀਂ ਉੱਥੇ ਬੈਠ ਕੇ ਵਿਰੋਧ ਕਰਾਂਗੇ, ਗੈਸ ਏਜੰਸੀ ਤੱਕ ਕਿਉਂ ਨਹੀਂ ਜਾਣ ਦਿੰਦੇ? ਆਹ ਬੈਰੀਕੇਡ ਕਿਉਂ ਕੀਤੇ ਨੇ? ਤੁਸੀਂ ਰਲੇ ਹੋਏ ਉਹਨਾਂ ਨਾਲ। ਆਪਣੀ ਡਿਊਟੀ ਦੇ ਚੱਕਰ 'ਚ ਪੰਜਾਬ ਬਰਬਾਦ ਕਰ ਦਿਓਗੇ ਤੁਸੀਂ। ਸਾਡਾ ਭਰਾ ਮਰ ਗਿਆ ਹਰਿਆਣੇ 'ਚ, ਸਭ ਕਰਨ ਵੱਲੋਂ ਮਾਰਿਆ, ਭਾਜਪਾ ਨੇ ਵੱਲੋਂ ਮਾਰਿਆ। ਬੋਲੇ ਨਹੀਂ ਅੱਜ ਜਦੋਂ ਹਰਿਆਣੇ ਵਾਲੇ ਕਹੂੰਗਾ ਵੀ ਡਿਊਟੀ ਦੇ ਵਿੱਚ ਅਸੀਂ ਡਿਊਟੀ ਦੇ ਵਿੱਚ ਵਿਗੜ ਪਾਇਆ ਨੇ, ਕੱਲੀ ਡਿਊਟੀ ਖਾਤਰ ਨਾ ਦੇਖੋ, ਪਛਤਾਓਗੇ ਜਿੱਦੇ ਸਾਰਾ ਕੁਝ ਇਹਨਾਂ ਨੇ ਦੇਖੋ ਲੁੱਟਿਆ। ਤੁਸੀਂ ਰਹਿਣਾ ਤੁਹਾਡੇ ਕੋਲੇ ਵੀ ਕੱਖ ਨਹੀਂਗਾ, ਸਾਨੂੰ ਤਾਂ ਲੁੱਟਣ ਲੱਗੇ, ਰਹਿਣਾ ਤੁਹਾਡੇ ਕੋਲੇ ਵੀ ਕੱਖ ਨਹੀਂ। ਮਰਦਾਬਾਦ ਮਰਦਾਬਾਦ ਬੀਜੇਪੀ ਦੀ ਚਾਲੋ ਖੜਾ ਪ੍ਰਸ਼ਾਸਨ ਮੁਰਦਾਬਾਦ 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 ਬੀਜੇਪੀ ਦੀ ਝੂਠ ਖੜਾ ਪ੍ਰਸ਼ਾਸਨ ਮੁਰਦਾਬਾਦ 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 ਬੀਜੇਪੀ ਦਾ ਖੜਾ ਪ੍ਰਸ਼ਾਸਨ ਮੁਰਦਾਬਾਦ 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 ਉਹ ਭਾਈ ਜ਼ਮੀਨ ਤੇਰੀ ਵੀ ਜਾਊਗੀ, ਪ੍ਰਸ਼ਾਸਨ ਮੁਰਦਾਬਾਦ ਜ਼ਮੀਨ ਤੇਰੀ ਵੀ ਜਾਣੀ ਹੈ, ਤੁਹਾਡੀ ਵੀ ਜਾਣੀ ਹੈ। ਪ੍ਰਸ਼ਾਸਨ ਮੁਰਦਾਬਾਦ ਬੀਜੇਪੀ ਦੀ ਚਾਲ ਖੜਾ ਪ੍ਰਸ਼ਾਸਨ ਮੁਰਦਾਬਾਦ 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 ਬੀਜੇਪੀ ਦੀ ਝੂਠ ਖੜਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ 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 ਬੀਜੇਪੀ ਦੀ ਝੂਠ ਖੜਾ ਪੁਲਿਸ ਪ੍ਰਸ਼ਾਸਨ ਮਰਦਾਬਾਦ ਮਰਦਾਬਾਦ ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ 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 ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ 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 ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ ਤਾਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਤਾਂ ਤਸਵੀਰਾਂ ਰਹਿਣ ਦਿਓ, ਜਦੋਂ ਇਹ ਐਂ ਕਰਦੇ ਆ। ਆਪਣੇ ਦੋ ਅੱਗੋਂ ਨੂੰ ਨਹੀਂ ਨਿਕਲ ਦਿੰਦੇ, ਰਹਿਣ ਦਿਓ, ਇਹ ਗੱਲਬਾਤ ਨਹੀਂ ਕਰਦੇ। ਪ੍ਰਧਾਨ ਜੀ ਗੱਲ ਸੁਣੋ, ਇੱਧਰ ਇਹ ਪ੍ਰਧਾਨ ਜੀ ਗੱਲ ਸੁਣੋ, ਪਹਿਲਾਂ ਗੱਲ ਸੁਣੋ। ਵਿਸ਼ਵਾਸ ਰੱਖੋ, ਠੀਕ ਹੈ, ਤੁਸੀਂ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਆਪਣਾ ਕਰੋ, ਅਸੀਂ ਬਿਲਕੁਲ ਡੈਮੋਕ੍ਰੈਟਿਕ ਤਰੀਕੇ ਨਾਲ ਤੁਹਾਨੂੰ ਪਰ ਧੱਕਾ ਮੁੱਕੀ ਚ ਕੋਈ ਮੈਂ ਨਹੀਂ ਕਰਦਾ। ਹਾਂ ਡਿਪਟੀ ਸਾਹਿਬ ਨੂੰ ਬੁਲਾਓ, ਡੀਐਸਪੀ ਸਾਹਿਬ। ਤਾਂ ਬਿਲਕੁਲ ਜਿਹੜੀ ਕਿ ਸਹਿਮਤੀ ਬਣੀ ਆ, ਕਿਤੇ ਨਾ ਕਿਤੇ ਜਾ ਕੇ ਕਾਫੀ ਜਦੋਜਹਿਦ ਤੋਂ ਬਾਅਦ
ਜਿਹੜੀ ਸਹਿਮਤੀ ਆ ਉਹ ਬਣਦੀ ਨਜ਼ਰ ਆਈ ਆ। ਹੰਸਰਾਜ ਹੰਸ ਦੇ ਨਾਲ ਜਿਹੜੀ ਕਿ ਇੱਕ ਤਰ੍ਹਾਂ ਦੀ ਜਿਹੜੀ ਕਿ ਪ੍ਰਦਰਸ਼ਨ ਕਰਨ ਦੀ ਇੱਥੇ ਗੱਲ ਆ ਜਿਹੜੀ ਕਿ ਹੋ ਰਹੀ ਆ ਹੰਸਰਾਜ ਹੰਸ ਦੇ ਆਉਣ ਤੇ, ਤਾਂ ਦੂਸਰੇ ਪਾਸੇ ਜਿਹੜਾ ਕਿ ਇੱਕ ਤਰ੍ਹਾਂ ਦੀ ਜਿਹੜੀ ਕਿ ਸਹਿਮਤੀ ਆ ਉਹ ਬਣਦੀ ਨਜ਼ਰ ਆ ਰਹੀ ਆ। ਤਾਂ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਕਹਿ ਕੇ ਲਿਆਂਦਾ ਗਿਆ ਸੀ ਕਿ ਅਸੀਂ ਭਰੋਸੇ ਦੇ ਵਿੱਚ ਤੁਹਾਨੂੰ ਲੈ ਕੇ ਚੱਲੇ ਹਾਂ, ਤਾਂ ਅਸੀਂ ਅੱਗੇ ਲਿਜਾ ਕੇ ਤੁਹਾਨੂੰ ਬਿਠਾ ਦੇਵਾਂਗੇ ਜਿੱਥੇ ਤੁਸੀਂ ਕਹੋਗੇ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਬੈਕ ਸਾਈਡ ਤੇ ਕਿਸਾਨ ਆਗੂ ਨੇ, ਨਾਲ ਪ੍ਰਸ਼ਾਸਨ ਹੈ ਜਿਹੜਾ ਕਿ ਇੱਕ ਤਰ੍ਹਾਂ ਦਾ ਪ੍ਰਦਰਸ਼ਨ ਹੈ ਉਹਨਾਂ ਦੇ ਵੱਲੋਂ ਕਰਨਾ ਵਾ। ਅਸੀਂ ਚੱਕੀ ਤੋਂ ਪਿੱਛੇ ਬਹਿ ਜਾਾਂਗੇ, ਜਿਹੜੀ ਆਟਾ ਚੱਕੀ ਅਸੀਂ ਠੰਡੇ ਚ ਗਏ ਉਰਲੇ ਪਾਸੇ ਨਾਲ ਹੀ ਸੀ ਬੈਠੇ ਇਹ ਕੀ ਕਰਤਾ ਉੱਥੇ ਸੀ ਆਪਦੇ ਆਪਣਾ ਜਜ਼ਬਾਤ ਹੈ ਜਿਹੜਾ ਉਹ ਆਪਣਾ ਦੱਸੇ। ਬੀਬੀ ਵਾਲੇ ਚੌਂਕ 'ਚ ਖੜਦੇ ਰਹੀਆਂ ਕੋਈ ਗੱਲ ਨਹੀਂ। ਤੁਸੀਂ ਸਾਡੇ ਆਪ ਦੇ ਹੋ। ਅਸੀਂ ਸਾਡੇ ਆਪ ਸਾਡੇ ਆਪ ਨਹੀਂ, ਪਰ ਜਿੰਨਾ ਟਾਈਮ ਜਿਹੜਾ ਪੇਸ਼ੈਂਸ ਲੈਵਲ ਹੈ ਬਹੁਤ ਵੱਡਾ ਹੈ। ਤੁਸੀਂ ਗੁਲਾਮੀ ਚ ਅਸੀਂ ਤੁਹਾਨੂੰ ਮੇਰੇ ਗੱਲ ਸੁਣ ਉਹਦਾ ਪਰ ਮੇਰੀ ਬੇਇੱਜ਼ਤੀ ਕਰਾ ਦੇ, ਨਹੀਂ ਕਰੋ। ਮੇਰੀ ਬੇਇੱਜ਼ਤੀ ਜੇ ਬੇਇੱਜ਼ਤੀ ਹੋਵੇ ਮੁੜ ਕੇ ਸਾਡੇ ਨਾਲ ਗੱਲ ਨਾ ਕਰਿਓ ਤੁਸੀਂ। ਗੱਲ ਤਾਂ ਇੱਥੇ ਹੀ ਆਉਂਦੀ ਆ, ਤੁਹਾਡੇ ਤੋਂ ਵਿਸ਼ਵਾਸ ਕਰੀ ਜਾਂਦੇ, ਸਾਡੇ ਤੋਂ ਤੁਹਾਨੂੰ ਵਿਸ਼ਵਾਸ ਨਹੀਂ ਡਾਂਗ ਆਉਂਦਾ। ਹੈਗੀ ਆ, ਪਰ ਤੁਹਾਡੇ ਫੇਰ ਦੇ ਸਾਡੇ ਤੇ ਆਹੋ ਫਿਰ ਤੁਹਾਨੂੰ ਕੋਲ ਹੈਗੀ ਸਿੱਟੀਆਂ ਗੋਲੀਆਂ ਉੱਥੇ ਵੀ ਤਾਂ ਚਲਾਈਆਂ ਨੇ, ਤੁਹਾਡੇ ਕੋਲੇ ਵੀ ਡਾਂਗ ਹੈਗੀ ਆ, ਸੌਖੇ ਤਰੀਕੇ ਨਾਲ ਫੇਰ ਜਾਓ। ਮੀਡੀਆ ਚ ਆਏ ਖਨੌਰੀ ਦੀ ਚਲੀਆਂ ਨਹੀਂ। ਹਾਂ, ਡਾਂਗ ਹੈਗੇ ਆ, ਤੁਹਾਡੇ ਕੋਲੇ ਡਾਂਗ ਹੈਗੀ ਆ। ਲੋਕਾਂ ਦੀ ਜਵਾਨ ਜ਼ਮੀਰਾਂ ਹੈਗੀਆਂ ਉਹਨਾਂ ਦੀਆਂ, ਜਿਨ੍ਹਾਂ ਦਾ ਬਚਾਅ ਕਰੀ ਜਾਂਦੇ ਆ ਉਹ ਸਾਡੇ ਆਪ ਦੇ ਨਾ ਆਏ ਨਹੀਂ ਪਤਾ। ਇੱਥੇ ਹੰਸਰਾਜ ਹੰਸ ਇੱਥੇ ਅੱਜ ਭਾਜ ਉਹਦਾ ਤੜਕੇ ਨੂੰ ਪਤਾ ਦੂਜੇ ਪਾਸੇ ਵਗ ਗਏ। ਸਾਡੇ ਨਾਲ ਰੋਜ਼ ਉਹ ਤਾਂ ਆਪਾਂ ਤੋਂ ਜਮਾ ਹੀ ਖਤਮ ਹੋਏ ਪਏ ਨੇ, ਉਹਨਾਂ ਦੀਆਂ ਜ਼ਮੀਰਾਂ ਵੀ ਖਤਮ ਹੋਈਆਂ ਪਈਆਂ। ਉਹਨਾਂ ਦੇ ਕਿਹੜੇ ਤਵਾਰੀਆਂ ਵਿਸ਼ਵਾਸ ਹੈ, ਉਹਨਾਂ ਦੇ ਬਚਾਅ ਕਰੀ ਜਾਂਦੇ ਆ। ਪਤਾ ਕਿਸੇ ਦੇਸ਼ 'ਚ ਵੀ ਜਾਂਦੇ ਆ, ਜਮਹੂਰੀਅਤ ਹੈਗੀ, ਬੋਲ ਸਕਦੇ, ਅਸੀਂ ਖੜ ਸਕਦੇ ਆ, ਅਸੀਂ ਉਹਨਾਂ ਨੂੰ ਸਵਾਲ ਪੁੱਛ ਸਕਦੇ ਆ। ਉਹਨਾਂ ਦਾ ਕਿੰਨਾ ਫਿਕਰ ਜਾਗਦਾ ਹੈ, ਕਿੰਨਾ ਸਾਡਾ ਫਿਕਰ ਹੈ ਪ੍ਰੋਗਰਾਮ ਸਾਡੇ ਹੰਸਰਾਜ 700 ਕਤਲਾਂ ਨੂੰ ਦਾ। ਸਵਾਲ ਕਰਨ ਦਾ ਸੀ ਬਈ ਜੋ ਕੁਝ ਇੱਥੇ ਚੱਲ ਰਿਹਾ ਹੈ, ਕੀ ਤੁਸੀਂ ਉਹਦੇ ਨਾਲ ਸਹਿਮਤ ਹੋ? ਇੱਕ ਕਲਾਕਾਰ ਆ ਉਹ, ਕਲਾ ਉਹ ਹੁੰਦੀ ਆ ਜਿਹੜੀ ਲੋਕਾਂ ਵਾਸਤੇ ਹੋਵੇ। ਉਹਨਾਂ ਦੀ ਕਲਾ ਹੁਣ ਜਾ ਕਿੱਧਰ ਨੂੰ ਰਹੀ ਆ ਇਹਨਾਂ ਕਲਾਕਾਰਾਂ ਦੀ? ਜਾਣੀ ਉਹ ਸਾਰੇ ਹਾਕਮਾਂ ਦੇ ਹੱਕ 'ਚ ਖੜੇ ਨਾ, ਉਹਨੂੰ ਅਸੀਂ ਕਲਾ ਹੀ ਨਹੀਂ ਕਹਿ ਸਕਦੇ। ਲੋਕਾਂ ਨੂੰ ਕਿੰਨਾ ਭਰਮਾਇਆ, ਅਸੀਂ ਉਹਨੂੰ ਦੱਸਣਾ ਸੀ ਇਹ ਗੱਲ ਵੀ ਆਹ ਜਿਹੜਾ ਸਾਡੇ ਸੈਲੋ ਵਾਲਾ ਹੁਣ ਆਹ ਮੰਡੀਆਂ ਖਤਮ ਕਰੀਆਂ ਇਹ ਠੀਕ ਹੈ। ਸਾਡੇ ਮਜ਼ਦੂਰਾਂ ਦਾ ਜ਼ਿਆਦਾ ਕਰਤਾ, ਟਰੱਕਾਂ ਵਾਲਿਆਂ ਦਾ ਜ਼ਿਆਦਾ ਕਰਤਾ। ਉੱਥੇ ਕੋਈ ਵੀ ਜਾਣੀ ਸਾਰਿਆਂ ਦਾ ਸਾਰਾ ਰੁਜ਼ਗਾਰ ਖੁੱਸਦਾ, ਇੱਕੋ ਹੀ ਬੰਦਾ ਉੱਥੇ ਕੰਮ ਕਰੀ ਜਾਂਦਾ ਸੈਲੋ 'ਚ। ਅਸੀਂ ਉਹ ਰੁਜ਼ਗਾਰ ਨੂੰ ਬਚਾਉਣ ਖਾਤਰ ਤੁਰੇ ਹੋਏ ਹਾਂ, ਕਿਉਂਕਿ ਇਸ ਤੋਂ ਬਾਅਦ ਸਾਡਾ ਭੁੱਖ ਨਾਲ ਹੀ ਟੱਕਰਾ ਹੋਊ ਤਾਂ ਸਾਡਾ ਕੋਈ ਗੁਜ਼ਾਰਾ ਨਹੀਂ ਬਣ ਸਕਦਾ। ਅਸੀਂ ਇਸ ਕਰਕੇ ਉਹਨਾਂ ਨੂੰ ਸਵਾਲ ਕਰਨੇ ਨਾ, ਕੋਈ ਉਹਨਾਂ ਨੇ ਕੁਝ ਨਹੀਂ ਕਰਨਾ, ਨਾ ਅਸੀਂ ਰੋੜਾ ਮਾਰਨਾ, ਨਾ ਕੋਈ ਗਾਲ ਦੇਣੀ ਆ, ਨਾ ਮਾੜਾ ਸ਼ਬਦ ਬੋਲਣਾ। ਅਸੀਂ ਸਿਰਫ ਸਵਾਲ ਪੁੱਛਣੇ ਨੇ ਉਹਨਾਂ ਤੋਂ। ਇਹ ਸਵਾਲ ਵੀ ਨਹੀਂ ਸਾਨੂੰ ਪੁੱਛਣ ਦਿੰਦਾ ਇੱਥੋਂ ਦਾ ਪ੍ਰਸ਼ਾਸਨ ਹੈ ਜਿਹੜਾ। ਉਹ ਕਹਿੰਦੇ ਕੁੱਟਾਂਗੇ ਵੀ ਮਾਰਾਂਗੇ ਵੀ, ਪਰ ਰੋਣ ਨਹੀਂ ਦਿੰਦੇ, ਸਾਨੂੰ ਰੋਣ ਨਹੀਂ ਦਿੰਦੇ। ਅਸੀਂ ਰੋਣ ਵਾਸਤੇ ਆਏ ਸੀ। 750 ਦੀ ਕਾਤਲ ਹੈ, ਇੱਕ ਨੌਜਵਾਨ ਸ਼ਾਹੂਕਾਰਨ ਦੀ ਕਾਤਲ ਹੈ। ਅਸੀਂ ਉਹਨਾਂ ਦੇ ਬੈਨ ਪਾਉਣੇ ਸੀ ਵੀ ਅਸੀਂ ਰੋਣੇ ਆ, ਅਸੀਂ ਕਿਉਂ ਲੜਦੇ ਆ। ਅਸੀਂ ਸੜਕਾਂ ਤੇ ਸਾਡਾ ਸ਼ੌਂਕ ਨਹੀਂ ਹੈਗਾ, ਅਸੀਂ ਸੜਕਾਂ ਤੇ ਆਪਦੀਆਂ ਮੰਗਾਂ ਬਣਾਉਣ ਵਾਸਤੇ, ਆਪਦਾ ਕਿੱਤਾ ਬਚਾਉਣ ਵਾਸਤੇ, ਆਪਦੀ ਖੇਤੀ ਬਚਾਉਣ ਵਾਸਤੇ, MSP ਬਚਾਉਣ ਵਾਸਤੇ। ਅੱਜ ਖੇਤੀ ਘਾਟੇ ਦਾ ਧੰਦਾ ਕਿਵੇਂ ਇੱਥੋਂ ਦੀ ਸਰਕਾਰ ਰੌਲਾ ਪਾ ਰਹੀ ਹੈ। ਬੇਰੁਜ਼ਗਾਰੀ ਦੀ ਭੰਨੀ ਹੋਈ ਨੌਜਵਾਨੀ ਵਿਦੇਸ਼ਾਂ ਦੀ ਧਰਤੀ ਵੱਲ ਰੁੱਖ ਕੀਤਾ ਹੋਇਆ ਹੈ, ਜਿਹਨੂੰ 5 ਦਰਿਆਵਾਂ ਦੀ ਧਰਤੀ ਕਿਹਾ, ਜਿਹਨੂੰ ਸੋਨੇ ਦੀ ਚਿੜੀ ਕਿਹਾ, ਰੰਗਲਾ ਪੰਜਾਬ ਕਿਹਾ। ਅੱਜ ਸਾਡੇ ਨੌਜਵਾਨਾਂ ਦਾ ਇਹਦੇ ਤੋਂ ਮੋਹ ਭੰਗ ਕਿਉਂ ਹੋ ਗਿਆ? ਕਿਉਂਕਿ ਕੁੱਲ ਅਦਾਰਾ ਜਿਹੜਾ ਉਹ ਇਹਨਾਂ ਨੇ ਕਾਰਪੋਰੇਟ ਘਰਾਣਿਆਂ ਨੂੰ ਦਿੱਤਾ ਹੈ। ਤਾਂ ਕਰਕੇ ਅਸੀਂ ਆਪਦਾ ਪ੍ਰਦਰਸ਼ਨ ਕਰਨ ਆਏ ਆ, ਇੱਥੇ ਰੋਸ ਕਰਨ ਆਏ ਆ। ਤੇ ਇੱਥੋਂ ਦੀ ਸਮੇਂ ਦੀ ਹਕੂਮਤ, ਇੱਥੋਂ ਦਾ ਪੁਲਿਸ ਪ੍ਰਸ਼ਾਸਨ ਡਾਂਗ ਦੇ ਨਾਲ ਸਾਨੂੰ ਜਵਾਨਬੰਦੀ ਕਰਦਾ, ਸਾਨੂੰ ਬੋਲਣ ਨਹੀਂ ਦਿੰਦਾ, ਸਾਨੂੰ ਗੱਲ ਨਹੀਂ ਦੱਸਣ ਦਿੰਦਾ। ਇਸ ਕਰਕੇ ਅਸੀਂ ਇਹਦੀ ਨਿਖੇਧੀ ਕਰਦੇ ਹਾਂ ਇੱਥੋਂ ਦੇ ਬਠਿੰਡੇ ਦੇ ਪੁਲਿਸ ਪ੍ਰਸ਼ਾਸਨ ਦੀ, ਜਿਹਨੇ ਕਿਹਾ ਵੀ ਇੱਕ ਪਾਸੇ ਤੁਸੀਂ ਸ਼ਾਂਤਮਈ ਪ੍ਰਦਰਸ਼ਨ ਕਰ ਲਿਓ, ਰੋਸ ਕਰ ਲਿਓ, ਤੁਹਾਨੂੰ ਅਧਿਕਾਰ ਹੈ। ਇੱਥੇ ਜਮਹੂਰੀਅਤ ਹੈ, ਇੱਥੇ ਜਿਹੜਾ ਜਮਹੂਰੀਅਤ ਦਾ ਰੌਲਾ ਪਾਇਆ ਜਾਂਦਾ, ਇੱਥੇ ਆਜ਼ਾਦੀ ਦਾ ਰੌਲਾ ਪਾਇਆ ਜਾਂਦਾ। ਆਹ ਇੱਥੇ ਆਜ਼ਾਦੀ, ਇੱਥੇ ਗੱਲ ਕਹਿਣ ਵਾਸਤੇ ਲੋਕ ਆਏ ਨੇ, ਦੱਸਣ ਵਾਸਤੇ ਆਏ ਨੇ। ਜਿਹਦਾ ਜੇ ਡਾਕਟਰ ਕੋਲੇ ਉਹੀ ਜਾਊ ਜਿਹਦਾ ਪੇਟ ਦੁਖਦਾ ਹੋਊ, ਜਿਹਦਾ ਬੁਖਾਰ ਹੋਊ, ਜਿਹਨੂੰ ਉਹ ਅੱਜ ਜੇ ਡਾਕਟਰ ਕੋਲੇ ਜਾਊ ਫੇਰ ਹੀ ਉਹਦਾ ਹੱਲ ਹੋਊ। ਅੱਜ ਸਾਨੂੰ ਇੱਥੇ ਗੱਲ ਦੱਸਣ ਤੋਂ ਵੀ ਰੋਕਿਆ ਗਿਆ ਹੈ। ਲਗਾਤਾਰ ਤੁਹਾਡੇ ਨਾਲ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਇਹਨਾਂ ਤਸਵੀਰਾਂ ਦੇ ਵਿੱਚ ਕੀ ਕੁਝ ਸਾਹਮਣੇ ਆ ਰਿਹਾ। ਹੰਸਰਾਜ ਹੰਸ ਦਾ ਵਿਰੋਧ ਕਰ ਰਹੀਆਂ ਕਿਸਾਨ ਜਥੇਬੰਦੀਆਂ, ਤਾਂ ਕਿਸਾਨ ਜਥੇਬੰਦੀਆਂ ਦੇ ਵੱਲੋਂ
ਪ੍ਰਸ਼ਾਸਨ ਦੇ ਨਾਲ ਬਹਿਸ ਹੁੰਦੇ ਤੁਹਾਨੂੰ ਦਿਖਾਇਆ ਗਿਆ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ ਸਾਨੂੰ ਪ੍ਰਸ਼ਾਸਨ ਭਰੋਸਾ ਦੇ ਕੇ ਲਿਆਇਆ ਸੀ ਕਿ ਅਸੀਂ ਤੁਹਾਨੂੰ ਨੇੜੇ ਲੈ ਕੇ ਜਾਵਾਂਗੇ, ਤੁਸੀਂ ਜਿਸ ਤਰ੍ਹਾਂ ਦਾ ਪ੍ਰਦਰਸ਼ਨ ਕਰਨਾ ਹੋਇਆ ਕਰ ਲਿਓ। ਪਰ ਦੂਸਰੇ ਪਾਸੇ ਕਿਸਾਨ ਜਥੇਬੰਦੀਆਂ ਦਾ ਇਹ ਵੀ ਕਹਿਣਾ ਹੈ ਕਿ ਸਾਨੂੰ ਬਹੁਤਾ ਪਿੱਛੇ ਜਿਹੜਾ ਕਿ ਰੋਕ ਲਿਆ ਗਿਆ। ਇਸ ਤੋਂ ਥੋੜੀ ਦੂਰੀ ਤੇ ਜੇਕਰ ਗੱਲ ਕੀਤੀ ਜਾਵੇ ਤਾਂ 100-200 ਮੀਟਰ ਦੀ ਦੂਰੀ ਤੇ ਹੰਸਰਾਜ ਹੰਸ ਨੇ ਆਉਣਾ ਹੈ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿਉਂਕਿ ਇੱਕ ਪਾਸੇ ਪੰਜਾਬ ਦੀ ਪੁਲਿਸ, ਪੰਜਾਬ ਦਾ ਪ੍ਰਸ਼ਾਸਨ ਖੜਾ ਹੋਇਆ ਤਾਂ ਦੂਸਰੇ ਪਾਸੇ ਕਿਸਾਨ ਜਥੇਬੰਦੀਆਂ ਖੜੀਆਂ ਹੋਈਆਂ ਨੇ। ਕਿਉਂਕਿ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤਾਂ ਇਹਨਾਂ ਤਸਵੀਰਾਂ ਦੇ ਜ਼ਰੀਏ ਹੋਰ ਵੀ ਬਹੁਤ ਕੁਝ ਬਿਆਨ ਹੋਊਗਾ। ਉਹ ਤਸਵੀਰਾਂ ਅਸੀਂ ਤੁਹਾਡੇ ਨਾਲ ਪਲ-ਪਲ ਤੇ ਸਾਂਝੀਆਂ ਕਰਦੇ ਰਵਾਂਗੇ। ਹੈਲੋ ਆ ਭਰਾਵੋ, ਸ਼ਹਿਰ ਵਾਸੀਆਂ ਨੂੰ ਅਸੀਂ ਦੱਸਣ ਲੱਗੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਾਡੇ ਨਾਲ ਇਹ ਲੁੱਟ ਖੋਹ ਕਰ ਰਹੇ ਨੇ ਤੇ ਧਰਤੀਆਂ ਦੁਕਾਨਾਂ ਦਾ ਇਹਨਾਂ ਨੇ ਭੋਗ ਪਾਉਂਦਾ ਨੇ ਸ਼ਬਦ ਲਾ ਲਓ, ਸ਼ਬਦ ਲਾਓ ਮੇਰੇ ਜੇ ਆ ਬੈਰੀਕੇਡ ਕਰ ਲੱਗੀ ਮਤਲਬ ਆ ਬੈਰੀਕੇਡ ਕਰ ਲੱਗੀ ਲੋਕ ਲੈ ਕੇ ਜਿਵੇਂ ਚਾਹੁੰਦੇ ਆ ਬੈਰੀਕੇਡ ਕਰ ਲੱਗੀ ਬੈਰੀਕੇਡ ਕਰਨ ਦਾ ਮਤਲਬ ਇਹ ਸੁਣੋ, ਪ੍ਰਚਾਰ ਕਰਾ ਰਹੇ ਹਾਂ ਅਸੀਂ ਮੁਲਕ ਨੂੰ ਮੋਦੀ ਦੇ ਹੱਕ ਦੇ ਵਿੱਚ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਛੋਟੀਆਂ ਨੌਕਰੀਆਂ ਜਾਣਗੀਆਂ। ਬੇਕਰ ਵੀ ਮੈਂ ਕਹਿੰਦਾ ਨੌਕਰੀਆਂ ਜਾ ਭਾਜਪਾ ਸਰਕਾਰ ਮਰਦਾਬਾਦ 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 ਮੋਦੀ ਸਰਕਾਰ ਹਾਏ ਹਾਏ ਮੋਦੀ ਸਰਕਾਰ ਮਰਦਾਬਾਦ ਮਰਦਾਬਾਦ ਪੰਜਾਬ ਪੁਲਿਸ ਮਰਦਾਬਾਦ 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 ਪੰਜਾਬ ਪੁਲਿਸ ਮਰਦਾਬਾਦ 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 ਤੁਹਾਡੀ ਗੱਲ ਮੰਨਦੇ ਹੋ ਤੁਸੀਂ ਸਾਨੂੰ ਜਾਣੀ ਤੁਸੀਂ ਵਿਸ਼ਵਾਸ ਦਿਵਾਇਆ ਪ੍ਰਧਾਨ ਜੀ ਸੁਣੋ ਗੱਲ ਠੀਕ ਹੈ, ਅਸੀਂ ਤੁਹਾਨੂੰ ਉੱਥੋਂ ਨਹੀਂ ਜਾਣਦੇ। ਐਸਪੀ ਸਾਹਿਬ ਦਾ ਮੈਂ ਸਿਰਫ ਗੱਲ ਕਰਨੀ ਆਇਆ ਜੀ, ਤੁਹਾਨੂੰ ਤੁਹਾਡੀ ਗੱਲ ਫੇ ਨੰਗੋ ਹਨ ਯਾਰ ਗੱਲ ਕਰਨੀ ਨਹੀਂ ਹੈਗੀ। ਹਾਂ ਭਾਈ ਹਮ ਕਰੋ ਲਗਾਓਗੇ ਇਹ ਤੋਂ ਬਾਅਦ ਚ ਤਾਨਾਸ਼ਾਹੀ ਹੈ ਕਿੰਨਾ ਚਿਰ ਚ 2 ਮਿੰਟ ਤਾਂ ਹੋ ਗਏ, ਬੁਲਟ 20 ਮਿੰਟ ਹੋ ਗਏ। ਅਸੀਂ ਤੁਹਾਡੇ ਤੇ ਭਰੋਸਾ ਕਰਾਂਗੇ। ਅਸੀਂ ਕਿਹਾ ਸੀ ਤੁਹਾਨੂੰ ਗੈਸ ਏਜੰਸੀ ਤੱਕ ਜਾਣ ਦਿਓ, ਤੁਸੀਂ ਕਿਉਂ ਨਹੀਂ ਜਾਣ ਦਿੰਦੇ ਗੈਸ ਏਜੰਸੀ ਤੱਕ? ਅਸੀਂ ਉੱਥੇ ਬੈਠ ਕੇ ਵਿਰੋਧ ਕਰਾਂਗੇ, ਗੈਸ ਏਜੰਸੀ ਤੱਕ ਕਿਉਂ ਨਹੀਂ ਜਾਣ ਦਿੰਦੇ? ਆਹ ਬੈਰੀਕੇਡ ਕਿਉਂ ਕੀਤੇ ਨੇ? ਤੁਸੀਂ ਰਲੇ ਹੋਏ ਉਹਨਾਂ ਨਾਲ। ਆਪਣੀ ਡਿਊਟੀ ਦੇ ਚੱਕਰ 'ਚ ਪੰਜਾਬ ਬਰਬਾਦ ਕਰ ਦਿਓਗੇ ਤੁਸੀਂ। ਸਾਡਾ ਭਰਾ ਮਰ ਗਿਆ ਹਰਿਆਣੇ 'ਚ, ਸਭ ਕਰਨ ਵੱਲੋਂ ਮਾਰਿਆ, ਭਾਜਪਾ ਨੇ ਵੱਲੋਂ ਮਾਰਿਆ। ਬੋਲੇ ਨਹੀਂ ਅੱਜ ਉਹ ਹਰਿਆਣੇ ਵਾਲੇ ਕਹੂੰਗਾ ਵੀ ਡਿਊਟੀ ਦੇ ਵਿੱਚ ਅਸੀਂ ਡਿਊਟੀ ਦੇ ਵਿੱਚ ਵਿਗੜ ਪਾਇਆ ਨੇ, ਕੱਲੀ ਡਿਊਟੀ ਖਾਤਰ ਨਾ ਦੇਖੋ, ਪਛਤਾਓਗੇ ਜਿੱਦੇ ਸਾਰਾ ਕੁਝ ਇਹਨਾਂ ਨੇ ਲੁੱਟਿਆ। ਤੁਸੀਂ ਰਹਿਣਾ ਤੁਹਾਡੇ ਕੋਲੇ ਵੀ ਕੱਖ ਨਹੀਂਗਾ, ਸਾਨੂੰ ਤਾਂ ਲੁੱਟਣ ਲੱਗੇ, ਰਹਿਣਾ ਤੁਹਾਡੇ ਕੋਲੇ ਵੀ ਕੱਖ ਨਹੀਂ। ਮਰਦਾਬਾਦ ਮਰਦਾਬਾਦ ਬੀਜੇਪੀ ਦੀ ਚਾਲੋ ਖੜਾ ਪ੍ਰਸ਼ਾਸਨ ਮੁਰਦਾਬਾਦ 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 ਬੀਜੇਪੀ ਦੀ ਝੂਠ ਖੜਾ ਪ੍ਰਸ਼ਾਸਨ ਮੁਰਦਾਬਾਦ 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 ਬੀਜੇਪੀ ਦਾ ਪ੍ਰਸ਼ਾਸਨ ਮੁਰਦਾਬਾਦ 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 भाई जमीन तेरी भी जाऊगी, जमीन तेरी भी जानी है, छोटी भी जानी है। बीजेपी दी चगल खाना प्रशासन मुर्दाबाद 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 बीजेपी दी झूठ खाना पर्च प्रशासन मुर्दाबाद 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 बीजेपी दी झूठ खाना पर्च प्रशासन मुर्दाबाद मुर्दाबाद किसानों दी कातल बीजेपी मुर्दाबाद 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 किसानों दी कातल बीजेपी मुर्दाबाद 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 किसानों दी कातल बीजेपी मुर्दाबाद ਤਾਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਤਸਵੀਰਾਂ ਰਹਿਣ ਦਿਓ, ਜਦੋਂ ਇਹ ਐਂ ਕਰਦੇ ਆ ਆਪਣੇ ਦੋ ਅੱਗੋਂ ਨੂੰ ਨਹੀਂ ਲੰਘਣ ਦਿੰਦੇ, ਰਹਿਣ ਦਿਓ। ਇਹ
ਗੱਲਬਾਤ ਨਹੀਂ ਕਰਦੇ। ਪ੍ਰਧਾਨ ਜੀ ਗੱਲ ਸੁਣੋ ਇੱਧਰ ਇਹ ਪ੍ਰਧਾਨ ਜੀ ਗੱਲ ਸੁਣੋ ਪਹਿਲਾਂ ਗੱਲ ਸੁਣੋ ਵਿਸ਼ਵਾਸ ਰੱਖੋ ਠੀਕ ਹੈ ਤੁਸੀਂ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਆਪਣਾ ਕਰੋ ਅਸੀਂ ਬਿਲਕੁਲ ਡੈਮੋਕ੍ਰੈਟਿਕ ਤਰੀਕੇ ਨਾਲ ਤੁਹਾਨੂੰ ਪਰ ਧੱਕਾ ਮੁੱਕੀ ਚ ਕੋਈ ਮੈਂ ਨਹੀਂ ਕਰਦਾ ਹਾਂ ਡਿਪਟੀ ਸਾਹਿਬ ਨੂੰ ਬੁਲਾਓ ਡੀਐਸਪੀ ਸਾਹਿਬ ਤਾਂ ਬਿਲਕੁਲ ਜਿਹੜੀ ਕਿ ਸਹਿਮਤੀ ਬਣੀ ਆ ਕਿਤੇ ਨਾ ਕਿਤੇ ਜਾ ਕੇ ਕਾਫੀ ਜਦੋਜਹਿਦ ਤੋਂ ਬਾਅਦ ਜਿਹੜੀ ਸਹਿਮਤੀ ਆ ਉਹ ਬਣਦੀ ਨਜ਼ਰ ਆਈ ਆ ਹੰਸਰਾਜ ਹੰਸ ਦੇ ਨਾਲ ਜਿਹੜੀ ਕਿ ਇੱਕ ਤਰ੍ਹਾਂ ਦੀ ਜਿਹੜੀ ਕਿ ਪ੍ਰਦਰਸ਼ਨ ਕਰਨ ਦੀ ਇੱਥੇ ਗੱਲ ਆ ਜਿਹੜੀ ਕਿ ਹੋ ਰਹੀ ਆ ਹੰਸਰਾਜ ਹੰਸ ਦੇ ਆਉਣ ਤੇ ਤਾਂ ਦੂਸਰੇ ਪਾਸੇ ਜਿਹੜਾ ਕਿ ਇੱਕ ਤਰ੍ਹਾਂ ਦੀ ਜਿਹੜੀ ਕਿ ਸਹਿਮਤੀ ਆ ਉਹ ਬਣਦੀ ਨਜ਼ਰ ਆ ਰਹੀ ਆ ਤਾਂ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਕਹਿ ਕੇ ਲਿਆਂਦਾ ਗਿਆ ਸੀ ਕਿ ਅਸੀਂ ਭਰੋਸੇ ਦੇ ਵਿੱਚ ਤੁਹਾਨੂੰ ਲੈ ਕੇ ਚੱਲੇ ਹਾਂ ਤਾਂ ਅਸੀਂ ਅੱਗੇ ਲਿਜਾ ਕੇ ਤੁਹਾਨੂੰ ਬਿਠਾ ਦੇਵਾਂਗੇ ਜਿੱਥੇ ਤੁਸੀਂ ਕਹੋਗੇ ਤਾਂ ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਤਾਂ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਬੈਕ ਸਾਈਡ ਤੇ ਕਿਸਾਨ ਆਗੂ ਨੇ ਨਾਲ ਪ੍ਰਸ਼ਾਸਨ ਹੈ ਜਿਹੜਾ ਕਿ ਇੱਕ ਤਰ੍ਹਾਂ ਦਾ ਪ੍ਰਦਰਸ਼ਨ ਹੈ ਉਹਨਾਂ ਦੇ ਵੱਲੋਂ ਕਰਨਾ ਵਾ ਅਸੀਂ ਚੱਕੀ ਤੋਂ ਪਿੱਛੇ ਬਹਿ ਜਾਾਂਗੇ ਜਿਹੜੀ ਆਟਾ ਚੱਕੀ ਅਸੀਂ ਠੰਡੇ ਚ ਗਏ ਉਰਲੇ ਪਾਸੇ ਨਾਲ ਹੀ ਬੈਠੇ ਸੀ ਇਹ ਕੀ ਕਰਤਾ ਉੱਥੇ ਸੀ ਆਪਦੇ ਆਪਣਾ ਜਜ਼ਬਾਤ ਹੈ ਜਿਹੜਾ ਉਹ ਆਪਣਾ ਦੱਸੇ ਬੀਬੀ ਵਾਲੇ ਚੌਂਕ ਚ ਤੁਸੀਂ ਸਾਡੇ ਆਪ ਦੇ ਹੋ ਅਸੀਂ ਚੱਲੇ ਆ ਤੁਸੀਂ ਸਾਡੇ ਆਪ ਦੇ ਨਹੀਂ ਪਰ ਜਿੰਨਾ patience ਟਾਈਮ level ਹੈ ਬਹੁਤ ਵੱਡਾ ਤੁਸੀਂ ਗੁਲਾਮੀ ਚ ਹੋ। ਅਸੀਂ ਤੁਹਾਨੂੰ ਮੇਰੀ ਗੱਲ ਸੁਣ ਉਹਦਾ ਪਰ ਮੇਰੀ ਬੇਇੱਜ਼ਤੀ ਕਰਾ ਦੇ ਨਹੀਂ ਕਰੋ ਮੇਰੀ ਬੇਇੱਜ਼ਤੀ ਜੇ ਬੇਇੱਜ਼ਤੀ ਹੋਵੇ ਮੁੜ ਕੇ ਸਾਡੇ ਨਾਲ ਗੱਲ ਨਾ ਕਰਿਓ ਤੁਸੀਂ ਗੱਲ ਤਾਂ ਇੱਥੇ ਹੀ ਆਉਂਦੀ ਆ ਤੁਹਾਡੇ ਤੋਂ ਵਿਸ਼ਵਾਸ ਕਰੀ ਜਾਂਦੇ ਸਾਡੇ ਤੋਂ ਤੁਹਾਨੂੰ ਵਿਸ਼ਵਾਸ ਡਾਂਗ ਨਹੀਂ ਹੈਗੀ ਆ ਮੈਂ ਤੁਹਾਡੇ ਫੇਰ ਦੇ ਤੁਹਾਡੇ ਤੇ ਆਹੋ ਫਿਰ ਤੁਹਾਨੂੰ ਕੋਲ ਹੈਗੀ ਸਿੱਟੀਆਂ ਗੋਲੀਆਂ ਉੱਥੇ ਵੀ ਤਾਂ ਚਲਾਈਆਂ ਨੇ ਤੁਹਾਡੇ ਕੋਲੇ ਵੀ ਡਾਂਗ ਹੈਗੀ ਆ ਸੌਖੇ ਤਰੀਕੇ ਨਾਲ ਫੇਰ ਕਰੋ ਮੀਡੀਆ ਚ ਆਏ ਹਾਂ ਡਾਂਗ ਹੈਗੀ ਆ ਤੁਹਾਡੇ ਕੋਲੇ ਡਾਂਗ ਹੈਗੀ ਆ ਲੋਕਾਂ ਦੀ ਜਵਾਨ ਜ਼ਮੀਰਾਂ ਹੈਗੀਆਂ ਉਹਨਾਂ ਦੀਆਂ ਜਿਨ੍ਹਾਂ ਦਾ ਬਚਾਅ ਕਰੀ ਜਾਂਦੇ ਆ ਉਹ ਸਾਡੇ ਆਪ ਦੇ ਵਿਚਾਰ ਹੈ ਆਏ ਨਹੀਂ ਪਤਾ ਇੱਥੇ ਹੰਸਰਾਜ ਹੰਸ ਇੱਥੇ ਅੱਜ ਭਾਜਪਾ ਦਾ ਤੜਕੇ ਨੂੰ ਪਤਾ ਦੂਜੇ ਪਾਸੇ ਵਗ ਗਏ ਸਾਡੇ ਨਾਲ ਰੋਜ਼ ਉਹ ਤਾਂ ਆਪਾਂ ਤੋਂ ਜਮਾ ਹੀ ਖਤਮ ਹੋਏ ਪਏ ਨੇ ਉਹਨਾਂ ਦੀਆਂ ਜ਼ਮੀਰਾਂ ਵੀ ਖਤਮ ਹੋਈਆਂ ਪਈਆਂ ਉਹਨਾਂ ਦੇ ਕਿਹੜੇ ਤਵਾਰੀਆਂ ਵਿਸ਼ਵਾਸ ਹੈ ਉਹਨਾਂ ਦੇ ਬਚਾਅ ਕਰੀ ਜਾਂਦੇ ਉਹ ਤਾਂ ਕਿਸੇ ਦੇਸ਼ 'ਚ ਵੀ ਜਾਂਦੇ ਜਮਹੂਰੀਅਤ ਹੈਗੀ ਬੋਲ ਸਕਦੇ ਅਸੀਂ ਖੜ ਸਕਦੇ ਆ ਅਸੀਂ ਉਹਨਾਂ ਨੂੰ ਸਵਾਲ ਪੁੱਛ ਸਕਦੇ ਆ ਉਹਨਾਂ ਦਾ ਕਿੰਨਾ ਫਿਕਰ ਜਾਗਦਾ ਹੈ ਕਿੰਨਾ ਸਾਡਾ ਫਿਕਰ ਹੈ ਪ੍ਰੋਗਰਾਮ ਸਾਡੇ ਹੰਸਰਾਜ 700 ਕਤਲਾਂ ਨੂੰ ਦਾ ਸਵਾਲ ਕਰਨ ਦਾ ਸੀ ਬਈ ਜੋ ਕੁਝ ਇੱਥੇ ਚੱਲ ਰਿਹਾ ਹੈ ਕੀ ਤੁਸੀਂ ਉਹਦੇ ਨਾਲ ਸਹਿਮਤ ਹੋ ਇੱਕ ਕਲਾਕਾਰ ਆ ਉਹ ਕਲਾ ਉਹ ਹੁੰਦੀ ਆ ਜਿਹੜੀ ਲੋਕਾਂ ਵਾਸਤੇ ਹੋਵੇ ਉਹਨਾਂ ਦੀ ਕਲਾ ਹੁਣ ਜਾ ਕਿੱਧਰ ਨੂੰ ਰਹੀ ਆ ਇਹਨਾਂ ਕਲਾਕਾਰਾਂ ਦੀ ਜਾਣੀ ਉਹ ਸਾਰੇ ਹਾਕਮਾਂ ਦੇ ਹੱਕ 'ਚ ਖੜੇ ਨਾ ਉਹਨੂੰ ਅਸੀਂ ਕਲਾ ਹੀ ਨਹੀਂ ਕਹਿ ਸਕਦੇ ਲੋਕਾਂ ਨੂੰ ਕਿੰਨਾ ਭਰਮਾਇਆ ਅਸੀਂ ਉਹਨੂੰ ਦੱਸਣਾ ਸੀ ਇਹ ਗੱਲ ਵੀ ਆਹ ਜਿਹੜਾ ਸਾਡੇ ਸੈਲੋਂ ਵਾਲਾ ਹੁਣ ਆਹ ਮੰਡੀਆਂ ਖਤਮ ਕਰੀਆਂ ਇਹ ਠੀਕ ਹੈ ਸਾਡੇ ਮਜ਼ਦੂਰਾਂ ਦਾ ਜ਼ਿਆਦਾ ਕਰਤਾ ਟਰੱਕਾਂ ਵਾਲਿਆਂ ਦਾ ਜ਼ਿਆਦਾ ਕਰਤਾ ਉੱਥੇ ਕੋਈ ਵੀ ਜਾਣੀ ਸਾਰਿਆਂ ਦਾ ਸਾਰਾ ਰੁਜ਼ਗਾਰ ਖੁੱਸਦਾ ਇੱਕੋ ਹੀ ਬੰਦਾ ਉੱਥੇ ਕੰਮ ਕਰੀ ਜਾਂਦਾ ਸੈਲੋ 'ਚ ਅਸੀਂ ਉਹ ਰੁਜ਼ਗਾਰ ਨੂੰ ਬਚਾਉਣ ਖਾਤਰ ਤੁਰੇ ਹੋਏ ਹਾਂ ਕਿਉਂਕਿ ਇਸ ਤੋਂ ਬਾਅਦ ਸਾਡਾ ਭੁੱਖ ਨਾਲ ਹੀ ਟੱਕਰਾ ਹੋਊ ਤਾਂ ਸਾਡਾ ਕੋਈ ਗੁਜ਼ਾਰਾ ਨਹੀਂ ਬਣ ਸਕਦਾ ਅਸੀਂ ਇਸ ਕਰਕੇ ਉਹਨਾਂ ਨੂੰ ਸਵਾਲ ਕਰਨੇ ਨਾ ਕੋਈ ਉਹਨਾਂ ਨੇ ਕੁਝ ਨਹੀਂ ਕਰਨਾ ਨਾ ਅਸੀਂ ਰੋੜਾ